ਖਾਰਾ ਸਾਹਿਬ ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ ਕਿੱਥੇ ਖੜਾ ਦੇਖਦੇ ਹੋ, ਕਿਵੇਂ ਦੇਖਦੇ ਹੋ? और अब पंजाब से बड़ी खबर, दरअसल पंजाब पुलिस ने in a massive embarrassment पंजाब पुलिस and government separatist और अमृतपाल से जुड़ी इस वक्त की बड़ी अपडेट सामने आ रही है। सूत्रों के मुताबिक खबर यह है कि भगोड़ा अमृतपाल विक्टिम ਉਹ ਇੱਕ ਐਡਾ ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਆ, ਪਰ ਜਦ ਕਿ ਬਣਦਾ ਨਹੀਂ ਸੀ ਉਹ ਖਤਰਨਾਕ ਬਣਦਾ ਨਹੀਂ ਨਾ ਹੀ ਪੰਜਾਬ ਦਾ ਮਾਹੌਲ ਖਤਰਨਾਕ ਹੈ। ਤੇ ਪੰਜਾਬ ਨੂੰ ਬਰਬਾਦ ਦਿਖਾਉਣ ਵਾਲਾ ਕੌਣ ਹੈ? ਇਹਦਾ ਕਾਰਨ ਕੀ ਮੰਨਦੇ ਹੋ? 307 ਲੱਗ ਜਾਣੀ 307 ਤਾਂ ਸਾਨੂੰ ਦੇਣ ਲੱਗੇ ਨੇ ਪ੍ਰਸ਼ਾਦ ਆਕੂਏ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ। ਡੈਫੀਨੇਸ਼ਨ ਅਟੈਂਪਟ ਟੂ ਮਰਡਰ, ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ। ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ, ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ, ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ। ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫੇਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ, ਫੇਰ ਕੀ ਹੋਇਆ ਜੇ ਰਾਮ ਰੀਤ ਦੀ ਸਪੋਰਟ ਕਰਤੀ। ਇਹ ਤਾਂ ਉਹ ਸਿੱਖ ਸੀ। ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ ਕਿ ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50,000 ਬੰਦਾ ਲੈ ਕੇ ਚੱਲਦੇ ਹੋ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ ਗਿਆ, ਉਹ ਬੇਅਦਬੀ ਕੀਤੀ ਗਈ ਜਿਹੜੀ ਇਸ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ। ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ। ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦਾ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ। NSA ਐਕਟ ਦਾ ਮਤਲਬ ਕੀ ਆ? ਅਕਾਲੀ ਦਲ ਨੂੰ ਕੋਸਦੇ ਆ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ। ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ, ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਕਿ ਅਸੀਂ ਪਿੱਛੇ ਨਹੀਂ ਰਹੇ। ਪਰ ਆਹ ਨਹੀਂ ਸੀ ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬੰਦੀ NSA ਕਿਉਂ ਲਵਾਉਣੀ? AKF ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ, AKF ਉਸ ਦੇ ਘਰ ਦੇ ਮੂਹਰੇ ਲਿਖਿਆ ਮਿਲਿਆਗਾ। ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ, ਕਹਿੰਦੇ ਕਿ ਅਮਰਪਾਲ ਸਿੰਘ ਤਾਂ ਭਗੌੜਾ ਗਾ, ਕਹਿੰਦੇ ਪਰ ਉਸਦੇ ਸਾਥੀ ਆ ਜਿਹੜੇ ਉਹ ਚੱਕੇ ਜਾ ਰਹੇ ਨੇ। ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ। ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਗਾ, ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲੱਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? 84 ਤੋਂ ਬਾਅਦ ਚ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ। ਉਹ 1955 ਚ ਹਮਲਾ ਹੋ ਜਾਂਦਾ। ਉਸ ਤੋਂ ਬਾਅਦ ਗੁਰਦੁਆਰਿਆਂ ਤੇ ਲਗਾਤਾਰ ਹਮਲੇ ਹੋ ਰਹੇ। ਸਿੱਖ ਕਰੇ ਤੇ ਕੀ ਕਰੇ? ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ ਸਾਡੇ ਉਲਟ ਬੋਲਿਆ ਜਾ ਕੇ ਕਿ ਕੁਝ ਬੰਦੇ ਨੇ ਜੀ ਉਹਨਾਂ ਦੀ ISI ਨਾਲ ਸੰਬੰਧ। ਤੁਹਾਡੇ ਸੰਬੰਧ ਹੈਗੇ ਨੇ ਜਿਵੇਂ ਉਹ ਬੋਲਦੇ ਨੇ? ਸਾਡੇ ਸੰਬੰਧ ਤਾਂ ਜਿਹੜੇ ਆ, ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ? ਸਾਡੇ ਤਾਂ ਆਪਦੇ ਬੜੇ ਮਾੜੇ ਮਾੜੇ। ਲੈ ਮੈਂ ਲਗਾਤਾਰ ਬੋਲੀ ਜਾਵਾਂਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣਗੇ। ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ, ਉਹ ਸਾਰੇ ਬੰਦੇ ਬਰੀ। ਅੰਮ੍ਰਿਤਪਾਲ ਸਿੰਘ ਦੀਆਂ ਲੋਕੇਸ਼ਨਾਂ ਵਾਇਰਲ ਹੋ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ। ਗੱਲ NSA ਦੀ, ਨੈਸ਼ਨਲ ਸਿਕਿਉਰਿਟੀ ਐਕਟ, ਉਹ ਕਿਉਂ ਲਾਇਆ ਗਿਆ? ਗੁੱਸਾ ਤਾਂ ਉਸ ਚੀਜ਼ ਦਾ। ਫਰੈਂਕਲੀ ਮੈਂ ਤੁਹਾਨੂੰ ਦੱਸਦਾ, ਮੈਨੂੰ ਤਾਂ ਪੂਰਾ ਇਸ ਚੀਜ਼ ਦਾ ਮਨ ਚ। ਹੁਣ ਦੱਸੋ, ਜਿਹੜਾ 20-21 ਸਾਲ ਦਾ ਮੁੰਡਾ 57 ਚ ਅੰਦਰ ਰਹਿ ਕੇ ਆਇਆ ਹੈ, ਸਰਦਾਰ ਭਗਵੰਤ ਸਿੰਘ ਮਾਨ, ਇਹ ਆਪਣੀ ਦੇਣ ਹੋ ਗਈ। ਹੁਣ ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਰੱਖ। ਸੋ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਪੰਜਾਬ ਦਾ ਮਾਹੌਲ ਕੀ ਆ? ਪੰਜਾਬ ਦੇ ਵਿੱਚ
ਵਰਤਾਂਤ ਕੀ ਸਿਰਜਿਆ ਜਾ ਰਿਹਾ। ਤਾਂ ਪੰਜਾਬ ਦੇ ਬੇਸ਼ੱਕ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਵੱਡੇ ਅਦਾਰਿਆਂ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਪੰਜਾਬ ਪੁਲਿਸ ਦੀ ਗੱਲ ਕਰ ਲਈਏ, ਜਾਂ ਬੇਸ਼ੱਕ ਅਸੀਂ ਰਾਜਨੀਤਿਕ ਧਿਰਾਂ ਦੀ ਗੱਲ ਕਰ ਲਈਏ, ਤਾਂ ਹਰ ਪਾਸੇ ਚਰਚਾ ਇੱਕੋ ਆ, ਹਰ ਇੱਕ ਦੇ ਬੁੱਲਾਂ 'ਤੇ ਨਾਮ ਇੱਕੋ ਆ ਕਿ ਅੰਮ੍ਰਿਤਪਾਲ ਸਿੰਘ ਆਖਰ ਹੈ ਕਿੱਥੇ। ਤਾਂ ਦੂਸਰੇ ਪਾਸੇ ਜੇਕਰ ਅਸੀਂ ਗੱਲ ਕਰਦੇ ਹਾਂ ਅੱਜ ਦੀ, ਤਾਂ ਅੱਜ ਫਰੀਦਕੋਟ ਦੇ ਵਿੱਚ ਇੱਕ ਇਕੱਠ ਹੁੰਦਾ, ਵੱਡਾ ਇਕੱਠ ਹੁੰਦਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਕੀਤਾ ਜਾਂਦਾ। ਤਾਂ ਉਸ ਫਰੀਦਕੋਟ ਦੇ ਵਿੱਚ ਜਿਹੜਾ ਇਕੱਠ ਹੁੰਦਾ ਉਸ ਦਾ ਕਾਰਨ ਕੀ ਸੀ, ਤਾਂ ਸਾਡੇ ਨਾਲ ਇਹਨਾਂ ਸਾਰੇ ਮੁੱਦਿਆਂ ਦੇ ਉੱਪਰ ਐਡਵੋਕੇਟ ਹਰਪਾਲ ਸਿੰਘ ਖਾਰਾ ਮੌਜੂਦ ਨੇ। ਅਸੀਂ ਪਹਿਲਾਂ ਸਵਾਗਤ ਕਰਾਂਗੇ ਇੰਡੋਜ਼ ਟੀਵੀ ਤੇ ਜੀ, ਬਹੁਤ ਬਹੁਤ ਸਵਾਗਤ ਹੈ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਜੀ। ਖਾਰਾ ਸਾਹਿਬ, ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ ਕਿੱਥੇ ਖੜਾ ਦੇਖਦੇ ਹੋ, ਕਿਵੇਂ ਦੇਖਦੇ ਹੋ? ਦੇਖੋ ਜੀ, ਪੰਜਾਬ ਦਾ ਮਾਹੌਲ ਹੈ ਜਿਹੜਾ ਉਹ ਇੱਕ ਐਡਾ ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਹਾਂ, ਪਰ ਜਦੋਂ ਕਿ ਬਣਦਾ ਨਹੀਂ ਸੀ ਉਹ ਖਤਰਨਾਕ ਬਣਦਾ ਨਹੀਂ, ਨਾ ਹੀ ਪੰਜਾਬ ਦਾ ਮਾਹੌਲ ਖਤਰਨਾਕ ਹੈ। ਇਹਨੂੰ ਕੌਣ ਦਿਖਾ ਰਿਹਾ ਵਰਲਡ ਦੇ ਵਿੱਚ ਜੀ? ਦੁਨੀਆ ਦੇ ਉੱਪਰ ਜੇ ਕਿਤੇ ਕੋਈ ਮੋਬਾਈਲ ਆਉਂਦਾ ਤਾਂ ਇੱਕੋ ਮੋਬਾਈਲ ਆਉਂਦਾ ਕਿ ਪੰਜਾਬ 'ਚ ਤਾਂ ਅੱਗ ਲੱਗੀ ਹੋਈ ਹੈ। ਤੇ ਪੰਜਾਬ ਨੂੰ ਬਰਬਾਦ ਵਿਖਾਉਣ ਵਾਲਾ ਕੌਣ ਹੈ? ਪੰਜਾਬ ਦੀ ਬਰਬਾਦੀ ਵਿਖਾ ਕੇ ਫਾਇਦਾ ਕਿਹਨੂੰ ਹੈ? ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਪੰਜਾਬ ਨੂੰ ਨਿਸ਼ਾਨੇ ਤੇ ਕੌਣ ਬਣਾ ਰਿਹਾ ਹੈ। ਤੇ ਹਰ ਵਾਰ ਪਿਛਲੇ 75 ਸਾਲਾਂ 'ਚ ਇਹੀ ਹੋਇਆ ਹੈ। ਜਦ ਵੀ ਕਿਸੇ ਨੇ ਵੋਟ ਲੈਣੀ ਹੈ ਸੈਂਟਰ ਦੇ ਅੰਦਰ, ਤਾਂ ਇੱਕ ਲਫ਼ਜ਼ ਆਉਂਦਾ ਕਿ ਪੰਜਾਬ ਦਾ ਬੁਰਾ ਹਾਲ ਹੈ, ਪੰਜਾਬ ਤੇ ਅਸੀਂ ਕਾਬੂ ਪਾ ਲਿਆ। ਪੰਜਾਬ ਤੇ ਕਾਬੂ ਕੀ ਬਣਾ? ਪੰਜਾਬ ਤਾਂ ਵੈਸੇ ਹੀ ਬੜਾ ਵਧੀਆ। ਖਾਰਾ ਸਾਹਿਬ, ਅਜਿਹਾ ਕਿਉਂ ਹੁੰਦਾ? ਫਿਰ ਪੰਜਾਬ ਨੂੰ ਹੀ ਕਿਉਂ ਅਜਿਹਾ ਪੇਸ਼ ਕੀਤਾ ਜਾਂਦਾ? ਕਿਉਂਕਿ ਪੰਜਾਬ ਦੇ ਲੋਕ ਜਾਂ ਜੁਝਾਰੂ ਨੇ, ਜਾਂ ਫਿਰ ਪੰਜਾਬ ਦੇ ਲੋਕ ਮਿਹਨਤੀ ਨੇ? ਸ਼ੁਰੂ ਤੋਂ ਲੈ ਕੇ ਅੱਜ ਤੋਂ ਨਹੀਂ, ਕਈ 100 ਸਾਲ ਤੋਂ ਲੈ ਕੇ ਪੰਜਾਬ ਨੇ ਹਮੇਸ਼ਾ ਹੀ ਵਿਦਰੋਹ ਕੀਤਾ ਹੈ। ਜਿਹੜੀ ਵੀ ਹਕੂਮਤ ਆਈ ਹੈ, ਜਿਹੜੀ ਹਕੂਮਤ ਨੇ ਜ਼ਬਰ ਤੇ ਜ਼ੁਲਮ ਕੀਤਾ ਜਾਂ ਤੰਗ ਪਰੇਸ਼ਾਨ ਕੀਤਾ ਹੈ, ਤਾਂ ਪੰਜਾਬ ਨੇ ਸਭ ਤੋਂ ਪਹਿਲਾਂ ਉਸ ਦਾ ਵਿਰੋਧ ਕੀਤਾ ਹੈ ਜੀ। ਉਹ ਚਾਹੇ ਲਹਿੰਦੇ ਸਾਈਡ ਤੋਂ ਹੋਵੇ, ਚਾਹੇ ਚੜ੍ਹਦੇ ਸਾਈਡ ਤੋਂ ਹੋਵੇ। ਪੰਜਾਬ ਨੇ ਹਮੇਸ਼ਾ ਉਹਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਹੈ, ਸਿਰ ਨਹੀਂ ਝੁਕਾਇਆ ਪੰਜਾਬ ਨੇ। ਤੇ ਪੰਜਾਬ, ਦੂਸਰੀ ਗੱਲ ਇਹ ਹੈ ਕਿ ਪੰਜਾਬ ਨੂੰ ਜ਼ਿਆਦਾਤਰ ਸਿੱਖਾਂ ਦੀ ਸਟੇਟ ਹੀ ਮੰਨਿਆ ਜਾਂਦਾ। ਇੱਥੇ ਬਹੁਮਤ ਸਿੱਖਾਂ ਦੀ ਕਰਕੇ ਇੱਕ ਆਉਂਦਾ ਕਿ ਸਿੱਖ ਸਟੇਟ ਹੈ। ਦੂਸਰਾ, ਹਮੇਸ਼ਾ ਹਕੂਮਤਾਂ ਨੂੰ ਇੱਕ ਡਰ ਹੁੰਦਾ ਹੈ ਪੰਜਾਬ ਨੂੰ ਦਬਾਇਆ ਜਾਵੇ। ਜੇ ਕਿਤੇ ਪੰਜਾਬ ਉੱਠ ਖਲੋਤਾ ਤੇ ਕੱਲ ਨੂੰ ਜੋ ਅਸੀਂ ਕਰਨਾ ਹੈ ਉਹ ਸਾਡੀ ਰੁਕਾਵਟ ਬਣੇਗੀ ਜੀ। ਕਿਉਂਕਿ ਇਹਨਾਂ ਦੇ ਕੁਝ ਬੰਦੇ ਕਹਿੰਦੇ ਨੇ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ। ਕਿਉਂ ਨਾ ਸਿੱਖਾਂ ਤੇ ਅਜਿਹਾ ਡਰ ਪਾਇਆ ਜਾਵੇ, ਆਰਮੀ ਲਾ ਕੇ ਸਿੱਖਾਂ ਨੂੰ ਕੁੱਟ ਕੇ ਸੜਕਾਂ ਤੋਂ ਭਜਾਇਆ ਜਾਂਦਾ ਹੈ। ਕੱਲ ਦੀ ਗੱਲ ਆ ਮੇਰੇ ਦੇਖਣ 'ਚ, ਜੋ ਉੱਥੇ ਹਰੀਕੇ ਹੈਡ ਤੇ ਹੋਇਆ ਹੈ ਕਿ ਉੱਥੇ ਗੱਡੀਆਂ ਤੋੜੀਆਂ ਗਈਆਂ, ਮੋਟਰਸਾਈਕਲ ਤੋੜੇ ਗਏ। ਅਸੀਂ ਯਾਰ ਉੱਥੇ ਕੌਣ ਬੰਦਾ ਬੈਠਾ ਸੀ ਯਾਰ ਜੀ? ਉੱਥੇ ਤਾਂ ਪੰਜਾਬ ਦੇ ਲੋਕ ਸੀ, ਇੱਕ ਪ੍ਰੋਟੈਸਟ ਕਰ ਰਹੇ ਸੀ, ਸਾਇਲੈਂਟ ਪ੍ਰੋਟੈਸਟ ਕਰ ਰਹੇ ਸੀ। ਉੱਥੇ ਇੰਨਾ ਬੁਰਾ ਹਾਲ ਹੈ ਜੀ, ਉਲਟਾ ਉਹਨਾਂ ਤੇ 307 ਦਾ ਪਰਚਾ ਬਣਾਤਾ। ਇਹਦਾ ਕਾਰਨ ਕੀ ਮੰਨਦੇ ਹੋ? 307 ਲੱਗ ਜਾਣੀ? 307 ਤਾਂ ਸਾਨੂੰ ਦੇਣ ਲੱਗ ਗਏ ਨੇ ਪ੍ਰਸ਼ਾਦ ਆਕੂਏ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ ਜੀ। ਮਹੀਨੇ ਲਈ ਜਿਹੜਾ ਇਹਨਾਂ ਨੂੰ ਹੁੰਦਾ ਕਿ ਪੰਜਾਬ ਦੇ ਵਿੱਚ ਸਾਡੇ ਲਈ ਬੋਲਣ ਵਾਲਾ ਕੋਈ ਨਹੀਂ, ਉਹ ਤਾਂ ਬੰਦੇ ਅੰਦਰ ਗਏ, ਜਿਹੜੇ ਬਾਹਰ ਬੈਠੇ ਹੋਣੇ ਉਹ ਡਰ ਜਾਂਦੇ ਨੇ। ਕਿਉਂਕਿ 307 ਦਾ ਡੈਫੀਨੇਸ਼ਨ ਹੈ ਅਟੈਂਪਟ ਟੂ ਮਰਡਰ। ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ ਜੀ। 307 ਲਾ ਦਿਓ, ਲੋੜ ਹੀ ਨਹੀਂ ਪੈਂਦੀ ਤੁਹਾਨੂੰ ਕਿਸੇ ਚੀਜ਼ ਦੀ। ਸੋ ਉਹ ਧਾਰਾ ਬੜੀ ਖਤਰਨਾਕ ਲਾਈ ਹੈ, ਜਿੰਦੇ ਅੰਦਰ ਮਹੀਨੇ ਤੋਂ ਪਹਿਲਾਂ ਘੱਟੋ ਘੱਟ ਜ਼ਮਾਨਤ ਨਹੀਂ ਕਿਸੇ ਦੀ ਹੋਣੀ। ਸੋ ਪੰਜਾਬ ਨੂੰ ਇੱਕ ਮੈਂ ਕਹੂੰਗਾ ਭੱਠੀ ਵਾਂਗੂ ਇਹਨੂੰ ਬਾਲਿਆ ਗਿਆ, ਭੱਠੀ 'ਚ ਸੁੱਟਿਆ ਗਿਆ ਇਹਨੂੰ, ਜਿਵੇਂ ਅੰਨੇ ਖੂਹ ਚਿੱਟਾ ਡਲੇ ਮਾਰੀ ਚਲੋ, ਕੋਈ ਸੁਣਵਾਈ ਨਹੀਂ ਹੋਣੀ। ਹਿੰਦੁਸਤਾਨ ਦੇ ਵਿੱਚ ਕੋਈ ਸੁਣਵਾਈ ਨਹੀਂ ਕਿਸੇ ਦੀ ਜੀ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਜਿਹੜੀ ਸੈਂਟਰ ਦੀ ਗਵਰਨਮੈਂਟ ਉਹੀ ਹੋਈ ਹੈ, ਚਾਹੇ ਕਿਸੇ ਦੀ ਵੀ ਹੋਵੇ, ਨਿਸ਼ਾਨਾ ਪੰਜਾਬ ਹੀ ਰਿਹਾ ਹੈ। ਸੋ ਇਹ ਸੋਚ ਬੜੀ ਮਾੜੀ ਹੈ, ਜੋ ਸੋਚ ਇਹਨਾਂ ਦੀ ਅਗੇਂਸਟ ਸਿੱਖ ਹੈ, ਨਾ ਕਿ ਕਿਸੇ ਹੋਰ ਦੇ ਹੈ, ਕੱਲੀ ਸਿੱਖ ਦੇ ਖਿਲਾਫ ਹੈ। ਤੇ ਸਿੱਖ ਨੂੰ ਪੰਜਾਬ ਨਾਲ ਜੋੜ ਕੇ ਵੇਖਿਆ ਜਾਂਦਾ। ਜੇਕਰ ਗੱਲ ਕਰੀਏ ਅੱਜ ਫਰੀਦਕੋਟ ਦੇ ਵਿੱਚ ਕਾਫੀ ਵੱਡੀ ਜਿਹੜਾ ਕਿ ਇਕੱਠ ਹੋਇਆ, ਬਹਿਮਲ ਕਲਾਂ ਦਾ ਜਿਹੜਾ ਕਿ ਇਨਸਾਫ ਦੀ ਗੱਲ ਕੀਤੀ ਜਾ ਰਹੀ ਸੀ, ਸਰਕਾਰ ਦੇ ਵੱਲੋਂ ਪਟੀਸ਼ਨਾਂ ਵੀ ਦਾਇਰ ਕੀਤੀਆਂ ਗਈਆਂ। ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ, ਉਸ ਬਾਰੇ ਕੀ ਕਹਿਣਾ ਹੈਗਾ? ਦੇਖੋ, ਅੱਜ ਇੱਕ ਮੁਲਜ਼ਮ ਪੇਸ਼ ਨਹੀਂ ਹੋਏ। ਇੱਕ ਮੁਲਜ਼ਮਾਂ ਦਾ ਰਵੱਈਆ ਨਹੀਂ ਸੀ ਅੱਜ ਜੀ।
ਉਹ ਤਾਂ ਇੱਕ ਜਿਵੇਂ ਆਪਾਂ ਕਹਿ ਦਈਏ ਚੜ ਕੇ ਆਉਣੇ ਆ ਕਿਸੇ ਚੀਜ਼ ਤੇ, ਉਹ ਤਾਂ ਉਸ ਤਰ੍ਹਾਂ ਹੋਈਆਂ ਨੇ ਜਿਹੜੀਆਂ ਪਾਰਟੀਆਂ ਸੀ। ਉਹ ਤਾਂ 20-50 ਹਜ਼ਾਰ ਬੰਦਾ ਸਾਰੇ ਪੰਜਾਬ ਚੋਂ ਹੈ, ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ, ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ ਜੀ, ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ ਸਾਈਡਾਂ ਤੋਂ। ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ 'ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫੇਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ, ਫੇਰ ਕੀ ਹੋਇਆ ਜੇ ਰਾਮ ਰਹੀਮ ਦੀ ਸਪੋਰਟ ਕਰਤੀ ਹੈ। ਤਾਂ ਇਹ ਤਾਂ ਉਹ ਸਿੱਖ ਸੀ, ਇਹ ਤਾਂ ਉਹ ਸਿੱਖ ਨੇ ਜਿਨ੍ਹਾਂ ਦੇ ਚਿਹਰੇ ਤੇ ਸਿੱਖਾਂ ਦਾ ਇੱਕ ਨਕਾਬ ਹੈ ਤਾਂ ਉਹ ਸਰਸੇ ਵਾਲੇ ਦੇ ਚੇਲੇ ਨੇ ਸਾਰੇ। ਕੀ ਮੰਨਦੇ ਹੋ ਅਦਾਲਤਾਂ ਦੇ ਵੱਲੋਂ ਗਾਉਂ ਜ਼ਮਾਨਤਾਂ ਮਿਲੀਆਂ ਨੇ ਉਹਨਾਂ ਨੂੰ? ਦੇਖੋ ਅਦਾਲਤ ਨੇ ਜ਼ਮਾਨਤ ਕਰਤੀ ਤੇ ਤੁਸੀਂ ਯਾਰ ਅਦਾਲਤ ਤੇ ਚੜ ਕੇ ਆਓਗੇ, ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ? ਕੀ ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50 ਹਜ਼ਾਰ ਬੰਦਾ ਲੈ ਕੇ ਚੱਲਦੇ ਹੋ? ਅੱਜ ਦਿਖਾਉਣ ਕੀ ਆਏ ਸੀ? ਅੱਜ ਕਾਹਦੀ ਖੁਸ਼ੀ ਸੀ? ਸੋ ਇਹ ਬਹੁਤ ਗਲਤ ਹੈ। ਅਸੀਂ ਗਏ ਆ, ਅਸੀਂ 3 ਬੰਦੇ ਸੀ, ਇੰਨਾ ਜ਼ਿਆਦਾ ਰਸ਼ ਸੀ, ਸਾਡੀ ਤਾਂ ਐਂਟਰੀ ਨਹੀਂ ਕਿਤੇ ਹੋਈ ਜੀ। ਤੇ ਮਦਈ ਪਾਰਟੀ ਸਾਰੇ ਜਿਹੜੇ ਘਬਰਾਏ ਹੋਏ ਸੀ ਉਹਨਾਂ ਨੂੰ ਵੀ ਆਹ ਸੀ ਕਿ ਜੇ ਇਸ ਤਰ੍ਹਾਂ ਹੋ ਗਿਆ ਤੇ ਅਸੀਂ ਕੇਸ ਕਿਵੇਂ ਲੜਾਂਗੇ। ਸੋ ਅੱਜ ਜਿਹੜੇ ਮਦਈ ਪਾਰਟੀ ਸੁਖਰਾਜ ਸਿੰਘ ਵੱਲੋਂ ਵੀ ਇਹ ਕਿਹਾ ਗਿਆ ਕਿ ਉਹ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਜਾ ਕੇ ਇੱਕ ਰਿਕੁਐਸਟ ਕਰੂਗਾ, ਜਾਂ ਜਿਹੜਾ ਅਜੀਤ ਸਿੰਘ ਹੈ ਉਹ ਇੰਜਰਡ ਹੈ ਇਸ ਕੇਸ ਦੇ ਅੰਦਰ, ਉਹ ਰਿਕੁਐਸਟ ਕਰੂਗਾ ਅਦਾਲਤ ਨੂੰ ਜਾ ਕੇ। ਜਿਹੜਾ ਮੈਨੂੰ ਪਤਾ ਲੱਗਿਆ ਉਹਨਾਂ ਦਾ ਮੈਸੇਜ ਵੀ ਆਇਆ ਮੈਨੂੰ ਕਿ ਅਸੀਂ ਰਿਕੁਐਸਟ ਕਰਾਂਗੇ ਅਦਾਲਤ ਨੂੰ ਜਾ ਕੇ ਕਿ ਪਰਚਾ ਇਹਨਾਂ ਸਾਰੀ ਜਿਹੜੀ ਬੇਲ ਆ ਉਹ ਕੈਂਸਲ ਕੀਤੀ ਜਾਵੇ। ਜੇ ਇਹਦੀ ਬੇਲ ਕੈਂਸਲ ਨਾ ਕੀਤੀ, ਕੱਲ੍ਹ ਨੂੰ 1-2 ਲੱਖ ਬੰਦਾ ਲੈ ਆਇਆ, ਇਹ ਤਾਂ ਪਾਰਟੀ ਮਦਈ ਨੂੰ ਤਾਂ ਮਰਾ ਸਕਦੇ ਨੇ ਲੋਕ, ਕੁੱਟ ਵੀ ਸਕਦੇ ਨੇ, ਗਲ ਪੈ ਸਕਦੇ ਨੇ। ਕਿਵੇਂ ਜਸਟਿਸ ਮਿਲੇਗਾ? ਕਿਉਂਕਿ ਦੂਸਰੀ ਸਾਈਡ ਤੇ ਹੈ ਤਾਂ ਉਹ ਸਿੱਖ ਨੇ ਨਾ ਜੀ, ਚਾਹੇ ਉਹ ਕਿਸੇ ਦੇ ਡੇਰੇ ਦੇ ਉਪਾਸ਼ਕ ਨੇ ਜਿਹੜੇ ਪਿੱਛੇ ਆਏ ਨੇ, ਬਿਲਕੁਲ, ਚਾਹੇ ਕਿਸੇ ਡੇਰੇ ਦੇ ਹੋਣ, ਕਿਉਂਕਿ ਜਿਹੜਾ ਸਿੱਖ ਹੈ ਉਹ ਨਹੀਂ ਆਉਂਦਾ ਪਿੱਛੇ। ਸਿੱਖ ਤਾਂ ਉਹ ਤਾਂ ਗੁਰੂ ਘਰ ਨੂੰ ਮੰਨਣ ਵਾਲਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਜਿਹੜਾ ਸਿੱਖ ਹੈ ਉਹ ਪਿੱਛੇ ਕਿਹੜੇ ਮੂੰਹ ਨਾਲ ਆਵੇਗਾ? ਕਿਉਂਕਿ ਅਸੀਂ ਸੋਚਿਆ ਵੀ ਹੈ ਕਿ ਇਹਨਾਂ ਦੇ ਮਗਰ ਸਿੱਖ ਨਹੀਂ ਆ ਸਕਦਾ। ਖਰਾ ਸਾਹਿਬ ਜੇ ਗੱਲ ਕਰੀਏ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਦੇਖੋ ਗੱਲ ਇਸ ਤਰ੍ਹਾਂ ਹੈ, ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦੇ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ, ਪਰਚੇ ਦਰਜ ਹੋਣੇ ਸੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ, ਪਰਚੇ ਦਰਜ ਹੋਣੇ ਸੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਮੰਨਿਆ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਹੈ, ਪਰਚੇ ਤਾਂ ਉਹਨਾਂ ਦੇ ਦਰਜ ਹੋਣੇ ਸੀ। ਉਹ ਕਹਿੰਦੇ ਅਸੀਂ ਵੀ ਮੰਨਦੇ ਹਾਂ, ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ। ਕਿਹਨੇ ਕਿਹਾ? ਬਾਦਲ ਕੇ ਕਹਿੰਦੇ ਨੇ। ਦੇਖੋ ਜੇ ਮੰਨਿਆ ਹੁੰਦਾ ਤੇ ਫਿਰ 2015 'ਚ ਕਿਸੇ ਦੀ ਜੁਰਤ ਨਹੀਂ ਸੀ ਕਿ ਉਹ ਪ੍ਰੇਮੀ ਲੁਕੇ ਰਹਿੰਦੇ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ ਗਿਆ, ਉਹ ਬੇਅਦਬੀ ਕੀਤੀ ਗਈ ਜਿਹੜੀ ਇਸ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ। ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ, ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ ਇਹਨਾਂ ਦੀ, ਤੇ ਉਸ ਆਦਮੀ ਨੂੰ ਸਾਰੀ ਚੀਜ਼ ਦਾ ਪਤਾ ਹੋਵੇ ਪੰਜਾਬ ਦੇ ਅੰਦਰ, ਤੇ ਦੋਸ਼ੀ ਫੜੇ ਨਾ ਜਾਣ। ਇਹ ਕਿੱਥੇ ਲਿਖਿਆ? ਮੈਂ ਨਹੀਂ ਕਹਿੰਦਾ ਉਹਨਾਂ ਦੇ ਮਗਰ ਸਿੱਖ ਆਉਂਦੇ ਨੇ, ਸਾਡੇ ਪੰਜਾਬ ਦਾ ਸਿੱਖ ਮਰ ਜਾਏਗਾ। ਉਹ ਗੁਰੂ ਗ੍ਰੰਥ ਸਾਹਿਬ ਦੀ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ, ਜਾਂ ਡੇਰੇ ਵਾਲੇ ਦੇ ਨੇੜੇ ਨਹੀਂ ਜਾਂਦਾ ਕਿਤੇ ਵੀ, ਜਾਂ ਉਹਨਾਂ ਨੂੰ ਬਚਾਉਣ ਵਾਲਿਆਂ ਦੀ ਸਪੋਰਟ ਨਹੀਂ ਕਰਦਾ। ਇਹ ਤਾਂ ਮੇਰੇ ਦੇਖਣ ਦੇ ਵਿੱਚ ਸ਼ਾਇਦ ਸਾਰੇ, ਮੈਨੂੰ ਲੱਗਦਾ ਕਿ ਜ਼ਿਆਦਾਤਰ ਮੇਰੇ ਦੇ ਰਾਮ ਰਹੀਮ ਦੇ ਚੇਲੇ ਹੋ ਸਕਦੇ ਨੇ। ਗੁਰੂ ਗ੍ਰੰਥ ਸਾਹਿਬ ਨੂੰ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਣ ਵਾਲੇ ਐਡੀ ਵੱਡੀ ਜਿਹੜੇ ਗਿਰੀ ਜ਼ਮੀਰ ਵਾਲੇ ਬੰਦੇ ਸਾਡੇ ਨਹੀਂ ਹੋ ਸਕਦੇ। ਤਾਂ ਅਸੀਂ ਜਿਹੜੀ ਗੱਲਬਾਤ ਉਹ ਕਰ ਰਹੇ ਹਾਂ, ਫਰੀਦਕੋਟ ਦੇ ਵਿੱਚ ਜਿਹੜਾ ਇਕੱਠ ਹੋਇਆ ਉਸ ਨੂੰ ਲੈ ਕੇ ਕਾਫੀ ਜਿਹੜੀ ਕਿ ਚਰਚਾ ਹੋਈ ਆ, ਕਿਉਂਕਿ ਚਰਚਾ ਮੈਨੂੰ ਨਹੀਂ ਲੱਗਦਾ ਕਿ ਇਦੋਂ ਗਾਹਾਂ ਹੋਣੀ ਚਾਹੀਦੀ ਹੈ ਜਾਂ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਇਕੱਠ ਦੀ ਜਿਹੜੀ ਗੱਲ ਕਰੀ ਆ। ਤਾਂ ਇਸ ਦੇ ਨਾਲ ਹੀ ਖਰਾ ਸਾਹਿਬ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਾਫੀ ਮੁੰਡਿਆਂ ਦੇ ਉੱਪਰ NSA ਜਿਹੜਾ ਕਿ ਨੈਸ਼ਨਲ ਸਿਕਿਉਰਿਟੀ ਐਕਟ ਦੇ ਅਧੀਨ ਮੁੰਡੇ ਚੁੱਕੇ ਗਏ ਨੇ, ਉਸ ਬਾਰੇ ਕੀ ਆ, ਉਸ ਦਾ ਕੀ ਮਤਲਬ ਸੀਗਾ, ਜਿਹੜਾ ਕਿ NSA ਐਕਟ ਦਾ ਮਤਲਬ ਕੀ ਆ ਪੂਰਾ? ਦੇਖੋ ਗੱਲ ਇਹ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਜੇ ਕੋਈ ਨੈਸ਼ਨਲ ਤੌਰ 'ਤੇ ਕਿਸੇ ਨੂੰ ਕੋਈ ਡਰ ਹੈ, ਇਸ ਦੇਸ਼ ਨੂੰ ਡਰ ਹੈ, ਤਾਂ ਇਸ ਟਾਈਪ ਦੀਆਂ ਡੈਫੀਨੇਸ਼ਨ 'ਚ ਆਉਂਦਾ ਹੈ। ਪਰ ਜੇ ਅਸੀਂ ਅਕਾਲੀ ਦਲ ਨੂੰ ਕੋਸਦੇ ਹਾਂ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ, ਤਾਂ ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ।
ਉਹ ਸਰਕਾਰ ਜਿੱਤ ਕੇ ਆਏ ਨੇ, 1 ਸਾਲ ਉਹਨਾਂ ਨੇ ਕੱਢਿਆ ਹੈ, ਉਹ ਵੀ ਦਿਖਾਉਣਾ ਉਹਨਾਂ ਨੇ ਸੈਂਟਰ ਨੂੰ ਕਿ ਭਾਈ ਅਸੀਂ ਵੀ ਸਿੱਖ ਮਾਰਨੇ ਨੇ, ਸਾਨੂੰ ਵੀ ਸ਼ੌਂਕ ਹੈ, ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ। ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਵਾਲੇ ਕਿ ਅਸੀਂ ਪਿੱਛੇ ਨਹੀਂ ਰਹਿਣਾ। ਤਾਂ ਉਸ ਦੇ ਵਿੱਚ ਪਰਚੇ ਦਰਜ ਜਿਹੜਾ 307 ਤੇ 353 ਬਣਦੀ ਸੀ, ਸ਼ਾਇਦ 323-24 ਦੇ ਹੀ ਪਰਚੇ ਬਣ ਸਕਦੇ ਨੇ, ਉਹ ਪਰਚੇ ਉਹਨਾਂ ਨੂੰ ਹਕੂਮਤ ਨੂੰ ਛੋਟੇ ਲੱਗੇ ਨੇ ਕਿਉਂਕਿ ਕੇਜਰੀਵਾਲ ਹੈ ਇਹਨਾਂ ਦਾ, ਉਸ ਤੋਂ ਬਾਹਰ ਤਾਂ ਜਾ ਨਹੀਂ ਸਕਦੇ, ਇਹਨਾਂ ਦੇ ਪੱਲੇ ਕੱਖ ਨਹੀਂ। ਜਿਵੇਂ ਉਹ ਡੇਰੇ ਤੋਂ ਬਾਹਰ ਨਹੀਂ ਜਾ ਸਕਦੇ ਅਕਾਲੀ, ਇਹ ਕੇਜਰੀਵਾਲ ਤੋਂ ਬਾਹਰ ਨਹੀਂ ਜਾ ਸਕਦੇ। ਤਾਂ ਇਹਨਾਂ ਨੇ NSA ਲਵਾਤੀ। NSA ਲੱਗੀ ਕਿ ਇਹਨਾਂ ਦੇ ਖਿਲਾਫ ਹੈ, ਜਿਹੜੇ ਕੋਈ ਪੱਠੇ ਵੜਦਾ ਵਿਚਾਰਾ ਗਰੀਬ ਜਿਹਾ ਬੰਦਾ ਹੈ, ਉਹ ਕੋਈ 10-15 ਹਜ਼ਾਰ ਰੁਪਈਆ ਵੀਡੀਓ ਕਰਕੇ ਰੋਟੀ ਖਾਂਦਾ ਸੀ, ਉਹ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਆਪਦੀ ਜ਼ਿੰਦਗੀ ਵਧੀਆ ਜਿਉਂਦਾ ਸੀ। ਉਹ ਜੀ ਕੋਈ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਹੈ, ਕੋਈ ਮਿਸਤਰੀ ਦਾ ਕੰਮ ਕਰਦਾ ਹੈ, ਕੋਈ ਫਰਨੀਚਰ ਦਾ ਕੰਮ ਕਰਦਾ ਹੈ, ਛੋਟੇ ਛੋਟੇ ਬੰਦੇ ਜਿਵੇਂ ਕਹਿ ਦੀ ਆਪਦੀ ਜ਼ਿੰਦਗੀ, ਪਰ ਉਹਨਾਂ ਨੂੰ ਖੁਸ਼ੀ ਮਿਲਦੀ ਸੀ ਇੱਕ ਕਿ ਚਲੋ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਗੱਲਾਂ ਕਰਦੇ ਹਾਂ ਅਤੇ ਜਾਂ ਅਸੀਂ ਅੰਮ੍ਰਿਤ ਦੀਆਂ ਛਕਣ ਦੀਆਂ ਗੱਲਾਂ ਕਰਦੇ ਹਾਂ। ਤਾਂ ਉਹ ਨਿੱਕੀ ਜ਼ਿੰਦਗੀ ਉਹਨਾਂ ਨੂੰ ਸੋਹਣੀ ਲੱਗਦੀ ਸੀ। ਪਰ ਉਸ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਕੀ ਸੀ, ਜਦੋਂ ਕਿ ਆਦਮੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦਾ ਹੈ ਅਤੇ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਝੁਕਾਉਂਦਾ ਹੈ, ਤਾਂ ਉਹਦੀ ਅੱਖਾਂ ਦੇ ਵਿੱਚ ਡਰ ਖਤਮ ਹੋ ਜਾਂਦਾ ਹੈ। ਭਗਵੰਤ ਮਾਨ ਦਾ ਬਿਆਨ ਆਉਂਦਾ, ਉਹ ਕਹਿੰਦਾ ਕਿ ਪੰਜਾਬ ਦੀ ਜਿਹੜੀ ਬਹਾਲੀ ਆ ਉਸ ਨੂੰ ਅਸੀਂ ਬਰਕਰਾਰ ਰੱਖਾਂਗੇ, ਪੰਜਾਬ ਨੂੰ ਅਸੀਂ ਖੁਸ਼ਹਾਲ ਰੱਖਾਂਗੇ, ਪੰਜਾਬ ਦੇ ਵਿੱਚ ਕੋਈ ਅਜਿਹਾ ਜਿਹੜਾ ਕਿ ਬੰਦਾ ਨਹੀਂ ਰਹਿਣ ਦੇਵਾਂਗੇ ਜਿਹੜਾ ਬੰਦਾ ਪੰਜਾਬ ਨੂੰ ਖਰਾਬ ਕਰੂਗਾ। ਬਿਲਕੁਲ ਵਾਜਬ ਹੈ ਗੱਲ, ਚਾਹੀਦਾ ਵੀ ਇਸ ਤਰ੍ਹਾਂ। ਜਿਹੜੇ ਪੰਜਾਬ ਦੇ ਅੰਦਰ ਜਿਨ੍ਹਾਂ ਨੇ ਕ੍ਰਾਈਮ ਕੀਤਾ ਹੈ ਉਹ ਆਪਾਂ ਨੂੰ ਸਾਰੇ ਬਾਹਰ ਕਰਨੇ ਚਾਹੀਦੇ ਨੇ। ਪੰਜਾਬ 'ਚ ਕ੍ਰਾਈਮ ਕੀਤਾ ਕਿਹਨੇ ਹੈ, ਇਹਦੀ ਲਿਸਟ ਬਣਾ ਲਓ। ਪੰਜਾਬ ਦੇ ਵਿੱਚ ਜਿਹੜਾ ਕ੍ਰਾਈਮ ਕੀਤਾ ਹੈ ਤੁਹਾਡੇ ਦੂਜੀਆਂ ਪਾਰਟੀਆਂ ਸਾਰੇ ਲੀਡਰਾਂ ਨੇ ਕੀਤਾ ਹੈ ਜੀ। ਦੱਸ ਦਿਓ ਸਾਡੇ ਸਧਾਰਨ ਬੰਦੇ, ਸਾਡੇ ਲੋਕਾਂ 'ਚੋਂ ਜਿਨ੍ਹਾਂ ਨੇ ਕ੍ਰਾਈਮ ਕੀਤਾ ਉਹ ਜੇਲ੍ਹਾਂ 'ਚ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਤੂੰ ਕੀ ਐਲੀਗੇਸ਼ਨ ਲਾ ਦੇਂਗਾ? ਭਗਵੰਤ ਮਾਨ ਕਹਿੰਦਾ ਮੈਂ ਚੱਕ ਕੇ ਕਹਿੰਦਾ ਪਾਰਟੀਆਂ ਵਾਲੇ ਵੀ ਅੰਦਰ ਕਰੇ ਨੇ, ਕਹਿੰਦਾ ਉਹ ਬੇਸ਼ੱਕ ਮੇਰਾ ਅਮਨ ਰਤਨ ਹੋਵੇ ਤੇ ਬੇਸ਼ੱਕ ਭਾਰਤ, ਉਹ ਬਹੁਤ ਵਧੀਆ ਹੈ, ਉਹ ਚੀਜ਼ ਨੂੰ ਸਲਾਉਣੇ ਆ। ਪਰ ਆਹ ਨਹੀਂ ਸੀ ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬਣਦੀ NSA ਕਿਉਂ ਲਵਾ ਲਈ? ਫਿਰ ਮੈਨੂੰ ਇਹ ਗੱਲ ਦੱਸੋ, ਤੁਸੀਂ 15 ਦਿਨ ਪਹਿਲਾਂ ਕਹਿ ਰਹੇ ਹੋ ਕਿ ਆਪਣੇ ਅੰਮ੍ਰਿਤਪਾਲ ਨੂੰ ਸਿਕਿਉਰਿਟੀ ਚਾਹੀਦੀ, ਡਰ ਹੈ ਇਹਨੂੰ। ਸਿਕਿਉਰਿਟੀ ਕਿਹੜੀ ਗੱਲੋਂ ਚਾਹੀਦੀ ਸੀ? ਕਿ ਤੁਹਾਨੂੰ ਪਤਾ ਸੀ ਕਿ ਬੰਦਾ ਇਨੋਸੈਂਟ ਹੈ ਜੀ। ਸਿਕਿਉਰਿਟੀ ਆਪਾਂ ਇਨੋਸੈਂਟ ਬੰਦੇ ਨੂੰ ਦਿੰਦੇ ਹੁੰਦੇ ਹਾਂ ਕਿ ਜਿਸ ਬੰਦੇ ਨੂੰ ਮਾਰਨਾ ਚਾਹਣ ਪਰ ਬੰਦਾ ਉਹ ਸਹੀ ਹੁੰਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹੀ ਰਿਹਾ ਹੈ ਜੀ। ਉਹ ਸਿਕਿਉਰਿਟੀ ਨਹੀਂ ਲੈ ਰਿਹਾ, ਤੁਸੀਂ ਸਿਕਿਉਰਿਟੀ ਦੇ ਰਹੇ ਹੋ, ਤਾਂ ਉਸ ਦਾ ਰਿਜ਼ਲਟ ਕੀ ਨਿਕਲਦਾ ਹੈ ਕਿ ਉਹ ਤਾਂ ਬੰਦਾ ਹੀ ਸਹੀ ਹੈ। ਜੇ ਉਹ ਬੰਦਾ ਦੇਸ਼ ਧਰੋਹੀ ਹੁੰਦਾ ਤੇ 15 ਦਿਨ ਦੇ ਅੰਦਰ ਅੰਦਰ ਉਹਨੇ ਦੇਸ਼ ਨੂੰ ਕੀ ਖਤਰਾ ਪੈਦਾ ਹੋ ਗਿਆ ਸੀ। ਦੇਖੋ ਉਹਦੇ ਕੋਲ ਕੋਈ, ਮੈਂ ਅੱਗੇ ਵੀ ਕਹਿ ਕੇ ਹਟਿਆ, ਕੋਈ RDX, ਕੋਈ ਬਲਾਸਟ ਕਰਨ ਵਾਲੀ ਚੀਜ਼, ਕੋਈ ਟੈਂਕ, ਕੋਈ ਤੋਪ, ਕੋਈ ਇਹੋ ਜਿਹੀਆਂ ਦੂਸਰੀ ਦੇਸ਼ਾਂ ਨਾਲ ਗਤੀਵਿਧੀ। ਕੋਈ ਕਈ ਚੈਨਲਾਂ ਦੇ ਉੱਪਰ ਚੱਲ ਰਿਹਾ ਕਿ ਅੰਮ੍ਰਿਤਪਾਲ ਮਨੁੱਖੀ ਬੰਬ ਬਣਾਉਣ ਦੀ ਤਿਆਰੀ ਕਰ ਰਿਹਾ ਸੀ। ਇਹ ਮੈਂ ਤੁਹਾਨੂੰ ਦੱਸਣਾ, ਇਹ ਨਾ ਮੇਰੇ ਕੋਲ ਇੱਕ ਕੇਸ ਸੀ, ਉਸ ਦੇ ਵਿੱਚ ਵੀ ਆਇਆ ਸੀ ਕਿ ਮੁਲਜ਼ਮ ਮਨੁੱਖੀ ਬੰਬ ਬਣਨ ਨੂੰ ਫਿਰਦਾ ਸੀ। ਪਰ ਜਦ ਅਦਾਲਤ ਦੇ ਵਿੱਚ ਕੇਸ ਆਇਆ, ਮਨੁੱਖੀ ਬੰਬ ਤਾਂ ਕੀ ਹੈ, ਇਹਨਾਂ ਕੋਲ ਗਵਾਹੀ ਦੇਣੀ ਨਹੀਂ ਆਈ ਸੀ ਪੁਲਿਸ ਵਾਲਿਆਂ ਨੂੰ। ਪਤਾ ਤਾਂ ਇਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਅਸੀਂ ਕਰੀਏ ਹੁਣ ਅਦਾਲਤ 'ਚ ਜਾ ਕੇ ਕੀ ਕਰੀਏ। ਜੋ ਪਹਿਲੇ ਦਿਨ ਦਿਖਾਉਂਦੇ ਨੇ ਜਦੋਂ ਅਦਾਲਤਾਂ 'ਚ ਕੇਸ ਆਉਂਦੇ ਨੇ, ਮੈਂ ਤੁਹਾਨੂੰ ਦੱਸ ਦੇਣਾ, ਜਿਸ ਦਿਨ ਇਹ ਅਦਾਲਤ 'ਚ ਕੇਸ ਚੱਲੇਗਾ ਨਾ, ਤੁਸੀਂ ਯਾਦ ਰੱਖਿਆ ਜੇ ਇਹਨਾਂ ਦੇ ਪੁਲਿਸ ਅਫਸਰਾਂ ਨੂੰ ਇੱਕ ਗੱਲ ਵੀ ਅਦਾਲਤ 'ਚ ਨਹੀਂ ਆਉਣੀ, ਇਹਨਾਂ ਨੂੰ ਇੱਕ ਗੱਲ ਵੀ ਇਹਨਾਂ ਨੂੰ ਅਦਾਲਤਾਂ 'ਚ ਨਹੀਂ ਆਉਣੀ, ਤੇ ਨਾ ਹੀ ਇਹ ਕੋਈ ਦਿਖਾ ਸਕਦੇ ਨੇ ਜੀ। ਹੁਣ ਤੁਸੀਂ ਮੇਰੀ ਗੱਲ ਦੱਸੋ ਕਿ ਜਿਹੜਾ ਬੰਦਾ ਡੇਲੀ ਉੱਠ ਕੇ ਅੰਮ੍ਰਿਤ ਛਕਾਉਂਦਾ ਹੈ, ਡੇਲੀ ਉੱਠ ਕੇ ਪਬਲਿਕ 'ਚ ਜਾਂਦਾ ਹੈ, ਡੇਲੀ ਉੱਠ ਕੇ ਕਾਰਾਂ ਲੈ ਕੇ ਦੂਜੇ ਗੁਰਦੁਆਰਿਆਂ ਜਾਂਦਾ ਹੈ, ਉੱਥੇ ਉਹਦੀ ਜਾ ਕੇ ਸਪੀਚਾਂ ਸੁਣੋ, ਉਹਦੇ ਗੁਰੂ ਘਰ ਦੀਆਂ ਗੁਰੂ ਦੀਆਂ ਗੱਲਾਂ ਕਰਦਾ ਹੈ, ਤੇ ਤੁਸੀਂ ਕਰ ਕੀ ਰਹੀ? ਤੁਹਾਡੀ ਇਨਫੋਰਮੇਸ਼ਨ, ਫਿਰ ਖਤਰਾ ਕੀ ਸੀ? ਤੁਹਾਡੀ ਇੰਟੈਲੀਜੈਂਸ ਕਿੱਥੇ ਗਈ ਹੋਈ ਸੀ? ਜੇ ਮਨੁੱਖੀ ਬੰਬ ਬਣਾਉਂਦਾ ਸੀ, ਦੱਸੋ ਮਨੁੱਖੀ ਬੰਬ ਕਿੱਥੇ ਬਣਾਇਆ ਸੀ? AKF ਦੀਆਂ ਜਿਹੜੀਆਂ ਕਿ ਜੈਕਟਾਂ, ਤੁਸੀਂ ਮੈਨੂੰ ਗੱਲ ਦੱਸੋ, ਮੌੜ 8 ਬੰਦੇ ਮਰਦੇ ਨੇ 2017 31 ਜਨਵਰੀ ਨੂੰ, ਉਹ ਨਾ ਤੁਹਾਡੇ ਤੋਂ ਫੜੇ ਨਹੀਂ ਗਏ ਅਜੇ ਤੱਕ। ਉਹਦਾ ਕਿਹਾ ਸੀ ਕਿ ਡੇਰਾ ਹੈ, ਡੇਰੇ ਦਾ ਵਿੱਚ ਨਾਂ ਆਇਆ ਸੀ, ਕੀ ਕੀਤਾ ਉਧਰ? AKF ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ, AKF ਉਸ ਦੇ ਘਰ ਦੇ ਮੂਹਰੇ ਲਿਖਿਆ ਮਿਲੇਗਾ, ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ, ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਤਾਂ ਭਗੌੜਾ ਗਾ, ਕਹਿੰਦੇ ਪਰ ਉਸਦੇ ਸਾਥੀ ਜਿਹੜੇ ਉਹ ਚੱਕੇ ਜਾ ਰਹੇ ਨੇ। ਇੱਥੇ ਹੀ ਇੱਕ ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਪਰਚਾ ਦਰਜ ਕੀਤਾ।
ਜਿੱਥੇ ਉਹ ਸੰਨੀ ਅੰਮ੍ਰਿਤਸਰ ਵਾਲਾ ਜਿਹਨੇ ਸੂਰੀ ਮਾਰਿਆ ਹੈ, ਉਹਦੇ ਭਰਾਵਾਂ ਦੀਆਂ 2 ਦੁਕਾਨਾਂ ਸਾੜ ਦਿੱਤੀਆਂ ਗਈਆਂ, ਲੁੱਟ ਲਈਆਂ ਗਈਆਂ। ਤੇ ਉੱਥੇ ਉਹਦੇ ਭਰਾ ਦੱਸਦੇ ਨੇ ਪ੍ਰਸ਼ਾਸਨ ਕੋਲ ਗਏ ਤੇ ਪ੍ਰਸ਼ਾਸਨ ਨੇ ਇੱਕ ਜਵਾਬ ਦਿੱਤਾ, ਕਹਿੰਦੇ ਜਦੋਂ ਐਡਾ ਵੱਡਾ ਕਤਲ ਹੋ ਜਾਏ ਨਾ ਤੇ ਨਿੱਕੀਆਂ ਮੋਟੀਆਂ ਵਾਰਦਾਤ ਹੁੰਦੀਆਂ ਨੇ। ਇੱਕ ਹੀ ਸਿੱਖਾਂ ਨੂੰ 1984 ਚ ਇੰਦਰਾ ਗਾਂਧੀ ਦੇ ਮਰਡਰ ਤੇ ਗੱਲ ਹੋਈ ਸੀ। 2 ਦੁਕਾਨਾਂ ਲੁੱਟੀਆਂ ਗਈਆਂ, ਸੀਸੀ ਫੁਟੇਜ ਕੋਲ ਹੈ। ਉਹ ਦੋਨੇ ਭਰਾ ਰੋਂਦੇ ਫਿਰਦੇ ਨੇ ਕਿ ਆਹ ਸਾਡੀਆਂ ਦੁਕਾਨਾਂ ਬੰਦਿਆਂ ਲੁੱਟੀਆਂ ਨੇ ਜੀ। ਉਹ ਫੁਟੇਜ ਵਿੱਚ ਨਾ ਆ ਰਹੇ ਨੇ, ਸਾਰਾ ਬੰਦੇ ਦੀ ਆਇਡੈਂਟੀਫਿਕੇਸ਼ਨ ਹੋ ਰਹੀ ਹੈ। ਪਰ ਉਹਦੇ ਬਾਰੇ ਭਗਵੰਤ ਸਿੰਘ ਮਾਨ ਤੁਹਾਡੇ ਪਹਿਲੇ ਕੁਐਸਚਨ ਦਾ ਆਨਸਰ ਦੇਣ ਲੱਗਾ, ਫਿਰ ਉੱਥੇ ਉਹਨਾਂ ਨੂੰ ਖਤਮ ਕਿਉਂ ਨਹੀਂ ਕੀਤਾ? ਜਿਹੜੇ ਬੰਦੇ ਕਹਿੰਦੇ ਨੇ ਮੰਦਰਾਂ ਦੇ ਉੱਪਰ ਖਾਲਿਸਤਾਨ ਲਿਖੋ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ। ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਹੈਗਾ, ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲਾਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? ਖਾਲਿਸਤਾਨ 1942 ਦੀ ਇੱਕ ਡਿਮਾਂਡ ਸੀ। 1942 ਦੇ ਅੰਦਰ ਜਦੋਂ ਸਿੱਖ ਇਕੱਠੇ ਹੋਏ ਤਾਂ ਸਿੱਖਾਂ ਨੇ ਇੱਕ ਸੋਚਿਆ ਕਿ ਪਾਕਿਸਤਾਨ ਮੁਸਲਮਾਨਾਂ ਦਾ ਦੇਸ਼ ਹੈ, ਹਿੰਦੁਸਤਾਨ ਜਿਹੜਾ ਹੈ ਹਿੰਦੂਆਂ ਦਾ ਦੇਸ਼ ਬਣ ਜਾਣਾ ਹੈ, ਤੇ ਸਿੱਖਾਂ ਦੀਆਂ ਕੁਰਬਾਨੀਆਂ ਵੀ ਨੇ, ਸਾਡਾ ਕੀ ਬਣੇਗਾ ਇਸ ਦੇਸ਼ ਦੇ ਅੰਦਰ। ਤਾਂ 1942 ਦੇ ਵਿੱਚ ਇੱਕ ਗੱਲ ਉੱਠੀ ਸੀ ਕਿ ਅਸੀਂ ਖਾਲਿਸਤਾਨ ਬਣਾਵਾਂਗੇ, ਇੱਕ ਅੱਡ ਦੇਸ਼ ਬਣਾਵਾਂਗੇ। ਪਰ ਉਦੋਂ ਪੰਡਿਤ ਜਵਾਹਰ ਲਾਲ ਨਹਿਰੂ ਨੇ ਗੱਲ ਕਹੀ ਕਿ ਨਹੀਂ, ਤੁਸੀਂ ਸਾਡੇ ਨਾਲ ਰਲੋ, ਤੁਹਾਨੂੰ ਦੇਸ਼ ਬਣਾਉਣ ਦੀ ਕੀ ਲੋੜ ਹੈ? ਜਦੋਂ ਤੁਸੀਂ ਦੇਸ਼ ਬਣਾਓਗੇ ਤਾਂ ਉਹਦੇ ਨਾਲ ਅਸੀਂ ਤੁਹਾਨੂੰ ਇੱਕ ਐਸਾ ਖਿੱਤਾ ਦੇ ਦਿੰਦੇ ਆ ਜਿੱਥੇ ਤੁਹਾਡੀ ਇੱਕ ਆਜ਼ਾਦ ਤੁਹਾਡੀ ਸਟੇਟ ਹੋਊਗੀ। ਸੰਵਿਧਾਨ ਦੇ ਅੰਦਰ ਕੋਈ ਵੀ ਤਰਤੀਬ ਹੋਊਗੀ ਤੁਹਾਡੇ ਤੋਂ ਪੁੱਛ ਕੇ, ਤੁਹਾਡੇ ਪੁੱਛੇ ਬਿਨਾਂ ਨਹੀਂ ਹੋਣੀ ਕਰਨੀ। ਤਾਂ ਉਸ ਤੋਂ ਬਾਅਦ ਗੁਰਦੁਆਰਾ ਸੀਸਗੰਜ ਵਿੱਚ ਮਹਾਤਮਾ ਗਾਂਧੀ ਨੇ ਕਿਹਾ ਕਿ ਸਿੱਖੋ, ਜੇ ਅਸੀਂ ਬਦਲ ਗਏ ਤਾਂ ਤੁਹਾਡੀ ਕਿਰਪਾਨ ਤੇ ਤੁਹਾਡੀ ਤਲਵਾਰ ਸਾਡਾ ਸਿਰ। ਤਾਂ ਸਿੱਖਾਂ ਨੂੰ ਲੱਗਿਆ ਕਿ ਸਿੱਖ ਭੋਲੀ ਕੌਮ ਹੈ, ਇਮੋਸ਼ਨਲ ਕੌਮ ਹੈ, ਕਿਸੇ ਨਾਲ ਧੋਖਾ ਨਹੀਂ ਕਿਤੇ ਕੀਤਾ ਇਹਨਾਂ ਨੇ। ਤਾਂ ਸਿੱਖਾਂ ਨੂੰ ਮਹਾਤਮਾ ਗਾਂਧੀ ਤੇ ਵਿਸ਼ਵਾਸ ਆ ਗਿਆ ਜੀ ਕਿ ਯਾਰ ਇਹ ਤਾਂ ਬੰਦੇ ਹੀ ਆਪਦੇ ਨੇ, ਉਹ ਤਾਂ ਦੂਜੇ ਦਾ ਮੁਸਲਮਾਨ ਨੇ, ਇਹ ਤਾਂ ਬੰਦੇ ਹੀ ਬਹੁਤ ਵਧੀਆ ਨੇ, ਸਦੀਆਂ ਤੋਂ ਸਾਡੇ ਨਾਲ ਰਹੇ ਨੇ। ਤਾਂ ਜਦ ਸਨ 47 ਲੰਘਦੀ ਹੈ ਤੇ 1948 ਚ ਇਹਨਾਂ ਨੇ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਕਹਿ ਦਿੱਤਾ ਗਿਆ। ਮਾਸਟਰ ਤਾਰਾ ਸਿੰਘ ਨੂੰ ਜੇਲ੍ਹ 'ਚ ਬੰਦ ਕੀਤਾ ਜੋ ਬੰਬੇ ਦੇ ਕੋਲ ਸੀ। ਤਾਂ 1955 ਦੇ ਵਿੱਚ ਹਰਿਮੰਦਰ ਸਾਹਿਬ ਤੇ ਹਮਲਾ ਹੋ ਗਿਆ ਸੀ। ਹੁਣ ਤੁਸੀਂ ਦੱਸੋ ਸਿੱਖ ਕਰੇ ਤੇ ਕੀ ਕਰੇ? 84 ਤੈਨੂੰ ਬਾਅਦ 'ਚ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਉਹਦਾ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ ਹੈ। ਉਹ 1955 'ਚ ਹੀ ਹਮਲਾ ਹੋ ਜਾਂਦਾ ਜੀ। ਉਸ ਤੋਂ ਬਾਅਦ ਗੁਰਦੁਆਰਿਆਂ ਤੇ ਲਗਾਤਾਰ ਹਮਲੇ ਹੋ ਰਹੇ ਨੇ। ਜਿਹਨੂੰ ਆਪਦਾ ਗੁਰੂ ਮੰਨਦਾ, ਸੁਪਰੀਮ ਕੋਰਟ ਜੀਵਤ ਗੁਰੂ ਕਹਿੰਦਾ ਹੈ, ਸੁਪਰੀਮ ਕੋਰਟ ਨੇ ਜੀਵਤ ਗੁਰੂ ਕਿਹਾ ਹੈ, ਉਸ ਉਹਦੇ ਗੁਰੂ ਨੂੰ ਗਲੀਆਂ 'ਚ ਰੋਲਿਆ ਜਾਂਦਾ ਹੈ। ਦੱਸੋ ਨਾ, ਸਾਡੇ ਕੋਲ ਆ ਕੇ ਬਹਿ ਕੇ ਗੱਲ ਕਰ ਲੈਣ ਨਾ ਜੀ ਕਿ ਸਿੱਖ ਕਿਹੜੀਆਂ ਸ਼ਰਤਾਂ ਤੇ ਤੁਹਾਡੇ ਨਾਲ ਆਇਆ ਸੀ, ਤੁਸੀਂ ਕਿਹੜੀਆਂ ਸ਼ਰਤਾਂ 'ਤੇ ਸਿੱਖਾਂ ਨੂੰ ਕਿਹਾ ਸੀ ਕਿ ਦੇਸ਼ ਤੁਹਾਡਾ ਹੈ। ਫਿਰ ਉਹ ਆਪਦਾ ਪੰਜਾਬੀ ਸੂਬਾ ਮੰਗਦਾ ਹੈ। ਪੰਜਾਬੀ ਸੂਬੇ ਦੇ ਨਾਅਰਾ ਮਾਰਨ ਤੇ ਪੰਜਾਬੀ ਸੂਬਾ ਜਿੰਦਾਬਾਦ ਤੇ ਤੁਸੀਂ ਪਰਚੇ ਕੱਟ ਕੇ ਅੰਦਰ ਕੀਤੇ, ਜਿਵੇਂ ਅੱਜ ਭਗਵੰਤ ਸਿੰਘ ਮਾਨ ਕਰ ਰਿਹਾ। ਜਿਵੇਂ ਅੱਜ ਇਹ ਕਰ ਰਿਹਾ ਕਿ ਅੰਮ੍ਰਿਤਧਾਰੀ ਬੰਦਾ ਦੇਖ ਲਓ, ਉਹਦੀ ਲਿਸਟ ਬਣਾ ਲਓ, ਅੰਮ੍ਰਿਤਧਾਰੀ ਬੰਦੇ ਕਿਹੜੇ ਸਾਰੇ ਅੰਦਰ ਸੁੱਟਦੇ ਨੇ ਜੇਲ੍ਹ 'ਚ। ਕਿ ਮੈਨੂੰ ਰੋਜ਼ ਮੋਬਾਈਲ ਆਉਂਦੇ ਨੇ, ਜਿਹੜੀ ਮੈਂ ਗੱਲ ਸੁਣੀ ਹੈ, ਜਿਹੜੀ ਮੇਰੀ ਕਲਾਇੰਟਾਂ ਨਾਲ ਗੱਲ ਹੁੰਦੀ ਹੈ, ਕਿਉਂਕਿ ਮੈਂ ਉਹੀ ਗੱਲ ਕਰਨੀ ਹੈ ਜਿਹੜੀ ਮੇਰੇ ਕੋਲ ਰੋਜ਼ ਆਉਂਦੀ ਹੈ ਜੀ। ਪਰਿਵਾਰ ਰੋਂਦੇ ਨੇ, ਨਿੱਕੇ ਨਿੱਕੇ ਬੱਚੇ ਰੋਂਦੇ ਨੇ 20-20 22-22 ਸਾਲ ਦੇ ਕਿ ਅਸੀਂ ਗੁਰਦੁਆਰੇ ਗਏ ਸੀ, ਅਸੀਂ ਕੀਰਤਨ ਕਰਨ ਗਏ ਸੀ, ਸਾਨੂੰ ਸਰਕਾਰ ਚੁੱਕ ਰਹੀ ਹੈ। ਤਾਂ ਸਾਡੀਆਂ ਇਹੀ ਲਿਸਟਾਂ ਜਿਹੜੀਆਂ ਸੀ ਉਹ ਪਹਿਲੋਂ ਬਣੀਆਂ ਸੀ। ਪੰਜਾਬੀ ਸੂਬਾ ਜਦੋਂ ਜਿੰਦਾਬਾਦ ਦਾ ਨਾਅਰਾ ਵੱਜਦਾ ਹੁੰਦਾ ਸੀ ਤਾਂ ਅੱਜ ਵਾਲੇ ਹਾਲਾਤ ਉਦੋਂ ਪੈਦਾ ਸੀ। ਸਿੱਖ ਜੇਲ੍ਹਾਂ 'ਚ ਹੁੰਦੇ ਸੀ। ਹਿੰਦੁਸਤਾਨ ਦੇ ਅੰਦਰ ਕੋਈ ਵੀ ਸੂਬਾ ਬਣਿਆ ਤੇ ਕਿਸੇ 'ਚ ਐਡੀ ਪ੍ਰੋਬਲਮ ਨਹੀਂ ਆਈ ਜਿਹੜੀ ਪੰਜਾਬ 'ਚ ਆਈ ਹੈ। ਤਾਂ ਸੂਬਾ ਬਣਦਾ ਹੈ। ਕੀ ਲੱਗਦਾ ਵੀ ਇਕੱਲੇ ਪੰਜਾਬੀ ਹੀ ਬਾਗੀ ਹੋ ਕੇ ਲੜਦੇ ਨੇ, ਹੋਰ ਕੌਮਾਂ ਲੜ ਨਹੀਂ ਰਹੀਆਂ? ਕਿਉਂਕਿ ਨਾਗਾਲੈਂਡ ਵਾਲੇ ਵੀ ਤਾਂ ਲੜ ਹੀ ਰਹੇ ਨੇ। ਨਾਗਾਲੈਂਡ ਵਾਲਿਆਂ ਦਾ ਕਿਉਂ ਨਹੀਂ ਅਜਿਹੀਆਂ ਖਬਰਾਂ ਆਉਂਦੀਆਂ? ਦੇਖੋ, ਉਹ ਦੂਰ ਹੈ, ਸ਼ਾਇਦ ਉੱਥੋਂ ਇਹਦੋਂ ਵੀ ਜ਼ਿਆਦਾ ਉਹਨਾਂ 'ਤੇ ਕਹਿਰ ਵਰਤਦਾ ਹੋਵੇ, ਆਪਾਂ ਨੂੰ ਪਤਾ ਨਹੀਂ ਉਹਨਾਂ 'ਤੇ। ਕੁਛ ਕੌਮ ਇਹੋ ਜਿਹੀਆਂ ਹੁੰਦੀਆਂ ਨੇ, ਪਰ ਸਾਡੀ ਜਿਹੜੀ ਕੌਮ ਹੈ ਇਸ ਵਕਤ ਜਿਹੜੀ ਹੈ ਮੈਕਸੀਮਮ ਲਾਲਚ 'ਚ ਆਈ ਹੋਈ ਹੈ। ਸਾਡੇ ਲੀਡਰ ਇਹ ਨਹੀਂ ਸੋਚਦੇ, ਕਿਸੇ ਨੇ ਬਿਆਨ ਨਹੀਂ ਦਿੱਤਾ NSA ਕੀ ਹੈ। ਕਿਸੇ ਨੂੰ ਇਹ ਨਹੀਂ ਪਤਾ ਕਿ ਅੱਜ ਜੇ ਅੰਮ੍ਰਿਤਪਾਲ ਦੇ ਉਪਾਸ਼ਕਾਂ ਤੇ ਲੱਗਦੀ ਤੇ ਕੱਲ ਨੂੰ ਸਰਦਾਰਾ ਤੇਰੇ ਤੇ ਵੀ ਲੱਗਣੀ ਹੈ। ਅੱਜ ਉਹਦੇ ਬੰਦਿਆਂ ਨੂੰ ਅਸਾਮ ਭੇਜਿਆ ਨਾ ਤੇ ਕੱਲ ਤੇਰੀ ਵਾਰੀ ਵੇਖ ਤੂੰ ਦੰਦੀਆਂ ਕੱਢ ਕੇ ਹੱਸਦਾ ਪਿਆ ਜੀ। ਹੈ ਤਾਂ ਤੁਸੀਂ ਸਿੱਖ ਹੋ ਨਾ। ਉਹਨਾਂ ਦੀ ਨਿਗਾਹ ਦੇ ਵਿੱਚ ਅੰਮ੍ਰਿਤਪਾਲ ਨਹੀਂ, ਹਕੂਮਤਾਂ ਦੇ ਅੰਦਰ, ਉਹਨਾਂ ਦੇ ਅੰਦਰ ਤਾਂ ਤੁਹਾਡੀ ਸਿੱਖ ਤੁਸੀਂ ਹੋ। ਉਹਨਾਂ ਦੇ ਅੰਦਰ ਨਿਗਾਹ ਦੇ ਅੰਦਰ ਤਾਂ ਤੁਹਾਡੀ ਪੱਗ ਆ ਰਹੀ ਹੈ। ਸੋ ਤੁਸੀਂ ਜਥੇਦਾਰਾਂ ਨੂੰ ਮੇਰੀ ਬੇਨਤੀ ਹੈ, ਸਿਆਸੀ ਬੰਦਿਆਂ ਨੂੰ ਤਾਂ ਉਹ ਬੇਨਤੀ ਕਰਨੀ ਕਾਹਦੀ ਹੈ। ਉਹ 2 ਬੰਦੇ ਹੈਗੇ ਸੀ,
ਇੱਕ ਸੁਖਪਾਲ ਸਿੰਘ ਖਹਿਰਾ ਬੋਲਦਾ ਹੈ, ਦੂਜਾ ਸਰਦਾਰ ਸਿਮਰਜੀਤ ਸਿੰਘ ਮਾਨ ਬੋਲਦਾ ਹੈ, ਹੋਰ ਤਾਂ ਮੇਰੇ ਦੇਖਣ 'ਚ ਕੋਈ ਸਿਆਸੀ ਆਦਮੀ ਤਾਂ ਬੋਲਦਾ ਹੀ ਨਹੀਂ। ਕੀ ਲੱਗਦਾ ਤੁਹਾਨੂੰ ਮਾਨ ਸਾਹਿਬ ਨੇ ਕੋਈ ਬਿਆਨ ਦਿੱਤਾ ਇਸ ਮਸਲੇ ਤੇ? ਇਸ ਤਰ੍ਹਾਂ ਹੈ ਕਿ ਚਲੋ ਫੇਰ ਵੀ ਨਾ ਉਹਨਾਂ ਦੀ ਕਿਤੇ ਨਾ ਕਿਤੇ ਡਾਇਰੈਕਟ ਜਾਂ ਇਨਡਾਇਰੈਕਟ ਨਾ ਉਹ ਹੁੰਦੀ ਤਾਂ ਅਟੈਚਮੈਂਟ ਤਾਂ ਹੁੰਦੀ ਹੈ ਨਾ ਆਪਦੀ ਕੌਮ ਨਾਲ। ਕਿਤੇ ਨਾ ਕਿਤੇ ਬੰਦਾ ਬੋਲਦਾ ਤਾਂ ਹੈ, ਧੱਕਾ ਕਰ ਰਿਹਾ। ਸੁਖਪਾਲ ਸਿੰਘ ਖਹਿਰਾ ਵੀ ਬੋਲਦਾ। ਖਹਿਰਾ ਸਾਹਿਬ ਨੇ ਬੋਲਿਆ, ਖਹਿਰਾ ਸਾਹਿਬ ਦਾ ਸ਼ਿਕਾਇਤ ਕਰ ਦਿੱਤੀ ਗਈ ਹਾਈ ਕਮਿਸ਼ਨ ਤੱਕ। ਚਲੋ ਸ਼ਿਕਾਇਤਾਂ ਹੁੰਦੀਆਂ ਰਹਿੰਦੀਆਂ, ਸ਼ਿਕਾਇਤਾਂ ਨੂੰ ਕੀ ਬੋਲਦਾ ਤਾਂ ਆਪਦੇ ਪੰਜਾਬ ਤੇ ਆਪਦੀ ਕੌਮ ਦੀ ਖਾਤਰ ਬੋਲ ਰਿਹਾ ਨਾ। NSA ਲਾਉਣੀ ਕੋਈ ਚੰਗੀ ਚੀਜ਼ ਥੋੜਾ। ਖਹਿਰਾ ਸਾਹਿਬ ਦਾ ਕਿੰਨਾ ਕਿ ਨਹੀਂ ਸਾਥ ਦਿੱਤਾ, ਜੇਕਰ ਸਿੱਖ ਜਥੇਬੰਦੀਆਂ 'ਚੋਂ ਗੱਲ ਕਰ ਲਈ ਜਾਂ ਹੋਰਾਂ 'ਚੋਂ ਗੱਲ ਕਰ ਲਈ? ਜਵਾਬ ਸਾਥ ਨਹੀਂ ਦਿੰਦਾ ਹੁੰਦਾ। ਮੈਂ ਜਦੋਂ ਵੀ ਬੋਲਦਾ ਤੇ ਮੇਰੇ ਉਲਟ ਕਿੰਨੇ ਲੋਕ ਨੇ ਉਹ ਕਹਿੰਦੇ ਨੇ ਕਿਉਂ ਬੋਲਦਾ ਹੈ। ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ 'ਚ ਸਾਡੇ ਉਲਟ ਬੋਲਿਆ ਜਾ ਕੇ ਕਿ ਕੁਝ ਬੰਦੇ ਨੇ ਜੀ ਉਹਨਾਂ ਦੇ ISI ਨਾਲ ਸੰਬੰਧ ਹੈ। ਸੋ ਇਹ ਕਹਿੰਦੇ ਨੇ ਕਿ ਅਸੀਂ ਜੋ ਮਰਜ਼ੀ ਕਰੀਏ। ਤੁਹਾਡੇ ਸੰਬੰਧ ਹੈਗੇ ਨੇ ਜਿਵੇਂ ਉਹ ਬੋਲਦੇ ਨੇ? ਸਾਡੇ ਸੰਬੰਧ ਤਾਂ ਜਿਹੜੇ ਆ ਨਨਕਾਣਾ ਸਾਹਿਬ ਮੱਥਾ ਟੇਕ ਆਏ ਆ ਤੇ ਪੰਜਾ ਸਾਹਿਬ ਮੱਥਾ ਟੇਕ ਕੇ ਆਉਣੇ, ਔਰ ਸਾਰੇ ਸਿੱਖ ਹੀ ਜਾਂਦੇ ਨੇ। ਉਹਦਾ ਸਾਰੇ ਸਿੱਖ ਹੀ ਜਦੋਂ ਜਾਂਦੇ ਨੇ, ਕਿਉਂ ਕਾਂਗਰਸ ਦੇ ਅੰਦਰ ਅੱਜ ਦਾ ਨਹੀਂ ਸਾਡੇ ਪ੍ਰਤੀ ਜ਼ਹਿਰ। ਕਾਂਗਰਸ ਦਾ ਜ਼ਹਿਰ ਤਾਂ ਸਾਡੇ ਤੋਂ 1947 ਤੋਂ ਪੈਦਾ ਹੋ ਗਿਆ। 1947 ਤੋਂ ਲੈ ਕੇ 84 ਤੱਕ ਤਾਂ ਉਹਨਾਂ ਨੇ ਸਾਡੇ ਵੱਟ ਹੀ ਕੱਢਤੇ ਨੇ ਜੀ। ਫਿਰ 25000 ਉਦੋਂ ਬਾਅਦ ਫੇਕ ਐਨਕਾਊਂਟਰ 'ਚ ਮੁੰਡਾ ਮਾਰਿਆ ਜਾਂਦਾ। ਕਾਂਗਰਸ ਸਾਨੂੰ ਤਾਂ ਕੋਈ ਲਾਇਕ ਹੀ ਨਹੀਂ ਕਰਦਾ ਇਹਨਾਂ ਦੇ ਵਿੱਚ। ਉਹੀ ਕਾਂਗਰਸ ਹੈ ਨਾ ਜੀ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢਾਇਆ। ਇਹ ਕਿਵੇਂ ਕਹਿਣਗੇ? ਸੋ ਸਿੱਖਾਂ ਨੂੰ ਜਦ ਵੀ ਸਿੱਖ ਉਧਰ ਆਪਦੇ ਇਸ਼ਟ ਨੂੰ ਮੰਨਣ ਜਾਂਦਾ ਹੈ, ਮੱਥਾ ਟੇਕਣ ਜਾਂਦਾ ਹੈ, ਤਾਂ ਉਹਨੂੰ ਇੱਕ ਲਫ਼ਜ਼ ਕਿਹਾ ਜਾਂਦਾ ਹੈ, ਅੱਤਵਾਦੀ ਤੇ ਵੱਖਵਾਦੀ ਪਾਕਿਸਤਾਨ ISI ਨਾਲ ਸੰਬੰਧ। ਅੱਛਾ, ਹੋਰ ਬੰਦੇ ਜਾਂਦੇ ਨੇ ਉਹਨਾਂ ਨੂੰ ਨਹੀਂ ਕਹਿੰਦੇ। ਦੇਖੋ ਹਿੰਦੁਸਤਾਨ ਦੇ ਕਿੰਨੇ ਪ੍ਰਾਈਮ ਮਿਨਿਸਟਰ ਗਏ ਨੇ ਉਧਰ ਜੀ, ਕੋਈ ਬੋਲਦਾ ਹੀ ਨਹੀਂ ਕਿਸੇ ਨੂੰ। ਹੋਰ ਵੀ ਹਿੰਦੂ ਭਰਾ ਵੀ ਜਾਂਦੇ ਨੇ ਸਾਡੇ, ਕੋਈ ਬੋਲਦਾ ਹੀ ਨਹੀਂ ਉਹਨਾਂ ਨੂੰ। ਜਦੋਂ ਸਿੱਖ ਜਾਂਦਾ ਹੈ ਉਹ ਕਹਿੰਦੇ ਨੇ ਤੂੰ ਜਾਣਾ ਚਲੇ ਜਾ, ਪਰ ਜਾ ਕੇ ਨਾ ਉਧਰ ਮਹਾਰਾਜਾ ਰਣਜੀਤ ਸਿੰਘ ਦੀ ਸਿਫਤ ਨਾ ਕਰ। ਜਦੋਂ ਤੁਸੀਂ ਸ਼ੇਰੇ ਪੰਜਾਬ ਦੀ ਸਿਫਤ ਇੱਧਰ ਆ ਕੇ ਕਰਦੇ ਹੋ ਨਾ, ਸਿੱਖਾਂ ਦੇ ਮਨ 'ਚ ਆਵੇਗਾ ਕਿ ਸਾਡਾ ਵੀ ਰਾਜ ਹੁੰਦਾ ਸੀ। ਅਸੀਂ ਉਹ ਕਹਿੰਦੇ ਨੇ ਨੱਚ ਖੇਡ, ਤੂੰ ਮੂੰਹ 'ਚ ਰੁਮਾਲ ਪਾ ਕੇ ਕੰਜਰੀਆਂ ਵਾਂਗੂ ਨੱਚ, ਜਿੰਨਾ ਮਰਜ਼ੀ ਨੱਚ ਲਾ, ਤੂੰ ਸਿੱਖ ਹੈ। ਪਰ ਇਹ ਨਾ ਦੱਸ ਆ ਗਏ ਕਿ ਤੁਸੀਂ ਤੁਹਾਡਾ ਲੋਕਾਂ ਦਾ ਪਿਛੋਕੜ ਵੀ ਕਿਤੇ ਰਾਜਾ ਹੋਇਆ ਸੀ, ਤੁਸੀਂ ਵੀ ਚੰਗੇ ਰਾਜੇ ਸੀ, ਤੁਹਾਡੇ ਵੀ ਜਿਹੜੇ ਪੁਰਾਣੇ ਤੁਹਾਡੇ ਬਾਦਸ਼ਾਹ ਬੜੇ ਵਧੀਆ ਸੀ। ਉਹ ਕਹਿੰਦੇ ਨੇ ਆ ਇੱਧਰਲੇ ਪੰਜਾਬ ਦੇ ਬਾਦਸ਼ਾਹ ਦੀ ਗੱਲ ਕਰੋ ਜਿਨ੍ਹਾਂ ਨੇ ਸਿਰਫ ਕੱਲੀਆਂ ਜਨਾਨੀਆਂ ਰੱਖੀਆਂ ਹੋਈਆਂ ਸੀ। ਉਹ ਇਹ ਕਹਿੰਦੇ ਨੇ, ਉਹ ਕਹਿੰਦੇ ਨੇ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹ ਰਾਜੇ ਦੀ ਗੱਲ ਨਾ ਕਰੋ ਤੁਸੀਂ। ਅਸੀਂ ਵੀ ਇੱਕ ਦਿਨ ਗੱਲ ਕਰ ਰਹੇ ਸੀ, ਮੱਖਣ ਬਰਾੜ ਜੀ ਹੋਰੇ ਜਿਹੜੇ ਪੰਜਾਬੀ ਦੇ ਸ਼ਾਇਰ ਨੇ, ਉਹਨਾਂ ਨਾਲ ਜਦੋਂ ਮੁਲਾਕਾਤ ਹੋਈ ਤਾਂ ਉਹ ਕਹਿੰਦੇ ਕਿ ਜਦੋਂ ਸਾਡਾ ਗਾਣਾ ਆਇਆ ਸੀ ਕਰੀ ਕਿਤੇ ਮੇਰ ਰੱਬਾ ਦਿੱਲੀ ਤੇ ਲਾਹੌਰ ਦਾ, ਕਹਿੰਦੇ ਉਦੋਂ ਵਾਜਪਾਈ ਸਾਹਿਬ ਆਪ ਬੱਸ ਲੈ ਕੇ ਗਏ ਸੀ ਉੱਧਰ। ਦੇਖੋ ਕੋਈ ਲੀਡਰ ਚੰਗੇ ਵੀ ਹੋਣਗੇ, ਆਪਾਂ ਸਾਰਿਆਂ ਬਾਰੇ ਤਾਂ ਨਹੀਂ ਕਹਿ ਸਕਦੇ ਜੀ। ਕੋਈ ਸਮਝੌਤਾ ਐਕਸਪ੍ਰੈਸ ਵੀ ਚੱਲੀ ਹੈ, ਕੋਈ ਸਾਰੇ ਮਾੜੇ ਵੀ ਨਹੀਂ ਹੁੰਦੇ, ਬੜੇ ਚੰਗੇ ਬੰਦੇ ਵੀ ਦੁਨੀਆ ਤੇ ਹੁੰਦੇ ਨੇ, ਪਰ ਚੰਗੇ ਬੜੇ ਘੱਟ ਹੁੰਦੇ ਨੇ ਜੀ। ਜਿੰਨੇ ਵੀ ਲੀਡਰ ਹੋਏ ਨੇ ਉਹ ਐਂਡ ਤੇ ਆ ਕੇ ਪੰਜਾਬ ਵਿਰੋਧੀ ਤੇ ਐਂਡ ਤੇ ਆ ਕੇ ਪੱਗ ਦੇ ਵਿਰੋਧੀ ਹੁੰਦੇ ਨੇ। ਹੁਣ ਦੂਜਿਆਂ ਨੂੰ ਅਸੀਂ ਕਿਉਂ ਕਹੀਏ? ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ? ਸਾਡੇ ਤਾਂ ਆਪਦੇ ਬੜੇ ਮਾੜੇ ਨੇ। ਲੈ ਮੈਂ ਲਗਾਤਾਰ ਬੋਲੀ ਜਾਵਾਂਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣਗੇ ਜੀ। ਕਾਰਨ ਕੀ? ਮੈਂ ਜਿੰਨੀ ਗੱਲ ਕਰਦਾ ਉਹਨਾਂ ਦੇ ਕੇਸ ਮੇਰੇ ਕੋਲ ਪਏ ਹੋਏ ਨੇ। ਉਹ ਮੈਂ ਕੇਸਾਂ ਦੇ ਫੈਸਲੇ ਕਰਾ ਚੁੱਕਾ। ਜਿੱਥੇ ਜਿੱਥੇ ਅਦਾਲਤਾਂ ਨੇ ਇਹਨਾਂ ਨੂੰ ਲਾਹਨਤ ਪਾਈ ਹੈ, ਜਿੱਥੇ ਜਿੱਥੇ ਲੋਕਾਂ ਨੂੰ ਅੱਤਵਾਦੀ ਕਹਿ ਕੇ ਆਉਂਦੇ ਸੀ ਤੇ ਮੁੰਡੇ ਇਹ ਬੁਰੀ ਤਰ੍ਹਾਂ ਐਵੀਡੈਂਸ ਫੇਲ ਹੁੰਦੇ ਸੀ, ਇਹਨਾਂ ਬੰਦੇ ਬਰੀ ਹੋ ਜਾਂਦੇ। ਇਹਨਾਂ ਦੇ ਪੱਲੇ ਕੱਖ ਨਹੀਂ। ਮੈਂ ਕਹੀ ਜਾਣਾ, ਆ ਲਿਖ ਲਓ, ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ ਉਹ ਸਾਰੇ ਬੰਦੇ ਬਰੀ ਹੋਣਗੇ। ਇੱਕ ਵੀ ਪਰਚਾ ਇਹਨਾਂ ਦਾ ਉਸਕੋ ਪ੍ਰੂਵ ਨਹੀਂ ਹੋ। ਜਿਹੜੇ ਅਸਾਮ ਭੇਜੇ ਨੇ ਉਹਨਾਂ ਦਾ ਕੀ ਬਣੂ? ਉਹਨਾਂ ਦੇ ਖਿਲਾਫ ਤਾਂ ਕੁਝ ਵੀ ਨਹੀਂ, ਪਰ ਇਹਨਾਂ ਨੇ ਤਾਂ ਉਹਨੂੰ ਡੋਬਣਾ ਹੈ, ਕਿਉਂਕਿ ਇਹ ਇਹਨਾਂ ਨੂੰ ਬਿਲਕੁਲ ਖਤਮ ਕਰਨਾ ਚਾਹੁੰਦੇ ਨੇ। ਕਿਉਂਕਿ ਆਏ ਨੇ ਨਾ, ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਬੜਾ ਇੱਕ ਸਾਲ ਤੋਂ ਅਫਸੋਸ ਸੀ ਕਿ ਅਸੀਂ ਅਕਾਲੀਆਂ ਤੇ ਕਾਂਗਰਸੀਆਂ ਤੋਂ ਪਿੱਛੇ ਕਿਉਂ ਰਹਿ ਗਏ। ਇਹ ਵੱਡੀ ਚਿੰਤਾ ਦਾ ਵਿਸ਼ਾ ਇਹਨਾਂ ਲਈ ਇਹ ਬਣਿਆ ਪਿਆ ਸੀ ਕਿ ਹਰ ਕੌਮ ਨੇ ਹਰ ਇੱਕ ਜਿਹੜੀ ਆਪਣੀ ਜਿਹੜੀ ਹੈਗੀ ਸੀ ਇੱਕ ਪਾਰਟੀ, ਉਹਨੇ ਸਿੱਖ ਮਾਰੇ ਨੇ। ਇਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਸਿੱਖਾਂ ਨੂੰ ਕੁੱਟਣਾ ਕਿਵੇਂ ਹੈ, ਸਿੱਖਾਂ ਨੂੰ ਮਾਰਨਾ ਕਿਵੇਂ। ਜੇ ਅੰਮ੍ਰਿਤਪਾਲ ਨੂੰ ਫੜਨਾ ਸੀ, ਢੰਗ ਬਹੁਤ ਜ਼ਿਆਦਾ ਸੀ। ਅੰਮ੍ਰਿਤਪਾਲ ਸਿੰਘ ਦੀਆਂ ਲੋਕੇਸ਼ਨਾਂ ਵਾਇਰਲ ਹੋ ਰਹੀਆਂ ਨੇ, ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਪਹਿਲੀ ਗੱਲ ਤਾਂ ਇਹਨਾਂ ਦੀ ਗਿਰਫਤ ਤੋਂ ਬਾਹਰ ਹੈ ਨਹੀਂ। ਦੂਜੀ ਗੱਲ ਇਹ ਹੌਲੀ ਹੌਲੀ ਆ, ਮੈਨੂੰ ਤਾਂ ਡਰਾਮਾ ਹੀ ਲੱਗ ਰਿਹਾ ਹੈ ਇਨਵੈਸਟੀਗੇਸ਼ਨ ਇਹਨਾਂ ਦੀ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ ਜੇ ਜੀ, ਪੋਸੀਬਲ ਹੀ ਹੈ ਨਹੀਂ। ਤੁਹਾਡੇ ਮਗਰ ਇੱਕ ਫੌਜ ਚੜੀ ਆਉਂਦੀ ਹੋਵੇ
ਤੇ ਬੰਦਾ ਕਿੱਥੇ ਭੱਜ ਜਾਊਗਾ। ਪੰਜਾਬ ਦੇ ਚੱਪੇ ਚੱਪੇ 'ਤੇ ਤਾਂ ਪੁਲਿਸ ਖਲੋਤੀ ਹੈ। ਦੇਖੋ ਇੱਕ ਆਮ ਬੰਦੇ ਦੀ ਸੋਚ ਇਹੀ ਹੈ ਕਿ ਉਹ ਬੰਦਾ ਇਹਨਾਂ ਤੋਂ ਨਹੀਂ ਭੱਜਿਆ। ਹੁਣ ਜਿਹੜਾ ਦਾ ਕਰੈਕਟਰ ਨੂੰ ਖਤਮ ਕਰਨਾ, ਇਹ ਹੌਲੀ ਹੌਲੀ ਖਤਮ ਕਰਨਾ ਚਾਹੁੰਦੇ ਨੇ। ਜਿਵੇਂ ਹੁਣ ਹਰਿਆਣੇ ਚਲੇ ਗਏ ਨੇ, ਹਰਿਆਣੇ ਤੋਂ ਅੱਗੇ ਕਿਤੇ ਹੋਰ ਜਾਣਗੇ, ਕੀ ਉਸ ਦਾ ਨੁਕਸਾਨ ਕਰਨਾ ਹੈ ਜਾਂ ਉਹਦਾ ਨੁਕਸਾਨ ਹੋ ਚੁੱਕਾ ਹੈ, ਉਹਨੂੰ ਕਿਵੇਂ ਪੇਸ਼ ਕਰਨਾ ਹੈ, ਇਹ ਅੱਗੇ ਮੈਨੂੰ ਗਲਤ ਲੱਗਦਾ। ਕਾਰਨ ਕੀ ਹੈ, ਕਈ ਕੇਸ ਇਹੋ ਜਿਹੇ ਨੇ, ਮੈਂ ਅੱਗੇ ਵੀ 2 ਮੇਰੇ ਕੋਲ ਰਿਪੋਰਟਰ 3 ਆਏ ਨੇ, ਮੈਂ ਅੱਗੇ ਵੀ ਕਿਹਾ ਕਈ ਬੰਦੇ ਜੇਲ੍ਹਾਂ ਦੇ ਅੰਦਰ ਸੀ, ਇਹ ਭੁੱਲ ਗਏ ਸੀ, ਇਹਨਾਂ ਨੇ ਜੇਲ੍ਹਾਂ 'ਚ ਬੈਠਿਆਂ ਨੂੰ ਕਹਿਤਾ ਸੀ ਕਿ ਪਾਕਿਸਤਾਨ ਨਾਲ ਸੰਬੰਧ ਨੇ। ਇਹਨਾਂ ਨੂੰ ਪਤਾ ਨਹੀਂ ਹੁੰਦਾ। ਇਹ ਇੱਕ ਲਫ਼ਜ਼ ਬੋਲਦੇ ਨੇ, ਉਹ ਕਿੰਦੇ ਕਹਿਣ ਤੇ ਬੋਲਦੇ ਨੇ, ਮੈਂ ਤੁਹਾਨੂੰ ਦੱਸਣਾ। ਇਹਨਾਂ ਨੂੰ ਸਿਆਸੀ ਬੰਦੇ ਕਹਿੰਦੇ ਨੇ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਆਹ ਲਫ਼ਜ਼ ਬੋਲ ਕੇ ਇਸ ਬੰਦੇ ਨੂੰ ਫਸਾਓ। ਇਹਨਾਂ ਦੀ ਇੰਡੀਪੈਂਡੈਂਟ ਸੋਚ ਹੁੰਦੀ ਨਹੀਂ। ਜੇ ਇੰਡੀਪੈਂਡੈਂਟ ਸੋਚ ਹੋਵੇ, ਜਿਵੇਂ ਜੁਡੀਸ਼ਰੀ ਲੱਗ ਗਿਆ ਤਾਂ ਉਸ ਦਾ ਫਰਕ ਪਵੇ, ਪੁਲਿਸ ਨੂੰ ਲੱਗ ਕਰ ਦਿਓ, ਫਰਕ ਪਊਗਾ ਇਸ ਚੀਜ਼ ਦਾ। ਇਹਨਾਂ ਨੂੰ ਬਿਆਨ ਉਹਨਾਂ ਦੇ ਕਹਿਣ ਤੇ ਦੇਣੇ ਪੈਂਦੇ ਨੇ। ਉਹ ਬਿਆਨ ਤਾਂ ਦੇ ਦਿੰਦੇ ਨੇ, ਪਰ ਅੱਗੋਂ ਐਵੀਡੈਂਸ ਕਿੱਥੋਂ ਲੈ ਕੇ ਆਉਣ। ਅਮਰਤਪਾਲ ਇੱਕ ਏਜੰਸੀਆਂ ਦਾ ਬੰਦਾ, ਇਹ ਕਹਿਣਗੇ ਉਹ ਇੰਡੀਆ ਲਈ ਖਤਰਾ ਸੀ। ਹੁਣ ਇਹ ਗੱਲਾਂ ਤਾਂ ਬੋਲਤੀਆਂ, IS ਨਾਲ ਸੰਬੰਧ ਬੋਲਤੇ। ਸੰਬੰਧ ਦੀ ਡੈਫੀਨੇਸ਼ਨ ਕੀ ਹੈ, ਉਹ ਸਟੇਟਮੈਂਟ ਦੇਣੀ ਬੜੀ ਸੌਖੀ ਹੈ, ਪਰ ਉਹਨੂੰ ਪ੍ਰੂਵ ਕਰਨਾ ਬੜਾ ਔਖਾ ਹੈ। ਇਹ ਜਿਹੜੀ IPS ਅਫਸਰ ਨੇ, ਇਹਨਾਂ ਦੀ ਲੌਬੀ ਅਲੱਗ ਹੋਵੇ, ਜੁਡੀਸ਼ਰੀ ਐਕੋਸਿਸਟਮ ਅਲੱਗ ਹੋਵੇ, ਤਾਂ ਮੇਰੇ ਦੇਖਣ ਦੇ ਵਿੱਚ ਆ ਜਿਹੜਾ ਅੱਜ ਅਜਨਾਲੇ ਦਾ ਡਿਸਪਿਊਟ ਹੈ ਜਾਂ ਅਮਰਤਪਾਲ ਦਾ ਕੋਈ ਡਿਸਪਿਊਟ ਹੈ, ਇਹ ਤਾਂ ਪੈਦਾ ਹੀ ਨਹੀਂ ਹੋਣੇ। ਖਹਿਰਾ ਸਾਹਿਬ, ਤੁਸੀਂ ਮੰਨਦੇ ਹੋ ਵੀ ਅਜਨਾਲੇ ਦੇ ਵਿੱਚ ਜੋ ਕੁਝ ਵਾਪਰਿਆ, ਜਿਹੜਾ ਕੁਝ ਅਮਰਤਪਾਲ ਸਿੰਘ ਦੇ ਵੱਲੋਂ ਕੀਤਾ ਗਿਆ, ਥਾਣੇ ਦੇ ਉੱਪਰ ਜਾ ਕੇ ਕਬਜ਼ਾ ਕਰ ਲਿਆ ਗਿਆ, ਉਹ ਜਾਇਜ਼ ਸੀ? ਕਬਜ਼ਾ ਦੇ ਕੇ ਬਿਲਡਿੰਗ ਤੇ ਕਬਜ਼ਾ ਕਰ ਲਿਆ, ਛੱਡਿਆ ਹੀ ਨਹੀਂ। ਜੇ ਇਹਨਾਂ ਦੇ ਮੁਤਾਬਕ ਉਹ ਉੱਥੇ ਜਾਂਦੇ ਨੇ, ਉੱਥੇ ਕੋਈ ਮਾਲਖਾਨਾ ਤੋੜਦੇ ਨੇ, ਇਹਨਾਂ ਤੇ ਹਮਲਾ ਕਰਦੇ ਨੇ, ਫਿਰ ਪਰਚਾ ਬਣਦਾ ਹੋਰ ਹਿਸਾਬ ਦਾ। ਉੱਥੋਂ ਦੇ ਮੁਲਾਜ਼ਮ ਸਾਹਮਣੇ ਆਉਂਦੇ ਨੇ, ਕਹਿੰਦੇ ਸਾਡੇ ਤੇ ਹਮਲੇ ਕਰੇ ਨੇ, ਸਾਡੇ ਸਿਰ ਪਾੜ ਦਿੱਤੇ ਗਏ ਨੇ। ਜਿਹੜੇ ਮੁਲਾਜ਼ਮ ਕਹਿੰਦੇ ਨੇ ਸਾਡੇ ਸਿਰ ਪਾੜੇ ਨੇ, ਦੇਖੋ ਕਾਰਵਾਈ ਕਰ ਦਿਓ। ਜੇ ਤੁਹਾਡੇ ਕੋਲ ਐਵੀਡੈਂਸ ਹੈਗੀ ਹੈ ਤਾਂ ਜਿਹੜੇ ਬੰਦੇ ਨੇ ਕੰਮ ਕੀਤਾ ਉਹਦੇ ਤੇ ਪਰਚਾ ਦਰਜ ਹੋ ਜਾਊਗਾ। ਪਰ NSA ਦਾ ਕਿੱਥੋਂ ਕੀ ਸੰਬੰਧ ਆ ਗਿਆ? NSA ਦਾ ਕੀ ਮਤਲਬ ਦੱਸ ਦਿਓ ਤੁਸੀਂ। ਇਹ ਤਾਂ ਰੋਜ਼ ਹੀ ਇੱਥੇ ਪ੍ਰੋਬਲਮ ਆਈਆਂ ਨੇ। ਇੱਥੇ ਮੇਰੇ ਦੇਖਣ 'ਚ ਮੇਰੇ ਕੋਲ ਫਿਰ ਗੱਲ ਉਹੀ ਆ ਗਈ। 15-20 ਸਾਲ ਪਹਿਲਾਂ ਮੇਰੇ ਕੋਲ ਕੇਸ 2-4 ਆਏ ਸੀ, ਉਹਨਾਂ ਦੇ ਵਿੱਚ ਪੁਲਿਸ ਤੇ ਹਮਲੇ ਹੋ ਗਏ ਸੀ, ਲੋਕਾਂ ਨੇ, ਪਿੰਡਾਂ ਵਾਲਿਆਂ ਨੇ ਘੇਰ ਕੇ ਪੁਲਿਸ ਕੁੱਟਤੀ ਸੀ ਜੀ। ਉਦੋਂ 307 ਹੀ ਲੱਗੀ ਸੀ। ਉਹ 10-15 ਪੁਲਿਸ ਵਾਲੇ ਸੀ, ਉਹ ਥਾਣੇਦਾਰ ਵੀ ਸ਼ਾਇਦ ਫੌਰਨ ਚਲਾ ਗਿਆ ਹੈ, ਤਾਂ ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਬੰਦਿਆਂ ਸਾਡੇ ਕਲਾਇੰਟ ਨੇ ਕੁੱਟਿਆ ਸੀ। ਐਲੀਗੇਸ਼ਨ ਸਾਡੇ ਕਲਾਇੰਟਾਂ ਦੇ ਅਗੇਂਸਟ ਉਹਨਾਂ ਨੇ ਭਜਾ ਕੇ ਕੁੱਟੇ ਸੀ ਪਿੰਡਾਂ 'ਚ, 307 ਲਾਈ ਸੀ, ਪਰ ਅਪਰੂਵ ਨਹੀਂ ਸੀ ਕਰ ਸਕੇ। ਸੋ ਪੁਲਿਸ ਦੇ ਉੱਪਰ ਹਮਲਾ ਹੋਇਆ ਹੈ ਤਾਂ ਜਿਹੜੀ ਸੱਟ ਹੈ ਉਹੀ ਪ੍ਰੂਵ ਹੋਊਗੀ, ਚਾਹੇ ਉਹ 307 ਹੈ, ਚਾਹੇ ਉਹ 26 ਹੈ, ਚਾਹੇ 23-24, ਚਾਹੇ 25 ਹੈ, ਉਹ ਤਾਂ ਇਹੀ ਲੱਗਣੀ। 302 ਤਾਂ ਬਣੀ ਨਹੀਂ ਜੀ। ਜੇ ਕਿਸੇ ਦਾ ਸ਼ੋਲਡਰ ਪੱਟਿਆ ਗਿਆ, ਡਰਾਈਵ ਬੱਦੀ ਪਾੜੀ ਗਈ ਹੈ, 353 ਦਾ ਮੰਨਿਆ ਜਾਣਾ, 353 ਆ ਜਾਣੀ ਉਸ ਦੇ ਵਿੱਚ। ਸੋ ਅਸੀਂ ਉਹਨੂੰ ਇੱਕ NSA ਦੇ ਨਾਲ ਲਾ ਦੇਣਾ, ਇਹ ਗੱਲ ਨਹੀਂ ਸੋਭਦੀ। ਜੇ ਤੁਸੀਂ ਬੇਅਦਬੀ ਦੀ ਗੱਲ ਕਰਦੇ ਹੋ ਤਾਂ 295 ਇਹ ਤਾਂ ਫਿਰ ਕਿਸੇ ਨੇ ਬਿਆਨ ਹੀ ਨਹੀਂ ਦਿੱਤੇ ਹੋਣੇ। ਜੇ ਹੋਈ ਹੈ ਤਾਂ ਉਹ ਪ੍ਰੂਵ ਕਿਵੇਂ ਹੋਊਗੀ? ਹੁਣ ਕੁਝ ਲੋਕ ਕਹਿੰਦੇ ਨੇ ਕਿ ਜੀ ਮਹਾਰਾਜ ਦੀ ਭੀੜ ਥਾਣੇ ਚਲੀ ਗਈ ਜਿੱਥੇ ਪਵਿੱਤਰ ਚੀਜ਼ਾਂ ਨਹੀਂ ਪਈਆਂ ਹੁੰਦੀਆਂ। ਗੱਲ ਬਿਲਕੁਲ ਵਾਜਬ ਹੈ, ਪਰ ਬੇਅਦਬੀ ਵੀ ਅਲੱਗ ਤਰ੍ਹਾਂ ਦੀ ਹੁੰਦੀ ਹੈ। ਇੱਕ ਬੇਅਦਬੀ ਤਾਂ ਸੀ ਜਿਹੜਾ ਪ੍ਰੇਮੀਆਂ ਨੇ ਕੀਤੀ ਇੱਥੇ। ਹੁਣ ਦੂਜੀ, ਅਸੀਂ ਮਹਾਰਾਜ ਦੀ ਭੀੜ ਗੁਰਦੁਆਰੇ ਤੋਂ ਘਰ ਲੈ ਕੇ ਆਉਣੇ ਆ, ਤਾਂ ਗਲੀਆਂ ਦੇ ਵਿੱਚ ਕਈ ਦੁਕਾਨਾਂ ਨੇ, ਉਹ ਬੰਦ, ਸ਼ਟਰ ਭਾਵੇਂ ਬੰਦ ਹੋਣ, ਮੀਟ ਬਣਦਾ ਜੀ। ਕਈਆਂ ਦੇ ਦੁਕਾਨਾਂ ਸਿਗਰਟਾਂ ਪਈਆਂ ਹੁੰਦੀਆਂ ਨੇ, ਪਰ ਮਹਾਰਾਜ ਦੀ ਭੀੜ ਤਾਂ ਅਸੀਂ ਉੱਥੋਂ ਅੱਗੋਂ ਹੀ ਲੈ ਕੇ ਲੰਘਦੇ ਆ ਨਾ ਜੀ। ਹੁਣ ਇਹ ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਉੱਥੇ ਜਿਹੜੀ ਹੈ ਸੇਵਾ ਦੀ ਘਾਟ ਹੈ ਜੀ। ਬੇਅਦਬੀ ਇੱਕ ਲਫ਼ਜ਼ ਹੋਰ ਹੈ। ਹੁਣ ਜੀ ਉੱਥੇ ਮਹਾਰਾਜ ਦੀ ਭੀੜ ਗਈ, ਉਹ ਗੱਡੀ 'ਚ ਪਈ ਹੈ ਮਹਾਰਾਜ ਦੀ ਭੀੜ, ਉੱਥੇ ਜਾ ਕੇ ਅੰਦਰ ਜਾ ਕੇ ਅੰਮ੍ਰਿਤ ਛਕਾ ਕੇ ਬਾਹਰ ਆ ਗਏ ਨੇ। ਮੈਨੂੰ ਲੱਗਦਾ ਕਿਸੇ ਨੂੰ ਧਾਰਾ ਦੀ ਸਮਝ ਹੀ ਨਹੀਂ ਆਉਂਦੀ, ਧਾਰਾ ਲੱਗਦੀ ਕਿਹੜੀ ਉਸ ਦੀ। ਬਿਲਕੁਲ ਉਹ ਲੋਕਾਂ ਨੂੰ ਸਮਝ ਨਹੀਂ ਆ ਰਹੀ ਦੇਖਣ 'ਚ ਜੀ। ਇੱਕ ਖਹਿਰਾ, ਇੱਕ ਐਲੀਸ਼ਰ ਬੋਲਿਆ, ਤੇ 115 MLA ਕਿੱਥੇ ਗਏ ਜਿਨ੍ਹਾਂ ਨੇ ਪੰਜਾਬ ਦਾ ਪਾਣੀ ਪੀਤਾ ਸੀ। ਹੁਣ ਸਰਦਾਰ ਖੁੱਡੀਆਂ ਨੇ, ਉਹਨਾਂ ਤੇ ਮੈਂ ਬੜੀ ਰਿਸਪੈਕਟ ਕਰਦਾ, ਬੜੇ ਸ਼ਰੀਫ ਜਿਹੇ ਬੰਦੇ ਨੇ ਉਹ, ਪਰ ਉਹਨਾਂ ਦਾ ਫਰਜ਼ ਬਣਦਾ ਸੀ। ਫਰਜ਼ ਇਹ ਬਣਦਾ ਸੀ ਯਾਰ, ਜਿਹੜੀਆਂ ਧਾਰਾਂ ਲੱਗਦੀਆਂ ਨੇ ਲੱਗ ਗਈਆਂ, ਗੱਲ ਖਤਮ ਹੈ ਜੀ। ਜੇ ਮੈਂ ਸੱਟ ਮਾਰੀ ਹੈ, ਮੇਰੇ ਤੇ ਪਰਚਾ ਦਰਜ ਹੋਣਾ ਹੀ ਹੋਣਾ, ਉਸ ਤੋਂ ਮੈਂ ਡਿਨਾਈ ਕਿਵੇਂ ਕਰੂੰਗਾ? ਗੱਲ NSA ਦੀ ਉਹ ਕਿਉਂ ਲਾਈ?
ਆਪਦੇ ਪੰਜਾਬ ਦੇ ਮੁੰਡਿਆਂ ਨੂੰ ਤੁਸੀਂ ਭੱਠੀਆਂ ਸੁੱਟ ਆਏ ਜਾ ਕੇ ਯਾਰ। ਕੀ ਲੱਗਦਾ ਵੀ ਐਮਐਲਏ ਹੋਰਾਂ ਨੂੰ ਪਤਾ, ਜਿਹੜੇ ਐਮਐਲਏ ਸਾਹਿਬ ਅਸੀਂ ਇੱਥੋਂ ਚੁਣ ਕੇ ਤੋਰੇ ਉਹਨਾਂ ਨੂੰ ਪਤਾ ਹੈਗਾ ਵੀ ਐਨਐਸਏ ਇੰਨੀ ਖਤਰਨਾਕ ਧਾਰਾ ਜੀ? ਪਤਾ ਸਾਰਾ ਹੈ, ਇੱਕ ਲਫ਼ਜ਼ ਨਹੀਂ ਬੋਲੇ। ਇਹੀ ਕਿਸੇ ਹੋਰ ਮੇਰੇ ਖਿਆਲ ਪਾਰਟੀ ਨੇ ਲਾਈ ਹੁੰਦੀ ਤੇ ਸੜਕਾਂ 'ਤੇ ਕੱਪੜੇ ਪਾੜਨੇ ਜਾ ਕੇ ਇਹਨਾਂ ਨੇ। ਪ੍ਰਤਾਪ ਸਿੰਘ ਬਾਜਵਾ ਹੋਰੇ ਵੀ ਕਹਿੰਦੇ ਨਜ਼ਰ ਆਏ ਨੇ, ਪ੍ਰੈਸ ਕਾਨਫਰੰਸ ਕਰੀ ਨੇ। ਉਹ ਕਹਿੰਦੇ ਨੇ ਕਿ ਅਸੀਂ ਪੰਜਾਬ ਸਰਕਾਰ ਦੇ ਨਾਲ ਚਟਾਨ ਵਾਂਗ ਖੜਾਂਗੇ ਜੇਕਰ ਕੋਈ ਪੰਜਾਬ ਦਾ ਮਾਹੌਲ ਖਰਾਬ ਕਰੂ। ਬਿਲਕੁਲ ਗੱਲ ਵਾਜਬ ਹੈ। ਉਹਨਾਂ ਦੀ ਸਰਕਾਰ ਨੇ 25,000 ਫੇਕ ਐਨਕਾਊਂਟਰ ਕੀਤਾ ਹੈ। ਉਹਨਾਂ ਨੇ ਤਾਂ ਮੇਰੇ ਦੇਖਣ 'ਚ ਜਦੋਂ ਜਥੇਦਾਰ ਉਦੋਂ ਪਹਿਲਾਂ ਸੀ, ਉਦੋਂ ਵੀ ਆਪਾਂ ਸੈਂਟਰ 'ਚ ਕਾਂਗਰਸ ਦੀ ਗਵਰਨਮੈਂਟ ਸੀ, ਜਥੇਦਾਰ ਕੌਂਕੇ ਸੀ ਜਿਨ੍ਹਾਂ ਨੂੰ ਕੋ ਕੇ ਮਾਰਿਆ ਗਿਆ ਹੈ। ਉਹਨਾਂ ਦੇ ਰਾਜ ਦੇ ਅੰਦਰ ਤਾਂ ਕਾਂਗਰਸ ਦੀ ਗਵਰਨਮੈਂਟ ਸੀ। ਸੈਂਟਰ ਦੇ ਵਿੱਚ ਜਦੋਂ ਅਕਾਲ ਤਖਤ ਸਾਹਿਬ ਨੂੰ ਜਿੱਥੇ 6ਵੇਂ ਪਾਤਸ਼ਾਹ ਨੇ ਬਣਾਇਆ ਸੀ, ਉਹਦੇ ਤੇ ਬੰਬ ਸੁੱਟੇ ਗਏ ਸੀ। ਉਹ ਤਾਂ ਇੱਕ ਕੰਪਨੀ ਅਲੱਗ ਹੈ ਨਾ ਜੀ। ਉਹ ਤਾਂ ਕਿਤੇ ਵੀ ਨਹੀਂ ਕਹਿੰਦੇ ਕਿ ਬੰਦੇ ਕਤਲ ਕਿਉਂ ਹੁੰਦੇ ਨੇ, ਸਿੱਖ ਕਤਲ ਕਿਉਂ ਹੁੰਦੇ ਨੇ, ਗੁਰਦੁਆਰਿਆਂ ਤੇ ਹਮਲੇ ਕਿਉਂ ਹੁੰਦੇ ਨੇ। ਜਦੋਂ ਪ੍ਰਤਾਪ ਸਿੰਘ ਕੈਰੋ ਸੀ, ਸਿੱਖਾਂ ਨੂੰ ਬੜਾ ਮਾਰਿਆ ਕੁੱਟਿਆ ਗਿਆ ਸੀ। ਉਦੋਂ ਪੰਜਾਬੀ ਸੂਬਾ ਕਿਉਂ ਮੰਗਦੇ? 1961 'ਚ ਵੀ ਹਮਲੇ ਹੋਏ ਸੀ ਗੁਰਦੁਆਰਿਆਂ ਦੇ ਉੱਪਰ। ਉਹ ਤਾਂ ਉਹਨਾਂ ਦੀ ਸੋਚ ਹੈ, ਉਹ ਤਾਂ ਨਾਲ ਹੀ ਰਹਿਣੀ। ਕਾਂਗਰਸ ਦੇ ਵਿੱਚੋਂ ਮੈਂ ਸੁਖਪਾਲ ਸਿੰਘ ਖਹਿਰੇ ਦਾ ਨਾਂ ਕਿਉਂ ਲੈ ਰਿਹਾ? ਕਿਤੇ ਨਾ ਕਿਤੇ ਆਦਮੀ ਦਾ ਨਾ ਜਿਹੜਾ ਪਿਛੋਕੜ ਹੁੰਦਾ ਉਹ ਸਾਥ ਦਿੰਦਾ ਹੈ। ਸੁਖਪਾਲ ਸਿੰਘ ਖਹਿਰੇ ਦੇ ਜਿਹੜੇ ਫਾਦਰ ਸੀ ਉਹ ਸਿੱਖ ਮਾਈਂਡਡ ਸੀ, ਤੇ ਫਿਰ ਔਲਾਦ 'ਚ ਤਾਂ ਫਰਕ ਆਉਣਾ ਹੀ ਹੈ ਨਾ ਜੀ। ਉਹ ਜੀ ਸੋ ਉਹ ਸੁਖਪਾਲ ਖਹਿਰੇ ਦਾ ਬੋਲਣਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਦੇਖੋ ਇਹੋ ਜਿਹੇ ਲੀਡਰ ਬੋਲਣਗੇ ਤਾਂ ਸਾਡਾ ਫਾਇਦਾ ਕਰਨਗੇ। ਹੁਣ ਤੁਸੀਂ ਕਰਨਾਟਕਾ ਦੇ ਤਾਮਿਲ ਦੇ ਲੀਡਰ ਲਾਓ, ਉਹ ਆਪਦੇ ਲੋਕਾਂ ਦੇ ਉਲਟ ਨਹੀਂ ਬੋਲਦੇ, ਆਪਦੀ ਸਟੇਟ ਦੇ ਉਲਟ ਨਹੀਂ ਬੋਲਦੇ। ਇਹ ਆਪਦੇ ਲੋਕਾਂ ਦੇ, ਆਪਦੀ ਕੌਮ ਦੇ ਉਲਟ ਬੋਲਦੇ ਨੇ, ਹਮੇਸ਼ਾ ਹੀ ਬੋਲਦੇ ਨੇ ਕਾਂਗਰਸ ਤਾਂ। ਤੇ ਮੈਂ ਤੁਹਾਨੂੰ ਕਹਿ ਕੇ ਹਟਿਆ ਇਹਨਾਂ 'ਚ 115 'ਚ ਕੋਈ ਬੋਲਿਆ ਹੀ ਨਹੀਂ, 92 ਤਾਂ ਬਿਲਕੁਲ ਹੀ ਨਹੀਂ ਬੋਲੇ। ਇੱਕ ਇਹਨਾਂ ਦਾ ਲੀਡਰ ਹੋਰ ਸੀ ਜਿਹੜਾ ਕਹਿੰਦਾ ਹੁੰਦਾ ਸੀ ਬੇਅਦਬੀ ਕਾਂਡ ਤੇ ਬੋਲਦਾ ਸੀ ਹਮੇਸ਼ਾ, ਪਰ ਉਹ 4-5 ਦਿਨ ਹੋ ਗਏ ਨੇ ਉਹ ਲੀਡਰ ਇਹਨਾਂ ਦਾ ਬੋਲਿਆ ਨਹੀਂ ਐਮਐਲਏ ਜੀ। ਉਹ ਇੰਟੈਲੀਜੈਂਟ ਵੀ ਹੈ, ਉਹਨੂੰ ਪਤਾ ਵੀ ਸੀ, ਪਰ ਐਨਐਸਏ ਤੇ ਕਿਉਂ ਨਹੀਂ ਬੋਲਿਆ? ਉਹ ਕੌਣ ਸੀ? ਇਹਨਾਂ ਦੇ ਇਹੀ ਲੀਡਰ ਅੰਮ੍ਰਿਤਸਰ ਤੋਂ ਹੀ, ਆਪਾਂ ਨਾਂ ਕੀ ਲੈਣਾ? ਕਿਉਂ ਨਹੀਂ ਬੋਲਦਾ? ਉਹ ਤਾਂ ਇੰਟੈਲੀਜੈਂਟ ਬੰਦਾ, ਨੂੰ ਤਾਂ ਪਤਾ ਐਨਐਸਏ ਨਹੀਂ ਬਣਨੀ ਚਾਹੀਦੀ, ਸਾਰਾ ਪਤਾ ਹੈ। ਜਿਹੜੀ ਧਾਰਾ 307 ਬਣਨੀ ਉਹ ਗੱਲ ਅੱਡ ਹੈ। ਐਨਐਸਏ ਤੇ ਕਿਉਂ ਨਹੀਂ ਬੋਲੇ ਜੀ? ਤੁਸੀਂ ਪੰਜਾਬ ਦੇ ਹਮਦਰਦ ਬਣਦੇ ਹੋ, ਤੁਸੀਂ ਕਹਿੰਦੇ ਹੋ ਪੰਜਾਬ ਮੇਰਾ ਹੈ, ਤੁਸੀਂ ਕਹਿੰਦੇ ਹੋ ਸਿੱਖ ਤੁਹਾਡੇ ਨੇ। ਉਹ ਸਿੱਖ ਤਾਂ ਐਡੇ ਭਲੇ ਮਾਨਸ ਨੇ, ਤੁਹਾਨੂੰ ਅਸੀਂ ਮੈਡਲ ਤੇ ਮੈਡਲ ਦਿੱਤੀ ਜਾਂਦੇ ਯਾਰ ਜੀ। ਅਸੀਂ ਤਾਂ ਕਿਤੇ ਤੁਹਾਨੂੰ ਪਿੱਛੇ ਹੀ ਨਹੀਂ ਰੱਖਿਆ। ਅਸੀਂ ਤਾਂ ਅੱਜ ਤੱਕ ਕਿਹਾ ਹੀ ਨਹੀਂ ਤੂੰ ਕਿਹੜੀ ਸਟੇਟ 'ਚੋਂ ਆਇਆ, ਕਿਹੜੀ 'ਚ ਰਹਿਣਾ ਤੂੰ। ਬਿਲਕੁਲ ਅੱਜ ਤੱਕ ਕਸਰ ਨਹੀਂ ਛੱਡੇ ਸਾਡੇ ਸਿੱਖਾਂ ਨੇ। ਤਾਂ ਅੱਜ ਜਿਹੜੇ ਬੰਦਿਆਂ ਨੇ ਸਨਮਾਨਿਤ ਕੀਤਾ ਉਹ ਸਵਾਲ ਕਿਤੇ ਮੋਬਾਈਲ ਕੀਤਾ ਉਹਨਾਂ ਨੇ ਇੱਕ ਵਾਰੀ? ਜਿਹੜੇ ਜਥੇਦਾਰ ਤੁਹਾਡੇ ਮੈਡਲ ਦੇ ਕੇ ਆਏ ਸੀ ਉਹਨਾਂ ਨੇ ਮੋਬਾਈਲ ਕੀਤਾ ਕਿ ਇਹ ਭਾਈ ਸਾਹਿਬ ਤੁਸੀਂ ਬੋਲਦੇ ਕਿਉਂ ਨਹੀਂ? ਐਨਐਸਏ ਲੱਗੀ ਆ, ਗਲਤ ਹੈ। ਇੱਕ ਬੰਦੇ ਨੇ ਤੁਸੀਂ ਘੇਰਾ ਹੀ ਪਾਇਆ, ਗੱਡੀਆਂ ਪਿੱਛੇ ਅਸੀਂ ਲਾਈਆਂ ਨੇ ਕਿ ਜਿਵੇਂ ਉਹ ਬਹੁਤ ਵੱਡਾ ਕ੍ਰਿਮੀਨਲ ਬੰਦਾ ਹੋਵੇ। ਉਸ ਬੰਦੇ ਦੀ ਬੈਕਗਰਾਉਂਡ ਕੀ ਦੱਸ ਦਿਓ ਤੁਸੀਂ ਮੈਨੂੰ ਜੀ। ਕਿਹੜਾ ਪਰਚਾ ਦਰਜ ਹੈ? ਕੋਈ 302 ਦਾ, ਕੋਈ ਡਕੈਤੀ ਦਾ, ਕੋਈ ਫਰੌਤੀ ਦਾ, ਕੋਈ ਦੂਜੀ ਕੌਮ ਤੇ ਹਮਲਾ ਕਰਨ ਦਾ, ਦੱਸੋ ਨਾ ਕਾਹਦਾ ਹੈ? 307 ਲਾਉਂਗੇ, 353 ਬਣੇਗੀ। ਤੇ ਕੀ 307 ਤੇ 353 ਦੇ ਜਿਹੜੇ ਮੁਲਜ਼ਮ ਹੁੰਦੇ ਨੇ ਪੰਜਾਬ ਦੇ ਅੰਦਰ, ਉਹਨਾਂ ਤੇ ਆਪਾਂ 50,000 ਜਾਂ 20,000 ਫੌਜ ਲੈ ਕੇ ਫੜਦੇ ਆਪਾਂ ਉਹਨਾਂ ਨੂੰ? ਕੀ ਆਪਾਂ ਸਾਰੇ ਪੰਜਾਬ ਨੂੰ ਆਪਾਂ ਅੰਦਰ ਕਰ ਦਿੰਦੇ ਆ, ਯੂਥ ਨੂੰ, ਬੱਚਿਆਂ ਨੂੰ? ਹੁਣ ਦੱਸੋ, ਜਿਹੜਾ 20-21 ਸਾਲ ਦਾ ਮੁੰਡਾ 57 'ਚ ਅੰਦਰ ਰਹਿ ਕੇ ਆਇਆ ਹੈ, ਸਰਦਾਰ ਭਗਵੰਤ ਸਿੰਘ ਮਾਨ, ਇਹ ਆਪਣੀ ਦੇਣ ਹੋ ਗਈ ਹੁਣ। ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਰੱਖਤਾ ਯਾਰ। ਕਹਿੰਦੇ ਕਿ ਜਿਹੜੇ ਬੱਚੇ ਨੇ ਪੜ੍ਹਨ ਦਾ ਟਾਈਮ ਸੀ ਤੂੰ ਉਹਨੂੰ ਉਠਾਣਾ ਤੇ ਜੇਲ੍ਹਾਂ ਵਿਖਾਤੀਆਂ। ਕਹਿੰਦੇ ਕਿ ਅਸੀਂ ਤਾਂ ਕਿਹਾ ਸੀਗਾ ਕਿ ਭਾਈ ਅਮਰਤਪਾਲ ਸਿੰਘ ਦਾ ਸਾਥ ਨਾ ਦਿਓ, ਜਿਹੜਾ ਸਾਥ ਦੇਊਗਾ ਪੁਲਿਸ ਨੇ ਪਹਿਲਾਂ ਹੀ ਅਲਰਟ ਕਰਿਆ ਸੀ ਕਿ ਉਸ ਨੂੰ ਅਸੀਂ ਕੋਈ ਬਣਦੀ ਕਾਰਵਾਈ। ਕਿੰਨੇ ਦਿਨ ਪਹਿਲਾਂ ਕਿਹਾ ਸੀ? 15 ਦਿਨ ਪਹਿਲਾਂ ਤਾਂ ਸਿਕਿਉਰਿਟੀ ਦੇ ਰਿਹਾ ਤੁਸੀਂ ਅਮਰਤਪਾਲ ਨੂੰ, ਕਿ ਅਮਰਤਪਾਲ ਨੂੰ ਸਿਕਿਉਰਿਟੀ ਦੇਣੀ ਤੇ ਹਮਲਾ ਹੋ ਜਾਊਗਾ। 15 ਦਿਨ ਪਹਿਲਾਂ ਤਾਂ ਤੁਹਾਨੂੰ ਉਹ ਬੜਾ ਵਧੀਆ ਲੱਗ ਰਿਹਾ ਤੇ 15 ਦਿਨਾਂ ਦੇ ਵਿੱਚ ਕੀ ਟੈਂਕ ਲੈ ਕੇ ਆ ਗਿਆ ਪੰਜਾਬ ਦੇ ਅੰਦਰ ਯਾਰ? ਬੰਦਾ ਤਾਂ ਉਹੀ ਹੈ, ਸਾਹਮਣੇ ਤੁਰਦਾ ਉਹ। ਗੱਲ ਹੁਣ ਉਸ ਦੀ ਨਹੀਂ, ਗੱਲ ਹੈ ਜਿਹੜੇ 20-21 ਸਾਲ ਦੇ ਮੁੰਡੇ ਅੰਦਰ ਬਾਏ ਸੀ। ਕਿਉਂ ਬਾਏ ਸੀ? ਕਿ ਉਹ ਕਿਹੋ ਜਿਹੇ ਸੀ? ਉਹਨਾਂ ਦੀ +1 +2 ਵਾਲੇ ਬੱਚੇ ਸੀ ਉਹ ਜੀ। ਉਹ ਕੀ ਕਹਿਣ ਕਰਕੇ ਫਿਊਚਰ ਜਾ ਕੇ ਜੇਲ੍ਹ 'ਚ ਰਹਿ ਕੇ ਆਏ ਸੀ ਯਾਰ। ਲਿਸਟਾਂ ਉਹਨਾਂ ਦੀਆਂ ਬਣ ਚੁੱਕੀਆਂ ਨੇ। ਮੈਂ ਫਿਰ ਇਹ ਗੱਲ ਕਰੂੰਗਾ, ਰਾਜ ਸਦਾ ਨਹੀਂ ਰਹਿੰਦੇ ਹੁੰਦੇ। ਐਮਐਲਏ ਜਿੰਨੇ ਬੈਠੇ ਨੇ ਮੂੰਹ ਬੰਦ ਕਰਕੇ ਬੈਠੇ ਹੋ, ਰੱਬ ਦਾ ਵਾਸਤਾ। ਆ ਤਾਂ ਪਹਿਲਾਂ ਵੀ ਸਾਡੇ ਕੋਲ ਹੈਗੇ ਸੀ ਜੀ, ਉਹ ਸਾਡੇ ਕੋਲ ਪਹਿਲਾਂ ਹੀ ਹੈਗੇ ਸੀ, ਬੇਅਦਬੀ ਕਰਾਉਣ ਵਾਲੇ ਤੇ ਸਾਰੇ ਕਰਨ ਵਾਲੇ ਪਹਿਲਾਂ ਵੀ ਲੀਡਰ ਹੈਗੇ ਸੀ।
ਬਿਲਕੁਲ 25000 ਫੇਕ ਐਨਕਾਊਂਟਰ ਕਰਨ ਵਾਲੇ ਵੀ ਸਾਡੇ ਕੋਲ ਲੀਡਰ ਹੈਗੇ ਸੀ। ਘਾਟ ਤਾਂ ਇੱਕ ਰਹਿ ਗਈ ਸੀ, ਪੰਜਾਬ ਤੋਂ ਬਾਹਰ ਜੇਲ੍ਹਾਂ 'ਚ ਭੇਜਣ ਉਹ ਤੁਸੀਂ ਪੂਰੀ ਕਰਤੀ ਜੀ। ਦੇਖੋ ਕੋਈ ਬੰਦਾ ਕਿਸੇ ਤੋਂ ਝੁਕੇਗਾ, ਪਰ ਅਸੀਂ ਤਾਂ ਆਪਦੀ ਕੌਮ ਲਈ ਬੋਲਣਾ ਹੈ। ਠੀਕ ਆ, ਤੁਹਾਡੇ 'ਚ ਜ਼ੋਰ ਹੈਗਾ, ਵੱਧ ਤੋਂ ਵੱਧ ਤੁਸੀਂ ਮਰਾ ਸਕਦੇ ਹੋ, ਇਹੀ ਹੈ ਨਾ। ਅੱਜ ਸਾਨੂੰ ਮਾਰੋਗੇ, ਕੱਲ੍ਹ ਕੋਈ ਹੋਰ ਉੱਠ ਕੇ ਆ ਜਾਏਗਾ। ਬਿਲਕੁਲ ਇਹ ਗੱਲਾਂ ਨਹੀਂ ਰੁਕਣੀਆਂ, ਗੱਲਾਂ ਨਹੀਂ ਖਤਮ ਹੋਣੀਆਂ। ਇਹ ਸਵਾਲ ਤੁਹਾਨੂੰ ਸਦਾ ਤੁਹਾਡੇ ਮੂੰਹ ਤੇ ਰਹਿਣਾ, ਆਮ ਆਦਮੀ ਵਾਲਿਓ ਜੀ। ਹੁਣ ਤੁਸੀਂ ਵੀ ਦੂਜਿਆਂ ਕੋ ਤੁਰ ਫਿਰ ਨਹੀਂ ਸਕਣਾ। ਤੁਸੀਂ ਕਿਹੜੇ ਮੂੰਹ ਨਾਲ ਪੰਜਾਬ 'ਚ ਆ ਕੇ ਗੱਲ ਕਰੋਗੇ? ਕਿਹੜੇ ਮੂੰਹ ਨਾਲ ਕਰੋਗੇ ਕਿ ਸਿੱਖ ਸਾਡੇ ਨੇ? ਫਿਰ ਕਹਿੰਦੇ ਹੋ ਤੁਸੀਂ ਸਟਾਰਟਿੰਗ ਲਫ਼ਜ਼ ਕਿਹਾ ਸੀ ਕਿ ਖਾਲਿਸਤਾਨ ਕੀ ਹੈ। ਹੁਣ ਇਸ ਦਾ ਜਵਾਬ ਸਵਾਲ ਤੁਸੀਂ ਆਪ ਹੀ ਦੇ ਲਓ ਜੀ ਕਿ 20 ਸਾਲ ਦੇ 18 ਸਾਲ ਦੇ ਸਿੱਖ ਮੁੰਡੇ ਤੁਸੀਂ ਜੇਲ੍ਹਾਂ 'ਚ 5 10 ਦਿਨ ਭਾਈ ਰੱਖੇ ਯਾਰ। ਮੈਨੂੰ ਇਹ ਦੱਸ ਦਿਓ, ਦਾ ਫਿਊਚਰ ਕੈਰੀਅਰ ਕੀ ਸੀ? ਕਿਹੜੇ ਟੀਚਰਾਂ ਦੀ ਸਿੰਗਾਪੁਰ ਤੁਸੀਂ ਟੀਚਰ ਭੇਜੇ ਸੀ, ਸਿੰਗਾਪੁਰ ਤੋਂ ਟੀਚਰ ਤਾਂ ਸਿਖਾਲੇ, ਤੇ ਜਿਹਨਾਂ ਨੂੰ ਅੱਗੇ ਪੜਾਉਣਾ ਸੀ ਉਹ ਤੁਸੀਂ ਜੇਲ੍ਹਾਂ 'ਚ ਸੁੱਟਦੇ। ਟੀਚਰ ਸਿੰਗਾਪੁਰ ਭੇਜਤੇ ਤੇ ਜਵਾਕ ਜਿਹੜੇ ਨੇ ਉਹ ਜੇਲ੍ਹ ਭੇਜਤੇ। ਵਾਹ ਹੋਏ ਆਮ ਆਦਮੀ ਪਾਰਟੀ ਵਾਲੇ। ਜੀ ਬਿਲਕੁਲ। ਤਾਂ ਅਸੀਂ ਅੱਜ ਜਿਹੜੀ ਮੁਲਾਕਾਤ ਆ ਇਹ ਸਪੈਸ਼ਲ ਕੀਤੀ ਆ ਕਿਉਂਕਿ ਸ਼ਾਇਦ 18 ਤਰੀਕ ਤੋਂ ਬਾਅਦ ਇਹ ਪਹਿਲੀ ਮੁਲਾਕਾਤ ਹੋਣੀ ਹੈ ਜਿਹੜੀ ਕਿ ਅੰਮ੍ਰਿਤਪਾਲ ਸਿੰਘ ਤੇ ਵਿਚਾਰ ਚਰਚਾ ਹੋਈ ਆ, ਤੇ ਦੂਸਰੀ ਫਰੀਦਕੋਟ ਦੇ ਵਿੱਚ ਅੱਜ ਬਾਦਲਾਂ ਦੇ ਵੱਲੋਂ ਜਿਹੜਾ ਕਿ ਇੱਕ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਵੱਡਾ ਇਕੱਠ ਕਰਿਆ ਗਿਆ, ਉਸ ਦੇ ਉੱਪਰ ਗੱਲਬਾਤ ਹੋਈ ਆ, ਵਿਚਾਰ ਚਰਚਾ ਹੋਈ ਆ। ਤਾਂ ਅਜਿਹੀ ਵਿਚਾਰ ਚਰਚਾ ਸਮੇਂ-ਸਮੇਂ 'ਤੇ ਹੁੰਦੀ ਰਹੂਗੀ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਆ ਗਏ ਨਹੀਂ ਉਹਦਾ ਨਹੀਂ ਖਾਰਾ ਸਾਹਿਬ, ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ ਕਿੱਥੇ ਖੜਾ ਦੇਖਦੇ ਹੋ, ਕਿਵੇਂ ਦੇਖਦੇ ਹੋ? और अब पंजाब से बड़ी खबर। दरअसल पंजाब पुलिस ने इन a massive embarrassment पंजाब पुलिस एंड गवर्नमेंट सेपरेटिस्ट। और अमृतपाल से जुड़ी इस वक्त की बड़ी अपडेट सामने आ रही है। सूत्रों के मुताबिक खबर यह है कि भगोड़ा अमृतपाल विक्टिम ਉਹ ਇੱਕ ਐਡਾ ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਆ, ਪਰ ਜਦ ਕਿ ਬਣਦਾ ਨਹੀਂ ਸੀ। ਉਹ ਖਤਰਨਾਕ ਬਣਦਾ ਨਹੀਂ, ਨਾ ਹੀ ਪੰਜਾਬ ਦਾ ਮਾਹੌਲ ਖਤਰਨਾਕ ਹੈ। ਤੇ ਪੰਜਾਬ ਨੂੰ ਬਰਬਾਦ ਦਿਖਾਉਣ ਵਾਲਾ ਕੌਣ ਹੈ? ਇਹਦਾ ਕਾਰਨ ਕੀ ਮੰਨਦੇ? 307 ਲੱਗ ਜਾਣੀ। 307 ਤਾਂ ਸਾਨੂੰ ਦੇਣ ਲੱਗ ਗਏ ਨੇ ਪ੍ਰਸ਼ਾਦ ਆਖੂਏ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ। ਡੈਫੀਨੇਸ਼ਨ ਹੈ ਅਟੈਂਪਟ ਟੂ ਮਰਡਰ। ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ। ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ, ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ, ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ। ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫੇਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ, ਫੇਰ ਕੀ ਹੋਇਆ ਜੇ ਰਾਮ ਰੀਤ ਦੀ ਸਪੋਰਟ ਕਰਤੀ। ਇਹ ਤਾਂ ਉਹ ਸਿੱਖ ਸੀ। ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ ਕਿ ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50,000 ਬੰਦਾ ਲੈ ਕੇ ਚੱਲਦੇ ਹੋ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ ਗਿਆ, ਉਹ ਬੇਅਦਬੀ ਕੀਤੀ ਗਈ ਜਿਹੜੀ ਐ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ। ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ। ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦਾ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ। NSA ਐਕਟ ਦਾ ਮਤਲਬ ਕੀ ਆ? ਅਕਾਲੀ ਦਲ ਨੂੰ ਕੋਸਦੇ ਆ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ। ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ, ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਦਾ ਕਿ ਅਸੀਂ ਪਿੱਛੇ ਨਹੀਂ ਰਹਿਣਾ। ਪਰ ਆਹ ਨਹੀਂ ਸੀ ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬੰਦੀ NSA ਕਿਉਂ ਲਵਾਉਣੀ?
AKF ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ, AKF ਉਸ ਦੇ ਘਰ ਦੇ ਮੂਹਰੇ ਲਿਖਿਆ ਮਿਲਿਆਗਾ। ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ, ਕਹਿੰਦੇ ਕਿ ਅਮਰਪਾਲ ਸਿੰਘ ਤਾਂ ਭਗੌੜਾ ਗਾ, ਕਹਿੰਦੇ ਪਰ ਉਸਦੇ ਸਾਥੀ ਆ ਜਿਹੜੇ ਉਹ ਚੱਕੇ ਜਾ ਰਹੇ ਨੇ। ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ। ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਗਾ, ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲੱਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? 84 ਤੋਂ ਬਾਅਦ ਚ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਉਹਦਾ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ। ਉਹ 1955 ਚ ਹਮਲਾ ਹੋਇਆ। ਉਸ ਤੋਂ ਬਾਅਦ ਗੁਰਦੁਆਰਿਆਂ ਤੇ ਲਗਾਤਾਰ ਹਮਲੇ ਹੋ ਰਹੇ। ਸਿੱਖ ਕਰੇ ਤੇ ਕੀ ਕਰੇ? ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ ਸਾਡੇ ਉਲਟ ਬੋਲਿਆ ਜਾ ਕੇ ਕਿ ਕੁਝ ਬੰਦੇ ਨੇ ਜੀ ਉਹਨਾਂ ਦੇ ISI ਨਾਲ ਸੰਬੰਧ। ਤੁਹਾਡੇ ਸੰਬੰਧ ਹੈਗੇ ਨੇ ਜਿਵੇਂ ਉਹ ਬੋਲਦੇ? ਸਾਡੇ ਸੰਬੰਧ ਤਾਂ ਜਿਹੜੇ ਆ, ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ? ਸਾਡੇ ਤਾਂ ਆਪਦੇ ਬੜੇ ਮਾੜੇ ਮਾੜੇ। ਲੈ ਮੈਂ ਲਗਾਤਾਰ ਬੋਲੀ ਜਾਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣ। ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ, ਉਹ ਸਾਰੇ ਬੰਦੇ ਬਰੀ। ਅੰਮ੍ਰਿਤਪਾਲ ਸਿੰਘ ਦੀਆਂ ਲੋਕੇਸ਼ਨਾਂ ਵਾਇਰਲ ਹੋ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ। ਗੱਲ NSA ਨੈਸ਼ਨਲ ਸਿਕਿਉਰਿਟੀ ਐਕਟ ਉਹ ਕਿਉਂ ਲਾਇਆ ਗਿਆ? ਗੁੱਸਾ ਤਾਂ ਉਸ ਚੀਜ਼ ਦਾ। ਫਰੈਂਕਲੀ ਮੈਂ ਤੁਹਾਨੂੰ ਦੱਸਦਾ, ਮੈਨੂੰ ਤਾਂ ਪੂਰਾ ਇਸ ਚੀਜ਼ ਦਾ ਮਨ ਚ। ਹੁਣ ਦੱਸੋ, ਜਿਹੜਾ 20-21 ਸਾਲ ਦਾ ਮੁੰਡਾ 57 ਚ ਅੰਦਰ ਰਹਿ ਕੇ ਆਇਆ ਹੈ, ਸਰਦਾਰ ਭਗਵੰਤ ਸਿੰਘ ਮਾਨ, ਇਹ ਆਪਣੀ ਦੇਣ ਹੋ ਗਈ ਹੁਣ। ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਰੱਖ। ਸੋ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਪੰਜਾਬ ਦਾ ਮਾਹੌਲ ਕੀ ਆ, ਪੰਜਾਬ ਦੇ ਵਿੱਚ ਵਰਤਾਂਤ ਕੀ ਸਿਰਜਿਆ ਜਾ ਰਿਹਾ। ਤਾਂ ਪੰਜਾਬ ਦੇ ਬੇਸ਼ੱਕ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਵੱਡੇ ਅਦਾਰਿਆਂ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਪੰਜਾਬ ਪੁਲਿਸ ਦੀ ਗੱਲ ਕਰ ਲਈਏ, ਜਾਂ ਬੇਸ਼ੱਕ ਅਸੀਂ ਰਾਜਨੀਤਿਕ ਧਿਰਾਂ ਦੀ ਗੱਲ ਕਰ ਲਈਏ, ਤਾਂ ਹਰ ਪਾਸੇ ਚਰਚਾ ਇੱਕੋ ਆ, ਹਰ ਇੱਕ ਦੇ ਬੁੱਲਾਂ 'ਤੇ ਨਾਮ ਇੱਕੋ ਆ ਕਿ ਅਮਰਤਪਾਲ ਸਿੰਘ ਆਖਰ ਹੈ ਕਿੱਥੇ। ਤਾਂ ਦੂਸਰੇ ਪਾਸੇ ਜੇਕਰ ਅਸੀਂ ਗੱਲ ਕਰਦੇ ਹਾਂ ਅੱਜ ਦੀ, ਤਾਂ ਅੱਜ ਫਰੀਦਕੋਟ ਦੇ ਵਿੱਚ ਇੱਕ ਇਕੱਠ ਹੁੰਦਾ, ਵੱਡਾ ਇਕੱਠ ਹੁੰਦਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਕੀਤਾ ਜਾਂਦਾ। ਤਾਂ ਉਸ ਫਰੀਦਕੋਟ ਦੇ ਵਿੱਚ ਜਿਹੜਾ ਇਕੱਠ ਹੁੰਦਾ, ਉਸ ਦਾ ਕਾਰਨ ਕੀ ਸੀ? ਤਾਂ ਸਾਡੇ ਨਾਲ ਇਹਨਾਂ ਸਾਰੇ ਮੁੱਦਿਆਂ ਦੇ ਉੱਪਰ ਐਡਵੋਕੇਟ ਹਰਪਾਲ ਸਿੰਘ ਖਾਰਾ ਮੌਜੂਦ ਨੇ। ਅਸੀਂ ਪਹਿਲਾਂ ਸਵਾਗਤ ਕਰਾਂਗੇ ਇੰਡੋਜ਼ TV ਤੇ ਜੀ। ਬਹੁਤ ਬਹੁਤ ਸਵਾਗਤ ਹੈ ਇੰਡੋਜ਼ TV। ਸਤਿ ਸ੍ਰੀ ਅਕਾਲ ਜੀ। ਖਾਰਾ ਸਾਹਿਬ, ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ, ਕਿੱਥੇ ਖੜਾ ਦੇਖਦੇ ਹੋ, ਕਿਵੇਂ ਦੇਖਦੇ ਹੋ? ਦੇਖੋ ਜੀ, ਪੰਜਾਬ ਦਾ ਮਾਹੌਲ ਹੈ ਜਿਹੜਾ, ਉਹ ਇੱਕ ਐਡਾ ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਹਾਂ, ਪਰ ਜਦੋਂ ਕਿ ਬਣਦਾ ਨਹੀਂ ਸੀ ਉਹ। ਖਤਰਨਾਕ ਬਣਦਾ ਨਹੀਂ, ਨਾ ਹੀ ਪੰਜਾਬ ਦਾ ਮਾਹੌਲ ਖਤਰਨਾਕ ਹੈ। ਇਹਨੂੰ ਕੌਣ ਦਿਖਾ ਰਿਹਾ ਵਰਲਡ ਦੇ ਵਿੱਚ ਜੀ? ਦੁਨੀਆ ਦੇ ਉੱਪਰ ਜੇ ਕਿਤੇ ਕੋਈ ਮੋਬਾਈਲ ਆਉਂਦਾ ਤਾਂ ਇੱਕੋ ਮੋਬਾਈਲ ਆਉਂਦਾ ਕਿ ਪੰਜਾਬ 'ਚ ਅੱਗ ਲੱਗੀ ਹੋਈ ਹੈ। ਤੇ ਪੰਜਾਬ ਨੂੰ ਬਰਬਾਦ ਵਿਖਾਉਣ ਵਾਲਾ ਕੌਣ ਹੈ? ਪੰਜਾਬ ਦੀ ਬਰਬਾਦੀ ਵਿਖਾ ਕੇ ਫਾਇਦਾ ਕਿਹਨੂੰ ਹੈ? ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਪੰਜਾਬ ਨੂੰ ਨਿਸ਼ਾਨੇ ਤੇ ਕੌਣ ਬਣਾ ਰਿਹਾ ਹੈ। ਤੇ ਹਰ ਵਾਰ ਪਿਛਲੇ 75 ਸਾਲਾਂ 'ਚ ਇਹੀ ਹੋਇਆ ਹੈ। ਜਦ ਵੀ ਕਿਸੇ ਨੇ ਵੋਟ ਲੈਣੀ ਹੈ ਸੈਂਟਰ ਦੇ ਅੰਦਰ, ਤਾਂ ਇੱਕ ਲਫ਼ਜ਼ ਆਉਂਦਾ ਕਿ ਪੰਜਾਬ ਦਾ ਬੁਰਾ ਹਾਲ ਹੈ, ਪੰਜਾਬ ਤੇ ਅਸੀਂ ਕਾਬੂ ਪਾ ਲਿਆ। ਪੰਜਾਬ ਤੇ ਕਾਬੂ ਕੀ ਬਣਾ? ਪੰਜਾਬ ਤਾਂ ਵੈਸੇ ਹੀ ਬੜਾ ਵਧੀਆ। ਖਾਰਾ ਸਾਹਿਬ, ਅਜਿਹਾ ਕਿਉਂ ਹੁੰਦਾ? ਫਿਰ ਪੰਜਾਬ ਨੂੰ ਹੀ ਕਿਉਂ ਅਜਿਹਾ ਪੇਸ਼ ਕੀਤਾ ਜਾਂਦਾ? ਕਿਉਂਕਿ ਪੰਜਾਬ ਦੇ ਲੋਕ ਜਾਂ ਜੁਝਾਰੂ ਨੇ, ਜਾਂ ਫਿਰ ਪੰਜਾਬ ਦੇ ਲੋਕ ਮਿਹਨਤੀ ਨੇ? ਸ਼ੁਰੂ ਤੋਂ ਲੈ ਕੇ, ਅੱਜ ਤੋਂ ਨਹੀਂ, ਕਈ 100 ਸਾਲ ਤੋਂ ਲੈ ਕੇ ਪੰਜਾਬ ਨੇ ਹਮੇਸ਼ਾ ਹੀ ਵਿਦਰੋਹ ਕੀਤਾ ਹੈ। ਜਿਹੜੀ ਵੀ ਹਕੂਮਤ ਆਈ ਹੈ, ਜਿਹੜੀ ਹਕੂਮਤ ਨੇ ਜ਼ਬਰ ਤੇ ਜ਼ੁਲਮ ਕੀਤਾ ਜਾਂ ਤੰਗ ਪਰੇਸ਼ਾਨ ਕੀਤਾ ਹੈ, ਤਾਂ ਪੰਜਾਬ ਨੇ ਸਭ ਤੋਂ ਪਹਿਲਾਂ ਉਸ ਦਾ ਵਿਰੋਧ ਕੀਤਾ ਹੈ ਜੀ। ਉਹ ਚਾਹੇ ਲਹਿੰਦੇ ਸਾਈਡ ਤੋਂ ਹੋਵੇ, ਚਾਹੇ ਚੜ੍ਹਦੇ ਸਾਈਡ ਤੋਂ ਹੋਵੇ। ਪੰਜਾਬ ਨੇ ਹਮੇਸ਼ਾ ਉਹਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਹੈ, ਸਿਰ ਨਹੀਂ ਝੁਕਾਇਆ ਪੰਜਾਬ ਨੇ। ਤੇ ਪੰਜਾਬ, ਦੂਸਰੀ ਗੱਲ ਇਹ ਹੈ ਕਿ ਪੰਜਾਬ ਨੂੰ ਜ਼ਿਆਦਾਤਰ ਸਿੱਖਾਂ ਦੀ ਸਟੇਟ ਹੀ ਮੰਨਿਆ ਜਾਂਦਾ। ਇੱਥੇ ਬਹੁਮਤ ਸਿੱਖਾਂ ਦੀ ਕਰਕੇ ਇੱਕ ਆਉਂਦਾ ਕਿ ਸਿੱਖ ਸਟੇਟ ਹੈ। ਦੂਸਰਾ, ਹਮੇਸ਼ਾ ਹਕੂਮਤਾਂ ਨੂੰ ਇੱਕ ਡਰ ਹੁੰਦਾ ਹੈ ਪੰਜਾਬ ਨੂੰ ਦਬਾਇਆ ਜਾਵੇ। ਜੇ ਕਿਤੇ ਪੰਜਾਬ ਉੱਠ ਖਲੋਤਾ ਤੇ ਕੱਲ ਨੂੰ ਜੋ ਅਸੀਂ ਕਰਨਾ ਹੈ ਉਹ ਸਾਡੀ ਰੁਕਾਵਟ ਬਣੇਗੀ ਜੀ। ਕਿਉਂਕਿ ਇਹਨਾਂ ਦੇ ਕੁਝ ਬੰਦੇ ਕਹਿੰਦੇ ਨੇ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ। ਕਿਉਂ ਨਾ ਸਿੱਖਾਂ ਤੇ ਜਾਇਆ ਡਰ ਪਾਇਆ ਜਾਵੇ, ਆਰਮੀ ਲਾ ਕੇ ਸਿੱਖਾਂ ਨੂੰ ਕੁੱਟ-ਕੁੱਟ ਕੇ ਸੜਕਾਂ ਤੋਂ ਭਜਾਇਆ ਜਾਂਦਾ ਹੈ।
ਕੱਲ ਪਰਸੋਂ ਦੀ ਗੱਲ ਆ ਮੇਰੇ ਦੇਖਣ 'ਚ ਜੋ ਉੱਥੇ ਹਰੀਕੇ ਹੈਡ ਤੇ ਹੋਇਆ ਹੈ ਕਿ ਉੱਥੇ ਗੱਡੀਆਂ ਤੋੜੀਆਂ ਗਈਆਂ, ਮੋਟਰਸਾਈਕਲ ਤੋੜੇ ਗਏ। ਅਸੀਂ ਯਾਰ ਉੱਥੇ ਕੌਣ ਬੰਦਾ ਬੈਠਾ ਸੀ ਯਾਰ ਜੀ, ਉੱਥੇ ਤਾਂ ਪੰਜਾਬ ਦੇ ਲੋਕ ਸੀ, ਇੱਕ ਪ੍ਰੋਟੈਸਟ ਕਰ ਰਹੇ ਸੀ, ਸਾਇਲੈਂਟ ਪ੍ਰੋਟੈਸਟ ਕਰ ਰਹੇ ਸੀ। ਉੱਥੇ ਇੰਨਾ ਬੁਰਾ ਹਾਲ ਹੈ ਜੀ, ਉਲਟਾ ਉਹਨਾਂ ਤੇ 307 ਦਾ ਪਰਚਾ ਬਣਾਤਾ। ਇਹਦਾ ਕਾਰਨ ਕੀ ਮੰਨਦੇ ਹੋ? 307 ਲੱਗ ਜਾਣੀ 307 ਤਾਂ ਸਾਨੂੰ ਦੇਣ ਲੱਗ ਗਏ ਨੇ ਪ੍ਰਸ਼ਾਦ ਆਕੂ ਇਹ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ ਜੀ। ਮਹੀਨੇ ਲਈ ਜਿਹੜਾ ਇਹਨਾਂ ਨੂੰ ਹੁੰਦਾ ਕਿ ਪੰਜਾਬ ਦੇ ਵਿੱਚ ਸਾਡੇ ਲਈ ਬੋਲਣ ਵਾਲਾ ਕੋਈ ਨਹੀਂ, ਉਹ ਤਾਂ ਬੰਦੇ ਅੰਦਰ ਗਏ, ਜਿਹੜੇ ਬਾਹਰ ਬੈਠੇ ਨੇ ਉਹ ਡਰ ਜਾਂਦੇ ਨੇ ਕਿਉਂਕਿ 307 ਦਾ ਡੈਫੀਨੇਸ਼ਨ ਹੈ ਅਟੈਂਪਟ ਟੂ ਮਰਡਰ। ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ ਜੀ। 307 ਲਾ ਦਿਓ, ਲੋੜ ਹੀ ਨਹੀਂ ਪੈਂਦੀ ਤੁਹਾਨੂੰ ਕਿਸੇ ਚੀਜ਼ ਦੀ। ਸੋ ਉਹ ਧਾਰਾ ਬੜੀ ਖਤਰਨਾਕ ਲਾਈ ਹੈ, ਜਿੰਦੇ ਅੰਦਰ ਮਹੀਨੇ ਤੋਂ ਪਹਿਲਾਂ ਘੱਟੋ ਘੱਟ ਜ਼ਮਾਨਤ ਨਹੀਂ ਕਿਸੇ ਦੀ ਹੋਣੀ। ਸੋ ਪੰਜਾਬ ਨੂੰ ਇੱਕ ਮੈਂ ਕਹੂੰਗਾ ਪੱਠੀ ਵਾਂਗੂ ਇਹਨੂੰ ਬਾਲਿਆ ਗਿਆ, ਪੱਠੀ 'ਚ ਸੁੱਟਿਆ ਗਿਆ ਇਹਨੂੰ, ਜਿਵੇਂ ਅੰਨੇ ਖੂਹ ਚਿੱਟਾ ਡਲੇ ਮਾਰੀ ਚਲੋ, ਕੋਈ ਸੁਣਵਾਈ ਨਹੀਂ ਹੋਣੀ ਹਿੰਦੁਸਤਾਨ ਦੇ ਵਿੱਚ, ਕੋਈ ਸੁਣਵਾਈ ਨਹੀਂ ਕਿਸੇ ਦੀ ਜੀ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਜਿਹੜੀ ਸੈਂਟਰ ਦੀ ਗਵਰਨਮੈਂਟ ਹੈ ਉਹੀ ਹੋਈ ਹੈ, ਚਾਹੇ ਕਿਸੇ ਦੀ ਵੀ ਹੋਵੇ, ਨਿਸ਼ਾਨਾ ਪੰਜਾਬ ਹੀ ਰਿਹਾ ਹੈ। ਸੋ ਇਹ ਸੋਚ ਬੜੀ ਮਾੜੀ ਹੈ, ਜੋ ਸੋਚ ਇਹਨਾਂ ਦੀ ਅਗੇਂਸਟ ਸਿੱਖ ਹੈ, ਨਾ ਕਿ ਕਿਸੇ ਹੋਰ ਦੇ ਹੈ, ਕੱਲੀ ਸਿੱਖ ਦੇ ਖਿਲਾਫ ਹੈ, ਤੇ ਸਿੱਖ ਨੂੰ ਪੰਜਾਬ ਨਾਲ ਜੋੜ ਕੇ ਵੇਖਿਆ ਜਾਂਦਾ। ਜੇਕਰ ਗੱਲ ਕਰੀਏ ਅੱਜ ਫਰੀਦਕੋਟ ਦੇ ਵਿੱਚ ਕਾਫੀ ਵੱਡੀ ਜਿਹੜਾ ਕਿ ਇਕੱਠ ਹੋਇਆ, ਬਹਿਮਲ ਕਲਾਂ ਦਾ ਜਿਹੜਾ ਕਿ ਇਨਸਾਫ ਦੀ ਗੱਲ ਕੀਤੀ ਜਾ ਰਹੀ ਸੀ, ਸਰਕਾਰ ਦੇ ਵੱਲੋਂ ਪਟੀਸ਼ਨਾਂ ਵੀ ਦਾਇਰ ਕੀਤੀਆਂ ਗਈਆਂ। ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ, ਉਸ ਬਾਰੇ ਕੀ ਕਹਿਣਾ ਹੈਗਾ? ਦੇਖੋ ਅੱਜ ਇੱਕ ਮੁਲਜ਼ਮ ਪੇਸ਼ ਨਹੀਂ ਹੋਏ, ਇੱਕ ਮੁਲਜ਼ਮਾਂ ਦਾ ਰਵੱਈਆ ਨਹੀਂ ਸੀ ਅੱਜ ਜੀ। ਉਹ ਤਾਂ ਇੱਕ ਜਿਵੇਂ ਆਪਾਂ ਕਹਿ ਦਈਏ ਚੜ ਕੇ ਆਉਣੇ ਆ ਕਿਸੇ ਚੀਜ਼ ਤੇ, ਉਹ ਤਾਂ ਉਸ ਤਰ੍ਹਾਂ ਆਈਆਂ ਨੇ ਜਿਹੜੀਆਂ ਪਾਰਟੀਆਂ ਸੀ। ਉਹ ਤਾਂ 20-50 ਹਜ਼ਾਰ ਬੰਦਾ ਸਾਰੇ ਪੰਜਾਬ ਚੋਂ ਹੈ, ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ, ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ ਜੀ, ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ ਸਾਈਡਾਂ ਤੋਂ। ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ 'ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫੇਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ ਹੈ, ਫੇਰ ਕੀ ਹੋਇਆ ਜੇ ਰਾਮ ਰਹੀਮ ਦੀ ਸਪੋਰਟ ਕਰਤੀ ਹੈ। ਤਾਂ ਇਹ ਤਾਂ ਉਹ ਸਿੱਖ ਸੀ, ਇਹ ਤਾਂ ਉਹ ਸਿੱਖ ਨੇ ਜਿਨ੍ਹਾਂ ਦੇ ਚਿਹਰੇ ਤੇ ਸਿੱਖਾਂ ਦਾ ਇੱਕ ਨਕਾਬ ਹੈ ਤਾਂ ਉਹ ਸਰਸੇ ਵਾਲੇ ਦੇ ਚੇਲੇ ਨੇ ਸਾਰੇ। ਕੀ ਮੰਨਦੇ ਹੋ ਅਦਾਲਤਾਂ ਦੇ ਵੱਲੋਂ ਗਾਊਂ ਜ਼ਮਾਨਤਾਂ ਮਿਲੀਆਂ ਨੇ ਉਹਨਾਂ ਨੂੰ? ਦੇਖੋ ਅਦਾਲਤ ਨੇ ਜ਼ਮਾਨਤ ਕਰਤੀ ਤੇ ਤੁਸੀਂ ਯਾਰ ਅਦਾਲਤ ਤੇ ਚੜ ਕੇ ਆਓਗੇ, ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ? ਕੀ ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50 ਹਜ਼ਾਰ ਬੰਦਾ ਲੈ ਕੇ ਚੱਲਦੇ ਹੋ? ਅੱਜ ਦਿਖਾਉਣ ਕੀ ਆਏ ਸੀ? ਅੱਜ ਕਾਹਦੀ ਖੁਸ਼ੀ ਸੀ? ਸੋ ਇਹ ਬਹੁਤ ਗਲਤ ਹੈ। ਅਸੀਂ ਗਏ ਆ, ਅਸੀਂ 3 ਬੰਦੇ ਸੀ, ਇੰਨਾ ਜ਼ਿਆਦਾ ਰਸ਼ ਸੀ, ਸਾਡੀ ਤਾਂ ਐਂਟਰੀ ਨਹੀਂ ਕਿਤੇ ਹੋਈ ਜੀ। ਤੇ ਮਦਈ ਪਾਰਟੀ ਸਾਰੇ ਜਿਹੜੇ ਘਬਰਾਏ ਹੋਏ ਸੀ ਉਹਨਾਂ ਨੂੰ ਵੀ ਆਹ ਸੀ ਕਿ ਜੇ ਇਸ ਤਰ੍ਹਾਂ ਹੋ ਗਿਆ ਤੇ ਅਸੀਂ ਕੇਸ ਕਿਵੇਂ ਲੜਾਂਗੇ। ਸੋ ਅੱਜ ਜਿਹੜੇ ਮਦਈ ਪਾਰਟੀ ਸੁਖਰਾਜ ਸਿੰਘ ਵੱਲੋਂ ਵੀ ਇਹ ਕਿਹਾ ਗਿਆ ਕਿ ਉਹ ਜਿਹੜਾ ਪੰਜਾਬ ਰਹਿਣਾ ਹਾਈ ਕੋਰਟ ਜਾ ਕੇ ਇੱਕ ਰਿਕੁਐਸਟ ਕਰੂਗਾ, ਜਾਂ ਜਿਹੜਾ ਅਜੀਤ ਸਿੰਘ ਹੈ ਉਹ ਇੰਜਰਡ ਹੈ ਇਸ ਕੇਸ ਦੇ ਅੰਦਰ, ਉਹ ਰਿਕੁਐਸਟ ਕਰੂਗਾ ਅਦਾਲਤ ਨੂੰ ਜਾ ਕੇ। ਜਿਹੜਾ ਮੈਨੂੰ ਪਤਾ ਲੱਗਿਆ ਉਹਨਾਂ ਦਾ ਮੈਸੇਜ ਵੀ ਆਇਆ ਮੈਨੂੰ ਕਿ ਅਸੀਂ ਰਿਕੁਐਸਟ ਕਰਾਂਗੇ ਅਦਾਲਤ ਨੂੰ ਜਾ ਕੇ ਕਿ ਪਰਚਾ ਇਹਨਾਂ ਸਾਰੀ ਜਿਹੜੀ ਬੇਲ ਆ ਉਹ ਕੈਂਸਲ ਕੀਤੀ ਜਾਵੇ। ਜੇ ਇਹਦੀ ਬੇਲ ਕੈਂਸਲ ਨਾ ਕੀਤੀ, ਕੱਲ੍ਹ ਨੂੰ 1-2 ਲੱਖ ਬੰਦਾ ਲੈ ਆਇਆ, ਇਹ ਤਾਂ ਪਾਰਟੀ ਮਦਈ ਨੂੰ ਤਾਂ ਮਰਾ ਸਕਦੇ ਨੇ ਲੋਕ, ਕੁੱਟ ਵੀ ਸਕਦੇ ਨੇ, ਗਲ ਪੈ ਸਕਦੇ ਨੇ। ਕਿਵੇਂ ਜਸਟਿਸ ਮਿਲੇਗਾ? ਕਿਉਂਕਿ ਦੂਸਰੀ ਸਾਈਡ ਤੇ ਹੈ ਤਾਂ ਉਹ ਸਿੱਖ ਨੇ ਨਾ ਜੀ, ਚਾਹੇ ਉਹ ਕਿਸੇ ਦੇ ਡੇਰੇ ਦੇ ਉਪਾਸ਼ਕ ਨੇ ਜਿਹੜੇ ਪਿੱਛੇ ਆਏ ਨੇ, ਬਿਲਕੁਲ, ਚਾਹੇ ਕਿਸੇ ਡੇਰੇ ਦੇ ਹੋਣ, ਕਿਉਂਕਿ ਜਿਹੜਾ ਸਿੱਖ ਹੈ ਉਹ ਨਹੀਂ ਆਉਂਦਾ ਪਿੱਛੇ। ਸਿੱਖ ਤਾਂ ਉਹ ਤਾਂ ਗੁਰੂ ਘਰ ਨੂੰ ਮੰਨਣ ਵਾਲਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਜਿਹੜਾ ਸਿੱਖ ਹੈ ਉਹ ਪਿੱਛੇ ਕਿਹੜੇ ਮੂੰਹ ਨਾਲ ਆਵੇਗਾ? ਕਿਉਂਕਿ ਅਸੀਂ ਸੋਚਿਆ ਵੀ ਹੈ ਕਿ ਇਹਨਾਂ ਦੇ ਮਗਰ ਸਿੱਖ ਨਹੀਂ ਆ ਸਕਦਾ। ਖਰਾ ਸਾਹਿਬ ਜੇ ਗੱਲ ਕਰੀਏ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਦੇਖੋ ਗੱਲ ਇਸ ਤਰ੍ਹਾਂ ਹੈ, ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦੇ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ, ਪਰਚੇ ਦਰਜ ਹੋਣੇ ਸੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ, ਪਰਚੇ ਦਰਜ ਹੋਣੇ ਸੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਮੰਨਿਆ ਹੈ, ਜਿਨ੍ਹਾਂ ਨੇ ਗੁਰੂ
ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਹੈ, ਹੂੰ ਪਰਚੇ ਤਾਂ ਉਹਨਾਂ ਦੇ ਦਰਜ ਹੋਣੇ ਸੀ। ਉਹ ਕਹਿੰਦੇ ਅਸੀਂ ਵੀ ਮੰਨਦੇ ਹਾਂ, ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ। ਕਿਹਨੇ ਕਿਹਾ ਹੈ? ਬਾਦਲ ਕੇ ਕਹਿੰਦੇ ਨੇ। ਦੇਖੋ ਜੇ ਮੰਨਿਆ ਹੁੰਦਾ ਤੇ ਫਿਰ 2015 ਚ ਕਿਸੇ ਦੀ ਜ਼ਰੂਰਤ ਨਹੀਂ ਸੀ ਕਿ ਉਹ ਪ੍ਰੇਮੀ ਲੁਕੇ ਰਹਿੰਦੇ। ਹੂੰ ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ ਗਿਆ, ਹੂੰ ਉਹ ਬੇਅਦਬੀ ਕੀਤੀ ਗਈ ਜਿਹੜੀ ਐ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ। ਹੂੰ ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ। ਹੂੰ ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ ਇਹਨਾਂ ਦੀ। ਹੂੰ ਤੇ ਉਸ ਆਦਮੀ ਨੂੰ ਸਾਰੀ ਚੀਜ਼ ਦਾ ਪਤਾ ਹੋਵੇ ਪੰਜਾਬ ਦੇ ਅੰਦਰ ਤੇ ਦੋਸ਼ੀ ਫੜੇ ਨਾ ਜਾਣ। ਇਹ ਕਿੱਥੇ ਲਿਖਿਆ? ਮੈਂ ਨਹੀਂ ਕਹਿੰਦਾ ਉਹਨਾਂ ਦੇ ਮਗਰ ਸਿੱਖ ਆਉਂਦੇ ਨੇ। ਸਾਡੇ ਪੰਜਾਬ ਦਾ ਸਿੱਖ ਮਰ ਜਾਏਗਾ। ਹੂੰ ਉਹ ਗੁਰੂ ਗ੍ਰੰਥ ਸਾਹਿਬ ਦੀ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ, ਜਾਂ ਡੇਰੇ ਵਾਲੇ ਦੇ ਨੇੜੇ ਨਹੀਂ ਜਾਂਦਾ ਕਿਤੇ ਵੀ, ਜਾਂ ਉਹਨਾਂ ਨੂੰ ਬਚਾਉਣ ਵਾਲਿਆਂ ਦੀ ਸਪੋਰਟ ਨਹੀਂ ਕਰਦਾ। ਇਹ ਤਾਂ ਮੇਰੇ ਦੇਖਣ ਦੇ ਵਿੱਚ ਸ਼ਾਇਦ ਸਾਰੇ ਮੈਨੂੰ ਲੱਗਦਾ ਹੈ ਕਿ ਜ਼ਿਆਦਾਤਰ ਮੇਰੇ ਦੇ ਰਾਮ ਰੀਮ ਦੇ ਚੇਲੇ ਹੋ ਸਕਦੇ ਨੇ। ਗੁਰੂ ਗ੍ਰੰਥ ਸਾਹਿਬ ਨੂੰ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਣ ਵਾਲੇ ਐਡੀ ਵੱਡੀ ਜਿਹੜੇ ਗਿਰੀ ਜ਼ਮੀਰ ਵਾਲੇ ਬੰਦੇ ਸਾਡੇ ਨਹੀਂ ਹੋ ਸਕਦੇ। ਤਾਂ ਅਸੀਂ ਜਿਹੜੀ ਗੱਲਬਾਤ ਉਹ ਕਰ ਰਹੇ ਹਾਂ, ਫਰੀਦਕੋਟ ਦੇ ਵਿੱਚ ਜਿਹੜਾ ਇਕੱਠ ਹੋਇਆ ਉਸ ਨੂੰ ਲੈ ਕੇ ਕਾਫੀ ਜਿਹੜੀ ਕਿ ਚਰਚਾ ਹੋਈ ਆ, ਕਿਉਂਕਿ ਚਰਚਾ ਮੈਨੂੰ ਨਹੀਂ ਲੱਗਦਾ ਕਿ ਇਦੋਂ ਗਾਹਾਂ ਹੋਣੀ ਚਾਹੀਦੀ ਹੈ ਜਾਂ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਇਕੱਠ ਦੀ ਜਿਹੜੀ ਗੱਲ ਕਰੀ ਆ। ਤਾਂ ਇਸ ਦੇ ਨਾਲ ਹੀ ਖਰਾ ਸਾਹਿਬ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਾਫੀ ਮੁੰਡਿਆਂ ਦੇ ਉੱਪਰ NSA ਜਿਹੜਾ ਕਿ ਨੈਸ਼ਨਲ ਸਿਕਿਉਰਿਟੀ ਐਕਟ ਦੇ ਅਧੀਨ ਮੁੰਡੇ ਚੁੱਕੇ ਗਏ ਨੇ, ਉਸ ਬਾਰੇ ਕੀ ਆ, ਉਸ ਦਾ ਕੀ ਮਤਲਬ ਸੀਗਾ, ਜਿਹੜਾ ਕਿ NSA ਐਕਟ ਦਾ ਮਤਲਬ ਕੀ ਆ ਪੂਰਾ? ਦੇਖੋ ਗੱਲ ਇਹ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਜੇ ਕੋਈ ਨੈਸ਼ਨਲ ਤੌਰ ਤੇ ਕਿਸੇ ਨੂੰ ਕੋਈ ਡਰ ਹੈ, ਇਸ ਦੇਸ਼ ਨੂੰ ਡਰ ਹੈ, ਤਾਂ ਇਸ ਟਾਈਪ ਦੀਆਂ ਡੈਫੀਨੇਸ਼ਨ 'ਚ ਆਉਂਦਾ ਹੈ। ਪਰ ਜੇ ਅਸੀਂ ਅਕਾਲੀ ਦਲ ਨੂੰ ਕੋਸਦੇ ਹਾਂ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ, ਤਾਂ ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਉਹ ਸਰਕਾਰ ਜਿੱਤ ਕੇ ਆਏ ਨੇ, 1 ਸਾਲ ਉਹਨਾਂ ਨੇ ਕੱਢਿਆ ਹੈ, ਉਹ ਵੀ ਦਿਖਾਉਣਾ ਉਹਨਾਂ ਨੇ ਸੈਂਟਰ ਨੂੰ ਕਿ ਭਾਈ ਅਸੀਂ ਵੀ ਸਿੱਖ ਮਾਰਨੇ ਨੇ, ਸਾਨੂੰ ਵੀ ਸ਼ੌਂਕ ਹੈ, ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ। ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਵਾਲੇ ਕਿ ਅਸੀਂ ਪਿੱਛੇ ਨਹੀਂ ਰਹਿਣਾ। ਤਾਂ ਉਸ ਦੇ ਵਿੱਚ ਪਰਚੇ ਦਰਜ ਜਿਹੜਾ 307 ਤੇ 353 ਬਣਦੀ ਸੀ, ਸ਼ਾਇਦ 323-24 ਦੇ ਹੀ ਪਰਚੇ ਬਣ ਸਕਦੇ ਨੇ। ਉਹ ਪਰਚੇ ਉਹਨਾਂ ਨੂੰ ਹਕੂਮਤ ਨੂੰ ਛੋਟੇ ਲੱਗੇ ਨੇ, ਕਿਉਂਕਿ ਕੇਜਰੀਵਾਲ ਹੈ ਇਹਨਾਂ ਦਾ, ਉਸ ਤੋਂ ਬਾਹਰ ਤਾਂ ਜਾ ਨਹੀਂ ਸਕਦੇ, ਇਹਨਾਂ ਦੇ ਪੱਲੇ ਕੱਖ ਨਹੀਂ। ਜਿਵੇਂ ਉਹ ਡੇਰੇ ਤੋਂ ਬਾਹਰ ਨਹੀਂ ਜਾ ਸਕਦੇ ਅਕਾਲੀ, ਇਹ ਕੇਜਰੀਵਾਲ ਤੋਂ ਬਾਹਰ ਨਹੀਂ ਜਾ ਸਕਦੇ। ਤਾਂ ਇਹਨਾਂ ਨੇ NSA ਲਵਾਤੀ। NSA ਲੱਗੀ ਕਿ ਇਹਨਾਂ ਦੇ ਖਿਲਾਫ ਹੈ, ਜਿਹੜੇ ਕੋਈ ਪੱਠੇ ਵੱਢਦਾ ਵਿਚਾਰਾ ਗਰੀਬ ਜਿਹਾ ਬੰਦਾ ਹੈ, ਉਹ ਕੀ 10-15 ਹਜ਼ਾਰ ਰੁਪਈਆ ਵੀਡੀਓ ਕਰਕੇ ਰੋਟੀ ਖਾਂਦਾ ਸੀ, ਉਹ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਆਪਦੀ ਜ਼ਿੰਦਗੀ ਵਧੀਆ ਜਿਉਂਦਾ ਸੀ। ਉਹ ਜੀ ਕੋਈ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਹੈ, ਕੋਈ ਮਿਸਤਰੀ ਦਾ ਕੰਮ ਕਰਦਾ ਹੈ, ਕੋਈ ਫਰਨੀਚਰ ਦਾ ਕੰਮ ਕਰਦਾ ਹੈ, ਛੋਟੇ ਛੋਟੇ ਬੰਦੇ ਜਿਵੇਂ ਕਹਿ ਦੀ ਆਪਦੀ ਜ਼ਿੰਦਗੀ। ਪਰ ਉਹਨਾਂ ਨੂੰ ਖੁਸ਼ੀ ਮਿਲਦੀ ਸੀ ਇੱਕ ਕਿ ਚਲੋ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਗੱਲਾਂ ਕਰਦੇ ਹਾਂ ਤੇ ਜਾਂ ਅਸੀਂ ਅੰਮ੍ਰਿਤ ਦੀਆਂ ਛਕਣ ਦੀਆਂ ਗੱਲਾਂ ਕਰਦੇ ਹਾਂ, ਤਾਂ ਉਹ ਨਿੱਕੀ ਜ਼ਿੰਦਗੀ ਉਹਨਾਂ ਨੂੰ ਸੋਹਣੀ ਲੱਗਦੀ ਸੀ। ਪਰ ਉਸ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਕੀ ਸੀ, ਜਦੋਂ ਕਿ ਆਦਮੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਝੁਕਾਉਂਦਾ ਹੈ, ਤਾਂ ਉਹਦੀ ਅੱਖਾਂ ਦੇ ਵਿੱਚ ਡਰ ਖਤਮ ਹੋ ਜਾਂਦਾ ਹੈ। ਭਗਵੰਤ ਮਾਨ ਦਾ ਬਿਆਨ ਆਉਂਦਾ, ਉਹ ਕਹਿੰਦਾ ਕਿ ਪੰਜਾਬ ਦੀ ਜਿਹੜੀ ਬਹਾਲੀ ਆ ਉਸ ਨੂੰ ਅਸੀਂ ਬਰਕਰਾਰ ਰੱਖਾਂਗੇ, ਪੰਜਾਬ ਨੂੰ ਅਸੀਂ ਖੁਸ਼ਹਾਲ ਰੱਖਾਂਗੇ, ਪੰਜਾਬ ਦੇ ਵਿੱਚ ਕੋਈ ਅਜਿਹਾ ਜਿਹੜਾ ਕਿ ਬੰਦਾ ਨਹੀਂ ਰਹਿਣ ਦੇਵਾਂਗੇ ਜਿਹੜਾ ਬੰਦਾ ਪੰਜਾਬ ਨੂੰ ਖਰਾਬ ਕਰੂਗਾ। ਬਿਲਕੁਲ ਵਾਜਬ ਹੈ ਗੱਲ, ਚਾਹੀਦਾ ਵੀ ਇਸ ਤਰ੍ਹਾਂ। ਜਿਹੜੇ ਪੰਜਾਬ ਦੇ ਅੰਦਰ ਜਿਨ੍ਹਾਂ ਨੇ ਕ੍ਰਾਈਮ ਕੀਤਾ ਹੈ ਉਹ ਆਪਾਂ ਨੂੰ ਸਾਰੇ ਬਾਹਰ ਕਰਨੇ ਚਾਹੀਦੇ ਨੇ। ਪੰਜਾਬ 'ਚ ਕ੍ਰਾਈਮ ਕੀਤਾ ਕਿਹਨੇ ਹੈ, ਇਹਦੀ ਲਿਸਟ ਬਣਾ ਲਓ। ਪੰਜਾਬ ਦੇ ਵਿੱਚ ਜਿਹੜਾ ਕ੍ਰਾਈਮ ਕੀਤਾ ਹੈ ਤੁਹਾਡੇ ਦੂਜੀਆਂ ਪਾਰਟੀਆਂ ਸਾਰੇ ਲੀਡਰਾਂ ਨੇ ਕੀਤਾ ਹੈ ਜੀ। ਦੱਸ ਦਿਓ ਸਾਡੇ ਸਧਾਰਨ ਬੰਦੇ, ਸਾਡੇ ਲੋਕਾਂ 'ਚੋਂ ਜਿਨ੍ਹਾਂ ਨੇ ਕ੍ਰਾਈਮ ਕੀਤਾ ਉਹ ਜੇਲ੍ਹਾਂ 'ਚ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਤੂੰ ਕੀ ਐਲੀਗੇਸ਼ਨ ਲਾ ਦੇਂਗਾ? ਭਗਵੰਤ ਮਾਨ ਕਹਿੰਦਾ ਮੈਂ ਚੱਕ ਕੇ ਕਹਿੰਦਾ ਪਾਰਟੀਆਂ ਵਾਲੇ ਵੀ ਅੰਦਰ ਕਰੇ ਨੇ, ਕਹਿੰਦਾ ਉਹ ਬੇਸ਼ੱਕ ਮੇਰਾ ਅਮਨ ਰਤਨ ਹੋਵੇ ਤੇ ਬੇਸ਼ੱਕ ਭਾਰਤ, ਉਹ ਬਹੁਤ ਵਧੀਆ ਹੈ, ਉਹ ਚੀਜ਼ ਨੂੰ ਸਲਾਉਣੇ ਆ। ਪਰ ਆਹ ਨਹੀਂ ਸੀ ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬਣਦੀ NSA ਕਿਉਂ ਲਵਾਲੀ? ਫਿਰ ਮੈਨੂੰ ਇਹ ਗੱਲ ਦੱਸੋ, ਤੁਸੀਂ 15 ਦਿਨ ਪਹਿਲਾਂ ਕਹਿ ਰਹੇ ਹੋ ਕਿ ਆਪਣੇ ਅੰਮ੍ਰਿਤਪਾਲ ਨੂੰ ਸਿਕਿਉਰਿਟੀ ਚਾਹੀਦੀ, ਡਰ ਹੈ ਇਹਨੂੰ। ਸਿਕਿਉਰਿਟੀ ਕਿਹੜੀ ਗੱਲੋਂ ਚਾਹੀਦੀ ਸੀ? ਕਿਉਂਕਿ ਤੁਹਾਨੂੰ ਪਤਾ ਸੀ ਕਿ ਬੰਦਾ ਇਨੋਸੈਂਟ ਹੈ ਜੀ। ਸਿਕਿਉਰਿਟੀ ਆਪਾਂ ਇਨੋਸੈਂਟ ਬੰਦੇ ਨੂੰ ਦਿੰਦੇ ਹੁੰਦੇ ਹਾਂ ਕਿ ਜਿਸ ਬੰਦੇ ਨੂੰ ਮਾਰਨਾ ਚਾਹਣ ਪਰ ਬੰਦਾ ਉਹ ਸਹੀ ਹੁੰਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹੀ ਰਿਹਾ ਹੈ ਜੀ। ਉਹ ਸਿਕਿਉਰਿਟੀ ਨਹੀਂ ਲੈ ਰਿਹਾ, ਤੁਸੀਂ ਸਿਕਿਉਰਿਟੀ ਦੇ ਰਹੇ ਹੋ, ਤਾਂ ਉਸ ਦਾ ਰਿਜ਼ਲਟ ਕੀ ਨਿਕਲਦਾ ਹੈ ਕਿ ਉਹ ਤਾਂ ਬੰਦਾ ਹੀ ਸਹੀ ਹੈ। ਜੇ ਉਹ ਬੰਦਾ ਦੇਸ਼ ਧਰੋਹੀ ਹੁੰਦਾ
ਤੇ 15 ਦਿਨ ਦੇ ਅੰਦਰ ਅੰਦਰ ਉਹਨੇ ਦੇਸ਼ ਨੂੰ ਕੀ ਖਤਰਾ ਪੈਦਾ ਹੋ ਗਿਆ ਸੀ। ਦੇਖੋ ਉਹਦੇ ਕੋਲ ਕੋਈ, ਮੈਂ ਅੱਗੇ ਵੀ ਕਹਿ ਕੇ ਹਟਿਆ, ਕੋਈ RDX, ਕੋਈ ਬਲਾਸਟ ਕਰਨ ਵਾਲੀ ਚੀਜ਼, ਕੋਈ ਟੈਂਕ, ਕੋਈ ਤੋਪ, ਕੋਈ ਇਹੋ ਜਿਹੀਆਂ ਦੂਸਰੀ ਦੇਸ਼ਾਂ ਨਾਲ ਗਤੀਵਿਧੀ ਕੋਈ। ਕਈ ਚੈਨਲਾਂ ਦੇ ਉੱਪਰ ਚੱਲ ਰਿਹਾ ਕਿ ਅਮਰਤਪਾਲ ਮਨੁੱਖੀ ਬੰਬ ਬਣਾਉਣ ਦੀ ਤਿਆਰੀ ਕਰ ਰਿਹਾ ਸੀ। ਇਹ ਮੈਂ ਤੁਹਾਨੂੰ ਦੱਸਣਾ, ਇਹ ਨਾ ਮੇਰੇ ਕੋਲ ਇੱਕ ਕੇਸ ਸੀ, ਉਸ ਦੇ ਵਿੱਚ ਵੀ ਆਇਆ ਸੀ ਕਿ ਮੁਲਜ਼ਮ ਮਨੁੱਖੀ ਬੰਬ ਬਣਨ ਨੂੰ ਫਿਰਦਾ ਸੀ। ਪਰ ਜਦ ਅਦਾਲਤ ਦੇ ਵਿੱਚ ਕੇਸ ਆਇਆ, ਮਨੁੱਖੀ ਬੰਬ ਤਾਂ ਕੀ ਹੈ, ਇਹਨਾਂ ਕੋਲ ਗਵਾਹੀ ਦੇਣੀ ਨਹੀਂ ਆਈ ਸੀ ਪੁਲਿਸ ਵਾਲਿਆਂ ਨੂੰ। ਪਤਾ ਤਾਂ ਇਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਅਸੀਂ ਕਰੀਏ ਹੁਣ ਅਦਾਲਤ ਜਾ ਕੇ ਕੀ ਕਰੀਏ। ਜੋ ਪਹਿਲੇ ਦਿਨ ਦਿਖਾਉਂਦੇ ਨੇ, ਜਦੋਂ ਅਦਾਲਤਾਂ 'ਚ ਕੇਸ ਆਉਂਦੇ ਨੇ, ਮੈਂ ਤੁਹਾਨੂੰ ਦੱਸ ਦੇਣਾ, ਜਿਸ ਦਿਨ ਅਦਾਲਤ 'ਚ ਕੇਸ ਚੱਲੇਗਾ ਨਾ, ਤੁਸੀਂ ਯਾਦ ਰੱਖਿਆ ਜੀ, ਇਹਨਾਂ ਦੇ ਪੁਲਿਸ ਅਫਸਰਾਂ ਨੂੰ ਇੱਕ ਗੱਲ ਵੀ ਅਦਾਲਤ 'ਚ ਨਹੀਂ ਆਉਣੀ, ਇਹਨਾਂ ਨੂੰ ਇੱਕ ਗੱਲ ਵੀ ਇਹਨਾਂ ਨੂੰ ਅਦਾਲਤਾਂ 'ਚ ਨਹੀਂ ਆਉਣੀ, ਤੇ ਨਾ ਹੀ ਇਹ ਕੋਈ ਦਿਖਾ ਸਕਦੇ ਨੇ ਜੀ। ਹੁਣ ਤੁਸੀਂ ਮੇਰੀ ਗੱਲ ਦੱਸੋ ਕਿ ਜਿਹੜਾ ਬੰਦਾ ਡੇਲੀ ਉੱਠ ਕੇ ਅੰਮ੍ਰਿਤ ਛਕਾਉਂਦਾ ਹੈ, ਡੇਲੀ ਉੱਠ ਕੇ ਪਬਲਿਕ 'ਚ ਜਾਂਦਾ ਹੈ, ਡੇਲੀ ਉੱਠ ਕੇ ਕਾਰਾਂ ਲੈ ਕੇ ਦੂਜੇ ਗੁਰਦੁਆਰਿਆਂ ਜਾਂਦਾ ਹੈ, ਉੱਥੇ ਉਹਦੀ ਜਾ ਕੇ ਸਪੀਚਾਂ ਸੁਣੋ, ਉਹਦੇ ਗੁਰੂ ਦੀਆਂ ਗੱਲਾਂ ਕਰਦਾ ਹੈ, ਤੇ ਤੁਸੀਂ ਕਰ ਕੀ ਰਹੀ ਤੁਹਾਡੀ ਇਨਫੋਰਮੇਸ਼ਨ? ਫਿਰ ਖਤਰਾ ਕੀ ਸੀ? ਤੁਹਾਡੀ ਇੰਟੈਲੀਜੈਂਸ ਕਿੱਥੇ ਗਈ ਹੋਈ ਸੀ? ਜੇ ਮਨੁੱਖੀ ਬੰਬ ਬਣਾਉਂਦਾ ਸੀ, ਦੱਸੋ ਮਨੁੱਖੀ ਬੰਬ ਕਿੱਥੇ ਬਣਾਇਆ ਸੀ? AKF ਦੀਆਂ ਜਿਹੜੀਆਂ ਕਿ ਜੈਕਟਾਂ, ਤੁਸੀਂ ਮੈਨੂੰ ਗੱਲ ਦੱਸੋ, ਮੌੜ 8 ਬੰਦੇ ਮਰਦੇ ਨੇ 2017 31 ਜਨਵਰੀ ਨੂੰ, ਉਹ ਨਾ ਤੁਹਾਡੇ ਤੋਂ ਫੜੇ ਨਹੀਂ ਗਏ ਅਜੇ ਤੱਕ। ਉਹਦਾ ਕਿਹਾ ਸੀ ਕਿ ਡੇਰਾ ਹੈ, ਡੇਰੇ ਦਾ ਵਿੱਚ ਨਾਂ ਆਇਆ ਸੀ, ਕੀ ਕੀਤਾ ਉਧਰ? AKF ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ, AKF ਉਸ ਦੇ ਘਰ ਦੇ ਮੂਹਰੇ ਲਿਖਿਆ ਮਿਲਿਆਗਾ। ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ, ਕਹਿੰਦੇ ਕਿ ਅਮਰਤਪਾਲ ਸਿੰਘ ਤਾਂ ਭਗੌੜਾ ਗਾ, ਕਹਿੰਦੇ ਪਰ ਉਸਦੇ ਸਾਥੀ ਆ ਜਿਹੜੇ ਉਹ ਚੱਕੇ ਜਾ ਰਹੇ ਨੇ। ਇੱਥੇ ਹੀ ਇੱਕ ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਪਰਚਾ ਦਰਜ ਕੀਤਾ। ਜਿੱਥੇ ਉਹ ਸੰਨੀ ਅੰਮ੍ਰਿਤਸਰ ਵਾਲਾ ਜਿਹਨੇ ਸੂਰੀ ਮਾਰਿਆ ਹੈ, ਉਹਦੇ ਭਰਾਵਾਂ ਦੀਆਂ 2 ਦੁਕਾਨਾਂ ਸਾੜ ਦਿੱਤੀਆਂ ਗਈਆਂ, ਲੁੱਟ ਲਈਆਂ ਗਈਆਂ, ਤੇ ਉੱਥੇ ਉਹਦੇ ਭਰਾ ਦੱਸਦੇ ਨੇ ਪ੍ਰਸ਼ਾਸਨ ਕੋਲ ਗਏ, ਤੇ ਪ੍ਰਸ਼ਾਸਨ ਨੇ ਇੱਕ ਜਵਾਬ ਦਿੱਤਾ, ਕਹਿੰਦੇ ਜਦੋਂ ਐਡਾ ਵੱਡਾ ਕਤਲ ਹੋ ਜਾਏ ਨਾ, ਤੇ ਨਿੱਕੀਆਂ ਮੋਟੀਆਂ ਵਾਰਦਾਤ ਹੁੰਦੀਆਂ ਨੇ। ਇੱਕ ਹੀ ਸਿੱਖਾਂ ਨੂੰ 1984 'ਚ ਇੰਦਰਾ ਗਾਂਧੀ ਦੇ ਮਰਡਰ ਤੇ ਗੱਲ ਹੋਈ ਸੀ। 2 ਦੁਕਾਨਾਂ ਲੁੱਟੀਆਂ ਗਈਆਂ, CC ਫੁਟੇਜ ਕੋਲ ਹੈ, ਉਹ ਦੋਨੇ ਭਰਾ ਰੋਂਦੇ ਫਿਰਦੇ ਨੇ ਕਿ ਆਹ ਸਾਡੀਆਂ ਦੁਕਾਨਾਂ ਬੰਦਿਆਂ ਨੇ ਲੁੱਟੀਆਂ ਨੇ ਜੀ। ਉਹ ਫੁਟੇਜ ਵਿੱਚ ਨਾ ਆ ਰਹੇ ਨੇ, ਸਾਰਾ ਬੰਦੇ ਦੀ ਆਇਡੈਂਟੀਫਿਕੇਸ਼ਨ ਹੋ ਰਹੀ ਹੈ। ਪਰ ਉਹਦੇ ਬਾਰੇ ਭਗਵੰਤ ਸਿੰਘ ਮਾਨ ਤੁਹਾਡੇ ਪਹਿਲੇ ਕੁਐਸਚਨ ਦਾ ਆਨਸਰ ਦੇਣ ਲੱਗਾ, ਫਿਰ ਉੱਥੇ ਉਹਨਾਂ ਨੂੰ ਖਤਮ ਕਿਉਂ ਨਹੀਂ ਕੀਤਾ? ਜਿਹੜੇ ਬੰਦੇ ਕਹਿੰਦੇ ਨੇ ਮੰਦਿਰਾਂ ਦੇ ਉੱਪਰ ਖਾਲਿਸਤਾਨ ਲਿਖੋ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ। ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਹੈਗਾ, ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲਾਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? ਖਾਲਿਸਤਾਨ 1942 ਦੀ ਇੱਕ ਡਿਮਾਂਡ ਸੀ। 1942 ਦੇ ਅੰਦਰ ਜਦੋਂ ਸਿੱਖ ਇਕੱਠੇ ਹੋਏ ਤਾਂ ਸਿੱਖਾਂ ਨੇ ਇੱਕ ਸੋਚਿਆ ਕਿ ਪਾਕਿਸਤਾਨ ਮੁਸਲਮਾਨਾਂ ਦਾ ਦੇਸ਼ ਹੈ, ਹਿੰਦੁਸਤਾਨ ਜਿਹੜਾ ਹੈ ਹਿੰਦੂਆਂ ਦਾ ਦੇਸ਼ ਬਣ ਜਾਣਾ ਹੈ, ਤੇ ਸਿੱਖਾਂ ਦੀਆਂ ਕੁਰਬਾਨੀਆਂ ਵੀ ਨੇ, ਸਾਡਾ ਕੀ ਬਣੇਗਾ ਇਸ ਦੇਸ਼ ਦੇ ਅੰਦਰ? ਤਾਂ 1942 ਦੇ ਵਿੱਚ ਇੱਕ ਗੱਲ ਉੱਠੀ ਸੀ ਕਿ ਅਸੀਂ ਖਾਲਿਸਤਾਨ ਬਣਾਵਾਂਗੇ, ਇੱਕ ਅੱਡ ਦੇਸ਼ ਬਣਾਵਾਂਗੇ। ਪਰ ਉਦੋਂ ਪੰਡਿਤ ਜਵਾਹਰ ਲਾਲ ਨਹਿਰੂ ਨੇ ਗੱਲ ਕਹੀ ਕਿ ਨਹੀਂ, ਤੁਸੀਂ ਸਾਡੇ ਨਾਲ ਰਲੋ, ਤੁਹਾਨੂੰ ਦੇਸ਼ ਬਣਾਉਣ ਦੀ ਕੀ ਲੋੜ ਹੈ? ਜਦੋਂ ਤੁਸੀਂ ਦੇਸ਼ ਬਣਾਓਗੇ ਤਾਂ ਉਹਦੇ ਨਾਲ ਅਸੀਂ ਤੁਹਾਨੂੰ ਇੱਕ ਐਸਾ ਖਿੱਤਾ ਦੇ ਦਿੰਦੇ ਆ ਜਿੱਥੇ ਤੁਹਾਡੀ ਇੱਕ ਆਜ਼ਾਦ ਤੁਹਾਡੀ ਸਟੇਟ ਹੋਊਗੀ, ਸੰਵਿਧਾਨ ਦੇ ਅੰਦਰ ਕੋਈ ਵੀ ਤਰਤੀਬ ਹੋਊਗੀ, ਤੁਹਾਡੇ ਤੋਂ ਤੁਹਾਡੇ ਪੁੱਛੇ ਬਿਨਾਂ ਨਹੀਂ ਹੋਣੀ ਕਰ। ਤਾਂ ਉਸ ਤੋਂ ਬਾਅਦ ਗੁਰਦੁਆਰਾ ਸੀਸਗੰਜ ਵਿੱਚ ਮਹਾਤਮਾ ਗਾਂਧੀ ਨੇ ਕਿਹਾ ਕਿ ਸਿੱਖੋ, ਜੇ ਅਸੀਂ ਬਦਲ ਗਏ ਤਾਂ ਤੁਹਾਡੀ ਕਿਰਪਾਨ ਤੇ ਤੁਹਾਡੀ ਤਲਵਾਰ ਸਾਡਾ ਸਿਰ। ਤਾਂ ਸਿੱਖਾਂ ਨੂੰ ਲੱਗਿਆ ਕਿ ਸਿੱਖ ਭੋਲੀ ਕੌਮ ਹੈ, ਇਮੋਸ਼ਨਲ ਕੌਮ ਹੈ, ਕਿਸੇ ਨਾਲ ਧੋਖਾ ਨਹੀਂ ਕਿਤੇ ਕੀਤਾ ਇਹਨਾਂ ਨੇ। ਤਾਂ ਸਿੱਖਾਂ ਨੂੰ ਮਹਾਤਮਾ ਗਾਂਧੀ ਤੇ ਵਿਸ਼ਵਾਸ ਆ ਗਿਆ ਜੀ ਕਿ ਯਾਰ ਇਹ ਤਾਂ ਬੰਦੇ ਹੀ ਆਪਦੇ ਨੇ, ਉਹ ਤਾਂ ਦੂਜੇ ਦਾ ਮੁਸਲਮਾਨ ਨੇ, ਇਹ ਤਾਂ ਬੰਦੇ ਹੀ ਬਹੁਤ ਵਧੀਆ ਨੇ, ਸਦੀਆਂ ਤੋਂ ਸਾਡੇ ਨਾਲ ਰਹੇ ਨੇ। ਤਾਂ ਜਦ ਸਨ 47 ਲੰਘਦੀ ਹੈ ਤੇ 1948 'ਚ ਇਹਨਾਂ ਨੇ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਕਹਿ ਦਿੱਤਾ ਗਿਆ। ਮਾਸਟਰ ਤਾਰਾ ਸਿੰਘ ਨੂੰ ਜੇਲ੍ਹ 'ਚ ਬੰਦ ਕੀਤਾ ਜੋ ਬੰਬੇ ਦੇ ਕੋਲ ਸੀ। ਤਾਂ 1955 ਦੇ ਵਿੱਚ ਹਰਿਮੰਦਰ ਸਾਹਿਬ ਤੇ ਹਮਲਾ ਹੋ ਗਿਆ ਸੀ। ਹੁਣ ਤੁਸੀਂ ਦੱਸੋ ਸਿੱਖ ਕਰੇ ਤੇ ਕੀ ਕਰੇ? 84 ਤੈਨੂੰ ਬਾਅਦ 'ਚ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਉਹਦਾ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ ਹੈ। ਉਹ 1955 'ਚ ਹੀ ਹਮਲਾ ਹੋ ਜਾਂਦਾ ਜੀ। ਉਸ ਤੋਂ ਬਾਅਦ ਗੁਰਦੁਆਰਿਆਂ 'ਤੇ ਲਗਾਤਾਰ ਹਮਲੇ ਹੋ ਰਹੇ ਨੇ। ਜਿਹਨੂੰ ਆਪਦਾ ਗੁਰੂ ਮੰਨਦਾ, ਸੁਪਰੀਮ ਕੋਰਟ ਜੀਵਤ ਗੁਰੂ ਕਹਿੰਦਾ ਹੈ, ਸੁਪਰੀਮ ਕੋਰਟ ਨੇ ਜੀਵਤ ਗੁਰੂ ਕਿਹਾ ਹੈ, ਉਸ ਉਹਦੇ ਗੁਰੂ ਨੂੰ ਗਲੀਆਂ 'ਚ ਰੋਲਿਆ ਜਾਂਦਾ ਹੈ। ਦੱਸੋ ਨਾ, ਸਾਡੇ ਕੋਲ ਆ ਕੇ ਬਹਿ ਕੇ ਗੱਲ ਕਰ ਲੈਣ ਨਾ ਜੀ ਕਿ ਸਿੱਖ ਕਿਹੜੀਆਂ ਸ਼ਰਤਾਂ ਤੇ ਤੁਹਾਡੇ ਨਾਲ ਆਇਆ ਸੀ?
ਤੁਸੀਂ ਕਿਹੜੀਆਂ ਸ਼ਰਤਾਂ 'ਚ ਸਿੱਖਾਂ ਨੂੰ ਕਿਹਾ ਸੀ ਕਿ ਦੇਸ਼ ਤੁਹਾਡਾ ਹੈ? ਫਿਰ ਉਹ ਆਪਦਾ ਪੰਜਾਬੀ ਸੂਬਾ ਮੰਗਦਾ ਹੈ। ਪੰਜਾਬੀ ਸੂਬੇ ਦੇ ਨਾਅਰਾ ਮਾਰਨ ਤੇ ਪੰਜਾਬੀ ਸੂਬਾ ਜਿੰਦਾਬਾਦ ਤੇ ਤੁਸੀਂ ਪਰਚੇ ਕੱਟ ਕੇ ਅੰਦਰ ਕੀਤੇ, ਜਿਵੇਂ ਅੱਜ ਭਗਵੰਤ ਸਿੰਘ ਮਾਨ ਕਰ ਰਿਹਾ। ਜਿਵੇਂ ਅੱਜ ਇਹ ਕਰ ਰਿਹਾ ਕਿ ਅੰਮ੍ਰਿਤਧਾਰੀ ਬੰਦਾ ਦੇਖ ਲਓ, ਉਹਦੀ ਲਿਸਟ ਬਣਾ ਲਓ, ਅੰਮ੍ਰਿਤਧਾਰੀ ਬੰਦੇ ਕਿਹੜੀ ਸਾਰੇ ਅੰਦਰ ਸੁੱਟਦੇ ਨੇ ਜੇਲ੍ਹ 'ਚ। ਕਿ ਮੈਨੂੰ ਰੋਜ਼ ਮੋਬਾਈਲ ਆਉਂਦੇ ਨੇ, ਜਿਹੜੀ ਮੈਂ ਗੱਲ ਸੁਣੀ ਹੈ, ਜਿਹੜੀ ਮੇਰੀ ਕਲਾਇੰਟਾਂ ਨਾਲ ਗੱਲ ਹੁੰਦੀ ਹੈ, ਕਿਉਂਕਿ ਮੈਂ ਉਹੀ ਗੱਲ ਕਰਨੀ ਹੈ ਜਿਹੜੀ ਮੇਰੇ ਕੋਲ ਰੋਜ਼ ਆਉਂਦੀ ਹੈ ਜੀ। ਪਰਿਵਾਰ ਰੋਂਦੇ ਨੇ, ਨਿੱਕੇ ਨਿੱਕੇ ਬੱਚੇ ਰੋਂਦੇ ਨੇ 20-20 22-22 ਸਾਲ ਦੇ, ਕਿ ਅਸੀਂ ਗੁਰਦੁਆਰੇ ਗਏ ਸੀ, ਅਸੀਂ ਕੀਰਤਨ ਕਰਨ ਗਏ ਸੀ, ਸਾਨੂੰ ਸਰਕਾਰ ਚੁੱਕ ਰਹੀ ਹੈ। ਤਾਂ ਸਾਡੀਆਂ ਇਹੀ ਲਿਸਟਾਂ ਜਿਹੜੀਆਂ ਸੀ ਉਹ ਪਹਿਲੋਂ ਬਣੀਆਂ ਸੀ। ਪੰਜਾਬੀ ਸੂਬਾ ਜਦੋਂ ਜਿੰਦਾਬਾਦ ਦਾ ਨਾਅਰਾ ਵੱਜਦਾ ਹੁੰਦਾ ਸੀ ਤਾਂ ਅੱਜ ਵਾਲੇ ਹਾਲਾਤ ਉਦੋਂ ਪੈਦਾ ਸੀ। ਸਿੱਖ ਜੇਲ੍ਹਾਂ 'ਚ ਹੁੰਦੇ ਸੀ। ਹਿੰਦੁਸਤਾਨ ਦੇ ਅੰਦਰ ਕੋਈ ਵੀ ਸੂਬਾ ਬਣਿਆ ਤੇ ਕਿਸੇ 'ਚ ਐਡੀ ਪ੍ਰੋਬਲਮ ਨਹੀਂ ਆਈ ਜਿਹੜੀ ਪੰਜਾਬ 'ਚ ਆਈ ਹੈ। ਤਾਂ ਸੂਬਾ ਬਣਦਾ ਹੈ। ਕੀ ਲੱਗਦਾ ਵੀ ਇਕੱਲੇ ਪੰਜਾਬੀ ਹੀ ਬਾਗੀ ਹੋ ਕੇ ਲੜਦੇ ਨੇ, ਹੋਰ ਕੌਮਾਂ ਲੜ ਨਹੀਂ ਰਹੀਆਂ? ਕਿਉਂਕਿ ਨਾਗਾਲੈਂਡ ਵਾਲੇ ਵੀ ਤਾਂ ਲੜ ਹੀ ਰਹੇ ਨੇ। ਨਾਗਾਲੈਂਡ ਵਾਲਿਆਂ ਦਾ ਕਿਉਂ ਨਹੀਂ ਅਜਿਹੀਆਂ ਖਬਰਾਂ ਆਉਂਦੀਆਂ? ਦੇਖੋ ਉਹ ਦੂਰ ਹੈ, ਸ਼ਾਇਦ ਉੱਥੋਂ ਇਹਦੋਂ ਵੀ ਜ਼ਿਆਦਾ ਉਹਨਾਂ 'ਤੇ ਕਹਿਰ ਵਰਤਦਾ ਹੋਵੇ, ਆਪਾਂ ਨੂੰ ਪਤਾ ਨਹੀਂ ਉਹਨਾਂ 'ਤੇ। ਕੁਛ ਕੌਮ ਇਹੋ ਜਿਹੀਆਂ ਹੁੰਦੀਆਂ ਨੇ, ਪਰ ਸਾਡੀ ਜਿਹੜੀ ਕੌਮ ਹੈ ਇਸ ਵਕਤ ਜਿਹੜੀ ਹੈ ਮੈਕਸੀਮਮ ਲਾਲਚ 'ਚ ਆਈ ਹੋਈ ਹੈ। ਸਾਡੇ ਲੀਡਰ ਇਹ ਨਹੀਂ ਸੋਚਦੇ, ਕਿਸੇ ਨੇ ਬਿਆਨ ਨਹੀਂ ਦਿੱਤਾ NSA ਕੀ ਹੈ। ਕਿਸੇ ਨੂੰ ਇਹ ਨਹੀਂ ਪਤਾ ਕਿ ਅੱਜ ਜੇ ਅੰਮ੍ਰਿਤਪਾਲ ਦੇ ਉਪਾਸ਼ਕਾਂ ਤੇ ਲੱਗਦੀ ਤੇ ਕੱਲ ਨੂੰ ਸਰਦਾਰਾ ਤੇਰੇ ਤੇ ਵੀ ਲੱਗਣੀ। ਅੱਜ ਉਹਦੇ ਬੰਦਿਆਂ ਨੂੰ ਅਸਾਮ ਭੇਜਿਆ ਨਾ, ਤੇ ਕੱਲ ਤੇਰੀ ਵਾਰੀ ਵੇਖ ਤੂੰ ਦੰਦੀਆਂ ਕੱਢ ਕੇ ਹੱਸਦਾ ਪਿਆ ਜੀ। ਹੈ ਤਾਂ ਤੁਸੀਂ ਸਿੱਖ ਹੋ ਨਾ। ਉਹਨਾਂ ਦੀ ਨਿਗਾਹ ਦੇ ਵਿੱਚ ਅੰਮ੍ਰਿਤਪਾਲ ਨਹੀਂ, ਹਕੂਮਤਾਂ ਦੇ ਅੰਦਰ, ਉਹਨਾਂ ਦੇ ਅੰਦਰ ਤਾਂ ਤੁਹਾਡੀ ਸਿੱਖ ਤੁਸੀਂ ਹੋ। ਉਹਨਾਂ ਦੇ ਅੰਦਰ ਨਿਗਾਹ ਦੇ ਅੰਦਰ ਤਾਂ ਤੁਹਾਡੀ ਪੱਗ ਆ ਰਹੀ ਹੈ। ਸੋ ਤੁਸੀਂ ਜਥੇਦਾਰਾਂ ਨੂੰ ਮੇਰੀ ਬੇਨਤੀ ਹੈ, ਸਿਆਸੀ ਬੰਦਿਆਂ ਨੂੰ ਤਾਂ ਉਹ ਬੇਨਤੀ ਕਰਨੀ ਕਾਹਦੀ ਹੈ। ਉਹ ਦੋ ਬੰਦੇ ਹੈਗੇ ਸੀ, ਇੱਕ ਸੁਖਪਾਲ ਸਿੰਘ ਖਹਿਰਾ ਬੋਲਦਾ ਹੈ, ਦੂਜਾ ਸਰਦਾਰ ਸਿਮਰਜੀਤ ਸਿੰਘ ਮਾਨ ਬੋਲਦਾ ਹੈ। ਹੋਰ ਤਾਂ ਮੇਰੇ ਦੇਖਣ 'ਚ ਕੋਈ ਸਿਆਸੀ ਆਦਮੀ ਤਾਂ ਬੋਲਦਾ ਹੀ ਨਹੀਂ। ਕੀ ਲੱਗਦਾ ਤੁਹਾਨੂੰ ਮਾਨ ਸਾਹਿਬ ਨੇ ਕੋਈ ਬਿਆਨ ਦਿੱਤਾ ਇਸ ਮਸਲੇ ਤੇ? ਇਸ ਤਰ੍ਹਾਂ ਹੈ ਕਿ ਚਲੋ ਫੇਰ ਵੀ ਨਾ ਉਹਨਾਂ ਦੀ ਕਿਤੇ ਨਾ ਕਿਤੇ ਡਾਇਰੈਕਟ ਜਾਂ ਇਨਡਾਇਰੈਕਟ ਨਾ ਉਹ ਹੁੰਦੀ ਤਾਂ ਅਟੈਚਮੈਂਟ ਤਾਂ ਹੁੰਦੀ ਹੈ ਨਾ ਆਪਦੀ ਕੌਮ ਨਾਲ। ਕਿਤੇ ਨਾ ਕਿਤੇ ਬੰਦਾ ਬੋਲਦਾ ਤਾਂ ਹੈ, ਧੱਕਾ ਕਰ ਰਹੇ ਹੋ। ਸੁਖਪਾਲ ਸਿੰਘ ਖਹਿਰਾ ਵੀ ਬੋਲਦਾ। ਖਹਿਰਾ ਸਾਹਿਬ ਨੇ ਬੋਲਿਆ, ਖਹਿਰਾ ਸਾਹਿਬ ਦਾ ਸ਼ਿਕਾਇਤ ਕਰ ਦਿੱਤੀ ਗਈ ਹਾਈ ਕਮਿਸ਼ਨ ਤੱਕ। ਚਲੋ ਸ਼ਿਕਾਇਤਾਂ ਹੁੰਦੀਆਂ ਰਹਿੰਦੀਆਂ, ਸ਼ਿਕਾਇਤਾਂ ਨੂੰ ਕੀ ਬੋਲਦਾ ਤਾਂ ਆਪਦੇ ਪੰਜਾਬ ਤੇ ਆਪਦੀ ਕੌਮ ਦੀ ਖਾਤਰ ਬੋਲ ਰਿਹਾ ਨਾ। NSA ਲਾਉਣੀ ਕੋਈ ਚੰਗੀ ਚੀਜ਼ ਥੋੜਾ ਹੈ। ਖਹਿਰਾ ਸਾਹਿਬ ਦਾ ਕਿੰਨੇ ਕੁ ਨੇ ਸਾਥ ਦਿੱਤਾ, ਜੇਕਰ ਸਿੱਖ ਜਥੇਬੰਦੀਆਂ 'ਚੋਂ ਗੱਲ ਕਰ ਲਈ ਜਾਂ ਹੋਰਾਂ 'ਚੋਂ ਗੱਲ ਕਰ ਲਈ? ਜੋ ਸਾਥ ਨਹੀਂ ਦਿੰਦਾ ਹੁੰਦਾ। ਮੈਂ ਜਦੋਂ ਵੀ ਬੋਲਦਾ ਤੇ ਮੇਰੇ ਉਲਟ ਕਿੰਨੇ ਲੋਕ ਨੇ, ਉਹ ਕਹਿੰਦੇ ਨੇ ਕਿਉਂ ਬੋਲਦਾ ਹੈ। ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ 'ਚ ਸਾਡੇ ਉਲਟ ਬੋਲਿਆ ਜਾ ਕੇ ਕਿ ਕੁਝ ਬੰਦੇ ਨੇ ਜੀ ਉਹਨਾਂ ਦੇ ISI ਨਾਲ ਸੰਬੰਧ ਹੈ। ਸੋ ਇਹ ਕਹਿੰਦੇ ਨੇ ਕਿ ਅਸੀਂ ਜੋ ਮਰਜ਼ੀ ਕਰੀਏ। ਤੁਹਾਡੇ ਸੰਬੰਧ ਹੈਗੇ ਨੇ ਜਿਵੇਂ ਉਹ ਬੋਲਦੇ ਨੇ? ਸਾਡੇ ਸੰਬੰਧ ਤਾਂ ਜਿਹੜੇ ਆ ਨਨਕਾਣਾ ਸਾਹਿਬ ਮੱਥਾ ਟੇਕ ਆਏ ਆ ਤੇ ਪੰਜਾ ਸਾਹਿਬ ਮੱਥਾ ਟੇਕ ਕੇ ਆਉਣੇ, ਔਰ ਸਾਰੇ ਸਿੱਖ ਹੀ ਜਾਂਦੇ ਨੇ। ਉਹਦਾ ਸਾਰੇ ਸਿੱਖ ਹੀ ਜਦੋਂ ਜਾਂਦੇ ਨੇ, ਕਿਉਂ ਕਾਂਗਰਸ ਦੇ ਅੰਦਰ ਅੱਜ ਦਾ ਨਹੀਂ ਸਾਡੇ ਪ੍ਰਤੀ ਜ਼ਹਿਰ। ਕਾਂਗਰਸ ਦਾ ਜ਼ਹਿਰ ਤਾਂ ਸਾਡੇ ਤੋਂ 1947 ਤੋਂ ਪੈਦਾ ਹੋ ਗਿਆ। 1947 ਤੋਂ ਲੈ ਕੇ 84 ਤੱਕ ਤਾਂ ਉਹਨਾਂ ਨੇ ਸਾਡੇ ਵੱਟ ਹੀ ਕੱਢਤੇ ਨੇ ਜੀ। ਫਿਰ 25,000 ਉਦੋਂ ਬਾਅਦ ਫੇਕ ਐਨਕਾਊਂਟਰ 'ਚ ਮੁੰਡਾ ਮਾਰਿਆ ਜਾਂਦਾ। ਕਾਂਗਰਸ ਸਾਨੂੰ ਤਾਂ ਕੋਈ ਲਾਇਕ ਹੀ ਨਹੀਂ ਕਰਦਾ ਇਹਨਾਂ ਦੇ ਵਿੱਚ। ਉਹੀ ਕਾਂਗਰਸ ਹੈ ਨਾ ਜੀ ਜਿਨ੍ਹਾਂ ਨੇ ਕਾਲ ਤੱਕ ਸਭ ਢਾਇਆ। ਇਹ ਕਿਵੇਂ ਕਹਿਣਗੇ? ਸੋ ਸਿੱਖਾਂ ਨੂੰ ਜਦ ਵੀ ਸਿੱਖ ਉਧਰ ਆਪਦੇ ਇਸ਼ਟ ਨੂੰ ਮੰਨਣ ਜਾਂਦਾ ਹੈ, ਮੱਥਾ ਟੇਕਣ ਜਾਂਦਾ ਹੈ, ਤਾਂ ਉਹਨੂੰ ਇੱਕ ਲਫ਼ਜ਼ ਕਿਹਾ ਜਾਂਦਾ ਹੈ, ਅੱਤਵਾਦੀ ਤੇ ਵੱਖਵਾਦੀ ਪਾਕਿਸਤਾਨ ISI ਨਾਲ ਸੰਬੰਧ। ਅੱਛਾ, ਹੋਰ ਬੰਦੇ ਜਾਂਦੇ ਨੇ, ਉਹਨਾਂ ਨੂੰ ਨਹੀਂ ਕਹਿੰਦੇ। ਦੇਖੋ ਹਿੰਦੁਸਤਾਨ ਦੇ ਕਿੰਨੇ ਪ੍ਰਾਈਮ ਮਿਨਿਸਟਰ ਗਏ ਨੇ ਉਧਰ ਜੀ, ਕੋਈ ਬੋਲਦਾ ਹੀ ਨਹੀਂ ਕਿਸੇ ਨੂੰ। ਹੋਰ ਵੀ ਹਿੰਦੂ ਭਰਾ ਵੀ ਜਾਂਦੇ ਨੇ ਸਾਡੇ, ਕੋਈ ਬੋਲਦਾ ਹੀ ਨਹੀਂ ਉਹਨਾਂ ਨੂੰ। ਜਦੋਂ ਸਿੱਖ ਜਾਂਦਾ ਹੈ ਉਹ ਕਹਿੰਦੇ ਨੇ ਤੂੰ ਜਾਣਾ ਚਲੇ ਜਾ, ਪਰ ਜਾ ਕੇ ਨਾ ਉਧਰ ਮਹਾਰਾਜਾ ਰਣਜੀਤ ਸਿੰਘ ਦੀ ਸਿਫਤ ਨਾ ਕਰ। ਜਦੋਂ ਤੁਸੀਂ ਸ਼ੇਰੇ ਪੰਜਾਬ ਦੀ ਸਿਫਤ ਇੱਧਰ ਆ ਕੇ ਕਰਦੇ ਹੋ ਨਾ, ਸਿੱਖਾਂ ਦੇ ਮਨ 'ਚ ਆਵੇਗਾ ਕਿ ਸਾਡਾ ਵੀ ਰਾਜ ਹੁੰਦਾ ਸੀ। ਅਸੀਂ ਉਹ ਕਹਿੰਦੇ ਨੇ ਨੱਚ ਖੇਡ, ਤੂੰ ਮੂੰਹ 'ਚ ਰੁਮਾਲ ਪਾ ਕੇ ਕੰਜਰੀਆਂ ਵਾਂਗੂ ਨੱਚ, ਜਿੰਨਾ ਮਰਜ਼ੀ ਨੱਚ ਲਾ, ਤੂੰ ਸਿੱਖ ਹੈ। ਪਰ ਇਹ ਨਾ ਦੱਸ ਆਗੇ ਕਿ ਤੁਹਾਡਾ ਲੋਕਾਂ ਦਾ ਪਿਛੋਕੜ ਵੀ ਕਿਤੇ ਰਾਜਾ ਹੋਇਆ ਸੀ, ਤੁਸੀਂ ਵੀ ਚੰਗੇ ਰਾਜੇ ਸੀ, ਤੁਹਾਡੇ ਵੀ ਜਿਹੜੇ ਪੁਰਾਣੇ ਤੁਹਾਡੇ ਬਾਦਸ਼ਾਹ ਬੜੇ ਵਧੀਆ ਸੀ। ਉਹ ਕਹਿੰਦੇ ਨੇ ਆ ਇੱਧਰਲੇ ਪੰਜਾਬ ਦੇ ਬਾਦਸ਼ਾਹ ਦੀ ਗੱਲ ਕਰੋ ਜਿਨ੍ਹਾਂ ਨੇ ਸਿਰਫ ਕੱਲੀਆਂ ਜਨਾਨੀਆਂ ਰੱਖੀਆਂ ਹੋਈਆਂ ਸੀ। ਉਹ ਇਹ ਕਹਿੰਦੇ ਨੇ, ਉਹ ਕਹਿੰਦੇ ਨੇ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹ ਰਾਜੇ ਦੀ ਗੱਲ ਨਾ ਕਰੋ ਤੁਸੀਂ। ਅਸੀਂ ਵੀ ਇੱਕ ਦਿਨ ਗੱਲ ਕਰ ਰਹੇ ਸੀ, ਮੱਖਣ ਬਰਾੜ ਜੀ ਹੋਰੇ ਜਿਹੜੇ ਪੰਜਾਬੀ ਦੇ ਸ਼ਾਇਰ ਨੇ, ਉਹਨਾਂ ਨਾਲ ਜਦੋਂ ਮੁਲਾਕਾਤ ਹੋਈ ਤਾਂ ਉਹ ਕਹਿੰਦੇ ਕਿ ਜਦੋਂ ਸਾਡਾ ਗਾਣਾ ਆਇਆ ਸੀ ਕਰੀ ਕਿਤੇ ਮੇਰ ਲੱਭਾ ਦਿੱਲੀ ਤੇ ਲਾਹੌਰ ਦਾ, ਕਹਿੰਦੇ ਉਦੋਂ ਵਾਜਪਾਈ ਸਾਹਿਬ ਆਪ ਬੱਸ ਲੈ ਕੇ ਗਏ ਸੀ ਉੱਧਰ।
ਦੇਖੋ ਕੋਈ ਲੀਡਰ ਚੰਗੇ ਵੀ ਹੋਣਗੇ, ਆਪਾਂ ਸਾਰਿਆਂ ਬਾਰੇ ਤਾਂ ਨਹੀਂ ਕਹਿ ਸਕਦੇ। ਜੇ ਕੋਈ ਸਮਝੌਤਾ ਐਕਸਪ੍ਰੈਸ ਵੀ ਚੱਲੀ ਹੈ, ਕੋਈ ਸਾਰੇ ਮਾੜੇ ਵੀ ਨਹੀਂ ਹੁੰਦੇ, ਬੜੇ ਚੰਗੇ ਬੰਦੇ ਵੀ ਦੁਨੀਆ ਤੇ ਹੁੰਦੇ ਨੇ, ਪਰ ਚੰਗੇ ਬੜੇ ਘੱਟ ਹੁੰਦੇ ਨੇ ਜੀ। ਜਿੰਨੇ ਵੀ ਲੀਡਰ ਹੋਏ ਨੇ ਉਹ ਐਂਡ ਤੇ ਆ ਕੇ ਪੰਜਾਬ ਵਿਰੋਧੀ ਤੇ ਐਂਡ ਤੇ ਆ ਕੇ ਪੱਗ ਦੇ ਵਿਰੋਧੀ ਹੁੰਦੇ ਨੇ। ਹੁਣ ਦੂਜਿਆਂ ਨੂੰ ਅਸੀਂ ਕਿਉਂ ਕਹੀਏ, ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ? ਸਾਡੇ ਤਾਂ ਆਪਦੇ ਹੀ ਬੜੇ ਮਾੜੇ ਨੇ। ਲੈ ਮੈਂ ਲਗਾਤਾਰ ਬੋਲੀ ਜਾਵਾਂਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣਗੇ ਜੀ। ਕਾਰਨ ਕੀ, ਮੈਂ ਜਿੰਨੀ ਗੱਲ ਕਰਦਾ ਉਹਨਾਂ ਦੇ ਕੇਸ ਮੇਰੇ ਕੋਲ ਪਏ ਹੋਏ ਨੇ, ਉਹ ਮੈਂ ਕੇਸਾਂ ਦੇ ਫੈਸਲੇ ਕਰਾ ਚੁੱਕਾ। ਜਿੱਥੇ ਜਿੱਥੇ ਅਦਾਲਤਾਂ ਨੇ ਇਹਨਾਂ ਨੂੰ ਲਾਹਨਤ ਪਾਈ ਹੈ, ਜਿੱਥੇ ਜਿੱਥੇ ਲੋਕਾਂ ਨੂੰ ਅੱਤਵਾਦੀ ਕਹਿ ਕੇ ਆਉਂਦੇ ਸੀ ਤੇ ਮੁੰਡੇ ਇਹ ਬੁਰੀ ਤਰ੍ਹਾਂ ਐਵੀਡੈਂਸ ਫੇਲ ਹੁੰਦੇ ਸੀ, ਇਹਨਾਂ ਬੰਦੇ ਬਰੀ ਹੋ ਜਾਂਦੇ। ਇਹਨਾਂ ਦੇ ਪੱਲੇ ਕੱਖ ਨਹੀਂ। ਮੈਂ ਕਹੀ ਜਾਣਾ, ਆ ਲਿਖ ਲਓ, ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ ਉਹ ਸਾਰੇ ਬੰਦੇ ਬਰੀ ਹੋਣਗੇ। ਇੱਕ ਵੀ ਪਰਚਾ ਇਹਨਾਂ ਦਾ ਉਸ ਕੋ ਪ੍ਰੂਵ ਨਹੀਂ ਹੋਣਾ। ਜਿਹੜੇ ਅਸਾਮ ਭੇਜੇ ਨੇ ਉਹਨਾਂ ਦਾ ਕੀ ਬਣੂ? ਉਹਨਾਂ ਦੇ ਖਿਲਾਫ ਤਾਂ ਕੁਝ ਵੀ ਨਹੀਂ, ਪਰ ਇਹਨਾਂ ਨੇ ਤਾਂ ਉਹਨੂੰ ਡੋਬਣਾ, ਕਿਉਂਕਿ ਇਹ ਇਹਨਾਂ ਨੂੰ ਬਿਲਕੁਲ ਖਤਮ ਕਰਨਾ ਚਾਹੁੰਦੇ ਨੇ। ਕਿਉਂਕਿ ਆਏ ਨੇ ਨਾ, ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਬੜਾ ਇੱਕ ਸਾਲ ਤੋਂ ਅਫਸੋਸ ਸੀ ਕਿ ਅਸੀਂ ਅਕਾਲੀਆਂ ਤੇ ਕਾਂਗਰਸੀਆਂ ਤੋਂ ਪਿੱਛੇ ਕਿਉਂ ਰਹਿ ਗਏ। ਇਹ ਵੱਡੀ ਚਿੰਤਾ ਦਾ ਵਿਸ਼ਾ ਇਹਨਾਂ ਲਈ ਇਹ ਬਣਿਆ ਪਿਆ ਸੀ ਕਿ ਹਰ ਕੌਮ ਨੇ ਹਰ ਇੱਕ ਜਿਹੜੀ ਆਪਣੀ ਜਿਹੜੀ ਹੈਗੀ ਸੀ ਇੱਕ ਪਾਰਟੀ, ਉਹਨੇ ਸਿੱਖ ਮਾਰੇ ਨੇ। ਇਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਸਿੱਖਾਂ ਨੂੰ ਕੁੱਟਣਾ ਕਿਵੇਂ ਹੈ, ਸਿੱਖਾਂ ਨੂੰ ਮਾਰਨਾ ਕਿਵੇਂ। ਜੇ ਅੰਮ੍ਰਿਤਪਾਲ ਨੂੰ ਫੜਨਾ ਸੀ, ਢੰਗ ਬਹੁਤ ਜ਼ਿਆਦਾ ਸੀ। ਅੰਮ੍ਰਿਤਪਾਲ ਸਿੰਘ ਦੀਆਂ ਲੋਕੇਸ਼ਨਾਂ ਵਾਇਰਲ ਹੋ ਰਹੀਆਂ ਨੇ, ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਪਹਿਲੀ ਗੱਲ ਤਾਂ ਇਹਨਾਂ ਦੀ ਗਿਰਫਤ ਤੋਂ ਬਾਹਰ ਹੈ ਨਹੀਂ। ਦੂਜੀ ਗੱਲ ਇਹ ਹੌਲੀ ਹੌਲੀ ਆ, ਮੈਨੂੰ ਤਾਂ ਡਰਾਮਾ ਹੀ ਲੱਗ ਰਿਹਾ ਹੈ ਇਨਵੈਸਟੀਗੇਸ਼ਨ ਇਹਨਾਂ ਦੀ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ ਜੇ ਜੀ। ਪੋਸੀਬਲ ਹੀ ਹੈ ਨਹੀਂ। ਤੁਹਾਡੇ ਮਗਰ ਇੱਕ ਫੌਜ ਚੜੀ ਆਉਂਦੀ ਹੋਵੇ ਤੇ ਬੰਦਾ ਕਿੱਥੇ ਭੱਜੂਗਾ? ਪੰਜਾਬ ਦੇ ਚੱਪੇ ਚੱਪੇ ਤੇ ਤਾਂ ਪੁਲਿਸ ਖਲੋਤੀ ਹੈ। ਦੇਖੋ ਇੱਕ ਆਮ ਬੰਦੇ ਦੀ ਸੋਚ ਇਹੀ ਹੈ ਕਿ ਉਹ ਬੰਦਾ ਇਹਨਾਂ ਤੋਂ ਨਹੀਂ ਭੱਜਿਆ। ਹੁਣ ਜਿਹੜਾ ਦਾ ਕਰੈਕਟਰ ਨੂੰ ਖਤਮ ਕਰਨਾ, ਇਹ ਹੌਲੀ ਹੌਲੀ ਖਤਮ ਕਰਨਾ ਚਾਹੁੰਦੇ ਨੇ। ਜਿਵੇਂ ਹੁਣ ਹਰਿਆਣੇ ਚਲੇ ਗਏ ਨੇ, ਹਰਿਆਣੇ ਤੋਂ ਅੱਗੇ ਕਿਤੇ ਹੋਰ ਜਾਣਗੇ, ਕੀ ਉਸ ਦਾ ਨੁਕਸਾਨ ਕਰਨਾ ਹੈ ਜਾਂ ਉਹਦਾ ਨੁਕਸਾਨ ਹੋ ਚੁੱਕਾ ਹੈ, ਉਹਨੂੰ ਕਿਵੇਂ ਪੇਸ਼ ਕਰਨਾ ਹੈ, ਇਹ ਅੱਗੇ ਮੈਨੂੰ ਗਲਤ ਲੱਗਦਾ। ਕਾਰਨ ਕੀ ਹੈ, ਕਈ ਕੇਸ ਇਹੋ ਜਿਹੇ ਨੇ, ਮੈਂ ਅੱਗੇ ਵੀ ਮੇਰੇ ਕੋਲ ਰਿਪੋਰਟਰ 3 ਆਏ ਨੇ, ਮੈਂ ਅੱਗੇ ਵੀ ਕਿਹਾ ਕਈ ਬੰਦੇ ਜੇਲ੍ਹਾਂ ਦੇ ਅੰਦਰ ਸੀ, ਇਹ ਭੁੱਲ ਗਏ ਸੀ, ਇਹਨਾਂ ਨੇ ਜੇਲ੍ਹਾਂ 'ਚ ਬੈਠਿਆਂ ਨੂੰ ਕਹਿਤਾ ਸੀ ਕਿ ਪਾਕਿਸਤਾਨ ਨਾਲ ਸੰਬੰਧ ਨੇ। ਇਹਨਾਂ ਨੂੰ ਪਤਾ ਨਹੀਂ ਹੁੰਦਾ। ਇਹ ਇੱਕ ਲਫ਼ਜ਼ ਬੋਲਦੇ ਨੇ, ਉਹ ਕਿੰਦੇ ਕਹਿਣ ਤੇ ਬੋਲਦੇ ਨੇ, ਮੈਂ ਤੁਹਾਨੂੰ ਦੱਸਣਾ। ਇਹਨਾਂ ਨੂੰ ਸਿਆਸੀ ਬੰਦੇ ਕਹਿੰਦੇ ਨੇ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਆਹ ਲਫ਼ਜ਼ ਬੋਲ ਕੇ ਇਸ ਬੰਦੇ ਨੂੰ ਫਸਾਓ। ਇਹਨਾਂ ਦੀ ਇੰਡੀਪੈਂਡੈਂਟ ਸੋਚ ਹੁੰਦੀ ਨਹੀਂ। ਜੇ ਇੰਡੀਪੈਂਡੈਂਟ ਸੋਚ ਹੋਵੇ, ਜਿਵੇਂ ਜੁਡੀਸ਼ਰੀ ਲੱਗ ਗਿਆ ਤਾਂ ਉਸ ਦਾ ਫਰਕ ਪਵੇ। ਪੁਲਿਸ ਨੂੰ ਲਾ ਕੇ ਕਰ ਦਿਓ, ਫਰਕ ਪਊਗਾ ਇਸ ਚੀਜ਼ ਦਾ। ਇਹਨਾਂ ਨੂੰ ਬਿਆਨ ਉਹਨਾਂ ਦੇ ਕਹਿਣ ਤੇ ਦੇਣੇ ਪੈਂਦੇ ਨੇ। ਉਹ ਬਿਆਨ ਤਾਂ ਦੇ ਦਿੰਦੇ ਨੇ, ਪਰ ਅੱਗੋਂ ਐਵੀਡੈਂਸ ਕਿੱਥੋਂ ਲੈ ਕੇ ਆਉਣ? ਅੰਮ੍ਰਿਤਪਾਲ ਇੱਕ ਏਜੰਸੀਆਂ ਦਾ ਬੰਦਾ, ਇਹ ਕਹਿਣਗੇ ਉਹ ਇੰਡੀਆ ਲਈ ਖਤਰਾ ਸੀ। ਹੁਣ ਇਹ ਗੱਲਾਂ ਤਾਂ ਬੋਲਤੀਆਂ, IS ਨਾਲ ਸੰਬੰਧ ਬੋਲਤੇ। ਸੰਬੰਧ ਦੀ ਡੈਫੀਨੇਸ਼ਨ ਕੀ ਹੈ? ਉਹ ਸਟੇਟਮੈਂਟ ਦੇਣੀ ਬੜੀ ਸੌਖੀ ਹੈ, ਪਰ ਉਹਨੂੰ ਪ੍ਰੂਵ ਕਰਨਾ ਬੜਾ ਔਖਾ ਹੈ। ਇਹ ਜਿਹੜੀ IPS ਅਫਸਰ ਨੇ, ਇਹਨਾਂ ਦੀ ਲੌਬੀ ਅਲੱਗ ਹੋਵੇ, ਜੁਡੀਸ਼ਰੀ ਐਕੋਸਿਸਟਮ ਅਲੱਗ ਹੋਵੇ, ਤਾਂ ਮੇਰੇ ਦੇਖਣ ਦੇ ਵਿੱਚ ਆ ਜਿਹੜਾ ਅੱਜ ਅਜਨਾਲੇ ਦਾ ਡਿਸਪਿਊਟ ਹੈ ਜਾਂ ਅੰਮ੍ਰਿਤਪਾਲ ਦਾ ਕੋਈ ਡਿਸਪਿਊਟ ਹੈ, ਇਹ ਤਾਂ ਪੈਦਾ ਹੀ ਨਹੀਂ ਹੋਣੇ। ਖਹਿਰਾ ਸਾਹਿਬ, ਤੁਸੀਂ ਮੰਨਦੇ ਹੋ ਵੀ ਅਜਨਾਲੇ ਦੇ ਵਿੱਚ ਜੋ ਕੁਝ ਵਾਪਰਿਆ, ਜਿਹੜਾ ਕੁਝ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਕੀਤਾ ਗਿਆ, ਥਾਣੇ ਦੇ ਉੱਪਰ ਜਾ ਕੇ ਕਬਜ਼ਾ ਕਰ ਲਿਆ ਗਿਆ, ਉਹ ਜਾਇਜ਼ ਸੀ? ਕਬਜ਼ਾ ਦੇ ਕੇ ਬਿਲਡਿੰਗ ਤੇ ਕਬਜ਼ਾ ਕਰ ਲਿਆ, ਛੱਡਿਆ ਹੀ ਨਹੀਂ। ਜੇ ਇਹਨਾਂ ਦੇ ਮੁਤਾਬਕ ਉਹ ਉੱਥੇ ਜਾਂਦੇ ਨੇ, ਉੱਥੇ ਕੋਈ ਮਾਲਖਾਨਾ ਤੋੜਦੇ ਨੇ, ਇਹਨਾਂ 'ਤੇ ਹਮਲਾ ਕਰਦੇ ਨੇ, ਫਿਰ ਪਰਚਾ ਬਣਦਾ ਹੋਰ ਹਿਸਾਬ ਦਾ। ਉੱਥੋਂ ਦੇ ਮੁਲਾਜ਼ਮ ਸਾਹਮਣੇ ਆਉਂਦੇ ਨੇ, ਕਹਿੰਦੇ ਸਾਡੇ ਤੇ ਹਮਲੇ ਕਰੇ ਨੇ, ਸਾਡੇ ਸਿਰ ਪਾੜ ਦਿੱਤੇ ਗਏ ਨੇ। ਜਿਹੜੇ ਮੁਲਾਜ਼ਮ ਕਹਿੰਦੇ ਨੇ ਸਾਡੇ ਸਿਰ ਪਾੜੇ ਨੇ, ਦੇਖੋ ਕਾਰਵਾਈ ਕਰ ਦਿਓ। ਜੇ ਤੁਹਾਡੇ ਕੋਲ ਐਵੀਡੈਂਸ ਹੈਗੀ ਹੈ ਤਾਂ ਜਿਹੜੇ ਬੰਦੇ ਨੇ ਕੰਮ ਕੀਤਾ ਉਹਦੇ 'ਤੇ ਪਰਚਾ ਦਰਜ ਹੋ ਜਾਊਗਾ। ਪਰ NSA ਦਾ ਕਿੱਥੋਂ ਕੀ ਸੰਬੰਧ ਆ ਗਿਆ? NSA ਦਾ ਕੀ ਮਤਲਬ ਦੱਸ ਦਿਓ ਤੁਸੀਂ। ਇਹ ਤਾਂ ਰੋਜ਼ ਹੀ ਇੱਥੇ ਪ੍ਰੋਬਲਮ ਆਈਆਂ ਨੇ। ਇੱਥੇ ਮੇਰੇ ਦੇਖਣ 'ਚ ਮੇਰੇ ਕੋਲ ਫਿਰ ਗੱਲ ਉਹੀ ਆ ਗਈ। 15-20 ਸਾਲ ਪਹਿਲਾਂ ਮੇਰੇ ਕੋਲ ਕੇਸ 2-4 ਆਏ ਸੀ, ਉਹਨਾਂ ਦੇ ਵਿੱਚ ਪੁਲਿਸ 'ਤੇ ਹਮਲੇ ਹੋ ਗਏ ਸੀ। ਲੋਕਾਂ ਨੇ, ਪਿੰਡਾਂ ਵਾਲਿਆਂ ਨੇ ਘੇਰ ਕੇ ਪੁਲਿਸ ਕੁੱਟਤੀ ਸੀ ਜੀ। ਉਦੋਂ 307 ਹੀ ਲੱਗੀ ਸੀ। ਉਹ 10-15 ਪੁਲਿਸ ਵਾਲੇ ਸੀ, ਉਹ ਥਾਣੇਦਾਰ ਵੀ ਸ਼ਾਇਦ ਫੌਰਨ ਚਲਾ ਗਿਆ ਹੈ, ਤਾਂ ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਬੰਦਿਆਂ ਸਾਡੇ ਕਲਾਇੰਟ ਨੇ ਕੁੱਟਿਆ ਸੀ। ਐਲੀਗੇਸ਼ਨ ਸਾਡੇ ਕਲਾਇੰਟਾਂ ਦੇ ਅਗੇਂਸਟ ਉਹਨਾਂ ਨੇ ਭਜਾ ਕੇ ਕੁੱਟੇ ਸੀ ਪਿੰਡਾਂ 'ਚ, 307 ਲਾਈ ਸੀ।
ਪਰ ਪ੍ਰੂਵ ਨਹੀਂ ਸੀ ਕਰ ਸਕੇ। ਹੂੰ ਸੋ ਪੁਲਿਸ ਦੇ ਉੱਪਰ ਹਮਲਾ ਹੋਇਆ ਹੈ ਤਾਂ ਜਿਹੜੀ ਸੱਟ ਹੈ ਉਹੀ ਪ੍ਰੂਵ ਹੋਊਗੀ, ਹੂੰ ਚਾਹੇ ਉਹ 307 ਹੈ, ਚਾਹੇ ਉਹ 26 ਹੈ, ਚਾਹੇ 23 24 ਚਾਹੇ 25 ਹੈ, ਹੂੰ ਉਹ ਤਾਂ ਇਹੀ ਲੱਗਣੀ। 302 ਤਾਂ ਬਣੀ ਨਹੀਂ। ਜੀ ਜੇ ਕਿਸੇ ਦਾ ਸ਼ੋਲਡਰ ਪੱਟਿਆ ਗਿਆ, ਡਰਾਈਵ ਬੱਦੀ ਪਾੜੀ ਗਈ ਹੈ, 353 ਦਾ ਮੰਨਿਆ ਜਾਣਾ, 353 ਆ ਜਾਣੀ ਉਸ ਦੇ ਵਿੱਚ। ਸੋ ਅਸੀਂ ਉਹਨੂੰ ਇੱਕ NSA ਦੇ ਨਾਲ ਲਾ ਦੇਣਾ, ਇਹ ਗੱਲ ਨਹੀਂ ਸੋਭਦੀ। ਜੇ ਤੁਸੀਂ ਬੇਅਦਬੀ ਦੀ ਗੱਲ ਕਰਦੇ ਹੋ ਤਾਂ 295 ਇਹ ਤਾਂ ਫਿਰ ਕਿਸੇ ਨੇ ਬਿਆਨ ਹੀ ਨਹੀਂ ਦਿੱਤੇ ਹੋਣੇ। ਹੂੰ ਜੇ ਹੋਈ ਹੈ ਤਾਂ ਉਹ ਪ੍ਰੂਵ ਕਿਵੇਂ ਹੋਊਗੀ? ਹੂੰ ਹੁਣ ਕੁਝ ਲੋਕ ਕਹਿੰਦੇ ਨੇ ਕਿ ਜੀ ਮਹਾਰਾਜ ਦੀ ਭੀੜ ਥਾਣੇ ਚਲੀ ਗਈ ਜਿੱਥੇ ਪਵਿੱਤਰ ਚੀਜ਼ਾਂ ਨਹੀਂ ਪਈਆਂ ਹੁੰਦੀਆਂ। ਗੱਲ ਬਿਲਕੁਲ ਵਾਜਬ ਹੈ, ਹੂੰ ਪਰ ਬੇਅਦਬੀ ਵੀ ਅਲੱਗ ਤਰ੍ਹਾਂ ਦੀ ਹੁੰਦੀ ਹੈ। ਇੱਕ ਬੇਅਦਬੀ ਤਾਂ ਸੀ ਜਿਹੜਾ ਪ੍ਰੇਮੀਆਂ ਨੇ ਕੀਤੀ ਇੱਥੇ। ਹੂੰ ਹੁਣ ਦੂਜੀ ਅਸੀਂ ਮਹਾਰਾਜ ਦੀ ਭੀੜ ਗੁਰਦੁਆਰੇ ਤੋਂ ਘਰ ਲੈ ਕੇ ਆਉਣੇ ਆ ਤਾਂ ਗਲੀਆਂ ਦੇ ਵਿੱਚ ਕਈ ਦੁਕਾਨਾਂ ਨੇ, ਉਹ ਬੰਦ, ਸ਼ਟਰ ਭਾਵੇਂ ਬੰਦ ਹੋਣ, ਮੀਟ ਬਣਦਾ। ਜੀ ਕਈਆਂ ਦੇ ਦੁਕਾਨਾਂ ਸਿਗਰਟਾਂ ਪਈਆਂ ਹੁੰਦੀਆਂ ਨੇ, ਪਰ ਮਹਾਰਾਜ ਦੀ ਭੀੜ ਤਾਂ ਅਸੀਂ ਉੱਥੋਂ ਅੱਗੋਂ ਹੀ ਲੈ ਕੇ ਲੰਘਦੇ ਆ ਨਾ ਜੀ। ਹੂੰ ਹੁਣ ਇਹ ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਉੱਥੇ ਜਿਹੜੀ ਹੈ ਸੇਵਾ ਦੀ ਘਾਟ ਹੈ। ਜੀ ਬੇਅਦਬੀ ਇੱਕ ਲਫ਼ਜ਼ ਹੋਰ ਹੈ। ਹੂੰ ਹੁਣ ਜੀ ਉੱਥੇ ਮਹਾਰਾਜ ਦੀ ਭੀੜ ਗਈ, ਉਹ ਗੱਡੀ 'ਚ ਪਈ ਹੈ ਮਹਾਰਾਜ ਦੀ ਭੀੜ, ਉੱਥੇ ਜਾ ਕੇ ਅੰਦਰ ਜਾ ਕੇ ਅੰਮ੍ਰਿਤ ਛਕਾ ਕੇ ਬਾਹਰ ਆ ਗਏ ਨੇ। ਮੈਨੂੰ ਲੱਗਦਾ ਕਿਸੇ ਨੂੰ ਧਾਰਾ ਦੀ ਸਮਝ ਹੀ ਨਹੀਂ ਆਉਂਦੀ, ਧਾਰਾ ਲੱਗਦੀ ਕਿਹੜੀ ਉਸ ਦੀ। ਬਿਲਕੁਲ ਉਹ ਲੋਕਾਂ ਨੂੰ ਸਮਝ ਨਹੀਂ ਆ ਰਹੀ, ਪੁਲਿਸ ਵਾਲਿਆਂ ਨੂੰ, ਕਿ ਧਾਰਾ ਲਾਈਏ ਤੇ ਲਾਈਏ ਅਸੀਂ ਇਸ 'ਤੇ ਕੀ ਹੋਣਾ। ਜੀ ਮਹਾਰਾਜ ਦੀ ਭੀੜ ਆ ਗਈ, ਭੀੜ ਲੈ ਕੇ ਵਾਪਸ ਆ ਗਏ, ਉਹ ਗੱਡੀ 'ਚ ਭੀੜ ਹੈ ਮਹਾਰਾਜ ਦੀ। ਹੂੰ ਉਹਨੂੰ ਨਾ ਤਾਂ ਪੁਲਿਸ ਵਾਲਿਆਂ ਨੇ ਬੇਅਦਬੀ ਕੀਤੀ ਹੈ ਜਿਹੜੀ ਗੱਲ ਕਹਿਣ ਵਾਲੀ ਹੈ, ਨਾ ਹੀ ਇਹਨਾਂ ਨੇ ਬੇਅਦਬੀ ਕੀਤੀ ਹੈ ਮਹਾਰਾਜ ਦੀ। ਉਹ ਤਾਂ ਭੀੜ ਲੈ ਕੇ ਗਏ ਨੇ, ਵਾਪਸ ਆ ਗਏ। ਹਾਂ, ਜਿਹੜੀ ਇਹਨਾਂ ਨੂੰ ਸੱਟਾਂ ਲੱਗਦੀਆਂ ਨੇ, 307 ਲੱਗ ਜੇ ਚਾਹੇ, ਉਹ ਪਰਚਾ ਦਰਜ ਕਰਤਾ, ਗੱਲ ਖਤਮ ਹੋ ਗਈ। ਜੀ ਗੱਲ NSA ਦੀ ਹੈ, ਨੈਸ਼ਨਲ ਸਿਕਿਉਰਿਟੀ ਐਕਟ। ਉਹ ਕਿਉਂ ਲਾਇਆ ਗਿਆ? ਗੁੱਸਾ ਤਾਂ ਉਸ ਚੀਜ਼ ਦਾ ਹੈ। ਹੂੰ ਫਰੈਂਕਲੀ ਮੈਂ ਤੁਹਾਨੂੰ ਦੱਸਣਾ, ਜੀ ਮੈਨੂੰ ਤਾਂ ਪੂਰਾ ਇਸ ਚੀਜ਼ ਦਾ ਮਨ 'ਚ ਹੈ ਹੂੰ ਕਿ ਯਾਰ ਤੁਸੀਂ ਸਾਨੂੰ ਉਹ ਐਕਟ ਲਿਆ ਕੇ ਦਿੱਲੀ ਨੂੰ ਖੁਸ਼ ਕਰਨ ਲਈ ਦੇਤਾ ਜਿਹੜਾ ਸਾਡੇ ਅੱਗੇ ਪੀੜ੍ਹੀਆਂ ਦਰ ਪੀੜ੍ਹੀਆਂ ਸਾਡੇ ਤੇ ਉਹ ਐਕਟ ਲੱਗਣਾ ਕਰਨਾ। ਹੂੰ ਸਾਡੇ 117 MLA ਚੁਣੇ, ਜਿਨ੍ਹਾਂ 'ਚ 2 ਬੋਲੇ ਨੇ ਮੇਰੇ ਦੇਖਣ 'ਚ, ਜੀ ਇੱਕ ਖੈਰਾ, ਇੱਕ ਐਲੀਸ਼ਰ ਬੋਲਿਆ, ਹੂੰ ਤੇ 115 MLA ਕਿੱਥੇ ਗਏ ਜਿਨ੍ਹਾਂ ਨੇ ਪੰਜਾਬ ਦਾ ਪਾਣੀ ਪੀਤਾ ਸੀ। ਹੂੰ ਹੁਣ ਸਰਦਾਰ ਖੁੱਡੀਆਂ ਨੇ, ਉਹਨਾਂ ਤੇ ਮੈਂ ਬੜੀ ਰਿਸਪੈਕਟ ਕਰਦਾ, ਬੜੇ ਸ਼ਰੀਫ ਜਿਹੇ ਬੰਦੇ ਨੇ ਉਹ, ਪਰ ਉਹਨਾਂ ਦਾ ਫਰਜ਼ ਬਣਦਾ ਸੀ। ਹੂੰ ਫਰਜ਼ ਇਹ ਬਣਦਾ ਸੀ ਯਾਰ, ਜਿਹੜੀਆਂ ਧਾਰਾਂ ਲੱਗਦੀਆਂ ਨੇ ਲੱਗ ਗਈਆਂ, ਗੱਲ ਖਤਮ ਹੈ। ਜੀ ਜੇ ਮੈਂ ਸੱਟ ਮਾਰੀ ਆ, ਮੇਰੇ ਤੇ ਪਰਚਾ ਦਰਜ ਹੋਣਾ ਹੀ ਹੋਣਾ, ਉਸ ਤੋਂ ਮੈਂ ਡਿਨਾਈ ਕਿਵੇਂ ਕਰੂੰਗਾ? ਗੱਲ NSA ਦੀ ਉਹ ਕਿਉਂ ਲਾਈ ਗਈ? ਹੂੰ ਆਪਦੇ ਪੰਜਾਬ ਦੇ ਮੁੰਡਿਆਂ ਨੂੰ ਤੁਸੀਂ ਭੱਠੀਆਂ ਸੁੱਟ ਆਏ ਜਾ ਕੇ ਯਾਰ। ਕੀ ਲੱਗਦਾ ਵੀ MLA ਹੋਰਾਂ ਨੂੰ ਪਤਾ, ਜਿਹੜੇ MLA ਸਾਹਿਬ ਅਸੀਂ ਇੱਥੋਂ ਚੁਣ ਕੇ ਤੋਰੇ, ਉਹਨਾਂ ਨੂੰ ਪਤਾ ਹੈਗਾ ਵੀ NSA ਇੰਨੀ ਖਤਰਨਾਕ ਧਾਰਾ ਜੀ? ਪਤਾ ਸਾਰਾ ਹੈ, ਇੱਕ ਲਫ਼ਜ਼ ਨਹੀਂ ਬੋਲੇ। ਇਹੀ ਕਿਸੇ ਹੋਰ ਮੇਰੇ ਖਿਆਲ ਪਾਰਟੀ ਨੇ ਲਾਈ ਹੁੰਦੀ ਤੇ ਸੜਕਾਂ 'ਤੇ ਕੱਪੜੇ ਪਾੜਨੇ ਜਾ ਕੇ ਇਹਨਾਂ ਨੇ। ਪ੍ਰਤਾਪ ਸਿੰਘ ਬਾਜਵਾ ਹੋਰੇ ਵੀ ਕਹਿੰਦੇ ਨਜ਼ਰ ਆਏ ਨੇ, ਪ੍ਰੈਸ ਕਾਨਫਰੰਸ ਕਰੀ ਨੇ, ਉਹ ਕਹਿੰਦੇ ਨੇ ਕਿ ਅਸੀਂ ਪੰਜਾਬ ਸਰਕਾਰ ਦੇ ਨਾਲ ਚਟਾਨ ਵਾਂਗ ਖੜਾਂਗੇ ਜੇਕਰ ਕੋਈ ਪੰਜਾਬ ਦਾ ਮਾਹੌਲ ਖਰਾਬ ਕਰੂ। ਬਿਲਕੁਲ ਗੱਲ ਵਾਜਬ ਹੈ। ਉਹਨਾਂ ਦੀ ਸਰਕਾਰ ਨੇ 25,000 ਫੇਕ ਐਨਕਾਊਂਟਰ ਕੀਤਾ ਹੈ। ਉਹਨਾਂ ਨੇ ਤਾਂ ਮੇਰੇ ਦੇਖਣ 'ਚ, ਜਦੋਂ ਜਥੇਦਾਰ ਉਦੋਂ ਪਹਿਲਾਂ ਸੀ, ਉਦੋਂ ਵੀ ਆਪਾਂ ਸੈਂਟਰ 'ਚ ਕਾਂਗਰਸ ਦੀ ਗਵਰਨਮੈਂਟ ਸੀ, ਜਥੇਦਾਰ ਕੌਂਕੇ ਸੀ, ਜਿਨ੍ਹਾਂ ਨੂੰ ਕੋ ਕੇ ਮਾਰਿਆ ਗਿਆ ਹੈ। ਉਹਨਾਂ ਦੇ ਰਾਜ ਦੇ ਅੰਦਰ ਤਾਂ ਕਾਂਗਰਸ ਦੀ ਗਵਰਨਮੈਂਟ ਸੀ। ਸੈਂਟਰ ਦੇ ਵਿੱਚ ਜਦੋਂ ਅਕਾਲ ਤਖਤ ਸਾਹਿਬ ਨੂੰ, ਜਿੱਥੇ 6ਵੇਂ ਪਾਤਸ਼ਾਹ ਨੇ ਬਣਾਇਆ ਸੀ, ਉਹਦੇ ਤੇ ਬੰਬ ਸੁੱਟੇ ਗਏ ਸੀ। ਉਹ ਤਾਂ ਇੱਕ ਕੰਪਨੀ ਅਲੱਗ ਹੈ ਨਾ ਜੀ। ਉਹ ਤਾਂ ਕਿਤੇ ਵੀ ਨਹੀਂ ਕਹਿੰਦੇ ਕਿ ਬੰਦੇ ਕਤਲ ਕਿਉਂ ਹੁੰਦੇ ਨੇ, ਸਿੱਖ ਕਤਲ ਕਿਉਂ ਹੁੰਦੇ ਨੇ, ਗੁਰਦੁਆਰਿਆਂ ਤੇ ਹਮਲੇ ਕਿਉਂ ਹੁੰਦੇ ਨੇ। ਜਦੋਂ ਪ੍ਰਤਾਪ ਸਿੰਘ ਕੈਰੋਂ ਸੀ, ਸਿੱਖਾਂ ਨੂੰ ਬੜਾ ਮਾਰਿਆ ਕੁੱਟਿਆ ਗਿਆ ਸੀ ਉਦੋਂ। ਪੰਜਾਬੀ ਸੂਬਾ ਕਿਉਂ ਮੰਗਦੇ? 1961 'ਚ ਵੀ ਹਮਲੇ ਹੋਏ ਸੀ ਗੁਰਦੁਆਰਿਆਂ ਦੇ ਉੱਪਰ। ਉਹ ਤਾਂ ਉਹਨਾਂ ਦੀ ਸੋਚ ਹੈ, ਉਹ ਤਾਂ ਨਾਲ ਹੀ ਰਹਿਣੀ ਹੈ। ਕਾਂਗਰਸ ਦੇ ਵਿੱਚੋਂ ਮੈਂ ਸੁਖਪਾਲ ਸਿੰਘ ਖਹਿਰੇ ਦਾ ਨਾਂ ਕਿਉਂ ਲੈ ਰਿਹਾ? ਕਿਤੇ ਨਾ ਕਿਤੇ ਆਦਮੀ ਦਾ ਨਾ ਜਿਹੜਾ ਪਿਛੋਕੜ ਹੁੰਦਾ ਉਹ ਸਾਥ ਦਿੰਦਾ ਹੈ। ਸੁਖਪਾਲ ਸਿੰਘ ਖਹਿਰੇ ਦੇ ਜਿਹੜੇ ਫਾਦਰ ਸੀ ਉਹ ਸਿੱਖ ਮਾਈਂਡਡ ਸੀ, ਤੇ ਫਿਰ ਇਲਾਜ 'ਚ ਤਾਂ ਫਰਕ ਆਉਣਾ ਹੀ ਹੈ ਨਾ ਜੀ। ਉਹ ਜੀ ਸੋ ਉਹ ਸੁਖਪਾਲ ਖਹਿਰੇ ਦਾ ਬੋਲਣਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਦੇਖੋ ਇਹੋ ਜਿਹੇ ਲੀਡਰ ਬੋਲਣਗੇ ਤਾਂ ਸਾਡਾ ਫਾਇਦਾ ਕਰਨਗੇ। ਹੁਣ ਤੁਸੀਂ ਕਰਨਾਟਕਾ ਦੇ ਤਾਮਿਲ ਦੇ ਲੀਡਰ ਲਾਓ, ਉਹ ਆਪਦੇ ਲੋਕਾਂ ਦੇ ਉਲਟ ਨਹੀਂ ਬੋਲਦੇ, ਆਪਦੀ ਸਟੇਟ ਦੇ ਉਲਟ ਨਹੀਂ ਬੋਲਦੇ। ਇਹ ਆਪਦੇ ਲੋਕਾਂ ਦੇ, ਆਪਦੀ ਕੌਮ ਦੇ ਉਲਟ ਬੋਲਦੇ ਨੇ, ਹਮੇਸ਼ਾ ਹੀ ਬੋਲਦੇ ਨੇ ਕਾਂਗਰਸ ਤਾਂ। ਤੇ ਮੈਂ ਤੁਹਾਨੂੰ ਕਹਿ ਕੇ ਹਟਿਆ, ਇਹਨਾਂ 'ਚ 115 'ਚ ਕੋਈ ਬੋਲਿਆ ਹੀ ਨਹੀਂ, 99 ਤਾਂ ਬਿਲਕੁਲ ਹੀ ਨਹੀਂ ਬੋਲੇ। ਇੱਕ ਇਹਨਾਂ ਦਾ ਲੀਡਰ ਹੋਰ ਸੀ ਜਿਹੜਾ ਕਹਿੰਦਾ ਹੁੰਦਾ ਸੀ ਬੇਅਦਬੀ ਕਾਂਡ ਤੇ ਬੋਲਦਾ ਸੀ ਹਮੇਸ਼ਾ, ਪਰ ਉਹ 4-5 ਦਿਨ ਹੋ ਗਏ ਨੇ ਉਹ ਲੀਡਰ ਇਹਨਾਂ ਦਾ ਬੋਲਿਆ ਨਹੀਂ MLA ਜੀ। ਉਹ ਇੰਟੈਲੀਜੈਂਟ ਵੀ ਹੈ, ਉਹਨੂੰ ਪਤਾ ਵੀ ਸੀ, ਪਰ NSA ਤੇ ਕਿਉਂ ਨਹੀਂ ਬੋਲਿਆ? ਕੌਣ ਸੀ
ਇਹਨਾਂ ਦੇ ਇਹੀ ਲੀਡਰ ਹੈ ਅੰਮ੍ਰਿਤਸਰ ਤੋਂ ਹੀ, ਆਪਾਂ ਨਾਂ ਕੀ ਲੈਣਾ। ਕਿਉਂ ਨਹੀਂ ਬੋਲਦਾ? ਉਹ ਤਾਂ ਇੰਟੈਲੀਜੈਂਟ ਬੰਦਾ, ਨੂੰ ਤਾਂ ਪਤਾ NSA ਨਹੀਂ ਬਣਨੀ ਚਾਹੀਦੀ, ਸਾਰਾ ਪਤਾ ਹੈ। ਜਿਹੜੀ ਧਾਰਾ 307 ਬਣਨੀ, ਉਹ ਗੱਲ ਅੱਡ ਹੈ। NSA ਤੇ ਕਿਉਂ ਨਹੀਂ ਬੋਲੇ ਜੀ? ਤੁਸੀਂ ਪੰਜਾਬ ਦੇ ਹਮਦਰਦ ਬਣਦੇ ਹੋ, ਤੁਸੀਂ ਕਹਿੰਦੇ ਹੋ ਪੰਜਾਬ ਮੇਰਾ ਹੈ, ਤੁਸੀਂ ਕਹਿੰਦੇ ਹੋ ਸਿੱਖ ਤੁਹਾਡੇ ਨੇ। ਉਹ ਸਿੱਖ ਤਾਂ ਐਡੇ ਭਲੇ ਮਾਨਸ ਨੇ, ਤੁਹਾਨੂੰ ਅਸੀਂ ਮੈਡਲ ਤੇ ਮੈਡਲ ਦਿੱਤੀ ਜਾਂਦੇ ਯਾਰ ਜੀ। ਅਸੀਂ ਤਾਂ ਕਿਤੇ ਤੁਹਾਨੂੰ ਪਿੱਛੇ ਹੀ ਨਹੀਂ ਰੱਖਿਆ। ਅਸੀਂ ਤਾਂ ਅੱਜ ਤੱਕ ਕਿਹਾ ਹੀ ਨਹੀਂ ਤੂੰ ਕਿਹੜੀ ਸਟੇਟ 'ਚੋਂ ਆਇਆ, ਕਿਹੜੀ 'ਚ ਰਹਿਣਾ ਤੂੰ। ਬਿਲਕੁਲ ਅੱਜ ਤੱਕ ਕਸਰ ਨਹੀਂ ਛੱਡੇ ਸਾਡੇ ਸਿੱਖਾਂ ਨੇ। ਤਾਂ ਅੱਜ ਜਿਹੜੇ ਬੰਦਿਆਂ ਨੇ ਸਨਮਾਨਿਤ ਕੀਤਾ, ਉਹ ਸਵਾਲ ਕਿਤੇ ਮੋਬਾਈਲ ਕੀਤਾ ਉਹਨਾਂ ਨੇ ਇੱਕ ਵਾਰੀ? ਜਿਹੜੇ ਜਥੇਦਾਰ ਤੁਹਾਡੇ ਮੈਡਲ ਦੇ ਕੇ ਆਏ ਸੀ, ਉਹਨਾਂ ਨੇ ਮੋਬਾਈਲ ਕੀਤਾ ਕਿ ਇਹ ਭਾਈ ਸਾਹਿਬ ਤੁਸੀਂ ਬੋਲਦੇ ਕਿਉਂ ਨਹੀਂ? NSA ਲੱਗੀ ਆ, ਗਲਤ ਹੈ। ਇੱਕ ਬੰਦੇ ਨੂੰ ਤੁਸੀਂ ਘੇਰਾ ਹੀ ਪਾਇਆ, ਗੱਡੀਆਂ ਪਿੱਛੇ ਅਸੀਂ ਲਾਈਆਂ ਨੇ ਕਿ ਜਿਵੇਂ ਉਹ ਬਹੁਤ ਵੱਡਾ ਕ੍ਰਿਮੀਨਲ ਬੰਦਾ ਹੋਵੇ। ਉਸ ਬੰਦੇ ਦੀ ਬੈਕਗਰਾਉਂਡ ਕੀ ਦੱਸ ਦਿਓ ਤੁਸੀਂ ਮੈਨੂੰ ਜੀ। ਕਿਹੜਾ ਪਰਚਾ ਦਰਜ ਹੈ? ਕੋਈ 302 ਦਾ, ਕੋਈ ਡਕੈਤੀ ਦਾ, ਕੋਈ ਫਰੌਤੀ ਦਾ, ਕੋਈ ਦੂਜੀ ਕੌਮ 'ਤੇ ਹਮਲਾ ਕਰਨ ਦਾ, ਦੱਸੋ ਨਾ ਕਾਹਦਾ ਹੈ? 307 ਲਾਓਗੇ, 353 ਬਣੇਗੀ। ਤੇ ਕੀ 307 ਤੇ 353 ਦੇ ਜਿਹੜੇ ਮੁਲਜ਼ਮ ਹੁੰਦੇ ਨੇ ਪੰਜਾਬ ਦੇ ਅੰਦਰ, ਉਹਨਾਂ ਤੇ ਆਪਾਂ 50,000 ਜਾਂ 20,000 ਫੌਜ ਲੈ ਕੇ ਫੜਦੇ ਆਪਾਂ ਉਹਨਾਂ ਨੂੰ? ਕੀ ਆਪਾਂ ਸਾਰੇ ਪੰਜਾਬ ਨੂੰ ਆਪਾਂ ਅੰਦਰ ਕਰ ਦਿੰਦੇ ਆ, ਯੂਥ ਨੂੰ, ਬੱਚਿਆਂ ਨੂੰ? ਹੁਣ ਦੱਸੋ, ਜਿਹੜਾ 20-21 ਸਾਲ ਦਾ ਮੁੰਡਾ 57 'ਚ ਅੰਦਰ ਰਹਿ ਕੇ ਆਇਆ ਹੈ, ਸਰਦਾਰ ਭਗਵੰਤ ਸਿੰਘ ਮਾਨ, ਇਹ ਆਪਣੀ ਦੇਣ ਹੋ ਗਈ ਹੁਣ। ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਰੱਖਤਾ ਯਾਰ। ਕਹਿੰਦੇ ਕਿ ਜਿਹੜੇ ਬੱਚੇ ਨੇ ਪੜ੍ਹਨ ਦਾ ਟਾਈਮ ਸੀ, ਤੂੰ ਉਹਨੂੰ ਠਾਣਾ ਤੇ ਜੇਲ੍ਹਾਂ ਵਿਖਾਤੀਆਂ। ਕਹਿੰਦੇ ਕਿ ਅਸੀਂ ਤਾਂ ਕਿਹਾ ਸੀਗਾ ਕਿ ਭਾਈ ਅਮਰਤਪਾਲ ਸਿੰਘ ਦਾ ਸਾਥ ਨਾ ਦਿਓ, ਜਿਹੜਾ ਸਾਥ ਦੇਊਗਾ ਪੁਲਿਸ ਨੇ ਪਹਿਲਾਂ ਹੀ ਅਲਰਟ ਕਰਿਆ ਸੀ ਕਿ ਉਸ ਨੂੰ ਅਸੀਂ ਕੋਈ ਬਣਦੀ ਕਾਰਵਾਈ। ਕਿੰਨੇ ਦਿਨ ਪਹਿਲਾਂ ਕਿਹਾ ਸੀ? 15 ਦਿਨ ਪਹਿਲਾਂ ਤਾਂ ਸਿਕਿਉਰਿਟੀ ਦੇ ਰਿਹਾ ਤੁਸੀਂ ਅਮਰਤਪਾਲ ਨੂੰ, ਕਿ ਅਮਰਤਪਾਲ ਨੂੰ ਸਿਕਿਉਰਿਟੀ ਦੇਣੀ ਤੇ ਹਮਲਾ ਹੋ ਜਾਊਗਾ। 15 ਦਿਨ ਪਹਿਲਾਂ ਤਾਂ ਤੁਹਾਨੂੰ ਉਹ ਬੜਾ ਵਧੀਆ ਲੱਗ ਰਿਹਾ ਤੇ 15 ਦਿਨਾਂ ਦੇ ਵਿੱਚ ਕੀ ਟੈਂਕ ਲੈ ਕੇ ਆ ਗਿਆ ਪੰਜਾਬ ਦੇ ਅੰਦਰ ਯਾਰ? ਬੰਦਾ ਤਾਂ ਉਹੀ ਹੈ, ਸਾਹਮਣੇ ਤੁਰਦਾ ਉਹ। ਗੱਲ ਹੁਣ ਉਸ ਦੀ ਨਹੀਂ, ਗੱਲ ਹੈ ਜਿਹੜੇ 20-21 ਸਾਲ ਦੇ ਮੁੰਡੇ ਅੰਦਰ ਬਾਏ ਸੀ। ਕਿਉਂ ਬਾਏ ਸੀ? ਕਿ ਉਹ ਕਿਹੋ ਜਿਹੇ ਸੀ? ਉਹਨਾਂ ਦੀ +1 +2 ਵਾਲੇ ਬੱਚੇ ਸੀ ਉਹ ਜੀ। ਉਹ ਕੀ ਕਹਿਣ ਕਰਕੇ ਫਿਊਚਰ 'ਚ ਆ ਕੇ ਜੇਲ੍ਹ 'ਚ ਰਹਿ ਕੇ ਆਏ ਸੀ ਯਾਰ। ਲਿਸਟਾਂ ਉਹਨਾਂ ਦੀਆਂ ਬਣ ਚੁੱਕੀਆਂ ਨੇ। ਮੈਂ ਫਿਰ ਇਹ ਗੱਲ ਕਰੂੰਗਾ, ਰਾਜ ਸਦਾ ਨਹੀਂ ਰਹਿੰਦੇ ਹੁੰਦੇ। MLA ਜਿੰਨੇ ਬੈਠੇ ਨੇ, ਮੂੰਹ ਬੰਦ ਕਰਕੇ ਬੈਠੇ ਹੋ। ਰੱਬ ਦਾ ਵਾਸਤਾ, ਆ ਤਾਂ ਪਹਿਲਾਂ ਵੀ ਸਾਡੇ ਕੋਲ ਹੈਗੇ ਸੀ ਜੀ। ਉਹ ਸਾਡੇ ਕੋਲ ਪਹਿਲਾਂ ਹੀ ਹੈਗੇ ਸੀ, ਬੇਅਦਬੀ ਕਰਾਉਣ ਵਾਲੇ ਤੇ ਸਾਰੇ ਕਰਨ ਵਾਲੇ ਪਹਿਲਾਂ ਵੀ ਲੀਡਰ ਹੈਗੇ ਸੀ। ਬਿਲਕੁਲ 25,000 ਫੇਕ ਐਨਕਾਊਂਟਰ ਕਰਨ ਵਾਲੇ ਵੀ ਸਾਡੇ ਕੋਲ ਲੀਡਰ ਹੈਗੇ ਸੀ। ਘਾਟ ਤਾਂ ਇੱਕ ਰਹਿ ਗਈ ਸੀ, ਪੰਜਾਬ ਤੋਂ ਬਾਹਰ ਜੇਲ੍ਹਾਂ 'ਚ ਭੇਜਣੋਂ ਤੁਸੀਂ ਪੂਰੀ ਕਰਤੀ ਜੀ। ਦੇਖੋ, ਕੋਈ ਬੰਦਾ ਕਿਸੇ ਤੋਂ ਝੁਕੇਗਾ, ਪਰ ਅਸੀਂ ਤਾਂ ਆਪਦੀ ਕੌਮ ਲਈ ਬੋਲਣਾ ਹੈ। ਠੀਕ ਆ, ਤੁਹਾਡੇ 'ਚ ਜ਼ੋਰ ਹੈਗਾ, ਵੱਧ ਤੋਂ ਵੱਧ ਤੁਸੀਂ ਮਰਾ ਸਕਦੇ ਹੋ। ਇਹੀ ਹੈ ਨਾ, ਅੱਜ ਸਾਨੂੰ ਮਾਰੋਗੇ, ਕੱਲ੍ਹ ਕੋਈ ਹੋਰ ਉੱਠ ਕੇ ਆ ਜਾਏਗਾ। ਬਿਲਕੁਲ ਇਹ ਗੱਲਾਂ ਨਹੀਂ ਰੁਕਣੀਆਂ, ਗੱਲਾਂ ਨਹੀਂ ਖਤਮ ਹੋਣੀਆਂ। ਇਹ ਸਵਾਲ ਤੁਹਾਨੂੰ ਸਦਾ ਤੁਹਾਡੇ ਮੂੰਹ 'ਤੇ ਰਹਿਣਾ, ਆਮ ਆਦਮੀ ਵਾਲਿਓ ਜੀ। ਹੁਣ ਤੁਸੀਂ ਵੀ ਦੂਜਿਆਂ ਕੋਲ ਤੁਰ ਫਿਰ ਨਹੀਂ ਸਕਣਾ। ਤੁਸੀਂ ਕਿਹੜੇ ਮੂੰਹ ਨਾਲ ਪੰਜਾਬ 'ਚ ਆ ਕੇ ਗੱਲ ਕਰੋਗੇ? ਕਿਹੜੇ ਮੂੰਹ ਨਾਲ ਕਹੋ ਕਰੋਗੇ ਕਿ ਸਿੱਖ ਸਾਡੇ? ਫਿਰ ਕਹਿੰਦੇ ਹੋ ਤੁਸੀਂ ਸਟਾਰਟਿੰਗ ਲਫ਼ਜ਼ ਕਿਹਾ ਸੀ ਕਿ ਖਾਲਿਸਤਾਨ ਕੀ ਹੈ। ਹੁਣ ਇਸ ਦਾ ਜਵਾਬ ਸਵਾਲ ਤੁਸੀਂ ਆਪ ਹੀ ਦੇ ਲਓ ਜੀ ਕਿ 20 ਸਾਲ ਦੇ 18 ਸਾਲ ਦੇ ਸਿੱਖ ਮੁੰਡੇ ਤੁਸੀਂ ਜੇਲ੍ਹਾਂ 'ਚ 5 10 ਦਿਨ ਭਾਈ ਰੱਖੇ ਯਾਰ। ਮੈਨੂੰ ਇਹ ਦੱਸ ਦਿਓ, ਇਹਦਾ ਫਿਊਚਰ ਕੈਰੀਅਰ ਕੀ ਸੀ? ਕਿਹੜੇ ਟੀਚਰਾਂ ਦੀ ਸਿੰਗਾਪੁਰ ਤੁਸੀਂ ਟੀਚਰ ਭੇਜੇ ਸੀ? ਸਿੰਗਾਪੁਰ ਤੋਂ ਟੀਚਰ ਤਾਂ ਸਿਖਾਲੇ, ਤੇ ਜਿਹਨਾਂ ਨੂੰ ਅੱਗੇ ਪੜ੍ਹਾਉਣਾ ਸੀ ਉਹ ਤੁਸੀਂ ਜੇਲ੍ਹਾਂ 'ਚ ਸੁੱਟਦੇ। ਟੀਚਰ ਸਿੰਗਾਪੁਰ ਭੇਜਤੇ ਤੇ ਜਵਾਕ ਜਿਹੜੇ ਨੇ ਉਹ ਜੇਲ੍ਹ ਭੇਜਤੇ। ਵਾਹ ਹੋਇਆ ਆਮ ਆਦਮੀ ਪਾਰਟੀ ਵਾਲੇ ਜੀ। ਬਿਲਕੁਲ। ਤਾਂ ਅਸੀਂ ਅੱਜ ਜਿਹੜੀ ਮੁਲਾਕਾਤ ਆ ਇਹ ਸਪੈਸ਼ਲ ਕੀਤੀ ਹੈ ਕਿਉਂਕਿ ਸ਼ਾਇਦ 18 ਤਰੀਕ ਤੋਂ ਬਾਅਦ ਇਹ ਪਹਿਲੀ ਮੁਲਾਕਾਤ ਹੋਣੀ ਹੈ ਜਿਹੜੀ ਕਿ ਅਮਰਤਪਾਲ ਸਿੰਘ ਤੇ ਵਿਚਾਰ ਚਰਚਾ ਹੋਈ ਆ, ਤੇ ਦੂਸਰੀ ਫਰੀਦਕੋਟ ਦੇ ਵਿੱਚ ਅੱਜ ਬਾਦਲਾਂ ਦੇ ਵੱਲੋਂ ਜਿਹੜਾ ਕਿ ਇੱਕ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਵੱਡਾ ਇਕੱਠ ਕਰਿਆ ਗਿਆ, ਉਸ ਦੇ ਉੱਪਰ ਗੱਲਬਾਤ ਹੋਈ ਆ, ਵਿਚਾਰ ਚਰਚਾ ਹੋਈ ਆ। ਤਾਂ ਅਜਿਹੀ ਵਿਚਾਰ ਚਰਚਾ ਸਮੇਂ-ਸਮੇਂ 'ਤੇ ਹੁੰਦੀ ਰਹੂਗੀ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ TV ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਆ ਗਏ ਨਹੀਂ ਉਹਦਾ ਨਹੀਂ। ਖਾਰਾ ਸਾਹਿਬ, ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ ਕਿੱਥੇ ਖੜਾ ਦੇਖਦੇ ਹੋ, ਕਿਵੇਂ ਦੇਖਦੇ ਹੋ? और अब पंजाब से बड़ी खबर। दरअसल पंजाब पुलिस ने इन मैसिव एम्बैरेसमेंट पंजाब पुलिस एंड गवर्नमेंट सेपरेटिस्ट और अमृतपाल से जुड़ी इस वक्त की बड़ी अपडेट सामने आ रही है। सूत्रों के मुताबिक खबर यह है कि भगोड़ा अमृतपाल विक्टिम
ਐਡਾ ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਆ, ਪਰ ਜਦ ਕਿ ਬਣਦਾ ਨਹੀਂ ਸੀ, ਉਹ ਖਤਰਨਾਕ ਬਣਦਾ ਨਹੀਂ ਨਾ ਹੀ। ਪੰਜਾਬ ਦਾ ਮਾਹੌਲ ਖਤਰਨਾਕ ਹੈ ਤੇ ਪੰਜਾਬ ਨੂੰ ਬਰਬਾਦ ਵਿਖਾਉਣ ਵਾਲਾ ਕੌਣ ਹੈ? ਇਹਦਾ ਕਾਰਨ ਕੀ ਮੰਨਦੇ? 307 ਲੱਗ ਜਾਣੀ। 307 ਤਾਂ ਸਾਨੂੰ ਦੇਣ ਲੱਗ ਗਏ ਨੇ ਪ੍ਰਸ਼ਾਦ ਆਕੂਏ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ। ਡੈਫੀਨੇਸ਼ਨ ਅਟੈਂਪਟ ਟੂ ਮਰਡਰ, ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ। ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ, ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ, ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ। ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫੇਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ, ਫੇਰ ਕੀ ਹੋਇਆ ਜੇ ਰਾਮ ਰੀਮ ਦੀ ਸਪੋਰਟ ਕਰਤੀ। ਇਹ ਤਾਂ ਉਹ ਸਿੱਖ ਸੀ। ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ ਕਿ ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50,000 ਬੰਦਾ ਲੈ ਕੇ ਚੱਲਦੇ ਹੋ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ ਗਿਆ, ਉਹ ਬੇਅਦਬੀ ਕੀਤੀ ਗਈ ਜਿਹੜੀ ਐ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ, ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ। ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦਾ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ। NSA ਐਕਟ ਦਾ ਮਤਲਬ ਕੀ ਆ? ਅਕਾਲੀ ਦਲ ਨੂੰ ਕੋਸਦੇ ਆ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ। ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ, ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਕਿ ਅਸੀਂ ਪਿੱਛੇ ਨਹੀਂ ਰਹੇ। ਪਰ ਆਹ ਨਹੀਂ ਸੀ ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬੰਦੀ NSA ਕਿਉਂ ਲਵਾਣੀ? AKF ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ, AKF ਉਸ ਦੇ ਘਰ ਦੇ ਮੂਹਰੇ ਲਿਖਿਆ ਮਿਲਿਆਗਾ। ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ, ਕਹਿੰਦੇ ਕਿ ਅਮਰਪਾਲ ਸਿੰਘ ਤਾਂ ਭਗੌੜਾ ਗਾ, ਕਹਿੰਦੇ ਪਰ ਉਸਦੇ ਸਾਥੀ ਆ ਜਿਹੜੇ ਉਹ ਚੱਕੇ ਜਾ ਰਹੇ ਨੇ। ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ। ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਗਾ, ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲਾਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? 84 ਤੋਂ ਬਾਅਦ 'ਚ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ। ਉਹ 1955 'ਚ ਹਮਲਾ ਹੋ ਜਾਂਦਾ। ਉਸ ਤੋਂ ਬਾਅਦ ਗੁਰਦੁਆਰਿਆਂ ਤੇ ਲਗਾਤਾਰ ਹਮਲੇ ਹੋ ਰਹੇ। ਸਿੱਖ ਕਰੇ ਤੇ ਕੀ ਕਰੇ? ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ ਸਾਡੇ ਉਲਟ ਬੋਲਿਆ ਜਾ ਕਿ ਕੁਝ ਬੰਦੇ ਨੇ ਜੀ ਉਹਨਾਂ ਦੀ ISI ਨਾਲ ਸੰਬੰਧ। ਤੁਹਾਡੇ ਸੰਬੰਧ ਹੈਗੇ ਜੀ ਜਿਵੇਂ ਉਹ ਬੋਲਦੇ? ਸਾਡੇ ਸੰਬੰਧ ਤਾਂ ਜਿਹੜੇ ਆ, ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ? ਸਾਡੇ ਤਾਂ ਆਪਦੇ ਬੜੇ ਮਾੜੇ ਲੈ ਮੈਂ ਲਗਾਤਾਰ ਬੋਲੀ ਜਾਵਾਂਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣਗੇ। ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ, ਉਹ ਸਾਰੇ ਬੰਦੇ ਬਰੀ। ਅੰਮ੍ਰਿਤਪਾਲ ਸਿੰਘ ਦੀਆਂ ਲੋਕੇਸ਼ਨਾਂ ਵਾਇਰਲ ਹੋ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ। ਗੱਲ NSA ਦੀ, ਨੈਸ਼ਨਲ ਸਿਕਿਉਰਿਟੀ ਐਕਟ, ਉਹ ਕਿਉਂ ਲਾਇਆ ਗਿਆ? ਗੁੱਸਾ ਤਾਂ ਉਸ ਚੀਜ਼ ਦਾ। ਫਰੈਂਕਲੀ ਮੈਂ ਤੁਹਾਨੂੰ ਦੱਸਦਾ, ਮੈਨੂੰ ਤਾਂ ਪੂਰਾ ਇਸ ਚੀਜ਼ ਦਾ ਮਨ ਚ। ਹੁਣ ਦੱਸੋ, ਜਿਹੜਾ 20-21 ਸਾਲ ਦਾ ਮੁੰਡਾ 57 ਚ ਅੰਦਰ ਰਹਿ ਕੇ ਆਇਆ ਹੈ, ਸਰਦਾਰ ਭਗਵੰਤ ਸਿੰਘ ਮਾਨ, ਇਹ ਆਪਣੀ ਦੇਣ ਹੋ ਗਈ ਹੋਣਾ। ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਸੋ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਪੰਜਾਬ ਦਾ ਮਾਹੌਲ ਕੀ ਆ, ਪੰਜਾਬ ਦੇ ਵਿੱਚ ਵਰਤਾਂਤ ਕੀ ਸਿਰਜਿਆ ਜਾ ਰਿਹਾ। ਤਾਂ ਪੰਜਾਬ ਦੇ ਬੇਸ਼ੱਕ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਵੱਡੇ ਅਦਾਰਿਆਂ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਪੰਜਾਬ ਪੁਲਿਸ ਦੀ ਗੱਲ ਕਰ ਲਈਏ, ਜਾਂ ਬੇਸ਼ੱਕ ਅਸੀਂ ਰਾਜਨੀਤਿਕ ਧਿਰਾਂ ਦੀ ਗੱਲ ਕਰ ਲਈਏ, ਤਾਂ ਹਰ ਪਾਸੇ ਚਰਚਾ ਇੱਕੋ ਆ, ਹਰ ਇੱਕ ਦੇ ਬੁੱਲਾਂ 'ਤੇ ਨਾਮ ਇੱਕੋ ਆ ਕਿ ਅਮਰਤਪਾਲ ਸਿੰਘ ਆਖਰ ਹੈ ਕਿੱਥੇ। ਤਾਂ ਦੂਸਰੇ ਪਾਸੇ ਜੇਕਰ ਅਸੀਂ ਗੱਲ ਕਰਦੇ ਹਾਂ ਅੱਜ ਦੀ, ਤਾਂ ਅੱਜ ਫਰੀਦਕੋਟ ਦੇ ਵਿੱਚ ਇੱਕ
ਇਕੱਠ ਹੁੰਦਾ, ਵੱਡਾ ਇਕੱਠ ਹੁੰਦਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਕੀਤਾ ਜਾਂਦਾ, ਤਾਂ ਉਸ ਫਰੀਦਕੋਟ ਦੇ ਵਿੱਚ ਜਿਹੜਾ ਇਕੱਠ ਹੁੰਦਾ ਉਸ ਦਾ ਕਾਰਨ ਕੀ ਸੀ? ਤਾਂ ਸਾਡੇ ਨਾਲ ਇਹਨਾਂ ਸਾਰੇ ਮੁੱਦਿਆਂ ਦੇ ਉੱਪਰ ਐਡਵੋਕੇਟ ਹਰਪਾਲ ਸਿੰਘ ਖਾਰਾ ਮੌਜੂਦ ਨੇ। ਅਸੀਂ ਪਹਿਲਾਂ ਸਵਾਗਤ ਕਰਾਂਗੇ ਇੰਡੋਜ਼ ਟੀਵੀ ਤੇ ਜੀ। ਬਹੁਤ ਬਹੁਤ ਸਵਾਗਤ ਹੈ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਜੀ। ਖਾਰਾ ਸਾਹਿਬ, ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ ਕਿੱਥੇ ਖੜਾ ਦੇਖਦੇ ਹੋ, ਕਿਵੇਂ ਦੇਖਦੇ ਹੋ? ਦੇਖੋ ਜੀ, ਪੰਜਾਬ ਦਾ ਮਾਹੌਲ ਹੈ ਜਿਹੜਾ ਉਹ ਇੱਕ ਐਡਾ ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਹਾਂ, ਪਰ ਜਦ ਕਿ ਬਣਦਾ ਨਹੀਂ ਸੀ ਉਹ ਖਤਰਨਾਕ ਬਣਦਾ ਨਹੀਂ, ਨਾ ਹੀ ਪੰਜਾਬ ਦਾ ਮਾਹੌਲ ਖਤਰਨਾਕ ਹੈ। ਇਹਨੂੰ ਕੌਣ ਦਿਖਾ ਰਿਹਾ ਵਰਲਡ ਦੇ ਵਿੱਚ ਜੀ? ਦੁਨੀਆ ਦੇ ਉੱਪਰ ਜੇ ਕਿਤੇ ਕੋਈ ਮੋਬਾਈਲ ਆਉਂਦਾ ਤਾਂ ਇੱਕੋ ਮੋਬਾਈਲ ਆਉਂਦਾ ਕਿ ਪੰਜਾਬ 'ਚ ਤਾਂ ਅੱਗ ਲੱਗੀ ਹੋਈ ਹੈ। ਤੇ ਪੰਜਾਬ ਨੂੰ ਬਰਬਾਦ ਵਿਖਾਉਣ ਵਾਲਾ ਕੌਣ ਹੈ? ਪੰਜਾਬ ਦੀ ਬਰਬਾਦੀ ਵਿਖਾ ਕੇ ਫਾਇਦਾ ਕਿਹਨੂੰ ਹੈ? ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਪੰਜਾਬ ਨੂੰ ਨਿਸ਼ਾਨੇ ਤੇ ਕੌਣ ਬਣਾ ਰਿਹਾ ਹੈ। ਤੇ ਹਰ ਵਾਰ ਪਿਛਲੇ 75 ਸਾਲਾਂ 'ਚ ਇਹੀ ਹੋਇਆ ਹੈ। ਜਦ ਵੀ ਕਿਸੇ ਨੇ ਵੋਟ ਲੈਣੀ ਹੈ ਸੈਂਟਰ ਦੇ ਅੰਦਰ ਤਾਂ ਇੱਕ ਲਫ਼ਜ਼ ਆਉਂਦਾ ਕਿ ਪੰਜਾਬ ਦਾ ਬੁਰਾ ਹਾਲ ਹੈ, ਪੰਜਾਬ ਤੇ ਅਸੀਂ ਕਾਬੂ ਪਾ ਲਿਆ। ਪੰਜਾਬ ਤੇ ਕਾਬੂ ਕੀ ਬਣਾ? ਪੰਜਾਬ ਤਾਂ ਵੈਸੇ ਹੀ ਬੜਾ ਵਧੀਆ। ਖਾਰਾ ਸਾਹਿਬ, ਅਜਿਹਾ ਕਿਉਂ ਹੁੰਦਾ? ਫਿਰ ਪੰਜਾਬ ਨੂੰ ਹੀ ਕਿਉਂ ਅਜਿਹਾ ਪੇਸ਼ ਕੀਤਾ ਜਾਂਦਾ? ਕਿਉਂਕਿ ਪੰਜਾਬ ਦੇ ਲੋਕ ਜਾਂ ਜੁਝਾਰੂ ਨੇ ਜਾਂ ਫਿਰ ਪੰਜਾਬ ਦੇ ਲੋਕ ਮਿਹਨਤੀ ਨੇ? ਸ਼ੁਰੂ ਤੋਂ ਲੈ ਕੇ ਅੱਜ ਤੋਂ ਨਹੀਂ, ਕਈ 100 ਸਾਲ ਤੋਂ ਲੈ ਕੇ ਪੰਜਾਬ ਨੇ ਹਮੇਸ਼ਾ ਹੀ ਵਿਦਰੋਹ ਕੀਤਾ ਹੈ। ਜਿਹੜੀ ਵੀ ਹਕੂਮਤ ਆਈ ਹੈ, ਜਿਹੜੀ ਹਕੂਮਤ ਨੇ ਜ਼ਬਰ ਤੇ ਜ਼ੁਲਮ ਕੀਤਾ ਜਾਂ ਤੰਗ ਪਰੇਸ਼ਾਨ ਕੀਤਾ ਹੈ, ਤਾਂ ਪੰਜਾਬ ਨੇ ਸਭ ਤੋਂ ਪਹਿਲਾਂ ਉਸ ਦਾ ਵਿਰੋਧ ਕੀਤਾ ਹੈ ਜੀ। ਉਹ ਚਾਹੇ ਲਹਿੰਦੇ ਸਾਈਡ ਤੋਂ ਹੋਵੇ ਚਾਹੇ ਚੜ੍ਹਦੇ ਸਾਈਡ ਤੋਂ ਹੋਵੇ। ਪੰਜਾਬ ਨੇ ਹਮੇਸ਼ਾ ਉਹਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਹੈ, ਸਿਰ ਨਹੀਂ ਝੁਕਾਇਆ ਪੰਜਾਬ ਨੇ। ਤੇ ਪੰਜਾਬ, ਦੂਸਰੀ ਗੱਲ ਇਹ ਹੈ ਕਿ ਪੰਜਾਬ ਨੂੰ ਜ਼ਿਆਦਾਤਰ ਸਿੱਖਾਂ ਦੀ ਸਟੇਟ ਹੀ ਮੰਨਿਆ ਜਾਂਦਾ। ਇੱਥੇ ਬਹੁਮਤ ਸਿੱਖਾਂ ਦੀ ਕਰਕੇ ਇੱਕ ਆਉਂਦਾ ਕਿ ਸਿੱਖ ਸਟੇਟ ਹੈ। ਦੂਸਰਾ, ਹਮੇਸ਼ਾ ਹਕੂਮਤਾਂ ਨੂੰ ਇੱਕ ਡਰ ਹੁੰਦਾ ਹੈ ਪੰਜਾਬ ਨੂੰ ਦਬਾਇਆ ਜਾਵੇ। ਜੇ ਕਿਤੇ ਪੰਜਾਬ ਉੱਠ ਖਲੋਤਾ ਤੇ ਕੱਲ ਨੂੰ ਜੋ ਅਸੀਂ ਕਰਨਾ ਹੈ ਉਹ ਸਾਡੀ ਰੁਕਾਵਟ ਬਣੇਗੀ ਜੀ। ਕਿਉਂਕਿ ਇਹਨਾਂ ਦੇ ਕੁਝ ਬੰਦੇ ਕਹਿੰਦੇ ਨੇ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ। ਕਿਉਂ ਨਾ ਸਿੱਖਾਂ ਤੇ ਅਜਿਹਾ ਡਰ ਪਾਇਆ ਜਾਵੇ, ਆਰਮੀ ਲਾ ਕੇ ਸਿੱਖਾਂ ਨੂੰ ਕੁੱਟ ਕੇ ਸੜਕਾਂ ਤੋਂ ਭਜਾਇਆ ਜਾਂਦਾ ਹੈ। ਕੱਲ ਦੀ ਗੱਲ ਹੈ ਮੇਰੇ ਦੇਖਣ 'ਚ, ਜੋ ਉੱਥੇ ਹਰੀਕੇ ਹੈਡ ਤੇ ਹੋਇਆ ਹੈ ਕਿ ਉੱਥੇ ਗੱਡੀਆਂ ਤੋੜੀਆਂ ਗਈਆਂ, ਮੋਟਰਸਾਈਕਲ ਤੋੜੇ ਗਏ। ਅਸੀਂ ਯਾਰ ਉੱਥੇ ਕੌਣ ਬੰਦਾ ਬੈਠਾ ਸੀ ਯਾਰ ਜੀ? ਉੱਥੇ ਤਾਂ ਪੰਜਾਬ ਦੇ ਲੋਕ ਸੀ, ਇੱਕ ਪ੍ਰੋਟੈਸਟ ਕਰ ਰਹੇ ਸੀ, ਸਾਇਲੈਂਟ ਪ੍ਰੋਟੈਸਟ ਕਰ ਰਹੇ ਸੀ। ਉੱਥੇ ਇੰਨਾ ਬੁਰਾ ਹਾਲ ਹੈ ਜੀ, ਉਲਟਾ ਉਹਨਾਂ ਤੇ 307 ਦਾ ਪਰਚਾ ਬਣਾਤਾ। ਇਹਦਾ ਕਾਰਨ ਕੀ ਮੰਨਦੇ ਹੋ? 307 ਲੱਗ ਜਾਣੀ? 307 ਤਾਂ ਸਾਨੂੰ ਦੇਣ ਲੱਗ ਗਏ ਨੇ ਪ੍ਰਸ਼ਾਦ ਆਕੂਏ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ ਜੀ। ਮਹੀਨੇ ਲਈ ਜਿਹੜਾ ਇਹਨਾਂ ਨੂੰ ਹੁੰਦਾ ਕਿ ਪੰਜਾਬ ਦੇ ਵਿੱਚ ਸਾਡੇ ਲਈ ਬੋਲਣ ਵਾਲਾ ਕੋਈ ਨਹੀਂ, ਉਹ ਤਾਂ ਬੰਦੇ ਅੰਦਰ ਗਏ, ਜਿਹੜੇ ਬਾਹਰ ਬੈਠੇ ਨੇ ਉਹ ਡਰ ਜਾਂਦੇ ਨੇ। ਕਿਉਂਕਿ 307 ਦਾ ਡੈਫੀਨੇਸ਼ਨ ਹੈ ਅਟੈਂਪਟ ਟੂ ਮਰਡਰ। ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ ਜੀ। 307 ਲਾ ਦਿਓ, ਲੋੜ ਹੀ ਨਹੀਂ ਪੈਂਦੀ ਤੁਹਾਨੂੰ ਕਿਸੇ ਚੀਜ਼ ਦੀ। ਸੋ ਉਹ ਧਾਰਾ ਬੜੀ ਖਤਰਨਾਕ ਲਾਈ ਹੈ, ਜਿੰਦੇ ਅੰਦਰ ਮਹੀਨੇ ਤੋਂ ਪਹਿਲਾਂ ਘੱਟੋ ਘੱਟ ਜ਼ਮਾਨਤ ਨਹੀਂ ਕਿਸੇ ਦੀ ਹੋਣੀ। ਸੋ ਪੰਜਾਬ ਨੂੰ ਇੱਕ ਮੈਂ ਕਹੂੰਗਾ ਭੱਠੀ ਵਾਂਗੂ ਇਹਨੂੰ ਬਾਲਿਆ ਗਿਆ, ਭੱਠੀ 'ਚ ਸੁੱਟਿਆ ਗਿਆ ਇਹਨੂੰ, ਜਿਵੇਂ ਅੰਨੇ ਖੂਹ ਚਿੱਟਾ ਡਲੇ ਮਾਰੀ ਚਲੋ, ਕੋਈ ਸੁਣਵਾਈ ਨਹੀਂ ਹੋਣੀ। ਹਿੰਦੁਸਤਾਨ ਦੇ ਵਿੱਚ ਕੋਈ ਸੁਣਵਾਈ ਨਹੀਂ ਕਿਸੇ ਦੀ ਜੀ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਜਿਹੜੀ ਸੈਂਟਰ ਦੀ ਗਵਰਨਮੈਂਟ ਉਹੀ ਹੋਈ ਹੈ, ਚਾਹੇ ਕਿਸੇ ਦੀ ਵੀ ਹੋਵੇ, ਨਿਸ਼ਾਨਾ ਪੰਜਾਬ ਹੀ ਰਿਹਾ ਹੈ। ਸੋ ਇਹ ਸੋਚ ਬੜੀ ਮਾੜੀ ਹੈ, ਜੋ ਸੋਚ ਇਹਨਾਂ ਦੀ ਅਗੇਂਸਟ ਸਿੱਖ ਹੈ, ਨਾ ਕਿ ਕਿਸੇ ਹੋਰ ਦੇ ਹੈ, ਕੱਲੀ ਸਿੱਖ ਦੇ ਖਿਲਾਫ ਹੈ। ਤੇ ਸਿੱਖ ਨੂੰ ਪੰਜਾਬ ਨਾਲ ਜੋੜ ਕੇ ਵੇਖਿਆ ਜਾਂਦਾ। ਜੇਕਰ ਗੱਲ ਕਰੀਏ ਅੱਜ ਫਰੀਦਕੋਟ ਦੇ ਵਿੱਚ ਕਾਫੀ ਵੱਡੀ ਜਿਹੜਾ ਕਿ ਇਕੱਠ ਹੋਇਆ, ਬਹਿਮਲ ਕਲਾਂ ਦਾ ਜਿਹੜਾ ਕਿ ਇਨਸਾਫ ਦੀ ਗੱਲ ਕੀਤੀ ਜਾ ਰਹੀ ਸੀ, ਸਰਕਾਰ ਦੇ ਵੱਲੋਂ ਪਟੀਸ਼ਨਾਂ ਵੀ ਦਾਇਰ ਕੀਤੀਆਂ ਗਈਆਂ। ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ, ਉਸ ਬਾਰੇ ਕੀ ਕਹਿਣਾ ਹੈਗਾ? ਦੇਖੋ, ਅੱਜ ਇੱਕ ਮੁਲਜ਼ਮ ਪੇਸ਼ ਨਹੀਂ ਹੋਏ। ਇੱਕ ਮੁਲਜ਼ਮਾਂ ਦਾ ਰਵੱਈਆ ਨਹੀਂ ਸੀ ਅੱਜ ਜੀ। ਉਹ ਤਾਂ ਇੱਕ ਜਿਵੇਂ ਆਪਾਂ ਕਹਿ ਦਈਏ ਚੜ ਕੇ ਆਉਣੇ ਕਿਸੇ ਚੀਜ਼ ਤੇ, ਉਹ ਤਾਂ ਉਸ ਤਰ੍ਹਾਂ ਹੋਈਆਂ ਨੇ ਜਿਹੜੀਆਂ ਪਾਰਟੀਆਂ ਸੀ। ਉਹ ਤਾਂ 20-50 ਹਜ਼ਾਰ ਬੰਦਾ ਸਾਰੇ ਪੰਜਾਬ 'ਚੋਂ ਹੈ, ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ, ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ ਜੀ, ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ ਸਾਈਡਾਂ ਤੋਂ।
ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ 'ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫਿਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ, ਫਿਰ ਕੀ ਹੋਇਆ ਜੇ ਰਾਮ ਰਹੀਮ ਦੀ ਸਪੋਰਟ ਕਰਤੀ ਹੈ ਤਾਂ। ਇਹ ਤਾਂ ਉਹ ਸਿੱਖ ਸੀ, ਇਹ ਤਾਂ ਉਹ ਸਿੱਖ ਨੇ ਜਿਨ੍ਹਾਂ ਦੇ ਚਿਹਰੇ ਤੇ ਸਿੱਖਾਂ ਦਾ ਇੱਕ ਨਕਾਬ ਹੈ ਤਾਂ ਉਹ ਸਰਸੇ ਵਾਲੇ ਦੇ ਚੇਲੇ ਨੇ ਸਾਰੇ। ਕੀ ਮੰਨਦੇ ਹੋ ਅਦਾਲਤਾਂ ਦੇ ਵੱਲੋਂ ਗਾਊਂ ਜ਼ਮਾਨਤਾਂ ਮਿਲੀਆਂ ਨੇ ਉਹਨਾਂ ਨੂੰ? ਦੇਖੋ ਅਦਾਲਤ ਨੇ ਜ਼ਮਾਨਤ ਕਰਤੀ ਤੇ ਤੁਸੀਂ ਯਾਰ ਅਦਾਲਤ ਤੇ ਚੜ ਕੇ ਆਓਗੇ, ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ? ਕੀ ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50,000 ਬੰਦਾ ਲੈ ਕੇ ਚੱਲਦੇ ਹੋ? ਅੱਜ ਦਿਖਾਉਣ ਕੀ ਆਏ ਸੀ? ਅੱਜ ਕਾਹਦੀ ਖੁਸ਼ੀ ਸੀ? ਸੋ ਇਹ ਬਹੁਤ ਗਲਤ ਹੈ। ਅਸੀਂ ਗਏ ਆ, ਅਸੀਂ 3 ਬੰਦੇ ਸੀ, ਇੰਨਾ ਜ਼ਿਆਦਾ ਰਸ਼ ਸੀ, ਸਾਡੀ ਤਾਂ ਐਂਟਰੀ ਨਹੀਂ ਕਿਤੇ ਹੋਈ ਜੀ। ਤੇ ਮਦਈ ਪਾਰਟੀ ਸਾਰੇ ਜਿਹੜੇ ਘਬਰਾਏ ਹੋਏ ਸੀ ਉਹਨਾਂ ਨੂੰ ਵੀ ਆ ਸੀ ਕਿ ਜੇ ਇਸ ਤਰ੍ਹਾਂ ਹੋ ਗਿਆ ਤੇ ਅਸੀਂ ਕੇਸ ਕਿਵੇਂ ਲੜਾਂਗੇ। ਸੋ ਅੱਜ ਜਿਹੜੇ ਮਦਈ ਪਾਰਟੀ ਸੁਖਰਾਜ ਸਿੰਘ ਵੱਲੋਂ ਵੀ ਇਹ ਕਿਹਾ ਗਿਆ ਕਿ ਉਹ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਜਾ ਕੇ ਇੱਕ ਰਿਕੁਐਸਟ ਕਰੂਗਾ, ਜਾਂ ਜਿਹੜਾ ਅਜੀਤ ਸਿੰਘ ਹੈ ਉਹ ਇੰਜਰਡ ਹੈ ਇਸ ਕੇਸ ਦੇ ਅੰਦਰ, ਉਹ ਰਿਕੁਐਸਟ ਕਰੂਗਾ ਅਦਾਲਤ ਨੂੰ ਜਾ ਕੇ। ਜਿਹੜਾ ਮੈਨੂੰ ਪਤਾ ਲੱਗਿਆ ਉਹਨਾਂ ਦਾ ਮੈਸੇਜ ਵੀ ਆਇਆ ਮੈਨੂੰ ਕਿ ਅਸੀਂ ਰਿਕੁਐਸਟ ਕਰਾਂਗੇ ਅਦਾਲਤ ਨੂੰ ਜਾ ਕੇ ਕਿ ਪਰਚਾ ਇਹਨਾਂ ਸਾਰੀ ਜਿਹੜੀ ਬੇਲ ਆ ਕੈਂਸਲ ਕੀਤੀ ਜਾਵੇ। ਜੇ ਇਹਦੀ ਬੇਲ ਕੈਂਸਲ ਨਾ ਕੀਤੀ, ਕੱਲ ਨੂੰ 1 2 ਲੱਖ ਬੰਦਾ ਲੈ ਆਇਆ, ਇਹ ਤਾਂ ਪਾਰਟੀ ਮਦਈ ਨੂੰ ਤਾਂ ਮਰਾ ਸਕਦੇ ਨੇ ਲੋਕ, ਕੁੱਟ ਵੀ ਸਕਦੇ ਨੇ, ਗਲ ਪੈ ਸਕਦੇ ਨੇ। ਕਿਵੇਂ ਜਸਟਿਸ ਮਿਲੇਗਾ? ਕਿਉਂਕਿ ਦੂਸਰੀ ਸਾਈਡ ਤੇ ਹੈ ਤਾਂ ਉਹ ਸਿੱਖ ਨੇ ਨਾ ਜੀ, ਚਾਹੇ ਉਹ ਕਿਸੇ ਦੇ ਡੇਰੇ ਦੇ ਉਪਾਸ਼ਕ ਨੇ ਜਿਹੜੇ ਪਿੱਛੇ ਆਏ ਨੇ, ਬਿਲਕੁਲ, ਚਾਹੇ ਕਿਸੇ ਡੇਰੇ ਦੇ ਹੋਣ, ਕਿਉਂਕਿ ਜਿਹੜਾ ਸਿੱਖ ਹੈ ਉਹ ਨਹੀਂ ਆਉਂਦਾ ਪਿੱਛੇ। ਸਿੱਖ ਤਾਂ ਉਹ ਤਾਂ ਗੁਰੂ ਘਰ ਨੂੰ ਮੰਨਣ ਵਾਲਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਜਿਹੜਾ ਸਿੱਖ ਹੈ ਉਹ ਪਿੱਛੇ ਕਿਹੜੇ ਮੂੰਹ ਨਾਲ ਆਵੇਗਾ? ਕਿਉਂਕਿ ਅਸੀਂ ਸੋਚਿਆ ਵੀ ਹੈ ਕਿ ਇਹਨਾਂ ਦੇ ਮਗਰ ਸਿੱਖ ਨਹੀਂ ਆ ਸਕਦਾ। ਖਰਾ ਸਾਹਿਬ ਜੇ ਗੱਲ ਕਰੀਏ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਦੇਖੋ ਗੱਲ ਇਸ ਤਰ੍ਹਾਂ ਹੈ, ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦੇ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ, ਪਰਚੇ ਦਰਜ ਹੋਣੇ ਸੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ, ਪਰਚੇ ਦਰਜ ਹੋਣੇ ਸੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਮੰਨਿਆ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਹੈ, ਪਰਚੇ ਤਾਂ ਉਹਨਾਂ ਦੇ ਦਰਜ ਹੋਣੇ ਸੀ। ਉਹ ਕਹਿੰਦੇ ਅਸੀਂ ਵੀ ਮੰਨਦੇ ਹਾਂ, ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ। ਕਿਹਨੇ ਕਿਹਾ? ਬਾਦਲ ਕੇ ਕਹਿੰਦੇ ਨੇ। ਦੇਖੋ ਜੇ ਮੰਨਿਆ ਹੁੰਦਾ ਤੇ ਫਿਰ 2015 'ਚ ਕਿਸੇ ਦੀ ਜ਼ਰੂਰਤ ਨਹੀਂ ਸੀ ਕਿ ਪ੍ਰੇਮੀ ਲੁਕੇ ਰਹਿੰਦੇ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ ਗਿਆ, ਉਹ ਬੇਅਦਬੀ ਕੀਤੀ ਗਈ ਜਿਹੜੀ ਹੈ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ। ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ, ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ ਇਹਨਾਂ ਦੀ, ਤੇ ਉਸ ਆਦਮੀ ਨੂੰ ਸਾਰੀ ਚੀਜ਼ ਦਾ ਪਤਾ ਹੋਵੇ ਪੰਜਾਬ ਦੇ ਅੰਦਰ, ਤੇ ਦੋਸ਼ੀ ਫੜੇ ਨਾ ਜਾਣ। ਇਹ ਕਿੱਥੇ ਲਿਖਿਆ? ਮੈਂ ਨਹੀਂ ਕਹਿੰਦਾ ਉਹਨਾਂ ਦੇ ਮਗਰ ਸਿੱਖ ਆਉਂਦੇ ਨੇ, ਸਾਡੇ ਪੰਜਾਬ ਦਾ ਸਿੱਖ ਮਰ ਜਾਏਗਾ। ਉਹ ਗੁਰੂ ਗ੍ਰੰਥ ਸਾਹਿਬ ਦੀ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ, ਜਾਂ ਡੇਰੇ ਵਾਲੇ ਦੇ ਨੇੜੇ ਨਹੀਂ ਜਾਂਦਾ ਕਿਤੇ ਵੀ, ਜਾਂ ਉਹਨਾਂ ਨੂੰ ਬਚਾਉਣ ਵਾਲਿਆਂ ਦੀ ਸਪੋਰਟ ਨਹੀਂ ਕਰਦਾ। ਇਹ ਤਾਂ ਮੇਰੇ ਦੇਖਣ ਦੇ ਵਿੱਚ ਸ਼ਾਇਦ ਸਾਰੇ, ਮੈਨੂੰ ਲੱਗਦਾ ਕਿ ਜ਼ਿਆਦਾਤਰ ਮੇਰੇ ਦੇ ਰਾਮ ਰਹੀਮ ਦੇ ਚੇਲੇ ਹੋ ਸਕਦੇ ਨੇ। ਗੁਰੂ ਗ੍ਰੰਥ ਸਾਹਿਬ ਨੂੰ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਣ ਵਾਲੇ ਐਡੀ ਵੱਡੀ ਜਿਹੜੇ ਗਿਰੀ ਜ਼ਮੀਰ ਵਾਲੇ ਬੰਦੇ ਸਾਡੇ ਨਹੀਂ ਹੋ ਸਕਦੇ। ਤਾਂ ਅਸੀਂ ਜਿਹੜੀ ਗੱਲਬਾਤ ਉਹ ਕਰ ਰਹੇ ਹਾਂ, ਫਰੀਦਕੋਟ ਦੇ ਵਿੱਚ ਜਿਹੜਾ ਇਕੱਠ ਹੋਇਆ ਉਸ ਨੂੰ ਲੈ ਕੇ ਕਾਫੀ ਜਿਹੜੀ ਕਿ ਚਰਚਾ ਹੋਈ ਆ, ਕਿਉਂਕਿ ਚਰਚਾ ਮੈਨੂੰ ਨਹੀਂ ਲੱਗਦਾ ਕਿ ਇਦੋਂ ਗਾਹਾਂ ਹੋਣੀ ਚਾਹੀਦੀ ਹੈ ਜਾਂ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਇਕੱਠ ਦੀ ਜਿਹੜੀ ਗੱਲ ਕਰੀ ਆ। ਤਾਂ ਇਸ ਦੇ ਨਾਲ ਹੀ ਖਰਾ ਸਾਹਿਬ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਾਫੀ ਮੁੰਡਿਆਂ ਦੇ ਉੱਪਰ NSA ਜਿਹੜਾ ਕਿ ਨੈਸ਼ਨਲ ਸਿਕਿਉਰਿਟੀ ਐਕਟ ਦੇ ਅਧੀਨ ਮੁੰਡੇ ਚੁੱਕੇ ਗਏ ਨੇ, ਉਸ ਬਾਰੇ ਕੀ ਆ, ਉਸ ਦਾ ਕੀ ਮਤਲਬ ਸੀਗਾ, ਜਿਹੜਾ ਕਿ NSA ਐਕਟ ਦਾ ਮਤਲਬ ਕੀ ਆ ਪੂਰਾ? ਦੇਖੋ ਗੱਲ ਇਹ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਜੇ ਕੋਈ ਨੈਸ਼ਨਲ ਤੌਰ 'ਤੇ ਕਿਸੇ ਨੂੰ ਕੋਈ ਡਰ ਹੈ, ਇਸ ਦੇਸ਼ ਨੂੰ ਡਰ ਹੈ, ਤਾਂ ਇਸ ਟਾਈਪ ਦੀਆਂ ਡੈਫੀਨੇਸ਼ਨ 'ਚ ਆਉਂਦਾ ਹੈ। ਪਰ ਜੇ ਅਸੀਂ ਅਕਾਲੀ ਦਲ ਨੂੰ ਕੋਸਦੇ ਹਾਂ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ, ਤਾਂ ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਉਹ ਸਰਕਾਰ ਜਿੱਤ ਕੇ ਆਏ ਨੇ, 1 ਸਾਲ ਉਹਨਾਂ ਨੇ ਕੱਢਿਆ ਹੈ, ਉਹ ਵੀ ਦਿਖਾਉਣਾ ਉਹਨਾਂ ਨੇ ਸੈਂਟਰ ਨੂੰ ਕਿ ਭਾਈ ਅਸੀਂ ਵੀ ਸਿੱਖ ਮਾਰਨੇ ਨੇ, ਸਾਨੂੰ ਵੀ ਸ਼ੌਂਕ ਹੈ, ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ। ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਵਾਲੇ ਕਿ ਅਸੀਂ ਪਿੱਛੇ ਨਹੀਂ ਰਹਿਣਾ। ਤਾਂ ਉਸ ਦੇ ਵਿੱਚ ਪਰਚੇ ਦਰਜ ਜਿਹੜਾ 307 ਤੇ 353 ਬਣਦੀ ਸੀ, ਸ਼ਾਇਦ 323-24 ਦੇ ਹੀ ਪਰਚੇ ਬਣ ਸਕਦੇ ਨੇ, ਉਹ ਪਰਚੇ ਉਹਨਾਂ ਨੂੰ ਹਕੂਮਤ ਨੂੰ ਛੋਟੇ ਲੱਗੇ ਨੇ, ਕਿਉਂਕਿ ਕੇਜਰੀਵਾਲ ਹੈ ਇਹਨਾਂ ਦਾ, ਉਸ ਤੋਂ ਬਾਹਰ ਤਾਂ ਜਾ ਨਹੀਂ ਸਕਦੇ, ਇਹਨਾਂ ਦੇ ਪੱਲੇ ਕੱਖ ਨਹੀਂ।
ਜਿਵੇਂ ਉਹ ਡੇਰੇ ਤੋਂ ਬਾਹਰ ਨਹੀਂ ਜਾ ਸਕਦੇ ਅਕਾਲੀ, ਇਹ ਕੇਜਰੀਵਾਲ ਤੋਂ ਬਾਹਰ ਨਹੀਂ ਜਾ ਸਕਦੇ। ਤਾਂ ਇਹਨਾਂ ਨੇ NSA ਲਵਾਤੀ। NSA ਲੱਗੀ ਕਿ ਇਹਨਾਂ ਦੇ ਖਿਲਾਫ ਹੈ। ਜਿਹੜੇ ਕੋਈ ਪੱਠੇ ਵੜਦਾ ਵਿਚਾਰਾ ਗਰੀਬ ਜਿਹਾ ਬੰਦਾ ਹੈ, ਉਹ ਕੋਈ 10-15 ਹਜ਼ਾਰ ਰੁਪਈਆ ਵੀਡੀਓ ਕਰਕੇ ਰੋਟੀ ਖਾਂਦਾ ਸੀ। ਉਹ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਆਪਦੀ ਜ਼ਿੰਦਗੀ ਵਧੀਆ ਜਿਉਂਦਾ ਸੀ। ਉਹ ਜੀ ਕੋਈ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਹੈ, ਕੋਈ ਮਿਸਤਰੀ ਦਾ ਕੰਮ ਕਰਦਾ ਹੈ, ਕੋਈ ਫਰਨੀਚਰ ਦਾ ਕੰਮ ਕਰਦਾ ਹੈ। ਛੋਟੇ ਛੋਟੇ ਬੰਦੇ ਜਿਵੇਂ ਕਹਿ ਦੀ ਆਪਦੀ ਜ਼ਿੰਦਗੀ, ਪਰ ਉਹਨਾਂ ਨੂੰ ਖੁਸ਼ੀ ਮਿਲਦੀ ਸੀ ਇੱਕ ਕਿ ਚਲੋ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਗੱਲਾਂ ਕਰਦੇ ਹਾਂ ਅਤੇ ਜਾਂ ਅਸੀਂ ਅੰਮ੍ਰਿਤ ਦੀਆਂ ਛਕਣ ਦੀਆਂ ਗੱਲਾਂ ਕਰਦੇ ਹਾਂ। ਤਾਂ ਉਹ ਨਿੱਕੀ ਜ਼ਿੰਦਗੀ ਉਹਨਾਂ ਨੂੰ ਸੋਹਣੀ ਲੱਗਦੀ ਸੀ। ਪਰ ਉਸ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਕੀ ਸੀ, ਜਦੋਂ ਕਿ ਆਦਮੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦਾ ਹੈ ਅਤੇ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਝੁਕਾਉਂਦਾ ਹੈ, ਤਾਂ ਉਹਦੀ ਅੱਖਾਂ ਦੇ ਵਿੱਚ ਡਰ ਖਤਮ ਹੋ ਜਾਂਦਾ ਹੈ। ਭਗਵੰਤ ਮਾਨ ਦਾ ਬਿਆਨ ਆਉਂਦਾ, ਉਹ ਕਹਿੰਦਾ ਕਿ ਪੰਜਾਬ ਦੀ ਜਿਹੜੀ ਬਹਾਲੀ ਆ ਉਸ ਨੂੰ ਅਸੀਂ ਬਰਕਰਾਰ ਰੱਖਾਂਗੇ, ਪੰਜਾਬ ਨੂੰ ਅਸੀਂ ਖੁਸ਼ਹਾਲ ਰੱਖਾਂਗੇ, ਪੰਜਾਬ ਦੇ ਵਿੱਚ ਕੋਈ ਅਜਿਹਾ ਜਿਹੜਾ ਕਿ ਬੰਦਾ ਨਹੀਂ ਰਹਿਣ ਦੇਵਾਂਗੇ ਜਿਹੜਾ ਬੰਦਾ ਪੰਜਾਬ ਨੂੰ ਖਰਾਬ ਕਰੂਗਾ। ਬਿਲਕੁਲ ਵਾਜਬ ਹੈ ਗੱਲ, ਚਾਹੀਦਾ ਵੀ ਇਸ ਤਰ੍ਹਾਂ। ਜਿਹੜੇ ਪੰਜਾਬ ਦੇ ਅੰਦਰ ਜਿਨ੍ਹਾਂ ਨੇ ਕ੍ਰਾਈਮ ਕੀਤਾ ਹੈ ਉਹ ਆਪਾਂ ਨੂੰ ਸਾਰੇ ਬਾਹਰ ਕਰਨੇ ਚਾਹੀਦੇ ਨੇ। ਪੰਜਾਬ 'ਚ ਕ੍ਰਾਈਮ ਕੀਤਾ ਕਿਹਨੇ ਹੈ, ਇਹਦੀ ਲਿਸਟ ਬਣਾ ਲਓ। ਪੰਜਾਬ ਦੇ ਵਿੱਚ ਜਿਹੜਾ ਕ੍ਰਾਈਮ ਕੀਤਾ ਹੈ ਤੁਹਾਡੇ ਦੂਜੀਆਂ ਪਾਰਟੀਆਂ ਸਾਰੇ ਲੀਡਰਾਂ ਨੇ ਕੀਤਾ ਹੈ ਜੀ। ਦੱਸ ਦਿਓ ਸਾਡੇ ਸਧਾਰਨ ਬੰਦੇ, ਸਾਡੇ ਲੋਕਾਂ 'ਚੋਂ ਜਿਨ੍ਹਾਂ ਨੇ ਕ੍ਰਾਈਮ ਕੀਤਾ ਉਹ ਜੇਲ੍ਹਾਂ 'ਚ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਤੂੰ ਕੀ ਐਲੀਗੇਸ਼ਨ ਲਾ ਦੇਂਗਾ? ਭਗਵੰਤ ਮਾਨ ਕਹਿੰਦਾ ਮੈਂ ਚੱਕ ਕੇ ਕਹਿੰਦਾ ਪਾਰਟੀਆਂ ਵਾਲੇ ਵੀ ਅੰਦਰ ਕਰੇ ਨੇ, ਕਹਿੰਦਾ ਉਹ ਬੇਸ਼ੱਕ ਮੇਰਾ ਅਮਨ ਰਤਨ ਹੋਵੇ ਤੇ ਬੇਸ਼ੱਕ ਭਾਰਤ, ਉਹ ਬਹੁਤ ਵਧੀਆ ਹੈ, ਉਹ ਚੀਜ਼ ਨੂੰ ਸਲਾਹੁਣੇ ਆ। ਪਰ ਆਹ ਨਹੀਂ ਸੀ ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬੰਦੀ NSA ਕਿਉਂ ਲਵਾਣੀ? ਫਿਰ ਮੈਨੂੰ ਇਹ ਗੱਲ ਦੱਸੋ, ਤੁਸੀਂ 15 ਦਿਨ ਪਹਿਲਾਂ ਕਹਿ ਰਹੇ ਹੋ ਕਿ ਆਪਣੇ ਅੰਮ੍ਰਿਤਪਾਲ ਨੂੰ ਸਿਕਿਉਰਿਟੀ ਚਾਹੀਦੀ, ਡਰ ਹੈ ਇਹਨੂੰ। ਸਿਕਿਉਰਿਟੀ ਕਿਹੜੀ ਗੱਲੋਂ ਚਾਹੀਦੀ ਸੀ? ਕਿ ਤੁਹਾਨੂੰ ਪਤਾ ਸੀ ਕਿ ਬੰਦਾ ਇਨੋਸੈਂਟ ਹੈ ਜੀ। ਸਿਕਿਉਰਿਟੀ ਆਪਾਂ ਇਨੋਸੈਂਟ ਬੰਦੇ ਨੂੰ ਦਿੰਦੇ ਹੁੰਦੇ ਹਾਂ ਕਿ ਜਿਸ ਬੰਦੇ ਨੂੰ ਮਾਰਨਾ ਚਾਹਣ ਪਰ ਬੰਦਾ ਉਹ ਸਹੀ ਹੁੰਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹੀ ਰਿਹਾ ਹੈ ਜੀ। ਉਹ ਸਿਕਿਉਰਿਟੀ ਨਹੀਂ ਲੈ ਰਿਹਾ, ਤੁਸੀਂ ਸਿਕਿਉਰਿਟੀ ਦੇ ਰਹੇ ਹੋ, ਤਾਂ ਉਸ ਦਾ ਰਿਜ਼ਲਟ ਕੀ ਨਿਕਲਦਾ ਹੈ ਕਿ ਉਹ ਤਾਂ ਬੰਦਾ ਹੀ ਸਹੀ ਹੈ। ਜੇ ਉਹ ਬੰਦਾ ਦੇਸ਼ ਧਰੋਹੀ ਹੁੰਦਾ ਤੇ 15 ਦਿਨ ਦੇ ਅੰਦਰ ਅੰਦਰ ਉਹਨੂੰ ਦੇਸ਼ ਨੂੰ ਕੀ ਖਤਰਾ ਪੈਦਾ ਹੋ ਗਿਆ ਸੀ। ਦੇਖੋ ਉਹਦੇ ਕੋਲ ਕੋਈ, ਮੈਂ ਅੱਗੇ ਵੀ ਕਹਿ ਕੇ ਹਟਿਆ, ਕੋਈ RDX, ਕੋਈ ਬਲਾਸਟ ਕਰਨ ਵਾਲੀ ਚੀਜ਼, ਕੋਈ ਟੈਂਕ, ਕੋਈ ਤੋਪ, ਕੋਈ ਇਹੋ ਜਿਹੀਆਂ ਦੂਸਰੀ ਦੇਸ਼ਾਂ ਨਾਲ ਗਤੀਵਿਧੀ। ਕੋਈ ਕਈ ਚੈਨਲਾਂ ਦੇ ਉੱਪਰ ਚੱਲ ਰਿਹਾ ਕਿ ਅੰਮ੍ਰਿਤਪਾਲ ਮਨੁੱਖੀ ਬੰਬ ਬਣਾਉਣ ਦੀ ਤਿਆਰੀ ਕਰ ਰਿਹਾ ਸੀ। ਇਹ ਮੈਂ ਤੁਹਾਨੂੰ ਦੱਸਣਾ, ਇਹ ਨਾ ਮੇਰੇ ਕੋਲ ਇੱਕ ਕੇਸ ਸੀ, ਉਸ ਦੇ ਵਿੱਚ ਵੀ ਆਇਆ ਸੀ ਕਿ ਮੁਲਜ਼ਮ ਮਨੁੱਖੀ ਬੰਬ ਬਣਨ ਨੂੰ ਫਿਰਦਾ ਸੀ। ਪਰ ਜਦ ਅਦਾਲਤ ਦੇ ਵਿੱਚ ਕੇਸ ਆਇਆ, ਮਨੁੱਖੀ ਬੰਬ ਤਾਂ ਕੀ, ਇਹਨਾਂ ਕੋਲ ਗਵਾਹੀ ਦੇਣੀ ਨਹੀਂ ਆਈ ਸੀ ਪੁਲਿਸ ਵਾਲਿਆਂ ਨੂੰ। ਪਤਾ ਤਾਂ ਇਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਅਸੀਂ ਕਰੀਏ ਹੁਣ ਅਦਾਲਤ ਜਾ ਕੇ ਕੀ ਕਰੀਏ। ਜੋ ਪਹਿਲੇ ਦਿਨ ਇਹ ਦਿਖਾਉਂਦੇ ਨੇ ਜਦੋਂ ਅਦਾਲਤਾਂ 'ਚ ਕੇਸ ਆਉਂਦੇ ਨੇ, ਮੈਂ ਤੁਹਾਨੂੰ ਦੱਸ ਦੇਣਾ, ਜਿਸ ਦਿਨ ਅਦਾਲਤ 'ਚ ਕੇਸ ਚੱਲੇਗਾ ਨਾ, ਤੁਸੀਂ ਯਾਦ ਰੱਖਿਆ ਜੇ ਇਹਨਾਂ ਦੇ ਪੁਲਿਸ ਅਫਸਰਾਂ ਨੂੰ ਇੱਕ ਗੱਲ ਵੀ ਅਦਾਲਤ 'ਚ ਨਹੀਂ ਆਉਣੀ, ਇਹਨਾਂ ਨੂੰ ਇੱਕ ਗੱਲ ਵੀ ਇਹਨਾਂ ਨੂੰ ਅਦਾਲਤਾਂ 'ਚ ਨਹੀਂ ਆਉਣੀ, ਤੇ ਨਾ ਹੀ ਇਹ ਕੋਈ ਦਿਖਾ ਸਕਦੇ ਨੇ ਜੀ। ਹੁਣ ਤੁਸੀਂ ਮੇਰੀ ਗੱਲ ਦੱਸੋ ਕਿ ਜਿਹੜਾ ਬੰਦਾ ਡੇਲੀ ਉੱਠ ਕੇ ਅੰਮ੍ਰਿਤ ਛਕਾਉਂਦਾ ਹੈ, ਡੇਲੀ ਉੱਠ ਕੇ ਪਬਲਿਕ 'ਚ ਜਾਂਦਾ ਹੈ, ਡੇਲੀ ਉੱਠ ਕੇ ਕਾਰਾਂ ਲੈ ਕੇ ਦੂਜੇ ਗੁਰਦੁਆਰਿਆਂ ਜਾਂਦਾ ਹੈ, ਉੱਥੇ ਉਹਦੀ ਜਾ ਕੇ ਸਪੀਚਾਂ ਸੁਣੋ, ਉਹਦੇ ਗੁਰੂ ਘਰ ਦੀਆਂ ਗੁਰੂ ਦੀਆਂ ਗੱਲਾਂ ਕਰਦਾ ਹੈ, ਤੇ ਤੁਸੀਂ ਕਰ ਕੀ ਰਹੀ? ਤੁਹਾਡੀ ਇਨਫੋਰਮੇਸ਼ਨ, ਫਿਰ ਖਤਰਾ ਕੀ ਸੀ? ਤੁਹਾਡੀ ਇੰਟੈਲੀਜੈਂਸ ਕਿੱਥੇ ਗਈ ਹੋਈ ਸੀ? ਜੇ ਮਨੁੱਖੀ ਬੰਬ ਬਣਾਉਂਦਾ ਸੀ, ਦੱਸੋ ਮਨੁੱਖੀ ਬੰਬ ਕਿੱਥੇ ਬਣਾਇਆ ਸੀ? AKF ਦੀਆਂ ਜਿਹੜੀਆਂ ਕਿ ਜੈਕਟਾਂ, ਤੁਸੀਂ ਮੈਨੂੰ ਗੱਲ ਦੱਸੋ, ਮੌੜ 8 ਬੰਦੇ ਮਰਦੇ ਨੇ 2017 31 ਜਨਵਰੀ ਨੂੰ, ਉਹ ਨਾ ਤੁਹਾਡੇ ਤੋਂ ਫੜੇ ਨਹੀਂ ਗਏ ਅਜੇ ਤੱਕ। ਉਹਦਾ ਕਿਹਾ ਸੀ ਕਿ ਡੇਰਾ ਹੈ, ਡੇਰੇ ਦਾ ਵਿੱਚ ਨਾਂ ਆਇਆ ਸੀ, ਕੀ ਕੀਤਾ ਉਧਰ? AKF ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ, AKF ਉਸ ਦੇ ਘਰ ਦੇ ਮੂਹਰੇ ਲਿਖਿਆ ਮਿਲਿਆਗਾ, ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ। ਕਹਿੰਦੇ ਕਿ ਅਮਰਤਪਾਲ ਸਿੰਘ ਤਾਂ ਭਗੌੜਾ ਗਾ, ਕਹਿੰਦੇ ਪਰ ਉਸਦੇ ਸਾਥੀ ਆ ਜਿਹੜੇ ਉਹ ਚੱਕੇ ਜਾ ਰਹੇ ਨੇ। ਇੱਥੇ ਹੀ ਇੱਕ ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਪਰਚਾ ਦਰਜ ਕੀਤਾ। ਜਿੱਥੇ ਉਹ ਸੰਨੀ ਅੰਮ੍ਰਿਤਸਰ ਵਾਲਾ ਜਿਹਨੇ ਸੂਰੀ ਮਾਰਿਆ ਹੈ, ਉਹਦੇ ਭਰਾਵਾਂ ਦੀਆਂ 2 ਦੁਕਾਨਾਂ ਸਾੜ ਦਿੱਤੀਆਂ ਗਈਆਂ, ਲੁੱਟ ਲਈਆਂ ਗਈਆਂ, ਤੇ ਉੱਥੇ ਉਹਦੇ ਭਰਾ ਦੱਸਦੇ ਨੇ ਪ੍ਰਸ਼ਾਸਨ ਕੋਲ ਗਏ ਤੇ ਪ੍ਰਸ਼ਾਸਨ ਨੇ ਇੱਕ ਜਵਾਬ ਦਿੱਤਾ, ਕਹਿੰਦੇ ਜਦੋਂ ਐਡਾ ਵੱਡਾ ਕਤਲ ਹੋ ਜਾਏ ਨਾ ਤੇ ਨਿੱਕੀਆਂ ਮੋਟੀਆਂ ਵਾਰਦਾਤ ਹੁੰਦੀਆਂ ਨੇ। ਇਹੀ ਸਿੱਖਾਂ ਨੂੰ 1984 'ਚ ਇੰਦਰਾ ਗਾਂਧੀ ਦੇ ਮਰਡਰ ਤੇ ਗੱਲ ਹੋਈ ਸੀ। 2 ਦੁਕਾਨਾਂ ਲੁੱਟੀਆਂ ਗਈਆਂ, CC ਫੁਟੇਜ ਕੋਲ ਹੈ, ਉਹ ਦੋਨੇ ਭਰਾ ਰੋਂਦੇ ਫਿਰਦੇ ਨੇ ਕਿ ਆਹ ਸਾਡੀਆਂ ਦੁਕਾਨਾਂ ਬੰਦਿਆਂ ਲੁੱਟੀਆਂ ਨੇ। ਉਹ ਫੁਟੇਜ ਵਿੱਚ ਨਾਂ ਆ ਰਹੇ ਨੇ, ਸਾਰਾ ਬੰਦੇ ਦੀ ਆਇਡੈਂਟੀਫਿਕੇਸ਼ਨ ਹੋ ਰਹੀ ਹੈ।
ਪਰ ਉਹਦੇ ਬਾਰੇ ਭਗਵੰਤ ਸਿੰਘ ਮਾਨ ਤੁਹਾਡੇ ਪਹਿਲੇ ਕੁਐਸਚਨ ਦਾ ਆਨਸਰ ਦੇਣ ਲੱਗਾ, ਫਿਰ ਉੱਥੇ ਉਹਨਾਂ ਨੂੰ ਖਤਮ ਕਿਉਂ ਨਹੀਂ ਕੀਤਾ? ਜਿਹੜੇ ਬੰਦੇ ਕਹਿੰਦੇ ਨੇ ਮੰਦਰਾਂ ਦੇ ਉੱਪਰ ਖਾਲਿਸਤਾਨ ਲਿਖੋ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ। ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਗਾ, ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲਾਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? ਖਾਲਿਸਤਾਨ 1942 ਦੀ ਇੱਕ ਡਿਮਾਂਡ ਸੀ। 1942 ਦੇ ਅੰਦਰ ਜਦੋਂ ਸਿੱਖ ਇਕੱਠੇ ਹੋਏ ਤਾਂ ਸਿੱਖਾਂ ਨੇ ਇੱਕ ਸੋਚਿਆ ਕਿ ਪਾਕਿਸਤਾਨ ਮੁਸਲਮਾਨਾਂ ਦਾ ਦੇਸ਼ ਹੈ, ਹਿੰਦੁਸਤਾਨ ਜਿਹੜਾ ਹੈ ਹਿੰਦੂਆਂ ਦਾ ਦੇਸ਼ ਬਣ ਜਾਣਾ ਹੈ, ਤੇ ਸਿੱਖਾਂ ਦੀਆਂ ਕੁਰਬਾਨੀਆਂ ਵੀ ਨੇ, ਸਾਡਾ ਕੀ ਬਣੇਗਾ ਦੇਸ਼ ਦੇ ਅੰਦਰ। ਤਾਂ 1942 ਦੇ ਵਿੱਚ ਇੱਕ ਗੱਲ ਉੱਠੀ ਸੀ ਕਿ ਅਸੀਂ ਖਾਲਿਸਤਾਨ ਬਣਾਵਾਂਗੇ, ਇੱਕ ਅੱਡ ਦੇਸ਼ ਬਣਾਵਾਂਗੇ। ਪਰ ਉਦੋਂ ਪੰਡਿਤ ਜਵਾਹਰ ਲਾਲ ਨਹਿਰੂ ਨੇ ਗੱਲ ਕਹੀ ਕਿ ਨਹੀਂ, ਤੁਸੀਂ ਸਾਡੇ ਨਾਲ ਰਲੋ, ਤੁਹਾਨੂੰ ਦੇਸ਼ ਬਣਾਉਣ ਦੀ ਕੀ ਲੋੜ ਹੈ? ਜਦੋਂ ਤੁਸੀਂ ਦੇਸ਼ ਬਣਾਓਗੇ ਤਾਂ ਉਹਦੇ ਨਾਲ ਅਸੀਂ ਤੁਹਾਨੂੰ ਇੱਕ ਐਸਾ ਖਿੱਤਾ ਦੇ ਦਿੰਦੇ ਆ ਜਿੱਥੇ ਤੁਹਾਡੀ ਇੱਕ ਆਜ਼ਾਦ ਤੁਹਾਡੀ ਸਟੇਟ ਹੋਊਗੀ, ਸੰਵਿਧਾਨ ਦੇ ਅੰਦਰ ਕੋਈ ਵੀ ਤਰਤੀਬ ਹੋਊਗੀ, ਤੁਹਾਡੇ ਤੋਂ ਪੁੱਛ ਕੇ ਤੁਹਾਡੇ ਪੁੱਛੇ ਬਿਨਾਂ ਨਹੀਂ ਹੋਣੀ ਕਰਨੀ। ਤਾਂ ਉਸ ਤੋਂ ਬਾਅਦ ਗੁਰਦੁਆਰਾ ਸੀਸਗੰਜ ਵਿੱਚ ਮਹਾਤਮਾ ਗਾਂਧੀ ਨੇ ਕਿਹਾ ਕਿ ਸਿੱਖੋ, ਜੇ ਅਸੀਂ ਬਦਲ ਗਏ ਤਾਂ ਤੁਹਾਡੀ ਕਿਰਪਾਨ ਤੇ ਤੁਹਾਡੀ ਤਲਵਾਰ ਸਾਡਾ ਸਿਰ। ਤਾਂ ਸਿੱਖਾਂ ਨੂੰ ਲੱਗਿਆ ਕਿ ਸਿੱਖ ਭੋਲੀ ਕੌਮ ਹੈ, ਇਮੋਸ਼ਨਲ ਕੌਮ ਹੈ, ਕਿਸੇ ਨਾਲ ਧੋਖਾ ਨਹੀਂ ਕਿਤੇ ਕੀਤਾ ਇਹਨਾਂ ਨੇ। ਤਾਂ ਸਿੱਖਾਂ ਨੂੰ ਮਹਾਤਮਾ ਗਾਂਧੀ ਤੇ ਵਿਸ਼ਵਾਸ ਛਾ ਗਿਆ ਜੀ ਕਿ ਯਾਰ ਇਹ ਤਾਂ ਬੰਦੇ ਹੀ ਆਪਦੇ ਨੇ, ਉਹ ਤਾਂ ਦੂਜੇ ਦਾ ਮੁਸਲਮਾਨ ਨੇ, ਇਹ ਤਾਂ ਬੰਦੇ ਹੀ ਬਹੁਤ ਵਧੀਆ ਨੇ, ਸਦੀਆਂ ਤੋਂ ਸਾਡੇ ਨਾਲ ਰਹੇ ਨੇ। ਤਾਂ ਜਦ ਸਨ 47 ਲੰਘਦੀ ਹੈ ਤੇ 1948 ਚ ਇਹਨਾਂ ਨੇ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਕਹਿ ਦਿੱਤਾ ਗਿਆ। ਮਾਸਟਰ ਤਾਰਾ ਸਿੰਘ ਨੂੰ ਜੇਲ੍ਹ 'ਚ ਬੰਦ ਕੀਤਾ ਜੋ ਬੰਬੇ ਦੇ ਕੋਲ ਸੀ। ਤਾਂ 1955 ਦੇ ਵਿੱਚ ਹਰਿਮੰਦਰ ਸਾਹਿਬ ਤੇ ਹਮਲਾ ਹੋ ਗਿਆ ਸੀ। ਹੁਣ ਤੁਸੀਂ ਦੱਸੋ ਸਿੱਖ ਕਰੇ ਤੇ ਕੀ ਕਰੇ? 84 ਤੈਨੂੰ ਬਾਅਦ 'ਚ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਉਹਦਾ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ ਹੈ। ਉਹ 1955 'ਚ ਹੀ ਹਮਲਾ ਹੋ ਜਾਂਦਾ ਜੀ। ਉਸ ਤੋਂ ਬਾਅਦ ਗੁਰਦੁਆਰਿਆਂ 'ਤੇ ਲਗਾਤਾਰ ਹਮਲੇ ਹੋ ਰਹੇ ਨੇ। ਜਿਹਨੂੰ ਆਪਦਾ ਗੁਰੂ ਮੰਨਦਾ, ਸੁਪਰੀਮ ਕੋਰਟ ਜੀਵਤ ਗੁਰੂ ਕਹਿੰਦਾ ਹੈ, ਸੁਪਰੀਮ ਕੋਰਟ ਨੇ ਜੀਵਤ ਗੁਰੂ ਕਿਹਾ ਹੈ, ਉਸ ਉਹਦੇ ਗੁਰੂ ਨੂੰ ਗਲੀਆਂ 'ਚ ਰੋਲਿਆ ਜਾਂਦਾ ਹੈ। ਦੱਸੋ ਨਾ, ਸਾਡੇ ਕੋਲ ਆ ਕੇ ਬਹਿ ਕੇ ਗੱਲ ਕਰ ਲੈਣ ਨਾ ਜੀ ਕਿ ਸਿੱਖ ਕਿਹੜੀਆਂ ਸ਼ਰਤਾਂ ਤੇ ਤੁਹਾਡੇ ਨਾਲ ਆਇਆ ਸੀ, ਤੁਸੀਂ ਕਿਹੜੀਆਂ ਸ਼ਰਤਾਂ 'ਤੇ ਸਿੱਖਾਂ ਨੂੰ ਕਿਹਾ ਸੀ ਕਿ ਦੇਸ਼ ਤੁਹਾਡਾ ਹੈ। ਫਿਰ ਉਹ ਆਪਦਾ ਪੰਜਾਬੀ ਸੂਬਾ ਮੰਗਦਾ ਹੈ। ਪੰਜਾਬੀ ਸੂਬੇ ਦੇ ਨਾਅਰਾ ਮਾਰਨ ਤੇ ਪੰਜਾਬੀ ਸੂਬਾ ਜਿੰਦਾਬਾਦ ਤੇ ਤੁਸੀਂ ਪਰਚੇ ਕੱਟ ਕੇ ਅੰਦਰ ਕੀਤੇ, ਜਿਵੇਂ ਅੱਜ ਭਗਵੰਤ ਸਿੰਘ ਮਾਨ ਕਰ ਰਿਹਾ। ਜਿਵੇਂ ਅੱਜ ਇਹ ਕਰ ਰਿਹਾ ਕਿ ਅੰਮ੍ਰਿਤਧਾਰੀ ਬੰਦਾ ਦੇਖ ਲਓ, ਉਹਦੀ ਲਿਸਟ ਬਣਾ ਲਓ, ਅੰਮ੍ਰਿਤਧਾਰੀ ਬੰਦੇ ਕਰੀ ਸਾਰੇ ਅੰਦਰ ਸੁੱਟਦੇ ਨੇ ਜੇਲ੍ਹ 'ਚ। ਕਿਉਂ? ਮੈਨੂੰ ਰੋਜ਼ ਮੋਬਾਈਲ ਆਉਂਦੇ ਨੇ, ਜਿਹੜੀ ਮੈਂ ਗੱਲ ਸੁਣੀ ਹੈ, ਜਿਹੜੀ ਮੇਰੀ ਕਲਾਇੰਟਾਂ ਨਾਲ ਗੱਲ ਹੁੰਦੀ ਹੈ, ਕਿਉਂਕਿ ਮੈਂ ਉਹੀ ਗੱਲ ਕਰਨੀ ਹੈ ਜਿਹੜੀ ਮੇਰੇ ਕੋਲ ਰੋਜ਼ ਆਉਂਦੀ ਹੈ ਜੀ। ਪਰਿਵਾਰ ਰੋਂਦੇ ਨੇ, ਨਿੱਕੇ ਨਿੱਕੇ ਬੱਚੇ ਰੋਂਦੇ ਨੇ 20-20 22-22 ਸਾਲ ਦੇ ਕਿ ਅਸੀਂ ਗੁਰਦੁਆਰੇ ਗਏ ਸੀ, ਅਸੀਂ ਕੀਰਤਨ ਕਰਨ ਗਏ ਸੀ, ਸਾਨੂੰ ਸਰਕਾਰ ਚੁੱਕ ਰਹੀ ਹੈ। ਤਾਂ ਸਾਡੀਆਂ ਇਹੀ ਲਿਸਟਾਂ ਜਿਹੜੀਆਂ ਸੀ ਉਹ ਪਹਿਲੋਂ ਬਣੀਆਂ ਸੀ। ਪੰਜਾਬੀ ਸੂਬਾ ਜਦੋਂ ਜਿੰਦਾਬਾਦ ਦਾ ਨਾਅਰਾ ਵੱਜਦਾ ਹੁੰਦਾ ਸੀ ਤਾਂ ਅੱਜ ਵਾਲੇ ਹਾਲਾਤ ਉਦੋਂ ਪੈਦਾ ਸੀ। ਸਿੱਖ ਜੇਲ੍ਹਾਂ 'ਚ ਹੁੰਦੇ ਸੀ। ਹਿੰਦੁਸਤਾਨ ਦੇ ਅੰਦਰ ਕੋਈ ਵੀ ਸੂਬਾ ਬਣਿਆ ਤੇ ਕਿਸੇ 'ਚ ਐਡੀ ਪ੍ਰੋਬਲਮ ਨਹੀਂ ਆਈ ਜਿਹੜੀ ਪੰਜਾਬ 'ਚ ਆਈ ਹੈ। ਤਾਂ ਸੂਬਾ ਬਣਦਾ ਹੈ। ਕੀ ਲੱਗਦਾ ਵੀ ਇਕੱਲੇ ਪੰਜਾਬੀ ਹੀ ਬਾਗੀ ਹੋ ਕੇ ਲੜਦੇ ਨੇ, ਹੋਰ ਕੌਮਾਂ ਲੜ ਨਹੀਂ ਰਹੀਆਂ? ਕਿਉਂਕਿ ਨਾਗਾਲੈਂਡ ਵਾਲੇ ਵੀ ਤਾਂ ਲੜ ਹੀ ਰਹੇ ਨੇ। ਨਾਗਾਲੈਂਡ ਵਾਲਿਆਂ ਦਾ ਕਿਉਂ ਨਹੀਂ ਅਜਿਹੀਆਂ ਖਬਰਾਂ ਆਉਂਦੀਆਂ? ਦੇਖੋ, ਉਹ ਦੂਰ ਹੈ, ਸ਼ਾਇਦ ਉੱਥੋਂ ਇਹਦੋਂ ਵੀ ਜ਼ਿਆਦਾ ਉਹਨਾਂ 'ਤੇ ਕਹਿਰ ਵਰਤਦਾ ਹੋਵੇ, ਆਪਾਂ ਨੂੰ ਪਤਾ ਨਹੀਂ ਉਹਨਾਂ 'ਤੇ। ਕੁਛ ਕੌਮ ਇਹੋ ਜਿਹੀਆਂ ਹੁੰਦੀਆਂ ਨੇ, ਪਰ ਸਾਡੀ ਜਿਹੜੀ ਕੌਮ ਹੈ ਇਸ ਵਕਤ ਜਿਹੜੀ ਹੈ ਮੈਕਸੀਮਮ ਲਾਲਚ 'ਚ ਆਈ ਹੋਈ ਹੈ। ਸਾਡੇ ਲੀਡਰ ਇਹ ਨਹੀਂ ਸੋਚਦੇ, ਕਿਸੇ ਨੇ ਬਿਆਨ ਨਹੀਂ ਦਿੱਤਾ NSA ਕੀ ਹੈ। ਕਿਸੇ ਨੂੰ ਇਹ ਨਹੀਂ ਪਤਾ ਕਿ ਅੱਜ ਜੇ ਅੰਮ੍ਰਿਤਪਾਲ ਦੇ ਉਪਾਸ਼ਕਾਂ ਤੇ ਲੱਗਦੀ ਤੇ ਕੱਲ ਨੂੰ ਸਰਦਾਰਾ ਤੇਰੇ ਤੇ ਵੀ ਲੱਗਣੀ ਹੈ। ਅੱਜ ਉਹਦੇ ਬੰਦਿਆਂ ਨੂੰ ਅਸਾਮ ਭੇਜਿਆ ਨਾ, ਤੇ ਕੱਲ ਤੇਰੀ ਵਾਰੀ ਵੇਖ ਤੂੰ ਦੰਦੀਆਂ ਕੱਢ ਕੇ ਹੱਸਦਾ ਪਿਆ ਜੀ। ਹੈ ਤਾਂ ਤੁਸੀਂ ਸਿੱਖ ਹੋ ਨਾ। ਉਹਨਾਂ ਦੀ ਨਿਗਾਹ ਦੇ ਵਿੱਚ ਅੰਮ੍ਰਿਤਪਾਲ ਨਹੀਂ, ਹਕੂਮਤਾਂ ਦੇ ਅੰਦਰ, ਉਹਨਾਂ ਦੇ ਅੰਦਰ ਤਾਂ ਤੁਹਾਡੀ ਸਿੱਖ ਤੁਸੀਂ ਹੋ। ਉਹਨਾਂ ਦੇ ਅੰਦਰ ਨਿਗਾਹ ਦੇ ਅੰਦਰ ਤਾਂ ਤੁਹਾਡੀ ਪੱਗ ਆ ਰਹੀ ਹੈ। ਸੋ ਤੁਸੀਂ ਜਥੇਦਾਰਾਂ ਨੂੰ ਮੇਰੀ ਬੇਨਤੀ ਹੈ, ਸਿਆਸੀ ਬੰਦਿਆਂ ਨੂੰ ਤਾਂ ਉਹ ਬੇਨਤੀ ਕਰਨੀ ਕਾਹਦੀ ਹੈ। ਉਹ ਦੋ ਬੰਦੇ ਹੈਗੇ ਸੀ, ਇੱਕ ਸੁਖਪਾਲ ਸਿੰਘ ਖਹਿਰਾ ਬੋਲਦਾ ਹੈ, ਦੂਜਾ ਸਰਦਾਰ ਸਿਮਰਜੀਤ ਸਿੰਘ ਮਾਨ ਬੋਲਦਾ ਹੈ। ਹੋਰ ਤਾਂ ਮੇਰੇ ਦੇਖਣ 'ਚ ਕੋਈ ਸਿਆਸੀ ਆਦਮੀ ਤਾਂ ਬੋਲਦਾ ਹੀ ਨਹੀਂ। ਕੀ ਲੱਗਦਾ ਤੁਹਾਨੂੰ ਮਾਨ ਸਾਹਿਬ ਨੇ ਕੋਈ ਬਿਆਨ ਦਿੱਤਾ ਇਸ ਮਸਲੇ ਤੇ? ਇਸ ਤਰ੍ਹਾਂ ਹੈ ਕਿ ਚਲੋ ਫੇਰ ਵੀ ਨਾ ਉਹਨਾਂ ਦੀ ਕਿਤੇ ਨਾ ਕਿਤੇ ਡਾਇਰੈਕਟ ਜਾਂ ਇਨਡਾਇਰੈਕਟ ਨਾ ਉਹ ਹੁੰਦੀ ਤਾਂ ਅਟੈਚਮੈਂਟ ਤਾਂ ਹੁੰਦੀ ਹੈ ਨਾ ਆਪਦੀ ਕੌਮ ਨਾਲ। ਕਿਤੇ ਨਾ ਕਿਤੇ ਬੰਦਾ ਬੋਲਦਾ ਤਾਂ ਹੈ, ਧੱਕਾ ਕਰ ਰਿਹਾ। ਸੁਖਪਾਲ ਸਿੰਘ ਖਹਿਰਾ ਵੀ ਬੋਲਦਾ। ਖਹਿਰਾ ਸਾਹਿਬ ਨੇ ਬੋਲਿਆ, ਖਹਿਰਾ ਸਾਹਿਬ ਦਾ ਸ਼ਿਕਾਇਤ ਕਰ ਦਿੱਤੀ ਗਈ ਹਾਈ ਕਮਿਸ਼ਨ ਤੱਕ। ਚਲੋ ਸ਼ਿਕਾਇਤਾਂ ਹੁੰਦੀਆਂ ਰਹਿੰਦੀਆਂ, ਸ਼ਿਕਾਇਤਾਂ ਨੂੰ ਕੀ ਬੋਲਦਾ ਤਾਂ ਆਪਦੇ ਪੰਜਾਬ ਤੇ ਆਪਦੀ ਕੌਮ ਦੀ ਖਾਤਰ ਬੋਲ ਰਿਹਾ ਨਾ। NSA ਲਾਉਣੀ ਕੋਈ ਚੰਗੀ ਚੀਜ਼ ਥੋੜਾ ਹੈ।
ਖਹਿਰਾ ਸਾਹਿਬ ਦਾ ਕਿੰਨਾ ਕਿ ਨਹੀਂ ਸਾਥ ਦਿੱਤਾ, ਜੇਕਰ ਸਿੱਖ ਜਥੇਬੰਦੀਆਂ 'ਚੋਂ ਗੱਲ ਕਰ ਲਈ ਜਾਂ ਹੋਰਾਂ 'ਚੋਂ ਗੱਲ ਕਰ ਲਈ? ਜੋ ਸਾਥ ਨਹੀਂ ਦਿੰਦਾ ਹੁੰਦਾ। ਮੈਂ ਜਦੋਂ ਵੀ ਬੋਲਦਾ ਤੇ ਮੇਰੇ ਉਲਟ ਕਿੰਨੇ ਲੋਕ ਨੇ ਉਹ ਕਹਿੰਦੇ ਨੇ ਕਿਉਂ ਬੋਲਦਾ ਹੈ। ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ 'ਚ ਸਾਡੇ ਉਲਟ ਬੋਲਿਆ ਜਾ ਕੇ ਕਿ ਕੁਝ ਬੰਦੇ ਨੇ ਜੀ ਉਹਨਾਂ ਦੇ ISI ਨਾਲ ਸੰਬੰਧ ਹੈ। ਸੋ ਇਹ ਕਹਿੰਦੇ ਨੇ ਕਿ ਅਸੀਂ ਜੋ ਮਰਜ਼ੀ ਕਰੀਏ। ਤੁਹਾਡੇ ਸੰਬੰਧ ਹੈਗੇ ਨੇ ਜਿਵੇਂ ਉਹ ਬੋਲਦੇ ਨੇ? ਸਾਡੇ ਸੰਬੰਧ ਤਾਂ ਜਿਹੜੇ ਆ ਨਨਕਾਣਾ ਸਾਹਿਬ ਮੱਥਾ ਟੇਕ ਆਏ ਆ ਤੇ ਪੰਜਾ ਸਾਹਿਬ ਮੱਥਾ ਟੇਕ ਕੇ ਆਉਣੇ, ਔਰ ਸਾਰੇ ਸਿੱਖ ਹੀ ਜਾਂਦੇ ਨੇ। ਉਹਦਾ ਸਾਰੇ ਸਿੱਖ ਹੀ ਜਦੋਂ ਜਾਂਦੇ ਨੇ, ਕਿਉਂ ਕਾਂਗਰਸ ਦੇ ਅੰਦਰ ਅੱਜ ਦਾ ਨਹੀਂ ਸਾਡੇ ਪ੍ਰਤੀ ਜ਼ਹਿਰ, ਕਾਂਗਰਸ ਦਾ ਜ਼ਹਿਰ ਤਾਂ ਸਾਡੇ ਤੋਂ 1947 ਤੋਂ ਪੈਦਾ ਹੋ ਗਿਆ। 1947 ਤੋਂ ਲੈ ਕੇ 84 ਤੱਕ ਤਾਂ ਉਹਨਾਂ ਨੇ ਸਾਡੇ ਵੱਟ ਹੀ ਕੱਢਤੇ ਨੇ ਜੀ। ਫਿਰ 25,000 ਉਦੋਂ ਬਾਅਦ ਫੇਕ ਐਨਕਾਊਂਟਰ 'ਚ ਮੁੰਡਾ ਮਾਰਿਆ ਜਾਂਦਾ। ਕਾਂਗਰਸ ਸਾਨੂੰ ਤਾਂ ਕੋਈ ਲਾਇਕ ਹੀ ਨਹੀਂ ਕਰਦਾ ਇਹਨਾਂ ਦੇ ਵਿੱਚ। ਉਹੀ ਕਾਂਗਰਸ ਹੈ ਨਾ ਜੀ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢਾਇਆ, ਇਹ ਕਿਵੇਂ ਕਹਿਣਗੇ? ਸੋ ਸਿੱਖਾਂ ਨੂੰ ਜਦ ਵੀ ਸਿੱਖ ਉਧਰ ਆਪਦੇ ਇਸ਼ਟ ਨੂੰ ਮੰਨਣ ਜਾਂਦਾ ਹੈ, ਮੱਥਾ ਟੇਕਣ ਜਾਂਦਾ ਹੈ, ਤਾਂ ਉਹਨੂੰ ਇੱਕ ਲਫ਼ਜ਼ ਕਿਹਾ ਜਾਂਦਾ ਹੈ ਅੱਤਵਾਦੀ ਤੇ ਵੱਖਵਾਦੀ ਪਾਕਿਸਤਾਨ ISI ਨਾਲ ਸੰਬੰਧ। ਅੱਛਾ, ਹੋਰ ਬੰਦੇ ਜਾਂਦੇ ਨੇ ਉਹਨਾਂ ਨੂੰ ਨਹੀਂ ਕਹਿੰਦੇ। ਦੇਖੋ ਹਿੰਦੁਸਤਾਨ ਦੇ ਕਿੰਨੇ ਪ੍ਰਾਈਮ ਮਿਨਿਸਟਰ ਗਏ ਨੇ ਉਧਰ ਜੀ, ਕੋਈ ਬੋਲਦਾ ਹੀ ਨਹੀਂ ਕਿਸੇ ਨੂੰ। ਹੋਰ ਵੀ ਹਿੰਦੂ ਭਰਾ ਵੀ ਜਾਂਦੇ ਨੇ ਸਾਡੇ, ਕੋਈ ਬੋਲਦਾ ਹੀ ਨਹੀਂ ਉਹਨਾਂ ਨੂੰ। ਜਦੋਂ ਸਿੱਖ ਜਾਂਦਾ ਹੈ ਉਹ ਕਹਿੰਦੇ ਨੇ ਤੂੰ ਜਾਣਾ ਚਲੇ ਜਾ, ਪਰ ਜਾ ਕੇ ਨਾ ਉਧਰ ਮਹਾਰਾਜਾ ਰਣਜੀਤ ਸਿੰਘ ਦੀ ਸਿਫਤ ਨਾ ਕਰ। ਜਦੋਂ ਤੁਸੀਂ ਸ਼ੇਰੇ ਪੰਜਾਬ ਦੀ ਸਿਫਤ ਇੱਧਰ ਆ ਕੇ ਕਰਦੇ ਹੋ ਨਾ, ਸਿੱਖਾਂ ਦੇ ਮਨ 'ਚ ਆਵੇਗਾ ਕਿ ਸਾਡਾ ਵੀ ਰਾਜ ਹੁੰਦਾ ਸੀ। ਅਸੀਂ ਉਹ ਕਹਿੰਦੇ ਨੇ ਨੱਚ ਖੇਡ, ਤੂੰ ਮੂੰਹ 'ਚ ਰੁਮਾਲ ਪਾ ਕੇ ਕੰਜਰੀਆਂ ਵਾਂਗੂ ਨੱਚ, ਜਿੰਨਾ ਮਰਜ਼ੀ ਨੱਚ ਲਾ, ਤੂੰ ਸਿੱਖ ਹੈ। ਪਰ ਇਹ ਨਾ ਦੱਸ ਆ ਗਏ ਕਿ ਤੁਹਾਡਾ ਲੋਕਾਂ ਦਾ ਪਿਛੋਕੜ ਵੀ ਕਿਤੇ ਰਾਜਾ ਹੋਇਆ ਸੀ, ਤੁਸੀਂ ਵੀ ਚੰਗੇ ਰਾਜੇ ਸੀ, ਤੁਹਾਡੇ ਵੀ ਜਿਹੜੇ ਪੁਰਾਣੇ ਤੁਹਾਡੇ ਬਾਦਸ਼ਾਹ ਬੜੇ ਵਧੀਆ ਸੀ। ਉਹ ਕਹਿੰਦੇ ਨੇ ਆ ਇੱਧਰਲੇ ਪੰਜਾਬ ਦੇ ਬਾਦਸ਼ਾਹ ਦੀ ਗੱਲ ਕਰੋ ਜਿਨ੍ਹਾਂ ਨੇ ਸਿਰਫ ਕੱਲੀਆਂ ਜਨਾਨੀਆਂ ਰੱਖੀਆਂ ਹੋਈਆਂ ਸੀ। ਉਹ ਇਹ ਕਹਿੰਦੇ ਨੇ, ਉਹ ਕਹਿੰਦੇ ਨੇ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹ ਰਾਜੇ ਦੀ ਗੱਲ ਨਾ ਕਰੋ ਤੁਸੀਂ। ਅਸੀਂ ਵੀ ਇੱਕ ਦਿਨ ਗੱਲ ਕਰ ਰਹੇ ਸੀ, ਮੱਖਣ ਬਰਾੜ ਜੀ ਹੋਰੇ ਜਿਹੜੇ ਪੰਜਾਬੀ ਦੇ ਸ਼ਾਇਰ ਨੇ, ਉਹਨਾਂ ਨਾਲ ਜਦੋਂ ਮੁਲਾਕਾਤ ਹੋਈ ਤਾਂ ਉਹ ਕਹਿੰਦੇ ਕਿ ਜਦੋਂ ਸਾਡਾ ਗਾਣਾ ਆਇਆ ਸੀ ਕਰੀ ਕਿਤੇ ਮੇਰ ਲੱਭਾ ਦਿੱਲੀ ਤੇ ਲਾਹੌਰ ਦਾ, ਕਹਿੰਦੇ ਉਦੋਂ ਵਾਜਪਾਈ ਸਾਹਿਬ ਆਪ ਬੱਸ ਲੈ ਕੇ ਗਏ ਸੀ ਉੱਧਰ। ਦੇਖੋ ਕੋਈ ਲੀਡਰ ਚੰਗੇ ਵੀ ਹੋਣਗੇ, ਆਪਾਂ ਸਾਰਿਆਂ ਬਾਰੇ ਤਾਂ ਨਹੀਂ ਕਹਿ ਸਕਦੇ ਜੀ। ਕੋਈ ਸਮਝੌਤਾ ਐਕਸਪ੍ਰੈਸ ਵੀ ਚੱਲੀ ਹੈ, ਕੋਈ ਸਾਰੇ ਮਾੜੇ ਵੀ ਨਹੀਂ ਹੁੰਦੇ, ਬੜੇ ਚੰਗੇ ਬੰਦੇ ਵੀ ਦੁਨੀਆ ਤੇ ਹੁੰਦੇ ਨੇ, ਪਰ ਚੰਗੇ ਬੜੇ ਘੱਟ ਹੁੰਦੇ ਨੇ ਜੀ। ਜਿੰਨੇ ਵੀ ਲੀਡਰ ਹੋਏ ਨੇ ਉਹ ਐਂਡ ਤੇ ਆ ਕੇ ਪੰਜਾਬ ਵਿਰੋਧੀ ਤੇ ਐਂਡ ਤੇ ਆ ਕੇ ਪੱਗ ਦੇ ਵਿਰੋਧੀ ਹੁੰਦੇ ਨੇ। ਹੁਣ ਦੂਜਿਆਂ ਨੂੰ ਅਸੀਂ ਕਿਉਂ ਕਹੀਏ, ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ? ਸਾਡੇ ਤਾਂ ਆਪਦੇ ਬੜੇ ਮਾੜੇ ਨੇ। ਲੈ ਮੈਂ ਲਗਾਤਾਰ ਬੋਲੀ ਜਾਵਾਂਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣਗੇ ਜੀ। ਕਾਰਨ ਕੀ, ਮੈਂ ਜਿੰਨੀ ਗੱਲ ਕਰਦਾ ਉਹਨਾਂ ਦੇ ਕੇਸ ਮੇਰੇ ਕੋਲ ਪਏ ਹੋਏ ਨੇ। ਉਹ ਮੈਂ ਕੇਸਾਂ ਦੇ ਫੈਸਲੇ ਕਰਾ ਚੁੱਕਾ, ਜਿੱਥੇ ਜਿੱਥੇ ਅਦਾਲਤਾਂ ਨੇ ਇਹਨਾਂ ਨੂੰ ਲਾਹਨਤ ਪਾਈ ਹੈ। ਜਿੱਥੇ ਜਿੱਥੇ ਲੋਕਾਂ ਨੂੰ ਅੱਤਵਾਦੀ ਕਹਿ ਕੇ ਆਉਂਦੇ ਸੀ ਤੇ ਮੁੰਡੇ ਇਹ ਬੁਰੀ ਤਰ੍ਹਾਂ ਐਵੀਡੈਂਸ ਫੇਲ ਹੁੰਦੇ ਸੀ, ਇਹ ਬੰਦੇ ਬਰੀ ਹੋ ਜਾਂਦੇ। ਇਹਨਾਂ ਦੇ ਪੱਲੇ ਕੱਖ ਨਹੀਂ, ਮੈਂ ਕਹੀ ਜਾਣਾ, ਆ ਲਿਖ ਲਓ, ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ ਉਹ ਸਾਰੇ ਬੰਦੇ ਬਰੀ ਹੋਣਗੇ। ਇੱਕ ਵੀ ਪਰਚਾ ਇਹਨਾਂ ਦਾ ਉਸ ਕੋ ਪ੍ਰੂਵ ਨਹੀਂ ਹੋਣਾ। ਜਿਹੜੇ ਅਸਾਮ ਭੇਜੇ ਨੇ ਉਹਨਾਂ ਦਾ ਕੀ ਬਣੂ? ਉਹਨਾਂ ਦੇ ਖਿਲਾਫ ਤਾਂ ਕੁਝ ਵੀ ਨਹੀਂ, ਪਰ ਇਹਨਾਂ ਨੇ ਤਾਂ ਉਹਨੂੰ ਡੋਬਣਾ, ਕਿਉਂਕਿ ਇਹ ਇਹਨਾਂ ਨੂੰ ਬਿਲਕੁਲ ਖਤਮ ਕਰਨਾ ਚਾਹੁੰਦੇ ਨੇ। ਕਿਉਂਕਿ ਆਏ ਨੇ ਨਾ, ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਬੜਾ ਇੱਕ ਸਾਲ ਤੋਂ ਅਫਸੋਸ ਸੀ ਕਿ ਅਸੀਂ ਅਕਾਲੀਆਂ ਤੇ ਕਾਂਗਰਸੀਆਂ ਤੋਂ ਪਿੱਛੇ ਕਿਉਂ ਰਹਿ ਗਏ। ਇਹ ਵੱਡੀ ਚਿੰਤਾ ਦਾ ਵਿਸ਼ਾ ਇਹਨਾਂ ਲਈ ਇਹ ਬਣਿਆ ਪਿਆ ਸੀ ਕਿ ਹਰ ਕੌਮ ਨੇ ਹਰ ਇੱਕ ਜਿਹੜੀ ਆਪਣੀ ਜਿਹੜੀ ਹੈਗੀ ਸੀ ਇੱਕ ਪਾਰਟੀ, ਉਹਨੇ ਸਿੱਖ ਮਾਰੇ ਨੇ। ਇਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਸਿੱਖਾਂ ਨੂੰ ਕੁੱਟਣਾ ਕਿਵੇਂ ਹੈ, ਸਿੱਖਾਂ ਨੂੰ ਮਾਰਨਾ ਕਿਵੇਂ। ਜੇ ਅੰਮ੍ਰਿਤਪਾਲ ਨੂੰ ਫੜਨਾ ਸੀ, ਢੰਗ ਬਹੁਤ ਜ਼ਿਆਦਾ ਸੀ। ਅੰਮ੍ਰਿਤਪਾਲ ਸਿੰਘ ਦੀਆਂ ਲੋਕੇਸ਼ਨਾਂ ਵਾਇਰਲ ਹੋ ਰਹੀਆਂ ਨੇ, ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਪਹਿਲੀ ਗੱਲ ਤਾਂ ਇਹਨਾਂ ਦੀ ਗਿਰਫਤ ਤੋਂ ਬਾਹਰ ਹੈ ਨਹੀਂ। ਦੂਜੀ ਗੱਲ ਇਹ ਹੌਲੀ ਹੌਲੀ ਆ, ਮੈਨੂੰ ਤਾਂ ਡਰਾਮਾ ਹੀ ਲੱਗ ਰਿਹਾ ਹੈ ਇਨਵੈਸਟੀਗੇਸ਼ਨ ਇਹਨਾਂ ਦੀ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ ਜੇ ਜੀ, ਪੋਸੀਬਲ ਹੀ ਹੈ ਨਹੀਂ। ਤੁਹਾਡੇ ਮਗਰ ਇੱਕ ਫੌਜ ਚੜੀ ਆਉਂਦੀ ਹੋਵੇ ਤੇ ਬੰਦਾ ਕਿੱਥੇ ਭੱਜੂਗਾ? ਪੰਜਾਬ ਦੇ ਚੱਪੇ ਚੱਪੇ ਤੇ ਤਾਂ ਪੁਲਿਸ ਖਲੋਤੀ ਹੈ। ਦੇਖੋ ਇੱਕ ਆਮ ਬੰਦੇ ਦੀ ਸੋਚ ਇਹੀ ਹੈ ਕਿ ਉਹ ਬੰਦਾ ਇਹਨਾਂ ਤੋਂ ਨਹੀਂ ਭੱਜਿਆ। ਹੁਣ ਜਿਹੜਾ ਦਾ ਕਰੈਕਟਰ ਨੂੰ ਖਤਮ ਕਰਨਾ, ਇਹ ਹੌਲੀ ਹੌਲੀ ਖਤਮ ਕਰਨਾ ਚਾਹੁੰਦੇ ਨੇ। ਜਿਵੇਂ ਹੁਣ ਹਰਿਆਣੇ ਚਲੇ ਗਏ ਨੇ, ਹਰਿਆਣੇ ਤੋਂ ਅੱਗੇ ਕਿਤੇ ਹੋਰ ਜਾਣਗੇ, ਕੀ ਉਸ ਦਾ ਨੁਕਸਾਨ ਕਰਨਾ ਹੈ ਜਾਂ ਉਹਦਾ ਨੁਕਸਾਨ ਹੋ ਚੁੱਕਾ ਹੈ, ਉਹਨੂੰ ਕਿਵੇਂ ਪੇਸ਼ ਕਰਨਾ ਹੈ, ਇਹ ਅੱਗੇ ਮੈਨੂੰ ਗਲਤ ਲੱਗਦਾ। ਕਾਰਨ ਕੀ ਹੈ, ਕਈ ਕੇਸ ਇਹੋ ਜਿਹੇ ਨੇ, ਮੈਂ ਅੱਗੇ ਵੀ 2 ਮੇਰੇ ਕੋਲ ਰਿਪੋਰਟਰ 3 ਆਏ ਨੇ
ਮੈਂ ਅੱਗੇ ਵੀ ਕਿਹਾ ਕਈ ਬੰਦੇ ਜੇਲ੍ਹਾਂ ਦੇ ਅੰਦਰ ਸੀ, ਇਹ ਭੁੱਲ ਗਏ ਸੀ। ਇਹਨਾਂ ਨੇ ਜੇਲ੍ਹਾਂ 'ਚ ਬੈਠਿਆਂ ਨੂੰ ਕਹਿਤਾ ਸੀ ਕਿ ਪਾਕਿਸਤਾਨ ਨਾਲ ਸੰਬੰਧ ਨੇ। ਇਹਨਾਂ ਨੂੰ ਪਤਾ ਨਹੀਂ ਹੁੰਦਾ। ਇਹ ਇੱਕ ਲਫ਼ਜ਼ ਬੋਲਦੇ ਨੇ, ਉਹ ਕਿੰਦੇ ਕਹਿਣ ਤੇ ਬੋਲਦੇ ਨੇ, ਮੈਂ ਤੁਹਾਨੂੰ ਦੱਸਣਾ। ਇਹਨਾਂ ਨੂੰ ਸਿਆਸੀ ਬੰਦੇ ਕਹਿੰਦੇ ਨੇ, ਪੁਲਿਸ ਵਾਲਿਆਂ ਨੂੰ, ਕਿ ਤੁਸੀਂ ਆਹ ਲਫ਼ਜ਼ ਬੋਲ ਕੇ ਇਸ ਬੰਦੇ ਨੂੰ ਫਸਾਓ। ਇਹਨਾਂ ਦੀ ਇੰਡੀਪੈਂਡੈਂਟ ਸੋਚ ਹੁੰਦੀ ਨਹੀਂ। ਜੇ ਇੰਡੀਪੈਂਡੈਂਟ ਸੋਚ ਹੋਵੇ, ਜਿਵੇਂ ਜੁਡੀਸ਼ਰੀ ਲੱਗ ਗਿਆ, ਤਾਂ ਉਸ ਦਾ ਫਰਕ ਪਵੇ। ਪੁਲਿਸ ਨੂੰ ਲੱਗ ਕਰ ਦਿਓ, ਫਰਕ ਪਊਗਾ ਇਸ ਚੀਜ਼ ਦਾ। ਇਹਨਾਂ ਨੂੰ ਬਿਆਨ ਉਹਨਾਂ ਦੇ ਕਹਿਣ ਤੇ ਦੇਣੇ ਪੈਂਦੇ ਨੇ। ਉਹ ਬਿਆਨ ਤਾਂ ਦੇ ਦਿੰਦੇ ਨੇ, ਪਰ ਅੱਗੋਂ ਐਵੀਡੈਂਸ ਕਿੱਥੋਂ ਲੈ ਕੇ ਆਉਣ? ਅਮਰਤਪਾਲ ਇੱਕ ਏਜੰਸੀਆਂ ਦਾ ਬੰਦਾ, ਇਹ ਕਹਿਣਗੇ ਉਹ ਇੰਡੀਆ ਲਈ ਖਤਰਾ ਸੀ। ਹੁਣ ਇਹ ਗੱਲਾਂ ਤਾਂ ਬੋਲਤੀਆਂ, IS ਨਾਲ ਸੰਬੰਧ ਬੋਲਤੇ। ਸੰਬੰਧ ਦੀ ਡੈਫੀਨੇਸ਼ਨ ਕੀ ਹੈ? ਉਹ ਸਟੇਟਮੈਂਟ ਦੇਣੀ ਬੜੀ ਸੌਖੀ ਹੈ, ਪਰ ਉਹਨੂੰ ਪ੍ਰੂਵ ਕਰਨਾ ਬੜਾ ਔਖਾ ਹੈ। ਇਹ ਜਿਹੜੀ IPS ਅਫਸਰ ਨੇ, ਇਹਨਾਂ ਦੀ ਲੌਬੀ ਅਲੱਗ ਹੋਵੇ, ਜੁਡੀਸ਼ਰੀ ਐਕੋਸਿਸਟਮ ਅਲੱਗ ਹੋਵੇ, ਤਾਂ ਮੇਰੇ ਦੇਖਣ ਦੇ ਵਿੱਚ ਆ ਜਿਹੜਾ ਅੱਜ ਅਜਨਾਲੇ ਦਾ ਡਿਸਪਿਊਟ ਹੈ ਜਾਂ ਅਮਰਤਪਾਲ ਦਾ ਕੋਈ ਡਿਸਪਿਊਟ ਹੈ, ਇਹ ਤਾਂ ਪੈਦਾ ਹੀ ਨਹੀਂ ਹੋਣੇ। ਖਹਿਰਾ ਸਾਹਿਬ, ਤੁਸੀਂ ਮੰਨਦੇ ਹੋ ਵੀ ਅਜਨਾਲੇ ਦੇ ਵਿੱਚ ਜੋ ਕੁਝ ਵਾਪਰਿਆ, ਜਿਹੜਾ ਕੁਝ ਅਮਰਤਪਾਲ ਸਿੰਘ ਦੇ ਵੱਲੋਂ ਕੀਤਾ ਗਿਆ, ਥਾਣੇ ਦੇ ਉੱਪਰ ਜਾ ਕੇ ਕਬਜ਼ਾ ਕਰ ਲਿਆ ਗਿਆ, ਉਹ ਜਾਇਜ਼ ਸੀ? ਕਬਜ਼ਾ ਦੇ ਕੇ ਬਿਲਡਿੰਗ ਤੇ ਕਬਜ਼ਾ ਕਰ ਲਿਆ, ਛੱਡਿਆ ਹੀ ਨਹੀਂ। ਜੇ ਇਹਨਾਂ ਦੇ ਮੁਤਾਬਕ ਉਹ ਉੱਥੇ ਜਾਂਦੇ ਨੇ, ਉੱਥੇ ਕੋਈ ਮਾਲਖਾਨਾ ਤੋੜਦੇ ਨੇ, ਇਹਨਾਂ ਤੇ ਹਮਲਾ ਕਰਦੇ ਨੇ, ਫਿਰ ਪਰਚਾ ਬਣਦਾ ਹੋਰ ਹਿਸਾਬ ਦਾ। ਉੱਥੋਂ ਦੇ ਮੁਲਾਜ਼ਮ ਸਾਹਮਣੇ ਆਉਂਦੇ ਨੇ, ਕਹਿੰਦੇ ਸਾਡੇ ਤੇ ਹਮਲੇ ਕਰੇ ਨੇ, ਸਾਡੇ ਸਿਰ ਪਾੜ ਦਿੱਤੇ ਗਏ ਨੇ। ਜਿਹੜੇ ਮੁਲਾਜ਼ਮ ਕਹਿੰਦੇ ਨੇ ਸਾਡੇ ਸਿਰ ਪਾੜੇ ਨੇ, ਦੇਖੋ ਕਾਰਵਾਈ ਕਰ ਦਿਓ। ਜੇ ਤੁਹਾਡੇ ਕੋਲ ਐਵੀਡੈਂਸ ਹੈਗੀ ਹੈ ਤਾਂ ਜਿਹੜੇ ਬੰਦੇ ਨੇ ਕੰਮ ਕੀਤਾ ਉਹਦੇ ਤੇ ਪਰਚਾ ਦਰਜ ਹੋ ਜਾਊਗਾ। ਪਰ NSA ਦਾ ਕਿੱਥੋਂ ਕੀ ਸੰਬੰਧ ਆ ਗਿਆ? NSA ਦਾ ਕੀ ਮਤਲਬ ਦੱਸ ਦਿਓ ਤੁਸੀਂ। ਇਹ ਤਾਂ ਰੋਜ਼ ਹੀ ਇੱਥੇ ਪ੍ਰੋਬਲਮ ਆਈਆਂ ਨੇ। ਇੱਥੇ ਮੇਰੇ ਦੇਖਣ 'ਚ ਮੇਰੇ ਕੋਲ ਫਿਰ ਗੱਲ ਉਹੀ ਆ ਗਈ। 15-20 ਸਾਲ ਪਹਿਲਾਂ ਮੇਰੇ ਕੋਲ ਕੇਸ 2-4 ਆਏ ਸੀ, ਉਹਨਾਂ ਦੇ ਵਿੱਚ ਪੁਲਿਸ ਤੇ ਹਮਲੇ ਹੋ ਗਏ ਸੀ। ਲੋਕਾਂ ਨੇ, ਪਿੰਡਾਂ ਵਾਲਿਆਂ ਨੇ ਘੇਰ ਕੇ ਪੁਲਿਸ ਕੁੱਟਤੀ ਸੀ ਜੀ। ਉਦੋਂ 307 ਹੀ ਲੱਗੀ ਸੀ। ਉਹ 10-15 ਪੁਲਿਸ ਵਾਲੇ ਸੀ, ਉਹ ਥਾਣੇਦਾਰ ਵੀ ਸ਼ਾਇਦ ਫੌਰਨ ਚਲਾ ਗਿਆ ਹੈ, ਤਾਂ ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਬੰਦਿਆਂ ਸਾਡੇ ਕਲਾਇੰਟ ਨੇ ਕੁੱਟਿਆ ਸੀ। ਐਲੀਗੇਸ਼ਨ ਸਾਡੇ ਕਲਾਇੰਟਾਂ ਦੇ ਅਗੇਂਸਟ ਉਹਨਾਂ ਨੇ ਭਜਾ ਕੇ ਕੁੱਟੇ ਸੀ ਪਿੰਡਾਂ 'ਚ। 307 ਲਾਈ ਸੀ, ਪਰ ਅਪਰੂਵ ਨਹੀਂ ਸੀ ਕਰ ਸਕੇ। ਸੋ ਪੁਲਿਸ ਦੇ ਉੱਪਰ ਹਮਲਾ ਹੋਇਆ ਹੈ, ਤਾਂ ਜਿਹੜੀ ਸੱਟ ਹੈ ਉਹੀ ਪ੍ਰੂਵ ਹੋਊਗੀ। ਚਾਹੇ ਉਹ 307 ਹੈ, ਚਾਹੇ ਉਹ 26 ਹੈ, ਚਾਹੇ 23-24, ਚਾਹੇ 25 ਹੈ, ਉਹ ਤਾਂ ਇਹੀ ਲੱਗਣੀ। 302 ਤਾਂ ਬਣੀ ਨਹੀਂ ਜੀ। ਜੇ ਕਿਸੇ ਦਾ ਸ਼ੋਲਡਰ ਪੱਟਿਆ ਗਿਆ, ਡਰਾਈਵ ਬੱਦੀ ਪਾੜੀ ਗਈ ਹੈ, 353 ਦਾ ਮੰਨਿਆ ਜਾਣਾ, 353 ਆ ਜਾਣੀ ਉਸ ਦੇ ਵਿੱਚ। ਸੋ ਅਸੀਂ ਉਹਨੂੰ ਇੱਕ NSA ਦੇ ਨਾਲ ਲਾ ਦੇਣਾ, ਇਹ ਗੱਲ ਨਹੀਂ ਸੋਭਦੀ। ਜੇ ਤੁਸੀਂ ਬੇਅਦਬੀ ਦੀ ਗੱਲ ਕਰਦੇ ਹੋ ਤਾਂ 295 ਇਹ ਤਾਂ ਫਿਰ ਕਿਸੇ ਨੇ ਬਿਆਨ ਹੀ ਨਹੀਂ ਦਿੱਤੇ ਹੋਣੇ। ਜੇ ਹੋਈ ਹੈ ਤਾਂ ਉਹ ਪ੍ਰੂਵ ਕਿਵੇਂ ਹੋਊਗੀ? ਹੁਣ ਕੁਝ ਲੋਕ ਕਹਿੰਦੇ ਨੇ ਕਿ ਜੀ ਮਹਾਰਾਜ ਦੀ ਬੀੜ ਥਾਣੇ ਚਲੀ ਗਈ, ਜਿੱਥੇ ਪਵਿੱਤਰ ਚੀਜ਼ਾਂ ਨਹੀਂ ਪਈਆਂ ਹੁੰਦੀਆਂ। ਗੱਲ ਬਿਲਕੁਲ ਵਾਜਬ ਹੈ, ਪਰ ਬੇਅਦਬੀ ਵੀ ਅਲੱਗ ਤਰ੍ਹਾਂ ਦੀ ਹੁੰਦੀ ਹੈ। ਇੱਕ ਬੇਅਦਬੀ ਤਾਂ ਸੀ ਜਿਹੜਾ ਪ੍ਰੇਮੀਆਂ ਨੇ ਕੀਤੀ ਇੱਥੇ। ਹੁਣ ਦੂਜੀ, ਅਸੀਂ ਮਹਾਰਾਜ ਦੀ ਬੀੜ ਗੁਰਦੁਆਰੇ ਤੋਂ ਘਰ ਲੈ ਕੇ ਆਉਣੇ ਆ, ਤਾਂ ਗਲੀਆਂ ਦੇ ਵਿੱਚ ਕਈ ਦੁਕਾਨਾਂ ਨੇ, ਉਹ ਬੰਦ, ਸ਼ਟਰ ਭਾਵੇਂ ਬੰਦ ਹੋਣ, ਮੀਟ ਬਣਦਾ ਜੀ। ਕਈਆਂ ਦੇ ਦੁਕਾਨਾਂ ਸਿਗਰਟਾਂ ਪਈਆਂ ਹੁੰਦੀਆਂ ਨੇ, ਪਰ ਮਹਾਰਾਜ ਦੀ ਬੀੜ ਤਾਂ ਅਸੀਂ ਉੱਥੋਂ ਅੱਗੋਂ ਹੀ ਲੈ ਕੇ ਲੰਘਦੇ ਹਾਂ ਨਾ ਜੀ। ਹੁਣ ਇਹ ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਉੱਥੇ ਜਿਹੜੀ ਹੈ ਸੇਵਾ ਦੀ ਘਾਟ ਹੈ ਜੀ। ਬੇਅਦਬੀ ਇੱਕ ਲਫ਼ਜ਼ ਹੋਰ ਹੈ। ਹੁਣ ਜੀ ਉੱਥੇ ਮਹਾਰਾਜ ਦੀ ਭੀੜ ਗਈ, ਉਹ ਗੱਡੀ 'ਚ ਪਈ ਹੈ ਮਹਾਰਾਜ ਦੀ ਭੀੜ, ਉੱਥੇ ਜਾ ਕੇ ਅੰਦਰ ਜਾ ਕੇ ਅੰਮ੍ਰਿਤ ਛਕਾ ਕੇ ਬਾਹਰ ਆ ਗਏ ਨੇ। ਮੈਨੂੰ ਲੱਗਦਾ ਕਿਸੇ ਨੂੰ ਧਾਰਾ ਦੀ ਸਮਝ ਹੀ ਨਹੀਂ ਆਉਂਦੀ, ਧਾਰਾ ਲੱਗਦੀ ਕਿਹੜੀ ਉਸ ਦੀ। ਬਿਲਕੁਲ, ਉਹ ਲੋਕਾਂ ਨੂੰ ਸਮਝ ਨਹੀਂ ਆ ਰਹੀ, ਪੁਲਿਸ ਵਾਲਿਆਂ ਨੂੰ, ਕਿ ਧਾਰਾ ਲਾਈਏ ਤੇ ਲਾਈਏ ਅਸੀਂ ਇਸ 'ਤੇ ਕੀ ਹੋਣਾ ਜੀ। ਮਹਾਰਾਜ ਦੀ ਭੀੜ ਆ ਗਈ, ਭੀੜ ਲੈ ਕੇ ਵਾਪਸ ਆ ਗਏ, ਉਹ ਗੱਡੀ 'ਚ ਭੀੜ ਹੈ ਮਹਾਰਾਜ ਦੀ। ਉਹਨੂੰ ਨਾ ਤਾਂ ਪੁਲਿਸ ਵਾਲਿਆਂ ਨੇ ਬੇਅਦਬੀ ਕੀਤੀ ਹੈ ਜਿਹੜੀ ਗੱਲ ਕਹਿਣ ਵਾਲੀ ਹੈ, ਨਾ ਹੀ ਇਹਨਾਂ ਨੇ ਬੇਅਦਬੀ ਕੀਤੀ ਹੈ ਮਹਾਰਾਜ ਦੀ। ਉਹ ਤਾਂ ਭੀੜ ਲੈ ਕੇ ਗਏ ਨੇ, ਵਾਪਸ ਆ ਗਏ। ਹਾਂ, ਜਿਹੜੀ ਇਹਨਾਂ ਨੂੰ ਸੱਟਾਂ ਲੱਗਦੀਆਂ ਨੇ, 307 ਲੱਗ ਜੇ ਚਾਹੇ, ਉਹ ਪਰਚਾ ਦਰਜ ਕਰਤਾ, ਗੱਲ ਖਤਮ ਹੋ ਗਈ ਜੀ। ਗੱਲ NSA ਦੀ ਹੈ, ਨੈਸ਼ਨਲ ਸਿਕਿਉਰਿਟੀ ਐਕਟ। ਉਹ ਕਿਉਂ ਲਾਇਆ ਗਿਆ? ਗੁੱਸਾ ਤਾਂ ਉਸ ਚੀਜ਼ ਦਾ ਹੈ। ਫਰੈਂਕਲੀ ਮੈਂ ਤੁਹਾਨੂੰ ਦੱਸਣਾ ਜੀ, ਮੈਨੂੰ ਤਾਂ ਪੂਰਾ ਇਸ ਚੀਜ਼ ਦਾ ਮੰਚ ਹੈ ਕਿ ਯਾਰ ਤੁਸੀਂ ਸਾਨੂੰ ਉਹ ਐਕਟ ਲਿਆ ਕੇ ਦਿੱਲੀ ਨੂੰ ਖੁਸ਼ ਕਰਨ ਲਈ ਦੇਤਾ, ਜਿਹੜਾ ਸਾਡੇ ਅੱਗੇ ਪੀੜ੍ਹੀਆਂ ਦਰ ਪੀੜ੍ਹੀਆਂ ਸਾਡੇ ਤੇ ਉਹ ਐਕਟ ਲੱਗਣਾ ਕਰਨਾ। ਸਾਡੇ 117 MLA ਚੁਣੇ, ਜਿਨ੍ਹਾਂ 'ਚ 2 ਬੋਲੇ ਨੇ ਮੇਰੇ ਦੇਖਣ 'ਚ ਜੀ, ਇੱਕ ਖਹਿਰਾ, ਇੱਕ ਐਲੀਸ਼ਰ ਬੋਲਿਆ, ਤੇ 115 MLA ਕਿੱਥੇ ਗਏ ਜਿਨ੍ਹਾਂ ਨੇ ਪੰਜਾਬ ਦਾ ਪਾਣੀ ਪੀਤਾ ਸੀ। ਹੁਣ ਸਰਦਾਰ ਖੁੱਡੀਆਂ ਨੇ, ਉਹਨਾਂ ਤੇ ਮੈਂ ਬੜੀ ਰਿਸਪੈਕਟ ਕਰਦਾ, ਬੜੇ ਸ਼ਰੀਫ ਜਿਹੇ ਬੰਦੇ ਨੇ।
ਪਰ ਉਹਨਾਂ ਦਾ ਫਰਜ਼ ਬਣਦਾ ਸੀ ਫਰਜ਼ ਇਹ ਬਣਦਾ ਸੀ ਯਾਰ ਜਿਹੜੀਆਂ ਧਾਰਾਂ ਲੱਗਦੀਆਂ ਨੇ ਲੱਗ ਗਈਆਂ ਗੱਲ ਖਤਮ ਹੈ ਜੀ। ਜੇ ਮੈਂ ਸੱਟ ਮਾਰੀ ਆ ਮੇਰੇ ਤੇ ਪਰਚਾ ਦਰਜ ਹੋਣਾ ਹੀ ਹੋਣਾ ਉਸ ਤੋਂ ਮੈਂ ਡਿਨਾਈ ਕਿਵੇਂ ਕਰੂੰਗਾ ਗੱਲ NSA ਦੀ ਉਹ ਕਿਉਂ ਲਾਈ ਆਪਦੇ ਪੰਜਾਬ ਦੇ ਮੁੰਡਿਆਂ ਨੂੰ ਤੁਸੀਂ ਭੱਠੀਆਂ ਸੁੱਟ ਆਏ ਜਾ ਕੇ ਯਾਰ ਕੀ ਲੱਗਦਾ ਵੀ MLA ਹੋਰਾਂ ਨੂੰ ਪਤਾ ਜਿਹੜੇ MLA ਸਾਹਿਬ ਅਸੀਂ ਇੱਥੋਂ ਚੁਣ ਕੇ ਤੋਰੇ ਉਹਨਾਂ ਨੂੰ ਪਤਾ ਹੈਗਾ ਵੀ NSA ਇੰਨੀ ਖਤਰਨਾਕ ਧਾਰਾ ਜੀ ਪਤਾ ਸਾਰਾ ਹੈ ਇੱਕ ਲਫ਼ਜ਼ ਨਹੀਂ ਬੋਲੇ ਇਹੀ ਕਿਸੇ ਹੋਰ ਮੇਰੇ ਖਿਆਲ ਪਾਰਟੀ ਨੇ ਲਾਈ ਹੁੰਦੀ ਤੇ ਸੜਕਾਂ ਤੇ ਕੱਪੜੇ ਪਾੜਨੇ ਜਾ ਕੇ ਇਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਹੋਰੇ ਵੀ ਕਹਿੰਦੇ ਨਜ਼ਰ ਆਏ ਨੇ ਪ੍ਰੈਸ ਕਾਨਫਰੰਸ ਕਰੀ ਨੇ ਉਹ ਕਹਿੰਦੇ ਨੇ ਕਿ ਅਸੀਂ ਪੰਜਾਬ ਸਰਕਾਰ ਦੇ ਨਾਲ ਚਟਾਨ ਵਾਂਗ ਖੜਾਂਗੇ ਜੇਕਰ ਕੋਈ ਪੰਜਾਬ ਦਾ ਮਾਹੌਲ ਖਰਾਬ ਕਰੂ ਬਿਲਕੁਲ ਗੱਲ ਵਾਜਬ ਹੈ ਉਹਨਾਂ ਦੀ ਸਰਕਾਰ ਨੇ 25000 ਫੇਕ ਐਨਕਾਊਂਟਰ ਕੀਤਾ ਹੈ ਉਹਨਾਂ ਨੇ ਤਾਂ ਮੇਰੇ ਦੇਖਣ 'ਚ ਜਦੋਂ ਜਥੇਦਾਰ ਉਦੋਂ ਪਹਿਲਾਂ ਸੀ ਉਦੋਂ ਵੀ ਆਪਾਂ ਸੈਂਟਰ 'ਚ ਕਾਂਗਰਸ ਦੀ ਗਵਰਨਮੈਂਟ ਸੀ ਜਥੇਦਾਰ ਕੌਂਕੇ ਸੀ ਜਿਨ੍ਹਾਂ ਨੂੰ ਕੋ ਕੇ ਮਾਰਿਆ ਗਿਆ ਹੈ ਉਹਨਾਂ ਦੇ ਰਾਜ ਦੇ ਅੰਦਰ ਤਾਂ ਕਾਂਗਰਸ ਦੀ ਗਵਰਨਮੈਂਟ ਸੀ ਸੈਂਟਰ ਦੇ ਵਿੱਚ ਜਦੋਂ ਅਕਾਲ ਤਖਤ ਸਾਹਿਬ ਨੂੰ ਜਿੱਥੇ 6ਵੇਂ ਪਾਤਸ਼ਾਹ ਨੇ ਬਣਾਇਆ ਸੀ ਉਹਦੇ ਤੇ ਬੰਬ ਸੁੱਟੇ ਗਏ ਸੀ ਉਹ ਤਾਂ ਇੱਕ ਕੰਪਨੀ ਅਲੱਗ ਹੈ ਨਾ ਜੀ ਉਹ ਤਾਂ ਕਿਤੇ ਵੀ ਨਹੀਂ ਕਹਿੰਦੇ ਕਿ ਬੰਦੇ ਕਤਲ ਕਿਉਂ ਹੁੰਦੇ ਨੇ ਸਿੱਖ ਕਤਲ ਕਿਉਂ ਹੁੰਦੇ ਨੇ ਗੁਰਦੁਆਰਿਆਂ ਤੇ ਹਮਲੇ ਕਿਉਂ ਹੁੰਦੇ ਨੇ ਜਦੋਂ ਪ੍ਰਤਾਪ ਸਿੰਘ ਕਹਿ ਰਹੇ ਸੀ ਸਿੱਖਾਂ ਨੂੰ ਬੜਾ ਮਾਰਿਆ ਕੁੱਟਿਆ ਗਿਆ ਸੀ ਉਦੋਂ ਪੰਜਾਬੀ ਸੂਬਾ ਕਿਉਂ ਮੰਗਦੇ 1961 'ਚ ਵੀ ਹਮਲੇ ਹੋਏ ਸੀ ਗੁਰਦੁਆਰਿਆਂ ਦੇ ਉੱਪਰ ਉਹ ਤਾਂ ਉਹਨਾਂ ਦੀ ਸੋਚ ਹੈ ਉਹ ਤਾਂ ਨਾਲ ਹੀ ਰਹਿਣੀ ਹੈ ਕਾਂਗਰਸ ਦੇ ਵਿੱਚੋਂ ਮੈਂ ਸੁਖਪਾਲ ਸਿੰਘ ਖਹਿਰੇ ਦਾ ਨਾਂ ਕਿਉਂ ਲੈ ਰਿਹਾ ਕਿਤੇ ਨਾ ਕਿਤੇ ਆਦਮੀ ਦਾ ਨਾ ਜਿਹੜਾ ਪਿਛੋਕੜ ਹੁੰਦਾ ਉਹ ਸਾਥ ਦਿੰਦਾ ਹੈ ਸੁਖਪਾਲ ਸਿੰਘ ਖਹਿਰੇ ਦੇ ਜਿਹੜੇ ਫਾਦਰ ਸੀ ਉਹ ਸਿੱਖ ਮਾਈਂਡਡ ਸੀ ਤੇ ਫਿਰ ਔਲਾਦ 'ਚ ਤਾਂ ਫਰਕ ਆਉਣਾ ਹੀ ਹੈ ਨਾ ਜੀ ਉਹ ਜੀ ਸੋ ਉਹ ਸੁਖਪਾਲ ਖਹਿਰੇ ਦਾ ਬੋਲਣਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਦੇਖੋ ਇਹੋ ਜਿਹੇ ਲੀਡਰ ਬੋਲਣਗੇ ਤਾਂ ਸਾਡਾ ਫਾਇਦਾ ਕਰਨਗੇ ਹੁਣ ਤੁਸੀਂ ਕਰਨਾਟਕਾ ਦੇ ਤਾਮਿਲ ਦੇ ਲੀਡਰ ਲਾਓ ਉਹ ਆਪਦੇ ਲੋਕਾਂ ਦੇ ਉਲਟ ਨਹੀਂ ਬੋਲਦੇ ਆਪਦੀ ਸਟੇਟ ਦੇ ਉਲਟ ਨਹੀਂ ਬੋਲਦੇ ਇਹ ਆਪਦੇ ਲੋਕਾਂ ਦੇ ਆਪਦੀ ਕੌਮ ਦੇ ਉਲਟ ਬੋਲਦੇ ਨੇ ਹਮੇਸ਼ਾ ਹੀ ਬੋਲਦੇ ਨੇ ਕਾਂਗਰਸ ਤਾਂ ਤੇ ਮੈਂ ਤੁਹਾਨੂੰ ਕਹਿ ਕੇ ਹਟਿਆ ਇਹਨਾਂ 'ਚ 115 'ਚ ਕੋਈ ਬੋਲਿਆ ਹੀ ਨਹੀਂ 99 ਤਾਂ ਬਿਲਕੁਲ ਹੀ ਨਹੀਂ ਬੋਲੇ ਇੱਕ ਇਹਨਾਂ ਦਾ ਲੀਡਰ ਹੋਰ ਸੀ ਜਿਹੜਾ ਕਹਿੰਦਾ ਹੁੰਦਾ ਸੀ ਬੇਅਦਬੀ ਕਾਂਡ ਤੇ ਬੋਲਦਾ ਸੀ ਹਮੇਸ਼ਾ ਪਰ ਉਹ 4-5 ਦਿਨ ਹੋ ਗਏ ਨੇ ਉਹ ਲੀਡਰ ਨੇ ਤਾਂ ਬੋਲਿਆ ਨਹੀਂ MLA ਜੀ ਉਹ ਇੰਟੈਲੀਜੈਂਟ ਵੀ ਹੈ ਉਹਨੂੰ ਪਤਾ ਵੀ ਸੀ ਪਰ NSA ਤੇ ਕਿਉਂ ਨਹੀਂ ਬੋਲਿਆ ਉਹ ਕੌਣ ਸੀ ਉਹ ਇਹਨਾਂ ਦੇ ਇਹੀ ਲੀਡਰ ਅੰਮ੍ਰਿਤਸਰ ਤੋਂ ਹੀ ਆਪਾਂ ਨਾਂ ਕੀ ਲੈਣਾ ਕਿਉਂ ਨਹੀਂ ਬੋਲਦਾ ਉਹ ਤਾਂ ਇੰਟੈਲੀਜੈਂਟ ਬੰਦਾ ਨੂੰ ਤਾਂ ਪਤਾ NSA ਨਹੀਂ ਬਣਨੀ ਚਾਹੀਦੀ ਸਾਰਾ ਪਤਾ ਜਿਹੜੀ ਧਾਰਾ 307 ਬਣਨੀ ਉਹ ਗੱਲ ਅੱਡ ਹੈ NSA ਤੇ ਕਿਉਂ ਨਹੀਂ ਬੋਲੇ ਜੀ ਤੁਸੀਂ ਪੰਜਾਬ ਦੇ ਹਮਦਰਦ ਬਣਦੇ ਹੋ ਤੁਸੀਂ ਕਹਿੰਦੇ ਹੋ ਪੰਜਾਬ ਮੇਰਾ ਹੈ ਤੁਸੀਂ ਕਹਿੰਦੇ ਹੋ ਸਿੱਖ ਤੁਹਾਡੇ ਨੇ ਉਹ ਸਿੱਖ ਤਾਂ ਐਡੇ ਭਲੇ ਮਾਨਸ ਨੇ ਤੁਹਾਨੂੰ ਅਸੀਂ ਮੈਡਲ ਤੇ ਮੈਡਲ ਦਿੱਤੀ ਜਾਂਦੇ ਯਾਰ ਜੀ ਅਸੀਂ ਤਾਂ ਕਿਤੇ ਤੁਹਾਨੂੰ ਪਿੱਛੇ ਹੀ ਨਹੀਂ ਰੱਖਿਆ ਅਸੀਂ ਤਾਂ ਅੱਜ ਤੱਕ ਕਿਹਾ ਹੀ ਨਹੀਂ ਤੂੰ ਕਿਹੜੀ ਸਟੇਟ 'ਚੋਂ ਆਇਆ ਕਿਹੜੀ 'ਚ ਰਹਿਣਾ ਤੂੰ ਬਿਲਕੁਲ ਅੱਜ ਤੱਕ ਕਸਰ ਨਹੀਂ ਛੱਡੇ ਸਾਡੇ ਸਿੱਖਾਂ ਨੇ ਤਾਂ ਅੱਜ ਜਿਹੜੇ ਬੰਦਿਆਂ ਨੇ ਸਨਮਾਨਿਤ ਕੀਤਾ ਉਹ ਸਵਾਲ ਕਿਤੇ ਮੋਬਾਈਲ ਕੀਤਾ ਉਹਨਾਂ ਨੇ ਇੱਕ ਵਾਰੀ ਜਿਹੜੇ ਜਥੇਦਾਰ ਤੁਹਾਡੇ ਮੈਡਲ ਦੇ ਕੇ ਆਏ ਸੀ ਉਹਨਾਂ ਨੇ ਮੋਬਾਈਲ ਕੀਤਾ ਕਿ ਇਹ ਭਾਈ ਸਾਹਿਬ ਤੁਸੀਂ ਬੋਲਦੇ ਕਿਉਂ ਨਹੀਂ NSA ਲੱਗੀ ਆ ਗਲਤ ਹੈ ਇੱਕ ਬੰਦੇ ਨੇ ਤੁਸੀਂ ਘੇਰਾ ਹੀ ਪਾਇਆ ਗੱਡੀਆਂ ਪਿੱਛੇ ਅਹੀਂ ਲਾਈਆਂ ਨੇ ਕਿ ਜਿਵੇਂ ਉਹ ਬਹੁਤ ਵੱਡਾ ਕ੍ਰਿਮੀਨਲ ਬੰਦਾ ਹੋਵੇ ਉਸ ਬੰਦੇ ਦੀ ਬੈਕਗ੍ਰਾਉਂਡ ਕੀ ਦੱਸ ਦਿਓ ਤੁਸੀਂ ਮੈਨੂੰ ਜੀ ਕਿਹੜਾ ਪਰਚਾ ਦਰਜ ਹੈ ਕੋਈ 302 ਦਾ ਕੋਈ ਡਕੈਤੀ ਦਾ ਕੋਈ ਫਰੌਤੀ ਦਾ ਕੋਈ ਦੂਜੀ ਕੌਮ ਤੇ ਹਮਲਾ ਕਰਨ ਦਾ ਦੱਸੋ ਨਾ ਕਾਹਦਾ ਹੈ 307 ਲਾਉਂਗੇ 353 ਬਣੇਗੀ ਤੇ ਕੀ 307 ਤੇ 353 ਦੇ ਜਿਹੜੇ ਮੁਲਜ਼ਮ ਹੁੰਦੇ ਨੇ ਪੰਜਾਬ ਦੇ ਅੰਦਰ ਉਹਨਾਂ ਤੇ ਆਪਾਂ 50,000 ਜਾਂ 20,000 ਫੌਜ ਲੈ ਕੇ ਫੜਦੇ ਆਪਾਂ ਉਹਨਾਂ ਨੂੰ ਕੀ ਆਪਾਂ ਸਾਰੇ ਪੰਜਾਬ ਨੂੰ ਆਪਾਂ ਅੰਦਰ ਕਰ ਦਿੰਦੇ ਆ ਯੂਥ ਨੂੰ ਬੱਚਿਆਂ ਨੂੰ ਹੁਣ ਦੱਸੋ ਜਿਹੜਾ 20-21 ਸਾਲ ਦਾ ਮੁੰਡਾ 57 'ਚ ਅੰਦਰ ਰਹਿ ਕੇ ਆਇਆ ਹੈ ਸਰਦਾਰ ਭਗਵੰਤ ਸਿੰਘ ਮਾਨ ਇਹ ਆਪਣੀ ਦੇਣ ਹੋ ਗਈ ਹੁਣ ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਰੱਖਤਾ ਯਾਰ ਕਹਿੰਦੇ ਕਿ ਜਿਹੜੇ ਬੱਚੇ ਨੇ ਪੜਨ ਦਾ ਟਾਈਮ ਸੀ ਤੂੰ ਉਹਨੂੰ ਠਾਣਾ ਤੇ ਜੇਲ੍ਹਾਂ ਵਿਖਾਤੀਆਂ ਕਹਿੰਦੇ ਕਿ ਅਸੀਂ ਤਾਂ ਕਿਹਾ ਸੀਗਾ ਕਿ ਭਾਈ ਅਮਰਤਪਾਲ ਸਿੰਘ ਦਾ ਸਾਥ ਨਾ ਦਿਓ ਜਿਹੜਾ ਸਾਥ ਦੇਊਗਾ ਪੁਲਿਸ ਨੇ ਪਹਿਲਾਂ ਹੀ ਅਲਰਟ ਕਰਿਆ ਸੀ ਕਿ ਉਸ ਨੂੰ ਅਸੀਂ ਕੋਈ ਬਣਦੀ ਕਾਰਵਾਈ ਕਿੰਨੇ ਦਿਨ ਪਹਿਲਾਂ ਕਿਹਾ ਸੀ 15 ਦਿਨ ਪਹਿਲਾਂ ਤਾਂ ਸਿਕਿਉਰਿਟੀ ਦੇ ਰਿਹਾ ਤੁਸੀਂ ਅਮਰਤਪਾਲ ਨੂੰ ਕਿ ਅਮਰਤਪਾਲ ਨੂੰ ਸਿਕਿਉਰਿਟੀ ਦੇਣੀ ਤੇ ਹਮਲਾ ਹੋ ਜਾਊਗਾ 15 ਦਿਨ ਪਹਿਲਾਂ ਤਾਂ ਤੁਹਾਨੂੰ ਉਹ ਬੜਾ ਵਧੀਆ ਲੱਗ ਰਿਹਾ ਤੇ 15 ਦਿਨਾਂ ਦੇ ਵਿੱਚ ਕੀ ਟੈਂਕ ਲੈ ਕੇ ਆ ਗਿਆ ਪੰਜਾਬ ਦੇ ਅੰਦਰ ਯਾਰ ਬੰਦਾ ਤਾਂ ਉਹੀ ਹੈ ਸਾਹਮਣੇ ਤੁਰਦਾ ਉਹ ਗੱਲ ਹੁਣ ਉਸ ਦੀ ਨਹੀਂ ਗੱਲ ਹੈ ਜਿਹੜੇ 20-21 ਸਾਲ ਦੇ ਮੁੰਡੇ ਅੰਦਰ ਬਾਏ ਸੀ ਕਿਉਂ ਬਾਏ ਸੀ ਕਿ ਉਹ ਕਿਹੋ ਜਿਹੇ ਸੀ ਉਹਨਾਂ ਦੀ +1 +2 ਵਾਲੇ ਬੱਚੇ ਸੀ ਉਹ ਜੀ ਉਹ ਕੀ ਕਹਿਣ ਕਰਕੇ ਫਿਊਚਰ ਜਾ ਕੇ ਜੇਲ੍ਹ 'ਚ ਰਹਿ ਕੇ ਆਏ ਸੀ ਯਾਰ ਲਿਸਟਾਂ ਉਹਨਾਂ ਦੀਆਂ ਬਣ ਚੁੱਕੀਆਂ ਨੇ
ਮੈਂ ਫਿਰ ਇਹ ਗੱਲ ਕਰੂੰਗਾ, ਰਾਜ ਸਦਾ ਨਹੀਂ ਰਹਿੰਦੇ ਹੁੰਦੇ। ਐਮਐਲਏ ਜਿੰਨੇ ਬੈਠੇ ਨੇ ਮੂੰਹ ਬੰਦ ਕਰਕੇ ਬੈਠੇ ਹੋ, ਰੱਬ ਦਾ ਵਾਸਤਾ ਆ ਤਾਂ ਪਹਿਲਾਂ ਵੀ ਸਾਡੇ ਕੋਲ ਹੈਗੇ ਸੀ ਜੀ। ਉਹ ਸਾਡੇ ਕੋਲ ਪਹਿਲਾਂ ਹੀ ਹੈਗੇ ਸੀ, ਬੇਅਦਬੀ ਕਰਾਉਣ ਵਾਲੇ ਤੇ ਸਾਰੇ ਕਰਨ ਵਾਲੇ ਪਹਿਲਾਂ ਵੀ ਲੀਡਰ ਹੈਗੇ ਸੀ। ਬਿਲਕੁਲ 25,000 ਫੇਕ ਐਨਕਾਊਂਟਰ ਕਰਨ ਵਾਲੇ ਵੀ ਸਾਡੇ ਕੋਲ ਲੀਡਰ ਹੈਗੇ ਸੀ। ਘਾਟ ਤਾਂ ਇੱਕ ਰਹਿ ਗਈ ਸੀ, ਪੰਜਾਬ ਤੋਂ ਬਾਹਰ ਜੇਲ੍ਹਾਂ 'ਚ ਭੇਜਣ, ਉਹ ਤੁਸੀਂ ਪੂਰੀ ਕਰਤੀ ਜੀ। ਦੇਖੋ ਕੋਈ ਬੰਦਾ ਕਿਸੇ ਤੋਂ ਝੁਕੇਗਾ, ਪਰ ਅਸੀਂ ਤਾਂ ਆਪਦੀ ਕੌਮ ਲਈ ਬੋਲਣਾ ਹੈ। ਠੀਕ ਆ, ਤੁਹਾਡੇ 'ਚ ਜ਼ੋਰ ਹੈਗਾ, ਵੱਧ ਤੋਂ ਵੱਧ ਤੁਸੀਂ ਮਰਾ ਸਕਦੇ ਹੋ, ਇਹੀ ਹੈ ਨਾ। ਅੱਜ ਸਾਨੂੰ ਮਾਰੋਗੇ, ਕੱਲ੍ਹ ਕੋਈ ਹੋਰ ਉੱਠ ਕੇ ਆ ਜਾਏਗਾ। ਬਿਲਕੁਲ ਇਹ ਗੱਲਾਂ ਨਹੀਂ ਰੁਕਣੀਆਂ, ਗੱਲਾਂ ਨਹੀਂ ਖਤਮ ਹੋਣੀਆਂ। ਇਹ ਸਵਾਲ ਤੁਹਾਨੂੰ ਸਦਾ ਤੁਹਾਡੇ ਮੂੰਹ ਤੇ ਰਹਿਣਾ, ਆਮ ਆਦਮੀ ਵਾਲਿਓ ਜੀ। ਹੁਣ ਤੁਸੀਂ ਵੀ ਦੂਜਿਆਂ ਕੋਲ ਤੁਰ ਫਿਰ ਨਹੀਂ ਸਕਣਾ। ਤੁਸੀਂ ਕਿਹੜੇ ਮੂੰਹ ਨਾਲ ਪੰਜਾਬ 'ਚ ਆ ਕੇ ਗੱਲ ਕਰੋਗੇ? ਕਿਹੜੇ ਮੂੰਹ ਨਾਲ ਕਹੋ ਕਰੋਗੇ ਕਿ ਸਿੱਖ ਸਾਡੇ? ਫਿਰ ਕਹਿੰਦੇ ਹੋ ਤੁਸੀਂ ਸਟਾਰਟਿੰਗ ਲਫ਼ਜ਼ ਕਿਹਾ ਸੀ ਕਿ ਖਾਲਿਸਤਾਨ ਕੀ ਹੈ। ਹੁਣ ਇਸ ਦਾ ਜਵਾਬ ਸਵਾਲ ਤੁਸੀਂ ਆਪ ਹੀ ਦੇ ਲਓ ਜੀ ਕਿ 20 ਸਾਲ ਦੇ 18 ਸਾਲ ਦੇ ਸਿੱਖ ਮੁੰਡੇ ਤੁਸੀਂ ਜੇਲ੍ਹਾਂ 'ਚ 5 10 ਦਿਨ ਭਾਈ ਰੱਖੇ ਯਾਰ। ਮੈਨੂੰ ਇਹ ਦੱਸ ਦਿਓ, ਦਾ ਫਿਊਚਰ ਕੈਰੀਅਰ ਕੀ ਸੀ? ਕਿਹੜੇ ਟੀਚਰਾਂ ਦੀ ਸਿੰਗਾਪੁਰ ਤੁਸੀਂ ਟੀਚਰ ਭੇਜੇ ਸੀ? ਸਿੰਗਾਪੁਰ ਤੋਂ ਟੀਚਰ ਤਾਂ ਸਿਖਾਲੇ, ਤੇ ਜਿਹਨਾਂ ਨੂੰ ਅੱਗੇ ਪੜ੍ਹਾਉਣਾ ਸੀ ਉਹ ਤੁਸੀਂ ਜੇਲ੍ਹਾਂ 'ਚ ਸੁੱਟਦੇ। ਟੀਚਰ ਸਿੰਗਾਪੁਰ ਭੇਜਤੇ ਤੇ ਜਵਾਕ ਜਿਹੜੇ ਨੇ ਉਹ ਜੇਲ੍ਹ ਭੇਜਤੇ। ਵਾਹ ਹੋਏ ਆਮ ਆਦਮੀ ਪਾਰਟੀ ਵਾਲੇ ਜੀ। ਬਿਲਕੁਲ, ਤਾਂ ਅਸੀਂ ਅੱਜ ਜਿਹੜੀ ਮੁਲਾਕਾਤ ਇਹ ਸਪੈਸ਼ਲ ਕੀਤੀ ਹੈ ਕਿਉਂਕਿ ਸ਼ਾਇਦ 18 ਤਰੀਕ ਤੋਂ ਬਾਅਦ ਇਹ ਪਹਿਲੀ ਮੁਲਾਕਾਤ ਹੋਣੀ ਹੈ ਜਿਹੜੀ ਕਿ ਅਮਰਤਪਾਲ ਸਿੰਘ ਤੇ ਵਿਚਾਰ ਚਰਚਾ ਹੋਈ ਆ, ਤੇ ਦੂਸਰੀ ਫਰੀਦਕੋਟ ਦੇ ਵਿੱਚ ਅੱਜ ਬਾਦਲਾਂ ਦੇ ਵੱਲੋਂ ਜਿਹੜਾ ਕਿ ਇੱਕ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਵੱਡਾ ਇਕੱਠ ਕਰਿਆ ਗਿਆ, ਉਸ ਦੇ ਉੱਪਰ ਗੱਲਬਾਤ ਹੋਈ ਆ, ਵਿਚਾਰ ਚਰਚਾ ਹੋਈ ਆ। ਤਾਂ ਅਜਿਹੀ ਵਿਚਾਰ ਚਰਚਾ ਸਮੇਂ-ਸਮੇਂ 'ਤੇ ਹੁੰਦੀ ਰਹੂਗੀ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਆ ਗਏ ਨਿਊਜ਼ ਹੈ ਨਹੀਂ। ਖਾਰਾ ਸਾਹਿਬ, ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ ਕਿੱਥੇ ਖੜਾ ਦੇਖਦੇ ਹੋ, ਕਿਵੇਂ ਦੇਖਦੇ ਹੋ? और अब पंजाब से बड़ी खबर। दरअसल पंजाब पुलिस ने इन अ मैसिव एम्बैरेसमेंट पंजाब पुलिस एंड गवर्नमेंट सेपरेटिस्ट और अमृतपाल से जुड़ी इस वक्त की बड़ी अपडेट सामने आ रही है। सूत्रों के मुताबिक खबर यह है कि भगोड़ा अमृतपाल विक्टिम ਉਹ ਇੱਕ ਐਡਾ ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਆ, ਪਰ ਜਦ ਕਿ ਬਣਦਾ ਨਹੀਂ ਸੀ, ਉਹ ਖਤਰਨਾਕ ਬਣਦਾ ਨਹੀਂ ਨਾ ਹੀ। ਪੰਜਾਬ ਦਾ ਮਾਹੌਲ ਖਤਰਨਾਕ ਹੈ ਤੇ ਪੰਜਾਬ ਨੂੰ ਬਰਬਾਦ ਦਿਖਾਉਣ ਵਾਲਾ ਕੌਣ ਹੈ? ਇਹਦਾ ਕਾਰਨ ਕੀ ਮੰਨਦੇ ਹੋ? 307 ਲੱਗ ਜਾਣੀ। 307 ਤਾਂ ਸਾਨੂੰ ਦੇਣ ਲੱਗ ਗਏ ਨੇ ਪ੍ਰਸ਼ਾਦ ਆਕੂਏ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ। ਡੈਫੀਨੇਸ਼ਨ ਹੈ ਅਟੈਂਪਟ ਟੂ ਮਰਡਰ। ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ। ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ, ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ, ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ। ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫੇਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ, ਫੇਰ ਕੀ ਹੋਇਆ ਜੇ ਰਾਮ ਰੀਤ ਦੀ ਸਪੋਰਟ ਕਰਤੀ। ਇਹ ਤਾਂ ਉਹ ਸਿੱਖ ਸੀ। ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ ਕਿ ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50,000 ਬੰਦਾ ਲੈ ਕੇ ਚੱਲਦੇ ਹੋ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ ਗਿਆ, ਉਹ ਬੇਅਦਬੀ ਕੀਤੀ ਗਈ ਜਿਹੜੀ ਐ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ। ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ। ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦਾ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ। NSA ਐਕਟ ਦਾ ਮਤਲਬ ਕੀ ਆ? ਅਕਾਲੀ ਦਲ ਨੂੰ ਕੋਸਦੇ ਆ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ। ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ, ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਕਿ ਅਸੀਂ ਪਿੱਛੇ ਨਹੀਂ ਰਹਿਣਾ। ਪਰ ਆ ਨਹੀਂ ਸੀ
ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬੰਦੀ ਐਨਐਸਏ ਕਿਉਂ ਲਵਾਈ? ਏਕੇਐਫ ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ, ਏਕੇਐਫ ਉਸ ਦੇ ਘਰ ਦੇ ਮੂਹਰੇ ਲਿਖਿਆ ਮਿਲਿਆਗਾ। ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ, ਕਹਿੰਦੇ ਕਿ ਅਮਰਪਾਲ ਸਿੰਘ ਤਾਂ ਭਗੌੜਾ ਗਾ, ਕਹਿੰਦੇ ਪਰ ਉਸਦੇ ਸਾਥੀ ਆ ਜਿਹੜੇ ਉਹ ਚੱਕੇ ਜਾ ਰਹੇ ਨੇ। ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ। ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਗਾ, ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲੱਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? 84 ਤੋਂ ਬਾਅਦ 'ਚ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ। ਉਹ 1955 'ਚ ਹਮਲਾ ਹੋ ਜਾਂਦਾ। ਉਸ ਤੋਂ ਬਾਅਦ ਗੁਰਦੁਆਰਿਆਂ ਤੇ ਲਗਾਤਾਰ ਹਮਲੇ ਹੋ ਰਹੇ। ਸਿੱਖ ਕਰੇ ਤੇ ਕੀ ਕਰੇ? ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ ਸਾਡੇ ਉਲਟ ਬੋਲਿਆ ਜਾ ਕੇ ਕਿ ਕੁਝ ਬੰਦੇ ਨੇ ਜੀ ਉਹਨਾਂ ਦੇ ਆਈਐਸਆਈ ਨਾਲ ਸੰਬੰਧ। ਤੁਹਾਡੇ ਸੰਬੰਧ ਹੈਗੇ ਨੇ ਜਿਵੇਂ ਉਹ ਬੋਲਦੇ ਨੇ? ਸਾਡੇ ਸੰਬੰਧ ਤਾਂ ਜਿਹੜੇ ਆ, ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ? ਸਾਡੇ ਤਾਂ ਆਪਦੇ ਬੜੇ ਮਾੜੇ। ਲੈ ਮੈਂ ਲਗਾਤਾਰ ਬੋਲੀ ਜਾਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣ। ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ, ਉਹ ਸਾਰੇ ਬੰਦੇ ਬਰੀ। ਅੰਮ੍ਰਿਤਪਾਲ ਸਿੰਘ ਦੀਆਂ ਲੋਕੇਸ਼ਨਾਂ ਵਾਇਰਲ ਹੋ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ। ਗੱਲ ਐਨਐਸਏ ਦੀ, ਨੈਸ਼ਨਲ ਸਿਕਿਉਰਿਟੀ ਐਕਟ, ਉਹ ਕਿਉਂ ਲਾਇਆ ਗਿਆ? ਗੁੱਸਾ ਤਾਂ ਉਸ ਚੀਜ਼ ਦਾ। ਫਰੈਂਕਲੀ ਮੈਂ ਤੁਹਾਨੂੰ ਦੱਸਦਾ, ਮੈਨੂੰ ਤਾਂ ਪੂਰਾ ਇਸ ਚੀਜ਼ ਦਾ ਮਨ ਚ। ਹੁਣ ਦੱਸੋ, ਜਿਹੜਾ 20-21 ਸਾਲ ਦਾ ਮੁੰਡਾ 57 ਚ ਅੰਦਰ ਰਹਿ ਕੇ ਆਇਆ ਹੈ, ਸਰਦਾਰ ਭਗਵੰਤ ਸਿੰਘ ਮਾਨ, ਇਹ ਆਪਣੀ ਦੇਣ ਹੋ ਗਈ। ਹੁਣ ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਰੱਖ। ਸੋ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਪੰਜਾਬ ਦਾ ਮਾਹੌਲ ਕੀ ਆ, ਪੰਜਾਬ ਦੇ ਵਿੱਚ ਵਰਤਾਂਤ ਕੀ ਸਿਰਜਿਆ ਜਾ ਰਿਹਾ। ਤਾਂ ਪੰਜਾਬ ਦੇ ਬੇਸ਼ੱਕ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਵੱਡੇ ਅਦਾਰਿਆਂ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਪੰਜਾਬ ਪੁਲਿਸ ਦੀ ਗੱਲ ਕਰ ਲਈਏ, ਜਾਂ ਬੇਸ਼ੱਕ ਅਸੀਂ ਰਾਜਨੀਤਿਕ ਧਿਰਾਂ ਦੀ ਗੱਲ ਕਰ ਲਈਏ, ਤਾਂ ਹਰ ਪਾਸੇ ਚਰਚਾ ਇੱਕੋ ਆ, ਹਰ ਇੱਕ ਦੇ ਬੁੱਲਾਂ 'ਤੇ ਨਾਮ ਇੱਕੋ ਆ ਕਿ ਅਮਰਤਪਾਲ ਸਿੰਘ ਆਖਰ ਹੈ ਕਿੱਥੇ। ਤਾਂ ਦੂਸਰੇ ਪਾਸੇ ਜੇਕਰ ਅਸੀਂ ਗੱਲ ਕਰਦੇ ਹਾਂ ਅੱਜ ਦੀ, ਤਾਂ ਅੱਜ ਫਰੀਦਕੋਟ ਦੇ ਵਿੱਚ ਇੱਕ ਇਕੱਠ ਹੁੰਦਾ, ਵੱਡਾ ਇਕੱਠ ਹੁੰਦਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਕੀਤਾ ਜਾਂਦਾ। ਤਾਂ ਉਸ ਫਰੀਦਕੋਟ ਦੇ ਵਿੱਚ ਜਿਹੜਾ ਇਕੱਠ ਹੁੰਦਾ, ਉਸ ਦਾ ਕਾਰਨ ਕੀ ਸੀ? ਤਾਂ ਸਾਡੇ ਨਾਲ ਇਹਨਾਂ ਸਾਰੇ ਮੁੱਦਿਆਂ ਦੇ ਉੱਪਰ ਐਡਵੋਕੇਟ ਹਰਪਾਲ ਸਿੰਘ ਖਾਰਾ ਮੌਜੂਦ ਨੇ। ਅਸੀਂ ਪਹਿਲਾਂ ਸਵਾਗਤ ਕਰਾਂਗੇ ਇੰਡੋਜ਼ ਟੀਵੀ ਤੇ। ਜੀ ਬਹੁਤ ਬਹੁਤ ਸਵਾਗਤ ਹੈ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਜੀ। ਖਾਰਾ ਸਾਹਿਬ, ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ, ਕਿੱਥੇ ਖੜਾ ਦੇਖਦੇ ਹੋ, ਕਿਵੇਂ ਦੇਖਦੇ ਹੋ? ਦੇਖੋ ਜੀ, ਪੰਜਾਬ ਦਾ ਮਾਹੌਲ ਹੈ ਜਿਹੜਾ, ਉਹ ਇੱਕ ਐਡਾ ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਹਾਂ, ਪਰ ਜਦੋਂ ਕਿ ਬਣਦਾ ਨਹੀਂ ਸੀ ਉਹ। ਖਤਰਨਾਕ ਬਣਦਾ ਨਹੀਂ, ਨਾ ਹੀ ਪੰਜਾਬ ਦਾ ਮਾਹੌਲ ਖਤਰਨਾਕ ਹੈ। ਇਹਨੂੰ ਕੌਣ ਦਿਖਾ ਰਿਹਾ ਵਰਲਡ ਦੇ ਵਿੱਚ? ਜੀ, ਦੁਨੀਆ ਦੇ ਉੱਪਰ ਜੇ ਕਿਤੇ ਕੋਈ ਮੋਬਾਈਲ ਆਉਂਦਾ ਤਾਂ ਇੱਕੋ ਮੋਬਾਈਲ ਆਉਂਦਾ ਕਿ ਪੰਜਾਬ 'ਚ ਤਾਂ ਅੱਗ ਲੱਗੀ ਹੋਈ ਹੈ। ਤੇ ਪੰਜਾਬ ਨੂੰ ਬਰਬਾਦ ਵਿਖਾਉਣ ਵਾਲਾ ਕੌਣ ਹੈ? ਪੰਜਾਬ ਦੀ ਬਰਬਾਦੀ ਵਿਖਾ ਕੇ ਫਾਇਦਾ ਕਿਹਨੂੰ ਹੈ? ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਪੰਜਾਬ ਨੂੰ ਨਿਸ਼ਾਨੇ ਤੇ ਕੌਣ ਬਣਾ ਰਿਹਾ ਹੈ। ਤੇ ਹਰ ਵਾਰ ਪਿਛਲੇ 75 ਸਾਲਾਂ 'ਚ ਇਹੀ ਹੋਇਆ ਹੈ। ਜਦ ਵੀ ਕਿਸੇ ਨੇ ਵੋਟ ਲੈਣੀ ਹੈ ਸੈਂਟਰ ਦੇ ਅੰਦਰ, ਤਾਂ ਇੱਕ ਲਫ਼ਜ਼ ਆਉਂਦਾ ਕਿ ਪੰਜਾਬ ਦਾ ਬੁਰਾ ਹਾਲ ਹੈ, ਪੰਜਾਬ ਤੇ ਅਸੀਂ ਕਾਬੂ ਪਾ ਲਿਆ। ਪੰਜਾਬ ਤੇ ਕਾਬੂ ਕੀ ਬਣਾ? ਪੰਜਾਬ ਤਾਂ ਵੈਸੇ ਹੀ ਬੜਾ ਵਧੀਆ। ਖਾਰਾ ਸਾਹਿਬ, ਅਜਿਹਾ ਕਿਉਂ ਹੁੰਦਾ? ਫਿਰ ਪੰਜਾਬ ਨੂੰ ਹੀ ਕਿਉਂ ਅਜਿਹਾ ਪੇਸ਼ ਕੀਤਾ ਜਾਂਦਾ? ਕਿਉਂਕਿ ਪੰਜਾਬ ਦੇ ਲੋਕ ਜਾਂ ਜੁਝਾਰੂ ਨੇ, ਜਾਂ ਫਿਰ ਪੰਜਾਬ ਦੇ ਲੋਕ ਮਿਹਨਤੀ ਨੇ? ਸ਼ੁਰੂ ਤੋਂ ਲੈ ਕੇ, ਅੱਜ ਤੋਂ ਨਹੀਂ, ਕਈ 100 ਸਾਲ ਤੋਂ ਲੈ ਕੇ ਪੰਜਾਬ ਨੇ ਹਮੇਸ਼ਾ ਹੀ ਵਿਦਰੋਹ ਕੀਤਾ ਹੈ। ਜਿਹੜੀ ਵੀ ਹਕੂਮਤ ਆਈ ਹੈ, ਜਿਹੜੀ ਹਕੂਮਤ ਨੇ ਜ਼ਬਰ ਤੇ ਜ਼ੁਲਮ ਕੀਤਾ ਜਾਂ ਤੰਗ ਪਰੇਸ਼ਾਨ ਕੀਤਾ ਹੈ, ਤਾਂ ਪੰਜਾਬ ਨੇ ਸਭ ਤੋਂ ਪਹਿਲਾਂ ਉਸ ਦਾ ਵਿਰੋਧ ਕੀਤਾ ਹੈ। ਜੀ, ਉਹ ਚਾਹੇ ਲਹਿੰਦੇ ਸਾਈਡ ਤੋਂ ਹੋਵੇ, ਚਾਹੇ ਚੜ੍ਹਦੇ ਸਾਈਡ ਤੋਂ ਹੋਵੇ। ਪੰਜਾਬ ਨੇ ਹਮੇਸ਼ਾ ਉਹਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਹੈ, ਸਿਰ ਨਹੀਂ ਝੁਕਾਇਆ ਪੰਜਾਬ ਨੇ। ਤੇ ਪੰਜਾਬ, ਦੂਸਰੀ ਗੱਲ ਇਹ ਹੈ ਕਿ ਪੰਜਾਬ ਨੂੰ ਜ਼ਿਆਦਾਤਰ ਸਿੱਖਾਂ ਦੀ ਸਟੇਟ ਹੀ ਮੰਨਿਆ ਜਾਂਦਾ। ਇੱਥੇ ਬਹੁਮਤ ਸਿੱਖਾਂ ਦੀ ਕਰਕੇ ਇੱਕ ਆਉਂਦਾ ਕਿ ਸਿੱਖ ਸਟੇਟ ਹੈ। ਦੂਸਰਾ, ਹਮੇਸ਼ਾ ਹਕੂਮਤਾਂ ਨੂੰ ਇੱਕ ਡਰ ਹੁੰਦਾ ਹੈ ਪੰਜਾਬ ਨੂੰ ਦਬਾਇਆ ਜਾਵੇ। ਜੇ ਕਿਤੇ ਪੰਜਾਬ ਉੱਠ ਖਲੋਤਾ ਤੇ ਕੱਲ ਨੂੰ ਜੋ ਅਸੀਂ ਕਰਨਾ ਹੈ ਉਹ ਸਾਡੀ ਰੁਕਾਵਟ ਬਣੇਗੀ। ਜੀ, ਕਿਉਂਕਿ ਇਹਨਾਂ ਦੇ ਕੁਝ ਬੰਦੇ ਕਹਿੰਦੇ ਨੇ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ। ਕਿਉਂ ਨਾ ਸਿੱਖਾਂ ਤੇ ਜਾਇਆ ਡਰ ਪਾਇਆ ਜਾਵੇ, ਆਰਮੀ ਲਾ ਕੇ ਸਿੱਖਾਂ ਨੂੰ ਕੁੱਟ ਕੇ
ਸੜਕਾਂ ਤੋਂ ਭਜਾਇਆ ਜਾਂਦਾ ਹੈ। ਕੱਲ ਦੀ ਗੱਲ ਆ ਮੇਰੇ ਦੇਖਣ 'ਚ, ਜੋ ਉੱਥੇ ਹਰੀਕੇ ਹੈਡ ਤੇ ਹੋਇਆ ਹੈ ਕਿ ਉੱਥੇ ਗੱਡੀਆਂ ਤੋੜੀਆਂ ਗਈਆਂ, ਮੋਟਰਸਾਈਕਲ ਤੋੜੇ ਗਏ। ਅਸੀਂ ਯਾਰ ਉੱਥੇ ਕੌਣ ਬੰਦਾ ਬੈਠਾ ਸੀ ਯਾਰ ਜੀ? ਉੱਥੇ ਤਾਂ ਪੰਜਾਬ ਦੇ ਲੋਕ ਸੀ, ਇੱਕ ਪ੍ਰੋਟੈਸਟ ਕਰ ਰਹੇ ਸੀ, ਸਾਇਲੈਂਟ ਪ੍ਰੋਟੈਸਟ ਕਰ ਰਹੇ ਸੀ। ਉੱਥੇ ਇੰਨਾ ਬੁਰਾ ਹਾਲ ਹੈ ਜੀ, ਉਲਟਾ ਉਹਨਾਂ ਤੇ 307 ਦਾ ਪਰਚਾ ਬਣਾਤਾ। ਇਹਦਾ ਕਾਰਨ ਕੀ ਮੰਨਦੇ ਹੋ? 307 ਲੱਗ ਜਾਣੀ? 307 ਤਾਂ ਸਾਨੂੰ ਦੇਣ ਲੱਗ ਗਏ ਨੇ ਪ੍ਰਸ਼ਾਦ ਆਕੂਏ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ ਜੀ। ਮਹੀਨੇ ਲਈ ਜਿਹੜਾ ਇਹਨਾਂ ਨੂੰ ਹੁੰਦਾ ਕਿ ਪੰਜਾਬ ਦੇ ਵਿੱਚ ਸਾਡੇ ਲਈ ਬੋਲਣ ਵਾਲਾ ਕੋਈ ਨਹੀਂ, ਉਹ ਤਾਂ ਬੰਦੇ ਅੰਦਰ ਗਏ, ਜਿਹੜੇ ਬਾਹਰ ਬੈਠੇ ਹੋਣੇ ਉਹ ਡਰ ਜਾਂਦੇ ਨੇ, ਕਿਉਂਕਿ 307 ਦਾ ਡੈਫੀਨੇਸ਼ਨ ਹੈ ਅਟੈਂਪਟ ਟੂ ਮਰਡਰ। ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ ਜੀ। 307 ਲਾ ਦਿਓ, ਲੋੜ ਹੀ ਨਹੀਂ ਪੈਂਦੀ ਤੁਹਾਨੂੰ ਕਿਸੇ ਚੀਜ਼ ਦੀ। ਸੋ ਉਹ ਧਾਰਾ ਬੜੀ ਖਤਰਨਾਕ ਲਾਈ ਹੈ, ਜਿੰਦੇ ਅੰਦਰ ਮਹੀਨੇ ਤੋਂ ਪਹਿਲਾਂ ਘੱਟੋ ਘੱਟ ਜ਼ਮਾਨਤ ਨਹੀਂ ਕਿਸੇ ਦੀ ਹੋਣੀ। ਸੋ ਪੰਜਾਬ ਨੂੰ ਇੱਕ ਮੈਂ ਕਹੂੰਗਾ ਪੱਠੀ ਵਾਂਗੂ ਇਹਨੂੰ ਬਾਲਿਆ ਗਿਆ, ਪੱਠੀ 'ਚ ਸੁੱਟਿਆ ਗਿਆ ਇਹਨੂੰ, ਜਿਵੇਂ ਅੰਨੇ ਖੂਹ ਚਿੱਟਾ ਡਲੇ ਮਾਰੀ ਚਲੋ, ਕੋਈ ਸੁਣਵਾਈ ਨਹੀਂ ਹੋਣੀ। ਹਿੰਦੁਸਤਾਨ ਦੇ ਵਿੱਚ ਕੋਈ ਸੁਣਵਾਈ ਨਹੀਂ ਕਿਸੇ ਦੀ ਜੀ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਜਿਹੜੀ ਸੈਂਟਰ ਦੀ ਗਵਰਨਮੈਂਟ ਉਹੀ ਹੋਈ ਹੈ, ਚਾਹੇ ਕਿਸੇ ਦੀ ਵੀ ਹੋਵੇ, ਨਿਸ਼ਾਨਾ ਪੰਜਾਬ ਹੀ ਰਿਹਾ ਹੈ। ਸੋ ਇਹ ਸੋਚ ਬੜੀ ਮਾੜੀ ਹੈ, ਜੋ ਸੋਚ ਇਹਨਾਂ ਦੀ ਅਗੇਂਸਟ ਸਿੱਖ ਹੈ, ਨਾ ਕਿ ਕਿਸੇ ਹੋਰ ਦੇ ਹੈ, ਕੱਲੀ ਸਿੱਖ ਦੇ ਖਿਲਾਫ ਹੈ। ਤੇ ਸਿੱਖ ਨੂੰ ਪੰਜਾਬ ਨਾਲ ਜੋੜ ਕੇ ਵੇਖਿਆ ਜਾਂਦਾ। ਜੇਕਰ ਗੱਲ ਕਰੀਏ ਅੱਜ ਫਰੀਦਕੋਟ ਦੇ ਵਿੱਚ ਕਾਫੀ ਵੱਡੀ ਜਿਹੜਾ ਕਿ ਇਕੱਠ ਹੋਇਆ, ਬਹਿਮਲ ਕਲਾਂ ਦਾ ਜਿਹੜਾ ਕਿ ਇਨਸਾਫ ਦੀ ਗੱਲ ਕੀਤੀ ਜਾ ਰਹੀ ਸੀ, ਸਰਕਾਰ ਦੇ ਵੱਲੋਂ ਪਟੀਸ਼ਨਾਂ ਵੀ ਦਾਇਰ ਕੀਤੀਆਂ ਗਈਆਂ। ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ, ਉਸ ਬਾਰੇ ਕੀ ਕਹਿਣਾ ਹੈਗਾ? ਦੇਖੋ, ਅੱਜ ਇੱਕ ਮੁਲਜ਼ਮ ਪੇਸ਼ ਨਹੀਂ ਹੋਏ, ਇੱਕ ਮੁਲਜ਼ਮਾਂ ਦਾ ਰਵੱਈਆ ਨਹੀਂ ਸੀ ਅੱਜ ਜੀ। ਉਹ ਤਾਂ ਇੱਕ ਜਿਵੇਂ ਆਪਾਂ ਕਹਿ ਦਈਏ ਚੜ ਕੇ ਆਉਣੇ ਕਿਸੇ ਚੀਜ਼ ਤੇ, ਉਹ ਤਾਂ ਉਸ ਤਰ੍ਹਾਂ ਹੋਈਆਂ ਨੇ ਜਿਹੜੀਆਂ ਪਾਰਟੀਆਂ ਸੀ। ਉਹ ਤਾਂ 20-50 ਹਜ਼ਾਰ ਬੰਦਾ ਸਾਰੇ ਪੰਜਾਬ 'ਚੋਂ ਹੈ, ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ, ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ ਜੀ, ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ ਸਾਈਡਾਂ ਤੋਂ। ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ 'ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫੇਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ, ਫੇਰ ਕੀ ਹੋਇਆ ਜੇ ਰਾਮ ਰਹੀਮ ਦੀ ਸਪੋਰਟ ਕਰਤੀ ਹੈ। ਇਹ ਤਾਂ ਉਹ ਸਿੱਖ ਸੀ, ਇਹ ਤਾਂ ਉਹ ਸਿੱਖ ਨੇ ਜਿਨ੍ਹਾਂ ਦੇ ਚਿਹਰੇ ਤੇ ਸਿੱਖਾਂ ਦਾ ਇੱਕ ਨਕਾਬ ਹੈ ਤਾਂ ਉਹ ਸਰਸੇ ਵਾਲੇ ਦੇ ਚੇਲੇ ਨੇ ਸਾਰੇ। ਕੀ ਮੰਨਦੇ ਹੋ, ਅਦਾਲਤਾਂ ਦੇ ਵੱਲੋਂ ਗਾਊਂ ਜ਼ਮਾਨਤਾਂ ਮਿਲੀਆਂ ਨੇ ਉਹਨਾਂ ਨੂੰ? ਦੇਖੋ, ਅਦਾਲਤ ਨੇ ਜ਼ਮਾਨਤ ਕਰਤੀ ਤੇ ਤੁਸੀਂ ਯਾਰ ਅਦਾਲਤ ਤੇ ਚੜ ਕੇ ਆਓਗੇ? ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ? ਕੀ ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50 ਹਜ਼ਾਰ ਬੰਦਾ ਲੈ ਕੇ ਚੱਲਦੇ ਹੋ? ਅੱਜ ਦਿਖਾਉਣ ਕੀ ਆਏ ਸੀ? ਅੱਜ ਕਾਹਦੀ ਖੁਸ਼ੀ ਸੀ? ਸੋ ਇਹ ਬਹੁਤ ਗਲਤ ਹੈ। ਅਸੀਂ ਗਏ ਆ, ਅਸੀਂ 3 ਬੰਦੇ ਸੀ, ਇੰਨਾ ਜ਼ਿਆਦਾ ਰਸ਼ ਸੀ, ਸਾਡੀ ਤਾਂ ਐਂਟਰੀ ਨਹੀਂ ਕਿਤੇ ਹੋਈ ਜੀ। ਤੇ ਮਦਈ ਪਾਰਟੀ ਸਾਰੇ ਜਿਹੜੇ ਘਬਰਾਏ ਹੋਏ ਸੀ, ਉਹਨਾਂ ਨੂੰ ਵੀ ਆਹ ਸੀ ਕਿ ਜੇ ਇਸ ਤਰ੍ਹਾਂ ਹੋ ਗਿਆ ਤੇ ਅਸੀਂ ਕੇਸ ਕਿਵੇਂ ਲੜਾਂਗੇ। ਸੋ ਅੱਜ ਜਿਹੜੇ ਮਦਈ ਪਾਰਟੀ ਸੁਖਰਾਜ ਸਿੰਘ ਵੱਲੋਂ ਵੀ ਇਹ ਕਿਹਾ ਗਿਆ ਕਿ ਉਹ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਜਾ ਕੇ ਇੱਕ ਰਿਕੁਐਸਟ ਕਰੂਗਾ, ਜਾਂ ਜਿਹੜਾ ਅਜੀਤ ਸਿੰਘ ਹੈ ਉਹ ਇੰਜਰਡ ਹੈ ਇਸ ਕੇਸ ਦੇ ਅੰਦਰ, ਉਹ ਰਿਕੁਐਸਟ ਕਰੂਗਾ ਅਦਾਲਤ ਨੂੰ ਜਾ ਕੇ। ਜਿਹੜਾ ਮੈਨੂੰ ਪਤਾ ਲੱਗਿਆ, ਉਹਨਾਂ ਦਾ ਮੈਸੇਜ ਵੀ ਆਇਆ ਮੈਨੂੰ ਕਿ ਅਸੀਂ ਰਿਕੁਐਸਟ ਕਰਾਂਗੇ ਅਦਾਲਤ ਨੂੰ ਜਾ ਕੇ ਕਿ ਪਰਚਾ ਇਹਨਾਂ ਸਾਰੀ ਜਿਹੜੀ ਬੇਲ ਆ ਉਹ ਕੈਂਸਲ ਕੀਤੀ ਜਾਵੇ। ਜੇ ਇਹਦੀ ਬੇਲ ਕੈਂਸਲ ਨਾ ਕੀਤੀ, ਕੱਲ੍ਹ ਨੂੰ 1-2 ਲੱਖ ਬੰਦਾ ਲੈ ਆਇਆ, ਇਹ ਤਾਂ ਪਾਰਟੀ ਮਦਈ ਨੂੰ ਤਾਂ ਮਰਾ ਸਕਦੇ ਨੇ ਲੋਕ, ਕੁੱਟ ਵੀ ਸਕਦੇ ਨੇ, ਗਲ ਪੈ ਸਕਦੇ ਨੇ। ਕਿਵੇਂ ਜਸਟਿਸ ਮਿਲੇਗਾ? ਕਿਉਂਕਿ ਦੂਸਰੀ ਸਾਈਡ ਤੇ ਹੈ ਤਾਂ ਉਹ ਸਿੱਖ ਨੇ ਨਾ ਜੀ, ਚਾਹੇ ਉਹ ਕਿਸੇ ਦੇ ਡੇਰੇ ਦੇ ਉਪਾਸ਼ਕ ਨੇ ਜਿਹੜੇ ਪਿੱਛੇ ਆਏ ਨੇ, ਬਿਲਕੁਲ, ਚਾਹੇ ਕਿਸੇ ਡੇਰੇ ਦੇ ਹੋਣ, ਕਿਉਂਕਿ ਜਿਹੜਾ ਸਿੱਖ ਹੈ ਉਹ ਨਹੀਂ ਆਉਂਦਾ ਪਿੱਛੇ। ਸਿੱਖ ਤਾਂ ਉਹ ਤਾਂ ਗੁਰੂ ਘਰ ਨੂੰ ਮੰਨਣ ਵਾਲਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਜਿਹੜਾ ਸਿੱਖ ਹੈ, ਉਹ ਪਿੱਛੇ ਕਿਹੜੇ ਮੂੰਹ ਨਾਲ ਆਵੇਗਾ? ਕਿਉਂਕਿ ਅਸੀਂ ਸੋਚਿਆ ਵੀ ਹੈ ਕਿ ਇਹਨਾਂ ਦੇ ਮਗਰ ਸਿੱਖ ਨਹੀਂ ਆ ਸਕਦਾ। ਖਰਾ ਸਾਹਿਬ, ਜੇ ਗੱਲ ਕਰੀਏ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਦੇਖੋ, ਗੱਲ ਇਸ ਤਰ੍ਹਾਂ ਹੈ, ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦੇ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ, ਪਰਚੇ ਦਰਜ ਹੋਣੇ ਸੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ, ਪਰਚੇ ਦਰਜ ਹੋਣੇ ਸੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਮੰਨਿਆ ਹੈ,
ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਹੈ, ਹੂੰ, ਪਰਚੇ ਤਾਂ ਉਹਨਾਂ ਦੇ ਦਰਜ ਹੋਣੇ ਸੀ। ਉਹ ਕਹਿੰਦੇ ਅਸੀਂ ਵੀ ਮੰਨਦੇ ਹਾਂ, ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ। ਕਿਹਨੇ ਕਿਹਾ ਹੈ? ਬਾਦਲ ਕੇ ਕਹਿੰਦੇ ਨੇ। ਦੇਖੋ ਜੇ ਮੰਨਿਆ ਹੁੰਦਾ ਤੇ ਫਿਰ 2015 ਚ ਕਿਸੇ ਦੀ ਜ਼ਰੂਰਤ ਨਹੀਂ ਸੀ ਕਿ ਉਹ ਪ੍ਰੇਮੀ ਲੁਕੇ ਰਹਿੰਦੇ। ਹੂੰ, ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ ਗਿਆ, ਹੂੰ, ਉਹ ਬੇਅਦਬੀ ਕੀਤੀ ਗਈ ਜਿਹੜੀ ਐ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ। ਹੂੰ, ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ। ਹੂੰ, ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ ਇਹਨਾਂ ਦੀ। ਹੂੰ, ਤੇ ਉਸ ਆਦਮੀ ਨੂੰ ਸਾਰੀ ਚੀਜ਼ ਦਾ ਪਤਾ ਹੋਵੇ ਪੰਜਾਬ ਦੇ ਅੰਦਰ ਤੇ ਦੋਸ਼ੀ ਫੜੇ ਨਾ ਜਾਣ। ਇਹ ਕਿੱਥੇ ਲਿਖਿਆ ਹੈ? ਮੈਂ ਨਹੀਂ ਕਹਿੰਦਾ ਉਹਨਾਂ ਦੇ ਮਗਰ ਸਿੱਖ ਆਉਂਦੇ ਨੇ। ਸਾਡੇ ਪੰਜਾਬ ਦਾ ਸਿੱਖ ਮਰ ਜਾਏਗਾ। ਹੂੰ, ਉਹ ਗੁਰੂ ਗ੍ਰੰਥ ਸਾਹਿਬ ਦੀ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ, ਜਾਂ ਡੇਰੇ ਵਾਲੇ ਦੇ ਨੇੜੇ ਨਹੀਂ ਜਾਂਦਾ ਕਿਤੇ ਵੀ, ਜਾਂ ਉਹਨਾਂ ਨੂੰ ਬਚਾਉਣ ਵਾਲਿਆਂ ਦੀ ਸਪੋਰਟ ਨਹੀਂ ਕਰਦਾ। ਇਹ ਤਾਂ ਮੇਰੇ ਦੇਖਣ ਦੇ ਵਿੱਚ ਸ਼ਾਇਦ ਸਾਰੇ ਮੈਨੂੰ ਲੱਗਦਾ ਕਿ ਜ਼ਿਆਦਾਤਰ ਮੇਰੇ ਦੇ ਰਾਮ ਰੀਮ ਦੇ ਚੇਲੇ ਹੋ ਸਕਦੇ ਨੇ। ਗੁਰੂ ਗ੍ਰੰਥ ਸਾਹਿਬ ਨੂੰ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਣ ਵਾਲੇ ਐਡੀ ਵੱਡੀ ਜਿਹੜੇ ਗਿਰੀ ਜ਼ਮੀਰ ਵਾਲੇ ਬੰਦੇ ਸਾਡੇ ਨਹੀਂ ਹੋ ਸਕਦੇ। ਹੂੰ। ਤਾਂ ਅਸੀਂ ਜਿਹੜੀ ਗੱਲਬਾਤ ਆ ਉਹ ਕਰ ਰਹੇ ਹਾਂ ਫਰੀਦਕੋਟ ਦੇ ਵਿੱਚ ਜਿਹੜਾ ਇਕੱਠ ਹੋਇਆ ਉਸ ਨੂੰ ਲੈ ਕੇ ਕਾਫੀ ਜਿਹੜੀ ਕਿ ਚਰਚਾ ਹੋਈ ਆ, ਕਿਉਂਕਿ ਚਰਚਾ ਮੈਨੂੰ ਨਹੀਂ ਲੱਗਦਾ ਕਿ ਇਦੋਂ ਗਾਹਾਂ ਹੋਣੀ ਚਾਹੀਦੀ ਹੈ ਜਾਂ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਇਕੱਠ ਦੀ ਜਿਹੜੀ ਗੱਲ ਕਰੀ ਆ। ਤਾਂ ਇਸ ਦੇ ਨਾਲ ਹੀ ਖਰਾ ਸਾਹਿਬ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਾਫੀ ਮੁੰਡਿਆਂ ਦੇ ਉੱਪਰ NSA ਜਿਹੜਾ ਕਿ ਨੈਸ਼ਨਲ ਸਿਕਿਉਰਿਟੀ ਐਕਟ ਦੇ ਅਧੀਨ ਮੁੰਡੇ ਚੁੱਕੇ ਗਏ ਨੇ, ਉਸ ਬਾਰੇ ਕੀ ਆ, ਉਸ ਦਾ ਕੀ ਮਤਲਬ ਸੀਗਾ, ਜਿਹੜਾ ਕਿ NSA ਐਕਟ ਦਾ ਮਤਲਬ ਕੀ ਆ ਪੂਰਾ? ਦੇਖੋ ਗੱਲ ਇਹ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਜੇ ਕੋਈ ਨੈਸ਼ਨਲ ਤੌਰ ਤੇ ਕਿਸੇ ਨੂੰ ਕੋਈ ਡਰ ਹੈ, ਇਸ ਦੇਸ਼ ਨੂੰ ਡਰ ਹੈ, ਤਾਂ ਇਸ ਟਾਈਪ ਦੀਆਂ ਡੈਫੀਨੇਸ਼ਨ 'ਚ ਆਉਂਦਾ ਹੈ। ਪਰ ਜੇ ਅਸੀਂ ਅਕਾਲੀ ਦਲ ਨੂੰ ਕੋਸਦੇ ਹਾਂ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ, ਤਾਂ ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਉਹ ਸਰਕਾਰ ਜਿੱਤ ਕੇ ਆਏ ਨੇ, 1 ਸਾਲ ਉਹਨਾਂ ਨੇ ਕੱਢਿਆ ਹੈ, ਉਹ ਵੀ ਦਿਖਾਉਣਾ ਉਹਨਾਂ ਨੇ ਸੈਂਟਰ ਨੂੰ ਕਿ ਭਾਈ ਅਸੀਂ ਵੀ ਸਿੱਖ ਮਾਰਨੇ ਨੇ, ਸਾਨੂੰ ਵੀ ਸ਼ੌਂਕ ਹੈ, ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ। ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਵਾਲੇ ਕਿ ਅਸੀਂ ਪਿੱਛੇ ਨਹੀਂ ਰਹਿਣਾ। ਤਾਂ ਉਸ ਦੇ ਵਿੱਚ ਪਰਚੇ ਦਰਜ ਜਿਹੜਾ 307 ਤੇ 353 ਬਣਦੀ ਸੀ, ਸ਼ਾਇਦ 323-24 ਦੇ ਹੀ ਪਰਚੇ ਬਣ ਸਕਦੇ ਨੇ, ਉਹ ਪਰਚੇ ਉਹਨਾਂ ਨੂੰ ਹਕੂਮਤ ਨੂੰ ਛੋਟੇ ਲੱਗੇ ਨੇ, ਕਿਉਂਕਿ ਕੇਜਰੀਵਾਲ ਹੈ ਇਹਨਾਂ ਦਾ, ਉਸ ਤੋਂ ਬਾਹਰ ਤਾਂ ਜਾ ਨਹੀਂ ਸਕਦੇ, ਇਹਨਾਂ ਦੇ ਪੱਲੇ ਕੱਖ ਨਹੀਂ। ਜਿਵੇਂ ਉਹ ਡੇਰੇ ਤੋਂ ਬਾਹਰ ਨਹੀਂ ਜਾ ਸਕਦੇ ਅਕਾਲੀ, ਇਹ ਕੇਜਰੀਵਾਲ ਤੋਂ ਬਾਹਰ ਨਹੀਂ ਜਾ ਸਕਦੇ। ਤਾਂ ਇਹਨਾਂ ਨੇ NSA ਲਵਾਤੀ। NSA ਲੱਗੀ ਕਿ ਇਹਨਾਂ ਦੇ ਖਿਲਾਫ ਹੈ, ਜਿਹੜੇ ਕੋਈ ਪੱਠੇ ਵੱਢਦਾ ਵਿਚਾਰਾ ਗਰੀਬ ਜਿਹਾ ਬੰਦਾ ਹੈ, ਉਹ ਕੋਈ 10-15 ਹਜ਼ਾਰ ਰੁਪਈਆ ਵੀਡੀਓ ਕਰਕੇ ਰੋਟੀ ਖਾਂਦਾ ਸੀ, ਉਹ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਆਪਦੀ ਜ਼ਿੰਦਗੀ ਵਧੀਆ ਜਿਉਂਦਾ ਸੀ। ਉਹ ਜੀ ਕੋਈ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਹੈ, ਕੋਈ ਮਿਸਤਰੀ ਦਾ ਕੰਮ ਕਰਦਾ ਹੈ, ਕੋਈ ਫਰਨੀਚਰ ਦਾ ਕੰਮ ਕਰਦਾ ਹੈ, ਛੋਟੇ ਛੋਟੇ ਬੰਦੇ ਜਿਵੇਂ ਕਹਿ ਦੀ ਆਪਦੀ ਜ਼ਿੰਦਗੀ, ਪਰ ਉਹਨਾਂ ਨੂੰ ਖੁਸ਼ੀ ਮਿਲਦੀ ਸੀ ਇੱਕ ਕਿ ਚਲੋ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਗੱਲਾਂ ਕਰਦੇ ਹਾਂ ਤੇ ਜਾਂ ਅਸੀਂ ਅੰਮ੍ਰਿਤ ਦੀਆਂ ਛਕਣ ਦੀਆਂ ਗੱਲਾਂ ਕਰਦੇ ਹਾਂ, ਤਾਂ ਉਹ ਨਿੱਕੀ ਜ਼ਿੰਦਗੀ ਉਹਨਾਂ ਨੂੰ ਸੋਹਣੀ ਲੱਗਦੀ ਸੀ। ਪਰ ਉਸ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਕੀ ਸੀ, ਜਦੋਂ ਕਿ ਆਦਮੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਝੁਕਾਉਂਦਾ ਹੈ, ਤਾਂ ਉਹਦੀ ਅੱਖਾਂ ਦੇ ਵਿੱਚ ਡਰ ਖਤਮ ਹੋ ਜਾਂਦਾ ਹੈ। ਭਗਵੰਤ ਮਾਨ ਦਾ ਬਿਆਨ ਆਉਂਦਾ, ਉਹ ਕਹਿੰਦਾ ਕਿ ਪੰਜਾਬ ਦੀ ਜਿਹੜੀ ਬਹਾਲੀ ਆ ਉਸ ਨੂੰ ਅਸੀਂ ਬਰਕਰਾਰ ਰੱਖਾਂਗੇ, ਪੰਜਾਬ ਨੂੰ ਅਸੀਂ ਖੁਸ਼ਹਾਲ ਰੱਖਾਂਗੇ, ਪੰਜਾਬ ਦੇ ਵਿੱਚ ਕੋਈ ਅਜਿਹਾ ਜਿਹੜਾ ਕਿ ਬੰਦਾ ਨਹੀਂ ਰਹਿਣ ਦੇਵਾਂਗੇ ਜਿਹੜਾ ਬੰਦਾ ਪੰਜਾਬ ਨੂੰ ਖਰਾਬ ਕਰੂਗਾ। ਬਿਲਕੁਲ ਵਾਜਬ ਹੈ ਗੱਲ, ਚਾਹੀਦਾ ਵੀ ਇਸ ਤਰ੍ਹਾਂ। ਜਿਹੜੇ ਪੰਜਾਬ ਦੇ ਅੰਦਰ ਜਿਨ੍ਹਾਂ ਨੇ ਕ੍ਰਾਈਮ ਕੀਤਾ ਹੈ ਉਹ ਆਪਾਂ ਨੂੰ ਸਾਰੇ ਬਾਹਰ ਕਰਨੇ ਚਾਹੀਦੇ ਨੇ। ਪੰਜਾਬ 'ਚ ਕ੍ਰਾਈਮ ਕੀਤਾ ਕਿੰਨੇ ਹੈ, ਇਹਦੀ ਲਿਸਟ ਬਣਾ ਲਓ। ਪੰਜਾਬ ਦੇ ਵਿੱਚ ਜਿਹੜਾ ਕ੍ਰਾਈਮ ਕੀਤਾ ਹੈ ਤੁਹਾਡੇ ਦੂਜੀਆਂ ਪਾਰਟੀਆਂ ਸਾਰੇ ਲੀਡਰਾਂ ਨੇ ਕੀਤਾ ਹੈ ਜੀ। ਦੱਸ ਦਿਓ ਸਾਡੇ ਸਧਾਰਨ ਬੰਦੇ, ਸਾਡੇ ਲੋਕਾਂ 'ਚੋਂ ਜਿਨ੍ਹਾਂ ਨੇ ਕ੍ਰਾਈਮ ਕੀਤਾ ਉਹ ਜੇਲ੍ਹਾਂ 'ਚ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਤੂੰ ਕੀ ਐਲੀਗੇਸ਼ਨ ਲਾ ਦੇਂਗਾ? ਭਗਵੰਤ ਮਾਨ ਕਹਿੰਦਾ ਮੈਂ ਚੱਕ ਕੇ ਕਹਿੰਦਾ ਪਾਰਟੀਆਂ ਵਾਲੇ ਵੀ ਅੰਦਰ ਕਰੇ ਨੇ, ਕਹਿੰਦਾ ਉਹ ਬੇਸ਼ੱਕ ਮੇਰਾ ਅਮਨ ਰਤਨ ਹੋਵੇ ਤੇ ਬੇਸ਼ੱਕ ਭਾਰਤ, ਉਹ ਬਹੁਤ ਵਧੀਆ ਹੈ, ਉਹ ਚੀਜ਼ ਨੂੰ ਸਲਾਉਣੇ ਆ। ਪਰ ਆਹ ਨਹੀਂ ਸੀ ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬਣਦੀ NSA ਕਿਉਂ ਲਵਾ ਲਈ? ਫਿਰ ਮੈਨੂੰ ਇਹ ਗੱਲ ਦੱਸੋ, ਤੁਸੀਂ 15 ਦਿਨ ਪਹਿਲਾਂ ਕਹਿ ਰਹੇ ਹੋ ਕਿ ਆਪਣੇ ਅੰਮ੍ਰਿਤਪਾਲ ਨੂੰ ਸਿਕਿਉਰਿਟੀ ਚਾਹੀਦੀ, ਡਰ ਹੈ ਇਹਨੂੰ। ਸਿਕਿਉਰਿਟੀ ਕਿਹੜੀ ਗੱਲੋਂ ਚਾਹੀਦੀ ਸੀ? ਕਿ ਤੁਹਾਨੂੰ ਪਤਾ ਸੀ ਕਿ ਬੰਦਾ ਇਨੋਸੈਂਟ ਹੈ ਜੀ। ਸਿਕਿਉਰਿਟੀ ਆਪਾਂ ਇਨੋਸੈਂਟ ਬੰਦੇ ਨੂੰ ਦਿੰਦੇ ਹੁੰਦੇ ਹਾਂ ਕਿ ਜਿਸ ਬੰਦੇ ਨੂੰ ਮਾਰਨਾ ਚਾਹਣ ਪਰ ਬੰਦਾ ਉਹ ਸਹੀ ਹੁੰਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹੀ ਰਿਹਾ ਹੈ ਜੀ। ਉਹ ਸਿਕਿਉਰਿਟੀ ਨਹੀਂ ਲੈ ਰਿਹਾ, ਤੁਸੀਂ ਸਿਕਿਉਰਿਟੀ ਦੇ ਰਹੇ ਹੋ, ਤਾਂ ਉਸ ਦਾ ਰਿਜ਼ਲਟ ਕੀ ਨਿਕਲਦਾ ਹੈ ਕਿ ਉਹ ਤਾਂ ਬੰਦਾ ਹੀ ਸਹੀ ਹੈ। ਜੇ ਉਹ ਬੰਦਾ ਦੇਸ਼ ਧਰੋਹੀ ਹੁੰਦਾ
ਤੇ 15 ਦਿਨ ਦੇ ਅੰਦਰ ਅੰਦਰ ਉਹਨੇ ਦੇਸ਼ ਨੂੰ ਕੀ ਖਤਰਾ ਪੈਦਾ ਹੋ ਗਿਆ ਸੀ। ਦੇਖੋ ਉਹਦੇ ਕੋਲ ਕੋਈ, ਮੈਂ ਅੱਗੇ ਵੀ ਕਹਿ ਕੇ ਹਟਿਆ, ਕੋਈ RDX, ਕੋਈ ਬਲਾਸਟ ਕਰਨ ਵਾਲੀ ਚੀਜ਼, ਕੋਈ ਟੈਂਕ, ਕੋਈ ਤੋਪ, ਕੋਈ ਇਹੋ ਜਿਹੀਆਂ ਦੂਸਰੀ ਦੇਸ਼ਾਂ ਨਾਲ ਗਤੀਵਿਧੀ ਕੋਈ। ਕਈ ਚੈਨਲਾਂ ਦੇ ਉੱਪਰ ਚੱਲ ਰਿਹਾ ਕਿ ਅਮਰਤਪਾਲ ਮਨੁੱਖੀ ਬੰਬ ਬਣਾਉਣ ਦੀ ਤਿਆਰੀ ਕਰ ਰਿਹਾ ਸੀ। ਇਹ ਮੈਂ ਤੁਹਾਨੂੰ ਦੱਸਣਾ, ਇਹ ਨਾ ਮੇਰੇ ਕੋਲ ਇੱਕ ਕੇਸ ਸੀ, ਉਸ ਦੇ ਵਿੱਚ ਵੀ ਆਇਆ ਸੀ ਕਿ ਮੁਲਜ਼ਮ ਮਨੁੱਖੀ ਬੰਬ ਬਣਨ ਨੂੰ ਫਿਰਦਾ ਸੀ। ਪਰ ਜਦ ਅਦਾਲਤ ਦੇ ਵਿੱਚ ਕੇਸ ਆਇਆ, ਮਨੁੱਖੀ ਬੰਬ ਤਾਂ ਕੀ ਹੈ, ਇਹਨਾਂ ਕੋਲ ਗਵਾਹੀ ਦੇਣੀ ਨਹੀਂ ਆਈ ਸੀ ਪੁਲਿਸ ਵਾਲਿਆਂ ਨੂੰ। ਪਤਾ ਤਾਂ ਇਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਅਸੀਂ ਕਰੀਏ ਹੁਣ ਅਦਾਲਤ 'ਚ ਜਾ ਕੇ ਕੀ ਕਰੀਏ। ਜੋ ਪਹਿਲੇ ਦਿਨ ਇਹ ਦਿਖਾਉਂਦੇ ਨੇ, ਜਦੋਂ ਅਦਾਲਤਾਂ 'ਚ ਕੇਸ ਆਉਂਦੇ ਨੇ, ਮੈਂ ਤੁਹਾਨੂੰ ਦੱਸ ਦੇਣਾ, ਜਿਸ ਦਿਨ ਇਹ ਅਦਾਲਤ 'ਚ ਕੇਸ ਚੱਲੇਗਾ ਨਾ, ਤੁਸੀਂ ਯਾਦ ਰੱਖਿਆ ਜੇ ਇਹਨਾਂ ਦੇ ਪੁਲਿਸ ਅਫਸਰਾਂ ਨੂੰ ਇੱਕ ਗੱਲ ਵੀ ਅਦਾਲਤ 'ਚ ਨਹੀਂ ਆਉਣੀ, ਇਹਨਾਂ ਨੂੰ ਇੱਕ ਗੱਲ ਵੀ ਇਹਨਾਂ ਨੂੰ ਅਦਾਲਤਾਂ 'ਚ ਨਹੀਂ ਆਉਣੀ, ਤੇ ਨਾ ਹੀ ਇਹ ਕੋਈ ਦਿਖਾ ਸਕਦੇ ਨੇ ਜੀ। ਹੁਣ ਤੁਸੀਂ ਮੇਰੀ ਗੱਲ ਦੱਸੋ ਕਿ ਜਿਹੜਾ ਬੰਦਾ ਡੇਲੀ ਉੱਠ ਕੇ ਅੰਮ੍ਰਿਤ ਛਕਾਉਂਦਾ ਹੈ, ਡੇਲੀ ਉੱਠ ਕੇ ਪਬਲਿਕ 'ਚ ਜਾਂਦਾ ਹੈ, ਡੇਲੀ ਉੱਠ ਕੇ ਕਾਰਾਂ ਲੈ ਕੇ ਦੂਜੇ ਗੁਰਦੁਆਰਿਆਂ ਜਾਂਦਾ ਹੈ, ਉੱਥੇ ਉਹਦੀ ਜਾ ਕੇ ਸਪੀਚਾਂ ਸੁਣੋ, ਉਹਦੇ ਗੁਰੂ ਦੀਆਂ ਗੱਲਾਂ ਕਰਦਾ ਹੈ, ਤੇ ਤੁਸੀਂ ਕਰ ਕੀ ਰਹੀ ਤੁਹਾਡੀ ਇਨਫੋਰਮੇਸ਼ਨ? ਫਿਰ ਖਤਰਾ ਕੀ ਸੀ? ਤੁਹਾਡੀ ਇੰਟੈਲੀਜੈਂਸ ਕਿੱਥੇ ਗਈ ਹੋਈ ਸੀ? ਜੇ ਮਨੁੱਖੀ ਬੰਬ ਬਣਾਉਂਦਾ ਸੀ, ਦੱਸੋ ਮਨੁੱਖੀ ਬੰਬ ਕਿੱਥੇ ਬਣਾਇਆ ਸੀ? AKF ਦੀਆਂ ਜਿਹੜੀਆਂ ਕਿ ਜੈਕਟਾਂ, ਤੁਸੀਂ ਮੈਨੂੰ ਗੱਲ ਦੱਸੋ, ਮੌੜ 8 ਬੰਦੇ ਮਰਦੇ ਨੇ 2017 31 ਜਨਵਰੀ ਨੂੰ, ਉਹ ਨਾ ਤੁਹਾਡੇ ਤੋਂ ਫੜੇ ਨਹੀਂ ਗਏ ਅਜੇ ਤੱਕ। ਉਹਦਾ ਕਿਹਾ ਸੀ ਕਿ ਡੇਰਾ ਹੈ, ਡੇਰੇ ਦਾ ਵਿੱਚ ਨਾਂ ਆਇਆ ਸੀ, ਕੀ ਕੀਤਾ ਉਧਰ? AKF ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ, AKF ਉਸ ਦੇ ਘਰ ਦੇ ਮੂਹਰੇ ਲਿਖਿਆ ਮਿਲੇਗਾ। ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ, ਕਹਿੰਦੇ ਕਿ ਅਮਰਤਪਾਲ ਸਿੰਘ ਤਾਂ ਭਗੌੜਾ ਗਾ, ਕਹਿੰਦੇ ਪਰ ਉਸਦੇ ਸਾਥੀ ਆ ਜਿਹੜੇ ਉਹ ਚੱਕੇ ਜਾ ਰਹੇ ਨੇ। ਇੱਥੇ ਹੀ ਇੱਕ ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਪਰਚਾ ਦਰਜ ਕੀਤਾ। ਜਿੱਥੇ ਉਹ ਸੰਨੀ ਅੰਮ੍ਰਿਤਸਰ ਵਾਲਾ ਜਿਹਨੇ ਸੂਰੀ ਮਾਰਿਆ ਹੈ, ਉਹਦੇ ਭਰਾਵਾਂ ਦੀਆਂ 2 ਦੁਕਾਨਾਂ ਸਾੜ ਦਿੱਤੀਆਂ ਗਈਆਂ, ਲੁੱਟ ਲਈਆਂ ਗਈਆਂ, ਤੇ ਉੱਥੇ ਉਹਦੇ ਭਰਾ ਦੱਸਦੇ ਨੇ ਪ੍ਰਸ਼ਾਸਨ ਕੋਲ ਗਏ, ਤੇ ਪ੍ਰਸ਼ਾਸਨ ਨੇ ਇੱਕ ਜਵਾਬ ਦਿੱਤਾ, ਕਹਿੰਦੇ ਜਦੋਂ ਐਡਾ ਵੱਡਾ ਕਤਲ ਹੋ ਜਾਏ ਨਾ, ਤੇ ਨਿੱਕੀਆਂ ਮੋਟੀਆਂ ਵਾਰਦਾਤ ਹੁੰਦੀਆਂ ਨੇ। ਇੱਕ ਹੀ ਸਿੱਖਾਂ ਨੂੰ 1984 'ਚ ਇੰਦਰਾ ਗਾਂਧੀ ਦੇ ਮਰਡਰ ਤੇ ਗੱਲ ਹੋਈ ਸੀ, 2 ਦੁਕਾਨਾਂ ਲੁੱਟੀਆਂ ਗਈਆਂ, CC ਫੁਟੇਜ ਕੋਲ ਹੈ, ਉਹ ਦੋਨੇ ਭਰਾ ਰੋਂਦੇ ਫਿਰਦੇ ਨੇ ਕਿ ਆਹ ਸੜਕਾਂ ਦੁਕਾਨਾਂ ਬੰਦਿਆਂ ਲੁੱਟੀਆਂ ਨੇ ਜੀ। ਉਹ ਫੁਟੇਜ ਵਿੱਚ ਨਾ ਆ ਰਹੇ ਨੇ, ਸਾਰਾ ਬੰਦੇ ਦੀ ਆਇਡੈਂਟੀਫਿਕੇਸ਼ਨ ਹੋ ਰਹੀ ਹੈ। ਪਰ ਉਹਦੇ ਬਾਰੇ ਭਗਵੰਤ ਸਿੰਘ ਮਾਨ ਤੁਹਾਡੇ ਪਹਿਲੇ ਕੁਐਸਚਨ ਦਾ ਆਨਸਰ ਦੇਣ ਲੱਗਾ, ਫਿਰ ਉੱਥੇ ਉਹਨਾਂ ਨੂੰ ਖਤਮ ਕਿਉਂ ਨਹੀਂ ਕੀਤਾ? ਜਿਹੜੇ ਬੰਦੇ ਕਹਿੰਦੇ ਨੇ ਮੰਦਿਰਾਂ ਦੇ ਉੱਪਰ ਖਾਲਿਸਤਾਨ ਲਿਖੋ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ, ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਗਾ, ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲਾਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? ਖਾਲਿਸਤਾਨ 1942 ਦੀ ਇੱਕ ਡਿਮਾਂਡ ਸੀ। 1942 ਦੇ ਅੰਦਰ ਜਦੋਂ ਸਿੱਖ ਇਕੱਠੇ ਹੋਏ, ਤਾਂ ਸਿੱਖਾਂ ਨੇ ਇੱਕ ਸੋਚਿਆ ਕਿ ਪਾਕਿਸਤਾਨ ਮੁਸਲਮਾਨਾਂ ਦਾ ਦੇਸ਼ ਹੈ, ਹਿੰਦੁਸਤਾਨ ਜਿਹੜਾ ਹੈ ਹਿੰਦੂਆਂ ਦਾ ਦੇਸ਼ ਬਣ ਜਾਣਾ ਹੈ, ਤੇ ਸਿੱਖਾਂ ਦੀਆਂ ਕੁਰਬਾਨੀਆਂ ਵੀ ਨੇ, ਸਾਡਾ ਕੀ ਬਣੇਗਾ ਇਸ ਦੇਸ਼ ਦੇ ਅੰਦਰ? ਤਾਂ 1942 ਦੇ ਵਿੱਚ ਇੱਕ ਗੱਲ ਉੱਠੀ ਸੀ ਕਿ ਅਸੀਂ ਖਾਲਿਸਤਾਨ ਬਣਾਵਾਂਗੇ, ਇੱਕ ਅੱਡ ਦੇਸ਼ ਬਣਾਵਾਂਗੇ। ਪਰ ਉਦੋਂ ਪੰਡਿਤ ਜਵਾਹਰ ਲਾਲ ਨਹਿਰੂ ਨੇ ਗੱਲ ਕਹੀ ਕਿ ਨਹੀਂ, ਤੁਸੀਂ ਸਾਡੇ ਨਾਲ ਰਲੋ, ਤੁਹਾਨੂੰ ਦੇਸ਼ ਬਣਾਉਣ ਦੀ ਕੀ ਲੋੜ ਹੈ? ਜਦੋਂ ਤੁਸੀਂ ਦੇਸ਼ ਬਣਾਓਗੇ ਤਾਂ ਉਹਦੇ ਨਾਲ ਅਸੀਂ ਤੁਹਾਨੂੰ ਇੱਕ ਐਸਾ ਖਿੱਤਾ ਦੇ ਦਿੰਦੇ ਆ ਜਿੱਥੇ ਤੁਹਾਡੀ ਇੱਕ ਆਜ਼ਾਦ ਤੁਹਾਡੀ ਸਟੇਟ ਹੋਊਗੀ, ਸੰਵਿਧਾਨ ਦੇ ਅੰਦਰ ਕੋਈ ਵੀ ਤਰਤੀਬ ਹੋਊਗੀ, ਤੁਹਾਡੇ ਤੋਂ ਤੁਹਾਡੇ ਪੁੱਛੇ ਬਿਨਾਂ ਨਹੀਂ ਹੋਣੀ ਕਰ। ਤਾਂ ਉਸ ਤੋਂ ਬਾਅਦ ਗੁਰਦੁਆਰਾ ਸੀਸਗੰਜ ਵਿੱਚ ਮਹਾਤਮਾ ਗਾਂਧੀ ਨੇ ਕਿਹਾ ਕਿ ਸਿੱਖੋ, ਜੇ ਅਸੀਂ ਬਦਲ ਗਏ ਤਾਂ ਤੁਹਾਡੀ ਕਿਰਪਾਨ ਤੇ ਤੁਹਾਡੀ ਤਲਵਾਰ ਸਾਡਾ ਸਿਰ। ਤਾਂ ਸਿੱਖਾਂ ਨੂੰ ਲੱਗਿਆ ਕਿ ਸਿੱਖ ਭੋਲੀ ਕੌਮ ਹੈ, ਇਮੋਸ਼ਨਲ ਕੌਮ ਹੈ, ਕਿਸੇ ਨਾਲ ਧੋਖਾ ਨਹੀਂ ਕਿਤੇ ਕੀਤਾ ਇਹਨਾਂ ਨੇ। ਤਾਂ ਸਿੱਖਾਂ ਨੂੰ ਮਹਾਤਮਾ ਗਾਂਧੀ ਤੇ ਵਿਸ਼ਵਾਸ ਆ ਗਿਆ ਜੀ ਕਿ ਯਾਰ ਇਹ ਤਾਂ ਬੰਦੇ ਹੀ ਆਪਦੇ ਨੇ, ਉਹ ਤਾਂ ਦੂਜੇ ਦਾ ਮੁਸਲਮਾਨ ਨੇ, ਇਹ ਤਾਂ ਬੰਦੇ ਹੀ ਬਹੁਤ ਵਧੀਆ ਨੇ, ਸਦੀਆਂ ਤੋਂ ਸਾਡੇ ਨਾਲ ਰਹੇ ਨੇ। ਤਾਂ ਜਦ ਸਨ 47 ਲੰਘਦੀ ਹੈ ਤੇ 1948 'ਚ ਇਹਨਾਂ ਨੇ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਕਹਿ ਦਿੱਤਾ ਗਿਆ। ਮਾਸਟਰ ਤਾਰਾ ਸਿੰਘ ਨੂੰ ਜੇਲ੍ਹ 'ਚ ਬੰਦ ਕੀਤਾ, ਜੋ ਬੰਬੇ ਦੇ ਕੋਲ ਸੀ। ਤਾਂ 1955 ਦੇ ਵਿੱਚ ਹਰਿਮੰਦਰ ਸਾਹਿਬ ਤੇ ਹਮਲਾ ਹੋ ਗਿਆ ਸੀ। ਹੁਣ ਤੁਸੀਂ ਦੱਸੋ ਸਿੱਖ ਕਰੇ ਤੇ ਕੀ ਕਰੇ? 84 ਤੈਨੂੰ ਬਾਅਦ 'ਚ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਉਹਦਾ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ ਹੈ। ਉਹ 1955 'ਚ ਹੀ ਹਮਲਾ ਹੋ ਜਾਂਦਾ ਜੀ। ਉਸ ਤੋਂ ਬਾਅਦ ਗੁਰਦੁਆਰਿਆਂ ਤੇ ਲਗਾਤਾਰ ਹਮਲੇ ਹੋ ਰਹੇ ਨੇ। ਜਿਹਨੂੰ ਆਪਦਾ ਗੁਰੂ ਮੰਨਦਾ, ਸੁਪਰੀਮ ਕੋਰਟ ਜੀਵਤ ਗੁਰੂ ਕਹਿੰਦਾ ਹੈ, ਸੁਪਰੀਮ ਕੋਰਟ ਨੇ ਜੀਵਤ ਗੁਰੂ ਕਿਹਾ ਹੈ, ਉਸ ਉਹਦੇ ਗੁਰੂ ਨੂੰ ਗਲੀਆਂ 'ਚ ਰੋਲਿਆ ਜਾਂਦਾ ਹੈ। ਦੱਸੋ ਨਾ, ਸਾਡੇ ਕੋਲ ਆ ਕੇ ਬਹਿ ਕੇ ਗੱਲ ਕਰ ਲੈਣ ਨਾ ਜੀ ਕਿ ਸਿੱਖ ਕਿਹੜੀਆਂ ਸ਼ਰਤਾਂ ਤੇ ਤੁਹਾਡੇ ਨਾਲ ਆਇਆ ਸੀ?
ਤੁਸੀਂ ਕਿਹੜੀਆਂ ਸ਼ਰਤਾਂ 'ਚ ਸਿੱਖਾਂ ਨੂੰ ਕਿਹਾ ਸੀ ਕਿ ਦੇਸ਼ ਤੁਹਾਡਾ ਹੈ? ਫਿਰ ਉਹ ਆਪਦਾ ਪੰਜਾਬੀ ਸੂਬਾ ਮੰਗਦਾ ਹੈ। ਪੰਜਾਬੀ ਸੂਬੇ ਦੇ ਨਾਅਰਾ ਮਾਰਨ ਤੇ ਪੰਜਾਬੀ ਸੂਬਾ ਜਿੰਦਾਬਾਦ ਤੇ ਤੁਸੀਂ ਪਰਚੇ ਕੱਟ ਕੇ ਅੰਦਰ ਕੀਤੇ, ਜਿਵੇਂ ਅੱਜ ਭਗਵੰਤ ਸਿੰਘ ਮਾਨ ਕਰ ਰਿਹਾ, ਜਿਵੇਂ ਅੱਜ ਇਹ ਕਰ ਰਿਹਾ ਕਿ ਅੰਮ੍ਰਿਤਧਾਰੀ ਬੰਦਾ ਦੇਖ ਲਓ, ਉਹਦੀ ਲਿਸਟ ਬਣਾ ਲਓ, ਅੰਮ੍ਰਿਤਧਾਰੀ ਬੰਦੇ ਕਿਹੜੇ ਸਾਰੇ ਅੰਦਰ ਸੁੱਟਦੇ ਨੇ ਜੇਲ੍ਹ 'ਚ। ਕਿ ਮੈਨੂੰ ਰੋਜ਼ ਮੋਬਾਈਲ ਆਉਂਦੇ ਨੇ, ਜਿਹੜੀ ਮੈਂ ਗੱਲ ਸੁਣੀ ਹੈ, ਜਿਹੜੀ ਮੇਰੀ ਕਲਾਇੰਟਾਂ ਨਾਲ ਗੱਲ ਹੁੰਦੀ ਹੈ, ਕਿਉਂਕਿ ਮੈਂ ਉਹੀ ਗੱਲ ਕਰਨੀ ਜਿਹੜੀ ਮੇਰੇ ਕੋਲ ਰੋਜ਼ ਆਉਂਦੀ ਹੈ ਜੀ। ਪਰਿਵਾਰ ਰੋਂਦੇ ਨੇ, ਨਿੱਕੇ ਨਿੱਕੇ ਬੱਚੇ ਰੋਂਦੇ ਨੇ 20 22 ਸਾਲ ਦੇ, ਕਿ ਅਸੀਂ ਗੁਰਦੁਆਰੇ ਗਏ ਸੀ, ਅਸੀਂ ਕੀਰਤਨ ਕਰਨ ਗਏ ਸੀ, ਸਾਨੂੰ ਸਰਕਾਰ ਚੁੱਕ ਰਹੀ ਹੈ। ਤਾਂ ਸਾਡੀਆਂ ਇਹੀ ਲਿਸਟਾਂ ਜਿਹੜੀਆਂ ਸੀ ਉਹ ਪਹਿਲੋਂ ਬਣੀਆਂ ਸੀ। ਪੰਜਾਬੀ ਸੂਬਾ ਜਦੋਂ ਜਿੰਦਾਬਾਦ ਦਾ ਨਾਅਰਾ ਵੱਜਦਾ ਹੁੰਦਾ ਸੀ ਤਾਂ ਅੱਜ ਵਾਲੇ ਹਾਲਾਤ ਉਦੋਂ ਪੈਦਾ ਸੀ। ਸਿੱਖ ਜੇਲ੍ਹਾਂ 'ਚ ਹੁੰਦੇ ਸੀ। ਹਿੰਦੁਸਤਾਨ ਦੇ ਅੰਦਰ ਕੋਈ ਵੀ ਸੂਬਾ ਬਣਿਆ ਤੇ ਕਿਸੇ 'ਚ ਐਡੀ ਪ੍ਰੋਬਲਮ ਨਹੀਂ ਆਈ ਜਿਹੜੀ ਪੰਜਾਬ 'ਚ ਆਈ ਹੈ। ਤਾਂ ਸੂਬਾ ਬਣਦਾ ਹੈ। ਕੀ ਲੱਗਦਾ ਵੀ ਇਕੱਲੇ ਪੰਜਾਬੀ ਹੀ ਬਾਗੀ ਹੋ ਕੇ ਲੜਦੇ ਨੇ, ਹੋਰ ਕੌਮਾਂ ਲੜ ਨਹੀਂ ਰਹੀਆਂ? ਕਿਉਂਕਿ ਨਾਗਾਲੈਂਡ ਵਾਲੇ ਵੀ ਤਾਂ ਲੜ ਹੀ ਰਹੇ ਨੇ। ਨਾਗਾਲੈਂਡ ਵਾਲਿਆਂ ਦਾ ਕਿਉਂ ਨਹੀਂ ਅਜਿਹੀਆਂ ਖਬਰਾਂ ਆਉਂਦੀਆਂ? ਦੇਖੋ, ਉਹ ਦੂਰ ਹੈ, ਸ਼ਾਇਦ ਉੱਥੋਂ ਇਹਦੋਂ ਵੀ ਜ਼ਿਆਦਾ ਉਹਨਾਂ 'ਤੇ ਕਹਿਰ ਵਰਤਦਾ ਹੋਵੇ, ਆਪਾਂ ਨੂੰ ਪਤਾ ਨਹੀਂ ਉਹਨਾਂ 'ਤੇ। ਕੁਛ ਕੌਮ ਇਹੋ ਜਿਹੀਆਂ ਹੁੰਦੀਆਂ ਨੇ, ਪਰ ਸਾਡੀ ਜਿਹੜੀ ਕੌਮ ਹੈ ਇਸ ਵਕਤ ਜਿਹੜੀ ਹੈ ਮੈਕਸੀਮਮ ਲਾਲਚ 'ਚ ਆਈ ਹੋਈ ਹੈ। ਸਾਡੇ ਲੀਡਰ ਇਹ ਨਹੀਂ ਸੋਚਦੇ, ਕਿਸੇ ਨੇ ਬਿਆਨ ਨਹੀਂ ਦਿੱਤਾ NSA ਕੀ ਹੈ। ਕਿਸੇ ਨੂੰ ਇਹ ਨਹੀਂ ਪਤਾ ਕਿ ਅੱਜ ਜੇ ਅੰਮ੍ਰਿਤਪਾਲ ਦੇ ਉਪਾਸ਼ਕਾਂ ਤੇ ਲੱਗਦੀ ਤੇ ਕੱਲ ਨੂੰ ਸਰਦਾਰਾ ਤੇਰੇ ਤੇ ਵੀ ਲੱਗਣੀ ਹੈ। ਅੱਜ ਉਹਦੇ ਬੰਦਿਆਂ ਨੂੰ ਅਸਾਮ ਭੇਜਿਆ ਨਾ, ਤੇ ਕੱਲ ਤੇਰੀ ਵਾਰੀ ਵੇਖ ਤੂੰ ਦੰਦੀਆਂ ਕੱਢ ਕੇ ਹੱਸਦਾ ਪਿਆ ਜੀ। ਹੈ ਤਾਂ ਤੁਸੀਂ ਸਿੱਖ ਹੋ ਨਾ। ਉਹਨਾਂ ਦੀ ਨਿਗਾਹ ਦੇ ਵਿੱਚ ਅੰਮ੍ਰਿਤਪਾਲ ਨਹੀਂ, ਹਕੂਮਤਾਂ ਦੇ ਅੰਦਰ, ਉਹਨਾਂ ਦੇ ਅੰਦਰ ਤਾਂ ਤੁਹਾਡੀ ਸਿੱਖ ਤੁਸੀਂ ਹੋ। ਉਹਨਾਂ ਦੇ ਅੰਦਰ ਨਿਗਾਹ ਦੇ ਅੰਦਰ ਤਾਂ ਤੁਹਾਡੀ ਪੱਗ ਆ ਰਹੀ ਹੈ। ਸੋ ਤੁਸੀਂ ਜਥੇਦਾਰਾਂ ਨੂੰ ਮੇਰੀ ਬੇਨਤੀ ਹੈ, ਸਿਆਸੀ ਬੰਦਿਆਂ ਨੂੰ ਤਾਂ ਉਹ ਬੇਨਤੀ ਕਰਨੀ ਕਾਹਦੀ ਹੈ। ਉਹ ਦੋ ਬੰਦੇ ਹੈਗੇ ਸੀ, ਇੱਕ ਸੁਖਪਾਲ ਸਿੰਘ ਖਹਿਰਾ ਬੋਲਦਾ ਹੈ, ਦੂਜਾ ਸਰਦਾਰ ਸਿਮਰਜੀਤ ਸਿੰਘ ਮਾਨ ਬੋਲਦਾ ਹੈ। ਹੋਰ ਤਾਂ ਮੇਰੇ ਦੇਖਣ 'ਚ ਕੋਈ ਸਿਆਸੀ ਆਦਮੀ ਤਾਂ ਬੋਲਦਾ ਹੀ ਨਹੀਂ। ਕੀ ਲੱਗਦਾ ਤੁਹਾਨੂੰ ਮਾਨ ਸਾਹਿਬ ਨੇ ਕੋਈ ਬਿਆਨ ਦਿੱਤਾ ਇਸ ਮਸਲੇ ਤੇ? ਇਸ ਤਰ੍ਹਾਂ ਹੈ ਕਿ ਚਲੋ ਫੇਰ ਵੀ ਨਾ ਉਹਨਾਂ ਦੀ ਕਿਤੇ ਨਾ ਕਿਤੇ ਡਾਇਰੈਕਟ ਜਾਂ ਇਨਡਾਇਰੈਕਟ ਨਾ ਉਹ ਹੁੰਦੀ ਤਾਂ ਅਟੈਚਮੈਂਟ ਤਾਂ ਹੁੰਦੀ ਹੈ ਨਾ ਆਪਦੀ ਕੌਮ ਨਾਲ। ਕਿਤੇ ਨਾ ਕਿਤੇ ਬੰਦਾ ਬੋਲਦਾ ਤਾਂ ਹੈ, ਧੱਕਾ ਕਰ ਰਹੇ ਹੋ। ਸੁਖਪਾਲ ਸਿੰਘ ਖਹਿਰਾ ਵੀ ਬੋਲਦਾ ਹੈ। ਖਹਿਰਾ ਸਾਹਿਬ ਨੇ ਬੋਲਿਆ, ਖਹਿਰਾ ਸਾਹਿਬ ਦਾ ਸ਼ਿਕਾਇਤ ਕਰ ਦਿੱਤੀ ਗਈ ਹਾਈ ਕਮਿਸ਼ਨ ਤੱਕ। ਚਲੋ ਸ਼ਿਕਾਇਤਾਂ ਹੁੰਦੀਆਂ ਰਹਿੰਦੀਆਂ, ਸ਼ਿਕਾਇਤਾਂ ਨੂੰ ਕੀ ਬੋਲਦਾ ਤਾਂ ਆਪਦੇ ਪੰਜਾਬ ਤੇ ਆਪਦੀ ਕੌਮ ਦੀ ਖਾਤਰ ਬੋਲ ਰਿਹਾ ਨਾ। NSA ਲਾਉਣੀ ਕੋਈ ਚੰਗੀ ਚੀਜ਼ ਥੋੜਾ। ਖਹਿਰਾ ਸਾਹਿਬ ਦਾ ਕਿੰਨਾ ਕਿ ਨਹੀਂ ਸਾਥ ਦਿੱਤਾ, ਜੇਕਰ ਸਿੱਖ ਜਥੇਬੰਦੀਆਂ 'ਚੋਂ ਗੱਲ ਕਰ ਲਈ ਜਾਂ ਹੋਰਾਂ 'ਚੋਂ ਗੱਲ ਕਰ ਲਈ? ਜੋ ਸਾਥ ਨਹੀਂ ਦਿੰਦਾ ਹੁੰਦਾ। ਮੈਂ ਜਦੋਂ ਵੀ ਬੋਲਦਾ ਤੇ ਮੇਰੇ ਉਲਟ ਕਿੰਨੇ ਲੋਕ ਨੇ, ਉਹ ਕਹਿੰਦੇ ਨੇ ਕਿਉਂ ਬੋਲਦਾ ਹੈ। ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ 'ਚ ਸਾਡੇ ਉਲਟ ਬੋਲਿਆ ਜਾ ਕੇ ਕਿ ਕੁਝ ਬੰਦੇ ਨੇ ਜੀ ਉਹਨਾਂ ਦੇ ISI ਨਾਲ ਸੰਬੰਧ ਹੈ। ਸੋ ਇਹ ਕਹਿੰਦੇ ਨੇ ਕਿ ਅਸੀਂ ਜੋ ਮਰਜ਼ੀ ਕਰੀਏ। ਤੁਹਾਡੇ ਸੰਬੰਧ ਹੈਗੇ ਨੇ ਜਿਵੇਂ ਉਹ ਬੋਲਦੇ ਨੇ? ਸਾਡੇ ਸੰਬੰਧ ਤਾਂ ਜਿਹੜੇ ਆ ਨਨਕਾਣਾ ਸਾਹਿਬ ਮੱਥਾ ਟੇਕ ਆਏ ਆ ਤੇ ਪੰਜਾ ਸਾਹਿਬ ਮੱਥਾ ਟੇਕ ਕੇ ਆਉਣੇ, ਔਰ ਸਾਰੇ ਸਿੱਖ ਹੀ ਜਾਂਦੇ ਨੇ। ਉਹਦਾ ਸਾਰੇ ਸਿੱਖ ਹੀ ਜਦੋਂ ਜਾਂਦੇ ਨੇ, ਕਿਉਂ ਕਾਂਗਰਸ ਦੇ ਅੰਦਰ ਅੱਜ ਦਾ ਨਹੀਂ ਸਾਡੇ ਪ੍ਰਤੀ ਜ਼ਹਿਰ। ਕਾਂਗਰਸ ਦਾ ਜ਼ਹਿਰ ਤਾਂ ਸਾਡੇ ਤੋਂ 1947 ਤੋਂ ਪੈਦਾ ਹੋ ਗਿਆ। 1947 ਤੋਂ ਲੈ ਕੇ 84 ਤੱਕ ਤਾਂ ਉਹਨਾਂ ਨੇ ਸਾਡੇ ਵੱਟ ਹੀ ਕੱਢਦੇ ਨੇ ਜੀ। ਫਿਰ 25000 ਉਦੋਂ ਬਾਅਦ ਫੇਕ ਐਨਕਾਊਂਟਰ 'ਚ ਮੁੰਡਾ ਮਾਰਿਆ ਜਾਂਦਾ। ਕਾਂਗਰਸ ਸਾਨੂੰ ਤਾਂ ਕੋਈ ਲਾਇਕ ਹੀ ਨਹੀਂ ਕਰਦਾ ਇਹਨਾਂ ਦੇ ਵਿੱਚ। ਉਹੀ ਕਾਂਗਰਸ ਹੈ ਨਾ ਜੀ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢਾਇਆ। ਇਹ ਕਿਵੇਂ ਕਹਿਣਗੇ? ਸੋ ਸਿੱਖਾਂ ਨੂੰ ਜਦ ਵੀ ਸਿੱਖ ਉਧਰ ਆਪਦੇ ਇਸ਼ਟ ਨੂੰ ਮੰਨਣ ਜਾਂਦਾ ਹੈ, ਮੱਥਾ ਟੇਕਣ ਜਾਂਦਾ ਹੈ, ਤਾਂ ਉਹਨੂੰ ਇੱਕ ਲਫ਼ਜ਼ ਕਿਹਾ ਜਾਂਦਾ ਹੈ, ਅੱਤਵਾਦੀ ਤੇ ਵੱਖਵਾਦੀ ਪਾਕਿਸਤਾਨ ISI ਨਾਲ ਸੰਬੰਧ। ਅੱਛਾ, ਹੋਰ ਬੰਦੇ ਜਾਂਦੇ ਨੇ, ਉਹਨਾਂ ਨੂੰ ਨਹੀਂ ਕਹਿੰਦੇ। ਦੇਖੋ ਹਿੰਦੁਸਤਾਨ ਦੇ ਕਿੰਨੇ ਪ੍ਰਾਈਮ ਮਿਨਿਸਟਰ ਗਏ ਨੇ ਉਧਰ ਜੀ, ਕੋਈ ਬੋਲਦਾ ਹੀ ਨਹੀਂ ਕਿਸੇ ਨੂੰ। ਹੋਰ ਵੀ ਹਿੰਦੂ ਭਰਾ ਵੀ ਜਾਂਦੇ ਨੇ ਸਾਡੇ, ਕੋਈ ਬੋਲਦਾ ਹੀ ਨਹੀਂ ਉਹਨਾਂ ਨੂੰ। ਜਦੋਂ ਸਿੱਖ ਜਾਂਦਾ ਹੈ ਉਹ ਕਹਿੰਦੇ ਨੇ ਤੂੰ ਜਾਣਾ ਚਲੇ ਜਾ, ਪਰ ਜਾ ਕੇ ਨਾ ਉਧਰ ਮਹਾਰਾਜਾ ਰਣਜੀਤ ਸਿੰਘ ਦੀ ਸਿਫਤ ਨਾ ਕਰ। ਜਦੋਂ ਤੁਸੀਂ ਸ਼ੇਰੇ ਪੰਜਾਬ ਦੀ ਸਿਫਤ ਇੱਧਰ ਆ ਕੇ ਕਰਦੇ ਹੋ ਨਾ, ਸਿੱਖਾਂ ਦੇ ਮਨ 'ਚ ਆਵੇਗਾ ਕਿ ਸਾਡਾ ਵੀ ਰਾਜ ਹੁੰਦਾ ਸੀ। ਅਸੀਂ ਉਹ ਕਹਿੰਦੇ ਨੇ ਨੱਚ ਖੇਡ, ਤੂੰ ਮੂੰਹ 'ਚ ਰੁਮਾਲ ਪਾ ਕੇ ਕੰਜਰੀਆਂ ਵਾਂਗੂ ਨੱਚ, ਜਿੰਨਾ ਮਰਜ਼ੀ ਨੱਚ ਲਾ, ਤੂੰ ਸਿੱਖ ਹੈ। ਪਰ ਇਹ ਨਾ ਦੱਸ ਆ ਗਏ ਕਿ ਤੁਸੀਂ ਤੁਹਾਡਾ ਲੋਕਾਂ ਦਾ ਪਿਛੋਕੜ ਵੀ ਕਿਤੇ ਰਾਜਾ ਹੋਇਆ ਸੀ, ਤੁਸੀਂ ਵੀ ਚੰਗੇ ਰਾਜੇ ਸੀ, ਤੁਹਾਡੇ ਵੀ ਜਿਹੜੇ ਪੁਰਾਣੇ ਤੁਹਾਡੇ ਬਾਦਸ਼ਾਹ ਬੜੇ ਵਧੀਆ ਸੀ। ਉਹ ਕਹਿੰਦੇ ਨੇ ਆ ਇੱਧਰਲੇ ਪੰਜਾਬ ਦੇ ਬਾਦਸ਼ਾਹ ਦੀ ਗੱਲ ਕਰੋ ਜਿਨ੍ਹਾਂ ਨੇ ਸਿਰਫ ਕੱਲੀਆਂ ਜਨਾਨੀਆਂ ਰੱਖੀਆਂ ਹੋਈਆਂ ਸੀ। ਉਹ ਇਹ ਕਹਿੰਦੇ ਨੇ, ਉਹ ਕਹਿੰਦੇ ਨੇ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹ ਰਾਜੇ ਦੀ ਗੱਲ ਨਾ ਕਰੋ ਤੁਸੀਂ। ਅਸੀਂ ਵੀ ਇੱਕ ਦਿਨ ਗੱਲ ਕਰ ਰਹੇ ਸੀ, ਮੱਖਣ ਬਰਾੜ ਜੀ ਹੋਰੇ ਜਿਹੜੇ ਪੰਜਾਬੀ ਦੇ ਸ਼ਾਇਰ ਨੇ, ਉਹਨਾਂ ਨਾਲ ਜਦੋਂ ਮੁਲਾਕਾਤ ਹੋਈ ਤਾਂ ਉਹ ਕਹਿੰਦੇ ਕਿ ਜਦੋਂ ਸਾਡਾ ਗਾਣਾ ਆਇਆ ਸੀ ਕਰੀ ਕਿਤੇ ਮੇਰ ਰੱਬਾ ਦਿੱਲੀ ਤੇ ਲਾਹੌਰ ਦਾ, ਕਹਿੰਦੇ ਉਦੋਂ ਵਾਜਪਾਈ ਸਾਹਿਬ ਆਪ ਬੱਸ ਲੈ ਕੇ ਗਏ ਸੀ ਉੱਧਰ।
ਦੇਖੋ ਕੋਈ ਲੀਡਰ ਚੰਗੇ ਵੀ ਹੋਣਗੇ, ਆਪਾਂ ਸਾਰਿਆਂ ਬਾਰੇ ਤਾਂ ਨਹੀਂ ਕਹਿ ਸਕਦੇ ਜੀ। ਕੋਈ ਸਮਝੌਤਾ ਐਕਸਪ੍ਰੈਸ ਵੀ ਚੱਲੀ ਹੈ, ਕੋਈ ਸਾਰੇ ਮਾੜੇ ਵੀ ਨਹੀਂ ਹੁੰਦੇ, ਬੜੇ ਚੰਗੇ ਬੰਦੇ ਵੀ ਦੁਨੀਆ ਤੇ ਹੁੰਦੇ ਨੇ, ਪਰ ਚੰਗੇ ਬੜੇ ਘੱਟ ਹੁੰਦੇ ਨੇ ਜੀ। ਜਿੰਨੇ ਵੀ ਲੀਡਰ ਹੋਏ ਨੇ ਉਹ ਐਂਡ ਤੇ ਆ ਕੇ ਪੰਜਾਬ ਵਿਰੋਧੀ ਤੇ ਐਂਡ ਤੇ ਆ ਕੇ ਪੱਗ ਦੇ ਵਿਰੋਧੀ ਹੁੰਦੇ ਨੇ। ਹੁਣ ਦੂਜਿਆਂ ਨੂੰ ਅਸੀਂ ਕਿਉਂ ਕਹੀਏ, ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ, ਸਾਡੇ ਤਾਂ ਆਪਦੇ ਹੀ ਬੜੇ ਮਾੜੇ ਨੇ। ਲੈ ਮੈਂ ਲਗਾਤਾਰ ਬੋਲੀ ਜਾਵਾਂਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣਗੇ ਜੀ। ਕਾਰਨ ਕੀ, ਮੈਂ ਜਿੰਨੀ ਗੱਲ ਕਰਦਾ ਉਹਨਾਂ ਦੇ ਕੇਸ ਮੇਰੇ ਕੋਲ ਪਏ ਹੋਏ ਨੇ, ਉਹ ਮੈਂ ਕੇਸਾਂ ਦੇ ਫੈਸਲੇ ਕਰਾ ਚੁੱਕਾ। ਜਿੱਥੇ ਜਿੱਥੇ ਅਦਾਲਤਾਂ ਨੇ ਇਹਨਾਂ ਨੂੰ ਲਾਹਨਤ ਪਾਈ ਹੈ, ਜਿੱਥੇ ਜਿੱਥੇ ਲੋਕਾਂ ਨੂੰ ਅੱਤਵਾਦੀ ਕਹਿ ਕੇ ਆਉਂਦੇ ਸੀ ਤੇ ਮੁੰਡੇ ਇਹ ਬੁਰੀ ਤਰ੍ਹਾਂ ਐਵੀਡੈਂਸ ਫੇਲ ਹੁੰਦੇ ਸੀ, ਇਹਨਾਂ ਬੰਦੇ ਬਰੀ ਹੋ ਜਾਂਦੇ, ਇਹਨਾਂ ਦੇ ਪੱਲੇ ਕੱਖ ਨਹੀਂ। ਮੈਂ ਕਹੀ ਜਾਣਾ, ਆ ਲਿਖ ਲਓ, ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ ਉਹ ਸਾਰੇ ਬੰਦੇ ਬਰੀ ਹੋਣਗੇ। ਇੱਕ ਵੀ ਪਰਚਾ ਇਹਨਾਂ ਦੇ ਉਸ ਕੋ ਪ੍ਰੂਵ ਨਹੀਂ ਹੋ। ਜਿਹੜੇ ਅਸਾਮ ਭੇਜੇ ਨੇ ਉਹਨਾਂ ਦਾ ਕੀ ਬਣੂ? ਉਹਨਾਂ ਦੇ ਖਿਲਾਫ ਤਾਂ ਕੁਝ ਵੀ ਨਹੀਂ, ਪਰ ਇਹਨਾਂ ਨੇ ਤਾਂ ਉਹਨਾਂ ਨੂੰ ਡੋਬਣਾ ਹੈ, ਕਿਉਂਕਿ ਇਹ ਇਹਨਾਂ ਨੂੰ ਬਿਲਕੁਲ ਖਤਮ ਕਰਨਾ ਚਾਹੁੰਦੇ ਨੇ। ਕਿਉਂਕਿ ਆਏ ਨੇ ਨਾ, ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਬੜਾ ਇੱਕ ਸਾਲ ਤੋਂ ਅਫਸੋਸ ਸੀ ਕਿ ਅਸੀਂ ਅਕਾਲੀਆਂ ਤੇ ਕਾਂਗਰਸੀਆਂ ਤੋਂ ਪਿੱਛੇ ਕਿਉਂ ਰਹਿ ਗਏ। ਇਹ ਵੱਡੀ ਚਿੰਤਾ ਦਾ ਵਿਸ਼ਾ ਇਹਨਾਂ ਲਈ ਇਹ ਬਣਿਆ ਪਿਆ ਸੀ ਕਿ ਹਰ ਕੌਮ ਨੇ ਹਰ ਇੱਕ ਜਿਹੜੀ ਆਪਣੀ ਜਿਹੜੀ ਹੈਗੀ ਸੀ ਇੱਕ ਪਾਰਟੀ, ਉਹਨੇ ਸਿੱਖ ਮਾਰੇ ਨੇ। ਇਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਸਿੱਖਾਂ ਨੂੰ ਕੁੱਟਣਾ ਕਿਵੇਂ ਹੈ, ਸਿੱਖਾਂ ਨੂੰ ਮਾਰਨਾ ਕਿਵੇਂ। ਜੇ ਅੰਮ੍ਰਿਤਪਾਲ ਨੂੰ ਫੜਨਾ ਸੀ, ਢੰਗ ਬਹੁਤ ਜ਼ਿਆਦਾ ਸੀ। ਅੰਮ੍ਰਿਤਪਾਲ ਸਿੰਘ ਦੀਆਂ ਲੋਕੇਸ਼ਨਾਂ ਵਾਇਰਲ ਹੋ ਰਹੀਆਂ ਨੇ, ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਪਹਿਲੀ ਗੱਲ ਤਾਂ ਇਹਨਾਂ ਦੀ ਗਿਰਫਤ ਤੋਂ ਬਾਹਰ ਹੈ ਨਹੀਂ। ਦੂਜੀ ਗੱਲ ਇਹ ਹੌਲੀ ਹੌਲੀ ਆ, ਮੈਨੂੰ ਤਾਂ ਡਰਾਮਾ ਹੀ ਲੱਗ ਰਿਹਾ ਹੈ ਇਨਵੈਸਟੀਗੇਸ਼ਨ ਇਹਨਾਂ ਦੀ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ ਜੇ ਜੀ, ਪੋਸੀਬਲ ਹੀ ਹੈ ਨਹੀਂ। ਤੁਹਾਡੇ ਮਗਰ ਇੱਕ ਫੌਜ ਚੜੀ ਆਉਂਦੀ ਹੋਵੇ ਤੇ ਬੰਦਾ ਕਿੱਥੇ ਭੱਜ ਜਾਊਗਾ। ਪੰਜਾਬ ਦੇ ਚੱਪੇ ਚੱਪੇ 'ਤੇ ਤਾਂ ਪੁਲਿਸ ਖਲੋਤੀ ਹੈ। ਦੇਖੋ ਇੱਕ ਆਮ ਬੰਦੇ ਦੀ ਸੋਚ ਇਹੀ ਹੈ ਕਿ ਉਹ ਬੰਦਾ ਇਹਨਾਂ ਤੋਂ ਨਹੀਂ ਭੱਜਿਆ। ਹੁਣ ਜਿਹੜਾ ਦਾ ਕਰੈਕਟਰ ਨੂੰ ਖਤਮ ਕਰਨਾ, ਇਹ ਹੌਲੀ ਹੌਲੀ ਖਤਮ ਕਰਨਾ ਚਾਹੁੰਦੇ ਨੇ। ਜਿਵੇਂ ਹੁਣ ਹਰਿਆਣੇ ਚਲੇ ਗਏ ਨੇ, ਹਰਿਆਣੇ ਤੋਂ ਅੱਗੇ ਕਿਤੇ ਹੋਰ ਜਾਣਗੇ, ਕੀ ਉਸ ਦਾ ਨੁਕਸਾਨ ਕਰਨਾ ਹੈ ਜਾਂ ਉਹਦਾ ਨੁਕਸਾਨ ਹੋ ਚੁੱਕਾ ਹੈ, ਉਹਨੂੰ ਕਿਵੇਂ ਪੇਸ਼ ਕਰਨਾ ਹੈ, ਇਹ ਅੱਗੇ ਮੈਨੂੰ ਗਲਤ ਲੱਗਦਾ। ਕਾਰਨ ਕੀ ਹੈ, ਕਈ ਕੇਸ ਇਹੋ ਜਿਹੇ ਨੇ, ਮੈਂ ਅੱਗੇ ਵੀ 2 ਮੇਰੇ ਕੋਲ ਰਿਪੋਰਟਰ 3 ਆਏ ਨੇ, ਮੈਂ ਅੱਗੇ ਵੀ ਕਿਹਾ ਕਈ ਬੰਦੇ ਜੇਲ੍ਹਾਂ ਦੇ ਅੰਦਰ ਸੀ, ਇਹ ਭੁੱਲ ਗਏ ਸੀ, ਇਹਨਾਂ ਨੇ ਜੇਲ੍ਹਾਂ 'ਚ ਬੈਠਿਆਂ ਨੂੰ ਕਹਿਤਾ ਸੀ ਕਿ ਪਾਕਿਸਤਾਨ ਨਾਲ ਸੰਬੰਧ ਨੇ। ਇਹਨਾਂ ਨੂੰ ਪਤਾ ਨਹੀਂ ਹੁੰਦਾ। ਇਹ ਇੱਕ ਲਫ਼ਜ਼ ਬੋਲਦੇ ਨੇ, ਉਹ ਕਿੰਦੇ ਕਹਿਣ ਤੇ ਬੋਲਦੇ ਨੇ, ਮੈਂ ਤੁਹਾਨੂੰ ਦੱਸਣਾ। ਇਹਨਾਂ ਨੂੰ ਸਿਆਸੀ ਬੰਦੇ ਕਹਿੰਦੇ ਨੇ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਆਹ ਲਫ਼ਜ਼ ਬੋਲ ਕੇ ਇਸ ਬੰਦੇ ਨੂੰ ਫਸਾਓ। ਇਹਨਾਂ ਦੀ ਇੰਡੀਪੈਂਡੈਂਟ ਸੋਚ ਹੁੰਦੀ ਨਹੀਂ। ਜੇ ਇੰਡੀਪੈਂਡੈਂਟ ਸੋਚ ਹੋਵੇ, ਜਿਵੇਂ ਜੁਡੀਸ਼ਰੀ ਲੱਗ ਗਿਆ ਤਾਂ ਉਸ ਦਾ ਫਰਕ ਪਵੇ, ਪੁਲਿਸ ਨੂੰ ਲੱਗ ਕਰ ਦਿਓ, ਫਰਕ ਪਊਗਾ ਇਸ ਚੀਜ਼ ਦਾ। ਇਹਨਾਂ ਨੂੰ ਬਿਆਨ ਉਹਨਾਂ ਦੇ ਕਹਿਣ ਤੇ ਦੇਣੇ ਪੈਂਦੇ ਨੇ। ਉਹ ਬਿਆਨ ਤਾਂ ਦੇ ਦਿੰਦੇ ਨੇ, ਪਰ ਅੱਗੋਂ ਐਵੀਡੈਂਸ ਕਿੱਥੋਂ ਲੈ ਕੇ ਆਉਣ। ਅੰਮ੍ਰਿਤਪਾਲ ਇੱਕ ਏਜੰਸੀਆਂ ਦਾ ਬੰਦਾ, ਇਹ ਕਹਿਣਗੇ ਉਹ ਇੰਡੀਆ ਲਈ ਖਤਰਾ ਸੀ। ਹੁਣ ਇਹ ਗੱਲਾਂ ਤਾਂ ਬੋਲਤੀਆਂ, IS ਨਾਲ ਸੰਬੰਧ ਬੋਲਤੇ। ਸੰਬੰਧ ਦੀ ਡੈਫੀਨੇਸ਼ਨ ਕੀ ਹੈ, ਉਹ ਸਟੇਟਮੈਂਟ ਦੇਣੀ ਬੜੀ ਸੌਖੀ ਹੈ, ਪਰ ਉਹਨੂੰ ਪ੍ਰੂਵ ਕਰਨਾ ਬੜਾ ਔਖਾ ਹੈ। ਇਹ ਜਿਹੜੀ IPS ਅਫਸਰ ਨੇ, ਇਹਨਾਂ ਦੀ ਲੌਬੀ ਅਲੱਗ ਹੋਵੇ, ਜੁਡੀਸ਼ਰੀ ਐਕੋਸਿਸਟਮ ਅਲੱਗ ਹੋਵੇ, ਤਾਂ ਮੇਰੇ ਦੇਖਣ ਦੇ ਵਿੱਚ ਆ ਜਿਹੜਾ ਅੱਜ ਅਜਨਾਲੇ ਦਾ ਡਿਸਪਿਊਟ ਹੈ ਜਾਂ ਅੰਮ੍ਰਿਤਪਾਲ ਦਾ ਕੋਈ ਡਿਸਪਿਊਟ ਹੈ, ਇਹ ਤਾਂ ਪੈਦਾ ਹੀ ਨਹੀਂ ਹੋਣੇ। ਖਹਿਰਾ ਸਾਹਿਬ, ਤੁਸੀਂ ਮੰਨਦੇ ਹੋ ਵੀ ਅਜਨਾਲੇ ਦੇ ਵਿੱਚ ਜੋ ਕੁਝ ਵਾਪਰਿਆ, ਜਿਹੜਾ ਕੁਝ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਕੀਤਾ ਗਿਆ, ਥਾਣੇ ਦੇ ਉੱਪਰ ਜਾ ਕੇ ਕਬਜ਼ਾ ਕਰ ਲਿਆ ਗਿਆ, ਉਹ ਜਾਇਜ਼ ਸੀ? ਕਬਜ਼ਾ ਦੇ ਕੇ ਬਿਲਡਿੰਗ ਤੇ ਕਬਜ਼ਾ ਕਰ ਲਿਆ, ਛੱਡਿਆ ਹੀ ਨਹੀਂ। ਜੇ ਇਹਨਾਂ ਦੇ ਮੁਤਾਬਕ ਉਹ ਉੱਥੇ ਜਾਂਦੇ ਨੇ, ਉੱਥੇ ਕੋਈ ਮਾਲਖਾਨਾ ਤੋੜਦੇ ਨੇ, ਇਹਨਾਂ ਤੇ ਹਮਲਾ ਕਰਦੇ ਨੇ, ਫਿਰ ਪਰਚਾ ਬਣਦਾ ਹੋਰ ਹਿਸਾਬ ਦਾ। ਉੱਥੋਂ ਦੇ ਮੁਲਾਜ਼ਮ ਸਾਹਮਣੇ ਆਉਂਦੇ ਨੇ, ਕਹਿੰਦੇ ਸਾਡੇ ਤੇ ਹਮਲੇ ਕਰੇ ਨੇ, ਸਾਡੇ ਸਿਰ ਪਾੜ ਦਿੱਤੇ ਗਏ ਨੇ। ਜਿਹੜੇ ਮੁਲਾਜ਼ਮ ਕਹਿੰਦੇ ਨੇ ਸਾਡੇ ਸਿਰ ਪਾੜੇ ਨੇ, ਦੇਖੋ ਕਾਰਵਾਈ ਕਰ ਦਿਓ। ਜੇ ਤੁਹਾਡੇ ਕੋਲ ਐਵੀਡੈਂਸ ਹੈਗੀ ਹੈ ਤਾਂ ਜਿਹੜੇ ਬੰਦੇ ਨੇ ਕੰਮ ਕੀਤਾ ਉਹਦੇ ਤੇ ਪਰਚਾ ਦਰਜ ਹੋ ਜਾਊਗਾ। ਪਰ NSA ਦਾ ਕਿੱਥੋਂ ਕੀ ਸੰਬੰਧ ਆ ਗਿਆ? NSA ਦਾ ਕੀ ਮਤਲਬ ਦੱਸ ਦਿਓ ਤੁਸੀਂ। ਇਹ ਤਾਂ ਰੋਜ਼ ਹੀ ਇੱਥੇ ਪ੍ਰੋਬਲਮ ਆਈਆਂ ਨੇ। ਇੱਥੇ ਮੇਰੇ ਦੇਖਣ 'ਚ ਮੇਰੇ ਕੋਲ ਫਿਰ ਗੱਲ ਉਹੀ ਆ ਗਈ। 15-20 ਸਾਲ ਪਹਿਲਾਂ ਮੇਰੇ ਕੋਲ ਕੇਸ 2-4 ਆਏ ਸੀ, ਉਹਨਾਂ ਦੇ ਵਿੱਚ ਪੁਲਿਸ ਤੇ ਹਮਲੇ ਹੋ ਗਏ ਸੀ, ਲੋਕਾਂ ਨੇ, ਪਿੰਡਾਂ ਵਾਲਿਆਂ ਨੇ ਘੇਰ ਕੇ ਪੁਲਿਸ ਕੁੱਟਤੀ ਸੀ ਜੀ। ਉਦੋਂ 307 ਹੀ ਲੱਗੀ ਸੀ। ਉਹ 10-15 ਪੁਲਿਸ ਵਾਲੇ ਸੀ, ਉਹ ਥਾਣੇਦਾਰ ਵੀ ਸ਼ਾਇਦ ਫੌਰਨ ਚਲਾ ਗਿਆ ਹੈ, ਤਾਂ ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਬੰਦਿਆਂ ਸਾਡੇ ਕਲਾਇੰਟ ਨੇ ਕੁੱਟਿਆ ਸੀ। ਐਲੀਗੇਸ਼ਨ ਸਾਡੇ ਕਲਾਇੰਟਾਂ ਦੇ ਅਗੇਂਸਟ ਉਹਨਾਂ ਨੇ ਭਜਾ ਕੇ ਕੁੱਟੇ ਸੀ ਪਿੰਡਾਂ 'ਚ, 307 ਲਾਈ ਸੀ।
ਪਰ ਪ੍ਰੂਵ ਨਹੀਂ ਸੀ ਕਰ ਸਕੇ। ਹੂੰ ਸੋ ਪੁਲਿਸ ਦੇ ਉੱਪਰ ਹਮਲਾ ਹੋਇਆ ਹੈ ਤਾਂ ਜਿਹੜੀ ਸੱਟ ਹੈ ਉਹੀ ਪ੍ਰੂਵ ਹੋਊਗੀ, ਹੂੰ ਚਾਹੇ ਉਹ 307 ਹੈ, ਚਾਹੇ ਉਹ 26 ਹੈ, ਚਾਹੇ 23 24 ਚਾਹੇ 25 ਹੈ, ਹੂੰ ਉਹ ਤਾਂ ਇਹੀ ਲੱਗਣੀ। 302 ਤਾਂ ਬਣੀ ਨਹੀਂ। ਜੀ ਜੇ ਕਿਸੇ ਦਾ ਸ਼ੋਲਡਰ ਪੱਟਿਆ ਗਿਆ, ਡਰਾਈਵ ਬੱਦੀ ਪਾੜੀ ਗਈ ਹੈ, 353 ਦਾ ਮੰਨਿਆ ਜਾਣਾ, 353 ਆ ਜਾਣੀ ਉਸ ਦੇ ਵਿੱਚ। ਸੋ ਅਸੀਂ ਉਹਨੂੰ ਇੱਕ NSA ਦੇ ਨਾਲ ਲਾ ਦੇਣਾ, ਇਹ ਗੱਲ ਨਹੀਂ ਸੋਭਦੀ। ਜੇ ਤੁਸੀਂ ਬੇਅਦਬੀ ਦੀ ਗੱਲ ਕਰਦੇ ਹੋ ਤਾਂ 295 ਇਹ ਤਾਂ ਫਿਰ ਕਿਸੇ ਨੇ ਬਿਆਨ ਹੀ ਨਹੀਂ ਦਿੱਤੇ ਹੋਣੇ। ਹੂੰ ਜੇ ਹੋਈ ਹੈ ਤਾਂ ਉਹ ਪ੍ਰੂਵ ਕਿਵੇਂ ਹੋਊਗੀ? ਹੂੰ ਹੁਣ ਕੁਝ ਲੋਕ ਕਹਿੰਦੇ ਨੇ ਕਿ ਜੀ ਮਹਾਰਾਜ ਦੀ ਭੀੜ ਥਾਣੇ ਚਲੀ ਗਈ ਜਿੱਥੇ ਪਵਿੱਤਰ ਚੀਜ਼ਾਂ ਨਹੀਂ ਪਈਆਂ ਹੁੰਦੀਆਂ। ਗੱਲ ਬਿਲਕੁਲ ਵਾਜਬ ਹੈ, ਹੂੰ ਪਰ ਬੇਅਦਬੀ ਵੀ ਅਲੱਗ ਤਰ੍ਹਾਂ ਦੀ ਹੁੰਦੀ ਹੈ। ਇੱਕ ਬੇਅਦਬੀ ਤਾਂ ਉਹ ਸੀ ਜਿਹੜਾ ਪ੍ਰੇਮੀਆਂ ਨੇ ਕੀਤੀ ਇੱਥੇ। ਹੂੰ ਹੁਣ ਦੂਜੀ ਅਸੀਂ ਮਹਾਰਾਜ ਦੀ ਭੀੜ ਗੁਰਦੁਆਰੇ ਤੋਂ ਘਰ ਲੈ ਕੇ ਆਉਣੇ ਆ ਤਾਂ ਗਲੀਆਂ ਦੇ ਵਿੱਚ ਕਈ ਦੁਕਾਨਾਂ ਨੇ, ਉਹ ਬੰਦ, ਸ਼ਟਰ ਭਾਵੇਂ ਬੰਦ ਹੋਣ, ਮੀਟ ਬਣਦਾ ਹੈ। ਜੀ ਕਈਆਂ ਦੇ ਦੁਕਾਨਾਂ ਸਿਗਰਟਾਂ ਪਈਆਂ ਹੁੰਦੀਆਂ ਨੇ, ਪਰ ਮਹਾਰਾਜ ਦੀ ਭੀੜ ਤਾਂ ਅਸੀਂ ਉੱਥੋਂ ਅੱਗੋਂ ਹੀ ਲੈ ਕੇ ਲੰਘਦੇ ਆ ਨਾ ਜੀ। ਹੂੰ ਹੁਣ ਇਹ ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਉੱਥੇ ਜਿਹੜੀ ਹੈ ਸੇਵਾ ਦੀ ਘਾਟ ਹੈ। ਜੀ ਬੇਅਦਬੀ ਇੱਕ ਲਫ਼ਜ਼ ਹੋਰ ਹੈ। ਹੂੰ ਹੁਣ ਜੀ ਉੱਥੇ ਮਹਾਰਾਜ ਦੀ ਭੀੜ ਗਈ, ਉਹ ਗੱਡੀ 'ਚ ਪਈ ਹੈ ਮਹਾਰਾਜ ਦੀ ਭੀੜ, ਉੱਥੇ ਜਾ ਕੇ ਅੰਦਰ ਜਾ ਕੇ ਅੰਮ੍ਰਿਤ ਛਕਾ ਕੇ ਬਾਹਰ ਆ ਗਏ ਨੇ। ਮੈਨੂੰ ਲੱਗਦਾ ਕਿਸੇ ਨੂੰ ਧਾਰਾ ਦੀ ਸਮਝ ਹੀ ਨਹੀਂ ਆਉਂਦੀ, ਧਾਰਾ ਲੱਗਦੀ ਕਿਹੜੀ ਉਸ ਦੀ। ਬਿਲਕੁਲ ਉਹ ਲੋਕਾਂ ਨੂੰ ਸਮਝ ਨਹੀਂ ਆ ਰਹੀ, ਪੁਲਿਸ ਵਾਲਿਆਂ ਨੂੰ, ਕਿ ਧਾਰਾ ਲਾਈਏ ਤੇ ਲਾਈਏ ਅਸੀਂ ਇਸ 'ਤੇ ਕੀ ਹੋਣਾ। ਜੀ ਮਹਾਰਾਜ ਦੀ ਭੀੜ ਆ ਗਈ, ਭੀੜ ਲੈ ਕੇ ਵਾਪਸ ਆ ਗਏ, ਉਹ ਗੱਡੀ 'ਚ ਭੀੜ ਹੈ ਮਹਾਰਾਜ ਦੀ। ਹੂੰ ਉਹਨੂੰ ਨਾ ਤਾਂ ਪੁਲਿਸ ਵਾਲਿਆਂ ਨੇ ਬੇਅਦਬੀ ਕੀਤੀ ਹੈ ਜਿਹੜੀ ਗੱਲ ਕਹਿਣ ਵਾਲੀ ਹੈ, ਨਾ ਹੀ ਇਹਨਾਂ ਨੇ ਬੇਅਦਬੀ ਕੀਤੀ ਹੈ ਮਹਾਰਾਜ ਦੀ। ਉਹ ਤਾਂ ਭੀੜ ਲੈ ਕੇ ਗਏ ਨੇ, ਵਾਪਸ ਆ ਗਏ। ਹਾਂ, ਜਿਹੜੀ ਇਹਨਾਂ ਨੂੰ ਸੱਟਾਂ ਲੱਗਦੀਆਂ ਨੇ, 307 ਲੱਗ ਜੇ ਚਾਹੇ, ਉਹ ਪਰਚਾ ਦਰਜ ਕਰਤਾ, ਗੱਲ ਖਤਮ ਹੋ ਗਈ। ਜੀ ਗੱਲ NSA ਦੀ ਹੈ, ਨੈਸ਼ਨਲ ਸਿਕਿਉਰਿਟੀ ਐਕਟ। ਉਹ ਕਿਉਂ ਲਾਇਆ ਗਿਆ? ਗੁੱਸਾ ਤਾਂ ਉਸ ਚੀਜ਼ ਦਾ ਹੈ। ਹੂੰ ਫਰੈਂਕਲੀ ਮੈਂ ਤੁਹਾਨੂੰ ਦੱਸਣਾ, ਜੀ ਮੈਨੂੰ ਤਾਂ ਪੂਰਾ ਇਸ ਚੀਜ਼ ਦਾ ਮਨ ਚ ਹੈ ਹੂੰ ਕਿ ਯਾਰ ਤੁਸੀਂ ਸਾਨੂੰ ਉਹ ਐਕਟ ਲਿਆ ਕੇ ਦਿੱਲੀ ਨੂੰ ਖੁਸ਼ ਕਰਨ ਲਈ ਦੇਤਾ ਜਿਹੜਾ ਸਾਡੇ ਅੱਗੇ ਪੀੜ੍ਹੀਆਂ ਦਰ ਪੀੜ੍ਹੀਆਂ ਸਾਡੇ ਤੇ ਉਹ ਐਕਟ ਲੱਗਣਾ ਕਰਨਾ। ਹੂੰ ਸਾਡੇ 117 MLA ਚੁਣੇ, ਜਿਨ੍ਹਾਂ 'ਚ 2 ਬੋਲੇ ਨੇ ਮੇਰੇ ਦੇਖਣ 'ਚ, ਜੀ ਇੱਕ ਖੈਰਾ, ਇੱਕ ਐਲੀਸ਼ਰ ਬੋਲਿਆ, ਹੂੰ ਤੇ 115 MLA ਕਿੱਥੇ ਗਏ ਜਿਨ੍ਹਾਂ ਨੇ ਪੰਜਾਬ ਦਾ ਪਾਣੀ ਪੀਤਾ ਸੀ। ਹੂੰ ਹੁਣ ਸਰਦਾਰ ਖੁੱਡੀਆਂ ਨੇ, ਉਹਨਾਂ ਤੇ ਮੈਂ ਬੜੀ ਰਿਸਪੈਕਟ ਕਰਦਾ, ਬੜੇ ਸ਼ਰੀਫ ਜਿਹੇ ਬੰਦੇ ਨੇ ਉਹ, ਪਰ ਉਹਨਾਂ ਦਾ ਫਰਜ਼ ਬਣਦਾ ਸੀ। ਹੂੰ ਫਰਜ਼ ਇਹ ਬਣਦਾ ਸੀ ਯਾਰ, ਜਿਹੜੀਆਂ ਧਾਰਾਂ ਲੱਗਦੀਆਂ ਨੇ ਲੱਗ ਗਈਆਂ, ਗੱਲ ਖਤਮ ਹੈ। ਜੀ ਜੇ ਮੈਂ ਸੱਟ ਮਾਰੀ ਹੈ ਮੇਰੇ ਤੇ ਪਰਚਾ ਦਰਜ ਹੋਣਾ ਹੀ ਹੋਣਾ, ਉਸ ਤੋਂ ਮੈਂ ਡਿਨਾਈ ਕਿਵੇਂ ਕਰੂੰਗਾ? ਗੱਲ NSA ਦੀ ਉਹ ਕਿਉਂ ਲਾਈ ਗਈ? ਹੂੰ ਆਪਦੇ ਪੰਜਾਬ ਦੇ ਮੁੰਡਿਆਂ ਨੂੰ ਤੁਸੀਂ ਭੱਠੀਆਂ ਸੁੱਟ ਆਏ ਜਾ ਕੇ ਯਾਰ। ਕੀ ਲੱਗਦਾ ਵੀ MLA ਹੋਰਾਂ ਨੂੰ ਪਤਾ, ਜਿਹੜੇ MLA ਸਾਹਿਬ ਅਸੀਂ ਇੱਥੋਂ ਚੁਣ ਕੇ ਤੋਰੇ ਨੇ, ਉਹਨਾਂ ਨੂੰ ਪਤਾ ਹੈਗਾ ਵੀ NSA ਇੰਨੀ ਖਤਰਨਾਕ ਧਾਰਾ ਜੀ? ਪਤਾ ਸਾਰਾ ਹੈ, ਇੱਕ ਲਫ਼ਜ਼ ਨਹੀਂ ਬੋਲੇ। ਇਹੀ ਕਿਸੇ ਹੋਰ ਮੇਰੇ ਖਿਆਲ ਪਾਰਟੀ ਨੇ ਲਾਈ ਹੁੰਦੀ ਤੇ ਸੜਕਾਂ ਤੇ ਕੱਪੜੇ ਪਾੜ ਨਹੀਂ ਜਾ ਕੇ ਇਹਨਾਂ ਨੇ। ਪ੍ਰਤਾਪ ਸਿੰਘ ਬਾਜਵਾ ਹੋਰੇ ਵੀ ਕਹਿੰਦੇ ਨਜ਼ਰ ਆਏ ਨੇ, ਪ੍ਰੈਸ ਕਾਨਫਰੰਸ ਕਰੀ ਨੇ, ਉਹ ਕਹਿੰਦੇ ਨੇ ਕਿ ਅਸੀਂ ਪੰਜਾਬ ਸਰਕਾਰ ਦੇ ਨਾਲ ਚਟਾਨ ਵਾਂਗ ਖੜਾਂਗੇ ਜੇਕਰ ਕੋਈ ਪੰਜਾਬ ਦਾ ਮਾਹੌਲ ਖਰਾਬ ਕਰੂ। ਬਿਲਕੁਲ ਗੱਲ ਵਾਜਬ ਹੈ। ਉਹਨਾਂ ਦੀ ਸਰਕਾਰ ਨੇ 25,000 ਫੇਕ ਐਨਕਾਊਂਟਰ ਕੀਤਾ। ਉਹਨਾਂ ਨੇ ਤਾਂ ਮੇਰੇ ਦੇਖਣ 'ਚ ਜਦੋਂ ਜਥੇਦਾਰ ਉਦੋਂ ਪਹਿਲਾਂ ਸੀ, ਉਦੋਂ ਵੀ ਆਪਾਂ ਸੈਂਟਰ 'ਚ ਕਾਂਗਰਸ ਦੀ ਗਵਰਨਮੈਂਟ ਸੀ, ਜਥੇਦਾਰ ਕੌਂਕੇ ਸੀ ਜਿਨ੍ਹਾਂ ਨੂੰ ਕੋ ਕੇ ਮਾਰਿਆ ਗਿਆ ਹੈ। ਉਹਨਾਂ ਦੇ ਰਾਜ ਦੇ ਅੰਦਰ ਤਾਂ ਕਾਂਗਰਸ ਦੀ ਗਵਰਨਮੈਂਟ ਸੀ। ਸੈਂਟਰ ਦੇ ਵਿੱਚ ਜਦੋਂ ਅਕਾਲ ਤਖਤ ਸਾਹਿਬ ਨੂੰ ਜਿੱਥੇ 6ਵੇਂ ਪਾਤਸ਼ਾਹ ਨੇ ਬਣਾਇਆ ਸੀ, ਉਹਦੇ ਤੇ ਬੰਬ ਸੁੱਟੇ ਗਏ ਸੀ। ਉਹ ਤਾਂ ਇੱਕ ਕੰਪਨੀਆਂ ਲੱਗ ਗਏ ਨਾ ਜੀ। ਉਹ ਤਾਂ ਕਿਤੇ ਵੀ ਨਹੀਂ ਕਹਿੰਦੇ ਕਿ ਬੰਦੇ ਕਤਲ ਕਿਉਂ ਹੁੰਦੇ ਨੇ, ਸਿੱਖ ਕਤਲ ਕਿਉਂ ਹੁੰਦੇ ਨੇ, ਗੁਰਦੁਆਰਿਆਂ ਤੇ ਹਮਲੇ ਕਿਉਂ ਹੁੰਦੇ ਨੇ। ਜਦੋਂ ਪ੍ਰਤਾਪ ਸਿੰਘ ਕੈਰੋ ਸੀ, ਸਿੱਖਾਂ ਨੂੰ ਬੜਾ ਮਾਰਿਆ ਕੁੱਟਿਆ ਗਿਆ ਸੀ ਉਦੋਂ। ਪੰਜਾਬੀ ਸੂਬਾ ਕਿਉਂ ਮੰਗਦੇ? 1961 'ਚ ਵੀ ਹਮਲੇ ਹੋਏ ਸੀ ਗੁਰਦੁਆਰਿਆਂ ਦੇ ਉੱਪਰ। ਉਹ ਤਾਂ ਉਹਨਾਂ ਦੀ ਸੋਚ ਹੈ, ਉਹ ਤਾਂ ਨਾਲ ਹੀ ਰਹਿਣੀ। ਕਾਂਗਰਸ ਦੇ ਵਿੱਚੋਂ ਮੈਂ ਸੁਖਪਾਲ ਸਿੰਘ ਖਹਿਰੇ ਦਾ ਨਾਂ ਕਿਉਂ ਲੈ ਰਿਹਾ? ਕਿਤੇ ਨਾ ਕਿਤੇ ਆਦਮੀ ਦਾ ਨਾ ਜਿਹੜਾ ਪਿਛੋਕੜ ਹੁੰਦਾ ਉਹ ਸਾਥ ਦਿੰਦਾ ਹੈ। ਸੁਖਪਾਲ ਸਿੰਘ ਖਹਿਰੇ ਦੇ ਜਿਹੜੇ ਫਾਦਰ ਸੀ ਉਹ ਸਿੱਖ ਮਾਈਂਡਡ ਸੀ, ਤੇ ਫਿਰ ਔਲਾਦ 'ਚ ਤਾਂ ਫਰਕ ਆਉਣਾ ਹੀ ਹੈ ਨਾ ਜੀ। ਉਹ ਜੀ ਸੋ ਉਹ ਸੁਖਪਾਲ ਖਹਿਰੇ ਦਾ ਬੋਲਣਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਦੇਖੋ ਇਹੋ ਜਿਹੇ ਲੀਡਰ ਬੋਲਣਗੇ ਤਾਂ ਸਾਡਾ ਫਾਇਦਾ ਕਰਨਗੇ। ਹੁਣ ਤੁਸੀਂ ਕਰਨਾਟਕਾ ਦੇ ਤਾਮਿਲ ਦੇ ਲੀਡਰ ਲਾਓ, ਉਹ ਆਪਦੇ ਲੋਕਾਂ ਦੇ ਉਲਟ ਨਹੀਂ ਬੋਲਦੇ, ਆਪਦੀ ਸਟੇਟ ਦੇ ਉਲਟ ਨਹੀਂ ਬੋਲਦੇ। ਇਹ ਆਪਦੇ ਲੋਕਾਂ ਦੇ, ਆਪਦੀ ਕੌਮ ਦੇ ਉਲਟ ਬੋਲਦੇ ਨੇ, ਹਮੇਸ਼ਾ ਹੀ ਬੋਲਦੇ ਨੇ ਕਾਂਗਰਸ ਤਾਂ। ਤੇ ਮੈਂ ਤੁਹਾਨੂੰ ਕਹਿ ਕੇ ਹਟਿਆ, ਇਹਨਾਂ 'ਚ 115 'ਚ ਕੋਈ ਬੋਲਿਆ ਹੀ ਨਹੀਂ, 99 ਤਾਂ ਬਿਲਕੁਲ ਹੀ ਨਹੀਂ ਬੋਲੇ। ਇੱਕ ਇਹਨਾਂ ਦਾ ਲੀਡਰ ਹੋਰ ਸੀ ਜਿਹੜਾ ਕਹਿੰਦਾ ਹੁੰਦਾ ਸੀ ਬੇਅਦਬੀ ਕਾਂਡ ਤੇ ਬੋਲਦਾ ਸੀ ਹਮੇਸ਼ਾ, ਪਰ ਉਹ 4-5 ਦਿਨ ਹੋ ਗਏ ਨੇ ਉਹ ਲੀਡਰ ਨੇ ਤਾਂ ਬੋਲਿਆ ਨਹੀਂ MLA ਜੀ। ਉਹ ਇੰਟੈਲੀਜੈਂਟ ਵੀ ਹੈ, ਉਹਨੂੰ ਪਤਾ ਵੀ ਸੀ, ਪਰ NSA ਤੇ ਕਿਉਂ ਨਹੀਂ ਬੋਲਿਆ? ਕੌਣ ਸੀ
ਇਹਨਾਂ ਦੇ ਇਹੀ ਲੀਡਰ ਅੰਮ੍ਰਿਤਸਰ ਤੋਂ ਹੀ ਆਪਾਂ ਨਾਂ ਕੀ ਲੈਣਾ ਕਿਉਂ ਨਹੀਂ ਬੋਲਦਾ ਉਹ ਤਾਂ ਇੰਟੈਲੀਜੈਂਟ ਬੰਦਾ ਨੂੰ ਤਾਂ ਪਤਾ ਐਨਐਸਏ ਨਹੀਂ ਬਣਨੀ ਚਾਹੀਦੀ ਸਾਰਾ ਪਤਾ ਜਿਹੜੀ ਧਾਰਾ 307 ਬਣਨੀ ਉਹ ਗੱਲ ਅੱਡ ਹੈ ਐਨਐਸਏ ਤੇ ਕਿਉਂ ਨਹੀਂ ਬੋਲੇ ਜੀ ਤੁਸੀਂ ਪੰਜਾਬ ਦੇ ਹਮਦਰਦ ਬਣਦੇ ਹੋ ਤੁਸੀਂ ਕਹਿੰਦੇ ਹੋ ਪੰਜਾਬ ਮੇਰਾ ਹੈ ਤੁਸੀਂ ਕਹਿੰਦੇ ਹੋ ਸਿੱਖ ਤੁਹਾਡੇ ਨੇ ਉਹ ਸਿੱਖ ਤਾਂ ਐਡੇ ਭਲੇ ਮਾਨਸ ਨੇ ਤੁਹਾਨੂੰ ਅਸੀਂ ਮੈਡਲ ਤੇ ਮੈਡਲ ਦਿੱਤੀ ਜਾਂਦੇ ਯਾਰ ਜੀ ਅਸੀਂ ਤਾਂ ਕਿਤੇ ਤੁਹਾਨੂੰ ਪਿੱਛੇ ਹੀ ਨਹੀਂ ਰੱਖਿਆ ਅਸੀਂ ਤਾਂ ਅੱਜ ਤੱਕ ਕਿਹਾ ਹੀ ਨਹੀਂ ਤੂੰ ਕਿਹੜੀ ਸਟੇਟ 'ਚੋਂ ਆਇਆ ਕਿਹੜੀ 'ਚ ਰਹਿਣਾ ਤੂੰ ਬਿਲਕੁਲ ਅੱਜ ਤੱਕ ਕਸਰ ਨਹੀਂ ਛੱਡੇ ਸਾਡੇ ਸਿੱਖਾਂ ਨੇ ਤਾਂ ਅੱਜ ਜਿਹੜੇ ਬੰਦਿਆਂ ਨੇ ਸਨਮਾਨਿਤ ਕੀਤਾ ਉਹ ਸਵਾਲ ਕਿਤੇ ਮੋਬਾਈਲ ਕੀਤਾ ਉਹਨਾਂ ਨੇ ਇੱਕ ਵਾਰੀ ਜਿਹੜੇ ਜਥੇਦਾਰ ਤੁਹਾਡੇ ਮੈਡਲ ਦੇ ਕੇ ਆਏ ਸੀ ਉਹਨਾਂ ਨੇ ਮੋਬਾਈਲ ਕੀਤਾ ਕਿ ਇਹ ਭਾਈ ਸਾਹਿਬ ਤੁਸੀਂ ਬੋਲਦੇ ਕਿਉਂ ਨਹੀਂ ਐਨਐਸਏ ਲੱਗੀ ਆ ਗਲਤ ਹੈ ਇੱਕ ਬੰਦੇ ਨੇ ਤੁਸੀਂ ਘੇਰਾ ਹੀ ਪਾਇਆ ਗੱਡੀਆਂ ਪਿੱਛੇ ਹੀ ਲਾਈਆਂ ਨੇ ਕਿ ਜਿਵੇਂ ਉਹ ਬਹੁਤ ਵੱਡਾ ਕ੍ਰਿਮੀਨਲ ਬੰਦਾ ਹੋਵੇ ਉਸ ਬੰਦੇ ਦੀ ਬੈਕਗ੍ਰਾਉਂਡ ਕੀ ਦੱਸਦੇ ਹੋ ਤੁਸੀਂ ਮੈਨੂੰ ਜੀ ਕਿਹੜਾ ਪਰਚਾ ਦਰਜ ਹੈ ਕੋਈ 302 ਦਾ ਕੋਈ ਡਕੈਤੀ ਦਾ ਕੋਈ ਫਰੌਤੀ ਦਾ ਕੋਈ ਦੂਜੀ ਕੌਮ ਤੇ ਹਮਲਾ ਕਰਨ ਦਾ ਦੱਸੋ ਨਾ ਕਾਹਦਾ ਹੈ 307 ਲਾਉਂਗੇ 353 ਬਣੇਗੀ ਤੇ ਕੀ 307 ਤੇ 353 ਦੇ ਜਿਹੜੇ ਮੁਲਜ਼ਮ ਹੁੰਦੇ ਨੇ ਪੰਜਾਬ ਦੇ ਅੰਦਰ ਉਹਨਾਂ ਤੇ ਆਪਾਂ 50-50 ਹਜ਼ਾਰ ਜਾਂ 20-20 ਫੌਜ ਲੈ ਕੇ ਫੜਦੇ ਆਪਾਂ ਉਹਨਾਂ ਨੂੰ ਕੀ ਆਪਾਂ ਸਾਰੇ ਪੰਜਾਬ ਨੂੰ ਆਪਾਂ ਅੰਦਰ ਕਰ ਦਿੰਦੇ ਆ ਯੂਥ ਨੂੰ ਬੱਚਿਆਂ ਨੂੰ ਹੁਣ ਦੱਸੋ ਜਿਹੜਾ 20-21 ਸਾਲ ਦਾ ਮੁੰਡਾ 57 'ਚ ਅੰਦਰ ਰਹਿ ਕੇ ਆਇਆ ਹੈ ਸਰਦਾਰ ਭਗਵੰਤ ਸਿੰਘ ਮਾਨ ਇਹ ਆਪਣੀ ਦੇਣ ਹੋ ਗਈ ਹੁਣ ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਰੱਖਤਾ ਯਾਰ ਕਹਿੰਦੇ ਕਿ ਜਿਹੜੇ ਬੱਚੇ ਨੇ ਪੜਨ ਦਾ ਟਾਈਮ ਸੀ ਤੂੰ ਉਹਨੂੰ ਉਠਾਣਾ ਤੇ ਜੇਲ੍ਹਾਂ ਵਿਖਾਤੀਆਂ ਕਹਿੰਦੇ ਕਿ ਅਸੀਂ ਤਾਂ ਕਿਹਾ ਸੀਗਾ ਕਿ ਭਾਈ ਅਮਰਤਪਾਲ ਸਿੰਘ ਦਾ ਸਾਥ ਨਾ ਦਿਓ ਜਿਹੜਾ ਸਾਥ ਦੇਊਗਾ ਪੁਲਿਸ ਨੇ ਪਹਿਲਾਂ ਹੀ ਅਲਰਟ ਕਰਿਆ ਸੀ ਕਿ ਉਸ ਨੂੰ ਅਸੀਂ ਕੋਈ ਬਣਦੀ ਕਾਰਵਾਈ ਕਿੰਨੇ ਦਿਨ ਪਹਿਲਾਂ ਕਿਹਾ ਸੀ 15 ਦਿਨ ਪਹਿਲਾਂ ਤਾਂ ਸਿਕਿਉਰਿਟੀ ਦੇ ਰਿਹਾ ਤੁਸੀਂ ਅਮਰਤਪਾਲ ਨੂੰ ਕਿ ਅਮਰਤਪਾਲ ਨੂੰ ਸਿਕਿਉਰਿਟੀ ਦੇਣੀ ਤੇ ਹਮਲਾ ਹੋ ਜਾਊਗਾ 15 ਦਿਨ ਪਹਿਲਾਂ ਤਾਂ ਤੁਹਾਨੂੰ ਉਹ ਬੜਾ ਵਧੀਆ ਲੱਗ ਰਿਹਾ ਤੇ 15 ਦਿਨਾਂ ਦੇ ਵਿੱਚ ਕੀ ਟੈਂਕ ਲੈ ਕੇ ਆ ਗਿਆ ਪੰਜਾਬ ਦੇ ਅੰਦਰ ਯਾਰ ਬੰਦਾ ਤਾਂ ਉਹੀ ਹੈ ਸਾਹਮਣੇ ਤੁਰਦਾ ਉਹ ਗੱਲ ਹੁਣ ਉਸ ਦੀ ਨਹੀਂ ਗੱਲ ਹੈ ਜਿਹੜੇ 20-21 ਸਾਲ ਦੇ ਮੁੰਡੇ ਅੰਦਰ ਬਾਏ ਸੀ ਕਿਉਂ ਬਾਏ ਸੀ ਕਿ ਉਹ ਕਿਹੋ ਜਿਹੇ ਸੀ ਉਹਨਾਂ ਦੀ +1 +2 ਵਾਲੇ ਬੱਚੇ ਸੀ ਉਹ ਜੀ ਉਹ ਕੀ ਕਹਿਣ ਕਰਕੇ ਫਿਊਚਰ ਜਾ ਕੇ ਜੇਲ੍ਹ 'ਚ ਰਹਿ ਕੇ ਆਏ ਸੀ ਯਾਰ ਲਿਸਟਾਂ ਉਹਨਾਂ ਦੀਆਂ ਬਣ ਚੁੱਕੀਆਂ ਨੇ ਮੈਂ ਫਿਰ ਇਹ ਗੱਲ ਕਰੂੰਗਾ ਰਾਜ ਸਦਾ ਨਹੀਂ ਰਹਿੰਦੇ ਹੁੰਦੇ ਐਮਐਲਏ ਜਿੰਨੇ ਬੈਠੇ ਨੇ ਮੂੰਹ ਬੰਦ ਕਰਕੇ ਬੈਠੇ ਹੋ ਰੱਬ ਦਾ ਵਾਸਤਾ ਆ ਤਾਂ ਪਹਿਲਾਂ ਵੀ ਸਾਡੇ ਕੋਲ ਹੈਗੇ ਸੀ ਜੀ ਉਹ ਸਾਡੇ ਕੋਲ ਪਹਿਲਾਂ ਹੀ ਹੈਗੇ ਸੀ ਬੇਅਦਬੀ ਕਰਾਉਣ ਵਾਲੇ ਤੇ ਸਾਰੇ ਕਰਨ ਵਾਲੇ ਪਹਿਲਾਂ ਵੀ ਲੀਡਰ ਹੈਗੇ ਸੀ ਬਿਲਕੁਲ 25000 ਫੇਕ ਐਨਕਾਊਂਟਰ ਕਰਨ ਵਾਲੇ ਵੀ ਸਾਡੇ ਕੋਲ ਲੀਡਰ ਹੈਗੇ ਸੀ ਘਾਟ ਤਾਂ ਇੱਕ ਰਹਿ ਗਈ ਸੀ ਪੰਜਾਬ ਤੋਂ ਬਾਹਰ ਜੇਲ੍ਹਾਂ 'ਚ ਭੇਜਣ ਨੂੰ ਤੁਸੀਂ ਪੂਰੀ ਕਰਤੀ ਜੀ ਦੇਖੋ ਕੋਈ ਬੰਦਾ ਕਿਸੇ ਤੋਂ ਝੁਕੇਗਾ ਪਰ ਅਸੀਂ ਤਾਂ ਆਪਦੀ ਕੌਮ ਲਈ ਬੋਲਣਾ ਠੀਕ ਆ ਤੁਹਾਡੇ 'ਚ ਜ਼ੋਰ ਹੈਗਾ ਵੱਧ ਤੋਂ ਵੱਧ ਤੁਸੀਂ ਮਰਾ ਸਕਦੇ ਹੋ ਇਹੀ ਹੈ ਨਾ ਅੱਜ ਸਾਨੂੰ ਮਾਰੋਗੇ ਕੱਲ੍ਹ ਕੋਈ ਹੋਰ ਉੱਠ ਕੇ ਆ ਜਾਏਗਾ ਬਿਲਕੁਲ ਇਹ ਗੱਲਾਂ ਨਹੀਂ ਰੁਕਣੀਆਂ ਗੱਲਾਂ ਨਹੀਂ ਖਤਮ ਹੋਣੀਆਂ ਇਹ ਸਵਾਲ ਤੁਹਾਨੂੰ ਸਦਾ ਤੁਹਾਡੇ ਮੂੰਹ ਤੇ ਰਹਿਣਾ ਆਮ ਆਦਮੀ ਵਾਲਿਓ ਜੀ ਹੁਣ ਤੁਸੀਂ ਵੀ ਦੂਜਿਆਂ ਕੋ ਤੁਰ ਫਿਰ ਨਹੀਂ ਸਕਣਾ ਤੁਸੀਂ ਕਿਹੜੇ ਮੂੰਹ ਨਾਲ ਪੰਜਾਬ 'ਚ ਆ ਕੇ ਗੱਲ ਕਰੋਗੇ ਕਿਹੜੇ ਮੂੰਹ ਨਾਲ ਕਹੋ ਕਰੋਗੇ ਕਿ ਸਿੱਖ ਸਾਡੇ ਨੇ ਫਿਰ ਕਹਿੰਦੇ ਹੋ ਤੁਸੀਂ ਸਟਾਰਟਿੰਗ ਲਫ਼ਜ਼ ਕਿਹਾ ਸੀ ਕਿ ਖਾਲਿਸਤਾਨ ਕੀ ਹੈ ਹੁਣ ਇਸ ਦਾ ਜਵਾਬ ਸਵਾਲ ਤੁਸੀਂ ਆਪ ਹੀ ਦੇ ਲਓ ਜੀ ਕਿ 20 ਸਾਲ ਦੇ 18 ਸਾਲ ਦੇ ਸਿੱਖ ਮੁੰਡੇ ਤੁਸੀਂ ਜੇਲ੍ਹਾਂ 'ਚ 5 10 ਦਿਨ ਭਾਈ ਰੱਖੇ ਯਾਰ ਮੈਨੂੰ ਇਹ ਦੱਸ ਦਿਓ ਦਾ ਫਿਊਚਰ ਕੈਰੀਅਰ ਕੀ ਸੀ ਕਿਹੜੇ ਟੀਚਰਾਂ ਦੀ ਸਿੰਗਾਪੁਰ ਤੁਸੀਂ ਟੀਚਰ ਭੇਜੇ ਸੀ ਸਿੰਗਾਪੁਰ ਤੋਂ ਟੀਚਰ ਤਾਂ ਸਿਖਾਲੇ ਤੇ ਜਿਹਨਾਂ ਨੂੰ ਅੱਗੇ ਪੜਾਉਣਾ ਸੀ ਉਹ ਤੁਸੀਂ ਜੇਲ੍ਹਾਂ 'ਚ ਸੁੱਟਦੇ ਟੀਚਰ ਸਿੰਗਾਪੁਰ ਭੇਜਤੇ ਤੇ ਜਵਾਕ ਜਿਹੜੇ ਨੇ ਉਹ ਜੇਲ੍ਹ ਭੇਜਤੇ ਵਾਹ ਆਮ ਆਦਮੀ ਪਾਰਟੀ ਵਾਲੇ ਜੀ ਬਿਲਕੁਲ ਤਾਂ ਅਸੀਂ ਅੱਜ ਜਿਹੜੀ ਮੁਲਾਕਾਤ ਆ ਇਹ ਸਪੈਸ਼ਲ ਕੀਤੀ ਆ ਕਿਉਂਕਿ ਸ਼ਾਇਦ 18 ਤਰੀਕ ਤੋਂ ਬਾਅਦ ਇਹ ਪਹਿਲੀ ਮੁਲਾਕਾਤ ਹੋਣੀ ਹੈ ਜਿਹੜੀ ਕਿ ਅਮਰਤਪਾਲ ਸਿੰਘ ਤੇ ਵਿਚਾਰ ਚਰਚਾ ਹੋਈ ਆ ਤੇ ਦੂਸਰੀ ਫਰੀਦਕੋਟ ਦੇ ਵਿੱਚ ਅੱਜ ਬਾਦਲਾਂ ਦੇ ਵੱਲੋਂ ਜਿਹੜਾ ਕਿ ਇੱਕ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਵੱਡਾ ਇਕੱਠ ਕਰਿਆ ਗਿਆ ਉਸ ਦੇ ਉੱਪਰ ਗੱਲਬਾਤ ਹੋਈ ਆ ਵਿਚਾਰ ਚਰਚਾ ਹੋਈ ਆ ਤਾਂ ਅਜਿਹੀ ਵਿਚਾਰ ਚਰਚਾ ਸਮੇਂ-ਸਮੇਂ ਤੇ ਹੁੰਦੀ ਰਹੂਗੀ ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ ਧੰਨਵਾਦ ਆ ਗਏ ਨਿਊਜ਼ ਹੈ ਨਹੀਂ ਖਾਰਾ ਸਾਹਿਬ ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ ਕਿੱਥੇ ਖੜਾ ਦੇਖਦੇ ਹੋ ਕਿਵੇਂ ਦੇਖਦੇ ਹੋ और अब पंजाब से बड़ी खबर दरअसल पंजाब पुलिस ने इन a massive embarrassment पंजाब पुलिस एंड गवर्नमेंट सेपरेटिस्ट और अमृतपाल से जुड़ी इस वक्त की बड़ी अपडेट सामने आ रही है। सूत्रों के मुताबिक खबर यह है कि भगोड़ा अमृतपाल विक्टिम
ਉਹ ਇੱਕ ਐਡਾ ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਆ, ਪਰ ਜਦ ਕਿ ਬਣਦਾ ਨਹੀਂ ਸੀ, ਉਹ ਖਤਰਨਾਕ ਬਣਦਾ ਨਹੀਂ ਨਾ ਹੀ। ਪੰਜਾਬ ਦਾ ਮਾਹੌਲ ਖਤਰਨਾਕ ਹੈ ਤੇ ਪੰਜਾਬ ਨੂੰ ਬਰਬਾਦ ਵਿਖਾਉਣ ਵਾਲਾ ਕੌਣ ਹੈ? ਇਹਦਾ ਕਾਰਨ ਕੀ ਮੰਨਦੇ? 307 ਲੱਗ ਜਾਣੀ। 307 ਤਾਂ ਸਾਨੂੰ ਦੇਣ ਲੱਗ ਗਏ ਨੇ ਪ੍ਰਸ਼ਾਦ ਆਖੂਏ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ। ਡੈਫੀਨੇਸ਼ਨ ਹੈ ਅਟੈਂਪਟ ਟੂ ਮਰਡਰ। ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ। ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ, ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ, ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ। ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫੇਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ, ਫੇਰ ਕੀ ਹੋਇਆ ਜੇ ਰਾਮ ਰੀਤ ਦੀ ਸਪੋਰਟ ਕਰਤੀ। ਇਹ ਤਾਂ ਉਹ ਸਿੱਖ ਸੀ। ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ ਕਿ ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50,000 ਬੰਦਾ ਲੈ ਕੇ ਚੱਲਦੇ ਹੋ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ ਗਿਆ, ਉਹ ਬੇਅਦਬੀ ਕੀਤੀ ਗਈ ਜਿਹੜੀ ਐ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ। ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ। ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦਾ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ। NSA ਐਕਟ ਦਾ ਮਤਲਬ ਕੀ ਆ? ਅਕਾਲੀ ਦਲ ਨੂੰ ਕੋਸਦੇ ਆ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ। ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ, ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਕਿ ਅਸੀਂ ਪਿੱਛੇ ਨਹੀਂ ਰਹਿਣਾ। ਪਰ ਆਹ ਨਹੀਂ ਸੀ ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬੰਦੀ NSA ਕਿਉਂ ਲਵਾਉਣੀ? AKF ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ, AKF ਉਸ ਦੇ ਘਰ ਦੇ ਮੂਹਰੇ ਲਿਖਿਆ ਮਿਲਿਆਗਾ। ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ, ਕਹਿੰਦੇ ਕਿ ਅਮਰਪਾਲ ਸਿੰਘ ਤਾਂ ਭਗੌੜਾ ਗਾ, ਕਹਿੰਦੇ ਪਰ ਉਸਦੇ ਸਾਥੀ ਜਿਹੜੇ ਉਹ ਚੱਕੇ ਜਾ ਰਹੇ ਨੇ। ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ। ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਗਾ, ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲੱਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? 84 ਤੋਂ ਬਾਅਦ ਚ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ। ਉਹ 1955 ਚ ਹਮਲਾ ਹੋ ਜਾਂਦਾ। ਉਸ ਤੋਂ ਬਾਅਦ ਗੁਰਦੁਆਰਿਆਂ ਤੇ ਲਗਾਤਾਰ ਹਮਲੇ ਹੋ ਰਹੇ। ਸਿੱਖ ਕਰੇ ਤੇ ਕੀ ਕਰੇ? ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ ਸਾਡੇ ਉਲਟ ਬੋਲਿਆ ਜਾ ਕਿ ਕੁਝ ਬੰਦੇ ਨੇ ਜੀ ਉਹਨਾਂ ਦੇ ISI ਨਾਲ ਸੰਬੰਧ। ਤੁਹਾਡੇ ਸੰਬੰਧ ਹੈਗੇ ਨੇ ਜਿਵੇਂ ਉਹ ਬੋਲਦੇ? ਸਾਡੇ ਸੰਬੰਧ ਤਾਂ ਜਿਹੜੇ ਆ, ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ? ਸਾਡੇ ਤਾਂ ਆਪਦੇ ਬੜੇ ਮਾੜੇ ਮਾੜੇ। ਲੈ ਮੈਂ ਲਗਾਤਾਰ ਬੋਲੀ ਜਾਵਾਂਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣਗੇ। ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ, ਉਹ ਸਾਰੇ ਬੰਦੇ ਬਰੀ। ਅੰਮ੍ਰਿਤਪਾਲ ਸਿੰਘ ਦੀਆਂ ਐਲੀਗੇਸ਼ਨਾਂ ਵਾਇਰਲ ਹੋ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ। ਗੱਲ NSA ਨੈਸ਼ਨਲ ਸਿਕਿਉਰਿਟੀ ਐਕਟ, ਉਹ ਕਿਉਂ ਲਾਇਆ ਗਿਆ? ਗੁੱਸਾ ਤਾਂ ਉਸ ਚੀਜ਼ ਦਾ। ਫਰੈਂਕਲੀ ਮੈਂ ਤੁਹਾਨੂੰ ਦੱਸਦਾ, ਮੈਨੂੰ ਤਾਂ ਪੂਰਾ ਇਸ ਚੀਜ਼ ਦਾ ਮਨ ਚ। ਹੁਣ ਦੱਸੋ, ਜਿਹੜਾ 20-21 ਸਾਲ ਦਾ ਮੁੰਡਾ 57 ਚ ਅੰਦਰ ਰਹਿ ਕੇ ਆਇਆ ਹੈ, ਸਰਦਾਰ ਭਗਵੰਤ ਸਿੰਘ ਮਾਨ, ਇਹ ਆਪਣੀ ਦੇਣ ਹੋ ਗਈ ਹੋਣਾ। ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਰੱਖ। ਸੋ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਪੰਜਾਬ ਦਾ ਮਾਹੌਲ ਕੀ ਆ, ਪੰਜਾਬ ਦੇ ਵਿੱਚ ਵਰਤਾਂਤ ਕੀ ਸਿਰਜਿਆ ਜਾ ਰਿਹਾ। ਤਾਂ ਪੰਜਾਬ ਦੇ ਬੇਸ਼ੱਕ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਵੱਡੇ ਅਦਾਰਿਆਂ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਪੰਜਾਬ ਪੁਲਿਸ ਦੀ ਗੱਲ ਕਰ ਲਈਏ, ਜਾਂ ਬੇਸ਼ੱਕ ਅਸੀਂ ਰਾਜਨੀਤਿਕ ਧਿਰਾਂ ਦੀ ਗੱਲ ਕਰ ਲਈਏ, ਤਾਂ ਹਰ ਪਾਸੇ ਚਰਚਾ ਇੱਕੋ ਆ, ਹਰ ਇੱਕ ਦੇ ਬੁੱਲਾਂ 'ਤੇ ਨਾਮ ਇੱਕੋ ਆ ਕਿ ਅਮਰਤਪਾਲ ਸਿੰਘ ਆਖਰ ਹੈ ਕਿੱਥੇ। ਤਾਂ ਦੂਸਰੇ ਪਾਸੇ ਜੇਕਰ ਅਸੀਂ ਗੱਲ ਕਰਦੇ ਹਾਂ ਅੱਜ ਦੀ, ਤਾਂ ਅੱਜ ਫਰੀਦਕੋਟ
ਦੇ ਵਿੱਚ ਇੱਕ ਇਕੱਠ ਹੁੰਦਾ, ਵੱਡਾ ਇਕੱਠ ਹੁੰਦਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਕੀਤਾ ਜਾਂਦਾ, ਤਾਂ ਉਸ ਫਰੀਦਕੋਟ ਦੇ ਵਿੱਚ ਜਿਹੜਾ ਇਕੱਠ ਹੁੰਦਾ ਉਸ ਦਾ ਕਾਰਨ ਕੀ ਸੀ? ਤਾਂ ਸਾਡੇ ਨਾਲ ਇਹਨਾਂ ਸਾਰੇ ਮੁੱਦਿਆਂ ਦੇ ਉੱਪਰ ਐਡਵੋਕੇਟ ਹਰਪਾਲ ਸਿੰਘ ਖਾਰਾ ਮੌਜੂਦ ਨੇ। ਅਸੀਂ ਪਹਿਲਾਂ ਸਵਾਗਤ ਕਰਾਂਗੇ ਇੰਡੋਜ਼ ਟੀਵੀ ਤੇ ਜੀ। ਬਹੁਤ ਬਹੁਤ ਸਵਾਗਤ ਹੈ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਜੀ। ਖਾਰਾ ਸਾਹਿਬ, ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ ਕਿੱਥੇ ਖੜਾ ਦੇਖਦੇ ਹੋ, ਕਿਵੇਂ ਦੇਖਦੇ ਹੋ? ਦੇਖੋ ਜੀ, ਪੰਜਾਬ ਦਾ ਮਾਹੌਲ ਹੈ ਜਿਹੜਾ ਉਹ ਇੱਕ ਐਡਾ ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਹਾਂ, ਪਰ ਜਦ ਕਿ ਬਣਦਾ ਨਹੀਂ ਸੀ ਉਹ ਖਤਰਨਾਕ ਬਣਦਾ ਨਹੀਂ, ਨਾ ਹੀ ਪੰਜਾਬ ਦਾ ਮਾਹੌਲ ਖਤਰਨਾਕ ਹੈ। ਇਹਨੂੰ ਕੌਣ ਦਿਖਾ ਰਿਹਾ ਵਰਲਡ ਦੇ ਵਿੱਚ ਜੀ? ਦੁਨੀਆ ਦੇ ਉੱਪਰ ਜੇ ਕਿਤੇ ਕੋਈ ਮੋਬਾਈਲ ਆਉਂਦਾ ਤਾਂ ਇੱਕੋ ਮੋਬਾਈਲ ਆਉਂਦਾ ਕਿ ਪੰਜਾਬ 'ਚ ਤਾਂ ਅੱਗ ਲੱਗੀ ਹੋਈ ਹੈ। ਤੇ ਪੰਜਾਬ ਨੂੰ ਬਰਬਾਦ ਵਿਖਾਉਣ ਵਾਲਾ ਕੌਣ ਹੈ? ਪੰਜਾਬ ਦੀ ਬਰਬਾਦੀ ਵਿਖਾ ਕੇ ਫਾਇਦਾ ਕਿਹਨੂੰ ਹੈ? ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਪੰਜਾਬ ਨੂੰ ਨਿਸ਼ਾਨੇ ਤੇ ਕੌਣ ਬਣਾ ਰਿਹਾ ਹੈ। ਤੇ ਹਰ ਵਾਰ ਪਿਛਲੇ 75 ਸਾਲਾਂ 'ਚ ਇਹੀ ਹੋਇਆ ਹੈ। ਜਦ ਵੀ ਕਿਸੇ ਨੇ ਵੋਟ ਲੈਣੀ ਹੈ ਸੈਂਟਰ ਦੇ ਅੰਦਰ ਤਾਂ ਇੱਕ ਲਫ਼ਜ਼ ਆਉਂਦਾ ਕਿ ਪੰਜਾਬ ਦਾ ਬੁਰਾ ਹਾਲ ਹੈ, ਪੰਜਾਬ ਤੇ ਅਸੀਂ ਕਾਬੂ ਪਾ ਲਿਆ। ਪੰਜਾਬ ਤੇ ਕਾਬੂ ਕੀ ਬਣਾ? ਪੰਜਾਬ ਤਾਂ ਵੈਸੇ ਹੀ ਬੜਾ ਵਧੀਆ। ਖਾਰਾ ਸਾਹਿਬ, ਅਜਿਹਾ ਕਿਉਂ ਹੁੰਦਾ? ਫਿਰ ਪੰਜਾਬ ਨੂੰ ਹੀ ਕਿਉਂ ਅਜਿਹਾ ਪੇਸ਼ ਕੀਤਾ ਜਾਂਦਾ? ਕਿਉਂਕਿ ਪੰਜਾਬ ਦੇ ਲੋਕ ਜਾਂ ਜੁਝਾਰੂ ਨੇ ਜਾਂ ਫਿਰ ਪੰਜਾਬ ਦੇ ਲੋਕ ਮਿਹਨਤੀ ਨੇ? ਸ਼ੁਰੂ ਤੋਂ ਲੈ ਕੇ ਅੱਜ ਤੋਂ ਨਹੀਂ, ਕਈ 100 ਸਾਲ ਤੋਂ ਲੈ ਕੇ ਪੰਜਾਬ ਨੇ ਹਮੇਸ਼ਾ ਹੀ ਵਿਦਰੋਹ ਕੀਤਾ ਹੈ। ਜਿਹੜੀ ਵੀ ਹਕੂਮਤ ਆਈ ਹੈ, ਜਿਹੜੀ ਹਕੂਮਤ ਨੇ ਜ਼ਬਰ ਤੇ ਜ਼ੁਲਮ ਕੀਤਾ ਜਾਂ ਤੰਗ ਪਰੇਸ਼ਾਨ ਕੀਤਾ ਹੈ, ਤਾਂ ਪੰਜਾਬ ਨੇ ਸਭ ਤੋਂ ਪਹਿਲਾਂ ਉਸ ਦਾ ਵਿਰੋਧ ਕੀਤਾ ਹੈ ਜੀ। ਉਹ ਚਾਹੇ ਲਹਿੰਦੇ ਸਾਈਡ ਤੋਂ ਹੋਵੇ ਚਾਹੇ ਚੜ੍ਹਦੇ ਸਾਈਡ ਤੋਂ ਹੋਵੇ। ਪੰਜਾਬ ਨੇ ਹਮੇਸ਼ਾ ਉਹਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਹੈ, ਸਿਰ ਨਹੀਂ ਝੁਕਾਇਆ ਪੰਜਾਬ ਨੇ। ਤੇ ਪੰਜਾਬ, ਦੂਸਰੀ ਗੱਲ ਇਹ ਹੈ ਕਿ ਪੰਜਾਬ ਨੂੰ ਜ਼ਿਆਦਾਤਰ ਸਿੱਖਾਂ ਦੀ ਸਟੇਟ ਹੀ ਮੰਨਿਆ ਜਾਂਦਾ। ਇੱਥੇ ਬਹੁਮਤ ਸਿੱਖਾਂ ਦੀ ਕਰਕੇ ਇੱਕ ਆਉਂਦਾ ਕਿ ਸਿੱਖ ਸਟੇਟ ਹੈ। ਦੂਸਰਾ, ਹਮੇਸ਼ਾ ਹਕੂਮਤਾਂ ਨੂੰ ਇੱਕ ਡਰ ਹੁੰਦਾ ਹੈ ਪੰਜਾਬ ਨੂੰ ਦਬਾਇਆ ਜਾਵੇ। ਜੇ ਕਿਤੇ ਪੰਜਾਬ ਉੱਠ ਖਲੋਤਾ ਤੇ ਕੱਲ ਨੂੰ ਜੋ ਅਸੀਂ ਕਰਨਾ ਹੈ ਉਹ ਸਾਡੀ ਰੁਕਾਵਟ ਬਣੇਗੀ ਜੀ। ਕਿਉਂਕਿ ਇਹਨਾਂ ਦੇ ਕੁਝ ਬੰਦੇ ਕਹਿੰਦੇ ਨੇ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ। ਕਿਉਂ ਨਾ ਸਿੱਖਾਂ ਤੇ ਅਜਿਹਾ ਡਰ ਪਾਇਆ ਜਾਵੇ, ਆਰਮੀ ਲਾ ਕੇ ਸਿੱਖਾਂ ਨੂੰ ਕੁੱਟ ਕੇ ਸੜਕਾਂ ਤੋਂ ਭਜਾਇਆ ਜਾਂਦਾ ਹੈ। ਕੱਲ ਪਰਸੋਂ ਦੀ ਗੱਲ ਹੈ ਮੇਰੇ ਦੇਖਣ 'ਚ, ਜੋ ਉੱਥੇ ਹਰੀਕੇ ਹੈਡ ਤੇ ਹੋਇਆ ਹੈ ਕਿ ਉੱਥੇ ਗੱਡੀਆਂ ਤੋੜੀਆਂ ਗਈਆਂ, ਮੋਟਰਸਾਈਕਲ ਤੋੜੇ ਗਏ। ਅਸੀਂ ਯਾਰ ਉੱਥੇ ਕੌਣ ਬੰਦਾ ਬੈਠਾ ਸੀ ਯਾਰ ਜੀ? ਉੱਥੇ ਤਾਂ ਪੰਜਾਬ ਦੇ ਲੋਕ ਸੀ, ਇੱਕ ਪ੍ਰੋਟੈਸਟ ਕਰ ਰਹੇ ਸੀ, ਸਾਇਲੈਂਟ ਪ੍ਰੋਟੈਸਟ ਕਰ ਰਹੇ ਸੀ। ਉੱਥੇ ਇੰਨਾ ਬੁਰਾ ਹਾਲ ਹੈ ਜੀ, ਉਲਟਾ ਉਹਨਾਂ ਤੇ 307 ਦਾ ਪਰਚਾ ਬਣਾਤਾ। ਇਹਦਾ ਕਾਰਨ ਕੀ ਮੰਨਦੇ ਹੋ? 307 ਲੱਗ ਜਾਣੀ? 307 ਤਾਂ ਸਾਨੂੰ ਦੇਣ ਲੱਗ ਗਏ ਨੇ ਪ੍ਰਸ਼ਾਦ ਆਕੂ ਇਹ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ ਜੀ। ਮਹੀਨੇ ਲਈ ਜਿਹੜਾ ਇਹਨਾਂ ਨੂੰ ਹੁੰਦਾ ਕਿ ਪੰਜਾਬ ਦੇ ਵਿੱਚ ਸਾਡੇ ਲਈ ਬੋਲਣ ਵਾਲਾ ਕੋਈ ਨਹੀਂ। ਉਹ ਤਾਂ ਬੰਦੇ ਅੰਦਰ ਗਏ, ਜਿਹੜੇ ਬਾਹਰ ਬੈਠੇ ਨੇ ਉਹ ਡਰ ਜਾਂਦੇ ਨੇ ਕਿਉਂਕਿ 307 ਦਾ ਡੈਫੀਨੇਸ਼ਨ ਹੈ ਅਟੈਂਪਟ ਟੂ ਮਰਡਰ। ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ ਜੀ। 307 ਲਾ ਦਿਓ, ਲੋੜ ਹੀ ਨਹੀਂ ਪੈਂਦੀ ਤੁਹਾਨੂੰ ਕਿਸੇ ਚੀਜ਼ ਦੀ। ਸੋ ਉਹ ਧਾਰਾ ਬੜੀ ਖਤਰਨਾਕ ਲਾਈ ਹੈ, ਜਿੰਦੇ ਅੰਦਰ ਮਹੀਨੇ ਤੋਂ ਪਹਿਲਾਂ ਘੱਟੋ ਘੱਟ ਜ਼ਮਾਨਤ ਨਹੀਂ ਕਿਸੇ ਦੀ ਹੋਣੀ। ਸੋ ਪੰਜਾਬ ਨੂੰ ਇੱਕ ਮੈਂ ਕਹੂੰਗਾ ਭੱਠੀ ਵਾਂਗੂ ਇਹਨੂੰ ਬਾਲਿਆ ਗਿਆ, ਭੱਠੀ 'ਚ ਸੁੱਟਿਆ ਗਿਆ ਇਹਨੂੰ, ਜਿਵੇਂ ਅੰਨੇ ਖੂਹ ਚਿੱਟਾ ਡਲੇ ਮਾਰੀ ਚਲੋ, ਕੋਈ ਸੁਣਵਾਈ ਨਹੀਂ। ਹੁਣ ਹਿੰਦੁਸਤਾਨ ਦੇ ਵਿੱਚ ਕੋਈ ਸੁਣਵਾਈ ਨਹੀਂ ਕਿਸੇ ਦੀ ਜੀ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਜਿਹੜੀ ਸੈਂਟਰ ਦੀ ਗਵਰਨਮੈਂਟ ਹੈ ਉਹੀ ਹੋਈ ਹੈ, ਚਾਹੇ ਕਿਸੇ ਦੀ ਵੀ ਹੋਵੇ, ਨਿਸ਼ਾਨਾ ਪੰਜਾਬ ਹੀ ਰਿਹਾ ਹੈ। ਸੋ ਇਹ ਸੋਚ ਬੜੀ ਮਾੜੀ ਹੈ, ਜੋ ਸੋਚ ਇਹਨਾਂ ਦੀ ਅਗੇਂਸਟ ਸਿੱਖ ਹੈ, ਨਾ ਕਿ ਕਿਸੇ ਹੋਰ ਦੇ ਹੈ, ਕੱਲੀ ਸਿੱਖ ਦੇ ਖਿਲਾਫ ਹੈ। ਤੇ ਸਿੱਖ ਨੂੰ ਪੰਜਾਬ ਨਾਲ ਜੋੜ ਕੇ ਵੇਖਿਆ ਜਾਂਦਾ। ਜੇਕਰ ਗੱਲ ਕਰੀਏ ਅੱਜ ਫਰੀਦਕੋਟ ਦੇ ਵਿੱਚ ਕਾਫੀ ਵੱਡੀ ਜਿਹੜਾ ਕਿ ਇਕੱਠ ਹੋਇਆ, ਬਹਿਮਲ ਕਲਾਂ ਦਾ ਜਿਹੜਾ ਕਿ ਇਨਸਾਫ ਦੀ ਗੱਲ ਕੀਤੀ ਜਾ ਰਹੀ ਸੀ, ਸਰਕਾਰ ਦੇ ਵੱਲੋਂ ਪਟੀਸ਼ਨਾਂ ਵੀ ਦਾਇਰ ਕੀਤੀਆਂ ਗਈਆਂ। ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ, ਉਸ ਬਾਰੇ ਕੀ ਕਹਿਣਾ ਹੈਗਾ? ਦੇਖੋ, ਅੱਜ ਇੱਕ ਮੁਲਜ਼ਮ ਪੇਸ਼ ਨਹੀਂ ਹੋਏ। ਇੱਕ ਮੁਲਜ਼ਮਾਂ ਦਾ ਰਵੱਈਆ ਨਹੀਂ ਸੀ ਅੱਜ ਜੀ। ਉਹ ਤਾਂ ਇੱਕ ਜਿਵੇਂ ਆਪਾਂ ਕਹਿ ਦਈਏ ਚੜ੍ਹ ਕੇ ਆਉਣੇ ਆ ਕਿਸੇ ਚੀਜ਼ ਤੇ, ਉਹ ਤਾਂ ਉਸ ਤਰ੍ਹਾਂ ਹੋਈਆਂ ਨੇ ਜਿਹੜੀਆਂ ਪਾਰਟੀਆਂ ਸੀ। ਉਹ ਤਾਂ 20-50 ਹਜ਼ਾਰ ਬੰਦਾ ਸਾਰੇ ਪੰਜਾਬ 'ਚੋਂ ਹੈ। ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ ਜੀ।
ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ ਸਾਈਡਾਂ ਤੋਂ। ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ 'ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫਿਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ ਹੈ, ਫਿਰ ਕੀ ਹੋਇਆ ਜੇ ਰਾਮ ਰਹੀਮ ਦੀ ਸਪੋਰਟ ਕਰਤੀ ਹੈ। ਤਾਂ ਇਹ ਤਾਂ ਉਹ ਸਿੱਖ ਸੀ, ਇਹ ਤਾਂ ਉਹ ਸਿੱਖ ਨੇ ਜਿਨ੍ਹਾਂ ਦੇ ਚਿਹਰੇ ਤੇ ਸਿੱਖਾਂ ਦਾ ਇੱਕ ਨਕਾਬ ਹੈ ਤਾਂ ਉਹ ਸਰਸੇ ਵਾਲੇ ਦੇ ਚੇਲੇ ਨੇ ਸਾਰੇ। ਕੀ ਮੰਨਦੇ ਹੋ ਅਦਾਲਤਾਂ ਦੇ ਵੱਲੋਂ ਗਾਊਂ ਜ਼ਮਾਨਤਾਂ ਮਿਲੀਆਂ ਨੇ ਉਹਨਾਂ ਨੂੰ? ਦੇਖੋ ਅਦਾਲਤ ਨੇ ਜ਼ਮਾਨਤ ਕਰਤੀ ਤੇ ਤੁਸੀਂ ਯਾਰ ਅਦਾਲਤ ਤੇ ਚੜ ਕੇ ਆਓਗੇ, ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ? ਕੀ ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50,000 ਬੰਦਾ ਲੈ ਕੇ ਚੱਲਦੇ ਹੋ? ਅੱਜ ਦਿਖਾਉਣ ਕੀ ਆਏ ਸੀ? ਅੱਜ ਕਾਹਦੀ ਖੁਸ਼ੀ ਸੀ? ਸੋ ਇਹ ਬਹੁਤ ਗਲਤ ਹੈ। ਅਸੀਂ ਗਏ ਆ, ਅਸੀਂ 3 ਬੰਦੇ ਸੀ, ਇੰਨਾ ਜ਼ਿਆਦਾ ਰਸ਼ ਸੀ, ਸਾਡੀ ਤਾਂ ਐਂਟਰੀ ਨਹੀਂ ਕਿਤੇ ਹੋਈ ਜੀ। ਤੇ ਮਦਈ ਪਾਰਟੀ ਸਾਰੇ ਜਿਹੜੇ ਘਬਰਾਏ ਹੋਏ ਸੀ ਉਹਨਾਂ ਨੂੰ ਵੀ ਆਹ ਸੀ ਕਿ ਜੇ ਇਸ ਤਰ੍ਹਾਂ ਹੋ ਗਿਆ ਤੇ ਅਸੀਂ ਕੇਸ ਕਿਵੇਂ ਲੜਾਂਗੇ। ਸੋ ਅੱਜ ਜਿਹੜੇ ਮਦਈ ਪਾਰਟੀ ਸੁਖਰਾਜ ਸਿੰਘ ਵੱਲੋਂ ਵੀ ਇਹ ਕਿਹਾ ਗਿਆ ਕਿ ਉਹ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਜਾ ਕੇ ਇੱਕ ਰਿਕੁਐਸਟ ਕਰੂਗਾ, ਜਾਂ ਜਿਹੜਾ ਅਜੀਤ ਸਿੰਘ ਹੈ ਉਹ ਇੰਜਰਡ ਹੈ ਇਸ ਕੇਸ ਦੇ ਅੰਦਰ, ਉਹ ਰਿਕੁਐਸਟ ਕਰੂਗਾ ਅਦਾਲਤ ਨੂੰ ਜਾ ਕੇ। ਜਿਹੜਾ ਮੈਨੂੰ ਪਤਾ ਲੱਗਿਆ ਉਹਨਾਂ ਦਾ ਮੈਸੇਜ ਵੀ ਆਇਆ ਮੈਨੂੰ ਕਿ ਅਸੀਂ ਰਿਕੁਐਸਟ ਕਰਾਂਗੇ ਅਦਾਲਤ ਨੂੰ ਜਾ ਕੇ ਕਿ ਪਰਚਾ ਇਹਨਾਂ ਸਾਰੀ ਜਿਹੜੀ ਬੇਲ ਆ ਉਹ ਕੈਂਸਲ ਕੀਤੀ ਜਾਵੇ। ਜੇ ਇਹਦੀ ਬੇਲ ਕੈਂਸਲ ਨਾ ਕੀਤੀ, ਕੱਲ੍ਹ ਨੂੰ 1 ਲੱਖ 2 ਲੱਖ ਬੰਦਾ ਲੈ ਆਇਆ, ਇਹ ਤਾਂ ਪਾਰਟੀ ਮਦਈ ਨੂੰ ਤਾਂ ਮਰਾ ਸਕਦੇ ਨੇ ਲੋਕ, ਕੁੱਟ ਵੀ ਸਕਦੇ ਨੇ, ਗਲ ਪੈ ਸਕਦੇ ਨੇ। ਕਿਵੇਂ ਜਸਟਿਸ ਮਿਲੇਗਾ? ਕਿਉਂਕਿ ਦੂਸਰੀ ਸਾਈਡ ਤੇ ਹੈ ਤਾਂ ਉਹ ਸਿੱਖ ਨੇ ਨਾ ਜੀ, ਚਾਹੇ ਉਹ ਕਿਸੇ ਦੇ ਡੇਰੇ ਦੇ ਉਪਾਸ਼ਕ ਨੇ ਜਿਹੜੇ ਪਿੱਛੇ ਆਏ ਨੇ, ਬਿਲਕੁਲ, ਚਾਹੇ ਕਿਸੇ ਡੇਰੇ ਦੇ ਹੋਣ, ਕਿਉਂਕਿ ਜਿਹੜਾ ਸਿੱਖ ਹੈ ਉਹ ਨਹੀਂ ਆਉਂਦਾ ਪਿੱਛੇ। ਸਿੱਖ ਤਾਂ ਉਹ ਤਾਂ ਗੁਰੂ ਘਰ ਨੂੰ ਮੰਨਣ ਵਾਲਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਜਿਹੜਾ ਸਿੱਖ ਹੈ ਉਹ ਪਿੱਛੇ ਕਿਹੜੇ ਮੂੰਹ ਨਾਲ ਆਵੇਗਾ? ਕਿਉਂਕਿ ਅਸੀਂ ਸੋਚਿਆ ਵੀ ਹੈ ਕਿ ਇਹਨਾਂ ਦੇ ਮਗਰ ਸਿੱਖ ਨਹੀਂ ਆ ਸਕਦਾ। ਖਰਾ ਸਾਹਿਬ, ਜੇ ਗੱਲ ਕਰੀਏ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਦੇਖੋ ਗੱਲ ਇਸ ਤਰ੍ਹਾਂ ਹੈ, ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦੇ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ, ਪਰਚੇ ਦਰਜ ਹੋਣੇ ਸੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ, ਪਰਚੇ ਦਰਜ ਹੋਣੇ ਸੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਮੰਨਿਆ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਹੈ, ਪਰਚੇ ਤਾਂ ਉਹਨਾਂ ਦੇ ਦਰਜ ਹੋਣੇ ਸੀ। ਉਹ ਕਹਿੰਦੇ ਅਸੀਂ ਵੀ ਮੰਨਦੇ ਹਾਂ, ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ। ਕਿਹਨੇ ਕਿਹਾ ਹੈ? ਬਾਦਲ ਕੇ ਕਹਿੰਦੇ ਨੇ। ਦੇਖੋ ਜੇ ਮੰਨਿਆ ਹੁੰਦਾ ਤੇ ਫਿਰ 2015 ਚ ਕਿਸੇ ਦੀ ਜ਼ਰੂਰਤ ਨਹੀਂ ਸੀ ਕਿ ਪ੍ਰੇਮੀ ਲੁਕੇ ਰਹਿੰਦੇ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ ਗਿਆ, ਉਹ ਬੇਅਦਬੀ ਕੀਤੀ ਗਈ ਜਿਹੜੀ ਹੈ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ। ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ, ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ ਇਹਨਾਂ ਦੀ, ਤੇ ਉਸ ਆਦਮੀ ਨੂੰ ਸਾਰੀ ਚੀਜ਼ ਦਾ ਪਤਾ ਹੋਵੇ ਪੰਜਾਬ ਦੇ ਅੰਦਰ ਤੇ ਦੋਸ਼ੀ ਫੜੇ ਨਾ ਜਾਣ। ਇਹ ਕਿੱਥੇ ਲਿਖਿਆ? ਮੈਂ ਨਹੀਂ ਕਹਿੰਦਾ ਉਹਨਾਂ ਦੇ ਮਗਰ ਸਿੱਖ ਆਉਂਦੇ ਨੇ, ਸਾਡੇ ਪੰਜਾਬ ਦਾ ਸਿੱਖ ਮਰ ਜਾਏਗਾ। ਉਹ ਗੁਰੂ ਗ੍ਰੰਥ ਸਾਹਿਬ ਦੀ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ, ਜਾਂ ਡੇਰੇ ਵਾਲੇ ਦੇ ਨੇੜੇ ਨਹੀਂ ਜਾਂਦਾ ਕਿਤੇ ਵੀ, ਜਾਂ ਉਹਨਾਂ ਨੂੰ ਬਚਾਉਣ ਵਾਲਿਆਂ ਦੀ ਸਪੋਰਟ ਨਹੀਂ ਕਰਦਾ। ਇਹ ਤਾਂ ਮੇਰੇ ਦੇਖਣ ਦੇ ਵਿੱਚ ਸ਼ਾਇਦ ਸਾਰੇ, ਮੈਨੂੰ ਲੱਗਦਾ ਕਿ ਜ਼ਿਆਦਾਤਰ ਮੇਰੇ ਦੇ ਰਾਮ ਰਹੀਮ ਦੇ ਚੇਲੇ ਹੋ ਸਕਦੇ ਨੇ। ਗੁਰੂ ਗ੍ਰੰਥ ਸਾਹਿਬ ਨੂੰ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਣ ਵਾਲੇ ਐਡੀ ਵੱਡੀ ਜਿਹੜੇ ਗਿਰੀ ਜ਼ਮੀਰ ਵਾਲੇ ਬੰਦੇ ਸਾਡੇ ਨਹੀਂ ਹੋ ਸਕਦੇ। ਤਾਂ ਅਸੀਂ ਜਿਹੜੀ ਗੱਲਬਾਤ ਉਹ ਕਰ ਰਹੇ ਹਾਂ, ਫਰੀਦਕੋਟ ਦੇ ਵਿੱਚ ਜਿਹੜਾ ਇਕੱਠ ਹੋਇਆ ਉਸ ਨੂੰ ਲੈ ਕੇ ਕਾਫੀ ਜਿਹੜੀ ਕਿ ਚਰਚਾ ਹੋਈ ਆ, ਕਿਉਂਕਿ ਚਰਚਾ ਮੈਨੂੰ ਨਹੀਂ ਲੱਗਦਾ ਕਿ ਇਦੋਂ ਗਾਹਾਂ ਹੋਣੀ ਚਾਹੀਦੀ ਹੈ ਜਾਂ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਇਕੱਠ ਦੀ ਜਿਹੜੀ ਗੱਲ ਕਰੀ ਆ। ਤਾਂ ਇਸ ਦੇ ਨਾਲ ਹੀ ਖਰਾ ਸਾਹਿਬ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਾਫੀ ਮੁੰਡਿਆਂ ਦੇ ਉੱਪਰ NSA ਜਿਹੜਾ ਕਿ ਨੈਸ਼ਨਲ ਸਿਕਿਉਰਿਟੀ ਐਕਟ ਦੇ ਅਧੀਨ ਮੁੰਡੇ ਚੁੱਕੇ ਗਏ ਨੇ, ਉਸ ਬਾਰੇ ਕੀ ਆ, ਉਸ ਦਾ ਕੀ ਮਤਲਬ ਸੀਗਾ, ਜਿਹੜਾ ਕਿ NSA ਐਕਟ ਦਾ ਮਤਲਬ ਕੀ ਆ ਪੂਰਾ? ਦੇਖੋ ਗੱਲ ਇਹ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਜੇ ਕੋਈ ਨੈਸ਼ਨਲ ਤੌਰ 'ਤੇ ਕਿਸੇ ਨੂੰ ਕੋਈ ਡਰ ਹੈ, ਇਸ ਦੇਸ਼ ਨੂੰ ਡਰ ਹੈ, ਤਾਂ ਇਸ ਟਾਈਪ ਦੀਆਂ ਡੈਫੀਨੇਸ਼ਨ 'ਚ ਆਉਂਦਾ ਹੈ। ਪਰ ਜੇ ਅਸੀਂ ਅਕਾਲੀ ਦਲ ਨੂੰ ਕੋਸਦੇ ਹਾਂ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ, ਤਾਂ ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਉਹ ਸਰਕਾਰ ਜਿੱਤ ਕੇ ਆਏ ਨੇ, 1 ਸਾਲ ਉਹਨਾਂ ਨੇ ਕੱਢਿਆ ਹੈ, ਉਹ ਵੀ ਦਿਖਾਉਣਾ ਉਹਨਾਂ ਨੇ ਸੈਂਟਰ ਨੂੰ ਕਿ ਭਾਈ ਅਸੀਂ ਵੀ ਸਿੱਖ ਮਾਰਨੇ ਨੇ, ਸਾਨੂੰ ਵੀ ਸ਼ੌਂਕ ਹੈ, ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ। ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਵਾਲੇ ਕਿ ਅਸੀਂ ਪਿੱਛੇ ਨਹੀਂ ਰਹਿਣਾ। ਤਾਂ ਉਸ ਦੇ ਵਿੱਚ ਪਰਚੇ ਦਰਜ ਜਿਹੜਾ 307 ਤੇ 353 ਬਣਦੀ ਸੀ, ਸ਼ਾਇਦ 323-24 ਦੇ ਪਰਚੇ ਬਣ ਸਕਦੇ ਨੇ, ਉਹ ਪਰਚੇ ਉਹਨਾਂ ਨੂੰ ਹਕੂਮਤ ਨੂੰ ਛੋਟੇ ਲੱਗੇ ਨੇ।
ਕਿਉਂ ਕੇਜਰੀਵਾਲ ਹੈ ਇਹਨਾਂ ਦਾ, ਉਸ ਤੋਂ ਬਾਹਰ ਤਾਂ ਜਾ ਨਹੀਂ ਸਕਦੇ, ਇਹਨਾਂ ਦੇ ਪੱਲੇ ਕੱਖ ਨਹੀਂ। ਜਿਵੇਂ ਉਹ ਡੇਰੇ ਤੋਂ ਬਾਹਰ ਨਹੀਂ ਜਾ ਸਕਦੇ ਅਕਾਲੀ, ਇਹ ਕੇਜਰੀਵਾਲ ਤੋਂ ਬਾਹਰ ਨਹੀਂ ਜਾ ਸਕਦੇ। ਤਾਂ ਇਹਨਾਂ ਨੇ NSA ਲਵਾਤੀ। NSA ਲੱਗੀ ਕਿ ਇਹਨਾਂ ਦੇ ਖਿਲਾਫ ਹੈ। ਜਿਹੜੇ ਕੋਈ ਪੱਠੇ ਵੱਢਦਾ ਵਿਚਾਰਾ ਗਰੀਬ ਜਿਹਾ ਬੰਦਾ ਹੈ, ਉਹ ਕੋਈ 10-15 ਹਜ਼ਾਰ ਰੁਪਈਆ ਵੀਡੀਓ ਕਰਕੇ ਰੋਟੀ ਖਾਂਦਾ ਸੀ, ਉਹ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਆਪਦੀ ਜ਼ਿੰਦਗੀ ਵਧੀਆ ਜਿਉਂਦਾ ਸੀ। ਉਹ ਜੀ ਕੋਈ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਹੈ, ਕੋਈ ਮਿਸਤਰੀ ਦਾ ਕੰਮ ਕਰਦਾ ਹੈ, ਕੋਈ ਫਰਨੀਚਰ ਦਾ ਕੰਮ ਕਰਦਾ ਹੈ। ਛੋਟੇ ਛੋਟੇ ਬੰਦੇ ਜਿਵੇਂ ਕਹਿ ਦੀ ਆਪਦੀ ਜ਼ਿੰਦਗੀ, ਪਰ ਉਹਨਾਂ ਨੂੰ ਖੁਸ਼ੀ ਮਿਲਦੀ ਸੀ ਇੱਕ ਕਿ ਚਲੋ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਗੱਲਾਂ ਕਰਦੇ ਹਾਂ ਅਤੇ ਜਾਂ ਅਸੀਂ ਅੰਮ੍ਰਿਤ ਦੀਆਂ ਛਕਣ ਦੀਆਂ ਗੱਲਾਂ ਕਰਦੇ ਹਾਂ, ਤਾਂ ਉਹ ਨਿੱਕੀ ਜ਼ਿੰਦਗੀ ਉਹਨਾਂ ਨੂੰ ਸੋਹਣੀ ਲੱਗਦੀ ਸੀ। ਪਰ ਉਸ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਕੀ ਸੀ, ਜਦੋਂ ਕਿ ਆਦਮੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦਾ ਹੈ ਅਤੇ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਝੁਕਾਉਂਦਾ ਹੈ, ਤਾਂ ਉਹਦੀ ਅੱਖਾਂ ਦੇ ਵਿੱਚ ਡਰ ਖਤਮ ਹੋ ਜਾਂਦਾ ਹੈ। ਭਗਵੰਤ ਮਾਨ ਦਾ ਬਿਆਨ ਆਉਂਦਾ, ਉਹ ਕਹਿੰਦਾ ਕਿ ਪੰਜਾਬ ਦੀ ਜਿਹੜੀ ਬਹਾਲੀ ਆ ਉਸ ਨੂੰ ਅਸੀਂ ਬਰਕਰਾਰ ਰੱਖਾਂਗੇ, ਪੰਜਾਬ ਨੂੰ ਅਸੀਂ ਖੁਸ਼ਹਾਲ ਰੱਖਾਂਗੇ, ਪੰਜਾਬ ਦੇ ਵਿੱਚ ਕੋਈ ਅਜਿਹਾ ਜਿਹੜਾ ਕਿ ਬੰਦਾ ਨਹੀਂ ਰਹਿਣ ਦੇਵਾਂਗੇ ਜਿਹੜਾ ਬੰਦਾ ਪੰਜਾਬ ਨੂੰ ਖਰਾਬ ਕਰੂਗਾ। ਬਿਲਕੁਲ ਵਾਜਬ ਹੈ ਗੱਲ, ਚਾਹੀਦਾ ਵੀ ਇਸ ਤਰ੍ਹਾਂ। ਜਿਹੜੇ ਪੰਜਾਬ ਦੇ ਅੰਦਰ ਜਿਨ੍ਹਾਂ ਨੇ ਕ੍ਰਾਈਮ ਕੀਤਾ ਹੈ ਉਹ ਆਪਾਂ ਨੂੰ ਸਾਰੇ ਬਾਹਰ ਕਰਨੇ ਚਾਹੀਦੇ ਨੇ। ਪੰਜਾਬ 'ਚ ਕ੍ਰਾਈਮ ਕੀਤਾ ਕਿਹਨੇ ਹੈ, ਇਹਦੀ ਲਿਸਟ ਬਣਾ ਲਓ। ਪੰਜਾਬ ਦੇ ਵਿੱਚ ਜਿਹੜਾ ਕ੍ਰਾਈਮ ਕੀਤਾ ਹੈ ਤੁਹਾਡੇ ਦੂਜੀਆਂ ਪਾਰਟੀਆਂ ਸਾਰੇ ਲੀਡਰਾਂ ਨੇ ਕੀਤਾ ਹੈ ਜੀ। ਦੱਸ ਦਿਓ ਸਾਡੇ ਸਧਾਰਨ ਬੰਦੇ, ਸਾਡੇ ਲੋਕਾਂ 'ਚੋਂ ਜਿਨ੍ਹਾਂ ਨੇ ਕ੍ਰਾਈਮ ਕੀਤਾ ਉਹ ਜੇਲ੍ਹਾਂ 'ਚ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਤੂੰ ਕੀ ਐਲੀਗੇਸ਼ਨ ਲਾ ਦੇਂਗਾ? ਭਗਵੰਤ ਮਾਨ ਕਹਿੰਦਾ ਮੈਂ ਚੱਕ ਕੇ ਕਹਿੰਦਾ ਪਾਰਟੀਆਂ ਵਾਲੇ ਵੀ ਅੰਦਰ ਕਰੇ ਨੇ, ਕਹਿੰਦਾ ਉਹ ਬੇਸ਼ੱਕ ਮੇਰਾ ਅਮਨ ਰਤਨ ਹੋਵੇ ਤੇ ਬੇਸ਼ੱਕ ਭਾਰਤ, ਉਹ ਬਹੁਤ ਵਧੀਆ ਹੈ, ਉਹ ਚੀਜ਼ ਨੂੰ ਸਲਾਉਣੇ ਆ। ਪਰ ਆਹ ਨਹੀਂ ਸੀ ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬੰਦੀ NSA ਕਿਉਂ ਲਵਾ ਲਈ? ਫਿਰ ਮੈਨੂੰ ਇਹ ਗੱਲ ਦੱਸੋ, ਤੁਸੀਂ 15 ਦਿਨ ਪਹਿਲਾਂ ਕਹਿ ਰਹੇ ਹੋ ਕਿ ਆਪਣੇ ਅੰਮ੍ਰਿਤਪਾਲ ਨੂੰ ਸਿਕਿਉਰਿਟੀ ਚਾਹੀਦੀ, ਡਰ ਹੈ ਇਹਨੂੰ। ਸਿਕਿਉਰਿਟੀ ਕਿਹੜੀ ਗੱਲੋਂ ਚਾਹੀਦੀ ਸੀ? ਕਿਉਂਕਿ ਤੁਹਾਨੂੰ ਪਤਾ ਸੀ ਕਿ ਬੰਦਾ ਇਨੋਸੈਂਟ ਹੈ ਜੀ। ਸਿਕਿਉਰਿਟੀ ਆਪਾਂ ਇਨੋਸੈਂਟ ਬੰਦੇ ਨੂੰ ਦਿੰਦੇ ਹੁੰਦੇ ਹਾਂ ਕਿ ਜਿਸ ਬੰਦੇ ਨੂੰ ਮਾਰਨਾ ਚਾਹੁਣ ਪਰ ਬੰਦਾ ਉਹ ਸਹੀ ਹੁੰਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹੀ ਰਿਹਾ ਹੈ ਜੀ। ਉਹ ਸਿਕਿਉਰਿਟੀ ਨਹੀਂ ਲੈ ਰਿਹਾ, ਤੁਸੀਂ ਸਿਕਿਉਰਿਟੀ ਦੇ ਰਹੇ ਹੋ, ਤਾਂ ਉਸ ਦਾ ਰਿਜ਼ਲਟ ਕੀ ਨਿਕਲਦਾ ਹੈ ਕਿ ਉਹ ਤਾਂ ਬੰਦਾ ਹੀ ਸਹੀ ਹੈ। ਜੇ ਉਹ ਬੰਦਾ ਦੇਸ਼ ਧਰੋਹੀ ਹੁੰਦਾ ਤੇ 15 ਦਿਨ ਦੇ ਅੰਦਰ ਅੰਦਰ ਉਹਨੂੰ ਦੇਸ਼ ਨੂੰ ਕੀ ਖਤਰਾ ਪੈਦਾ ਹੋ ਗਿਆ ਸੀ। ਦੇਖੋ ਉਹਦੇ ਕੋਲ ਕੋਈ, ਮੈਂ ਅੱਗੇ ਵੀ ਕਹਿ ਕੇ ਹਟਿਆ, ਕੋਈ RDX, ਕੋਈ ਬਲਾਸਟ ਕਰਨ ਵਾਲੀ ਚੀਜ਼, ਕੋਈ ਟੈਂਕ, ਕੋਈ ਤੋਪ, ਕੋਈ ਇਹੋ ਜਿਹੀਆਂ ਦੂਸਰੀ ਦੇਸ਼ਾਂ ਨਾਲ ਗਤੀਵਿਧੀ। ਕੋਈ ਕਈ ਚੈਨਲਾਂ ਦੇ ਉੱਪਰ ਚੱਲ ਰਿਹਾ ਕਿ ਅੰਮ੍ਰਿਤਪਾਲ ਮਨੁੱਖੀ ਬੰਬ ਬਣਾਉਣ ਦੀ ਤਿਆਰੀ ਕਰ ਰਿਹਾ ਸੀ। ਇਹ ਮੈਂ ਤੁਹਾਨੂੰ ਦੱਸਣਾ, ਇਹ ਨਾ ਮੇਰੇ ਕੋਲ ਇੱਕ ਕੇਸ ਸੀ, ਉਸ ਦੇ ਵਿੱਚ ਵੀ ਆਇਆ ਸੀ ਕਿ ਮੁਲਜ਼ਮ ਮਨੁੱਖੀ ਬੰਬ ਬਣਨ ਨੂੰ ਫਿਰਦਾ ਸੀ। ਪਰ ਜਦ ਅਦਾਲਤ ਦੇ ਵਿੱਚ ਕੇਸ ਆਇਆ, ਮਨੁੱਖੀ ਬੰਬ ਤਾਂ ਕੀ ਹੈ, ਇਹਨਾਂ ਕੋਲ ਗਵਾਹੀ ਦੇਣੀ ਨਹੀਂ ਆਈ ਸੀ ਪੁਲਿਸ ਵਾਲਿਆਂ ਨੂੰ। ਪਤਾ ਤਾਂ ਇਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਅਸੀਂ ਕਰੀਏ ਹੁਣ ਅਦਾਲਤ ਜਾ ਕੇ ਕੀ ਕਰੀਏ। ਜੋ ਪਹਿਲੇ ਦਿਨ ਦਿਖਾਉਂਦੇ ਨੇ, ਜਦੋਂ ਅਦਾਲਤਾਂ 'ਚ ਕੇਸ ਆਉਂਦੇ ਨੇ, ਮੈਂ ਤੁਹਾਨੂੰ ਦੱਸ ਦੇਣਾ, ਜਿਸ ਦਿਨ ਅਦਾਲਤ 'ਚ ਕੇਸ ਚੱਲੇਗਾ ਨਾ, ਤੁਸੀਂ ਯਾਦ ਰੱਖਿਆ ਜੇ ਇਹਨਾਂ ਦੇ ਪੁਲਿਸ ਅਫਸਰਾਂ ਨੂੰ ਇੱਕ ਗੱਲ ਵੀ ਅਦਾਲਤ 'ਚ ਨਹੀਂ ਆਉਣੀ, ਇਹਨਾਂ ਨੂੰ ਇੱਕ ਗੱਲ ਵੀ ਇਹਨਾਂ ਨੂੰ ਅਦਾਲਤਾਂ 'ਚ ਨਹੀਂ ਆਉਣੀ, ਤੇ ਨਾ ਹੀ ਇਹ ਕੋਈ ਦਿਖਾ ਸਕਦੇ ਨੇ ਜੀ। ਹੁਣ ਤੁਸੀਂ ਮੇਰੀ ਗੱਲ ਦੱਸੋ ਕਿ ਜਿਹੜਾ ਬੰਦਾ ਡੇਲੀ ਉੱਠ ਕੇ ਅੰਮ੍ਰਿਤ ਛਕਾਉਂਦਾ ਹੈ, ਡੇਲੀ ਉੱਠ ਕੇ ਪਬਲਿਕ 'ਚ ਜਾਂਦਾ ਹੈ, ਡੇਲੀ ਉੱਠ ਕੇ ਕਾਰਾਂ ਲੈ ਕੇ ਦੂਜੇ ਗੁਰਦੁਆਰਿਆਂ ਜਾਂਦਾ ਹੈ, ਉੱਥੇ ਉਹਦੀ ਜਾ ਕੇ ਸਪੀਚਾਂ ਸੁਣੋ, ਉਹਦੇ ਗੁਰੂ ਦੀਆਂ ਗੱਲਾਂ ਕਰਦਾ ਹੈ, ਤੇ ਤੁਸੀਂ ਕਰ ਕੀ ਰਹੀ? ਤੁਹਾਡੀ ਇਨਫੋਰਮੇਸ਼ਨ, ਫਿਰ ਖਤਰਾ ਕੀ ਸੀ? ਤੁਹਾਡੀ ਇੰਟੈਲੀਜੈਂਸ ਕਿੱਥੇ ਗਈ ਹੋਈ ਸੀ? ਜੇ ਮਨੁੱਖੀ ਬੰਬ ਬਣਾਉਂਦਾ ਸੀ, ਦੱਸੋ ਮਨੁੱਖੀ ਬੰਬ ਕਿੱਥੇ ਬਣਾਇਆ ਸੀ? AKF ਦੀਆਂ ਜਿਹੜੀਆਂ ਕਿ ਜੈਕਟਾਂ, ਤੁਸੀਂ ਮੈਨੂੰ ਗੱਲ ਦੱਸੋ, ਮੌੜ 8 ਬੰਦੇ ਮਰਦੇ ਨੇ 2017 31 ਜਨਵਰੀ ਨੂੰ, ਉਹ ਨਾ ਤੁਹਾਡੇ ਤੋਂ ਫੜੇ ਨਹੀਂ ਗਏ ਅਜੇ ਤੱਕ। ਉਹਦਾ ਕਿਹਾ ਸੀ ਕਿ ਡੇਰਾ ਹੈ, ਡੇਰੇ ਦਾ ਵਿੱਚ ਨਾਂ ਆਇਆ ਸੀ, ਕੀ ਕੀਤਾ ਉਧਰ? AKF ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ, AKF ਉਸ ਦੇ ਘਰ ਦੇ ਮੂਹਰੇ ਲਿਖਿਆ ਮਿਲੇਗਾ। ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ, ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਤਾਂ ਭਗੌੜਾ ਹੈਗਾ, ਕਹਿੰਦੇ ਪਰ ਉਸਦੇ ਸਾਥੀ ਆ ਜਿਹੜੇ ਉਹ ਚੱਕੇ ਜਾ ਰਹੇ ਨੇ। ਇੱਥੇ ਹੀ ਇੱਕ ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਪਰਚਾ ਦਰਜ ਕੀਤਾ। ਜਿੱਥੇ ਉਹ ਸੰਨੀ ਅੰਮ੍ਰਿਤਸਰ ਵਾਲਾ ਜਿਹਨੇ ਸੂਰੀ ਮਾਰਿਆ ਹੈ, ਉਹਦੇ ਭਰਾਵਾਂ ਦੀਆਂ 2 ਦੁਕਾਨਾਂ ਸਾੜ ਦਿੱਤੀਆਂ ਗਈਆਂ, ਲੁੱਟ ਲਈਆਂ ਗਈਆਂ, ਤੇ ਉੱਥੇ ਉਹਦੇ ਭਰਾ ਦੱਸਦੇ ਨੇ ਪ੍ਰਸ਼ਾਸਨ ਕੋਲ ਗਏ ਤੇ ਪ੍ਰਸ਼ਾਸਨ ਨੇ ਇੱਕ ਜਵਾਬ ਦਿੱਤਾ, ਕਹਿੰਦੇ ਜਦੋਂ ਐਡਾ ਵੱਡਾ ਕਤਲ ਹੋ ਜਾਏ ਨਾ ਤੇ ਨਿੱਕੀਆਂ ਮੋਟੀਆਂ ਵਾਰਦਾਤ ਹੁੰਦੀਆਂ ਨੇ। ਇਹੀ ਸਿੱਖਾਂ ਨੂੰ 1984 'ਚ ਇੰਦਰਾ ਗਾਂਧੀ ਦੇ ਮਰਡਰ ਤੇ ਗੱਲ ਹੋਈ ਸੀ। 2 ਦੁਕਾਨਾਂ ਲੁੱਟੀਆਂ ਗਈਆਂ, CC ਫੁਟੇਜ ਕੋਲ ਹੈ। ਉਹ ਦੋਨੇ ਭਰਾ ਰੋਂਦੇ ਫਿਰਦੇ ਨੇ ਕਿ ਆਹ ਸੜਕਾਂ ਦੁਕਾਨਾਂ ਬੰਦਿਆਂ ਨੇ ਲੁੱਟੀਆਂ ਨੇ,
ਜੀ ਉਹ ਫੁਟੇਜ ਵਿੱਚ ਨਾ ਆ ਰਹੇ ਨੇ, ਸਾਰਾ ਬੰਦੇ ਦੀ ਆਇਡੈਂਟੀਫਿਕੇਸ਼ਨ ਹੋ ਰਹੀ ਹੈ। ਪਰ ਉਹਦੇ ਬਾਰੇ ਭਗਵੰਤ ਸਿੰਘ ਮਾਨ ਤੁਹਾਡੇ ਪਹਿਲੇ ਕੁਐਸਚਨ ਦਾ ਆਨਸਰ ਦੇਣ ਲੱਗਾ, ਫਿਰ ਉੱਥੇ ਉਹਨਾਂ ਨੂੰ ਖਤਮ ਕਿਉਂ ਨਹੀਂ ਕੀਤਾ? ਜਿਹੜੇ ਬੰਦੇ ਕਹਿੰਦੇ ਨੇ ਮੰਦਰਾਂ ਦੇ ਉੱਪਰ ਖਾਲਿਸਤਾਨ ਲਿਖੋ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ। ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਹੈਗਾ, ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲਾਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? ਖਾਲਿਸਤਾਨ 1942 ਦੀ ਇੱਕ ਡਿਮਾਂਡ ਸੀ। 1942 ਦੇ ਅੰਦਰ ਜਦੋਂ ਸਿੱਖ ਇਕੱਠੇ ਹੋਏ ਤਾਂ ਸਿੱਖਾਂ ਨੇ ਇੱਕ ਸੋਚਿਆ ਕਿ ਪਾਕਿਸਤਾਨ ਮੁਸਲਮਾਨਾਂ ਦਾ ਦੇਸ਼ ਹੈ, ਹਿੰਦੁਸਤਾਨ ਜਿਹੜਾ ਹੈ ਹਿੰਦੂਆਂ ਦਾ ਦੇਸ਼ ਬਣ ਜਾਣਾ ਹੈ, ਤੇ ਸਿੱਖਾਂ ਦੀਆਂ ਕੁਰਬਾਨੀਆਂ ਵੀ ਨੇ, ਸਾਡਾ ਕੀ ਬਣੇਗਾ ਇਸ ਦੇਸ਼ ਦੇ ਅੰਦਰ? ਤਾਂ 1942 ਦੇ ਵਿੱਚ ਇੱਕ ਗੱਲ ਉੱਠੀ ਸੀ ਕਿ ਅਸੀਂ ਖਾਲਿਸਤਾਨ ਬਣਾਵਾਂਗੇ, ਇੱਕ ਅੱਡ ਦੇਸ਼ ਬਣਾਵਾਂਗੇ। ਪਰ ਉਦੋਂ ਪੰਡਿਤ ਜਵਾਹਰ ਲਾਲ ਨਹਿਰੂ ਨੇ ਗੱਲ ਕਹੀ ਕਿ ਨਹੀਂ, ਤੁਸੀਂ ਸਾਡੇ ਨਾਲ ਰਲੋ, ਤੁਹਾਨੂੰ ਦੇਸ਼ ਬਣਾਉਣ ਦੀ ਕੀ ਲੋੜ ਹੈ? ਜਦੋਂ ਤੁਸੀਂ ਦੇਸ਼ ਬਣਾਓਗੇ ਤਾਂ ਉਹਦੇ ਨਾਲ ਜਦੋਂ ਅਸੀਂ ਤੁਹਾਨੂੰ ਇੱਕ ਐਸਾ ਖਿੱਤਾ ਦੇ ਦਿੰਦੇ ਆ ਜਿੱਥੇ ਤੁਹਾਡੀ ਇੱਕ ਆਜ਼ਾਦ ਤੁਹਾਡੀ ਸਟੇਟ ਹੋਊਗੀ, ਸੰਵਿਧਾਨ ਦੇ ਅੰਦਰ ਕੋਈ ਵੀ ਤਰਤੀਬ ਹੋਊਗੀ, ਤੁਹਾਡੇ ਤੋਂ ਪੁੱਛ ਕੇ ਤੁਹਾਡੇ ਪੁੱਛੇ ਬਿਨਾਂ ਨਹੀਂ ਹੋਣੀ ਕਰ। ਤਾਂ ਉਸ ਤੋਂ ਬਾਅਦ ਗੁਰਦੁਆਰਾ ਸੀਸਗੰਜ ਵਿੱਚ ਮਹਾਤਮਾ ਗਾਂਧੀ ਨੇ ਕਿਹਾ ਕਿ ਸਿੱਖੋ, ਜੇ ਅਸੀਂ ਬਦਲ ਗਏ ਤਾਂ ਤੁਹਾਡੀ ਕਿਰਪਾਨ ਤੇ ਤੁਹਾਡੀ ਤਲਵਾਰ ਸਾਡਾ ਸਿਰ। ਤਾਂ ਸਿੱਖਾਂ ਨੂੰ ਲੱਗਿਆ ਕਿ ਸਿੱਖ ਭੋਲੀ ਕੌਮ ਹੈ, ਇਮੋਸ਼ਨਲ ਕੌਮ ਹੈ, ਕਿਸੇ ਨਾਲ ਧੋਖਾ ਨਹੀਂ ਕਿਤੇ ਕੀਤਾ ਇਹਨਾਂ ਨੇ। ਤਾਂ ਸਿੱਖਾਂ ਨੂੰ ਮਹਾਤਮਾ ਗਾਂਧੀ ਤੇ ਵਿਸ਼ਵਾਸ ਆ ਗਿਆ ਜੀ ਕਿ ਯਾਰ ਇਹ ਤਾਂ ਬੰਦੇ ਹੀ ਆਪਦੇ ਨੇ, ਉਹ ਤਾਂ ਦੂਜੇ ਦਾ ਮੁਸਲਮਾਨ ਨੇ, ਇਹ ਤਾਂ ਬੰਦੇ ਹੀ ਬਹੁਤ ਵਧੀਆ ਨੇ, ਸਦੀਆਂ ਤੋਂ ਸਾਡੇ ਨਾਲ ਰਹੇ ਨੇ। ਤਾਂ ਜਦ ਸੰਨ 47 ਲੰਘਦੀ ਹੈ ਤੇ 1948 'ਚ ਇਹਨਾਂ ਨੇ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਕਹਿ ਦਿੱਤਾ ਗਿਆ। ਮਾਸਟਰ ਤਾਰਾ ਸਿੰਘ ਨੂੰ ਜੇਲ੍ਹ 'ਚ ਬੰਦ ਕੀਤਾ ਜੋ ਬੰਬੇ ਦੇ ਕੋਲ ਸੀ। ਤਾਂ 1955 ਦੇ ਵਿੱਚ ਹਰਿਮੰਦਰ ਸਾਹਿਬ ਤੇ ਹਮਲਾ ਹੋ ਗਿਆ ਸੀ। ਹੁਣ ਤੁਸੀਂ ਦੱਸੋ ਸਿੱਖ ਕਰੇ ਤੇ ਕੀ ਕਰੇ? 84 ਤੈਨੂੰ ਬਾਅਦ 'ਚ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਉਹਦਾ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ ਹੈ। ਉਹ 1955 'ਚ ਹੀ ਹਮਲਾ ਹੋ ਜਾਂਦਾ ਜੀ। ਉਸ ਤੋਂ ਬਾਅਦ ਗੁਰਦੁਆਰਿਆਂ ਤੇ ਲਗਾਤਾਰ ਹਮਲੇ ਹੋ ਰਹੇ ਨੇ। ਜਿਹਨੂੰ ਆਪਦਾ ਗੁਰੂ ਮੰਨਦਾ, ਸੁਪਰੀਮ ਕੋਰਟ ਜੀਵਤ ਗੁਰੂ ਕਹਿੰਦਾ ਹੈ, ਸੁਪਰੀਮ ਕੋਰਟ ਨੇ ਜੀਵਤ ਗੁਰੂ ਕਿਹਾ ਹੈ, ਉਸ ਉਹਦੇ ਗੁਰੂ ਨੂੰ ਗਲੀਆਂ 'ਚ ਰੋਲਿਆ ਜਾਂਦਾ ਹੈ। ਦੱਸੋ ਨਾ, ਸਾਡੇ ਕੋਲ ਆ ਕੇ ਬਹਿ ਕੇ ਗੱਲ ਕਰ ਲੈਣ ਨਾ ਜੀ ਕਿ ਸਿੱਖ ਕਿਹੜੀਆਂ ਸ਼ਰਤਾਂ ਤੇ ਤੁਹਾਡੇ ਨਾਲ ਆਇਆ ਸੀ, ਤੁਸੀਂ ਕਿਹੜੀਆਂ ਸ਼ਰਤਾਂ 'ਤੇ ਸਿੱਖਾਂ ਨੂੰ ਕਿਹਾ ਸੀ ਕਿ ਦੇਸ਼ ਤੁਹਾਡਾ ਹੈ। ਫਿਰ ਉਹ ਆਪਦਾ ਪੰਜਾਬੀ ਸੂਬਾ ਮੰਗਦਾ। ਪੰਜਾਬੀ ਸੂਬੇ ਦੇ ਨਾਅਰਾ ਮਾਰਨ ਤੇ ਪੰਜਾਬੀ ਸੂਬਾ ਜਿੰਦਾਬਾਦ ਤੇ ਤੁਸੀਂ ਪਰਚੇ ਕੱਟ ਕੇ ਅੰਦਰ ਕੀਤੇ, ਜਿਵੇਂ ਅੱਜ ਭਗਵੰਤ ਸਿੰਘ ਮਾਨ ਕਰ ਰਿਹਾ। ਜਿਵੇਂ ਅੱਜ ਇਹ ਕਰ ਰਿਹਾ ਕਿ ਅੰਮ੍ਰਿਤਧਾਰੀ ਬੰਦਾ ਦੇਖ ਲਓ, ਉਹਦੀ ਲਿਸਟ ਬਣਾ ਲਓ, ਅੰਮ੍ਰਿਤਧਾਰੀ ਬੰਦੇ ਕਿਹੜੇ ਸਾਰੇ ਅੰਦਰ ਸੁੱਟਦੇ ਨੇ ਜੇਲ੍ਹ 'ਚ। ਕਿ ਮੈਨੂੰ ਰੋਜ਼ ਮੋਬਾਈਲ ਆਉਂਦੇ ਨੇ, ਜਿਹੜੀ ਮੈਂ ਗੱਲ ਸੁਣੀ ਹੈ, ਜਿਹੜੀ ਮੇਰੀ ਕਲਾਇੰਟਾਂ ਨਾਲ ਗੱਲ ਹੁੰਦੀ ਹੈ, ਕਿਉਂਕਿ ਮੈਂ ਉਹੀ ਗੱਲ ਕਰਨੀ ਹੈ ਜਿਹੜੀ ਮੇਰੇ ਕੋਲ ਰੋਜ਼ ਆਉਂਦੀ ਹੈ ਜੀ। ਪਰਿਵਾਰ ਰੋਂਦੇ ਨੇ, ਨਿੱਕੇ ਨਿੱਕੇ ਬੱਚੇ ਰੋਂਦੇ ਨੇ 20-22 ਸਾਲ ਦੇ ਕਿ ਅਸੀਂ ਗੁਰਦੁਆਰੇ ਗਏ ਸੀ, ਅਸੀਂ ਕੀਰਤਨ ਕਰਨ ਗਏ ਸੀ, ਸਾਨੂੰ ਸਰਕਾਰ ਚੁੱਕ ਰਹੀ ਹੈ। ਤਾਂ ਸਾਡੀਆਂ ਇਹੀ ਲਿਸਟਾਂ ਜਿਹੜੀਆਂ ਸੀ ਉਹ ਪਹਿਲੋਂ ਬਣੀਆਂ ਸੀ। ਪੰਜਾਬੀ ਸੂਬਾ ਜਦੋਂ ਜਿੰਦਾਬਾਦ ਦਾ ਨਾਅਰਾ ਵੱਜਦਾ ਹੁੰਦਾ ਸੀ ਤਾਂ ਅੱਜ ਵਾਲੇ ਹਾਲਾਤ ਉਦੋਂ ਪੈਦਾ ਸੀ। ਸਿੱਖ ਜੇਲ੍ਹਾਂ 'ਚ ਹੁੰਦੇ ਸੀ। ਹਿੰਦੁਸਤਾਨ ਦੇ ਅੰਦਰ ਕੋਈ ਵੀ ਸੂਬਾ ਬਣਿਆ ਤੇ ਕਿਸੇ 'ਚ ਐਡੀ ਪ੍ਰੋਬਲਮ ਨਹੀਂ ਆਈ ਜਿਹੜੀ ਪੰਜਾਬ 'ਚ ਆਈ ਹੈ। ਤਾਂ ਸੂਬਾ ਬਣਦਾ ਹੈ। ਕੀ ਲੱਗਦਾ ਵੀ ਇਕੱਲੇ ਪੰਜਾਬੀ ਹੀ ਬਾਗੀ ਹੋ ਕੇ ਲੜਦੇ ਨੇ, ਹੋਰ ਕੌਮਾਂ ਲੜ ਨਹੀਂ ਰਹੀਆਂ? ਕਿਉਂਕਿ ਨਾਗਾਲੈਂਡ ਵਾਲੇ ਵੀ ਤਾਂ ਲੜ ਹੀ ਰਹੇ ਨੇ। ਨਾਗਾਲੈਂਡ ਵਾਲਿਆਂ ਦਾ ਕਿਉਂ ਨਹੀਂ ਅਜਿਹੀਆਂ ਖਬਰਾਂ ਆਉਂਦੀਆਂ? ਦੇਖੋ, ਉਹ ਦੂਰ ਹੈ, ਸ਼ਾਇਦ ਉੱਥੋਂ ਇਹਦੋਂ ਵੀ ਜ਼ਿਆਦਾ ਉਹਨਾਂ 'ਤੇ ਕਹਿਰ ਵਰਤਦਾ ਹੋਵੇ, ਆਪਾਂ ਨੂੰ ਪਤਾ ਨਹੀਂ ਉਹਨਾਂ 'ਤੇ। ਕੁਛ ਕੌਮ ਇਹੋ ਜਿਹੀਆਂ ਹੁੰਦੀਆਂ ਨੇ, ਪਰ ਸਾਡੀ ਜਿਹੜੀ ਕੌਮ ਹੈ ਇਸ ਵਕਤ ਜਿਹੜੀ ਹੈ ਮੈਕਸੀਮਮ ਲਾਲਚ 'ਚ ਆਈ ਹੋਈ ਹੈ। ਸਾਡੇ ਲੀਡਰ ਇਹ ਨਹੀਂ ਸੋਚਦੇ, ਕਿਸੇ ਨੇ ਬਿਆਨ ਨਹੀਂ ਦਿੱਤਾ NSA ਕੀ ਹੈ। ਕਿਸੇ ਨੂੰ ਇਹ ਨਹੀਂ ਪਤਾ ਕਿ ਅੱਜ ਜੇ ਅੰਮ੍ਰਿਤਪਾਲ ਦੇ ਉਪਾਸ਼ਕਾਂ ਤੇ ਲੱਗਦੀ ਤੇ ਕੱਲ ਨੂੰ ਸਰਦਾਰਾ ਤੇਰੇ ਤੇ ਵੀ ਲੱਗਣੀ। ਅੱਜ ਉਹਦੇ ਬੰਦਿਆਂ ਨੂੰ ਅਸਾਮ ਭੇਜਿਆ ਨਾ ਤੇ ਕੱਲ ਤੇਰੀ ਵਾਰੀ ਵੇਖ ਤੂੰ ਦੰਦੀਆਂ ਕੱਢ ਕੇ ਹੱਸਦਾ ਪਿਆ ਜੀ। ਹੈ ਤਾਂ ਤੁਸੀਂ ਸਿੱਖ ਹੋ ਨਾ। ਉਹਨਾਂ ਦੀ ਨਿਗਾਹ ਦੇ ਵਿੱਚ ਅੰਮ੍ਰਿਤਪਾਲ ਨਹੀਂ, ਹਕੂਮਤਾਂ ਦੇ ਅੰਦਰ, ਉਹਨਾਂ ਦੇ ਅੰਦਰ ਤਾਂ ਤੁਹਾਡੀ ਸਿੱਖ ਤੁਸੀਂ ਹੋ। ਉਹਨਾਂ ਦੇ ਅੰਦਰ ਨਿਗਾਹ ਦੇ ਅੰਦਰ ਤਾਂ ਤੁਹਾਡੀ ਪੱਗ ਆ ਰਹੀ ਹੈ। ਸੋ ਤੁਸੀਂ ਜਥੇਦਾਰਾਂ ਨੂੰ ਮੇਰੀ ਬੇਨਤੀ ਹੈ, ਸਿਆਸੀ ਬੰਦੇ ਨੂੰ ਤਾਂ ਉਹ ਬੇਨਤੀ ਕਰਨੀ ਕਾਹਦੀ ਹੈ। ਉਹ ਦੋ ਬੰਦੇ ਹੈਗੇ ਸੀ, ਇੱਕ ਸੁਖਪਾਲ ਸਿੰਘ ਖਹਿਰਾ ਬੋਲਦਾ ਹੈ, ਦੂਜਾ ਸਰਦਾਰ ਸਿਮਰਜੀਤ ਸਿੰਘ ਮਾਨ ਬੋਲਦਾ ਹੈ। ਹੋਰ ਤਾਂ ਮੇਰੇ ਦੇਖਣ 'ਚ ਕੋਈ ਸਿਆਸੀ ਆਦਮੀ ਤਾਂ ਬੋਲਦਾ ਹੀ ਨਹੀਂ। ਕੀ ਲੱਗਦਾ ਤੁਹਾਨੂੰ ਮਾਨ ਸਾਹਿਬ ਨੇ ਕੋਈ ਬਿਆਨ ਦਿੱਤਾ ਇਸ ਮਸਲੇ ਤੇ? ਇਸ ਤਰ੍ਹਾਂ ਹੈ ਕਿ ਚਲੋ ਫੇਰ ਵੀ ਨਾ ਉਹਨਾਂ ਦੀ ਕਿਤੇ ਨਾ ਕਿਤੇ ਡਾਇਰੈਕਟ ਜਾਂ ਇਨਡਾਇਰੈਕਟ ਨਾ ਉਹ ਹੁੰਦੀ ਤਾਂ ਅਟੈਚਮੈਂਟ ਤਾਂ ਹੁੰਦੀ ਹੈ ਨਾ ਆਪਦੀ ਕੌਮ ਨਾਲ। ਕਿਤੇ ਨਾ ਕਿਤੇ ਬੰਦਾ ਬੋਲਦਾ ਤਾਂ ਹੈ, ਧੱਕਾ ਕਰ ਰਹੇ ਹੋ। ਸੁਖਪਾਲ ਸਿੰਘ ਖਹਿਰਾ ਵੀ ਬੋਲਦਾ। ਖਹਿਰਾ ਸਾਹਿਬ ਨੇ ਬੋਲਿਆ, ਖਹਿਰਾ ਸਾਹਿਬ ਦਾ ਸ਼ਿਕਾਇਤ ਕਰ ਦਿੱਤੀ ਗਈ ਹਾਈ ਕਮਿਸ਼ਨ ਤੱਕ। ਚਲੋ ਸ਼ਿਕਾਇਤਾਂ ਹੁੰਦੀਆਂ ਰਹਿੰਦੀਆਂ, ਸ਼ਿਕਾਇਤਾਂ ਨੂੰ ਕੀ ਬੋਲਦਾ ਤਾਂ ਆਪਦੇ ਪੰਜਾਬ ਤੇ ਆਪਦੀ ਕੌਮ ਦੀ ਖਾਤਰ ਬੋਲ ਰਿਹਾ ਨਾ।
ਐਨਐਸਏ ਲਾਉਣੀ ਕੋਈ ਚੰਗੀ ਚੀਜ਼ ਥੋੜਾ ਹੈ। ਖਹਿਰਾ ਸਾਹਿਬ ਦਾ ਕਿੰਨਾ ਕੁ ਨਹੀਂ ਸਾਥ ਦਿੱਤਾ, ਜੇਕਰ ਸਿੱਖ ਜਥੇਬੰਦੀਆਂ 'ਚੋਂ ਗੱਲ ਕਰ ਲਈ ਜਾਂ ਹੋਰਾਂ 'ਚੋਂ ਗੱਲ ਕਰ ਲਈ? ਜੋ ਸਾਥ ਨਹੀਂ ਦਿੰਦਾ ਹੁੰਦਾ। ਮੈਂ ਜਦੋਂ ਵੀ ਬੋਲਦਾ ਤੇ ਮੇਰੇ ਉਲਟ ਕਿੰਨੇ ਲੋਕ ਨੇ, ਉਹ ਕਹਿੰਦੇ ਨੇ ਕਿਉਂ ਬੋਲਦਾ ਹੈ। ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ 'ਚ ਸਾਡੇ ਉਲਟ ਬੋਲਿਆ ਜਾ ਕੇ ਕਿ ਕੁਝ ਬੰਦੇ ਨੇ ਜੀ ਉਹਨਾਂ ਦੇ ਆਈਐਸਆਈ ਨਾਲ ਸੰਬੰਧ ਹੈ। ਸੋ ਇਹ ਕਹਿੰਦੇ ਨੇ ਕਿ ਅਸੀਂ ਜੋ ਮਰਜ਼ੀ ਕਰੀਏ। ਤੁਹਾਡੇ ਸੰਬੰਧ ਹੈਗੇ ਨੇ ਜਿਵੇਂ ਉਹ ਬੋਲਦੇ ਨੇ? ਸਾਡੇ ਸੰਬੰਧ ਤਾਂ ਜਿਹੜੇ ਆ ਨਨਕਾਣਾ ਸਾਹਿਬ ਮੱਥਾ ਟੇਕ ਆਏ ਆ ਤੇ ਪੰਜਾ ਸਾਹਿਬ ਮੱਥਾ ਟੇਕ ਕੇ ਆਉਣੇ, ਔਰ ਸਾਰੇ ਸਿੱਖ ਹੀ ਜਾਂਦੇ ਨੇ। ਉਹਦਾ ਸਾਰੇ ਸਿੱਖ ਹੀ ਜਦੋਂ ਜਾਂਦੇ ਨੇ, ਕਿਉਂ ਕਾਂਗਰਸ ਦੇ ਅੰਦਰ ਅੱਜ ਦਾ ਨਹੀਂ ਸਾਡੇ ਪ੍ਰਤੀ ਜ਼ਹਿਰ। ਕਾਂਗਰਸ ਦਾ ਜ਼ਹਿਰ ਤਾਂ ਸਾਡੇ ਤੋਂ 1947 ਤੋਂ ਪੈਦਾ ਹੋ ਗਿਆ। 1947 ਤੋਂ ਲੈ ਕੇ 84 ਤੱਕ ਤਾਂ ਉਹਨਾਂ ਨੇ ਸਾਡੇ ਵੱਟ ਹੀ ਕੱਢਤੇ ਨੇ ਜੀ। ਫਿਰ 25000 ਉਦੋਂ ਬਾਅਦ ਫੇਕ ਐਨਕਾਊਂਟਰ 'ਚ ਮੁੰਡਾ ਮਾਰਿਆ ਜਾਂਦਾ। ਕਾਂਗਰਸ ਸਾਨੂੰ ਤਾਂ ਕੋਈ ਲਾਇਕ ਹੀ ਨਹੀਂ ਕਰਦਾ ਇਹਨਾਂ ਦੇ ਵਿੱਚ। ਉਹੀ ਕਾਂਗਰਸ ਹੈ ਨਾ ਜੀ ਜਿਨ੍ਹਾਂ ਨੇ ਕਾਲ ਤੱਕ ਸਭ ਢਾਇਆ। ਇਹ ਕਿਵੇਂ ਕਹਿਣਗੇ? ਸੋ ਸਿੱਖਾਂ ਨੂੰ ਜਦ ਵੀ ਸਿੱਖ ਉਧਰ ਆਪਦੇ ਇਸ਼ਟ ਨੂੰ ਮੰਨਣ ਜਾਂਦਾ ਹੈ, ਮੱਥਾ ਟੇਕਣ ਜਾਂਦਾ ਹੈ, ਤਾਂ ਉਹਨੂੰ ਇੱਕ ਲਫ਼ਜ਼ ਕਿਹਾ ਜਾਂਦਾ ਹੈ, ਅੱਤਵਾਦੀ ਤੇ ਵੱਖਵਾਦੀ ਪਾਕਿਸਤਾਨ ਆਈਐਸਆਈ ਨਾਲ ਸੰਬੰਧ। ਅੱਛਾ, ਹੋਰ ਬੰਦੇ ਜਾਂਦੇ ਨੇ ਉਹਨਾਂ ਨੂੰ ਨਹੀਂ ਕਹਿੰਦੇ। ਦੇਖੋ ਹਿੰਦੁਸਤਾਨ ਦੇ ਕਿੰਨੇ ਪ੍ਰਾਈਮ ਮਿਨਿਸਟਰ ਗਏ ਨੇ ਉਧਰ ਜੀ, ਕੋਈ ਬੋਲਦਾ ਹੀ ਨਹੀਂ ਕਿਸੇ ਨੂੰ। ਹੋਰ ਵੀ ਹਿੰਦੂ ਭਰਾ ਵੀ ਜਾਂਦੇ ਨੇ ਸਾਡੇ, ਕੋਈ ਬੋਲਦਾ ਹੀ ਨਹੀਂ ਉਹਨਾਂ ਨੂੰ। ਜਦੋਂ ਸਿੱਖ ਜਾਂਦਾ ਹੈ ਉਹ ਕਹਿੰਦੇ ਨੇ ਤੂੰ ਜਾਣਾ ਚਲੇ ਜਾ, ਪਰ ਜਾ ਕੇ ਨਾ ਉਧਰ ਮਹਾਰਾਜਾ ਰਣਜੀਤ ਸਿੰਘ ਦੀ ਸਿਫਤ ਨਾ ਕਰ। ਜਦੋਂ ਤੁਸੀਂ ਸ਼ੇਰੇ ਪੰਜਾਬ ਦੀ ਸਿਫਤ ਇੱਧਰ ਆ ਕੇ ਕਰਦੇ ਹੋ ਨਾ, ਸਿੱਖਾਂ ਦੇ ਮਨ 'ਚ ਆਵੇਗਾ ਕਿ ਸਾਡਾ ਵੀ ਰਾਜ ਹੁੰਦਾ ਸੀ। ਅਸੀਂ ਉਹ ਕਹਿੰਦੇ ਨੇ ਨੱਚ ਖੇਡ, ਤੂੰ ਮੂੰਹ 'ਚ ਰੁਮਾਲ ਪਾ ਕੇ ਕੰਜਰੀਆਂ ਵਾਂਗੂ ਨੱਚ, ਜਿੰਨਾ ਮਰਜ਼ੀ ਨੱਚ ਲਾ, ਤੂੰ ਸਿੱਖ ਹੈ। ਪਰ ਇਹ ਨਾ ਦੱਸ ਆਗੇ ਕਿ ਤੁਹਾਡਾ ਲੋਕਾਂ ਦਾ ਪਿਛੋਕੜ ਵੀ ਕਿਤੇ ਰਾਜਾ ਹੋਇਆ ਸੀ, ਤੁਸੀਂ ਵੀ ਚੰਗੇ ਰਾਜੇ ਸੀ, ਤੁਹਾਡੇ ਵੀ ਜਿਹੜੇ ਪੁਰਾਣੇ ਤੁਹਾਡੇ ਬਾਦਸ਼ਾਹ ਬੜੇ ਵਧੀਆ ਸੀ। ਉਹ ਕਹਿੰਦੇ ਨੇ ਆ ਇੱਧਰਲੇ ਪੰਜਾਬ ਦੇ ਬਾਦਸ਼ਾਹ ਦੀ ਗੱਲ ਕਰੋ ਜਿਨ੍ਹਾਂ ਨੇ ਸਿਰਫ ਕੱਲੀਆਂ ਜਨਾਨੀਆਂ ਰੱਖੀਆਂ ਹੋਈਆਂ ਸੀ। ਉਹ ਇਹ ਕਹਿੰਦੇ ਨੇ, ਉਹ ਕਹਿੰਦੇ ਨੇ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹ ਰਾਜੇ ਦੀ ਗੱਲ ਨਾ ਕਰੋ ਤੁਸੀਂ। ਅਸੀਂ ਵੀ ਇੱਕ ਦਿਨ ਗੱਲ ਕਰ ਰਹੇ ਸੀ, ਮੱਖਣ ਬਰਾੜ ਜੀ ਹੋਰੇ ਜਿਹੜੇ ਪੰਜਾਬੀ ਦੇ ਸ਼ਾਇਰ ਨੇ, ਉਹਨਾਂ ਨਾਲ ਜਦੋਂ ਮੁਲਾਕਾਤ ਹੋਈ ਤਾਂ ਉਹ ਕਹਿੰਦੇ ਕਿ ਜਦੋਂ ਸਾਡਾ ਗਾਣਾ ਆਇਆ ਸੀ ਕਰੀ ਕਿਤੇ ਮੇਰ ਰੱਬਾ ਦਿੱਲੀ ਤੇ ਲਾਹੌਰ ਦਾ, ਕਹਿੰਦੇ ਉਦੋਂ ਵਾਜਪਾਈ ਸਾਹਿਬ ਆਪ ਬੱਸ ਲੈ ਕੇ ਗਏ ਸੀ ਉੱਧਰ। ਦੇਖੋ ਕੋਈ ਲੀਡਰ ਚੰਗੇ ਵੀ ਹੋਣਗੇ, ਆਪਾਂ ਸਾਰਿਆਂ ਬਾਰੇ ਤਾਂ ਨਹੀਂ ਕਹਿ ਸਕਦੇ। ਜੇ ਕੋਈ ਸਮਝੌਤਾ ਐਕਸਪ੍ਰੈਸ ਵੀ ਚੱਲੀ ਹੈ, ਕੋਈ ਸਾਰੇ ਮਾੜੇ ਵੀ ਨਹੀਂ ਹੁੰਦੇ, ਬੜੇ ਚੰਗੇ ਬੰਦੇ ਵੀ ਦੁਨੀਆ ਤੇ ਹੁੰਦੇ ਨੇ, ਪਰ ਚੰਗੇ ਬੜੇ ਘੱਟ ਹੁੰਦੇ ਨੇ ਜੀ। ਜਿੰਨੇ ਵੀ ਲੀਡਰ ਹੋਏ ਨੇ ਉਹ ਐਂਡ ਤੇ ਆ ਕੇ ਪੰਜਾਬ ਵਿਰੋਧੀ ਤੇ ਐਂਡ ਤੇ ਆ ਕੇ ਪੱਗ ਦੇ ਵਿਰੋਧੀ ਹੁੰਦੇ ਨੇ। ਹੁਣ ਦੂਜਿਆਂ ਨੂੰ ਅਸੀਂ ਕਿਉਂ ਕਹੀਏ, ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ? ਸਾਡੇ ਤਾਂ ਆਪਦੇ ਹੀ ਬੜੇ ਮਾੜੇ ਨੇ। ਲੈ ਮੈਂ ਲਗਾਤਾਰ ਬੋਲੀ ਜਾਵਾਂਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣਗੇ ਜੀ। ਕਾਰਨ ਕੀ, ਮੈਂ ਜਿੰਨੀ ਗੱਲ ਕਰਦਾ ਉਹਨਾਂ ਦੇ ਕੇਸ ਮੇਰੇ ਕੋਲ ਪਏ ਹੋਏ ਨੇ। ਉਹ ਮੈਂ ਕੇਸਾਂ ਦੇ ਫੈਸਲੇ ਕਰਾ ਚੁੱਕਾ। ਜਿੱਥੇ ਜਿੱਥੇ ਅਦਾਲਤਾਂ ਨੇ ਇਹਨਾਂ ਨੂੰ ਲਾਹਨਤ ਪਾਈ ਹੈ, ਜਿੱਥੇ ਜਿੱਥੇ ਲੋਕਾਂ ਨੂੰ ਅੱਤਵਾਦੀ ਕਹਿ ਕੇ ਆਉਂਦੇ ਸੀ ਤੇ ਮੁੰਡੇ ਇਹ ਬੁਰੀ ਤਰ੍ਹਾਂ ਐਵੀਡੈਂਸ ਫੇਲ ਹੁੰਦੇ ਸੀ, ਇਹਨਾਂ ਬੰਦੇ ਬਰੀ ਹੋ ਜਾਂਦੇ। ਇਹਨਾਂ ਦੇ ਪੱਲੇ ਕੱਖ ਨਹੀਂ। ਮੈਂ ਕਹੀ ਜਾਣਾ, ਆ ਲਿਖ ਲਓ, ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ ਉਹ ਸਾਰੇ ਬੰਦੇ ਬਰੀ ਹੋਣਗੇ। ਇੱਕ ਵੀ ਪਰਚਾ ਇਹਨਾਂ ਦਾ ਉਸ ਕੋ ਪ੍ਰੂਵ ਨਹੀਂ ਹੋਣਾ। ਜਿਹੜੇ ਅਸਾਮ ਭੇਜੇ ਨੇ ਉਹਨਾਂ ਦਾ ਕੀ ਬਣੂ? ਉਹਨਾਂ ਦੇ ਖਿਲਾਫ ਤਾਂ ਕੁਝ ਵੀ ਨਹੀਂ, ਪਰ ਇਹਨਾਂ ਨੇ ਤਾਂ ਉਹਨੂੰ ਡੋਬਣਾ, ਕਿਉਂਕਿ ਇਹ ਇਹਨਾਂ ਨੂੰ ਬਿਲਕੁਲ ਖਤਮ ਕਰਨਾ ਚਾਹੁੰਦੇ ਨੇ। ਕਿਉਂਕਿ ਆਏ ਨੇ ਨਾ, ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਬੜਾ ਇੱਕ ਸਾਲ ਤੋਂ ਅਫਸੋਸ ਸੀ ਕਿ ਅਸੀਂ ਅਕਾਲੀਆਂ ਤੇ ਕਾਂਗਰਸੀਆਂ ਤੋਂ ਪਿੱਛੇ ਕਿਉਂ ਰਹਿ ਗਏ। ਇਹ ਵੱਡੀ ਚਿੰਤਾ ਦਾ ਵਿਸ਼ਾ ਇਹਨਾਂ ਲਈ ਇਹ ਬਣਿਆ ਪਿਆ ਸੀ ਕਿ ਹਰ ਕੌਮ ਨੇ ਹਰ ਇੱਕ ਜਿਹੜੀ ਆਪਣੀ ਜਿਹੜੀ ਹੈਗੀ ਸੀ ਇੱਕ ਪਾਰਟੀ, ਉਹਨੇ ਸਿੱਖ ਮਾਰੇ ਨੇ। ਇਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਸਿੱਖਾਂ ਨੂੰ ਕੁੱਟਣਾ ਕਿਵੇਂ ਹੈ, ਸਿੱਖਾਂ ਨੂੰ ਮਾਰਨਾ ਕਿਵੇਂ। ਜੇ ਅੰਮ੍ਰਿਤਪਾਲ ਨੂੰ ਫੜਨਾ ਸੀ, ਢੰਗ ਬਹੁਤ ਜ਼ਿਆਦਾ ਸੀ। ਅੰਮ੍ਰਿਤਪਾਲ ਸਿੰਘ ਦੀਆਂ ਲੋਕੇਸ਼ਨਾਂ ਵਾਇਰਲ ਹੋ ਰਹੀਆਂ ਨੇ, ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਪਹਿਲੀ ਗੱਲ ਤਾਂ ਇਹਨਾਂ ਦੀ ਗਿਰਫਤ ਤੋਂ ਬਾਹਰ ਹੈ ਨਹੀਂ। ਦੂਜੀ ਗੱਲ ਇਹ ਹੌਲੀ ਹੌਲੀ ਆ, ਮੈਨੂੰ ਤਾਂ ਡਰਾਮਾ ਹੀ ਲੱਗ ਰਿਹਾ ਹੈ ਇਨਵੈਸਟੀਗੇਸ਼ਨ ਇਹਨਾਂ ਦੀ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ ਜੇ ਜੀ, ਪੋਸੀਬਲ ਹੀ ਹੈ ਨਹੀਂ। ਤੁਹਾਡੇ ਮਗਰ ਇੱਕ ਫੌਜ ਚੜੀ ਆਉਂਦੀ ਹੋਵੇ ਤੇ ਬੰਦਾ ਕਿੱਥੇ ਭੱਜੂਗਾ? ਪੰਜਾਬ ਦੇ ਚੱਪੇ ਚੱਪੇ ਨੇ ਤਾਂ ਪੁਲਿਸ ਖਲੋਤੀ ਹੈ। ਦੇਖੋ ਇੱਕ ਆਮ ਬੰਦੇ ਦੀ ਸੋਚ ਇਹੀ ਹੈ ਕਿ ਉਹ ਬੰਦਾ ਇਹਨਾਂ ਤੋਂ ਨਹੀਂ ਭੱਜਿਆ। ਹੁਣ ਜਿਹੜਾ ਦਾ ਕਰੈਕਟਰ ਨੂੰ ਖਤਮ ਕਰਨਾ, ਇਹ ਹੌਲੀ ਹੌਲੀ ਖਤਮ ਕਰਨਾ ਚਾਹੁੰਦੇ ਨੇ। ਜਿਵੇਂ ਹੁਣ ਹਰਿਆਣੇ ਚਲੇ ਗਏ ਨੇ, ਹਰਿਆਣੇ ਤੋਂ ਅੱਗੇ ਕਿਤੇ ਹੋਰ ਜਾਣਗੇ, ਕੀ ਉਸ ਦਾ ਨੁਕਸਾਨ ਕਰਨਾ ਹੈ ਜਾਂ ਉਹਦਾ ਨੁਕਸਾਨ ਹੋ ਚੁੱਕਾ ਹੈ, ਉਹਨੂੰ ਕਿਵੇਂ ਪੇਸ਼ ਕਰਨਾ ਹੈ, ਇਹ ਅੱਗੇ ਮੈਨੂੰ ਗਲਤ ਲੱਗਦਾ। ਕਾਰਨ ਕੀ ਹੈ
ਕਈ ਕੇਸ ਇਹੋ ਜਿਹੇ ਨੇ, ਮੈਂ ਅੱਗੇ ਵੀ 2 ਮੇਰੇ ਕੋਲ ਰਿਪੋਰਟਰ 3 ਆਏ ਨੇ, ਮੈਂ ਅੱਗੇ ਵੀ ਕਿਹਾ ਕਈ ਬੰਦੇ ਜੇਲ੍ਹਾਂ ਦੇ ਅੰਦਰ ਸੀ, ਇਹ ਭੁੱਲ ਗਏ ਸੀ, ਇਹਨਾਂ ਨੇ ਜੇਲ੍ਹਾਂ 'ਚ ਬੈਠਿਆਂ ਨੂੰ ਕਹਿਤਾ ਸੀ ਕਿ ਪਾਕਿਸਤਾਨ ਨਾਲ ਸੰਬੰਧ ਨੇ। ਇਹਨਾਂ ਨੂੰ ਪਤਾ ਨਹੀਂ ਹੁੰਦਾ। ਇਹ ਇੱਕ ਲਫ਼ਜ਼ ਬੋਲਦੇ ਨੇ, ਉਹ ਕਿੰਦੇ ਕਹਿਣ ਤੇ ਬੋਲਦੇ ਨੇ, ਮੈਂ ਤੁਹਾਨੂੰ ਦੱਸਣਾ। ਇਹਨਾਂ ਨੂੰ ਸਿਆਸੀ ਬੰਦੇ ਕਹਿੰਦੇ ਨੇ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਆਹ ਲਫ਼ਜ਼ ਬੋਲ ਕੇ ਇਸ ਬੰਦੇ ਨੂੰ ਫਸਾਓ। ਇਹਨਾਂ ਦੀ ਇੰਡੀਪੈਂਡੈਂਟ ਸੋਚ ਹੁੰਦੀ ਨਹੀਂ। ਜੇ ਇੰਡੀਪੈਂਡੈਂਟ ਸੋਚ ਹੋਵੇ, ਜਿਵੇਂ ਜੁਡੀਸ਼ਰੀ ਲੱਗ ਗਿਆ ਤਾਂ ਉਸ ਦਾ ਫਰਕ ਪਵੇ। ਪੁਲਿਸ ਨੂੰ ਲੱਗ ਕਰ ਦਿਓ, ਫਰਕ ਪਊਗਾ ਇਸ ਚੀਜ਼ ਦਾ। ਇਹਨਾਂ ਨੂੰ ਬਿਆਨ ਉਹਨਾਂ ਦੇ ਕਹਿਣ ਤੇ ਦੇਣੇ ਪੈਂਦੇ ਨੇ। ਉਹ ਬਿਆਨ ਤਾਂ ਦੇ ਦਿੰਦੇ ਨੇ, ਪਰ ਅੱਗੋਂ ਐਵੀਡੈਂਸ ਕਿੱਥੋਂ ਲੈ ਕੇ ਆਉਣ? ਅਮਰਤਪਾਲ ਇੱਕ ਏਜੰਸੀਆਂ ਦਾ ਬੰਦਾ ਇਹ ਕਹਿਣਗੇ ਉਹ ਇੰਡੀਆ ਲਈ ਖਤਰਾ ਸੀ। ਹੁਣ ਇਹ ਗੱਲਾਂ ਤਾਂ ਬੋਲਤੀਆਂ, IS ਨਾਲ ਸੰਬੰਧ ਬੋਲਤੇ। ਸੰਬੰਧ ਦੀ ਡੈਫੀਨੇਸ਼ਨ ਕੀ ਹੈ? ਉਹ ਸਟੇਟਮੈਂਟ ਦੇਣੀ ਬੜੀ ਸੌਖੀ ਹੈ, ਪਰ ਉਹਨੂੰ ਪ੍ਰੂਵ ਕਰਨਾ ਬੜਾ ਔਖਾ ਹੈ। ਇਹ ਜਿਹੜੀ IPS ਅਫਸਰ ਨੇ, ਇਹਨਾਂ ਦੀ ਲੌਬੀ ਅਲੱਗ ਹੋਵੇ, ਜੁਡੀਸ਼ਰੀ ਐਕੋਸਿਸਟਮ ਅਲੱਗ ਹੋਵੇ, ਤਾਂ ਮੇਰੇ ਦੇਖਣ ਦੇ ਵਿੱਚ ਆ ਜਿਹੜਾ ਅੱਜ ਅਜਨਾਲੇ ਦਾ ਡਿਸਪਿਊਟ ਹੈ ਜਾਂ ਅਮਰਤਪਾਲ ਦਾ ਕੋਈ ਡਿਸਪਿਊਟ ਹੈ, ਇਹ ਤਾਂ ਪੈਦਾ ਹੀ ਨਹੀਂ ਹੋਣੇ। ਖਹਿਰਾ ਸਾਹਿਬ, ਤੁਸੀਂ ਮੰਨਦੇ ਹੋ ਵੀ ਅਜਨਾਲੇ ਦੇ ਵਿੱਚ ਜੋ ਕੁਝ ਵਾਪਰਿਆ, ਜਿਹੜਾ ਕੁਝ ਅਮਰਤਪਾਲ ਸਿੰਘ ਦੇ ਵੱਲੋਂ ਕੀਤਾ ਗਿਆ, ਥਾਣੇ ਦੇ ਉੱਪਰ ਜਾ ਕੇ ਕਬਜ਼ਾ ਕਰ ਲਿਆ ਗਿਆ, ਉਹ ਜਾਇਜ਼ ਸੀ? ਕਬਜ਼ਾ ਦੇ ਕੇ ਬਿਲਡਿੰਗ ਤੇ ਕਬਜ਼ਾ ਕਰ ਲਿਆ, ਛੱਡਿਆ ਹੀ ਨਹੀਂ। ਜੇ ਇਹਨਾਂ ਦੇ ਮੁਤਾਬਕ ਉਹ ਉੱਥੇ ਜਾਂਦੇ ਨੇ, ਉੱਥੇ ਕੋਈ ਮਾਲਖਾਨਾ ਤੋੜਦੇ ਨੇ, ਇਹਨਾਂ 'ਤੇ ਹਮਲਾ ਕਰਦੇ ਨੇ, ਫਿਰ ਪਰਚਾ ਬਣਦਾ ਹੋਰ ਹਿਸਾਬ ਦਾ। ਉੱਥੋਂ ਦੇ ਮੁਲਾਜ਼ਮ ਸਾਹਮਣੇ ਆਉਂਦੇ ਨੇ, ਕਹਿੰਦੇ ਸਾਡੇ ਤੇ ਹਮਲੇ ਕਰੇ ਨੇ, ਸਾਡੇ ਸਿਰ ਪਾੜ ਦਿੱਤੇ ਗਏ ਨੇ। ਜਿਹੜੇ ਮੁਲਾਜ਼ਮ ਕਹਿੰਦੇ ਨੇ ਸਾਡੇ ਸਿਰ ਪਾੜੇ ਨੇ, ਦੇਖੋ ਕਾਰਵਾਈ ਕਰ ਦਿਓ। ਜੇ ਤੁਹਾਡੇ ਕੋਲ ਐਵੀਡੈਂਸ ਹੈਗੀ ਹੈ ਤਾਂ ਜਿਹੜੇ ਬੰਦੇ ਨੇ ਕੰਮ ਕੀਤਾ ਉਹਦੇ 'ਤੇ ਪਰਚਾ ਦਰਜ ਹੋ ਜਾਊਗਾ। ਪਰ NSA ਦਾ ਕਿੱਥੋਂ ਕੀ ਸੰਬੰਧ ਆ ਗਿਆ? NSA ਦਾ ਕੀ ਮਤਲਬ ਦੱਸ ਦਿਓ ਤੁਸੀਂ। ਇਹ ਤਾਂ ਰੋਜ਼ ਹੀ ਇੱਥੇ ਪ੍ਰੋਬਲਮ ਆਈਆਂ ਨੇ। ਇੱਥੇ ਮੇਰੇ ਦੇਖਣ 'ਚ ਮੇਰੇ ਕੋਲ ਫਿਰ ਗੱਲ ਉਹੀ ਆ ਗਈ। 15-20 ਸਾਲ ਪਹਿਲਾਂ ਮੇਰੇ ਕੋਲ ਕੇਸ 2-4 ਆਏ ਸੀ, ਉਹਨਾਂ ਦੇ ਵਿੱਚ ਪੁਲਿਸ 'ਤੇ ਹਮਲੇ ਹੋ ਗਏ ਸੀ। ਲੋਕਾਂ ਨੇ, ਪਿੰਡਾਂ ਵਾਲਿਆਂ ਨੇ ਘੇਰ ਕੇ ਪੁਲਿਸ ਕੁੱਟਤੀ ਸੀ ਜੀ। ਉਦੋਂ 307 ਹੀ ਲੱਗੀ ਸੀ। ਉਹ 10-15 ਪੁਲਿਸ ਵਾਲੇ ਸੀ, ਉਹ ਥਾਣੇਦਾਰ ਵੀ ਸ਼ਾਇਦ ਫੌਰਨ ਚਲਾ ਗਿਆ ਹੈ, ਤਾਂ ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਬੰਦਿਆਂ ਸਾਡੇ ਕਲਾਇੰਟ ਨੇ ਕੁੱਟਿਆ ਸੀ। ਐਲੀਗੇਸ਼ਨ ਸਾਡੇ ਕਲਾਇੰਟਾਂ ਦੇ ਅਗੇਂਸਟ ਉਹਨਾਂ ਨੇ ਭਜਾ ਕੇ ਕੁੱਟੇ ਸੀ ਪਿੰਡਾਂ 'ਚ, 307 ਲਾਈ ਸੀ, ਪਰ ਅਪਰੂਵ ਨਹੀਂ ਸੀ ਕਰ ਸਕੇ। ਸੋ ਪੁਲਿਸ ਦੇ ਉੱਪਰ ਹਮਲਾ ਹੋਇਆ ਹੈ ਤਾਂ ਜਿਹੜੀ ਸੱਟ ਹੈ ਉਹੀ ਪ੍ਰੂਵ ਹੋਊਗੀ, ਚਾਹੇ ਉਹ 307 ਹੈ, ਚਾਹੇ ਉਹ 26 ਹੈ, ਚਾਹੇ 23-24, ਚਾਹੇ 25 ਹੈ, ਉਹ ਤਾਂ ਇਹੀ ਲੱਗਣੀ। 302 ਤਾਂ ਬਣੀ ਨਹੀਂ ਜੀ। ਜੇ ਕਿਸੇ ਦਾ ਸ਼ੋਲਡਰ ਪੱਟਿਆ ਗਿਆ, ਡਰਾਈਵ ਬੱਦੀ ਪਾੜੀ ਗਈ ਹੈ, 353 ਦਾ ਮੰਨਿਆ ਜਾਣਾ, 353 ਆ ਜਾਣੀ ਉਸ ਦੇ ਵਿੱਚ। ਸੋ ਅਸੀਂ ਉਹਨੂੰ ਇੱਕ NSA ਦੇ ਨਾਲ ਲਾ ਦੇਣਾ, ਇਹ ਗੱਲ ਨਹੀਂ ਸੋਭਦੀ। ਜੇ ਤੁਸੀਂ ਬੇਅਦਬੀ ਦੀ ਗੱਲ ਕਰਦੇ ਹੋ ਤਾਂ 295 ਇਹ ਤਾਂ ਫਿਰ ਕਿਸੇ ਨੇ ਬਿਆਨ ਹੀ ਨਹੀਂ ਦਿੱਤੇ ਹੋਣੇ। ਜੇ ਹੋਈ ਹੈ ਤਾਂ ਉਹ ਪ੍ਰੂਵ ਕਿਵੇਂ ਹੋਊਗੀ? ਹੁਣ ਕੁਝ ਲੋਕ ਕਹਿੰਦੇ ਨੇ ਕਿ ਜੀ ਮਹਾਰਾਜ ਦੀ ਭੀੜ ਥਾਣੇ ਚਲੀ ਗਈ ਜਿੱਥੇ ਪਵਿੱਤਰ ਚੀਜ਼ਾਂ ਨਹੀਂ ਪਈਆਂ ਹੁੰਦੀਆਂ। ਗੱਲ ਬਿਲਕੁਲ ਵਾਜਬ ਹੈ, ਪਰ ਬੇਅਦਬੀ ਵੀ ਅਲੱਗ ਤਰ੍ਹਾਂ ਦੀ ਹੁੰਦੀ ਹੈ। ਇੱਕ ਬੇਅਦਬੀ ਤਾਂ ਸੀ ਜਿਹੜਾ ਪ੍ਰੇਮੀਆਂ ਨੇ ਕੀਤੀ ਇੱਥੇ। ਹੁਣ ਦੂਜੀ, ਅਸੀਂ ਮਹਾਰਾਜ ਦੀ ਭੀੜ ਗੁਰਦੁਆਰੇ ਤੋਂ ਘਰ ਲੈ ਕੇ ਆਉਣੇ ਆ, ਤਾਂ ਗਲੀਆਂ ਦੇ ਵਿੱਚ ਕਈ ਦੁਕਾਨਾਂ ਨੇ, ਉਹ ਬੰਦ, ਸ਼ਟਰ ਭਾਵੇਂ ਬੰਦ ਹੋਣ, ਮੀਟ ਬਣਦਾ ਜੀ। ਕਈਆਂ ਦੇ ਦੁਕਾਨਾਂ ਸਿਗਰਟਾਂ ਪਈਆਂ ਹੁੰਦੀਆਂ ਨੇ, ਪਰ ਮਹਾਰਾਜ ਦੀ ਭੀੜ ਤਾਂ ਅਸੀਂ ਉੱਥੋਂ ਅੱਗੋਂ ਹੀ ਲੈ ਕੇ ਲੰਘਦੇ ਆ ਨਾ ਜੀ। ਹੁਣ ਇਹ ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਉੱਥੇ ਜਿਹੜੀ ਹੈ ਸੇਵਾ ਦੀ ਘਾਟ ਹੈ ਜੀ। ਬੇਅਦਬੀ ਇੱਕ ਲਫ਼ਜ਼ ਹੋਰ ਹੈ। ਹੁਣ ਜੀ ਉੱਥੇ ਮਹਾਰਾਜ ਦੀ ਭੀੜ ਗਈ, ਉਹ ਗੱਡੀ 'ਚ ਪਈ ਹੈ ਮਹਾਰਾਜ ਦੀ ਭੀੜ, ਉੱਥੇ ਜਾ ਕੇ ਅੰਦਰ ਜਾ ਕੇ ਅੰਮ੍ਰਿਤ ਛਕਾ ਕੇ ਬਾਹਰ ਆ ਗਏ ਨੇ। ਮੈਨੂੰ ਲੱਗਦਾ ਕਿਸੇ ਨੂੰ ਧਾਰਾ ਦੀ ਸਮਝ ਹੀ ਨਹੀਂ ਆਉਂਦੀ, ਧਾਰਾ ਲੱਗਦੀ ਕਿਹੜੀ ਉਸ ਦੀ। ਬਿਲਕੁਲ, ਉਹ ਲੋਕਾਂ ਨੂੰ ਸਮਝ ਨਹੀਂ ਆ ਰਹੀ, ਪੁਲਿਸ ਵਾਲਿਆਂ ਨੂੰ, ਕਿ ਧਾਰਾ ਲਾਈਏ ਤੇ ਲਾਈਏ ਅਸੀਂ ਇਸ 'ਤੇ ਕੀ ਹੋਣਾ ਜੀ। ਮਹਾਰਾਜ ਦੀ ਭੀੜ ਆ ਗਈ, ਭੀੜ ਲੈ ਕੇ ਵਾਪਸ ਆ ਗਏ, ਉਹ ਗੱਡੀ 'ਚ ਭੀੜ ਹੈ ਮਹਾਰਾਜ ਦੀ। ਉਹਨੂੰ ਨਾ ਤਾਂ ਪੁਲਿਸ ਵਾਲਿਆਂ ਨੇ ਬੇਅਦਬੀ ਕੀਤੀ ਹੈ ਜਿਹੜੀ ਗੱਲ ਕਹਿਣ ਵਾਲੀ ਹੈ, ਨਾ ਹੀ ਇਹਨਾਂ ਨੇ ਬੇਅਦਬੀ ਕੀਤੀ ਹੈ ਮਹਾਰਾਜ ਦੀ। ਉਹ ਤਾਂ ਭੀੜ ਲੈ ਕੇ ਗਏ ਨੇ, ਵਾਪਸ ਆ ਗਏ। ਹਾਂ, ਜਿਹੜੀ ਇਹਨਾਂ ਨੂੰ ਸੱਟਾਂ ਲੱਗਦੀਆਂ ਨੇ, 307 ਲੱਗ ਜੇ ਚਾਹੇ, ਉਹ ਪਰਚਾ ਦਰਜ ਕਰਤਾ, ਗੱਲ ਖਤਮ ਹੋ ਗਈ ਜੀ। ਗੱਲ NSA ਦੀ ਹੈ, ਨੈਸ਼ਨਲ ਸਿਕਿਉਰਿਟੀ ਐਕਟ। ਉਹ ਕਿਉਂ ਲਾਇਆ ਗਿਆ? ਗੁੱਸਾ ਤਾਂ ਉਸ ਚੀਜ਼ ਦਾ ਹੈ। ਫਰੈਂਕਲੀ ਮੈਂ ਤੁਹਾਨੂੰ ਦੱਸਣਾ ਜੀ, ਮੈਨੂੰ ਤਾਂ ਪੂਰਾ ਇਸ ਚੀਜ਼ ਦਾ ਮੰਚ ਹੈ ਕਿ ਯਾਰ ਤੁਸੀਂ ਸਾਨੂੰ ਉਹ ਐਕਟ ਲਿਆ ਕੇ ਦਿੱਲੀ ਨੂੰ ਖੁਸ਼ ਕਰਨ ਲਈ ਦੇਤਾ ਜਿਹੜਾ ਸਾਡੇ ਅੱਗੇ ਪੀੜ੍ਹੀਆਂ ਦਰ ਪੀੜ੍ਹੀਆਂ ਸਾਡੇ ਤੇ ਉਹ ਐਕਟ ਲੱਗਣਾ ਕਰਨਾ। ਸਾਡੇ 117 MLA ਚੁਣੇ, ਜਿਨ੍ਹਾਂ 'ਚ 2 ਬੋਲੇ ਨੇ ਮੇਰੇ ਦੇਖਣ 'ਚ ਜੀ, ਇੱਕ ਖਹਿਰਾ, ਇੱਕ ਐਲੀਸ਼ਰ ਬੋਲਿਆ, ਤੇ 115 MLA ਕਿੱਥੇ ਗਏ ਜਿਨ੍ਹਾਂ ਨੇ ਪੰਜਾਬ ਦਾ ਪਾਣੀ ਪੀਤਾ ਸੀ। ਹੁਣ ਸਰਦਾਰ ਖੁੱਡੀਆਂ ਨੇ,
ਉਹਨਾਂ ਤੇ ਮੈਂ ਬੜੀ ਰਿਸਪੈਕਟ ਕਰਦਾ, ਬੜੇ ਸ਼ਰੀਫ ਜਿਹੇ ਬੰਦੇ ਨੇ ਉਹ, ਪਰ ਉਹਨਾਂ ਦਾ ਫਰਜ਼ ਬਣਦਾ ਸੀ, ਫਰਜ਼ ਇਹ ਬਣਦਾ ਸੀ ਯਾਰ, ਜਿਹੜੀਆਂ ਧਾਰਾਂ ਲੱਗਦੀਆਂ ਨੇ ਲੱਗ ਗਈਆਂ, ਗੱਲ ਖਤਮ ਹੈ ਜੀ। ਜੇ ਮੈਂ ਸੱਟ ਮਾਰੀ ਆ ਮੇਰੇ ਤੇ ਪਰਚਾ ਦਰਜ ਹੋਣਾ ਹੀ ਹੋਣਾ, ਉਸ ਤੋਂ ਮੈਂ ਡਿਨਾਈ ਕਿਵੇਂ ਕਰੂੰਗਾ। ਗੱਲ NSA ਦੀ ਉਹ ਕਿਉਂ ਲਾਈ? ਆਪਦੇ ਪੰਜਾਬ ਦੇ ਮੁੰਡਿਆਂ ਨੂੰ ਤੁਸੀਂ ਭੱਠੀਆਂ ਸੁੱਟ ਆਏ ਜਾ ਕੇ ਯਾਰ। ਕੀ ਲੱਗਦਾ ਵੀ MLA ਹੋਰਾਂ ਨੂੰ ਪਤਾ, ਜਿਹੜੇ MLA ਸਾਹਿਬ ਅਸੀਂ ਇੱਥੋਂ ਚੁਣ ਕੇ ਤੋਰੇ ਉਹਨਾਂ ਨੂੰ ਪਤਾ ਹੈਗਾ ਵੀ NSA ਇੰਨੀ ਖਤਰਨਾਕ ਧਾਰਾ ਜੀ? ਪਤਾ ਸਾਰਾ ਹੈ, ਇੱਕ ਲਫ਼ਜ਼ ਨਹੀਂ ਬੋਲੇ। ਇਹੀ ਕਿਸੇ ਹੋਰ ਮੇਰੇ ਖਿਆਲ ਪਾਰਟੀ ਨੇ ਲਾਈ ਹੁੰਦੀ ਤੇ ਸੜਕਾਂ ਤੇ ਕੱਪੜੇ ਪਾੜਨੇ ਜਾ ਕੇ ਇਹਨਾਂ ਨੇ। ਪ੍ਰਤਾਪ ਸਿੰਘ ਬਾਜਵਾ ਹੋਰੇ ਵੀ ਕਹਿੰਦੇ ਨਜ਼ਰ ਆਏ ਨੇ, ਪ੍ਰੈਸ ਕਾਨਫਰੰਸ ਕਰੀ ਨੇ, ਉਹ ਕਹਿੰਦੇ ਨੇ ਕਿ ਅਸੀਂ ਪੰਜਾਬ ਸਰਕਾਰ ਦੇ ਨਾਲ ਚਟਾਨ ਵਾਂਗ ਖੜਾਂਗੇ ਜੇਕਰ ਕੋਈ ਪੰਜਾਬ ਦਾ ਮਾਹੌਲ ਖਰਾਬ ਕਰੂ। ਬਿਲਕੁਲ ਗੱਲ ਵਾਜਬ ਹੈ। ਉਹਨਾਂ ਦੀ ਸਰਕਾਰ ਨੇ 25,000 ਫੇਕ ਐਨਕਾਊਂਟਰ ਕੀਤਾ ਹੈ। ਉਹਨਾਂ ਨੇ ਤਾਂ ਮੇਰੇ ਦੇਖਣ 'ਚ ਜਦੋਂ ਜਥੇਦਾਰ ਉਦੋਂ ਪਹਿਲਾਂ ਸੀ, ਉਦੋਂ ਵੀ ਆਪਾਂ ਸੈਂਟਰ 'ਚ ਕਾਂਗਰਸ ਦੀ ਗਵਰਨਮੈਂਟ ਸੀ, ਜਥੇਦਾਰ ਕੌਂਕੇ ਸੀ ਜਿਨ੍ਹਾਂ ਨੂੰ ਕੋ ਕੇ ਮਾਰਿਆ ਗਿਆ ਹੈ। ਉਹਨਾਂ ਦੇ ਰਾਜ ਦੇ ਅੰਦਰ ਤਾਂ ਕਾਂਗਰਸ ਦੀ ਗਵਰਨਮੈਂਟ ਸੀ। ਸੈਂਟਰ ਦੇ ਵਿੱਚ ਜਦੋਂ ਅਕਾਲ ਤਖਤ ਸਾਹਿਬ ਨੂੰ ਜਿੱਥੇ 6ਵੇਂ ਪਾਤਸ਼ਾਹ ਨੇ ਬਣਾਇਆ ਸੀ, ਉਹਦੇ ਤੇ ਬੰਬ ਸੁੱਟੇ ਗਏ ਸੀ। ਉਹ ਤਾਂ ਇੱਕ ਕੰਪਨੀ ਅਲੱਗ ਹੈ ਨਾ ਜੀ। ਉਹ ਤਾਂ ਕਿਤੇ ਵੀ ਨਹੀਂ ਕਹਿੰਦੇ ਕਿ ਬੰਦੇ ਕਤਲ ਕਿਉਂ ਹੁੰਦੇ ਨੇ, ਸਿੱਖ ਕਤਲ ਕਿਉਂ ਹੁੰਦੇ ਨੇ, ਗੁਰਦੁਆਰਿਆਂ ਤੇ ਹਮਲੇ ਕਿਉਂ ਹੁੰਦੇ ਨੇ। ਜਦੋਂ ਪ੍ਰਤਾਪ ਸਿੰਘ ਕੈਰੋਂ ਸੀ, ਸਿੱਖਾਂ ਨੂੰ ਬੜਾ ਮਾਰਿਆ ਕੁੱਟਿਆ ਗਿਆ ਸੀ ਉਦੋਂ। ਪੰਜਾਬੀ ਸੂਬਾ ਕਿਉਂ ਮੰਗਦੇ? 1961 'ਚ ਵੀ ਹਮਲੇ ਹੋਏ ਸੀ ਗੁਰਦੁਆਰਿਆਂ ਦੇ ਉੱਪਰ। ਉਹ ਤਾਂ ਉਹਨਾਂ ਦੀ ਸੋਚ ਹੈ, ਉਹ ਤਾਂ ਨਾਲ ਹੀ ਰਹਿਣੀ ਹੈ। ਕਾਂਗਰਸ ਦੇ ਵਿੱਚੋਂ ਮੈਂ ਸੁਖਪਾਲ ਸਿੰਘ ਖਹਿਰੇ ਦਾ ਨਾਂ ਕਿਉਂ ਲੈ ਰਿਹਾ? ਕਿਤੇ ਨਾ ਕਿਤੇ ਆਦਮੀ ਦਾ ਨਾ ਜਿਹੜਾ ਪਿਛੋਕੜ ਹੁੰਦਾ ਉਹ ਸਾਥ ਦਿੰਦਾ ਹੈ। ਸੁਖਪਾਲ ਸਿੰਘ ਖਹਿਰੇ ਦੇ ਜਿਹੜੇ ਫਾਦਰ ਸੀ ਉਹ ਸਿੱਖ ਮਾਈਂਡਡ ਸੀ, ਤੇ ਫਿਰ ਇਲਾਜ 'ਚ ਤਾਂ ਫਰਕ ਆਉਣਾ ਹੀ ਹੈ ਨਾ ਜੀ ਉਹ ਜੀ। ਸੋ ਉਹ ਸੁਖਪਾਲ ਖਹਿਰੇ ਦਾ ਬੋਲਣਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਦੇਖੋ ਇਹੋ ਜਿਹੇ ਲੀਡਰ ਬੋਲਣਗੇ ਤਾਂ ਉਹ ਸਾਡਾ ਫਾਇਦਾ ਕਰਨਗੇ। ਹੁਣ ਤੁਸੀਂ ਕਰਨਾਟਕਾ ਦੇ ਤਾਮਿਲ ਦੇ ਲੀਡਰ ਲਾਓ, ਉਹ ਆਪਦੇ ਲੋਕਾਂ ਦੇ ਉਲਟ ਨਹੀਂ ਬੋਲਦੇ, ਆਪਦੀ ਸਟੇਟ ਦੇ ਉਲਟ ਨਹੀਂ ਬੋਲਦੇ। ਇਹ ਆਪਦੇ ਲੋਕਾਂ ਦੇ, ਆਪਦੀ ਕੌਮ ਦੇ ਉਲਟ ਬੋਲਦੇ ਨੇ, ਹਮੇਸ਼ਾ ਹੀ ਬੋਲਦੇ ਨੇ ਕਾਂਗਰਸ ਤਾਂ। ਤੇ ਮੈਂ ਤੁਹਾਨੂੰ ਕਹਿ ਕੇ ਹਟਿਆ ਨਾ, ਜੋ 115 'ਚ ਕੋਈ ਬੋਲਿਆ ਹੀ ਨਹੀਂ, 92 ਤਾਂ ਬਿਲਕੁਲ ਹੀ ਨਹੀਂ ਬੋਲੇ। ਇੱਕ ਇਹਨਾਂ ਦਾ ਲੀਡਰ ਹੋਰ ਸੀ ਜਿਹੜਾ ਕਹਿੰਦਾ ਹੁੰਦਾ ਸੀ ਬੇਅਦਬੀ ਕਾਂਡ ਤੇ ਬੋਲਦਾ ਸੀ ਹਮੇਸ਼ਾ, ਪਰ ਉਹ 4-5 ਦਿਨ ਹੋ ਗਏ ਨੇ ਉਹ ਲੀਡਰ ਨੇ ਤਾਂ ਬੋਲਿਆ ਨਹੀਂ MLA ਜੀ। ਉਹ ਇੰਟੈਲੀਜੈਂਟ ਵੀ ਹੈ, ਉਹਨੂੰ ਪਤਾ ਵੀ ਸੀ, ਪਰ NSA ਤੇ ਕਿਉਂ ਨਹੀਂ ਬੋਲਿਆ? ਕੌਣ ਸੀ ਉਹ? ਇਹਨਾਂ ਦੇ ਇਹੀ ਲੀਡਰ ਹੈ, ਅੰਮ੍ਰਿਤਸਰ ਤੋਂ ਹੀ, ਆਪਾਂ ਨਾਂ ਕੀ ਲੈਣਾ। ਕਿਉਂ ਨਹੀਂ ਬੋਲਦਾ? ਉਹ ਤਾਂ ਇੰਟੈਲੀਜੈਂਟ ਬੰਦਾ, ਨੂੰ ਤਾਂ ਪਤਾ NSA ਨਹੀਂ ਬਣਨੀ ਚਾਹੀਦੀ, ਸਾਰਾ ਪਤਾ ਹੈ। ਜਿਹੜੀ ਧਾਰਾ 307 ਬਣਨੀ ਉਹ ਗੱਲ ਅੱਡ ਹੈ। NSA ਤੇ ਕਿਉਂ ਨਹੀਂ ਬੋਲੇ ਜੀ? ਤੁਸੀਂ ਪੰਜਾਬ ਦੇ ਹਮਦਰਦ ਬਣਦੇ ਹੋ, ਤੁਸੀਂ ਕਹਿੰਦੇ ਹੋ ਪੰਜਾਬ ਮੇਰਾ ਹੈ, ਤੁਸੀਂ ਕਹਿੰਦੇ ਹੋ ਸਿੱਖ ਤੁਹਾਡੇ ਨੇ। ਉਹ ਸਿੱਖ ਤਾਂ ਐਡੇ ਭਲੇ ਮਾਨਸ ਨੇ, ਤੁਹਾਨੂੰ ਅਸੀਂ ਮੈਡਲ ਤੇ ਮੈਡਲ ਦਿੱਤੀ ਜਾਂਦੇ ਯਾਰ ਜੀ। ਅਸੀਂ ਤਾਂ ਕਿਤੇ ਤੁਹਾਨੂੰ ਪਿੱਛੇ ਹੀ ਨਹੀਂ ਰੱਖਿਆ। ਅਸੀਂ ਤਾਂ ਅੱਜ ਤੱਕ ਕਿਹਾ ਹੀ ਨਹੀਂ ਤੂੰ ਕਿਹੜੀ ਸਟੇਟ 'ਚੋਂ ਆਇਆ, ਕਿਹੜੀ 'ਚ ਰਹਿਣਾ ਤੂੰ। ਬਿਲਕੁਲ ਅੱਜ ਤੱਕ ਕਸਰ ਨਹੀਂ ਛੱਡੇ ਸਾਡੇ ਸਿੱਖਾਂ ਨੇ। ਤਾਂ ਅੱਜ ਜਿਹੜੇ ਬੰਦਿਆਂ ਨੇ ਸਨਮਾਨਿਤ ਕੀਤਾ, ਉਹ ਸਵਾਲ ਕਿਤੇ ਮੋਬਾਈਲ ਕੀਤਾ ਉਹਨਾਂ ਨੇ ਇੱਕ ਵਾਰੀ? ਜਿਹੜੇ ਜਥੇਦਾਰ ਤੁਹਾਡੇ ਮੈਡਲ ਦੇ ਕੇ ਆਏ ਸੀ, ਉਹਨਾਂ ਨੇ ਮੋਬਾਈਲ ਕੀਤਾ ਕਿ ਭਾਈ ਸਾਹਿਬ ਤੁਸੀਂ ਬੋਲਦੇ ਕਿਉਂ ਨਹੀਂ? NSA ਲੱਗੀ ਆ, ਗਲਤ ਹੈ। ਇੱਕ ਬੰਦੇ ਨੂੰ ਤੁਸੀਂ ਘੇਰਾ ਹੀ ਪਾਇਆ, ਗੱਡੀਆਂ ਪਿੱਛੇ ਅਹੀਂ ਲਾਈਆਂ ਨੇ ਕਿ ਜਿਵੇਂ ਉਹ ਬਹੁਤ ਵੱਡਾ ਕ੍ਰਿਮੀਨਲ ਬੰਦਾ ਹੋਵੇ। ਉਸ ਬੰਦੇ ਦੀ ਬੈਕਗਰਾਉਂਡ ਕੀ ਦੱਸ ਦਿਓ ਤੁਸੀਂ ਮੈਨੂੰ ਜੀ। ਕਿਹੜਾ ਪਰਚਾ ਦਰਜ ਹੈ? ਕੋਈ 302 ਦਾ, ਕੋਈ ਡਕੈਤੀ ਦਾ, ਕੋਈ ਫਰੌਤੀ ਦਾ, ਕੋਈ ਦੂਜੀ ਕੌਮ ਤੇ ਹਮਲਾ ਕਰਨ ਦਾ, ਦੱਸੋ ਨਾ ਕਾਹਦਾ ਹੈ? 307 ਲਾਉਂਗੇ, 353 ਬਣੇਗੀ। ਤੇ ਕੀ 307 ਤੇ 353 ਦੇ ਜਿਹੜੇ ਮੁਲਜ਼ਮ ਹੁੰਦੇ ਨੇ ਪੰਜਾਬ ਦੇ ਅੰਦਰ, ਉਹਨਾਂ ਤੇ ਆਪਾਂ 50,000 ਜਾਂ 20,000 ਫੌਜ ਲੈ ਕੇ ਫੜਦੇ ਆਪਾਂ ਉਹਨਾਂ ਨੂੰ? ਕੀ ਆਪਾਂ ਸਾਰੇ ਪੰਜਾਬ ਨੂੰ ਆਪਾਂ ਅੰਦਰ ਕਰ ਦਿੰਦੇ ਆ, ਯੂਥ ਨੂੰ, ਬੱਚਿਆਂ ਨੂੰ? ਹੁਣ ਦੱਸੋ, ਜਿਹੜਾ 20-21 ਸਾਲ ਦਾ ਮੁੰਡਾ 57 'ਚ ਅੰਦਰ ਰਹਿ ਕੇ ਆਇਆ ਹੈ, ਸਰਦਾਰ ਭਗਵੰਤ ਸਿੰਘ ਮਾਨ, ਇਹ ਆਪਣੀ ਦੇਣ ਹੋ ਗਈ ਹੁਣ। ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਰੱਖਤਾ ਯਾਰ। ਕਹਿੰਦੇ ਕਿ ਜਿਹੜੇ ਬੱਚੇ ਨੇ ਪੜ੍ਹਨ ਦਾ ਟਾਈਮ ਸੀ, ਤੂੰ ਉਹਨੂੰ ਠਾਣਾ ਤੇ ਜੇਲ੍ਹਾਂ ਵਿਖਾਤੀਆਂ। ਕਹਿੰਦੇ ਕਿ ਅਸੀਂ ਤਾਂ ਕਿਹਾ ਸੀਗਾ ਕਿ ਭਾਈ ਅਮਰਤਪਾਲ ਸਿੰਘ ਦਾ ਸਾਥ ਨਾ ਦਿਓ, ਜਿਹੜਾ ਸਾਥ ਦੇਊਗਾ ਪੁਲਿਸ ਨੇ ਪਹਿਲਾਂ ਹੀ ਅਲਰਟ ਕਰਿਆ ਸੀ ਕਿ ਉਸ ਨੂੰ ਅਸੀਂ ਕੋਈ ਬਣਦੀ ਕਾਰਵਾਈ। ਕਿੰਨੇ ਦਿਨ ਪਹਿਲਾਂ ਕਿਹਾ ਸੀ? 15 ਦਿਨ ਪਹਿਲਾਂ ਤਾਂ ਸਿਕਿਉਰਿਟੀ ਦੇ ਰਿਹਾ ਤੁਸੀਂ ਅਮਰਤਪਾਲ ਨੂੰ, ਕਿ ਅਮਰਤਪਾਲ ਨੂੰ ਸਿਕਿਉਰਿਟੀ ਦੇਣੀ ਤੇ ਹਮਲਾ ਹੋ ਜਾਊਗਾ। 15 ਦਿਨ ਪਹਿਲਾਂ ਤਾਂ ਤੁਹਾਨੂੰ ਉਹ ਬੜਾ ਵਧੀਆ ਲੱਗ ਰਿਹਾ ਤੇ 15 ਦਿਨਾਂ ਦੇ ਵਿੱਚ ਕੀ ਟੈਂਕ ਲੈ ਕੇ ਆ ਗਿਆ ਪੰਜਾਬ ਦੇ ਅੰਦਰ ਯਾਰ? ਬੰਦਾ ਤਾਂ ਉਹੀ ਹੈ, ਸਾਹਮਣੇ ਤੁਰਦਾ ਉਹ। ਗੱਲ ਹੁਣ ਉਸ ਦੀ ਨਹੀਂ, ਗੱਲ ਹੈ ਜਿਹੜੇ 20-21 ਸਾਲ ਦੇ ਮੁੰਡੇ ਅੰਦਰ ਬਾਏ ਸੀ। ਕਿਉਂ ਬਾਏ ਸੀ? ਕਿ ਉਹ ਕਿਹੋ ਜਿਹੇ ਸੀ? ਉਹਨਾਂ ਦੀ +1 +2 ਵਾਲੇ ਬੱਚੇ ਸੀ ਉਹ ਜੀ। ਉਹ ਕੀ ਕਹਿਣ ਕਰਕੇ ਫਿਊਚਰ ਜਾ ਕੇ ਜੇਲ੍ਹ 'ਚ ਰਹਿ ਕੇ ਆਏ ਸੀ ਯਾਰ। ਲਿਸਟਾਂ ਉਹਨਾਂ ਦੀਆਂ ਬਣ ਚੁੱਕੀਆਂ ਨੇ।
ਮੈਂ ਫੇਰ ਇਹ ਗੱਲ ਕਰੂੰਗਾ, ਰਾਜ ਸਦਾ ਨਹੀਂ ਰਹਿੰਦੇ ਹੁੰਦੇ। ਐਮਐਲਏ ਜਿੰਨੇ ਬੈਠੇ ਨੇ ਮੂੰਹ ਬੰਦ ਕਰਕੇ ਬੈਠੇ ਹੋ, ਰੱਬ ਦਾ ਵਾਸਤਾ ਆ ਤਾਂ ਪਹਿਲਾਂ ਵੀ ਸਾਡੇ ਕੋਲ ਹੈਗੇ ਸੀ ਜੀ। ਉਹ ਸਾਡੇ ਕੋਲ ਪਹਿਲਾਂ ਹੀ ਹੈਗੇ ਸੀ, ਬੇਅਦਬੀ ਕਰਾਉਣ ਵਾਲੇ ਤੇ ਸਾਰੇ ਕਰਨ ਵਾਲੇ ਪਹਿਲਾਂ ਵੀ ਲੀਡਰ ਹੈਗੇ ਸੀ। ਬਿਲਕੁਲ 25,000 ਫੇਕ ਐਨਕਾਊਂਟਰ ਕਰਨ ਵਾਲੇ ਵੀ ਸਾਡੇ ਕੋਲ ਲੀਡਰ ਹੈਗੇ ਸੀ। ਘਾਟ ਤਾਂ ਇੱਕ ਰਹਿ ਗਈ ਸੀ, ਪੰਜਾਬ ਤੋਂ ਬਾਹਰ ਜੇਲ੍ਹਾਂ 'ਚ ਭੇਜਣ ਨੂੰ ਤੁਸੀਂ ਪੂਰੀ ਕਰਤੀ ਜੀ। ਦੇਖੋ ਕੋਈ ਬੰਦਾ ਕਿਸੇ ਤੋਂ ਝੁਕੇਗਾ, ਪਰ ਅਸੀਂ ਤਾਂ ਆਪਦੀ ਕੌਮ ਲਈ ਬੋਲਣਾ ਹੈ। ਠੀਕ ਆ, ਤੁਹਾਡੇ 'ਚ ਜ਼ੋਰ ਹੈਗਾ, ਵੱਧ ਤੋਂ ਵੱਧ ਤੁਸੀਂ ਮਰਾ ਸਕਦੇ ਹੋ। ਇਹੀ ਹੈ ਨਾ, ਅੱਜ ਸਾਨੂੰ ਮਾਰੋਗੇ ਕੱਲ੍ਹ ਕੋਈ ਹੋਰ ਉੱਠ ਕੇ ਆ ਜਾਏਗਾ। ਬਿਲਕੁਲ ਇਹ ਗੱਲਾਂ ਨਹੀਂ ਰੁਕਣੀਆਂ, ਗੱਲਾਂ ਨਹੀਂ ਖਤਮ ਹੋਣੀਆਂ। ਇਹ ਸਵਾਲ ਤੁਹਾਨੂੰ ਸਦਾ ਤੁਹਾਡੇ ਮੂੰਹ ਤੇ ਰਹਿਣਾ, ਆਮ ਆਦਮੀ ਵਾਲਿਓ। ਜੀ ਹੁਣ ਤੁਸੀਂ ਵੀ ਦੂਜਿਆਂ ਕੋਲ ਤੁਰ ਫਿਰ ਨਹੀਂ ਸਕਣਾ। ਤੁਸੀਂ ਕਿਹੜੇ ਮੂੰਹ ਨਾਲ ਪੰਜਾਬ 'ਚ ਆ ਕੇ ਗੱਲ ਕਰੋਗੇ? ਕਿਹੜੇ ਮੂੰਹ ਨਾਲ ਕਹੋ ਕਰੋਗੇ ਕਿ ਸਿੱਖ ਸਾਡੇ? ਫਿਰ ਕਹਿੰਦੇ ਹੋ ਤੁਸੀਂ ਸਟਾਰਟਿੰਗ ਲਫ਼ਜ਼ ਕਿਹਾ ਸੀ ਕਿ ਖਾਲਿਸਤਾਨ ਕੀ ਹੈ। ਹੁਣ ਇਸ ਦਾ ਜਵਾਬ ਸਵਾਲ ਤੁਸੀਂ ਆਪ ਹੀ ਦੇ ਲਓ ਜੀ ਕਿ 20 ਸਾਲ ਦੇ 18 ਸਾਲ ਦੇ ਸਿੱਖ ਮੁੰਡੇ ਤੁਸੀਂ ਜੇਲ੍ਹਾਂ 'ਚ 5 10 ਦਿਨ ਭਾਈ ਰੱਖੇ ਯਾਰ। ਮੈਨੂੰ ਇਹ ਦੱਸ ਦਿਓ ਇਹਦਾ ਫਿਊਚਰ ਕੈਰੀਅਰ ਕੀ ਸੀ? ਕਿਹੜੇ ਟੀਚਰਾਂ ਦੀ ਸਿੰਗਾਪੁਰ ਤੁਸੀਂ ਟੀਚਰ ਭੇਜੇ ਸੀ, ਸਿੰਗਾਪੁਰ ਤੋਂ ਟੀਚਰ ਤਾਂ ਸਿਖਾਲੇ, ਤੇ ਜਿਹਨਾਂ ਨੂੰ ਅੱਗੇ ਪੜ੍ਹਾਉਣਾ ਸੀ ਉਹ ਤੁਸੀਂ ਜੇਲ੍ਹਾਂ 'ਚ ਸੁੱਟਦੇ। ਟੀਚਰ ਸਿੰਗਾਪੁਰ ਭੇਜਤੇ ਤੇ ਜਵਾਕ ਜਿਹੜੇ ਨੇ ਉਹ ਜੇਲ੍ਹ ਭੇਜਤੇ। ਵਾਹ ਹੋਏ ਆਮ ਆਦਮੀ ਪਾਰਟੀ ਵਾਲੇ। ਜੀ ਬਿਲਕੁਲ। ਤਾਂ ਅਸੀਂ ਅੱਜ ਜਿਹੜੀ ਮੁਲਾਕਾਤ ਆ ਇਹ ਸਪੈਸ਼ਲ ਕੀਤੀ ਹੈ ਕਿਉਂਕਿ ਸ਼ਾਇਦ 18 ਤਰੀਕ ਤੋਂ ਬਾਅਦ ਇਹ ਪਹਿਲੀ ਮੁਲਾਕਾਤ ਹੋਣੀ ਹੈ ਜਿਹੜੀ ਕਿ ਅਮਰਤਪਾਲ ਸਿੰਘ ਤੇ ਵਿਚਾਰ ਚਰਚਾ ਹੋਈ ਆ, ਤੇ ਦੂਸਰੀ ਫਰੀਦਕੋਟ ਦੇ ਵਿੱਚ ਅੱਜ ਬਾਦਲਾਂ ਦੇ ਵੱਲੋਂ ਜਿਹੜਾ ਕਿ ਇੱਕ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਵੱਡਾ ਇਕੱਠ ਕਰਿਆ ਗਿਆ, ਉਸ ਦੇ ਉੱਪਰ ਗੱਲਬਾਤ ਹੋਈ ਆ, ਵਿਚਾਰ ਚਰਚਾ ਹੋਈ ਆ। ਤਾਂ ਅਜਿਹੀ ਵਿਚਾਰ ਚਰਚਾ ਸਮੇਂ-ਸਮੇਂ 'ਤੇ ਹੁੰਦੀ ਰਹੂਗੀ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਆ ਗਏ ਨਿਊਜ਼ ਹੈ ਨਹੀਂ। ਖਾਰਾ ਸਾਹਿਬ, ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ ਕਿੱਥੇ ਖੜਾ ਦੇਖਦੇ ਹੋ, ਕਿਵੇਂ ਦੇਖਦੇ ਹੋ? और अब पंजाब से बड़ी खबर। दरअसल पंजाब पुलिस ने इन अ मैसिव एम्बैरेसमेंट पंजाब पुलिस एंड गवर्नमेंट सेपरेटिस्ट। और अमृतपाल से जुड़ी इस वक्त की बड़ी अपडेट सामने आ रही है। सूत्रों के मुताबिक खबर यह है कि भगोड़ा अमृतपाल विक्टिम ਉਹ ਇੱਕ ਐਡਾ ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਆ, ਪਰ ਜਦ ਕਿ ਬਣਦਾ ਨਹੀਂ ਸੀ। ਉਹ ਖਤਰਨਾਕ ਬਣਦਾ ਨਹੀਂ, ਨਾ ਹੀ ਪੰਜਾਬ ਦਾ ਮਾਹੌਲ ਖਤਰਨਾਕ ਹੈ। ਤੇ ਪੰਜਾਬ ਨੂੰ ਬਰਬਾਦ ਵਿਖਾਉਣ ਵਾਲਾ ਕੌਣ ਹੈ? ਇਹਦਾ ਕਾਰਨ ਕੀ ਮੰਨਦੇ ਹੋ? 307 ਲੱਗ ਜਾਣੀ। 307 ਤਾਂ ਸਾਨੂੰ ਦੇਣ ਲੱਗੇ ਨੇ ਪ੍ਰਸ਼ਾਦ ਆਕੂਏ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ। ਡੈਫੀਨੇਸ਼ਨ ਅਟੈਂਪਟ ਟੂ ਮਰਡਰ। ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ। ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ, ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ, ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ। ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫੇਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ, ਫੇਰ ਕੀ ਹੋਇਆ ਜੇ ਰਾਮ ਰੀਤ ਦੀ ਸਪੋਰਟ ਕਰਤੀ। ਇਹ ਤਾਂ ਉਹ ਸਿੱਖ ਸੀ। ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ ਕਿ ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50,000 ਬੰਦਾ ਲੈ ਕੇ ਚੱਲਦੇ ਹੋ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ ਗਿਆ, ਉਹ ਬੇਅਦਬੀ ਕੀਤੀ ਗਈ ਜਿਹੜੀ ਇਸ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ। ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ। ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦਾ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ। NSA ਐਕਟ ਦਾ ਮਤਲਬ ਕੀ ਆ? ਅਕਾਲੀ ਦਲ ਨੂੰ ਕੋਸਦੇ ਆ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ। ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ, ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਕਿ ਅਸੀਂ ਪਿੱਛੇ ਨਹੀਂ ਰਹੇ। ਪਰ ਆਹ ਨਹੀਂ ਸੀ
ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬੰਦੀ ਐਨਐਸਏ ਕਿਉਂ ਲਵਾਣੀ? ਏਕੇਐਫ ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ, ਏਕੇਐਫ ਉਸ ਦੇ ਘਰ ਦੇ ਮੂਹਰੇ ਲਿਖਿਆ ਮਿਲੇਗਾ। ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ, ਕਹਿੰਦੇ ਕਿ ਅਮਰਪਾਲ ਸਿੰਘ ਤਾਂ ਭਗੌੜਾ ਹੈਗਾ, ਕਹਿੰਦੇ ਪਰ ਉਸਦੇ ਸਾਥੀ ਆ ਜਿਹੜੇ ਉਹ ਚੱਕੇ ਜਾ ਰਹੇ ਆ। ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ। ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਹੈਗਾ, ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲਾਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? 84 ਤੈਨੂੰ ਬਾਅਦ ਚ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ। ਉਹ 1955 ਚ ਹਮਲਾ ਹੋ ਜਾਂਦਾ। ਉਸ ਤੋਂ ਬਾਅਦ ਗੁਰਦੁਆਰੇ ਤੇ ਲਗਾਤਾਰ ਹਮਲੇ ਹੋ ਰਹੇ। ਸਿੱਖ ਕਰੇ ਤੇ ਕੀ ਕਰੇ? ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ ਸਾਡੇ ਉਲਟ ਬੋਲਿਆ ਜਾ ਕੇ ਕਿ ਕੁਝ ਬੰਦੇ ਨੇ ਜੀ ਉਹਨਾਂ ਦੀ ਆਈਐਸਆਈ ਨਾਲ ਸੰਬੰਧ। ਤੁਹਾਡੇ ਸੰਬੰਧ ਹੈਗੇ ਨੇ ਜਿਵੇਂ ਉਹ ਬੋਲਦੇ ਨੇ? ਸਾਡੇ ਸੰਬੰਧ ਤਾਂ ਜਿਹੜੇ ਆ, ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ? ਸਾਡੇ ਤਾਂ ਆਪਦੇ ਬੜੇ ਮਾੜੇ ਲੈ ਮੈਂ ਲਗਾਤਾਰ ਬੋਲੀ ਜਾਵਾਂਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣ। ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ, ਉਹ ਸਾਰੇ ਬੰਦੇ ਬਰੀ। ਅੰਮ੍ਰਿਤਪਾਲ ਸਿੰਘ ਦੀਆਂ ਲੋਕੇਸ਼ਨਾਂ ਵਾਇਰਲ ਹੋ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ। ਗੱਲ ਐਨਐਸਏ ਦੀ, ਨੈਸ਼ਨਲ ਸਿਕਿਉਰਿਟੀ ਐਕਟ, ਉਹ ਕਿਉਂ ਲਾਇਆ ਗਿਆ? ਗੁੱਸਾ ਤਾਂ ਉਸ ਚੀਜ਼ ਦਾ। ਫਰੈਂਕਲੀ ਮੈਂ ਤੁਹਾਨੂੰ ਦੱਸਦਾ, ਮੈਨੂੰ ਤਾਂ ਪੂਰਾ ਇਸ ਚੀਜ਼ ਦਾ ਮਨ ਚ। ਹੁਣ ਦੱਸੋ, ਜਿਹੜਾ 20-21 ਸਾਲ ਦਾ ਮੁੰਡਾ 57 ਚ ਅੰਦਰ ਰਹਿ ਕੇ ਆਇਆ ਹੈ, ਸਰਦਾਰ ਭਗਵੰਤ ਸਿੰਘ ਮਾਨ, ਇਹ ਆਪਣੀ ਦੇਣ ਹੋ ਗਈ। ਹੁਣ ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਸੋ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਪੰਜਾਬ ਦਾ ਮਾਹੌਲ ਕੀ ਆ, ਪੰਜਾਬ ਦੇ ਵਿੱਚ ਵਰਤਾਂਤ ਕੀ ਸਿਰਜਿਆ ਜਾ ਰਿਹਾ। ਤਾਂ ਪੰਜਾਬ ਦੇ ਬੇਸ਼ੱਕ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਵੱਡੇ ਅਦਾਰਿਆਂ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਪੰਜਾਬ ਪੁਲਿਸ ਦੀ ਗੱਲ ਕਰ ਲਈਏ, ਜਾਂ ਬੇਸ਼ੱਕ ਅਸੀਂ ਰਾਜਨੀਤਿਕ ਧਿਰਾਂ ਦੀ ਗੱਲ ਕਰ ਲਈਏ, ਤਾਂ ਹਰ ਪਾਸੇ ਚਰਚਾ ਇੱਕੋ ਆ, ਹਰ ਇੱਕ ਦੇ ਬੁੱਲਾਂ ਤੇ ਨਾਮ ਇੱਕੋ ਆ ਕਿ ਅਮਰਤਪਾਲ ਸਿੰਘ ਆਖਰ ਹੈ ਕਿੱਥੇ। ਤਾਂ ਦੂਸਰੇ ਪਾਸੇ ਜੇਕਰ ਅਸੀਂ ਗੱਲ ਕਰਦੇ ਹਾਂ ਅੱਜ ਦੀ, ਤਾਂ ਅੱਜ ਫਰੀਦਕੋਟ ਦੇ ਵਿੱਚ ਇੱਕ ਇਕੱਠ ਹੁੰਦਾ, ਵੱਡਾ ਇਕੱਠ ਹੁੰਦਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਕੀਤਾ ਜਾਂਦਾ। ਤਾਂ ਉਸ ਫਰੀਦਕੋਟ ਦੇ ਵਿੱਚ ਜਿਹੜਾ ਇਕੱਠ ਹੁੰਦਾ, ਉਸ ਦਾ ਕਾਰਨ ਕੀ ਸੀ? ਤਾਂ ਸਾਡੇ ਨਾਲ ਇਹਨਾਂ ਸਾਰੇ ਮੁੱਦਿਆਂ ਦੇ ਉੱਪਰ ਐਡਵੋਕੇਟ ਹਰਪਾਲ ਸਿੰਘ ਖਾਰਾ ਮੌਜੂਦ ਨੇ। ਅਸੀਂ ਪਹਿਲਾਂ ਸਵਾਗਤ ਕਰਾਂਗੇ ਇੰਡੋਜ਼ ਟੀਵੀ ਤੇ। ਜੀ ਬਹੁਤ ਬਹੁਤ ਸਵਾਗਤ ਹੈ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਜੀ। ਖਾਰਾ ਸਾਹਿਬ, ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ, ਕਿੱਥੇ ਖੜਾ ਦੇਖਦੇ ਹੋ, ਕਿਵੇਂ ਦੇਖਦੇ ਹੋ? ਦੇਖੋ ਜੀ, ਪੰਜਾਬ ਦਾ ਮਾਹੌਲ ਹੈ ਜਿਹੜਾ, ਉਹ ਇੱਕ ਐਡਾ ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਹਾਂ, ਪਰ ਜਦ ਕਿ ਬਣਦਾ ਨਹੀਂ ਸੀ। ਉਹ ਖਤਰਨਾਕ ਬਣਦਾ ਨਹੀਂ, ਨਾ ਹੀ ਪੰਜਾਬ ਦਾ ਮਾਹੌਲ ਖਤਰਨਾਕ ਹੈ। ਇਹਨੂੰ ਕੌਣ ਦਿਖਾ ਰਿਹਾ ਵਰਲਡ ਦੇ ਵਿੱਚ? ਜੀ, ਦੁਨੀਆ ਦੇ ਉੱਪਰ ਜੇ ਕਿਤੇ ਕੋਈ ਮੋਬਾਈਲ ਆਉਂਦਾ ਤਾਂ ਇੱਕੋ ਮੋਬਾਈਲ ਆਉਂਦਾ ਕਿ ਪੰਜਾਬ 'ਚ ਅੱਗ ਲੱਗੀ ਹੋਈ ਹੈ। ਤੇ ਪੰਜਾਬ ਨੂੰ ਬਰਬਾਦ ਵਿਖਾਉਣ ਵਾਲਾ ਕੌਣ ਹੈ? ਪੰਜਾਬ ਦੀ ਬਰਬਾਦੀ ਵਿਖਾ ਕੇ ਫਾਇਦਾ ਕਿਹਨੂੰ ਹੈ? ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਪੰਜਾਬ ਨੂੰ ਨਿਸ਼ਾਨੇ ਤੇ ਕੌਣ ਬਣਾ ਰਿਹਾ ਹੈ। ਤੇ ਹਰ ਵਾਰ ਪਿਛਲੇ 75 ਸਾਲਾਂ 'ਚ ਇਹੀ ਹੋਇਆ ਹੈ। ਜਦ ਵੀ ਕਿਸੇ ਨੇ ਵੋਟ ਲੈਣੀ ਹੈ ਸੈਂਟਰ ਦੇ ਅੰਦਰ, ਤਾਂ ਇੱਕ ਲਫ਼ਜ਼ ਆਉਂਦਾ ਕਿ ਪੰਜਾਬ ਦਾ ਬੁਰਾ ਹਾਲ ਹੈ, ਪੰਜਾਬ ਤੇ ਅਸੀਂ ਕਾਬੂ ਪਾ ਲਿਆ। ਪੰਜਾਬ ਤੇ ਕਾਬੂ ਕੀ ਬਣਾ? ਪੰਜਾਬ ਤਾਂ ਵੈਸੇ ਹੀ ਬੜਾ ਵਧੀਆ। ਖਾਰਾ ਸਾਹਿਬ, ਅਜਿਹਾ ਕਿਉਂ ਹੁੰਦਾ? ਫਿਰ ਪੰਜਾਬ ਨੂੰ ਹੀ ਕਿਉਂ ਅਜਿਹਾ ਪੇਸ਼ ਕੀਤਾ ਜਾਂਦਾ? ਕਿਉਂਕਿ ਪੰਜਾਬ ਦੇ ਲੋਕ ਜਾਂ ਜੁਝਾਰੂ ਨੇ, ਜਾਂ ਫਿਰ ਪੰਜਾਬ ਦੇ ਲੋਕ ਮਿਹਨਤੀ ਨੇ? ਸ਼ੁਰੂ ਤੋਂ ਲੈ ਕੇ, ਅੱਜ ਤੋਂ ਨਹੀਂ, ਕਈ 100 ਸਾਲ ਤੋਂ ਲੈ ਕੇ ਪੰਜਾਬ ਨੇ ਹਮੇਸ਼ਾ ਹੀ ਵਿਦਰੋਹ ਕੀਤਾ ਹੈ। ਜਿਹੜੀ ਵੀ ਹਕੂਮਤ ਆਈ ਹੈ, ਜਿਹੜੀ ਹਕੂਮਤ ਨੇ ਜ਼ਬਰ ਤੇ ਜ਼ੁਲਮ ਕੀਤਾ ਜਾਂ ਤੰਗ ਪਰੇਸ਼ਾਨ ਕੀਤਾ ਹੈ, ਤਾਂ ਪੰਜਾਬ ਨੇ ਸਭ ਤੋਂ ਪਹਿਲਾਂ ਉਸ ਦਾ ਵਿਰੋਧ ਕੀਤਾ ਹੈ। ਜੀ, ਉਹ ਚਾਹੇ ਲਹਿੰਦੇ ਸਾਈਡ ਤੋਂ ਹੋਵੇ, ਚਾਹੇ ਚੜ੍ਹਦੇ ਸਾਈਡ ਤੋਂ ਹੋਵੇ। ਪੰਜਾਬ ਨੇ ਹਮੇਸ਼ਾ ਉਹਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਹੈ, ਸਿਰ ਨਹੀਂ ਝੁਕਾਇਆ ਪੰਜਾਬ ਨੇ। ਤੇ ਪੰਜਾਬ, ਦੂਸਰੀ ਗੱਲ ਇਹ ਹੈ ਕਿ ਪੰਜਾਬ ਨੂੰ ਜ਼ਿਆਦਾਤਰ ਸਿੱਖਾਂ ਦੀ ਸਟੇਟ ਹੀ ਮੰਨਿਆ ਜਾਂਦਾ। ਇੱਥੇ ਬਹੁਮਤ ਸਿੱਖਾਂ ਦੀ ਕਰਕੇ ਇੱਕ ਆਉਂਦਾ ਕਿ ਸਿੱਖ ਸਟੇਟ ਹੈ। ਦੂਸਰਾ, ਹਮੇਸ਼ਾ ਹਕੂਮਤਾਂ ਨੂੰ ਇੱਕ ਡਰ ਹੁੰਦਾ ਹੈ ਪੰਜਾਬ ਨੂੰ ਦਬਾਇਆ ਜਾਵੇ। ਜੇ ਕਿਤੇ ਪੰਜਾਬ ਉੱਠ ਖਲੋਤਾ ਤੇ ਕੱਲ ਨੂੰ ਜੋ ਅਸੀਂ ਕਰਨਾ ਹੈ ਉਹ ਸਾਡੀ ਰੁਕਾਵਟ ਬਣੇਗੀ। ਜੀ, ਕਿਉਂਕਿ ਇਹਨਾਂ ਦੇ ਕੁਝ ਬੰਦੇ ਕਹਿੰਦੇ ਨੇ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ। ਕਿਉਂ ਨਾ ਸਿੱਖਾਂ ਤੇ ਅਜਿਹਾ ਡਰ ਪਾਇਆ ਜਾਵੇ, ਆਰਮੀ ਲਾ ਕੇ ਸਿੱਖਾਂ ਨੂੰ ਕੁੱਟ-ਕੁੱਟ ਕੇ
ਸੜਕਾਂ ਤੋਂ ਭਜਾਇਆ ਜਾਂਦਾ ਹੈ। ਕੱਲ ਪਰਸੋਂ ਦੀ ਗੱਲ ਆ ਮੇਰੇ ਦੇਖਣ 'ਚ ਜੋ ਉੱਥੇ ਹਰੀਕੇ ਹੈਡ ਤੇ ਹੋਇਆ ਹੈ ਕਿ ਉੱਥੇ ਗੱਡੀਆਂ ਤੋੜੀਆਂ ਗਈਆਂ, ਮੋਟਰਸਾਈਕਲ ਤੋੜੇ ਗਏ। ਅਸੀਂ ਯਾਰ ਉੱਥੇ ਕੌਣ ਬੰਦਾ ਬੈਠਾ ਸੀ ਯਾਰ ਜੀ? ਉੱਥੇ ਤਾਂ ਪੰਜਾਬ ਦੇ ਲੋਕ ਸੀ, ਇੱਕ ਪ੍ਰੋਟੈਸਟ ਕਰ ਰਹੇ ਸੀ, ਸਾਇਲੈਂਟ ਪ੍ਰੋਟੈਸਟ ਕਰ ਰਹੇ ਸੀ। ਉੱਥੇ ਇੰਨਾ ਬੁਰਾ ਹਾਲ ਹੈ ਜੀ, ਉਲਟਾ ਉਹਨਾਂ ਤੇ 307 ਦਾ ਪਰਚਾ ਬਣਾਤਾ। ਇਹਦਾ ਕਾਰਨ ਕੀ ਮੰਨਦੇ ਹੋ? 307 ਲੱਗ ਜਾਣੀ 307 ਤਾਂ ਸਾਨੂੰ ਦੇਣ ਲੱਗ ਗਏ ਨੇ ਪ੍ਰਸ਼ਾਦ ਆਕੂਏ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ ਜੀ। ਮਹੀਨੇ ਲਈ ਜਿਹੜਾ ਇਹਨਾਂ ਨੂੰ ਹੁੰਦਾ ਕਿ ਪੰਜਾਬ ਦੇ ਵਿੱਚ ਸਾਡੇ ਲਈ ਬੋਲਣ ਵਾਲਾ ਕੋਈ ਨਹੀਂ, ਉਹ ਤਾਂ ਬੰਦੇ ਅੰਦਰ ਗਏ, ਜਿਹੜੇ ਬਾਹਰ ਬੈਠੇ ਨੇ ਉਹ ਡਰ ਜਾਂਦੇ ਨੇ ਕਿਉਂਕਿ 307 ਦਾ ਡੈਫੀਨੇਸ਼ਨ ਹੈ ਅਟੈਂਪਟ ਟੂ ਮਰਡਰ। ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ ਜੀ। 307 ਲਾ ਦਿਓ, ਲੋੜ ਹੀ ਨਹੀਂ ਪੈਂਦੀ ਤੁਹਾਨੂੰ ਕਿਸੇ ਚੀਜ਼ ਦੀ। ਸੋ ਉਹ ਧਾਰਾ ਬੜੀ ਖਤਰਨਾਕ ਲਾਈ ਹੈ, ਜਿੰਦੇ ਅੰਦਰ ਮਹੀਨੇ ਤੋਂ ਪਹਿਲਾਂ ਘੱਟੋ ਘੱਟ ਜ਼ਮਾਨਤ ਨਹੀਂ ਕਿਸੇ ਦੀ ਹੋਣੀ। ਸੋ ਪੰਜਾਬ ਨੂੰ ਇੱਕ ਮੈਂ ਕਹੂੰਗਾ ਭੱਠੀ ਵਾਂਗੂ ਇਹਨੂੰ ਬਾਲਿਆ ਗਿਆ, ਭੱਠੀ 'ਚ ਸੁੱਟਿਆ ਗਿਆ ਇਹਨੂੰ, ਜਿਵੇਂ ਅੰਨੇ ਖੂਹ ਚਿੱਟਾ ਡਲੇ ਮਾਰੀ ਚਲੋ, ਕੋਈ ਸੁਣਵਾਈ ਨਹੀਂ ਹੋਣੀ ਹਿੰਦੁਸਤਾਨ ਦੇ ਵਿੱਚ, ਕੋਈ ਸੁਣਵਾਈ ਨਹੀਂ ਕਿਸੇ ਦੀ ਜੀ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਜਿਹੜੀ ਸੈਂਟਰ ਦੀ ਗਵਰਨਮੈਂਟ ਉਹੀ ਹੋਈ ਹੈ, ਚਾਹੇ ਕਿਸੇ ਦੀ ਵੀ ਹੋਵੇ, ਨਿਸ਼ਾਨਾ ਪੰਜਾਬ ਹੀ ਰਿਹਾ ਹੈ। ਸੋ ਇਹ ਸੋਚ ਬੜੀ ਮਾੜੀ ਹੈ, ਜੋ ਸੋਚ ਇਹਨਾਂ ਦੀ ਅਗੇਂਸਟ ਸਿੱਖ ਹੈ, ਨਾ ਕਿ ਕਿਸੇ ਹੋਰ ਦੇ ਹੈ, ਕੱਲੀ ਸਿੱਖ ਦੇ ਖਿਲਾਫ ਹੈ। ਤੇ ਸਿੱਖ ਨੂੰ ਪੰਜਾਬ ਨਾਲ ਜੋੜ ਕੇ ਵੇਖਿਆ ਜਾਂਦਾ। ਜੇਕਰ ਗੱਲ ਕਰੀਏ ਅੱਜ ਫਰੀਦਕੋਟ ਦੇ ਵਿੱਚ ਕਾਫੀ ਵੱਡੀ ਜਿਹੜਾ ਕਿ ਇਕੱਠ ਹੋਇਆ, ਬਹਿਮਲ ਕਲਾਂ ਦਾ ਜਿਹੜਾ ਕਿ ਇਨਸਾਫ ਦੀ ਗੱਲ ਕੀਤੀ ਜਾ ਰਹੀ ਸੀ, ਸਰਕਾਰ ਦੇ ਵੱਲੋਂ ਪਟੀਸ਼ਨਾਂ ਵੀ ਦਾਇਰ ਕੀਤੀਆਂ ਗਈਆਂ। ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ, ਉਸ ਬਾਰੇ ਕੀ ਕਹਿਣਾ ਹੈਗਾ? ਦੇਖੋ ਅੱਜ ਇੱਕ ਮੁਲਜ਼ਮ ਪੇਸ਼ ਨਹੀਂ ਹੋਏ, ਇੱਕ ਮੁਲਜ਼ਮਾਂ ਦਾ ਰਵੱਈਆ ਨਹੀਂ ਸੀ ਅੱਜ ਜੀ। ਉਹ ਤਾਂ ਇੱਕ ਜਿਵੇਂ ਆਪਾਂ ਕਹਿ ਦਈਏ ਚੜ ਕੇ ਆਉਣੇ ਕਿਸੇ ਚੀਜ਼ ਤੇ, ਉਹ ਤਾਂ ਉਸ ਤਰ੍ਹਾਂ ਹੋਈਆਂ ਨੇ ਜਿਹੜੀਆਂ ਪਾਰਟੀਆਂ ਸੀ। ਉਹ ਤਾਂ 20-50 ਹਜ਼ਾਰ ਬੰਦਾ ਸਾਰੇ ਪੰਜਾਬ ਚੋਂ ਹੈ, ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ, ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ ਜੀ, ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ ਸਾਈਡਾਂ ਤੋਂ। ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ 'ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫੇਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ, ਫੇਰ ਕੀ ਹੋਇਆ ਜੇ ਰਾਮ ਰਹੀਮ ਦੀ ਸਪੋਰਟ ਕਰਤੀ ਹੈ। ਤਾਂ ਇਹ ਤਾਂ ਉਹ ਸਿੱਖ ਸੀ, ਇਹ ਤਾਂ ਉਹ ਸਿੱਖ ਨੇ ਜਿਨ੍ਹਾਂ ਦੇ ਚਿਹਰੇ ਤੇ ਸਿੱਖਾਂ ਦਾ ਇੱਕ ਨਕਾਬ ਹੈ ਤਾਂ ਉਹ ਸਰਸੇ ਵਾਲੇ ਦੇ ਚੇਲੇ ਨੇ ਸਾਰੇ। ਕੀ ਮੰਨਦੇ ਹੋ ਅਦਾਲਤਾਂ ਦੇ ਵੱਲੋਂ ਗਾਊਂ ਜ਼ਮਾਨਤਾਂ ਮਿਲੀਆਂ ਨੇ ਉਹਨਾਂ ਨੂੰ? ਦੇਖੋ ਅਦਾਲਤ ਨੇ ਜ਼ਮਾਨਤ ਕਰਤੀ ਤੇ ਤੁਸੀਂ ਯਾਰ ਅਦਾਲਤ ਤੇ ਚੜ ਕੇ ਆਓਗੇ, ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ? ਕੀ ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50 ਹਜ਼ਾਰ ਬੰਦਾ ਲੈ ਕੇ ਚੱਲਦੇ ਹੋ? ਅੱਜ ਦਿਖਾਉਣ ਕੀ ਆਏ ਸੀ? ਅੱਜ ਕਾਹਦੀ ਖੁਸ਼ੀ ਸੀ? ਸੋ ਇਹ ਬਹੁਤ ਗਲਤ ਹੈ। ਅਸੀਂ ਗਏ ਆ, ਅਸੀਂ 3 ਬੰਦੇ ਸੀ, ਇੰਨਾ ਜ਼ਿਆਦਾ ਰਸ਼ ਸੀ, ਸਾਡੀ ਤਾਂ ਐਂਟਰੀ ਨਹੀਂ ਕਿਤੇ ਹੋਈ ਜੀ। ਤੇ ਮਦਈ ਪਾਰਟੀ ਸਾਰੇ ਜਿਹੜੇ ਘਬਰਾਏ ਹੋਏ ਸੀ ਉਹਨਾਂ ਨੂੰ ਵੀ ਆਹ ਸੀ ਕਿ ਜੇ ਇਸ ਤਰ੍ਹਾਂ ਹੋ ਗਿਆ ਤੇ ਅਸੀਂ ਕੇਸ ਕਿਵੇਂ ਲੜਾਂਗੇ। ਸੋ ਅੱਜ ਜਿਹੜੇ ਮਦਈ ਪਾਰਟੀ ਸੁਖਰਾਜ ਸਿੰਘ ਵੱਲੋਂ ਵੀ ਇਹ ਕਿਹਾ ਗਿਆ ਕਿ ਉਹ ਜਿਹੜਾ ਪੰਜਾਬ ਰਹਿਣਾ ਹਾਈ ਕੋਰਟ ਜਾ ਕੇ ਇੱਕ ਰਿਕੁਐਸਟ ਕਰੂਗਾ, ਜਾਂ ਜਿਹੜਾ ਅਜੀਤ ਸਿੰਘ ਹੈ ਉਹ ਇੰਜਰਡ ਹੈ ਇਸ ਕੇਸ ਦੇ ਅੰਦਰ, ਉਹ ਰਿਕੁਐਸਟ ਕਰੂਗਾ ਅਦਾਲਤ ਨੂੰ ਜਾ ਕੇ। ਜਿਹੜਾ ਮੈਨੂੰ ਪਤਾ ਲੱਗਿਆ ਉਹਨਾਂ ਦਾ ਮੈਸੇਜ ਵੀ ਆਇਆ ਮੈਨੂੰ ਕਿ ਅਸੀਂ ਰਿਕੁਐਸਟ ਕਰਾਂਗੇ ਅਦਾਲਤ ਨੂੰ ਜਾ ਕੇ ਕਿ ਪਰਚਾ ਇਹਨਾਂ ਸਾਰੀ ਜਿਹੜੀ ਬੇਲ ਆ ਕੈਂਸਲ ਕੀਤੀ ਜਾਵੇ। ਜੇ ਇਹਦੀ ਬੇਲ ਕੈਂਸਲ ਨਾ ਕੀਤੀ, ਕੱਲ੍ਹ ਨੂੰ 1-2 ਲੱਖ ਬੰਦਾ ਲੈ ਆਇਆ, ਇਹ ਤਾਂ ਪਾਰਟੀ ਮਦਈ ਨੂੰ ਤਾਂ ਮਰਾ ਸਕਦੇ ਨੇ ਲੋਕ, ਕੁੱਟ ਵੀ ਸਕਦੇ ਨੇ, ਗਲ ਪੈ ਸਕਦੇ ਨੇ। ਕਿਵੇਂ ਜਸਟਿਸ ਮਿਲੇਗਾ? ਕਿਉਂਕਿ ਦੂਸਰੀ ਸਾਈਡ ਤੇ ਹੈ ਤਾਂ ਉਹ ਸਿੱਖ ਨੇ ਨਾ ਜੀ, ਚਾਹੇ ਉਹ ਕਿਸੇ ਦੇ ਡੇਰੇ ਦੇ ਉਪਾਸ਼ਕ ਨੇ ਜਿਹੜੇ ਪਿੱਛੇ ਆਏ ਨੇ, ਬਿਲਕੁਲ, ਚਾਹੇ ਕਿਸੇ ਡੇਰੇ ਦੇ ਹੋਣ, ਕਿਉਂਕਿ ਜਿਹੜਾ ਸਿੱਖ ਹੈ ਉਹ ਨਹੀਂ ਆਉਂਦਾ ਪਿੱਛੇ। ਸਿੱਖ ਤਾਂ ਉਹ ਤਾਂ ਗੁਰੂ ਘਰ ਨੂੰ ਮੰਨਣ ਵਾਲਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਜਿਹੜਾ ਸਿੱਖ ਹੈ, ਉਹ ਪਿੱਛੇ ਕਿਹੜੇ ਮੂੰਹ ਨਾਲ ਆਵੇਗਾ? ਕਿਉਂਕਿ ਅਸੀਂ ਸੋਚਿਆ ਵੀ ਹੈ ਕਿ ਇਹਨਾਂ ਦੇ ਮਗਰ ਸਿੱਖ ਨਹੀਂ ਆ ਸਕਦਾ। ਖਰਾ ਸਾਹਿਬ ਜੇ ਗੱਲ ਕਰੀਏ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਦੇਖੋ ਗੱਲ ਇਸ ਤਰ੍ਹਾਂ ਹੈ, ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦੇ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ, ਪਰਚੇ ਦਰਜ ਹੋਣੇ ਸੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ, ਪਰਚੇ ਦਰਜ ਹੋਣੇ ਸੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਮੰਨਿਆ ਹੈ।
ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਹੈ, ਹੂੰ ਪਰਚੇ ਤਾਂ ਉਹਨਾਂ ਦੇ ਦਰਜ ਹੋਣੇ ਸੀ। ਉਹ ਕਹਿੰਦੇ ਅਸੀਂ ਵੀ ਮੰਨਦੇ ਹਾਂ, ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ। ਕਿਹਨੇ ਕਿਹਾ ਹੈ? ਬਾਦਲ ਕੇ ਕਹਿੰਦੇ ਨੇ। ਦੇਖੋ ਜੇ ਮੰਨਿਆ ਹੁੰਦਾ ਤੇ ਫਿਰ 2015 ਚ ਕਿਸੇ ਦੀ ਜ਼ਰੂਰਤ ਨਹੀਂ ਸੀ ਕਿ ਉਹ ਪ੍ਰੇਮੀ ਲੁਕੇ ਰਹਿੰਦੇ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ ਗਿਆ, ਉਹ ਬੇਅਦਬੀ ਕੀਤੀ ਗਈ ਜਿਹੜੀ ਹੈ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ। ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ, ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ ਇਹਨਾਂ ਦੀ। ਤੇ ਉਸ ਆਦਮੀ ਨੂੰ ਸਾਰੀ ਚੀਜ਼ ਦਾ ਪਤਾ ਹੋਵੇ ਪੰਜਾਬ ਦੇ ਅੰਦਰ ਤੇ ਦੋਸ਼ੀ ਫੜੇ ਨਾ ਜਾਣ, ਇਹ ਕਿੱਥੇ ਲਿਖਿਆ? ਮੈਂ ਨਹੀਂ ਕਹਿੰਦਾ ਉਹਨਾਂ ਦੇ ਮਗਰ ਸਿੱਖ ਆਉਂਦੇ ਨੇ, ਸਾਡੇ ਪੰਜਾਬ ਦਾ ਸਿੱਖ ਮਰ ਜਾਏਗਾ। ਉਹ ਗੁਰੂ ਗ੍ਰੰਥ ਸਾਹਿਬ ਦੀ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ, ਜਾਂ ਡੇਰੇ ਵਾਲੇ ਦੇ ਨੇੜੇ ਨਹੀਂ ਜਾਂਦਾ ਕਿਤੇ ਵੀ, ਜਾਂ ਉਹਨਾਂ ਨੂੰ ਬਚਾਉਣ ਵਾਲਿਆਂ ਦੀ ਸਪੋਰਟ ਨਹੀਂ ਕਰਦਾ। ਇਹ ਤਾਂ ਮੇਰੇ ਦੇਖਣ ਦੇ ਵਿੱਚ ਸ਼ਾਇਦ ਸਾਰੇ, ਮੈਨੂੰ ਲੱਗਦਾ ਕਿ ਜ਼ਿਆਦਾਤਰ ਮੇਰੇ ਦੇ ਰਾਮ ਰੀਮ ਦੇ ਚੇਲੇ ਹੋ ਸਕਦੇ ਨੇ। ਗੁਰੂ ਗ੍ਰੰਥ ਸਾਹਿਬ ਨੂੰ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਣ ਵਾਲੇ ਐਡੀ ਵੱਡੀ ਜਿਹੜੇ ਗਿਰੀ ਜ਼ਮੀਰ ਵਾਲੇ ਬੰਦੇ ਸਾਡੇ ਨਹੀਂ ਹੋ ਸਕਦੇ। ਤਾਂ ਅਸੀਂ ਜਿਹੜੀ ਗੱਲਬਾਤ ਉਹ ਕਰ ਰਹੇ ਹਾਂ, ਫਰੀਦਕੋਟ ਦੇ ਵਿੱਚ ਜਿਹੜਾ ਇਕੱਠ ਹੋਇਆ ਉਸ ਨੂੰ ਲੈ ਕੇ ਕਾਫੀ ਜਿਹੜੀ ਕਿ ਚਰਚਾ ਹੋਈ ਆ, ਕਿਉਂਕਿ ਚਰਚਾ ਮੈਨੂੰ ਨਹੀਂ ਲੱਗਦਾ ਕਿ ਇਦੋਂ ਗਾਹਾਂ ਹੋਣੀ ਚਾਹੀਦੀ ਹੈ ਜਾਂ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਇਕੱਠ ਦੀ ਜਿਹੜੀ ਗੱਲ ਕਰੀ ਆ। ਤਾਂ ਇਸ ਦੇ ਨਾਲ ਹੀ ਖਰਾ ਸਾਹਿਬ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਾਫੀ ਮੁੰਡਿਆਂ ਦੇ ਉੱਪਰ NSA ਜਿਹੜਾ ਕਿ ਨੈਸ਼ਨਲ ਸਿਕਿਉਰਿਟੀ ਐਕਟ ਦੇ ਅਧੀਨ ਮੁੰਡੇ ਚੁੱਕੇ ਗਏ ਨੇ, ਉਸ ਬਾਰੇ ਕੀ ਆ, ਉਸ ਦਾ ਕੀ ਮਤਲਬ ਸੀਗਾ, ਜਿਹੜਾ ਕਿ NSA ਐਕਟ ਦਾ ਮਤਲਬ ਕੀ ਆ ਪੂਰਾ? ਦੇਖੋ ਗੱਲ ਇਹ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਜੇ ਕੋਈ ਨੈਸ਼ਨਲ ਤੌਰ 'ਤੇ ਕਿਸੇ ਨੂੰ ਕੋਈ ਡਰ ਹੈ, ਇਸ ਦੇਸ਼ ਨੂੰ ਡਰ ਹੈ, ਤਾਂ ਇਸ ਟਾਈਪ ਦੀਆਂ ਉਹ ਡੈਫੀਨੇਸ਼ਨ 'ਚ ਆਉਂਦਾ ਹੈ। ਪਰ ਜੇ ਅਸੀਂ ਅਕਾਲੀ ਦਲ ਨੂੰ ਕੋਸਦੇ ਹਾਂ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ, ਤਾਂ ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਉਹ ਸਰਕਾਰ ਜਿੱਤ ਕੇ ਆਏ ਨੇ, 1 ਸਾਲ ਉਹਨਾਂ ਨੇ ਕੱਢਿਆ ਹੈ, ਉਹ ਵੀ ਦਿਖਾਉਣਾ ਉਹਨਾਂ ਨੇ ਸੈਂਟਰ ਨੂੰ ਕਿ ਭਾਈ ਅਸੀਂ ਵੀ ਸਿੱਖ ਮਾਰਨੇ ਨੇ, ਸਾਨੂੰ ਵੀ ਸ਼ੌਂਕ ਹੈ, ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ। ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਵਾਲੇ ਕਿ ਅਸੀਂ ਪਿੱਛੇ ਨਹੀਂ ਰਹਿਣਾ। ਤਾਂ ਉਸ ਦੇ ਵਿੱਚ ਪਰਚੇ ਦਰਜ ਜਿਹੜਾ 307 ਤੇ 353 ਬਣਦੀ ਸੀ, ਸ਼ਾਇਦ 323-24 ਦੇ ਹੀ ਪਰਚੇ ਬਣ ਸਕਦੇ ਨੇ, ਉਹ ਪਰਚੇ ਉਹਨਾਂ ਨੂੰ ਹਕੂਮਤ ਨੂੰ ਛੋਟੇ ਲੱਗੇ ਨੇ, ਕਿਉਂਕਿ ਕੇਜਰੀਵਾਲ ਹੈ ਇਹਨਾਂ ਦਾ, ਉਸ ਤੋਂ ਬਾਹਰ ਤਾਂ ਜਾ ਨਹੀਂ ਸਕਦੇ, ਇਹਨਾਂ ਦੇ ਪੱਲੇ ਕੱਖ ਨਹੀਂ। ਜਿਵੇਂ ਉਹ ਡੇਰੇ ਤੋਂ ਬਾਹਰ ਨਹੀਂ ਜਾ ਸਕਦੇ ਅਕਾਲੀ, ਇਹ ਕੇਜਰੀਵਾਲ ਤੋਂ ਬਾਹਰ ਨਹੀਂ ਜਾ ਸਕਦੇ। ਤਾਂ ਇਹਨਾਂ ਨੇ NSA ਲਵਾਤੀ। NSA ਲੱਗੀ ਕਿ ਇਹਨਾਂ ਦੇ ਖਿਲਾਫ ਹੈ, ਜਿਹੜੇ ਕੋਈ ਪੱਠੇ ਵੜਦਾ ਵਿਚਾਰਾ ਗਰੀਬ ਜਿਹਾ ਬੰਦਾ ਹੈ, ਉਹ ਕੋਈ 10-15 ਹਜ਼ਾਰ ਰੁਪਈਆ ਵੀਡੀਓ ਕਰਕੇ ਰੋਟੀ ਖਾਂਦਾ ਸੀ, ਉਹ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਆਪਦੀ ਜ਼ਿੰਦਗੀ ਵਧੀਆ ਜਿਉਂਦਾ ਸੀ। ਉਹ ਜੀ ਕੋਈ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਹੈ, ਕੋਈ ਮਿਸਤਰੀ ਦਾ ਕੰਮ ਕਰਦਾ ਹੈ, ਕੋਈ ਫਰਨੀਚਰ ਦਾ ਕੰਮ ਕਰਦਾ ਹੈ, ਛੋਟੇ ਛੋਟੇ ਬੰਦੇ ਜਿਵੇਂ ਕਹਿ ਦੀ ਆਪਦੀ ਜ਼ਿੰਦਗੀ, ਪਰ ਉਹਨਾਂ ਨੂੰ ਖੁਸ਼ੀ ਮਿਲਦੀ ਸੀ ਇੱਕ ਕਿ ਚਲੋ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਗੱਲਾਂ ਕਰਦੇ ਹਾਂ ਤੇ ਜਾਂ ਅਸੀਂ ਅੰਮ੍ਰਿਤ ਦੀਆਂ ਛਕਣ ਦੀਆਂ ਗੱਲਾਂ ਕਰਦੇ ਹਾਂ, ਤਾਂ ਉਹ ਨਿੱਕੀ ਜ਼ਿੰਦਗੀ ਉਹਨਾਂ ਨੂੰ ਸੋਹਣੀ ਲੱਗਦੀ ਸੀ। ਪਰ ਉਸ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਕੀ ਸੀ, ਜਦੋਂ ਕਿ ਆਦਮੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਝੁਕਾਉਂਦਾ ਹੈ, ਤਾਂ ਉਹਦੀ ਅੱਖਾਂ ਦੇ ਵਿੱਚ ਡਰ ਖਤਮ ਹੋ ਜਾਂਦਾ ਹੈ। ਭਗਵੰਤ ਮਾਨ ਦਾ ਬਿਆਨ ਆਉਂਦਾ, ਉਹ ਕਹਿੰਦਾ ਕਿ ਪੰਜਾਬ ਦੀ ਜਿਹੜੀ ਬਹਾਲੀ ਆ ਉਸ ਨੂੰ ਅਸੀਂ ਬਰਕਰਾਰ ਰੱਖਾਂਗੇ, ਪੰਜਾਬ ਨੂੰ ਅਸੀਂ ਖੁਸ਼ਹਾਲ ਰੱਖਾਂਗੇ, ਪੰਜਾਬ ਦੇ ਵਿੱਚ ਕੋਈ ਅਜਿਹਾ ਜਿਹੜਾ ਕਿ ਬੰਦਾ ਨਹੀਂ ਰਹਿਣ ਦੇਵਾਂਗੇ ਜਿਹੜਾ ਬੰਦਾ ਪੰਜਾਬ ਨੂੰ ਖਰਾਬ ਕਰੂਗਾ। ਬਿਲਕੁਲ ਵਾਜਬ ਹੈ ਗੱਲ, ਚਾਹੀਦਾ ਵੀ ਇਸ ਤਰ੍ਹਾਂ। ਜਿਹੜੇ ਪੰਜਾਬ ਦੇ ਅੰਦਰ ਜਿਨ੍ਹਾਂ ਨੇ ਕ੍ਰਾਈਮ ਕੀਤਾ ਹੈ ਉਹ ਆਪਾਂ ਨੂੰ ਸਾਰੇ ਬਾਹਰ ਕਰਨੇ ਚਾਹੀਦੇ ਨੇ। ਪੰਜਾਬ 'ਚ ਕ੍ਰਾਈਮ ਕੀਤਾ ਕਿੰਨੇ ਹੈ, ਇਹਦੀ ਲਿਸਟ ਬਣਾ ਲਓ। ਪੰਜਾਬ ਦੇ ਵਿੱਚ ਜਿਹੜਾ ਕ੍ਰਾਈਮ ਕੀਤਾ ਹੈ ਤੁਹਾਡੇ ਦੂਜੀਆਂ ਪਾਰਟੀਆਂ ਸਾਰੇ ਲੀਡਰਾਂ ਨੇ ਕੀਤਾ ਹੈ ਜੀ। ਦੱਸ ਦਿਓ ਸਾਡੇ ਸਧਾਰਨ ਬੰਦੇ, ਸਾਡੇ ਲੋਕਾਂ 'ਚੋਂ ਜਿਨ੍ਹਾਂ ਨੇ ਕ੍ਰਾਈਮ ਕੀਤਾ ਉਹ ਜੇਲ੍ਹਾਂ 'ਚ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਤੂੰ ਕੀ ਐਲੀਗੇਸ਼ਨ ਲਾ ਦੇਂਗਾ? ਭਗਵੰਤ ਮਾਨ ਕਹਿੰਦਾ ਮੈਂ ਚੱਕ ਕੇ ਕਹਿੰਦਾ ਪਾਰਟੀਆਂ ਵਾਲੇ ਵੀ ਅੰਦਰ ਕਰੇ ਨੇ, ਕਹਿੰਦਾ ਉਹ ਬੇਸ਼ੱਕ ਮੇਰਾ ਅਮਨ ਰਤਨ ਹੋਵੇ ਤੇ ਬੇਸ਼ੱਕ ਭਾਰਤ, ਉਹ ਬਹੁਤ ਵਧੀਆ ਹੈ, ਉਹ ਚੀਜ਼ ਨੂੰ ਸਲਾਉਣੇ ਆ। ਪਰ ਆਹ ਨਹੀਂ ਸੀ ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬਣਦੀ NSA ਕਿਉਂ ਲਵਾ ਲਈ? ਫਿਰ ਮੈਨੂੰ ਇਹ ਗੱਲ ਦੱਸੋ, ਤੁਸੀਂ 15 ਦਿਨ ਪਹਿਲਾਂ ਕਹਿ ਰਹੇ ਹੋ ਕਿ ਆਪਣੇ ਅੰਮ੍ਰਿਤਪਾਲ ਨੂੰ ਸਿਕਿਉਰਿਟੀ ਚਾਹੀਦੀ, ਡਰ ਹੈ ਇਹਨੂੰ। ਸਿਕਿਉਰਿਟੀ ਕਿਹੜੀ ਗੱਲੋਂ ਚਾਹੀਦੀ ਸੀ? ਕਿ ਤੁਹਾਨੂੰ ਪਤਾ ਸੀ ਕਿ ਬੰਦਾ ਇਨੋਸੈਂਟ ਹੈ ਜੀ। ਸਿਕਿਉਰਿਟੀ ਆਪਾਂ ਇਨੋਸੈਂਟ ਬੰਦੇ ਨੂੰ ਦਿੰਦੇ ਹੁੰਦੇ ਹਾਂ ਕਿ ਜਿਸ ਬੰਦੇ ਨੂੰ ਮਾਰਨਾ ਚਾਹਣ ਪਰ ਬੰਦਾ ਉਹ ਸਹੀ ਹੁੰਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹੀ ਰਿਹਾ ਹੈ ਜੀ। ਉਹ ਸਿਕਿਉਰਿਟੀ ਨਹੀਂ ਲੈ ਰਿਹਾ, ਤੁਸੀਂ ਸਿਕਿਉਰਿਟੀ ਦੇ ਰਹੇ ਹੋ, ਤਾਂ ਉਸ ਦਾ ਰਿਜ਼ਲਟ ਕੀ ਨਿਕਲਦਾ ਹੈ ਕਿ ਉਹ ਤਾਂ ਬੰਦਾ ਹੀ ਸਹੀ ਹੈ। ਜੇ ਉਹ ਬੰਦਾ ਦੇਸ਼ ਧਰੋਹੀ ਹੁੰਦਾ
ਤੇ 15 ਦਿਨ ਦੇ ਅੰਦਰ ਅੰਦਰ ਉਹਨੂੰ ਦੇਸ਼ ਨੂੰ ਕੀ ਖਤਰਾ ਪੈਦਾ ਹੋ ਗਿਆ ਸੀ। ਦੇਖੋ ਉਹਦੇ ਕੋਲ ਕੋਈ, ਮੈਂ ਅੱਗੇ ਵੀ ਕਹਿ ਕੇ ਹਟਿਆ, ਕੋਈ RDX, ਕੋਈ ਬਲਾਸਟ ਕਰਨ ਵਾਲੀ ਚੀਜ਼, ਕੋਈ ਟੈਂਕ, ਕੋਈ ਤੋਪ, ਕੋਈ ਇਹੋ ਜਿਹੀਆਂ ਦੂਸਰੀ ਦੇਸ਼ਾਂ ਨਾਲ ਗਤੀਵਿਧੀ ਕੋਈ। ਕਈ ਚੈਨਲਾਂ ਦੇ ਉੱਪਰ ਚੱਲ ਰਿਹਾ ਕਿ ਅਮਰਤਪਾਲ ਮਨੁੱਖੀ ਬੰਬ ਬਣਾਉਣ ਦੀ ਤਿਆਰੀ ਕਰ ਰਿਹਾ ਸੀ। ਇਹ ਮੈਂ ਤੁਹਾਨੂੰ ਦੱਸਣਾ, ਇਹ ਨਾ ਮੇਰੇ ਕੋਲ ਇੱਕ ਕੇਸ ਸੀ, ਉਸ ਦੇ ਵਿੱਚ ਵੀ ਆਇਆ ਸੀ ਕਿ ਮੁਲਜ਼ਮ ਮਨੁੱਖੀ ਬੰਬ ਬਣਨ ਨੂੰ ਫਿਰਦਾ ਸੀ। ਪਰ ਜਦ ਅਦਾਲਤ ਦੇ ਵਿੱਚ ਕੇਸ ਆਇਆ, ਮਨੁੱਖੀ ਬੰਬ ਤਾਂ ਕੀ, ਇਹਨਾਂ ਕੋਲ ਗਵਾਹੀ ਦੇਣੀ ਨਹੀਂ ਆਈ ਸੀ ਪੁਲਿਸ ਵਾਲਿਆਂ ਨੂੰ। ਪਤਾ ਤਾਂ ਇਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਅਸੀਂ ਕਰੀਏ ਹੁਣ ਅਦਾਲਤ 'ਚ ਆ ਕੇ ਕੀ ਕਰੀਏ। ਜੋ ਪਹਿਲੇ ਦਿਨ ਇਹ ਦਿਖਾਉਂਦੇ ਨੇ, ਜਦੋਂ ਅਦਾਲਤਾਂ 'ਚ ਕੇਸ ਆਉਂਦੇ ਨੇ, ਮੈਂ ਤੁਹਾਨੂੰ ਦੱਸ ਦੇਣਾ, ਜਿਸ ਦਿਨ ਇਹ ਅਦਾਲਤ 'ਚ ਕੇਸ ਚੱਲੇਗਾ ਨਾ, ਤੁਸੀਂ ਯਾਦ ਰੱਖਿਆ ਜੇ ਇਹਨਾਂ ਦੇ ਪੁਲਿਸ ਅਫਸਰਾਂ ਨੂੰ ਇੱਕ ਗੱਲ ਵੀ ਅਦਾਲਤ 'ਚ ਨਹੀਂ ਆਉਣੀ, ਇਹਨਾਂ ਨੂੰ ਇੱਕ ਗੱਲ ਵੀ ਇਹਨਾਂ ਨੂੰ ਅਦਾਲਤਾਂ 'ਚ ਨਹੀਂ ਆਉਣੀ, ਤੇ ਨਾ ਹੀ ਇਹ ਕੋਈ ਦਿਖਾ ਸਕਦੇ ਨੇ ਜੀ। ਹੁਣ ਤੁਸੀਂ ਮੇਰੀ ਗੱਲ ਦੱਸੋ ਕਿ ਜਿਹੜਾ ਬੰਦਾ ਡੇਲੀ ਉੱਠ ਕੇ ਅੰਮ੍ਰਿਤ ਛਕਾਉਂਦਾ ਹੈ, ਡੇਲੀ ਉੱਠ ਕੇ ਪਬਲਿਕ 'ਚ ਜਾਂਦਾ ਹੈ, ਡੇਲੀ ਉੱਠ ਕੇ ਕਾਰਾਂ ਲੈ ਕੇ ਦੂਜੇ ਗੁਰਦੁਆਰਿਆਂ ਜਾਂਦਾ ਹੈ, ਉੱਥੇ ਉਹਦੀ ਜਾ ਕੇ ਸਪੀਚਾਂ ਸੁਣੋ, ਉਹਦੇ ਗੁਰੂ ਘਰ ਦੀਆਂ ਗੁਰੂ ਦੀਆਂ ਗੱਲਾਂ ਕਰਦਾ ਹੈ, ਤੇ ਤੁਸੀਂ ਕਰ ਕੀ ਰਹੀ ਤੁਹਾਡੀ ਇਨਫੋਰਮੇਸ਼ਨ? ਫਿਰ ਖਤਰਾ ਕੀ ਸੀ? ਤੁਹਾਡੀ ਇੰਟੈਲੀਜੈਂਸ ਕਿੱਥੇ ਗਈ ਹੋਈ ਸੀ? ਜੇ ਮਨੁੱਖੀ ਬੰਬ ਬਣਾਉਂਦਾ ਸੀ, ਦੱਸੋ ਮਨੁੱਖੀ ਬੰਬ ਕਿੱਥੇ ਬਣਾਇਆ ਸੀ? AKF ਦੀਆਂ ਜਿਹੜੀਆਂ ਕਿ ਜੈਕਟਾਂ, ਤੁਸੀਂ ਮੈਨੂੰ ਗੱਲ ਦੱਸੋ, ਮੌੜ 8 ਬੰਦੇ ਮਰਦੇ ਨੇ 2017 31 ਜਨਵਰੀ ਨੂੰ, ਉਹ ਨਾ ਤੁਹਾਡੇ ਤੋਂ ਫੜੇ ਨਹੀਂ ਗਏ ਅਜੇ ਤੱਕ। ਉਹਦਾ ਕਿਹਾ ਸੀ ਕਿ ਡੇਰਾ ਹੈ, ਡੇਰੇ ਦਾ ਵਿੱਚ ਨਾਂ ਆਇਆ ਸੀ, ਕੀ ਕੀਤਾ ਉਧਰ? AKF ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ, AKF ਉਸ ਦੇ ਘਰ ਦੇ ਮੂਹਰੇ ਲਿਖਿਆ ਮਿਲੇਗਾ। ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ, ਕਹਿੰਦੇ ਕਿ ਅਮਰਤਪਾਲ ਸਿੰਘ ਤਾਂ ਭਗੌੜਾ ਹੈਗਾ, ਕਹਿੰਦੇ ਪਰ ਉਸ ਦੇ ਸਾਥੀ ਆ ਜਿਹੜੇ ਉਹ ਚੱਕੇ ਜਾ ਰਹੇ ਨੇ। ਇੱਥੇ ਹੀ ਇੱਕ ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਪਰਚਾ ਦਰਜ ਕੀਤਾ। ਜਿੱਥੇ ਉਹ ਸੰਨੀ ਅੰਮ੍ਰਿਤਸਰ ਵਾਲਾ ਜਿਹਨੇ ਸੂਰੀ ਮਾਰਿਆ ਹੈ, ਉਹਦੇ ਭਰਾਵਾਂ ਦੀਆਂ 2 ਦੁਕਾਨਾਂ ਸਾੜ ਦਿੱਤੀਆਂ ਗਈਆਂ, ਲੁੱਟ ਲਈਆਂ ਗਈਆਂ, ਤੇ ਉੱਥੇ ਉਹਦੇ ਭਰਾ ਦੱਸਦੇ ਨੇ ਪ੍ਰਸ਼ਾਸਨ ਕੋਲ ਗਏ, ਤੇ ਪ੍ਰਸ਼ਾਸਨ ਨੇ ਇੱਕ ਜਵਾਬ ਦਿੱਤਾ, ਕਹਿੰਦੇ ਜਦੋਂ ਐਡਾ ਵੱਡਾ ਕਤਲ ਹੋ ਜਾਏ ਨਾ, ਤੇ ਨਿੱਕੀਆਂ ਮੋਟੀਆਂ ਵਾਰਦਾਤ ਹੁੰਦੀਆਂ ਨੇ। ਇੱਕ ਹੀ ਸਿੱਖਾਂ ਨੂੰ 1984 'ਚ ਇੰਦਰਾ ਗਾਂਧੀ ਦੇ ਮਰਡਰ ਤੇ ਗੱਲ ਹੋਈ ਸੀ। 2 ਦੁਕਾਨਾਂ ਲੁੱਟੀਆਂ ਗਈਆਂ, CC ਫੁਟੇਜ ਕੋਲ ਹੈ, ਉਹ ਦੋਨੇ ਭਰਾ ਰੋਂਦੇ ਫਿਰਦੇ ਨੇ ਕਿ ਆਹ ਸਾਡੀਆਂ ਦੁਕਾਨਾਂ ਬੰਦਿਆਂ ਲੁੱਟੀਆਂ ਨੇ ਜੀ। ਉਹ ਫੁਟੇਜ ਵਿੱਚ ਨਾ ਆ ਰਹੇ ਨੇ, ਸਾਰਾ ਬੰਦੇ ਦੀ ਆਇਡੈਂਟੀਫਿਕੇਸ਼ਨ ਹੋ ਰਹੀ ਹੈ। ਪਰ ਉਹਦੇ ਬਾਰੇ ਭਗਵੰਤ ਸਿੰਘ ਮਾਨ ਤੁਹਾਡੇ ਪਹਿਲੇ ਕੁਐਸਚਨ ਦਾ ਆਨਸਰ ਦੇਣ ਲੱਗਾ, ਫਿਰ ਉੱਥੇ ਉਹਨਾਂ ਨੂੰ ਖਤਮ ਕਿਉਂ ਨਹੀਂ ਕੀਤਾ? ਜਿਹੜੇ ਬੰਦੇ ਕਹਿੰਦੇ ਨੇ ਮੰਦਿਰਾਂ ਦੇ ਉੱਪਰ ਖਾਲਿਸਤਾਨ ਲਿਖੋ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ, ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਹੈਗਾ, ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲਾਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? ਖਾਲਿਸਤਾਨ 1942 ਦੀ ਇੱਕ ਡਿਮਾਂਡ ਸੀ। 1942 ਦੇ ਅੰਦਰ ਜਦੋਂ ਸਿੱਖ ਇਕੱਠੇ ਹੋਏ ਤਾਂ ਸਿੱਖਾਂ ਨੇ ਇੱਕ ਸੋਚਿਆ ਕਿ ਪਾਕਿਸਤਾਨ ਮੁਸਲਮਾਨਾਂ ਦਾ ਦੇਸ਼ ਹੈ, ਹਿੰਦੁਸਤਾਨ ਜਿਹੜਾ ਹੈ ਹਿੰਦੂਆਂ ਦਾ ਦੇਸ਼ ਬਣ ਜਾਣਾ ਹੈ, ਤੇ ਸਿੱਖਾਂ ਦੀਆਂ ਕੁਰਬਾਨੀਆਂ ਵੀ ਨੇ, ਸਾਡਾ ਕੀ ਬਣੇਗਾ ਦੇਸ਼ ਦੇ ਅੰਦਰ? ਤਾਂ 1942 ਦੇ ਵਿੱਚ ਇੱਕ ਗੱਲ ਉੱਠੀ ਸੀ ਕਿ ਅਸੀਂ ਖਾਲਿਸਤਾਨ ਬਣਾਵਾਂਗੇ, ਇੱਕ ਅੱਡ ਦੇਸ਼ ਬਣਾਵਾਂਗੇ। ਪਰ ਉਦੋਂ ਪੰਡਿਤ ਜਵਾਹਰ ਲਾਲ ਨਹਿਰੂ ਨੇ ਗੱਲ ਕਹੀ ਕਿ ਨਹੀਂ, ਤੁਸੀਂ ਸਾਡੇ ਨਾਲ ਰਲੋ, ਤੁਹਾਨੂੰ ਦੇਸ਼ ਬਣਾਉਣ ਦੀ ਕੀ ਲੋੜ ਹੈ? ਜਦੋਂ ਤੁਸੀਂ ਦੇਸ਼ ਬਣਾਓਗੇ ਤਾਂ ਉਹਦੇ ਨਾਲ ਅਸੀਂ ਤੁਹਾਨੂੰ ਇੱਕ ਐਸਾ ਖਿੱਤਾ ਦੇ ਦਿੰਦੇ ਆ ਜਿੱਥੇ ਤੁਹਾਡੀ ਇੱਕ ਆਜ਼ਾਦ ਤੁਹਾਡੀ ਸਟੇਟ ਹੋਊਗੀ, ਸੰਵਿਧਾਨ ਦੇ ਅੰਦਰ ਕੋਈ ਵੀ ਤਰਤੀਬ ਹੋਊਗੀ, ਤੁਹਾਡੇ ਤੋਂ ਤੁਹਾਡੇ ਪੁੱਛੇ ਬਿਨਾਂ ਨਹੀਂ ਹੋਣੀ ਕਰ। ਤਾਂ ਉਸ ਤੋਂ ਬਾਅਦ ਗੁਰਦੁਆਰਾ ਸੀਸਗੰਜ ਵਿੱਚ ਮਹਾਤਮਾ ਗਾਂਧੀ ਨੇ ਕਿਹਾ ਕਿ ਸਿੱਖੋ, ਜੇ ਅਸੀਂ ਬਦਲ ਗਏ ਤਾਂ ਤੁਹਾਡੀ ਕਿਰਪਾਨ ਤੇ ਤੁਹਾਡੀ ਤਲਵਾਰ ਸਾਡਾ ਸਿਰ। ਤਾਂ ਸਿੱਖਾਂ ਨੂੰ ਲੱਗਿਆ ਕਿ ਸਿੱਖ ਭੋਲੀ ਕੌਮ ਹੈ, ਇਮੋਸ਼ਨਲ ਕੌਮ ਹੈ, ਕਿਸੇ ਨਾਲ ਧੋਖਾ ਨਹੀਂ ਕਿਤੇ ਕੀਤਾ ਇਹਨਾਂ ਨੇ। ਤਾਂ ਸਿੱਖਾਂ ਨੂੰ ਮਹਾਤਮਾ ਗਾਂਧੀ ਤੇ ਵਿਸ਼ਵਾਸ ਆ ਗਿਆ ਜੀ ਕਿ ਯਾਰ ਇਹ ਤਾਂ ਬੰਦੇ ਹੀ ਆਪਦੇ ਨੇ, ਉਹ ਤਾਂ ਦੂਜੇ ਦਾ ਮੁਸਲਮਾਨ ਨੇ, ਇਹ ਤਾਂ ਬੰਦੇ ਹੀ ਬਹੁਤ ਵਧੀਆ ਨੇ, ਸਦੀਆਂ ਤੋਂ ਸਾਡੇ ਨਾਲ ਰਹੇ ਨੇ। ਤਾਂ ਜਦ ਸਨ 47 ਲੰਘਦੀ ਹੈ ਤੇ 1948 'ਚ ਇਹਨਾਂ ਨੇ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਕਹਿ ਦਿੱਤਾ ਗਿਆ। ਮਾਸਟਰ ਤਾਰਾ ਸਿੰਘ ਨੂੰ ਜੇਲ੍ਹ 'ਚ ਬੰਦ ਕੀਤਾ, ਜੋ ਬੰਬੇ ਦੇ ਕੋਲ ਸੀ। ਤਾਂ 1955 ਦੇ ਵਿੱਚ ਹਰਿਮੰਦਰ ਸਾਹਿਬ ਤੇ ਹਮਲਾ ਹੋ ਗਿਆ ਸੀ। ਹੁਣ ਤੁਸੀਂ ਦੱਸੋ ਸਿੱਖ ਕਰੇ ਤੇ ਕੀ ਕਰੇ? 84 ਤੈਨੂੰ ਬਾਅਦ 'ਚ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਉਹਦਾ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ ਹੈ। ਉਹ 1955 'ਚ ਹੀ ਹਮਲਾ ਹੋ ਜਾਂਦਾ ਜੀ। ਉਸ ਤੋਂ ਬਾਅਦ ਗੁਰਦੁਆਰਿਆਂ 'ਤੇ ਲਗਾਤਾਰ ਹਮਲੇ ਹੋ ਰਹੇ ਨੇ। ਜਿਹਨੂੰ ਆਪਦਾ ਗੁਰੂ ਮੰਨਦਾ ਸੁਪਰੀਮ ਕੋਰਟ ਜੀਵਤ ਗੁਰੂ ਕਹਿੰਦਾ ਹੈ, ਸੁਪਰੀਮ ਕੋਰਟ ਨੇ ਜੀਵਤ ਗੁਰੂ ਕਿਹਾ ਹੈ, ਉਸ ਉਹਦੇ ਗੁਰੂ ਨੂੰ ਗਲੀਆਂ 'ਚ ਰੋਲਿਆ ਜਾਂਦਾ ਹੈ। ਦੱਸੋ ਨਾ, ਸਾਡੇ ਕੋਲ ਆ ਕੇ ਬਹਿ ਕੇ ਗੱਲ ਕਰ ਲੈਣ ਨਾ ਜੀ ਕਿ ਸਿੱਖ ਕਿਹੜੀਆਂ ਸ਼ਰਤਾਂ ਤੇ ਤੁਹਾਡੇ ਨਾਲ ਆਇਆ ਸੀ?
ਤੁਸੀਂ ਕਿਹੜੀਆਂ ਸ਼ਰਤਾਂ 'ਚ ਸਿੱਖਾਂ ਨੂੰ ਕਿਹਾ ਸੀ ਕਿ ਦੇਸ਼ ਤੁਹਾਡਾ ਹੈ? ਫਿਰ ਉਹ ਆਪਦਾ ਪੰਜਾਬੀ ਸੂਬਾ ਮੰਗਦਾ ਹੈ। ਪੰਜਾਬੀ ਸੂਬੇ ਦੇ ਨਾਅਰਾ ਮਾਰਨ ਤੇ ਪੰਜਾਬੀ ਸੂਬਾ ਜਿੰਦਾਬਾਦ ਤੇ ਤੁਸੀਂ ਪਰਚੇ ਕੱਟ ਕੇ ਅੰਦਰ ਕੀਤੇ, ਜਿਵੇਂ ਅੱਜ ਭਗਵੰਤ ਸਿੰਘ ਮਾਨ ਕਰ ਰਿਹਾ। ਜਿਵੇਂ ਅੱਜ ਇਹ ਕਰ ਰਿਹਾ ਕਿ ਅੰਮ੍ਰਿਤਧਾਰੀ ਬੰਦਾ ਦੇਖ ਲਓ, ਉਹਦੀ ਲਿਸਟ ਬਣਾ ਲਓ, ਅੰਮ੍ਰਿਤਧਾਰੀ ਬੰਦੇ ਕਿਹੜੇ ਸਾਰੇ ਅੰਦਰ ਸੁੱਟਦੇ ਨੇ ਜੇਲ੍ਹ 'ਚ। ਕਿਉਂ ਮੈਨੂੰ ਰੋਜ਼ ਮੋਬਾਈਲ ਆਉਂਦੇ ਨੇ, ਜਿਹੜੀ ਮੈਂ ਗੱਲ ਸੁਣੀ ਹੈ, ਜਿਹੜੀ ਮੇਰੀ ਕਲਾਇੰਟਾਂ ਨਾਲ ਗੱਲ ਹੁੰਦੀ ਹੈ, ਕਿਉਂਕਿ ਮੈਂ ਉਹੀ ਗੱਲ ਕਰਨੀ ਜਿਹੜੀ ਮੇਰੇ ਕੋਲ ਰੋਜ਼ ਆਉਂਦੀ ਹੈ ਜੀ। ਪਰਿਵਾਰ ਰੋਂਦੇ ਨੇ, ਨਿੱਕੇ ਨਿੱਕੇ ਬੱਚੇ ਰੋਂਦੇ ਨੇ 20 22 ਸਾਲ ਦੇ, ਕਿ ਅਸੀਂ ਗੁਰਦੁਆਰੇ ਗਏ ਸੀ, ਅਸੀਂ ਕੀਰਤਨ ਕਰਨ ਗਏ ਸੀ, ਸਾਨੂੰ ਸਰਕਾਰ ਚੁੱਕ ਰਹੀ ਹੈ। ਤਾਂ ਸਾਡੀਆਂ ਇਹੀ ਲਿਸਟਾਂ ਜਿਹੜੀਆਂ ਸੀ ਉਹ ਪਹਿਲੋਂ ਬਣੀਆਂ ਸੀ। ਪੰਜਾਬੀ ਸੂਬਾ ਜਦੋਂ ਜਿੰਦਾਬਾਦ ਦਾ ਨਾਅਰਾ ਵੱਜਦਾ ਹੁੰਦਾ ਸੀ ਤਾਂ ਅੱਜ ਵਾਲੇ ਹਾਲਾਤ ਉਦੋਂ ਪੈਦਾ ਸੀ। ਸਿੱਖ ਜੇਲ੍ਹਾਂ 'ਚ ਹੁੰਦੇ ਸੀ। ਹਿੰਦੁਸਤਾਨ ਦੇ ਅੰਦਰ ਕੋਈ ਵੀ ਸੂਬਾ ਬਣਿਆ ਤੇ ਕਿਸੇ 'ਚ ਐਡੀ ਪ੍ਰੋਬਲਮ ਨਹੀਂ ਆਈ ਜਿਹੜੀ ਪੰਜਾਬ 'ਚ ਆਈ ਹੈ। ਤਾਂ ਸੂਬਾ ਬਣਦਾ ਹੈ। ਕੀ ਲੱਗਦਾ ਵੀ ਇਕੱਲੇ ਪੰਜਾਬੀ ਹੀ ਬਾਗੀ ਹੋ ਕੇ ਲੜਦੇ ਨੇ, ਹੋਰ ਕੌਮਾਂ ਲੜ ਨਹੀਂ ਰਹੀਆਂ? ਕਿਉਂਕਿ ਨਾਗਾਲੈਂਡ ਵਾਲੇ ਵੀ ਤਾਂ ਲੜ ਹੀ ਰਹੇ ਨੇ। ਨਾਗਾਲੈਂਡ ਵਾਲਿਆਂ ਦਾ ਕਿਉਂ ਨਹੀਂ ਅਜਿਹੀਆਂ ਖਬਰਾਂ ਆਉਂਦੀਆਂ? ਦੇਖੋ ਉਹ ਦੂਰ ਹੈ, ਸ਼ਾਇਦ ਉੱਥੋਂ ਇਹਦੋਂ ਵੀ ਜ਼ਿਆਦਾ ਉਹਨਾਂ 'ਤੇ ਕਹਿਰ ਵਰਤਦਾ ਹੋਵੇ, ਆਪਾਂ ਨੂੰ ਪਤਾ ਨਹੀਂ ਉਹਨਾਂ 'ਤੇ। ਕੁਝ ਕੌਮ ਇਹੋ ਜਿਹੀਆਂ ਹੁੰਦੀਆਂ ਨੇ, ਪਰ ਸਾਡੀ ਜਿਹੜੀ ਕੌਮ ਹੈ ਇਸ ਵਕਤ ਜਿਹੜੀ ਹੈ ਮੈਕਸੀਮਮ ਲਾਲਚ 'ਚ ਆਈ ਹੋਈ ਹੈ। ਸਾਡੇ ਲੀਡਰ ਇਹ ਨਹੀਂ ਸੋਚਦੇ, ਕਿਸੇ ਨੇ ਬਿਆਨ ਨਹੀਂ ਦਿੱਤਾ NSA ਕੀ ਹੈ। ਕਿਸੇ ਨੂੰ ਇਹ ਨਹੀਂ ਪਤਾ ਕਿ ਅੱਜ ਜੇ ਅੰਮ੍ਰਿਤਪਾਲ ਦੇ ਉਪਾਸ਼ਕਾਂ ਤੇ ਲੱਗਦੀ ਤੇ ਕੱਲ ਨੂੰ ਸਰਦਾਰਾ ਤੇਰੇ ਤੇ ਵੀ ਲੱਗਣੀ ਹੈ। ਅੱਜ ਉਹਦੇ ਬੰਦਿਆਂ ਨੂੰ ਅਸਾਮ ਭੇਜਿਆ ਨਾ, ਤੇ ਕੱਲ ਤੇਰੀ ਵਾਰੀ ਵੇਖ ਤੂੰ ਦੰਦੀਆਂ ਕੱਢ ਕੇ ਹੱਸਦਾ ਪਿਆ ਜੀ। ਹੈ ਤਾਂ ਤੁਸੀਂ ਸਿੱਖ ਹੋ ਨਾ। ਉਹਨਾਂ ਦੀ ਨਿਗਾਹ ਦੇ ਵਿੱਚ ਅੰਮ੍ਰਿਤਪਾਲ ਨਹੀਂ, ਹਕੂਮਤਾਂ ਦੇ ਅੰਦਰ, ਉਹਨਾਂ ਦੇ ਅੰਦਰ ਤਾਂ ਤੁਹਾਡੀ ਸਿੱਖ ਤੁਸੀਂ ਹੋ। ਉਹਨਾਂ ਦੇ ਅੰਦਰ ਨਿਗਾਹ ਦੇ ਅੰਦਰ ਤਾਂ ਤੁਹਾਡੀ ਪੱਗ ਆ ਰਹੀ ਹੈ। ਸੋ ਤੁਸੀਂ ਜਥੇਦਾਰਾਂ ਨੂੰ ਮੇਰੀ ਬੇਨਤੀ ਹੈ, ਸਿਆਸੀ ਬੰਦਿਆਂ ਨੂੰ ਤਾਂ ਉਹ ਬੇਨਤੀ ਕਰਨੀ ਕਾਹਦੀ ਹੈ। ਉਹ ਦੋ ਬੰਦੇ ਹੈਗੇ ਸੀ, ਇੱਕ ਸੁਖਪਾਲ ਸਿੰਘ ਖਹਿਰਾ ਬੋਲਦਾ ਹੈ, ਦੂਜਾ ਸਰਦਾਰ ਸਿਮਰਜੀਤ ਸਿੰਘ ਮਾਨ ਬੋਲਦਾ ਹੈ। ਹੋਰ ਤਾਂ ਮੇਰੇ ਦੇਖਣ 'ਚ ਕੋਈ ਸਿਆਸੀ ਆਦਮੀ ਤਾਂ ਬੋਲਦਾ ਹੀ ਨਹੀਂ। ਕੀ ਲੱਗਦਾ ਤੁਹਾਨੂੰ ਮਾਨ ਸਾਹਿਬ ਨੇ ਕੋਈ ਬਿਆਨ ਦਿੱਤਾ ਇਸ ਮਸਲੇ ਤੇ? ਇਸ ਤਰ੍ਹਾਂ ਹੈ ਕਿ ਚਲੋ ਫੇਰ ਵੀ ਨਾ ਉਹਨਾਂ ਦੀ ਕਿਤੇ ਨਾ ਕਿਤੇ ਡਾਇਰੈਕਟ ਜਾਂ ਇਨਡਾਇਰੈਕਟ ਨਾ ਉਹ ਹੁੰਦੀ ਤਾਂ ਅਟੈਚਮੈਂਟ ਤਾਂ ਹੁੰਦੀ ਹੈ ਨਾ ਆਪਦੀ ਕੌਮ ਨਾਲ। ਕਿਤੇ ਨਾ ਕਿਤੇ ਬੰਦਾ ਬੋਲਦਾ ਤਾਂ ਹੈ, ਧੱਕਾ ਕਰ ਰਿਹਾ। ਸੁਖਪਾਲ ਸਿੰਘ ਖਹਿਰਾ ਵੀ ਬੋਲਦਾ। ਖਹਿਰਾ ਸਾਹਿਬ ਨੇ ਬੋਲਿਆ, ਖਹਿਰਾ ਸਾਹਿਬ ਦਾ ਸ਼ਿਕਾਇਤ ਕਰ ਦਿੱਤੀ ਗਈ ਹਾਈ ਕਮਿਸ਼ਨ ਤੱਕ। ਚਲੋ ਸ਼ਿਕਾਇਤਾਂ ਹੁੰਦੀਆਂ ਰਹਿੰਦੀਆਂ, ਸ਼ਿਕਾਇਤਾਂ ਨੂੰ ਕੀ ਬੋਲਦਾ ਤਾਂ ਆਪਦੇ ਪੰਜਾਬ ਤੇ ਆਪਦੀ ਕੌਮ ਦੀ ਖਾਤਰ ਬੋਲ ਰਿਹਾ ਨਾ। NSA ਲਾਉਣੀ ਕੋਈ ਚੰਗੀ ਚੀਜ਼ ਥੋੜਾ ਹੈ। ਖਹਿਰਾ ਸਾਹਿਬ ਦਾ ਕਿੰਨਾ ਕਿ ਨਹੀਂ ਸਾਥ ਦਿੱਤਾ, ਜੇਕਰ ਸਿੱਖ ਜਥੇਬੰਦੀਆਂ 'ਚੋਂ ਗੱਲ ਕਰ ਲਈ ਜਾਂ ਹੋਰਾਂ 'ਚੋਂ ਗੱਲ ਕਰ ਲਈ? ਜੋ ਸਾਥ ਨਹੀਂ ਦਿੰਦਾ ਹੁੰਦਾ। ਮੈਂ ਜਦੋਂ ਵੀ ਬੋਲਦਾ ਤੇ ਮੇਰੇ ਉਲਟ ਕਿੰਨੇ ਲੋਕ ਨੇ, ਉਹ ਕਹਿੰਦੇ ਨੇ ਕਿਉਂ ਬੋਲਦਾ ਹੈ। ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ 'ਚ ਸਾਡੇ ਉਲਟ ਬੋਲਿਆ ਜਾ ਕੇ ਕਿ ਕੁਝ ਬੰਦੇ ਨੇ ਜੀ ਉਹਨਾਂ ਦੇ ISI ਨਾਲ ਸੰਬੰਧ ਹੈ। ਸੋ ਇਹ ਕਹਿੰਦੇ ਨੇ ਕਿ ਅਸੀਂ ਜੋ ਮਰਜ਼ੀ ਕਰੀਏ। ਤੁਹਾਡੇ ਸੰਬੰਧ ਹੈਗੇ ਨੇ ਜਿਵੇਂ ਉਹ ਬੋਲਦੇ ਨੇ? ਸਾਡੇ ਸੰਬੰਧ ਤਾਂ ਜਿਹੜੇ ਆ ਨਨਕਾਣਾ ਸਾਹਿਬ ਮੱਥਾ ਟੇਕ ਆਏ ਆ ਤੇ ਪੰਜਾ ਸਾਹਿਬ ਮੱਥਾ ਟੇਕ ਕੇ ਆਉਣੇ, ਔਰ ਸਾਰੇ ਸਿੱਖ ਹੀ ਜਾਂਦੇ ਨੇ। ਉਹਦਾ ਸਾਰੇ ਸਿੱਖ ਹੀ ਜਦੋਂ ਜਾਂਦੇ ਨੇ, ਕਿਉਂ ਕਾਂਗਰਸ ਦੇ ਅੰਦਰ ਅੱਜ ਦਾ ਨਹੀਂ ਸਾਡੇ ਪ੍ਰਤੀ ਜ਼ਹਿਰ। ਕਾਂਗਰਸ ਦਾ ਜ਼ਹਿਰ ਤਾਂ ਸਾਡੇ ਤੋਂ 1947 ਤੋਂ ਪੈਦਾ ਹੋ ਗਿਆ। 1947 ਤੋਂ ਲੈ ਕੇ 84 ਤੱਕ ਤਾਂ ਉਹਨਾਂ ਨੇ ਸਾਡੇ ਵੱਟ ਹੀ ਕੱਢਦੇ ਨੇ ਜੀ। ਫਿਰ 25000 ਉਦੋਂ ਬਾਅਦ ਫੇਕ ਐਨਕਾਊਂਟਰ 'ਚ ਮੁੰਡਾ ਮਾਰਿਆ ਜਾਂਦਾ। ਕਾਂਗਰਸ ਸਾਨੂੰ ਤਾਂ ਕੋਈ ਲਾਇਕ ਹੀ ਨਹੀਂ ਕਰਦਾ ਇਹਨਾਂ ਦੇ ਵਿੱਚ। ਉਹੀ ਕਾਂਗਰਸ ਹੈ ਨਾ ਜੀ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢਾਇਆ। ਇਹ ਕਿਵੇਂ ਕਹਿਣਗੇ? ਸੋ ਸਿੱਖਾਂ ਨੂੰ ਜਦ ਵੀ ਸਿੱਖ ਉਧਰ ਆਪਦੇ ਇਸ਼ਟ ਨੂੰ ਮੰਨਣ ਜਾਂਦਾ ਹੈ, ਮੱਥਾ ਟੇਕਣ ਜਾਂਦਾ ਹੈ, ਤਾਂ ਉਹਨੂੰ ਇੱਕ ਲਫ਼ਜ਼ ਕਿਹਾ ਜਾਂਦਾ ਹੈ, ਅੱਤਵਾਦੀ ਤੇ ਵੱਖਵਾਦੀ ਪਾਕਿਸਤਾਨ ISI ਨਾਲ ਸੰਬੰਧ। ਅੱਛਾ, ਹੋਰ ਬੰਦੇ ਜਾਂਦੇ ਨੇ, ਉਹਨਾਂ ਨੂੰ ਨਹੀਂ ਕਹਿੰਦੇ। ਦੇਖੋ ਹਿੰਦੁਸਤਾਨ ਦੇ ਕਿੰਨੇ ਪ੍ਰਾਈਮ ਮਿਨਿਸਟਰ ਗਏ ਨੇ ਉਧਰ ਜੀ, ਕੋਈ ਬੋਲਦਾ ਹੀ ਨਹੀਂ ਕਿਸੇ ਨੂੰ। ਹੋਰ ਵੀ ਹਿੰਦੂ ਭਰਾ ਵੀ ਜਾਂਦੇ ਨੇ ਸਾਡੇ, ਕੋਈ ਬੋਲਦਾ ਹੀ ਨਹੀਂ ਉਹਨਾਂ ਨੂੰ। ਜਦੋਂ ਸਿੱਖ ਜਾਂਦਾ ਹੈ ਉਹ ਕਹਿੰਦੇ ਨੇ ਤੂੰ ਜਾਣਾ ਚਲੇ ਜਾ, ਪਰ ਜਾ ਕੇ ਨਾ ਉਧਰ ਮਹਾਰਾਜਾ ਰਣਜੀਤ ਸਿੰਘ ਦੀ ਸਿਫਤ ਨਾ ਕਰ। ਜਦੋਂ ਤੁਸੀਂ ਸ਼ੇਰੇ ਪੰਜਾਬ ਦੀ ਸਿਫਤ ਇੱਧਰ ਆ ਕੇ ਕਰਦੇ ਹੋ ਨਾ, ਸਿੱਖਾਂ ਦੇ ਮਨ 'ਚ ਆਵੇਗਾ ਕਿ ਸਾਡਾ ਵੀ ਰਾਜ ਹੁੰਦਾ ਸੀ। ਅਸੀਂ ਉਹ ਕਹਿੰਦੇ ਨੇ ਨੱਚ ਖੇਡ, ਤੂੰ ਮੂੰਹ 'ਚ ਰੁਮਾਲ ਪਾ ਕੇ ਕੰਜਰੀਆਂ ਵਾਂਗੂ ਨੱਚ, ਜਿੰਨਾ ਮਰਜ਼ੀ ਨੱਚ ਲਾ, ਤੂੰ ਸਿੱਖ ਹੈ। ਪਰ ਇਹ ਨਾ ਦੱਸ ਆ ਗਏ ਕਿ ਤੁਸੀਂ ਤੁਹਾਡਾ ਲੋਕਾਂ ਦਾ ਪਿਛੋਕੜ ਵੀ ਕਿਤੇ ਰਾਜਾ ਹੋਇਆ ਸੀ, ਤੁਸੀਂ ਵੀ ਚੰਗੇ ਰਾਜੇ ਸੀ, ਤੁਹਾਡੇ ਵੀ ਜਿਹੜੇ ਪੁਰਾਣੇ ਤੁਹਾਡੇ ਬਾਦਸ਼ਾਹ ਬੜੇ ਵਧੀਆ ਸੀ। ਉਹ ਕਹਿੰਦੇ ਨੇ ਆ ਇੱਧਰਲੇ ਪੰਜਾਬ ਦੇ ਬਾਦਸ਼ਾਹ ਦੀ ਗੱਲ ਕਰੋ ਜਿਨ੍ਹਾਂ ਨੇ ਸਿਰਫ ਕੱਲੀਆਂ ਜਨਾਨੀਆਂ ਰੱਖੀਆਂ ਹੋਈਆਂ ਸੀ। ਉਹ ਇਹ ਕਹਿੰਦੇ ਨੇ, ਉਹ ਕਹਿੰਦੇ ਨੇ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹ ਰਾਜੇ ਦੀ ਗੱਲ ਨਾ ਕਰੋ ਤੁਸੀਂ। ਅਸੀਂ ਵੀ ਇੱਕ ਦਿਨ ਗੱਲ ਕਰ ਰਹੇ ਸੀ, ਮੱਖਣ ਬਰਾੜ ਜੀ ਹੋਰੇ ਜਿਹੜੇ ਪੰਜਾਬੀ ਦੇ ਸ਼ਾਇਰ ਨੇ, ਉਹਨਾਂ ਨਾਲ ਜਦੋਂ ਮੁਲਾਕਾਤ ਹੋਈ ਤਾਂ ਉਹ ਕਹਿੰਦੇ ਕਿ ਜਦੋਂ ਸਾਡਾ ਗਾਣਾ ਆਇਆ ਸੀ ਕਰੀ ਕਿਤੇ ਮੇਰ ਰੱਬਾ ਦਿੱਲੀ ਤੇ ਲਾਹੌਰ ਦਾ, ਕਹਿੰਦੇ ਉਦੋਂ ਵਾਜਪਾਈ ਸਾਹਿਬ ਆਪ ਬੱਸ ਲੈ ਕੇ ਗਏ ਸੀ ਉੱਧਰ।
ਦੇਖੋ ਕੋਈ ਲੀਡਰ ਚੰਗੇ ਵੀ ਹੋਣਗੇ, ਆਪਾਂ ਸਾਰਿਆਂ ਬਾਰੇ ਤਾਂ ਨਹੀਂ ਕਹਿ ਸਕਦੇ। ਜੇ ਕੋਈ ਸਮਝੌਤਾ ਐਕਸਪ੍ਰੈਸ ਵੀ ਚੱਲੀ ਹੈ, ਕੋਈ ਸਾਰੇ ਮਾੜੇ ਵੀ ਨਹੀਂ ਹੁੰਦੇ, ਬੜੇ ਚੰਗੇ ਬੰਦੇ ਵੀ ਦੁਨੀਆ ਤੇ ਹੁੰਦੇ ਨੇ, ਪਰ ਚੰਗੇ ਬੜੇ ਘੱਟ ਹੁੰਦੇ ਨੇ ਜੀ। ਜਿੰਨੇ ਵੀ ਲੀਡਰ ਹੋਏ ਨੇ ਉਹ ਐਂਡ ਤੇ ਆ ਕੇ ਪੰਜਾਬ ਵਿਰੋਧੀ ਤੇ ਐਂਡ ਤੇ ਆ ਕੇ ਪੱਗ ਦੇ ਵਿਰੋਧੀ ਹੁੰਦੇ ਨੇ। ਹੁਣ ਦੂਜਿਆਂ ਨੂੰ ਅਸੀਂ ਕਿਉਂ ਕਹੀਏ, ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ? ਸਾਡੇ ਤਾਂ ਆਪਦੇ ਹੀ ਬੜੇ ਮਾੜੇ ਨੇ। ਲੈ ਮੈਂ ਲਗਾਤਾਰ ਬੋਲੀ ਜਾਵਾਂਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣਗੇ ਜੀ। ਕਾਰਨ ਕੀ, ਮੈਂ ਜਿੰਨੀ ਗੱਲ ਕਰਦਾ ਉਹਨਾਂ ਦੇ ਕੇਸ ਮੇਰੇ ਕੋਲ ਪਏ ਹੋਏ ਨੇ, ਉਹ ਮੈਂ ਕੇਸਾਂ ਦੇ ਫੈਸਲੇ ਕਰਾ ਚੁੱਕਾ। ਜਿੱਥੇ ਜਿੱਥੇ ਅਦਾਲਤਾਂ ਨੇ ਇਹਨਾਂ ਨੂੰ ਲਾਹਨਤ ਪਾਈ ਹੈ, ਜਿੱਥੇ ਜਿੱਥੇ ਲੋਕਾਂ ਨੂੰ ਅੱਤਵਾਦੀ ਕਹਿ ਕੇ ਆਉਂਦੇ ਸੀ ਤੇ ਮੁੰਡੇ ਇਹ ਬੁਰੀ ਤਰ੍ਹਾਂ ਐਵੀਡੈਂਸ ਫੇਲ ਹੁੰਦੇ ਸੀ, ਇਹ ਬੰਦੇ ਬਰੀ ਹੋ ਜਾਂਦੇ। ਇਹਨਾਂ ਦੇ ਪੱਲੇ ਕੱਖ ਨਹੀਂ, ਮੈਂ ਕਹੀ ਜਾਣਾ, ਆ ਲਿਖ ਲਓ, ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ ਉਹ ਸਾਰੇ ਬੰਦੇ ਬਰੀ ਹੋਣਗੇ। ਇੱਕ ਵੀ ਪਰਚਾ ਇਹਨਾਂ ਦਾ ਉਸਕੋ ਪ੍ਰੂਵ ਨਹੀਂ ਹੋਣਾ। ਜਿਹੜੇ ਅਸਾਮ ਭੇਜੇ ਨੇ ਉਹਨਾਂ ਦਾ ਕੀ ਬਣੂ? ਉਹਨਾਂ ਦੇ ਖਿਲਾਫ ਤਾਂ ਕੁਝ ਵੀ ਨਹੀਂ, ਪਰ ਇਹਨਾਂ ਨੇ ਤੁਹਾਨੂੰ ਡੋਬਣਾ, ਕਿਉਂਕਿ ਇਹ ਇਹਨਾਂ ਨੂੰ ਬਿਲਕੁਲ ਖਤਮ ਕਰਨਾ ਚਾਹੁੰਦੇ ਨੇ। ਕਿਉਂਕਿ ਆਏ ਨੇ ਨਾ, ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਬੜਾ 1 ਸਾਲ ਤੋਂ ਅਫਸੋਸ ਸੀ ਕਿ ਅਸੀਂ ਅਕਾਲੀਆਂ ਤੇ ਕਾਂਗਰਸੀਆਂ ਤੋਂ ਪਿੱਛੇ ਕਿਉਂ ਰਹਿ ਗਏ। ਇਹ ਵੱਡੀ ਚਿੰਤਾ ਦਾ ਵਿਸ਼ਾ ਇਹਨਾਂ ਲਈ ਇਹ ਬਣਿਆ ਪਿਆ ਸੀ ਕਿ ਹਰ ਕੌਮ ਨੇ ਹਰ ਇੱਕ ਜਿਹੜੀ ਆਪਣੀ ਜਿਹੜੀ ਹੈਗੀ ਸੀ ਇੱਕ ਪਾਰਟੀ, ਉਹਨੇ ਸਿੱਖ ਮਾਰੇ ਨੇ। ਇਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਸਿੱਖਾਂ ਨੂੰ ਕੁੱਟਣਾ ਕਿਵੇਂ ਹੈ, ਸਿੱਖਾਂ ਨੂੰ ਮਾਰਨਾ ਕਿਵੇਂ। ਜੇ ਅੰਮ੍ਰਿਤਪਾਲ ਨੂੰ ਫੜਨਾ ਸੀ, ਢੰਗ ਬਹੁਤ ਜ਼ਿਆਦਾ ਸੀ। ਅੰਮ੍ਰਿਤਪਾਲ ਸਿੰਘ ਦੀਆਂ ਲੋਕੇਸ਼ਨਾਂ ਵਾਇਰਲ ਹੋ ਰਹੀਆਂ ਨੇ, ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਪਹਿਲੀ ਗੱਲ ਤਾਂ ਇਹਨਾਂ ਦੀ ਗਿਰਫਤ ਤੋਂ ਬਾਹਰ ਹੈ ਨਹੀਂ। ਦੂਜੀ ਗੱਲ ਇਹ ਹੌਲੀ ਹੌਲੀ ਆ, ਮੈਨੂੰ ਤਾਂ ਡਰਾਮਾ ਹੀ ਲੱਗ ਰਿਹਾ ਹੈ ਇਨਵੈਸਟੀਗੇਸ਼ਨ ਇਹਨਾਂ ਦੀ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ ਜੇ ਜੀ, ਪੋਸੀਬਲ ਹੀ ਹੈ ਨਹੀਂ। ਤੁਹਾਡੇ ਮਗਰ ਇੱਕ ਫੌਜ ਚੜੀ ਆਉਂਦੀ ਹੋਵੇ ਤੇ ਬੰਦਾ ਕਿੱਥੇ ਭੱਜ ਜਾਊਗਾ? ਪੰਜਾਬ ਦੇ ਚੱਪੇ ਚੱਪੇ ਤੇ ਤਾਂ ਪੁਲਿਸ ਖਲੋਤੀ ਹੈ। ਦੇਖੋ ਇੱਕ ਆਮ ਬੰਦੇ ਦੀ ਸੋਚ ਇਹੀ ਹੈ ਕਿ ਉਹ ਬੰਦਾ ਇਹਨਾਂ ਤੋਂ ਨਹੀਂ ਭੱਜਿਆ। ਹੁਣ ਜਿਹੜਾ ਦਾ ਕਰੈਕਟਰ ਨੂੰ ਖਤਮ ਕਰਨਾ, ਇਹ ਹੌਲੀ ਹੌਲੀ ਖਤਮ ਕਰਨਾ ਚਾਹੁੰਦੇ ਨੇ। ਜਿਵੇਂ ਹੁਣ ਹਰਿਆਣੇ ਚਲੇ ਗਏ ਨੇ, ਹਰਿਆਣੇ ਤੋਂ ਅੱਗੇ ਕਿਤੇ ਹੋਰ ਜਾਣਗੇ, ਕੀ ਉਸ ਦਾ ਨੁਕਸਾਨ ਕਰਨਾ ਹੈ ਜਾਂ ਉਹਦਾ ਨੁਕਸਾਨ ਹੋ ਚੁੱਕਾ ਹੈ, ਉਹਨੂੰ ਕਿਵੇਂ ਪੇਸ਼ ਕਰਨਾ ਹੈ, ਇਹ ਅੱਗੇ ਮੈਨੂੰ ਗਲਤ ਲੱਗਦਾ। ਕਾਰਨ ਕੀ ਹੈ, ਕਈ ਕੇਸ ਇਹੋ ਜਿਹੇ ਨੇ, ਮੈਂ ਅੱਗੇ ਵੀ 2 ਮੇਰੇ ਕੋਲ ਰਿਪੋਰਟਰ 3 ਆਏ ਨੇ, ਮੈਂ ਅੱਗੇ ਵੀ ਕਿਹਾ ਕਈ ਬੰਦੇ ਜੇਲ੍ਹਾਂ ਦੇ ਅੰਦਰ ਸੀ, ਇਹ ਭੁੱਲ ਗਏ ਸੀ, ਇਹਨਾਂ ਨੇ ਜੇਲ੍ਹਾਂ 'ਚ ਬੈਠਿਆਂ ਨੂੰ ਕਹਿਤਾ ਸੀ ਕਿ ਪਾਕਿਸਤਾਨ ਨਾਲ ਸੰਬੰਧ ਨੇ। ਇਹਨਾਂ ਨੂੰ ਪਤਾ ਨਹੀਂ ਹੁੰਦਾ। ਇਹ ਇੱਕ ਲਫ਼ਜ਼ ਬੋਲਦੇ ਨੇ, ਉਹ ਕਿੰਦੇ ਕਹਿਣ ਤੇ ਬੋਲਦੇ ਨੇ, ਮੈਂ ਤੁਹਾਨੂੰ ਦੱਸਣਾ। ਇਹਨਾਂ ਨੂੰ ਸਿਆਸੀ ਬੰਦੇ ਕਹਿੰਦੇ ਨੇ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਆਹ ਲਫ਼ਜ਼ ਬੋਲ ਕੇ ਇਸ ਬੰਦੇ ਨੂੰ ਫਸਾਓ। ਇਹਨਾਂ ਦੀ ਇੰਡੀਪੈਂਡੈਂਟ ਸੋਚ ਹੁੰਦੀ ਨਹੀਂ। ਜੇ ਇੰਡੀਪੈਂਡੈਂਟ ਸੋਚ ਹੋਵੇ, ਜਿਵੇਂ ਜੁਡੀਸ਼ਰੀ ਲੱਗ ਗਿਆ ਤਾਂ ਉਸ ਦਾ ਫਰਕ ਪਵੇ। ਪੁਲਿਸ ਨੂੰ ਲਾ ਕੇ ਕਰ ਦਿਓ, ਫਰਕ ਪਊਗਾ ਇਸ ਚੀਜ਼ ਦਾ। ਇਹਨਾਂ ਨੂੰ ਬਿਆਨ ਉਹਨਾਂ ਦੇ ਕਹਿਣ ਤੇ ਦੇਣੇ ਪੈਂਦੇ ਨੇ। ਉਹ ਬਿਆਨ ਤਾਂ ਦੇ ਦਿੰਦੇ ਨੇ, ਪਰ ਅੱਗੋਂ ਐਵੀਡੈਂਸ ਕਿੱਥੋਂ ਲੈ ਕੇ ਆਉਣ? ਅੰਮ੍ਰਿਤਪਾਲ ਇੱਕ ਏਜੰਸੀਆਂ ਦਾ ਬੰਦਾ, ਇਹ ਕਹਿਣਗੇ ਉਹ ਇੰਡੀਆ ਲਈ ਖਤਰਾ ਸੀ। ਹੁਣ ਇਹ ਗੱਲਾਂ ਤਾਂ ਬੋਲਤੀਆਂ, IS ਨਾਲ ਸੰਬੰਧ ਬੋਲਤੇ। ਸੰਬੰਧ ਦੀ ਡੈਫੀਨੇਸ਼ਨ ਕੀ ਹੈ? ਉਹ ਸਟੇਟਮੈਂਟ ਦੇਣੀ ਬੜੀ ਸੌਖੀ ਹੈ, ਪਰ ਉਹਨੂੰ ਪ੍ਰੂਵ ਕਰਨਾ ਬੜਾ ਔਖਾ ਹੈ। ਇਹ ਜਿਹੜੀ IPS ਅਫਸਰ ਨੇ, ਇਹਨਾਂ ਦੀ ਲੌਬੀ ਅਲੱਗ ਹੋਵੇ, ਜੁਡੀਸ਼ਰੀ ਐਕੋਸਿਸਟਮ ਅਲੱਗ ਹੋਵੇ, ਤਾਂ ਮੇਰੇ ਦੇਖਣ ਦੇ ਵਿੱਚ ਆ ਜਿਹੜਾ ਅੱਜ ਅਜਨਾਲੇ ਦਾ ਡਿਸਪਿਊਟ ਹੈ ਜਾਂ ਅੰਮ੍ਰਿਤਪਾਲ ਦਾ ਕੋਈ ਡਿਸਪਿਊਟ ਹੈ, ਇਹ ਤਾਂ ਪੈਦਾ ਹੀ ਨਹੀਂ ਹੋਣੇ। ਖਹਿਰਾ ਸਾਹਿਬ, ਤੁਸੀਂ ਮੰਨਦੇ ਹੋ ਵੀ ਅਜਨਾਲੇ ਦੇ ਵਿੱਚ ਜੋ ਕੁਝ ਵਾਪਰਿਆ, ਜਿਹੜਾ ਕੁਝ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਕੀਤਾ ਗਿਆ, ਥਾਣੇ ਦੇ ਉੱਪਰ ਜਾ ਕੇ ਕਬਜ਼ਾ ਕਰ ਲਿਆ ਗਿਆ, ਉਹ ਜਾਇਜ਼ ਸੀ? ਕਬਜ਼ਾ ਦੇ ਕੇ ਬਿਲਡਿੰਗ ਤੇ ਕਬਜ਼ਾ ਕਰ ਲਿਆ, ਛੱਡਿਆ ਹੀ ਨਹੀਂ। ਜੇ ਇਹਨਾਂ ਦੇ ਮੁਤਾਬਕ ਉਹ ਉੱਥੇ ਜਾਂਦੇ ਨੇ, ਉੱਥੇ ਕੋਈ ਮਾਲਖਾਨਾ ਤੋੜਦੇ ਨੇ, ਇਹਨਾਂ ਤੇ ਹਮਲਾ ਕਰਦੇ ਨੇ, ਫਿਰ ਪਰਚਾ ਬਣਦਾ ਹੋਰ ਹਿਸਾਬ ਦਾ। ਉੱਥੋਂ ਦੇ ਮੁਲਾਜ਼ਮ ਸਾਹਮਣੇ ਆਉਂਦੇ ਨੇ, ਕਹਿੰਦੇ ਸਾਡੇ ਤੇ ਹਮਲੇ ਕਰੇ ਨੇ, ਸਾਡੇ ਸਿਰ ਪਾੜ ਦਿੱਤੇ ਗਏ ਨੇ। ਜਿਹੜੇ ਮੁਲਾਜ਼ਮ ਕਹਿੰਦੇ ਨੇ ਸਾਡੇ ਸਿਰ ਪਾੜੇ ਨੇ, ਦੇਖੋ ਕਾਰਵਾਈ ਕਰ ਦਿਓ। ਜੇ ਤੁਹਾਡੇ ਕੋਲ ਐਵੀਡੈਂਸ ਹੈਗੀ ਹੈ ਤਾਂ ਜਿਹੜੇ ਬੰਦੇ ਨੇ ਕੰਮ ਕੀਤਾ ਉਹਦੇ ਤੇ ਪਰਚਾ ਦਰਜ ਹੋ ਜਾਊਗਾ। ਪਰ NSA ਦਾ ਕਿੱਥੋਂ ਕੀ ਸੰਬੰਧ ਆ ਗਿਆ? NSA ਦਾ ਕੀ ਮਤਲਬ ਦੱਸ ਦਿਓ ਤੁਸੀਂ। ਇਹ ਤਾਂ ਰੋਜ਼ ਹੀ ਇੱਥੇ ਪ੍ਰੋਬਲਮ ਆਈਆਂ ਨੇ। ਇੱਥੇ ਮੇਰੇ ਦੇਖਣ 'ਚ ਮੇਰੇ ਕੋਲ ਫਿਰ ਗੱਲ ਉਹੀ ਆ ਗਈ। 15-20 ਸਾਲ ਪਹਿਲਾਂ ਮੇਰੇ ਕੋਲ ਕੇਸ 2-4 ਆਏ ਸੀ, ਉਹਨਾਂ ਦੇ ਵਿੱਚ ਪੁਲਿਸ ਤੇ ਹਮਲੇ ਹੋ ਗਏ ਸੀ, ਲੋਕਾਂ ਨੇ ਪਿੰਡਾਂ ਵਾਲਿਆਂ ਨੇ ਘੇਰ ਕੇ ਪੁਲਿਸ ਕੁੱਟਤੀ ਸੀ ਜੀ। ਉਦੋਂ 307 ਹੀ ਲੱਗੀ ਸੀ। ਉਹ 10-15 ਪੁਲਿਸ ਵਾਲੇ ਸੀ, ਉਹ ਥਾਣੇਦਾਰ ਵੀ ਸ਼ਾਇਦ ਫੌਰਨ ਚਲਾ ਗਿਆ ਹੈ, ਤਾਂ ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਬੰਦਿਆਂ ਸਾਡੇ ਕਲਾਇੰਟ ਨੇ ਕੁੱਟਿਆ ਸੀ। ਐਲੀਗੇਸ਼ਨ ਸਾਡੇ ਕਲਾਇੰਟਾਂ ਦੇ ਅਗੇਂਸਟ ਉਹਨਾਂ ਨੇ ਭਜਾ ਕੇ ਕੁੱਟੇ ਸੀ ਪਿੰਡਾਂ 'ਚ, 307 ਲਾਈ ਸੀ।
ਪਰ ਪ੍ਰੂਵ ਨਹੀਂ ਸੀ ਕਰ ਸਕੇ। ਹੂੰ ਸੋ ਪੁਲਿਸ ਦੇ ਉੱਪਰ ਹਮਲਾ ਹੋਇਆ ਹੈ ਤਾਂ ਜਿਹੜੀ ਸੱਟ ਹੈ ਉਹੀ ਪ੍ਰੂਵ ਹੋਊਗੀ, ਹੂੰ ਚਾਹੇ ਉਹ 307 ਹੈ, ਚਾਹੇ ਉਹ 26 ਹੈ, ਚਾਹੇ 23 24 ਚਾਹੇ 25 ਹੈ, ਹੂੰ ਉਹ ਤਾਂ ਇਹੀ ਲੱਗਣੀ। 302 ਤਾਂ ਬਣੀ ਨਹੀਂ। ਜੀ ਜੇ ਕਿਸੇ ਦਾ ਸ਼ੋਲਡਰ ਪੱਟਿਆ ਗਿਆ, ਡਰਾਈਵ ਬੱਦੀ ਪਾੜੀ ਗਈ ਹੈ, 353 ਦਾ ਮੰਨਿਆ ਜਾਣਾ, 353 ਆ ਜਾਣੀ ਉਸ ਦੇ ਵਿੱਚ। ਸੋ ਅਸੀਂ ਉਹਨੂੰ ਇੱਕ NSA ਦੇ ਨਾਲ ਲਾ ਦੇਣਾ, ਇਹ ਗੱਲ ਨਹੀਂ ਸੋਭਦੀ। ਜੇ ਤੁਸੀਂ ਬੇਅਦਬੀ ਦੀ ਗੱਲ ਕਰਦੇ ਹੋ ਤਾਂ 295 ਇਹ ਤਾਂ ਫਿਰ ਕਿਸੇ ਨੇ ਬਿਆਨ ਹੀ ਨਹੀਂ ਦਿੱਤੇ ਹੋਣੇ। ਹੂੰ ਜੇ ਹੋਈ ਹੈ ਤਾਂ ਉਹ ਪ੍ਰੂਫ ਕਿਵੇਂ ਹੋਊਗੀ? ਹੂੰ ਹੁਣ ਕੁਝ ਲੋਕ ਕਹਿੰਦੇ ਨੇ ਕਿ ਜੀ ਮਹਾਰਾਜ ਦੀ ਭੀੜ ਥਾਣੇ ਚਲੀ ਗਈ ਜਿੱਥੇ ਪਵਿੱਤਰ ਚੀਜ਼ਾਂ ਨਹੀਂ ਪਈਆਂ ਹੁੰਦੀਆਂ। ਗੱਲ ਬਿਲਕੁਲ ਵਾਜਬ ਹੈ, ਹੂੰ ਪਰ ਬੇਅਦਬੀ ਵੀ ਅਲੱਗ ਤਰ੍ਹਾਂ ਦੀ ਹੁੰਦੀ ਹੈ। ਇੱਕ ਬੇਅਦਬੀ ਤਾਂ ਸੀ ਜਿਹੜਾ ਪ੍ਰੇਮੀਆਂ ਨੇ ਕੀਤੀ ਇੱਥੇ। ਹੂੰ ਹੁਣ ਦੂਜੀ ਅਸੀਂ ਮਹਾਰਾਜ ਦੀ ਭੀੜ ਗੁਰਦੁਆਰੇ ਤੋਂ ਘਰ ਲੈ ਕੇ ਆਉਣੇ ਆ ਤਾਂ ਗਲੀਆਂ ਦੇ ਵਿੱਚ ਕਈ ਦੁਕਾਨਾਂ ਨੇ, ਉਹ ਬੰਦ, ਸ਼ਟਰ ਭਾਵੇਂ ਬੰਦ ਹੋਣ, ਮੀਟ ਬਣਦਾ ਹੈ। ਜੀ ਕਈਆਂ ਦੇ ਦੁਕਾਨਾਂ ਸਿਗਰਟਾਂ ਪਈਆਂ ਹੁੰਦੀਆਂ ਨੇ, ਪਰ ਮਹਾਰਾਜ ਦੀ ਭੀੜ ਤਾਂ ਅਸੀਂ ਉੱਥੋਂ ਅੱਗੋਂ ਹੀ ਲੈ ਕੇ ਲੰਘਦੇ ਆ ਨਾ ਜੀ। ਹੂੰ ਹੁਣ ਇਹ ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਉੱਥੇ ਜਿਹੜੀ ਹੈ ਸੇਵਾ ਦੀ ਘਾਟ ਹੈ। ਜੀ ਬੇਅਦਬੀ ਇੱਕ ਲਫ਼ਜ਼ ਹੋਰ ਹੈ। ਹੂੰ ਹੁਣ ਜੀ ਉੱਥੇ ਮਹਾਰਾਜ ਦੀ ਭੀੜ ਗਈ, ਉਹ ਗੱਡੀ 'ਚ ਪਈ ਹੈ ਮਹਾਰਾਜ ਦੀ ਭੀੜ, ਉੱਥੇ ਜਾ ਕੇ ਅੰਦਰ ਜਾ ਕੇ ਅੰਮ੍ਰਿਤ ਛਕਾ ਕੇ ਬਾਹਰ ਆ ਗਏ ਨੇ। ਮੈਨੂੰ ਲੱਗਦਾ ਕਿਸੇ ਨੂੰ ਧਾਰਾ ਦੀ ਸਮਝ ਹੀ ਨਹੀਂ ਆਉਂਦੀ, ਧਾਰਾ ਲੱਗਦੀ ਕਿਹੜੀ ਉਸ ਦੀ। ਬਿਲਕੁਲ ਉਹ ਲੋਕਾਂ ਨੂੰ ਸਮਝ ਨਹੀਂ ਆ ਰਹੀ, ਪੁਲਿਸ ਵਾਲਿਆਂ ਨੂੰ, ਕਿ ਧਾਰਾ ਲਾਈਏ ਤੇ ਲਾਈਏ ਅਸੀਂ ਇਸ 'ਤੇ ਕੀ ਹੋਣਾ। ਜੀ ਮਹਾਰਾਜ ਦੀ ਭੀੜ ਆ ਗਈ, ਭੀੜ ਲੈ ਕੇ ਵਾਪਸ ਆ ਗਏ, ਉਹ ਗੱਡੀ 'ਚ ਭੀੜ ਹੈ ਮਹਾਰਾਜ ਦੀ। ਹੂੰ ਉਹਨੂੰ ਨਾ ਤਾਂ ਪੁਲਿਸ ਵਾਲਿਆਂ ਨੇ ਬੇਅਦਬੀ ਕੀਤੀ ਹੈ ਜਿਹੜੀ ਗੱਲ ਕਹਿਣ ਵਾਲੀ ਹੈ, ਨਾ ਹੀ ਇਹਨਾਂ ਨੇ ਬੇਅਦਬੀ ਕੀਤੀ ਹੈ ਮਹਾਰਾਜ ਦੀ। ਉਹ ਤਾਂ ਭੀੜ ਲੈ ਕੇ ਗਏ ਨੇ, ਵਾਪਸ ਆ ਗਏ। ਹਾਂ, ਜਿਹੜੀ ਇਹਨਾਂ ਨੂੰ ਸੱਟਾਂ ਲੱਗਦੀਆਂ ਨੇ, 307 ਲੱਗ ਜੇ ਚਾਹੇ, ਉਹ ਪਰਚਾ ਦਰਜ ਕਰਤਾ, ਗੱਲ ਖਤਮ ਹੋ ਗਈ। ਜੀ ਗੱਲ NSA ਦੀ ਹੈ, ਨੈਸ਼ਨਲ ਸਿਕਿਉਰਿਟੀ ਐਕਟ। ਉਹ ਕਿਉਂ ਲਾਇਆ ਗਿਆ? ਗੁੱਸਾ ਤਾਂ ਉਸ ਚੀਜ਼ ਦਾ ਹੈ। ਹੂੰ ਫਰੈਂਕਲੀ ਮੈਂ ਤੁਹਾਨੂੰ ਦੱਸਣਾ, ਜੀ ਮੈਨੂੰ ਤਾਂ ਪੂਰਾ ਇਸ ਚੀਜ਼ ਦਾ ਮੰਚ ਹੈ ਹੂੰ ਕਿ ਯਾਰ ਤੁਸੀਂ ਸਾਨੂੰ ਉਹ ਐਕਟ ਲਿਆ ਕੇ ਦਿੱਲੀ ਨੂੰ ਖੁਸ਼ ਕਰਨ ਲਈ ਦੇਤਾ ਜਿਹੜਾ ਸਾਡੇ ਅੱਗੇ ਪੀੜ੍ਹੀਆਂ ਦਰ ਪੀੜ੍ਹੀਆਂ ਸਾਡੇ ਤੇ ਉਹ ਐਕਟ ਲੱਗਣਾ ਕਰਨਾ। ਹੂੰ ਸਾਡੇ 117 MLA ਚੁਣੇ, ਜਿਨ੍ਹਾਂ 'ਚ 2 ਬੋਲੇ ਨੇ ਮੇਰੇ ਦੇਖਣ 'ਚ, ਜੀ ਇੱਕ ਖੈਰਾ, ਇੱਕ ਅਲੀਸ਼ਰ ਬੋਲਿਆ, ਹੂੰ ਤੇ 115 MLA ਕਿੱਥੇ ਗਏ ਜਿਨ੍ਹਾਂ ਨੇ ਪੰਜਾਬ ਦਾ ਪਾਣੀ ਪੀਤਾ ਸੀ। ਹੂੰ ਹੁਣ ਸਰਦਾਰ ਖੁੱਡੀਆਂ ਨੇ, ਉਹਨਾਂ ਤੇ ਮੈਂ ਬੜੀ ਰਿਸਪੈਕਟ ਕਰਦਾ, ਬੜੇ ਸ਼ਰੀਫ ਜਿਹੇ ਬੰਦੇ ਨੇ ਉਹ, ਪਰ ਉਹਨਾਂ ਦਾ ਫਰਜ਼ ਬਣਦਾ ਸੀ। ਹੂੰ ਫਰਜ਼ ਇਹ ਬਣਦਾ ਸੀ ਯਾਰ, ਜਿਹੜੀਆਂ ਧਾਰਾਂ ਲੱਗਦੀਆਂ ਨੇ ਲੱਗ ਗਈਆਂ, ਗੱਲ ਖਤਮ ਹੈ। ਜੀ ਜੇ ਮੈਂ ਸੱਟ ਮਾਰੀ ਹੈ, ਮੇਰੇ ਤੇ ਪਰਚਾ ਦਰਜ ਹੋਣਾ ਹੀ ਹੋਣਾ, ਉਸ ਤੋਂ ਮੈਂ ਡਿਨਾਈ ਕਿਵੇਂ ਕਰੂੰਗਾ? ਗੱਲ NSA ਦੀ ਉਹ ਕਿਉਂ ਲਾਈ ਗਈ? ਹੂੰ ਆਪਦੇ ਪੰਜਾਬ ਦੇ ਮੁੰਡਿਆਂ ਨੂੰ ਤੁਸੀਂ ਭੱਠੀਆਂ ਸੁੱਟ ਆਏ ਜਾ ਕੇ ਯਾਰ। ਕੀ ਲੱਗਦਾ ਵੀ MLA ਹੋਰਾਂ ਨੂੰ ਪਤਾ, ਜਿਹੜੇ MLA ਸਾਹਿਬ ਅਸੀਂ ਇੱਥੋਂ ਚੁਣ ਕੇ ਤੋਰੇ, ਉਹਨਾਂ ਨੂੰ ਪਤਾ ਹੈਗਾ ਵੀ NSA ਇੰਨੀ ਖਤਰਨਾਕ ਧਾਰਾ ਜੀ? ਪਤਾ ਸਾਰਾ ਹੈ, ਇੱਕ ਲਫ਼ਜ਼ ਨਹੀਂ ਬੋਲੇ। ਇਹੀ ਕਿਸੇ ਹੋਰ ਮੇਰੇ ਖਿਆਲ ਪਾਰਟੀ ਨੇ ਲਾਈ ਹੁੰਦੀ ਤੇ ਸੜਕਾਂ ਤੇ ਕੱਪੜੇ ਪਾੜਨੇ ਜਾ ਕੇ ਇਹਨਾਂ ਨੇ। ਪ੍ਰਤਾਪ ਸਿੰਘ ਬਾਜਵਾ ਹੋਰੇ ਵੀ ਕਹਿੰਦੇ ਨਜ਼ਰ ਆਏ ਨੇ, ਪ੍ਰੈਸ ਕਾਨਫਰੰਸ ਕਰੀ ਨੇ, ਉਹ ਕਹਿੰਦੇ ਨੇ ਕਿ ਅਸੀਂ ਪੰਜਾਬ ਸਰਕਾਰ ਦੇ ਨਾਲ ਚਟਾਨ ਵਾਂਗ ਖੜਾਂਗੇ ਜੇਕਰ ਕੋਈ ਪੰਜਾਬ ਦਾ ਮਾਹੌਲ ਖਰਾਬ ਕਰੂ। ਬਿਲਕੁਲ ਗੱਲ ਵਾਜਬ ਹੈ। ਉਹਨਾਂ ਦੀ ਸਰਕਾਰ ਨੇ 25,000 ਫੇਕ ਐਨਕਾਊਂਟਰ ਕੀਤਾ ਹੈ। ਉਹਨਾਂ ਨੇ ਤਾਂ ਮੇਰੇ ਦੇਖਣ 'ਚ, ਜਦੋਂ ਜਥੇਦਾਰ ਉਦੋਂ ਪਹਿਲਾਂ ਸੀ, ਉਦੋਂ ਵੀ ਆਪਾਂ ਸੈਂਟਰ 'ਚ ਕਾਂਗਰਸ ਦੀ ਗਵਰਨਮੈਂਟ ਸੀ, ਜਥੇਦਾਰ ਕੌਂਕੇ ਸੀ ਜਿਨ੍ਹਾਂ ਨੂੰ ਕੋ ਕੇ ਮਾਰਿਆ ਗਿਆ ਹੈ। ਉਹਨਾਂ ਦੇ ਰਾਜ ਦੇ ਅੰਦਰ ਤਾਂ ਕਾਂਗਰਸ ਦੀ ਗਵਰਨਮੈਂਟ ਸੀ। ਸੈਂਟਰ ਦੇ ਵਿੱਚ ਜਦੋਂ ਅਕਾਲ ਤਖਤ ਸਾਹਿਬ ਨੂੰ, ਜਿੱਥੇ 6ਵੇਂ ਪਾਤਸ਼ਾਹ ਨੇ ਬਣਾਇਆ ਸੀ, ਉਹਦੇ ਤੇ ਬੰਬ ਸੁੱਟੇ ਗਏ ਸੀ। ਉਹ ਤਾਂ ਇੱਕ ਕੰਪਨੀ ਅਲੱਗ ਹੈ ਨਾ ਜੀ। ਉਹ ਤਾਂ ਕਿਤੇ ਵੀ ਨਹੀਂ ਕਹਿੰਦੇ ਕਿ ਬੰਦੇ ਕਤਲ ਕਿਉਂ ਹੁੰਦੇ ਨੇ, ਸਿੱਖ ਕਤਲ ਕਿਉਂ ਹੁੰਦੇ ਨੇ, ਗੁਰਦੁਆਰਿਆਂ ਤੇ ਹਮਲੇ ਕਿਉਂ ਹੁੰਦੇ ਨੇ। ਜਦੋਂ ਪ੍ਰਤਾਪ ਸਿੰਘ ਕੈਰੋਂ ਸੀ, ਸਿੱਖਾਂ ਨੂੰ ਬੜਾ ਮਾਰਿਆ ਕੁੱਟਿਆ ਗਿਆ ਸੀ। ਉਦੋਂ ਪੰਜਾਬੀ ਸੂਬਾ ਕਿਉਂ ਮੰਗਦੇ? 1961 'ਚ ਵੀ ਹਮਲੇ ਹੋਏ ਸੀ ਗੁਰਦੁਆਰਿਆਂ ਦੇ ਉੱਪਰ। ਉਹ ਤਾਂ ਉਹਨਾਂ ਦੀ ਸੋਚ ਹੈ, ਉਹ ਤਾਂ ਨਾਲ ਹੀ ਰਹਿਣੀ। ਕਾਂਗਰਸ ਦੇ ਵਿੱਚੋਂ ਮੈਂ ਸੁਖਪਾਲ ਸਿੰਘ ਖਹਿਰੇ ਦਾ ਨਾਂ ਕਿਉਂ ਲੈ ਰਿਹਾ? ਕਿਤੇ ਨਾ ਕਿਤੇ ਆਦਮੀ ਦਾ ਨਾ ਜਿਹੜਾ ਪਿਛੋਕੜ ਹੁੰਦਾ, ਉਹ ਸਾਥ ਦਿੰਦਾ ਹੈ। ਸੁਖਪਾਲ ਸਿੰਘ ਖਹਿਰੇ ਦੇ ਜਿਹੜੇ ਫਾਦਰ ਸੀ, ਉਹ ਸਿੱਖ ਮਾਈਂਡਡ ਸੀ, ਤੇ ਫਿਰ ਔਲਾਦ 'ਚ ਤਾਂ ਫਰਕ ਆਉਣਾ ਹੀ ਹੈ ਨਾ ਜੀ। ਉਹ ਜੀ ਸੋ ਉਹ ਸੁਖਪਾਲ ਖਹਿਰੇ ਦਾ ਬੋਲਣਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਦੇਖੋ, ਇਹੋ ਜਿਹੇ ਲੀਡਰ ਬੋਲਣਗੇ ਤਾਂ ਸਾਡਾ ਫਾਇਦਾ ਕਰਨਗੇ। ਹੁਣ ਤੁਸੀਂ ਕਰਨਾਟਕਾ ਦੇ ਤਾਮਿਲ ਦੇ ਲੀਡਰ ਲਾਓ, ਉਹ ਆਪਦੇ ਲੋਕਾਂ ਦੇ ਉਲਟ ਨਹੀਂ ਬੋਲਦੇ, ਆਪਦੀ ਸਟੇਟ ਦੇ ਉਲਟ ਨਹੀਂ ਬੋਲਦੇ। ਇਹ ਆਪਦੇ ਲੋਕਾਂ ਦੇ, ਆਪਦੀ ਕੌਮ ਦੇ ਉਲਟ ਬੋਲਦੇ ਨੇ, ਹਮੇਸ਼ਾ ਹੀ ਬੋਲਦੇ ਨੇ ਕਾਂਗਰਸ ਤਾਂ। ਤੇ ਮੈਂ ਤੁਹਾਨੂੰ ਕਹਿ ਕੇ ਹਟਿਆ, ਇਹਨਾਂ 'ਚ 115 'ਚ ਕੋਈ ਬੋਲਿਆ ਹੀ ਨਹੀਂ, 92 ਤਾਂ ਬਿਲਕੁਲ ਹੀ ਨਹੀਂ ਬੋਲੇ। ਇੱਕ ਇਹਨਾਂ ਦਾ ਲੀਡਰ ਹੋਰ ਸੀ ਜਿਹੜਾ ਕਹਿੰਦਾ ਹੁੰਦਾ ਸੀ ਬੇਅਦਬੀ ਕਾਂਡ ਤੇ ਬੋਲਦਾ ਸੀ ਹਮੇਸ਼ਾ, ਪਰ ਉਹ 4-5 ਦਿਨ ਹੋ ਗਏ ਨੇ ਉਹ ਲੀਡਰ ਨੇ ਤਾਂ ਬੋਲਿਆ ਨਹੀਂ। MLA ਜੀ, ਉਹ ਇੰਟੈਲੀਜੈਂਟ ਵੀ ਹੈ, ਉਹਨੂੰ ਪਤਾ ਵੀ ਸੀ, ਪਰ NSA ਤੇ ਕਿਉਂ ਨਹੀਂ ਬੋਲਿਆ? ਕੌਣ ਸੀ
ਇਹਨਾਂ ਦੇ ਇਹੀ ਲੀਡਰ ਅੰਮ੍ਰਿਤਸਰ ਤੋਂ ਹੀ ਆਪਾਂ ਨਾਂ ਕੀ ਲੈਣਾ ਹੂੰ ਕਿਉਂ ਨਹੀਂ ਬੋਲਦਾ ਉਹ ਤਾਂ ਇੰਟੈਲੀਜੈਂਟ ਬੰਦਾ ਨੂੰ ਤਾਂ ਪਤਾ ਐਨਐਸਏ ਨਹੀਂ ਬਣਨੀ ਚਾਹੀਦੀ ਹੂੰ ਸਾਰਾ ਪਤਾ ਹੈ ਜਿਹੜੀ ਧਾਰਾ 307 ਬਣਨੀ ਉਹ ਗੱਲ ਅੱਡ ਹੈ ਐਨਐਸਏ ਤੇ ਕਿਉਂ ਨਹੀਂ ਬੋਲੇ ਜੀ ਤੁਸੀਂ ਪੰਜਾਬ ਦੇ ਹਮਦਰਦ ਬਣਦੇ ਹੋ ਤੁਸੀਂ ਕਹਿੰਦੇ ਹੋ ਪੰਜਾਬ ਮੇਰਾ ਹੈ ਤੁਸੀਂ ਕਹਿੰਦੇ ਹੋ ਸਿੱਖ ਤੁਹਾਡੇ ਨੇ ਉਹ ਸਿੱਖ ਤਾਂ ਐਡੇ ਭਲੇ ਮਾਨਸ ਨੇ ਤੁਹਾਨੂੰ ਅਸੀਂ ਮੈਡਲ ਤੇ ਮੈਡਲ ਦਿੱਤੀ ਜਾਂਦੇ ਯਾਰ ਜੀ ਅਸੀਂ ਤਾਂ ਕਿਤੇ ਤੁਹਾਨੂੰ ਪਿੱਛੇ ਹੀ ਨਹੀਂ ਰੱਖਿਆ ਅਸੀਂ ਤਾਂ ਅੱਜ ਤੱਕ ਕਿਹਾ ਹੀ ਨਹੀਂ ਤੂੰ ਕਿਹੜੀ ਸਟੇਟ ਚੋਂ ਆਇਆ ਕਿਹੜੀ ਚ ਰਹਿਣਾ ਤੂੰ ਬਿਲਕੁਲ ਅੱਜ ਤੱਕ ਕਸਰ ਨਹੀਂ ਛੱਡੇ ਸਾਡੇ ਸਿੱਖਾਂ ਨੇ ਤਾਂ ਅੱਜ ਜਿਹੜੇ ਬੰਦਿਆਂ ਨੇ ਸਨਮਾਨਿਤ ਕੀਤਾ ਉਹ ਸਵਾਲ ਕਿਤੇ ਮੋਬਾਈਲ ਕੀਤਾ ਉਹਨਾਂ ਨੇ ਇੱਕ ਵਾਰੀ ਹੂੰ ਜਿਹੜੇ ਜਥੇਦਾਰ ਤੁਹਾਡੇ ਮੈਡਲ ਦੇ ਕੇ ਆਏ ਸੀ ਉਹਨਾਂ ਨੇ ਮੋਬਾਈਲ ਕੀਤਾ ਕਿ ਇਹ ਭਾਈ ਸਾਹਿਬ ਤੁਸੀਂ ਬੋਲਦੇ ਕਿਉਂ ਨਹੀਂ ਹੂੰ ਐਨਐਸਏ ਲੱਗੀ ਆ ਗਲਤ ਹੈ ਇੱਕ ਬੰਦੇ ਨੇ ਤੁਸੀਂ ਘੇਰਾ ਹੀ ਪਾਇਆ ਗੱਡੀਆਂ ਪਿੱਛੇ ਅਹੀਂ ਲਾਈਆਂ ਨੇ ਹੂੰ ਕਿ ਜਿਵੇਂ ਉਹ ਬਹੁਤ ਵੱਡਾ ਕ੍ਰਿਮੀਨਲ ਬੰਦਾ ਹੋਵੇ ਉਸ ਬੰਦੇ ਦੀ ਬੈਕਗ੍ਰਾਉਂਡ ਕੀ ਦੱਸਦੇ ਹੋ ਤੁਸੀਂ ਮੈਨੂੰ ਜੀ ਕਿਹੜਾ ਪਰਚਾ ਦਰਜ ਹੈ ਕੋਈ 302 ਦਾ ਕੋਈ ਡਕੈਤੀ ਦਾ ਕੋਈ ਫਰੌਤੀ ਦਾ ਕੋਈ ਦੂਜੀ ਕੌਮ ਤੇ ਹਮਲਾ ਕਰਨ ਦਾ ਦੱਸੋ ਨਾ ਕਾਹਦਾ ਹੂੰ 307 ਲਾਉਂਗੇ 353 ਬਣੇਗੀ ਤੇ ਕੀ 307 ਤੇ 353 ਦੇ ਜਿਹੜੇ ਮੁਲਜ਼ਮ ਹੁੰਦੇ ਨੇ ਪੰਜਾਬ ਦੇ ਅੰਦਰ ਉਹਨਾਂ ਤੇ ਆਪਾਂ 50-50 ਹਜ਼ਾਰ ਜਾਂ 20-20 ਫੌਜ ਲੈ ਕੇ ਫੜਦੇ ਆਪਾਂ ਉਹਨਾਂ ਨੂੰ ਕੀ ਆਪਾਂ ਸਾਰੇ ਪੰਜਾਬ ਨੂੰ ਆਪਾਂ ਅੰਦਰ ਕਰ ਦਿੰਦੇ ਆ ਯੂਥ ਨੂੰ ਬੱਚਿਆਂ ਨੂੰ ਹੁਣ ਦੱਸੋ ਜਿਹੜਾ 20-21 ਸਾਲ ਦਾ ਮੁੰਡਾ 57 ਚ ਅੰਦਰ ਰਹਿ ਕੇ ਆਇਆ ਹੈ ਸਰਦਾਰ ਭਗਵੰਤ ਸਿੰਘ ਮਾਨ ਇਹ ਆਪਣੀ ਦੇਣ ਹੋ ਗਈ ਹੁਣ ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਰੱਖਤਾ ਯਾਰ ਕਹਿੰਦੇ ਕਿ ਜਿਹੜੇ ਬੱਚੇ ਨੇ ਪੜਨ ਦਾ ਟਾਈਮ ਸੀ ਤੂੰ ਉਹਨੂੰ ਠਾਣਾ ਤੇ ਜੇਲ੍ਹਾਂ ਵਿਖਾਤੀਆਂ ਕਹਿੰਦੇ ਕਿ ਅਸੀਂ ਤਾਂ ਕਿਹਾ ਸੀਗਾ ਕਿ ਭਾਈ ਅਮਰਤਪਾਲ ਸਿੰਘ ਦਾ ਸਾਥ ਨਾ ਦਿਓ ਜਿਹੜਾ ਸਾਥ ਦੇਊਗਾ ਪੁਲਿਸ ਨੇ ਪਹਿਲਾਂ ਹੀ ਅਲਰਟ ਕਰਿਆ ਸੀ ਕਿ ਉਸ ਨੂੰ ਅਸੀਂ ਕੋਈ ਬਣਦੀ ਕਾਰਵਾਈ ਕਿੰਨੇ ਦਿਨ ਪਹਿਲਾਂ ਕਿਹਾ ਸੀ 15 ਦਿਨ ਪਹਿਲਾਂ ਤਾਂ ਸਿਕਿਉਰਿਟੀ ਦੇ ਰਿਹਾ ਤੁਸੀਂ ਅਮਰਤਪਾਲ ਨੂੰ ਕਿ ਅਮਰਤਪਾਲ ਨੂੰ ਸਿਕਿਉਰਿਟੀ ਦੇਣੀ ਤੇ ਹਮਲਾ ਹੋ ਜਾਊਗਾ 15 ਦਿਨ ਪਹਿਲਾਂ ਤਾਂ ਤੁਹਾਨੂੰ ਉਹ ਬੜਾ ਵਧੀਆ ਲੱਗ ਰਿਹਾ ਹੂੰ ਤੇ 15 ਦਿਨਾਂ ਦੇ ਵਿੱਚੋਂ ਕੀ ਟੈਂਕ ਲੈ ਕੇ ਆ ਗਿਆ ਪੰਜਾਬ ਦੇ ਅੰਦਰ ਯਾਰ ਬੰਦਾ ਤਾਂ ਉਹੀ ਹੈ ਸਾਹਮਣੇ ਤੁਰਦਾ ਉਹ ਹੂੰ ਗੱਲ ਹੁਣ ਉਸ ਦੀ ਨਹੀਂ ਗੱਲ ਹੈ ਜਿਹੜੇ 20-21 ਸਾਲ ਦੇ ਮੁੰਡੇ ਅੰਦਰ ਬਾਏ ਸੀ ਕਿਉਂ ਬਾਏ ਸੀ ਹੂੰ ਕਿ ਉਹ ਕਿਹੋ ਜਿਹੇ ਸੀ ਉਹਨਾਂ ਦੀ +1 +2 ਵਾਲੇ ਬੱਚੇ ਸੀ ਜੀ ਉਹ ਕੀ ਕਹਿਣ ਕਰਕੇ ਫਿਊਚਰ ਜਾ ਕੇ ਜੇਲ੍ਹ 'ਚ ਰਹਿ ਕੇ ਆਏ ਸੀ ਯਾਰ ਹੂੰ ਲਿਸਟਾਂ ਉਹਨਾਂ ਦੀਆਂ ਬਣ ਚੁੱਕੀਆਂ ਨੇ ਮੈਂ ਫੇਰ ਇਹ ਗੱਲ ਕਰੂੰਗਾ ਰਾਜ ਸਦਾ ਨਹੀਂ ਰਹਿੰਦੇ ਹੁੰਦੇ ਐਮਐਲਏ ਜਿੰਨੇ ਬੈਠੇ ਨੇ ਮੂੰਹ ਬੰਦ ਕਰਕੇ ਬੈਠੇ ਹੋ ਰੱਬ ਦਾ ਵਾਸਤਾ ਆ ਤਾਂ ਪਹਿਲਾਂ ਵੀ ਸਾਡੇ ਕੋਲ ਹੈਗੇ ਸੀ ਜੀ ਹੋਰ ਸਾਡੇ ਕੋਲ ਪਹਿਲਾਂ ਹੀ ਹੈਗੇ ਸੀ ਬੇਅਦਬੀ ਕਰਾਉਣ ਵਾਲੇ ਤੇ ਸਾਰੇ ਕਰਨ ਵਾਲੇ ਪਹਿਲਾਂ ਵੀ ਲੀਡਰ ਹੈਗੇ ਸੀ ਬਿਲਕੁਲ 25000 ਫੇਕ ਐਨਕਾਊਂਟਰ ਕਰਨ ਵਾਲੇ ਵੀ ਸਾਡੇ ਕੋਲ ਲੀਡਰ ਹੈਗੇ ਸੀ ਘਾਟ ਤਾਂ ਇੱਕ ਰਹਿ ਗਈ ਸੀ ਪੰਜਾਬ ਤੋਂ ਬਾਹਰ ਜੇਲ੍ਹਾਂ 'ਚ ਭੇਜਣੋਂ ਤੁਸੀਂ ਪੂਰੀ ਕਰਤੀ ਜੀ ਦੇਖੋ ਕੋਈ ਬੰਦਾ ਕਿਸੇ ਤੋਂ ਝੁਕੇਗਾ ਪਰ ਅਸੀਂ ਤਾਂ ਆਪਦੀ ਕੌਮ ਲਈ ਬੋਲਣਾ ਹੂੰ ਠੀਕ ਆ ਤੁਹਾਡੇ 'ਚ ਜ਼ੋਰ ਹੈਗਾ ਵੱਧ ਤੋਂ ਵੱਧ ਤੁਸੀਂ ਮਰਾ ਸਕਦੇ ਹੋ ਇਹੀ ਹੈ ਨਾ ਅੱਜ ਸਾਨੂੰ ਮਾਰੋਗੇ ਕੱਲ੍ਹ ਕੋਈ ਹੋਰ ਉੱਠ ਕੇ ਆ ਜਾਏਗਾ ਬਿਲਕੁਲ ਇਹ ਗੱਲਾਂ ਨਹੀਂ ਰੁਕਣੀਆਂ ਗੱਲਾਂ ਨਹੀਂ ਖਤਮ ਹੋਣੀਆਂ ਇਹ ਸਵਾਲ ਤੁਹਾਨੂੰ ਸਦਾ ਤੁਹਾਡੇ ਮੂੰਹ ਤੇ ਰਹਿਣਾ ਆਮ ਆਦਮੀ ਵਾਲਿਓ ਜੀ ਹੁਣ ਤੁਸੀਂ ਵੀ ਦੂਜਿਆਂ ਕੋ ਤੁਰ ਫਿਰ ਨਹੀਂ ਸਕਣਾ ਤੁਸੀਂ ਕਿਹੜੇ ਮੂੰਹ ਨਾਲ ਪੰਜਾਬ 'ਚ ਆ ਕੇ ਗੱਲ ਕਰੋਗੇ ਕਿਹੜੇ ਮੂੰਹ ਨਾਲ ਕਹੋ ਕਰੋਗੇ ਕਿ ਸਿੱਖ ਸਾਡੇ ਫਿਰ ਕਹਿੰਦੇ ਹੋ ਤੁਸੀਂ ਸਟਾਰਟਿੰਗ ਲਫ਼ਜ਼ ਕਿਹਾ ਸੀ ਕਿ ਖਾਲਿਸਤਾਨ ਕੀ ਹੈ ਹੁਣ ਇਸ ਦਾ ਜਵਾਬ ਸਵਾਲ ਤੁਸੀਂ ਆਪ ਹੀ ਦੇ ਲਓ ਜੀ ਕਿ 20 ਸਾਲ ਦੇ 18 ਸਾਲ ਦੇ ਸਿੱਖ ਮੁੰਡੇ ਤੁਸੀਂ ਜੇਲ੍ਹਾਂ 'ਚ 5 10 ਦਿਨ ਭਾਈ ਰੱਖੇ ਯਾਰ ਮੈਨੂੰ ਇਹ ਦੱਸ ਦਿਓ ਦਾ ਫਿਊਚਰ ਕੈਰੀਅਰ ਕੀ ਸੀ ਕਿਹੜੇ ਟੀਚਰਾਂ ਦੀ ਸਿੰਗਾਪੁਰ ਤੁਸੀਂ ਟੀਚਰ ਭੇਜੇ ਸੀ ਸਿੰਗਾਪੁਰ ਤੋਂ ਟੀਚਰ ਤਾਂ ਸਿਖਾਲੇ ਤੇ ਜਿਹਨਾਂ ਨੂੰ ਅੱਗੇ ਪੜਾਉਣਾ ਸੀ ਉਹ ਤੁਸੀਂ ਜੇਲ੍ਹਾਂ 'ਚ ਸੁੱਟਦੇ ਟੀਚਰ ਸਿੰਗਾਪੁਰ ਭੇਜਤੇ ਤੇ ਜਵਾਕ ਜਿਹੜੇ ਨੇ ਉਹ ਜੇਲ੍ਹ ਭੇਜਤੇ ਵਾਹ ਓਏ ਆਮ ਆਦਮੀ ਪਾਰਟੀ ਵਾਲੇ ਜੀ ਬਿਲਕੁਲ ਤਾਂ ਅਸੀਂ ਅੱਜ ਜਿਹੜੀ ਮੁਲਾਕਾਤ ਆ ਇਹ ਸਪੈਸ਼ਲ ਕੀਤੀ ਆ ਕਿਉਂਕਿ ਸ਼ਾਇਦ 18 ਤਰੀਕ ਤੋਂ ਬਾਅਦ ਇਹ ਪਹਿਲੀ ਮੁਲਾਕਾਤ ਹੋਣੀ ਹੈ ਜਿਹੜੀ ਕਿ ਅਮਰਤਪਾਲ ਸਿੰਘ ਤੇ ਵਿਚਾਰ ਚਰਚਾ ਹੋਈ ਆ ਤੇ ਦੂਸਰੀ ਫਰੀਦਕੋਟ ਦੇ ਵਿੱਚ ਅੱਜ ਬਾਦਲਾਂ ਦੇ ਵੱਲੋਂ ਜਿਹੜਾ ਕਿ ਇੱਕ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਵੱਡਾ ਇਕੱਠ ਕਰਿਆ ਗਿਆ ਉਸ ਦੇ ਉੱਪਰ ਗੱਲਬਾਤ ਹੋਈ ਆ ਵਿਚਾਰ ਚਰਚਾ ਹੋਈ ਆ ਤਾਂ ਅਜਿਹੀ ਵਿਚਾਰ ਚਰਚਾ ਸਮੇਂ-ਸਮੇਂ ਤੇ ਹੁੰਦੀ ਰਹੂਗੀ ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ ਧੰਨਵਾਦ ਆ ਗਏ ਨਿਊਜ਼ ਹੈ ਨਹੀਂ ਖਾਰਾ ਸਾਹਿਬ ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ ਕਿੱਥੇ ਖੜਾ ਦੇਖਦੇ ਹੋ ਕਿਵੇਂ ਦੇਖਦੇ ਹੋ और अब पंजाब से बड़ी खबर दरअसल पंजाब पुलिस ने इन अ मैसिव एम्बैरेसमेंट पंजाब पुलिस एंड गवर्नमेंट सेपरेटिस्ट और अमृतपाल से जुड़ी इस वक्त की बड़ी अपडेट सामने आ रही है सूत्रों के मुताबिक खबर यह है कि भगोड़ा अमृतपाल विक्टिम
ਜਿਹੜਾ ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਆ, ਪਰ ਜਦ ਕਿ ਬਣਦਾ ਨਹੀਂ ਸੀ ਉਹ ਖਤਰਨਾਕ ਬਣਦਾ ਨਹੀਂ ਨਾ ਹੀ ਪੰਜਾਬ ਦਾ ਮਾਹੌਲ ਖਤਰਨਾਕ ਹੈ। ਤੇ ਪੰਜਾਬ ਨੂੰ ਬਰਬਾਦ ਦਿਖਾਉਣ ਵਾਲਾ ਕੌਣ ਹੈ? ਇਹਦਾ ਕਾਰਨ ਕੀ ਮੰਨਦੇ? 307 ਲੱਗ ਜਾਣੀ 307 ਤਾਂ ਸਾਨੂੰ ਦੇਣ ਲੱਗ ਗਏ ਨੇ ਪ੍ਰਸ਼ਾਦ ਆਖੂਏ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ। ਡੈਫੀਨੇਸ਼ਨ ਹੈ ਅਟੈਂਪਟ ਟੂ ਮਰਡਰ। ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ। ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ, ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ, ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ। ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫੇਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ, ਫੇਰ ਕੀ ਹੋਇਆ ਜੇ ਰਾਮ ਰੀਮ ਦੀ ਸਪੋਰਟ ਕਰਤੀ। ਇਹ ਤਾਂ ਉਹ ਸਿੱਖ ਸੀ। ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ ਕਿ ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50,000 ਬੰਦਾ ਲੈ ਕੇ ਚੱਲਦੇ ਹੋ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ ਗਿਆ, ਉਹ ਬੇਅਦਬੀ ਕੀਤੀ ਗਈ ਜਿਹੜੀ ਐ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ। ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ। ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦਾ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ। NSA ਐਕਟ ਦਾ ਮਤਲਬ ਕੀ ਆ? ਅਕਾਲੀ ਦਲ ਨੂੰ ਕੋਸਦੇ ਆ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ। ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ, ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਕਿ ਅਸੀਂ ਪਿੱਛੇ ਨਹੀਂ ਰਹਿਣਾ। ਪਰ ਆਹ ਨਹੀਂ ਸੀ ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬੰਦੀ NSA ਕਿਉਂ ਲਵਾਣੀ? AKF ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ, AKF ਉਸ ਦੇ ਘਰ ਦੇ ਮੂਹਰੇ ਲਿਖਿਆ ਮਿਲੇਗਾ। ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ, ਕਹਿੰਦੇ ਕਿ ਅਮਰਪਾਲ ਸਿੰਘ ਤਾਂ ਭਗੌੜਾ ਗਾ, ਕਹਿੰਦੇ ਪਰ ਉਸਦੇ ਸਾਥੀ ਆ ਜਿਹੜੇ ਉਹ ਚੱਕੇ ਜਾ ਰਹੇ ਨੇ। ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ। ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਗਾ, ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲਾਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? 84 ਤੋਂ ਬਾਅਦ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ। ਉਹ 1955 ਚ ਹਮਲਾ ਹੋਇਆ। ਉਸ ਤੋਂ ਬਾਅਦ ਗੁਰਦੁਆਰਿਆਂ ਤੇ ਲਗਾਤਾਰ ਹਮਲੇ ਹੋ ਰਹੇ। ਸਿੱਖ ਕਰੇ ਤੇ ਕੀ ਕਰੇ? ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ ਸਾਡੇ ਉਲਟ ਬੋਲਿਆ ਜਾ ਕਿ ਕੁਝ ਬੰਦੇ ਨੇ ਜੀ ਉਹਨਾਂ ਦੀ ISI ਨਾਲ ਸੰਬੰਧ। ਤੁਹਾਡੇ ਸੰਬੰਧ ਹੈਗੇ ਨੇ ਜਿਵੇਂ ਉਹ ਬੋਲਦੇ? ਸਾਡੇ ਸੰਬੰਧ ਤਾਂ ਜਿਹੜੇ ਆ, ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ? ਸਾਡੇ ਤਾਂ ਆਪਦੇ ਬੜੇ ਮਾੜੇ ਮਾੜੇ। ਲੈ ਮੈਂ ਲਗਾਤਾਰ ਬੋਲੀ ਜਾਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣ। ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ, ਉਹ ਸਾਰੇ ਬੰਦੇ ਬਰੀ। ਅੰਮ੍ਰਿਤਪਾਲ ਸਿੰਘ ਦੀਆਂ ਲੋਕੇਸ਼ਨਾਂ ਵਾਇਰਲ ਹੋ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ। ਗੱਲ NSA ਦੀ, ਨੈਸ਼ਨਲ ਸਿਕਿਉਰਿਟੀ ਐਕਟ, ਉਹ ਕਿਉਂ ਲਾਇਆ ਗਿਆ? ਗੁੱਸਾ ਤਾਂ ਉਸ ਚੀਜ਼ ਦਾ। ਫਰੈਂਕਲੀ ਮੈਂ ਤੁਹਾਨੂੰ ਦੱਸਦਾ, ਮੈਨੂੰ ਤਾਂ ਪੂਰਾ ਇਸ ਚੀਜ਼ ਦਾ ਮਨ ਚ। ਹੁਣ ਦੱਸੋ, ਜਿਹੜਾ 20-21 ਸਾਲ ਦਾ ਮੁੰਡਾ 57 ਚ ਅੰਦਰ ਰਹਿ ਕੇ ਆਇਆ ਹੈ, ਸਰਦਾਰ ਭਗਵੰਤ ਸਿੰਘ ਮਾਨ, ਇਹ ਆਪਣੀ ਦੇਣ ਹੋ ਗਈ ਹੋਣਾ। ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਰੱਖ। ਸੋ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਪੰਜਾਬ ਦਾ ਮਾਹੌਲ ਕੀ ਆ, ਪੰਜਾਬ ਦੇ ਵਿੱਚ ਵਰਤਾਂਤ ਕੀ ਸਿਰਜਿਆ ਜਾ ਰਿਹਾ। ਤਾਂ ਪੰਜਾਬ ਦੇ ਬੇਸ਼ੱਕ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਵੱਡੇ ਅਦਾਰਿਆਂ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਪੰਜਾਬ ਪੁਲਿਸ ਦੀ ਗੱਲ ਕਰ ਲਈਏ, ਜਾਂ ਬੇਸ਼ੱਕ ਅਸੀਂ ਰਾਜਨੀਤਿਕ ਧਿਰਾਂ ਦੀ ਗੱਲ ਕਰ ਲਈਏ, ਤਾਂ ਹਰ ਪਾਸੇ ਚਰਚਾ ਇੱਕੋ ਆ, ਹਰ ਇੱਕ ਦੇ ਬੁੱਲਾਂ 'ਤੇ ਨਾਮ ਇੱਕੋ ਆ ਕਿ ਅਮਰਤਪਾਲ ਸਿੰਘ ਆਖਰ ਹੈ ਕਿੱਥੇ। ਤਾਂ ਦੂਸਰੇ ਪਾਸੇ ਜੇਕਰ ਅਸੀਂ ਗੱਲ ਕਰਦੇ ਹਾਂ ਅੱਜ ਦੀ, ਤਾਂ ਅੱਜ ਫਰੀਦਕੋਟ ਦੇ ਵਿੱਚ ਇੱਕ
ਇਕੱਠ ਹੁੰਦਾ, ਵੱਡਾ ਇਕੱਠ ਹੁੰਦਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਕੀਤਾ ਜਾਂਦਾ, ਤਾਂ ਉਸ ਫਰੀਦਕੋਟ ਦੇ ਵਿੱਚ ਜਿਹੜਾ ਇਕੱਠ ਹੁੰਦਾ ਉਸ ਦਾ ਕਾਰਨ ਕੀ ਸੀ? ਤਾਂ ਸਾਡੇ ਨਾਲ ਇਹਨਾਂ ਸਾਰੇ ਮੁੱਦਿਆਂ ਦੇ ਉੱਪਰ ਐਡਵੋਕੇਟ ਹਰਪਾਲ ਸਿੰਘ ਖਾਰਾ ਮੌਜੂਦ ਨੇ। ਅਸੀਂ ਪਹਿਲਾਂ ਸਵਾਗਤ ਕਰਾਂਗੇ ਇੰਡੋਜ਼ ਟੀਵੀ ਤੇ ਜੀ। ਬਹੁਤ ਬਹੁਤ ਸਵਾਗਤ ਹੈ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਜੀ। ਖਾਰਾ ਸਾਹਿਬ, ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ ਕਿੱਥੇ ਖੜਾ ਦੇਖਦੇ ਹੋ, ਕਿਵੇਂ ਦੇਖਦੇ ਹੋ? ਦੇਖੋ ਜੀ, ਪੰਜਾਬ ਦਾ ਮਾਹੌਲ ਹੈ ਜਿਹੜਾ ਉਹ ਇੱਕ ਐਡਾ ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਹਾਂ, ਪਰ ਜਦੋਂ ਕਿ ਬਣਦਾ ਨਹੀਂ ਸੀ ਉਹ ਖਤਰਨਾਕ ਬਣਦਾ ਨਹੀਂ, ਨਾ ਹੀ ਪੰਜਾਬ ਦਾ ਮਾਹੌਲ ਖਤਰਨਾਕ ਹੈ। ਇਹਨੂੰ ਕੌਣ ਦਿਖਾ ਰਿਹਾ ਵਰਲਡ ਦੇ ਵਿੱਚ ਜੀ? ਦੁਨੀਆ ਦੇ ਉੱਪਰ ਜੇ ਕਿਤੇ ਕੋਈ ਮੋਬਾਈਲ ਆਉਂਦਾ ਤਾਂ ਇੱਕੋ ਮੋਬਾਈਲ ਆਉਂਦਾ ਕਿ ਪੰਜਾਬ 'ਚ ਤਾਂ ਅੱਗ ਲੱਗੀ ਹੋਈ ਹੈ। ਤੇ ਪੰਜਾਬ ਨੂੰ ਬਰਬਾਦ ਵਿਖਾਉਣ ਵਾਲਾ ਕੌਣ ਹੈ? ਪੰਜਾਬ ਦੀ ਬਰਬਾਦੀ ਵਿਖਾ ਕੇ ਫਾਇਦਾ ਕਿਹਨੂੰ ਹੈ? ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਪੰਜਾਬ ਨੂੰ ਨਿਸ਼ਾਨੇ ਤੇ ਕੌਣ ਬਣਾ ਰਿਹਾ ਹੈ। ਤੇ ਹਰ ਵਾਰ ਪਿਛਲੇ 75 ਸਾਲਾਂ 'ਚ ਇਹੀ ਹੋਇਆ ਹੈ। ਜਦ ਵੀ ਕਿਸੇ ਨੇ ਵੋਟ ਲੈਣੀ ਹੈ ਸੈਂਟਰ ਦੇ ਅੰਦਰ ਤਾਂ ਇੱਕ ਲਫ਼ਜ਼ ਆਉਂਦਾ ਕਿ ਪੰਜਾਬ ਦਾ ਬੁਰਾ ਹਾਲ ਹੈ, ਪੰਜਾਬ ਤੇ ਅਸੀਂ ਕਾਬੂ ਪਾ ਲਿਆ। ਪੰਜਾਬ ਤੇ ਕਾਬੂ ਕੀ ਬਣਾ? ਪੰਜਾਬ ਤਾਂ ਵੈਸੇ ਹੀ ਬੜਾ ਵਧੀਆ। ਖਾਰਾ ਸਾਹਿਬ, ਅਜਿਹਾ ਕਿਉਂ ਹੁੰਦਾ? ਫਿਰ ਪੰਜਾਬ ਨੂੰ ਹੀ ਕਿਉਂ ਅਜਿਹਾ ਪੇਸ਼ ਕੀਤਾ ਜਾਂਦਾ? ਕਿਉਂਕਿ ਪੰਜਾਬ ਦੇ ਲੋਕ ਜਾਂ ਜੁਝਾਰੂ ਨੇ ਜਾਂ ਫਿਰ ਪੰਜਾਬ ਦੇ ਲੋਕ ਮਿਹਨਤੀ ਨੇ? ਸ਼ੁਰੂ ਤੋਂ ਲੈ ਕੇ ਅੱਜ ਤੋਂ ਨਹੀਂ, ਕਈ 100 ਸਾਲ ਤੋਂ ਲੈ ਕੇ ਪੰਜਾਬ ਨੇ ਹਮੇਸ਼ਾ ਹੀ ਵਿਦਰੋਹ ਕੀਤਾ ਹੈ। ਜਿਹੜੀ ਵੀ ਹਕੂਮਤ ਆਈ ਹੈ, ਜਿਹੜੀ ਹਕੂਮਤ ਨੇ ਜ਼ਬਰ ਤੇ ਜ਼ੁਲਮ ਕੀਤਾ ਜਾਂ ਤੰਗ ਪਰੇਸ਼ਾਨ ਕੀਤਾ ਹੈ, ਤਾਂ ਪੰਜਾਬ ਨੇ ਸਭ ਤੋਂ ਪਹਿਲਾਂ ਉਸ ਦਾ ਵਿਰੋਧ ਕੀਤਾ ਹੈ ਜੀ। ਉਹ ਚਾਹੇ ਲਹਿੰਦੇ ਸਾਈਡ ਤੋਂ ਹੋਵੇ ਚਾਹੇ ਚੜ੍ਹਦੇ ਸਾਈਡ ਤੋਂ ਹੋਵੇ। ਪੰਜਾਬ ਨੇ ਹਮੇਸ਼ਾ ਉਹਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਹੈ, ਸਿਰ ਨਹੀਂ ਝੁਕਾਇਆ ਪੰਜਾਬ ਨੇ। ਤੇ ਪੰਜਾਬ, ਦੂਸਰੀ ਗੱਲ ਇਹ ਹੈ ਕਿ ਪੰਜਾਬ ਨੂੰ ਜ਼ਿਆਦਾਤਰ ਸਿੱਖਾਂ ਦੀ ਸਟੇਟ ਹੀ ਮੰਨਿਆ ਜਾਂਦਾ। ਇੱਥੇ ਬਹੁਮਤ ਸਿੱਖਾਂ ਦੀ ਕਰਕੇ ਇੱਕ ਆਉਂਦਾ ਕਿ ਸਿੱਖ ਸਟੇਟ ਹੈ। ਦੂਸਰਾ, ਹਮੇਸ਼ਾ ਹਕੂਮਤਾਂ ਨੂੰ ਇੱਕ ਡਰ ਹੁੰਦਾ ਹੈ ਪੰਜਾਬ ਨੂੰ ਦਬਾਇਆ ਜਾਵੇ। ਜੇ ਕਿਤੇ ਪੰਜਾਬ ਉੱਠ ਖਲੋਤਾ ਤੇ ਕੱਲ ਨੂੰ ਜੋ ਅਸੀਂ ਕਰਨਾ ਹੈ ਉਹ ਸਾਡੀ ਰੁਕਾਵਟ ਬਣੇਗੀ ਜੀ। ਕਿਉਂਕਿ ਇਹਨਾਂ ਦੇ ਕੁਝ ਬੰਦੇ ਕਹਿੰਦੇ ਨੇ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ। ਕਿਉਂ ਨਾ ਸਿੱਖਾਂ ਤੇ ਅਜਿਹਾ ਡਰ ਪਾਇਆ ਜਾਵੇ, ਆਰਮੀ ਲਾ ਕੇ ਸਿੱਖਾਂ ਨੂੰ ਕੁੱਟ ਕੇ ਸੜਕਾਂ ਤੋਂ ਭਜਾਇਆ ਜਾਂਦਾ ਹੈ। ਕੱਲ ਦੀ ਗੱਲ ਹੈ ਮੇਰੇ ਦੇਖਣ 'ਚ, ਜੋ ਉੱਥੇ ਹਰੀਕੇ ਹੈਡ ਤੇ ਹੋਇਆ ਹੈ ਕਿ ਉੱਥੇ ਗੱਡੀਆਂ ਤੋੜੀਆਂ ਗਈਆਂ, ਮੋਟਰਸਾਈਕਲ ਤੋੜੇ ਗਏ। ਯਾਰ ਉੱਥੇ ਕੌਣ ਬੰਦਾ ਬੈਠਾ ਸੀ ਯਾਰ ਜੀ? ਉੱਥੇ ਤਾਂ ਪੰਜਾਬ ਦੇ ਲੋਕ ਸੀ, ਇੱਕ ਪ੍ਰੋਟੈਸਟ ਕਰ ਰਹੇ ਸੀ, ਸਾਇਲੈਂਟ ਪ੍ਰੋਟੈਸਟ ਕਰ ਰਹੇ ਸੀ। ਉੱਥੇ ਇੰਨਾ ਬੁਰਾ ਹਾਲ ਹੈ ਜੀ, ਉਲਟਾ ਉਹਨਾਂ ਤੇ 307 ਦਾ ਪਰਚਾ ਬਣਾਤਾ। ਇਹਦਾ ਕਾਰਨ ਕੀ ਮੰਨਦੇ ਹੋ? 307 ਲੱਗ ਜਾਣੀ? 307 ਤਾਂ ਸਾਨੂੰ ਦੇਣ ਲੱਗ ਗਏ ਨੇ ਪ੍ਰਸ਼ਾਦ ਆਕੂਏ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ ਜੀ। ਮਹੀਨੇ ਲਈ ਜਿਹੜਾ ਇਹਨਾਂ ਨੂੰ ਹੁੰਦਾ ਕਿ ਪੰਜਾਬ ਦੇ ਵਿੱਚ ਸਾਡੇ ਲਈ ਬੋਲਣ ਵਾਲਾ ਕੋਈ ਨਹੀਂ, ਉਹ ਤਾਂ ਬੰਦੇ ਅੰਦਰ ਗਏ, ਜਿਹੜੇ ਬਾਹਰ ਬੈਠੇ ਨੇ ਉਹ ਡਰ ਜਾਂਦੇ ਨੇ। ਕਿਉਂਕਿ 307 ਦਾ ਡੈਫੀਨੇਸ਼ਨ ਹੈ ਅਟੈਂਪਟ ਟੂ ਮਰਡਰ। ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ ਜੀ। 307 ਲਾ ਦਿਓ, ਲੋੜ ਹੀ ਨਹੀਂ ਪੈਂਦੀ ਤੁਹਾਨੂੰ ਕਿਸੇ ਚੀਜ਼ ਦੀ। ਸੋ ਉਹ ਧਾਰਾ ਬੜੀ ਖਤਰਨਾਕ ਲਾਈ ਹੈ, ਜਿੰਦੇ ਅੰਦਰ ਮਹੀਨੇ ਤੋਂ ਪਹਿਲਾਂ ਘੱਟੋ ਘੱਟ ਜ਼ਮਾਨਤ ਨਹੀਂ ਕਿਸੇ ਦੀ ਹੋਣੀ। ਸੋ ਪੰਜਾਬ ਨੂੰ ਇੱਕ ਮੈਂ ਕਹੂੰਗਾ ਭੱਠੀ ਵਾਂਗੂ ਇਹਨੂੰ ਬਾਲਿਆ ਗਿਆ, ਭੱਠੀ 'ਚ ਸੁੱਟਿਆ ਗਿਆ ਇਹਨੂੰ, ਜਿਵੇਂ ਅੰਨੇ ਖੂਹ ਚਿੱਟਾ ਡਲੇ ਮਾਰੀ ਚਲੋ, ਕੋਈ ਸੁਣਵਾਈ ਨਹੀਂ। ਹੁਣ ਹਿੰਦੁਸਤਾਨ ਦੇ ਵਿੱਚ ਕੋਈ ਸੁਣਵਾਈ ਨਹੀਂ ਕਿਸੇ ਦੀ ਜੀ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਜਿਹੜੀ ਸੈਂਟਰ ਦੀ ਗਵਰਨਮੈਂਟ ਹੈ ਉਹੀ ਹੋਈ ਹੈ, ਚਾਹੇ ਕਿਸੇ ਦੀ ਵੀ ਹੋਵੇ, ਨਿਸ਼ਾਨਾ ਪੰਜਾਬ ਹੀ ਰਿਹਾ ਹੈ। ਸੋ ਇਹ ਸੋਚ ਬੜੀ ਮਾੜੀ ਹੈ, ਜੋ ਸੋਚ ਇਹਨਾਂ ਦੀ ਅਗੇਂਸਟ ਸਿੱਖ ਹੈ, ਨਾ ਕਿ ਕਿਸੇ ਹੋਰ ਦੇ ਹੈ, ਕੱਲੀ ਸਿੱਖ ਦੇ ਖਿਲਾਫ ਹੈ। ਤੇ ਸਿੱਖ ਨੂੰ ਪੰਜਾਬ ਨਾਲ ਜੋੜ ਕੇ ਵੇਖਿਆ ਜਾਂਦਾ। ਜੇਕਰ ਗੱਲ ਕਰੀਏ ਅੱਜ ਫਰੀਦਕੋਟ ਦੇ ਵਿੱਚ ਕਾਫੀ ਵੱਡੀ ਜਿਹੜਾ ਕਿ ਇਕੱਠ ਹੋਇਆ, ਬਹਿਮਲ ਕਲਾਂ ਦਾ ਜਿਹੜਾ ਕਿ ਇਨਸਾਫ ਦੀ ਗੱਲ ਕੀਤੀ ਜਾ ਰਹੀ ਸੀ, ਸਰਕਾਰ ਦੇ ਵੱਲੋਂ ਪਟੀਸ਼ਨਾਂ ਵੀ ਦਾਇਰ ਕੀਤੀਆਂ ਗਈਆਂ। ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ, ਉਸ ਬਾਰੇ ਕੀ ਕਹਿਣਾ ਹੈਗਾ? ਦੇਖੋ, ਅੱਜ ਇੱਕ ਮੁਲਜ਼ਮ ਪੇਸ਼ ਨਹੀਂ ਹੋਏ। ਇੱਕ ਮੁਲਜ਼ਮਾਂ ਦਾ ਰਵੱਈਆ ਨਹੀਂ ਸੀ ਅੱਜ ਜੀ। ਉਹ ਤਾਂ ਇੱਕ ਜਿਵੇਂ ਆਪਾਂ ਕਹਿ ਦਈਏ ਚੜ ਕੇ ਆਉਣੇ ਆ ਕਿਸੇ ਚੀਜ਼ ਤੇ, ਉਹ ਤਾਂ ਉਸ ਤਰ੍ਹਾਂ ਹੋਈਆਂ ਨੇ ਜਿਹੜੀਆਂ ਪਾਰਟੀਆਂ ਸੀ। ਉਹ ਤਾਂ 20-50 ਹਜ਼ਾਰ ਬੰਦਾ ਸਾਰੇ ਪੰਜਾਬ 'ਚੋਂ ਹੈ। ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ, ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ ਜੀ, ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ ਸਾਈਡਾਂ ਤੋਂ।
ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ 'ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫਿਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ ਹੈ, ਫਿਰ ਕੀ ਹੋਇਆ ਜੇ ਰਾਮ ਰਹੀਮ ਦੀ ਸਪੋਰਟ ਕਰਤੀ ਹੈ ਤਾਂ ਇਹ ਤਾਂ ਉਹ ਸਿੱਖ ਸੀ। ਇਹ ਤਾਂ ਉਹ ਸਿੱਖ ਨੇ ਜਿਨ੍ਹਾਂ ਦੇ ਚਿਹਰੇ ਤੇ ਸਿੱਖਾਂ ਦਾ ਇੱਕ ਨਕਾਬ ਹੈ ਤਾਂ ਉਹ ਸਰਸੇ ਵਾਲੇ ਦੇ ਚੇਲੇ ਨੇ ਸਾਰੇ। ਕੀ ਮੰਨਦੇ ਹੋ ਅਦਾਲਤਾਂ ਦੇ ਵੱਲੋਂ ਗਾਊਂ ਜ਼ਮਾਨਤਾਂ ਮਿਲੀਆਂ ਨੇ ਉਹਨਾਂ ਨੂੰ? ਦੇਖੋ ਅਦਾਲਤ ਨੇ ਜ਼ਮਾਨਤ ਕਰਤੀ ਤੇ ਤੁਸੀਂ ਯਾਰ ਅਦਾਲਤ ਤੇ ਚੜ ਕੇ ਆਓਗੇ? ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ? ਕੀ ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50,000 ਬੰਦਾ ਲੈ ਕੇ ਚੱਲਦੇ ਹੋ? ਅੱਜ ਦਿਖਾਉਣ ਕੀ ਆਏ ਸੀ? ਅੱਜ ਕਾਹਦੀ ਖੁਸ਼ੀ ਸੀ? ਸੋ ਇਹ ਬਹੁਤ ਗਲਤ ਹੈ। ਅਸੀਂ ਗਏ ਆ, ਅਸੀਂ 3 ਬੰਦੇ ਸੀ, ਇੰਨਾ ਜ਼ਿਆਦਾ ਰਸ਼ ਸੀ, ਸਾਡੀ ਤਾਂ ਐਂਟਰੀ ਨਹੀਂ ਕਿਤੇ ਹੋਈ ਜੀ। ਤੇ ਮਦਈ ਪਾਰਟੀ ਸਾਰੇ ਜਿਹੜੇ ਘਬਰਾਏ ਹੋਏ ਸੀ ਉਹਨਾਂ ਨੂੰ ਵੀ ਆਹ ਸੀ ਕਿ ਜੇ ਇਸ ਤਰ੍ਹਾਂ ਹੋ ਗਿਆ ਤੇ ਅਸੀਂ ਕੇਸ ਕਿਵੇਂ ਲੜਾਂਗੇ। ਸੋ ਅੱਜ ਜਿਹੜੇ ਮਦਈ ਪਾਰਟੀ ਸੁਖਰਾਜ ਸਿੰਘ ਵੱਲੋਂ ਵੀ ਇਹ ਕਿਹਾ ਗਿਆ ਕਿ ਉਹ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਜਾ ਕੇ ਇੱਕ ਰਿਕੁਐਸਟ ਕਰੂਗਾ, ਜਾਂ ਜਿਹੜਾ ਅਜੀਤ ਸਿੰਘ ਹੈ ਉਹ ਇੰਜਰਡ ਹੈ ਇਸ ਕੇਸ ਦੇ ਅੰਦਰ, ਉਹ ਰਿਕੁਐਸਟ ਕਰੂਗਾ ਅਦਾਲਤ ਨੂੰ ਜਾ ਕੇ। ਜਿਹੜਾ ਮੈਨੂੰ ਪਤਾ ਲੱਗਿਆ ਉਹਨਾਂ ਦਾ ਮੈਸੇਜ ਵੀ ਆਇਆ ਮੈਨੂੰ ਕਿ ਅਸੀਂ ਰਿਕੁਐਸਟ ਕਰਾਂਗੇ ਅਦਾਲਤ ਨੂੰ ਜਾ ਕੇ ਕਿ ਪਰਚਾ ਇਹਨਾਂ ਸਾਰੀ ਜਿਹੜੀ ਬੇਲ ਆ ਕੈਂਸਲ ਕੀਤੀ ਜਾਵੇ। ਜੇ ਇਹਦੀ ਬੇਲ ਕੈਂਸਲ ਨਾ ਕੀਤੀ, ਕੱਲ ਨੂੰ 1 2 ਲੱਖ ਬੰਦਾ ਲੈ ਆਇਆ, ਇਹ ਤਾਂ ਪਾਰਟੀ ਮਦਈ ਨੂੰ ਤਾਂ ਮਰਾ ਸਕਦੇ ਨੇ ਲੋਕ, ਕੁੱਟ ਵੀ ਸਕਦੇ ਨੇ, ਗਲ ਪੈ ਸਕਦੇ ਨੇ। ਕਿਵੇਂ ਜਸਟਿਸ ਮਿਲੇਗਾ? ਕਿਉਂਕਿ ਦੂਸਰੀ ਸਾਈਡ ਤੇ ਹੈ ਤਾਂ ਉਹ ਸਿੱਖ ਨੇ ਨਾ ਜੀ, ਚਾਹੇ ਉਹ ਕਿਸੇ ਦੇ ਡੇਰੇ ਦੇ ਉਪਾਸ਼ਕ ਨੇ ਜਿਹੜੇ ਪਿੱਛੇ ਆਏ ਨੇ, ਬਿਲਕੁਲ, ਚਾਹੇ ਕਿਸੇ ਡੇਰੇ ਦੇ ਹੋਣ, ਕਿਉਂਕਿ ਜਿਹੜਾ ਸਿੱਖ ਹੈ ਉਹ ਨਹੀਂ ਆਉਂਦਾ ਪਿੱਛੇ। ਸਿੱਖ ਤਾਂ ਉਹ ਤਾਂ ਗੁਰੂ ਘਰ ਨੂੰ ਮੰਨਣ ਵਾਲਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਜਿਹੜਾ ਸਿੱਖ ਹੈ ਉਹ ਪਿੱਛੇ ਕਿਹੜੇ ਮੂੰਹ ਨਾਲ ਆਵੇਗਾ? ਕਿਉਂਕਿ ਅਸੀਂ ਸੋਚਿਆ ਵੀ ਹੈ ਕਿ ਇਹਨਾਂ ਦੇ ਮਗਰ ਸਿੱਖ ਨਹੀਂ ਆ ਸਕਦਾ। ਖਰਾ ਸਾਹਿਬ ਜੇ ਗੱਲ ਕਰੀਏ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਦੇਖੋ ਗੱਲ ਇਸ ਤਰ੍ਹਾਂ ਹੈ, ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦੇ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ, ਪਰਚੇ ਦਰਜ ਹੋਣੇ ਸੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ, ਪਰਚੇ ਦਰਜ ਹੋਣੇ ਸੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਮੰਨਿਆ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਹੈ, ਪਰਚੇ ਤਾਂ ਉਹਨਾਂ ਦੇ ਦਰਜ ਹੋਣੇ ਸੀ। ਉਹ ਕਹਿੰਦੇ ਅਸੀਂ ਵੀ ਮੰਨਦੇ ਹਾਂ, ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ। ਕਿਹਨੇ ਕਿਹਾ ਹੈ? ਬਾਦਲ ਕੇ ਕਹਿੰਦੇ ਨੇ। ਦੇਖੋ ਜੇ ਮੰਨਿਆ ਹੁੰਦਾ ਤੇ ਫਿਰ 2015 ਚ ਕਿਸੇ ਦੀ ਜ਼ਰੂਰਤ ਨਹੀਂ ਸੀ ਕਿ ਪ੍ਰੇਮੀ ਲੁਕੇ ਰਹਿੰਦੇ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ ਗਿਆ, ਉਹ ਬੇਅਦਬੀ ਕੀਤੀ ਗਈ ਜਿਹੜੀ ਹੈ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ। ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ, ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ ਇਹਨਾਂ ਦੀ, ਤੇ ਉਸ ਆਦਮੀ ਨੂੰ ਸਾਰੀ ਚੀਜ਼ ਦਾ ਪਤਾ ਹੋਵੇ ਪੰਜਾਬ ਦੇ ਅੰਦਰ, ਤੇ ਦੋਸ਼ੀ ਫੜੇ ਨਾ ਜਾਣ। ਇਹ ਕਿੱਥੇ ਲਿਖਿਆ? ਮੈਂ ਨਹੀਂ ਕਹਿੰਦਾ ਉਹਨਾਂ ਦੇ ਮਗਰ ਸਿੱਖ ਆਉਂਦੇ ਨੇ, ਸਾਡੇ ਪੰਜਾਬ ਦਾ ਸਿੱਖ ਮਰ ਜਾਏਗਾ। ਉਹ ਗੁਰੂ ਗ੍ਰੰਥ ਸਾਹਿਬ ਦੀ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ, ਜਾਂ ਡੇਰੇ ਵਾਲੇ ਦੇ ਨੇੜੇ ਨਹੀਂ ਜਾਂਦਾ ਕਿਤੇ ਵੀ, ਜਾਂ ਉਹਨਾਂ ਨੂੰ ਬਚਾਉਣ ਵਾਲਿਆਂ ਦੀ ਸਪੋਰਟ ਨਹੀਂ ਕਰਦਾ। ਇਹ ਤਾਂ ਮੇਰੇ ਦੇਖਣ ਦੇ ਵਿੱਚ ਸ਼ਾਇਦ ਸਾਰੇ, ਮੈਨੂੰ ਲੱਗਦਾ ਕਿ ਜ਼ਿਆਦਾਤਰ ਮੇਰੇ ਦੇ ਰਾਮ ਰਹੀਮ ਦੇ ਚੇਲੇ ਹੋ ਸਕਦੇ ਨੇ। ਗੁਰੂ ਗ੍ਰੰਥ ਸਾਹਿਬ ਨੂੰ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਣ ਵਾਲੇ ਐਡੀ ਵੱਡੀ ਜਿਹੜੇ ਗਿਰੀ ਜ਼ਮੀਰ ਵਾਲੇ ਬੰਦੇ ਸਾਡੇ ਨਹੀਂ ਹੋ ਸਕਦੇ। ਤਾਂ ਅਸੀਂ ਜਿਹੜੀ ਗੱਲਬਾਤ ਉਹ ਕਰ ਰਹੇ ਹਾਂ, ਫਰੀਦਕੋਟ ਦੇ ਵਿੱਚ ਜਿਹੜਾ ਇਕੱਠ ਹੋਇਆ ਉਸ ਨੂੰ ਲੈ ਕੇ ਕਾਫੀ ਜਿਹੜੀ ਕਿ ਚਰਚਾ ਹੋਈ ਆ, ਕਿਉਂਕਿ ਚਰਚਾ ਮੈਨੂੰ ਨਹੀਂ ਲੱਗਦਾ ਕਿ ਇਦੋਂ ਗਾਹਾਂ ਹੋਣੀ ਚਾਹੀਦੀ ਹੈ ਜਾਂ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਇਕੱਠ ਦੀ ਜਿਹੜੀ ਗੱਲ ਕਰੀ ਆ। ਤਾਂ ਇਸ ਦੇ ਨਾਲ ਹੀ ਖਰਾ ਸਾਹਿਬ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਾਫੀ ਮੁੰਡਿਆਂ ਦੇ ਉੱਪਰ NSA ਜਿਹੜਾ ਕਿ ਨੈਸ਼ਨਲ ਸਿਕਿਉਰਿਟੀ ਐਕਟ ਦੇ ਅਧੀਨ ਮੁੰਡੇ ਚੁੱਕੇ ਗਏ ਨੇ, ਉਸ ਬਾਰੇ ਕੀ ਆ, ਉਸ ਦਾ ਕੀ ਮਤਲਬ ਸੀਗਾ, ਜਿਹੜਾ ਕਿ NSA ਐਕਟ ਦਾ ਮਤਲਬ ਕੀ ਆ ਪੂਰਾ? ਦੇਖੋ ਗੱਲ ਇਹ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਜੇ ਕੋਈ ਨੈਸ਼ਨਲ ਤੌਰ 'ਤੇ ਕਿਸੇ ਨੂੰ ਕੋਈ ਡਰ ਹੈ, ਇਸ ਦੇਸ਼ ਨੂੰ ਡਰ ਹੈ, ਤਾਂ ਇਸ ਟਾਈਪ ਦੀਆਂ ਡੈਫੀਨੇਸ਼ਨ 'ਚ ਆਉਂਦਾ ਹੈ। ਪਰ ਜੇ ਅਸੀਂ ਅਕਾਲੀ ਦਲ ਨੂੰ ਕੋਸਦੇ ਹਾਂ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ, ਤਾਂ ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਉਹ ਸਰਕਾਰ ਜਿੱਤ ਕੇ ਆਏ ਨੇ, 1 ਸਾਲ ਉਹਨਾਂ ਨੇ ਕੱਢਿਆ ਹੈ, ਉਹ ਵੀ ਦਿਖਾਉਣਾ ਉਹਨਾਂ ਨੇ ਸੈਂਟਰ ਨੂੰ ਕਿ ਭਾਈ ਅਸੀਂ ਵੀ ਸਿੱਖ ਮਾਰਨੇ ਨੇ, ਸਾਨੂੰ ਵੀ ਸ਼ੌਂਕ ਹੈ, ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ। ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਵਾਲੇ ਕਿ ਅਸੀਂ ਪਿੱਛੇ ਨਹੀਂ ਰਹਿਣਾ। ਤਾਂ ਉਸ ਦੇ ਵਿੱਚ ਪਰਚੇ ਦਰਜ ਜਿਹੜਾ 307 ਤੇ 353 ਬਣਦੀ ਸੀ, ਸ਼ਾਇਦ 323-24 ਦੇ ਹੀ ਪਰਚੇ ਬਣ ਸਕਦੇ ਨੇ, ਉਹ ਪਰਚੇ ਉਹਨਾਂ ਨੂੰ ਹਕੂਮਤ ਨੂੰ ਛੋਟੇ ਲੱਗੇ ਨੇ, ਕਿਉਂਕਿ ਕੇਜਰੀਵਾਲ ਹੈ ਇਹਨਾਂ ਦਾ, ਉਸ ਤੋਂ ਬਾਹਰ ਤਾਂ ਜਾ ਨਹੀਂ ਸਕਦੇ, ਇਹਨਾਂ ਦੇ ਪੱਲੇ ਕੱਖ ਨਹੀਂ।
ਜਿਵੇਂ ਉਹ ਡੇਰੇ ਤੋਂ ਬਾਹਰ ਨਹੀਂ ਜਾ ਸਕਦੇ ਅਕਾਲੀ, ਇਹ ਕੇਜਰੀਵਾਲ ਤੋਂ ਬਾਹਰ ਨਹੀਂ ਜਾ ਸਕਦੇ। ਤਾਂ ਇਹਨਾਂ ਨੇ NSA ਲਵਾਤੀ। NSA ਲੱਗੀ ਕਿ ਇਹਨਾਂ ਦੇ ਖਿਲਾਫ ਹੈ। ਜਿਹੜੇ ਕੋਈ ਪੱਠੇ ਵੜਦਾ ਵਿਚਾਰਾ ਗਰੀਬ ਜਿਹਾ ਬੰਦਾ ਹੈ, ਉਹ ਕੋਈ 10-15 ਹਜ਼ਾਰ ਰੁਪਈਆ ਵੀਡੀਓ ਕਰਕੇ ਰੋਟੀ ਖਾਂਦਾ ਸੀ। ਉਹ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਆਪਦੀ ਜ਼ਿੰਦਗੀ ਵਧੀਆ ਜਿਉਂਦਾ ਸੀ। ਉਹ ਜੀ ਕੋਈ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਹੈ, ਕੋਈ ਮਿਸਤਰੀ ਦਾ ਕੰਮ ਕਰਦਾ ਹੈ, ਕੋਈ ਫਰਨੀਚਰ ਦਾ ਕੰਮ ਕਰਦਾ ਹੈ। ਛੋਟੇ ਛੋਟੇ ਬੰਦੇ ਜਿਵੇਂ ਕਹਿ ਦੀ ਆਪਦੀ ਜ਼ਿੰਦਗੀ, ਪਰ ਉਹਨਾਂ ਨੂੰ ਖੁਸ਼ੀ ਮਿਲਦੀ ਸੀ ਇੱਕ ਕਿ ਚਲੋ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਗੱਲਾਂ ਕਰਦੇ ਹਾਂ ਅਤੇ ਜਾਂ ਅਸੀਂ ਅੰਮ੍ਰਿਤ ਦੀਆਂ ਛਕਣ ਦੀਆਂ ਗੱਲਾਂ ਕਰਦੇ ਹਾਂ। ਤਾਂ ਉਹ ਨਿੱਕੀ ਜ਼ਿੰਦਗੀ ਉਹਨਾਂ ਨੂੰ ਸੋਹਣੀ ਲੱਗਦੀ ਸੀ। ਪਰ ਉਸ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਕੀ ਸੀ, ਜਦੋਂ ਕਿ ਆਦਮੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦਾ ਹੈ ਅਤੇ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਝੁਕਾਉਂਦਾ ਹੈ, ਤਾਂ ਉਹਦੀ ਅੱਖਾਂ ਦੇ ਵਿੱਚ ਡਰ ਖਤਮ ਹੋ ਜਾਂਦਾ ਹੈ। ਭਗਵੰਤ ਮਾਨ ਦਾ ਬਿਆਨ ਆਉਂਦਾ, ਉਹ ਕਹਿੰਦਾ ਕਿ ਪੰਜਾਬ ਦੀ ਜਿਹੜੀ ਬਹਾਲੀ ਆ ਉਸ ਨੂੰ ਅਸੀਂ ਬਰਕਰਾਰ ਰੱਖਾਂਗੇ, ਪੰਜਾਬ ਨੂੰ ਅਸੀਂ ਖੁਸ਼ਹਾਲ ਰੱਖਾਂਗੇ, ਪੰਜਾਬ ਦੇ ਵਿੱਚ ਕੋਈ ਅਜਿਹਾ ਜਿਹੜਾ ਕਿ ਬੰਦਾ ਨਹੀਂ ਰਹਿਣ ਦੇਵਾਂਗੇ ਜਿਹੜਾ ਬੰਦਾ ਪੰਜਾਬ ਨੂੰ ਖਰਾਬ ਕਰੂਗਾ। ਬਿਲਕੁਲ ਵਾਜਬ ਹੈ ਗੱਲ, ਚਾਹੀਦਾ ਵੀ ਇਸ ਤਰ੍ਹਾਂ। ਜਿਹੜੇ ਪੰਜਾਬ ਦੇ ਅੰਦਰ ਜਿਨ੍ਹਾਂ ਨੇ ਕ੍ਰਾਈਮ ਕੀਤਾ ਹੈ ਉਹ ਆਪਾਂ ਨੂੰ ਸਾਰੇ ਬਾਹਰ ਕਰਨੇ ਚਾਹੀਦੇ ਨੇ। ਪੰਜਾਬ 'ਚ ਕ੍ਰਾਈਮ ਕੀਤਾ ਕਿਹਨੇ ਹੈ, ਇਹਦੀ ਲਿਸਟ ਬਣਾ ਲਓ। ਪੰਜਾਬ ਦੇ ਵਿੱਚ ਜਿਹੜਾ ਕ੍ਰਾਈਮ ਕੀਤਾ ਹੈ ਤੁਹਾਡੇ ਦੂਜੀਆਂ ਪਾਰਟੀਆਂ ਸਾਰੇ ਲੀਡਰਾਂ ਨੇ ਕੀਤਾ ਹੈ ਜੀ। ਦੱਸ ਦਿਓ ਸਾਡੇ ਸਧਾਰਨ ਬੰਦੇ, ਸਾਡੇ ਲੋਕਾਂ 'ਚੋਂ ਜਿਨ੍ਹਾਂ ਨੇ ਕ੍ਰਾਈਮ ਕੀਤਾ ਉਹ ਜੇਲ੍ਹਾਂ 'ਚ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਤੂੰ ਕੀ ਐਲੀਗੇਸ਼ਨ ਲਾ ਦੇਂਗਾ? ਭਗਵੰਤ ਮਾਨ ਕਹਿੰਦਾ ਮੈਂ ਚੱਕ ਕੇ ਕਹਿੰਦਾ ਪਾਰਟੀਆਂ ਵਾਲੇ ਵੀ ਅੰਦਰ ਕਰੇ ਨੇ, ਕਹਿੰਦਾ ਉਹ ਬੇਸ਼ੱਕ ਮੇਰਾ ਅਮਨ ਰਤਨ ਹੋਵੇ ਤੇ ਬੇਸ਼ੱਕ ਭਾਰਤ, ਉਹ ਬਹੁਤ ਵਧੀਆ ਹੈ, ਉਹ ਚੀਜ਼ ਨੂੰ ਸਲਾਉਣੇ ਆ। ਪਰ ਆਹ ਨਹੀਂ ਸੀ ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬੰਦੀ NSA ਕਿਉਂ ਲਵਾਲੀ? ਫਿਰ ਮੈਨੂੰ ਇਹ ਗੱਲ ਦੱਸੋ, ਤੁਸੀਂ 15 ਦਿਨ ਪਹਿਲਾਂ ਕਹਿ ਰਹੇ ਹੋ ਕਿ ਆਪਣੇ ਅੰਮ੍ਰਿਤਪਾਲ ਨੂੰ ਸਿਕਿਉਰਿਟੀ ਚਾਹੀਦੀ, ਡਰ ਹੈ ਇਹਨੂੰ। ਸਿਕਿਉਰਿਟੀ ਕਿਹੜੀ ਗੱਲੋਂ ਚਾਹੀਦੀ ਸੀ? ਕਿ ਤੁਹਾਨੂੰ ਪਤਾ ਸੀ ਕਿ ਬੰਦਾ ਇਨੋਸੈਂਟ ਹੈ ਜੀ। ਸਿਕਿਉਰਿਟੀ ਆਪਾਂ ਇਨੋਸੈਂਟ ਬੰਦੇ ਨੂੰ ਦਿੰਦੇ ਹੁੰਦੇ ਹਾਂ ਕਿ ਜਿਸ ਬੰਦੇ ਨੂੰ ਮਾਰਨਾ ਚਾਹਣ ਪਰ ਬੰਦਾ ਉਹ ਸਹੀ ਹੁੰਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹੀ ਰਿਹਾ ਹੈ ਜੀ। ਉਹ ਸਿਕਿਉਰਿਟੀ ਨਹੀਂ ਲੈ ਰਿਹਾ, ਤੁਸੀਂ ਸਿਕਿਉਰਿਟੀ ਦੇ ਰਹੇ ਹੋ, ਤਾਂ ਉਸ ਦਾ ਰਿਜ਼ਲਟ ਕੀ ਨਿਕਲਦਾ ਹੈ ਕਿ ਉਹ ਤਾਂ ਬੰਦਾ ਹੀ ਸਹੀ ਹੈ। ਜੇ ਉਹ ਬੰਦਾ ਦੇਸ਼ ਧਰੋਹੀ ਹੁੰਦਾ ਤੇ 15 ਦਿਨ ਦੇ ਅੰਦਰ ਅੰਦਰ ਉਹਨੂੰ ਦੇਸ਼ ਨੂੰ ਕੀ ਖਤਰਾ ਪੈਦਾ ਹੋ ਗਿਆ ਸੀ। ਦੇਖੋ ਉਹਦੇ ਕੋਲ ਕੋਈ, ਮੈਂ ਅੱਗੇ ਵੀ ਕਹਿ ਕੇ ਹਟਿਆ, ਕੋਈ RDX, ਕੋਈ ਬਲਾਸਟ ਕਰਨ ਵਾਲੀ ਚੀਜ਼, ਕੋਈ ਟੈਂਕ, ਕੋਈ ਤੋਪ, ਕੋਈ ਇਹੋ ਜਿਹੀਆਂ ਦੂਸਰੀ ਦੇਸ਼ਾਂ ਨਾਲ ਗਤੀਵਿਧੀ। ਕੋਈ ਕਈ ਚੈਨਲਾਂ ਦੇ ਉੱਪਰ ਚੱਲ ਰਿਹਾ ਕਿ ਅੰਮ੍ਰਿਤਪਾਲ ਮਨੁੱਖੀ ਬੰਬ ਬਣਾਉਣ ਦੀ ਤਿਆਰੀ ਕਰ ਰਿਹਾ ਸੀ। ਇਹ ਮੈਂ ਤੁਹਾਨੂੰ ਦੱਸਣਾ, ਇਹ ਨਾ ਮੇਰੇ ਕੋਲ ਇੱਕ ਕੇਸ ਸੀ, ਉਸ ਦੇ ਵਿੱਚ ਵੀ ਆਇਆ ਸੀ ਕਿ ਮੁਲਜ਼ਮ ਮਨੁੱਖੀ ਬੰਬ ਬਣਨ ਨੂੰ ਫਿਰਦਾ ਸੀ। ਪਰ ਜਦ ਅਦਾਲਤ ਦੇ ਵਿੱਚ ਕੇਸ ਆਇਆ, ਮਨੁੱਖੀ ਬੰਬ ਤਾਂ ਕੀ ਹੈ, ਇਹਨਾਂ ਕੋਲ ਗਵਾਹੀ ਦੇਣੀ ਨਹੀਂ ਆਈ ਸੀ ਪੁਲਿਸ ਵਾਲਿਆਂ ਨੂੰ। ਪਤਾ ਤਾਂ ਇਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਅਸੀਂ ਕਰੀਏ ਹੁਣ ਅਦਾਲਤ 'ਚ ਜਾ ਕੇ ਕੀ ਕਰੀਏ। ਜੋ ਪਹਿਲੇ ਦਿਨ ਦਿਖਾਉਂਦੇ ਨੇ ਜਦੋਂ ਅਦਾਲਤਾਂ 'ਚ ਕੇਸ ਆਉਂਦੇ ਨੇ, ਮੈਂ ਤੁਹਾਨੂੰ ਦੱਸ ਦੇਣਾ, ਜਿਸ ਦਿਨ ਅਦਾਲਤ 'ਚ ਕੇਸ ਚੱਲੇਗਾ ਨਾ, ਤੁਸੀਂ ਯਾਦ ਰੱਖਿਆ ਜੇ ਇਹਨਾਂ ਦੇ ਪੁਲਿਸ ਅਫਸਰਾਂ ਨੂੰ ਇੱਕ ਗੱਲ ਵੀ ਅਦਾਲਤ 'ਚ ਨਹੀਂ ਆਉਣੀ, ਇਹਨਾਂ ਨੂੰ ਇੱਕ ਗੱਲ ਵੀ ਇਹਨਾਂ ਨੂੰ ਅਦਾਲਤਾਂ 'ਚ ਨਹੀਂ ਆਉਣੀ, ਤੇ ਨਾ ਹੀ ਇਹ ਕੋਈ ਦਿਖਾ ਸਕਦੇ ਨੇ ਜੀ। ਹੁਣ ਤੁਸੀਂ ਮੇਰੀ ਗੱਲ ਦੱਸੋ ਕਿ ਜਿਹੜਾ ਬੰਦਾ ਡੇਲੀ ਉੱਠ ਕੇ ਅੰਮ੍ਰਿਤ ਛਕਾਉਂਦਾ ਹੈ, ਡੇਲੀ ਉੱਠ ਕੇ ਪਬਲਿਕ 'ਚ ਜਾਂਦਾ ਹੈ, ਡੇਲੀ ਉੱਠ ਕੇ ਕਾਰਾਂ ਲੈ ਕੇ ਦੂਜੇ ਗੁਰਦੁਆਰਿਆਂ ਜਾਂਦਾ ਹੈ, ਉੱਥੇ ਉਹਦੀ ਜਾ ਕੇ ਸਪੀਚਾਂ ਸੁਣੋ, ਉਹਦੇ ਗੁਰੂ ਘਰ ਦੀਆਂ ਗੁਰੂ ਦੀਆਂ ਗੱਲਾਂ ਕਰਦਾ ਹੈ, ਤੇ ਤੁਸੀਂ ਕਰ ਕੀ ਰਹੀ? ਤੁਹਾਡੀ ਇਨਫੋਰਮੇਸ਼ਨ, ਫਿਰ ਖਤਰਾ ਕੀ ਸੀ? ਤੁਹਾਡੀ ਇੰਟੈਲੀਜੈਂਸ ਕਿੱਥੇ ਗਈ ਹੋਈ ਸੀ? ਜੇ ਮਨੁੱਖੀ ਬੰਬ ਬਣਾਉਂਦਾ ਸੀ, ਦੱਸੋ ਮਨੁੱਖੀ ਬੰਬ ਕਿੱਥੇ ਬਣਾਇਆ ਸੀ? AKF ਦੀਆਂ ਜਿਹੜੀਆਂ ਕਿ ਜੈਕਟਾਂ, ਤੁਸੀਂ ਮੈਨੂੰ ਗੱਲ ਦੱਸੋ, ਮੌੜ 8 ਬੰਦੇ ਮਰਦੇ ਨੇ 2017 31 ਜਨਵਰੀ ਨੂੰ, ਉਹ ਨਾ ਤੁਹਾਡੇ ਤੋਂ ਫੜੇ ਨਹੀਂ ਗਏ ਅਜੇ ਤੱਕ। ਉਹਦਾ ਕਿਹਾ ਸੀ ਕਿ ਡੇਰਾ ਹੈ, ਡੇਰੇ ਦਾ ਵਿੱਚ ਨਾਂ ਆਇਆ ਸੀ, ਕੀ ਕੀਤਾ ਉਧਰ? AKF ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ, AKF ਉਸ ਦੇ ਘਰ ਦੇ ਮੂਹਰੇ ਲਿਖਿਆ ਮਿਲਿਆਗਾ। ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ, ਕਹਿੰਦੇ ਕਿ ਅਮਰਤਪਾਲ ਸਿੰਘ ਤਾਂ ਭਗੌੜਾ ਗਾ, ਕਹਿੰਦੇ ਪਰ ਉਸਦੇ ਸਾਥੀ ਆ ਜਿਹੜੇ ਉਹ ਚੱਕੇ ਜਾ ਰਹੇ ਨੇ। ਇੱਥੇ ਹੀ ਇੱਕ ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਪਰਚਾ ਦਰਜ ਕੀਤਾ। ਜਿੱਥੇ ਉਹ ਸੰਨੀ ਅੰਮ੍ਰਿਤਸਰ ਵਾਲਾ ਜਿਹਨੇ ਸੂਰੀ ਮਾਰਿਆ ਹੈ, ਉਹਦੇ ਭਰਾਵਾਂ ਦੀਆਂ 2 ਦੁਕਾਨਾਂ ਸਾੜ ਦਿੱਤੀਆਂ ਗਈਆਂ, ਲੁੱਟ ਲਈਆਂ ਗਈਆਂ, ਤੇ ਉੱਥੇ ਉਹਦੇ ਭਰਾ ਦੱਸਦੇ ਨੇ ਪ੍ਰਸ਼ਾਸਨ ਕੋਲ ਗਏ ਤੇ ਪ੍ਰਸ਼ਾਸਨ ਨੇ ਇੱਕ ਜਵਾਬ ਦਿੱਤਾ, ਕਹਿੰਦੇ ਜਦੋਂ ਐਡਾ ਵੱਡਾ ਕਤਲ ਹੋ ਜਾਏ ਨਾ ਤੇ ਨਿੱਕੀਆਂ ਮੋਟੀਆਂ ਵਾਰਦਾਤ ਹੁੰਦੀਆਂ ਨੇ। ਇਹੀ ਸਿੱਖਾਂ ਨੂੰ 1984 'ਚ ਇੰਦਰਾ ਗਾਂਧੀ ਦੇ ਮਰਡਰ ਤੇ ਗੱਲ ਹੋਈ ਸੀ। 2 ਦੁਕਾਨਾਂ ਲੁੱਟੀਆਂ ਗਈਆਂ, CC ਫੁਟੇਜ ਕੋਲ ਹੈ, ਉਹ ਦੋਨੇ ਭਰਾ ਰੋਂਦੇ ਫਿਰਦੇ ਨੇ ਕਿ ਆਹ ਸਾਡੀਆਂ ਦੁਕਾਨਾਂ ਬੰਦਿਆਂ ਲੁੱਟੀਆਂ ਨੇ। ਉਹ ਫੁਟੇਜ ਵਿੱਚ ਨਾਂ ਆ ਰਹੇ ਨੇ, ਸਾਰਾ ਬੰਦੇ ਦੀ ਆਇਡੈਂਟੀਫਿਕੇਸ਼ਨ ਹੋ ਰਹੀ ਹੈ।
ਪਰ ਉਹਦੇ ਬਾਰੇ ਭਗਵੰਤ ਸਿੰਘ ਮਾਨ ਤੁਹਾਡੇ ਪਹਿਲੇ ਕੁਐਸਚਨ ਦਾ ਆਨਸਰ ਦੇਣ ਲੱਗਾ, ਫਿਰ ਉੱਥੇ ਉਹਨਾਂ ਨੂੰ ਖਤਮ ਕਿਉਂ ਨਹੀਂ ਕੀਤਾ? ਜਿਹੜੇ ਬੰਦੇ ਕਹਿੰਦੇ ਨੇ ਮੰਦਰਾਂ ਦੇ ਉੱਪਰ ਖਾਲਿਸਤਾਨ ਲਿਖੋ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ। ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਹੈਗਾ ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲਾਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? ਖਾਲਿਸਤਾਨ 1942 ਦੀ ਇੱਕ ਡਿਮਾਂਡ ਸੀ। 1942 ਦੇ ਅੰਦਰ ਜਦੋਂ ਸਿੱਖ ਇਕੱਠੇ ਹੋਏ ਤਾਂ ਸਿੱਖਾਂ ਨੇ ਇੱਕ ਸੋਚਿਆ ਕਿ ਪਾਕਿਸਤਾਨ ਮੁਸਲਮਾਨਾਂ ਦਾ ਦੇਸ਼ ਹੈ, ਹਿੰਦੁਸਤਾਨ ਜਿਹੜਾ ਹੈ ਹਿੰਦੂਆਂ ਦਾ ਦੇਸ਼ ਬਣ ਜਾਣਾ ਹੈ, ਤੇ ਸਿੱਖਾਂ ਦੀਆਂ ਕੁਰਬਾਨੀਆਂ ਵੀ ਨੇ, ਸਾਡਾ ਕੀ ਬਣੇਗਾ ਦੇਸ਼ ਦੇ ਅੰਦਰ। ਤਾਂ 1942 ਦੇ ਵਿੱਚ ਇੱਕ ਗੱਲ ਉੱਠੀ ਸੀ ਕਿ ਅਸੀਂ ਖਾਲਿਸਤਾਨ ਬਣਾਵਾਂਗੇ, ਇੱਕ ਅੱਡ ਦੇਸ਼ ਬਣਾਵਾਂਗੇ। ਪਰ ਉਦੋਂ ਪੰਡਿਤ ਜਵਾਹਰ ਲਾਲ ਨਹਿਰੂ ਨੇ ਗੱਲ ਕਹੀ ਕਿ ਨਹੀਂ, ਤੁਸੀਂ ਸਾਡੇ ਨਾਲ ਰਲੋ, ਤੁਹਾਨੂੰ ਦੇਸ਼ ਬਣਾਉਣ ਦੀ ਕੀ ਲੋੜ ਹੈ? ਜਦੋਂ ਤੁਸੀਂ ਦੇਸ਼ ਬਣਾਓਗੇ ਤਾਂ ਉਹਦੇ ਨਾਲ ਅਸੀਂ ਤੁਹਾਨੂੰ ਇੱਕ ਐਸਾ ਖਿੱਤਾ ਦੇ ਦਿੰਦੇ ਆ ਜਿੱਥੇ ਤੁਹਾਡੀ ਇੱਕ ਆਜ਼ਾਦ ਤੁਹਾਡੀ ਸਟੇਟ ਹੋਊਗੀ। ਸੰਵਿਧਾਨ ਦੇ ਅੰਦਰ ਕੋਈ ਵੀ ਤਰਤੀਬ ਹੋਊਗੀ ਤੁਹਾਡੇ ਤੋਂ ਪੁੱਛ ਕੇ, ਤੁਹਾਡੇ ਪੁੱਛੇ ਬਿਨਾਂ ਨਹੀਂ ਹੋਣੀ ਕਰ। ਤਾਂ ਉਸ ਤੋਂ ਬਾਅਦ ਗੁਰਦੁਆਰਾ ਸੀਸ-ਗੰਜ ਵਿੱਚ ਮਹਾਤਮਾ ਗਾਂਧੀ ਨੇ ਕਿਹਾ ਕਿ ਸਿੱਖੋ, ਜੇ ਅਸੀਂ ਬਦਲ ਗਏ ਤਾਂ ਤੁਹਾਡੀ ਕਿਰਪਾਨ ਤੇ ਤੁਹਾਡੀ ਤਲਵਾਰ ਸਾਡਾ ਸਿਰ। ਤਾਂ ਸਿੱਖਾਂ ਨੂੰ ਲੱਗਿਆ ਕਿ ਸਿੱਖ ਭੋਲੀ ਕੌਮ ਹੈ, ਇਮੋਸ਼ਨਲ ਕੌਮ ਹੈ, ਕਿਸੇ ਨਾਲ ਧੋਖਾ ਨਹੀਂ ਕਿਤੇ ਕੀਤਾ ਇਹਨਾਂ ਨੇ। ਤਾਂ ਸਿੱਖਾਂ ਨੂੰ ਮਹਾਤਮਾ ਗਾਂਧੀ ਤੇ ਵਿਸ਼ਵਾਸ ਆ ਗਿਆ ਜੀ ਕਿ ਯਾਰ ਇਹ ਤਾਂ ਬੰਦੇ ਹੀ ਆਪਦੇ ਨੇ, ਉਹ ਤਾਂ ਦੂਜੇ ਦਾ ਮੁਸਲਮਾਨ ਨੇ, ਇਹ ਤਾਂ ਬੰਦੇ ਹੀ ਬਹੁਤ ਵਧੀਆ ਨੇ, ਸਦੀਆਂ ਤੋਂ ਸਾਡੇ ਨਾਲ ਰਹੇ ਨੇ। ਤਾਂ ਜਦ ਸੰਨ 47 ਲੰਘਦੀ ਹੈ ਤੇ 1948 ਚ ਇਹਨਾਂ ਨੇ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਕਹਿ ਦਿੱਤਾ ਗਿਆ। ਮਾਸਟਰ ਤਾਰਾ ਸਿੰਘ ਨੂੰ ਜੇਲ੍ਹ 'ਚ ਬੰਦ ਕੀਤਾ ਗਿਆ ਜੋ ਬੰਬੇ ਦੇ ਕੋਲ ਸੀ। ਤਾਂ 1955 ਦੇ ਵਿੱਚ ਹਰਿਮੰਦਰ ਸਾਹਿਬ ਤੇ ਹਮਲਾ ਹੋ ਗਿਆ ਸੀ। ਹੁਣ ਤੁਸੀਂ ਦੱਸੋ ਸਿੱਖ ਕਰੇ ਤੇ ਕੀ ਕਰੇ? 84 ਤੈਨੂੰ ਬਾਅਦ 'ਚ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਉਹਦਾ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ ਹੈ। ਉਹ 1955 'ਚ ਹੀ ਹਮਲਾ ਹੋ ਜਾਂਦਾ ਜੀ। ਉਸ ਤੋਂ ਬਾਅਦ ਗੁਰਦੁਆਰਿਆਂ 'ਤੇ ਲਗਾਤਾਰ ਹਮਲੇ ਹੋ ਰਹੇ ਨੇ। ਜਿਹਨੂੰ ਆਪਦਾ ਗੁਰੂ ਮੰਨਦਾ, ਸੁਪਰੀਮ ਕੋਰਟ ਜੀਵਤ ਗੁਰੂ ਕਹਿੰਦਾ ਹੈ, ਸੁਪਰੀਮ ਕੋਰਟ ਨੇ ਜੀਵਤ ਗੁਰੂ ਕਿਹਾ ਹੈ, ਉਸ ਉਹਦੇ ਗੁਰੂ ਨੂੰ ਗਲੀਆਂ 'ਚ ਰੋਲਿਆ ਜਾਂਦਾ ਹੈ। ਦੱਸੋ ਨਾ, ਸਾਡੇ ਕੋਲ ਆ ਕੇ ਬਹਿ ਕੇ ਗੱਲ ਕਰ ਲੈਣ ਨਾ ਜੀ ਕਿ ਸਿੱਖ ਕਿਹੜੀਆਂ ਸ਼ਰਤਾਂ 'ਤੇ ਤੁਹਾਡੇ ਨਾਲ ਆਇਆ ਸੀ, ਤੁਸੀਂ ਕਿਹੜੀਆਂ ਸ਼ਰਤਾਂ 'ਤੇ ਸਿੱਖਾਂ ਨੂੰ ਕਿਹਾ ਸੀ ਕਿ ਦੇਸ਼ ਤੁਹਾਡਾ ਹੈ। ਫਿਰ ਉਹ ਆਪਦਾ ਪੰਜਾਬੀ ਸੂਬਾ ਮੰਗਦਾ। ਪੰਜਾਬੀ ਸੂਬੇ ਦੇ ਨਾਅਰਾ ਮਾਰਨ ਤੇ ਪੰਜਾਬੀ ਸੂਬਾ ਜਿੰਦਾਬਾਦ ਤੇ ਤੁਸੀਂ ਪਰਚੇ ਕੱਟ ਕੇ ਅੰਦਰ ਕੀਤੇ, ਜਿਵੇਂ ਅੱਜ ਭਗਵੰਤ ਸਿੰਘ ਮਾਨ ਕਰ ਰਿਹਾ। ਜਿਵੇਂ ਅੱਜ ਇਹ ਕਰ ਰਿਹਾ ਕਿ ਅੰਮ੍ਰਿਤਧਾਰੀ ਬੰਦਾ ਦੇਖ ਲਓ, ਉਹਦੀ ਲਿਸਟ ਬਣਾ ਲਓ, ਅੰਮ੍ਰਿਤਧਾਰੀ ਬੰਦੇ ਕਿਹੜੇ ਸਾਰੇ ਅੰਦਰ ਸੁੱਟਦੇ ਨੇ ਜੇਲ੍ਹ 'ਚ। ਕਿਉਂ ਮੈਨੂੰ ਰੋਜ਼ ਮੋਬਾਈਲ ਆਉਂਦੇ ਨੇ, ਜਿਹੜੀ ਮੈਂ ਗੱਲ ਸੁਣੀ ਹੈ, ਜਿਹੜੀ ਮੇਰੀ ਕਲਾਇੰਟਾਂ ਨਾਲ ਗੱਲ ਹੁੰਦੀ ਹੈ, ਕਿਉਂਕਿ ਮੈਂ ਉਹੀ ਗੱਲ ਕਰਨੀ ਹੈ ਜਿਹੜੀ ਮੇਰੇ ਕੋਲ ਰੋਜ਼ ਆਉਂਦੀ ਹੈ ਜੀ। ਪਰਿਵਾਰ ਰੋਂਦੇ ਨੇ, ਨਿੱਕੇ ਨਿੱਕੇ ਬੱਚੇ ਰੋਂਦੇ ਨੇ 20-20 22-22 ਸਾਲ ਦੇ ਕਿ ਅਸੀਂ ਗੁਰਦੁਆਰੇ ਗਏ ਸੀ, ਅਸੀਂ ਕੀਰਤਨ ਕਰਨ ਗਏ ਸੀ, ਸਾਨੂੰ ਸਰਕਾਰ ਚੁੱਕ ਰਹੀ ਹੈ। ਤਾਂ ਸਾਡੀਆਂ ਇਹੀ ਲਿਸਟਾਂ ਜਿਹੜੀਆਂ ਸੀ ਉਹ ਪਹਿਲੋਂ ਬਣੀਆਂ ਸੀ। ਪੰਜਾਬੀ ਸੂਬਾ ਜਦੋਂ ਜਿੰਦਾਬਾਦ ਦਾ ਨਾਅਰਾ ਵੱਜਦਾ ਹੁੰਦਾ ਸੀ ਤਾਂ ਅੱਜ ਵਾਲੇ ਹਾਲਾਤ ਉਦੋਂ ਪੈਦਾ ਸੀ। ਸਿੱਖ ਜੇਲ੍ਹਾਂ 'ਚ ਹੁੰਦੇ ਸੀ। ਹਿੰਦੁਸਤਾਨ ਦੇ ਅੰਦਰ ਕੋਈ ਵੀ ਸੂਬਾ ਬਣਿਆ ਤੇ ਕਿਸੇ 'ਚ ਐਡੀ ਪ੍ਰੋਬਲਮ ਨਹੀਂ ਆਈ ਜਿਹੜੀ ਪੰਜਾਬ 'ਚ ਆਈ ਹੈ। ਤਾਂ ਸੂਬਾ ਬਣਦਾ ਹੈ। ਕੀ ਲੱਗਦਾ ਵੀ ਇਕੱਲੇ ਪੰਜਾਬੀ ਹੀ ਬਾਗੀ ਹੋ ਕੇ ਲੜਦੇ ਨੇ, ਹੋਰ ਕੌਮਾਂ ਲੜ ਨਹੀਂ ਰਹੀਆਂ? ਕਿਉਂਕਿ ਨਾਗਾਲੈਂਡ ਵਾਲੇ ਵੀ ਤਾਂ ਲੜ ਹੀ ਰਹੇ ਨੇ। ਨਾਗਾਲੈਂਡ ਵਾਲਿਆਂ ਦਾ ਕਿਉਂ ਨਹੀਂ ਅਜਿਹੀਆਂ ਖਬਰਾਂ ਆਉਂਦੀਆਂ? ਦੇਖੋ, ਉਹ ਦੂਰ ਹੈ, ਸ਼ਾਇਦ ਉੱਥੋਂ ਇਹਦੋਂ ਵੀ ਜ਼ਿਆਦਾ ਉਹਨਾਂ 'ਤੇ ਕਹਿਰ ਵਰਤਦਾ ਹੋਵੇ, ਆਪਾਂ ਨੂੰ ਪਤਾ ਨਹੀਂ ਉਹਨਾਂ 'ਤੇ। ਕੁਝ ਕੌਮ ਇਹੋ ਜਿਹੀਆਂ ਹੁੰਦੀਆਂ ਨੇ, ਪਰ ਸਾਡੀ ਜਿਹੜੀ ਕੌਮ ਹੈ ਇਸ ਵਕਤ ਜਿਹੜੀ ਹੈ ਮੈਕਸੀਮਮ ਲਾਲਚ 'ਚ ਆਈ ਹੋਈ ਹੈ। ਸਾਡੇ ਲੀਡਰ ਇਹ ਨਹੀਂ ਸੋਚਦੇ, ਕਿਸੇ ਨੇ ਬਿਆਨ ਨਹੀਂ ਦਿੱਤਾ NSA ਕੀ ਹੈ। ਕਿਸੇ ਨੂੰ ਇਹ ਨਹੀਂ ਪਤਾ ਕਿ ਅੱਜ ਜੇ ਅੰਮ੍ਰਿਤਪਾਲ ਦੇ ਉਪਾਸ਼ਕਾਂ ਤੇ ਲੱਗਦੀ ਤੇ ਕੱਲ ਨੂੰ ਸਰਦਾਰਾ ਤੇਰੇ ਤੇ ਵੀ ਲੱਗਣੀ ਹੈ। ਅੱਜ ਉਹਦੇ ਬੰਦਿਆਂ ਨੂੰ ਅਸਾਮ ਭੇਜਿਆ ਨਾ, ਤੇ ਕੱਲ ਤੇਰੀ ਵਾਰੀ ਵੇਖ ਤੂੰ ਦੰਦੀਆਂ ਕੱਢ ਕੇ ਹੱਸਦਾ ਪਿਆ ਜੀ। ਹੈ ਤਾਂ ਤੁਸੀਂ ਸਿੱਖ ਹੋ ਨਾ। ਉਹਨਾਂ ਦੀ ਨਿਗਾਹ ਦੇ ਵਿੱਚ ਅੰਮ੍ਰਿਤਪਾਲ ਨਹੀਂ, ਹਕੂਮਤਾਂ ਦੇ ਅੰਦਰ, ਉਹਨਾਂ ਦੇ ਅੰਦਰ ਤਾਂ ਤੁਹਾਡੀ ਸਿੱਖ ਤੁਸੀਂ ਹੋ। ਉਹਨਾਂ ਦੇ ਅੰਦਰ ਨਿਗਾਹ ਦੇ ਅੰਦਰ ਤਾਂ ਤੁਹਾਡੀ ਪੱਗ ਆ ਰਹੀ ਹੈ। ਸੋ ਤੁਸੀਂ ਜਥੇਦਾਰਾਂ ਨੂੰ ਮੇਰੀ ਬੇਨਤੀ ਹੈ, ਸਿਆਸੀ ਬੰਦਿਆਂ ਨੂੰ ਤਾਂ ਉਹ ਬੇਨਤੀ ਕਰਨੀ ਕਾਹਦੀ ਹੈ। ਉਹ ਦੋ ਬੰਦੇ ਹੈਗੇ ਸੀ, ਇੱਕ ਸੁਖਪਾਲ ਸਿੰਘ ਖਹਿਰਾ ਬੋਲਦਾ ਹੈ, ਦੂਜਾ ਸਰਦਾਰ ਸਿਮਰਜੀਤ ਸਿੰਘ ਮਾਨ ਬੋਲਦਾ ਹੈ। ਹੋਰ ਤਾਂ ਮੇਰੇ ਦੇਖਣ 'ਚ ਕੋਈ ਸਿਆਸੀ ਆਦਮੀ ਤਾਂ ਬੋਲਦਾ ਹੀ ਨਹੀਂ। ਕੀ ਲੱਗਦਾ ਤੁਹਾਨੂੰ ਮਾਨ ਸਾਹਿਬ ਨੇ ਕੋਈ ਬਿਆਨ ਦਿੱਤਾ ਇਸ ਮਸਲੇ ਤੇ? ਇਸ ਤਰ੍ਹਾਂ ਹੈ ਕਿ ਚਲੋ ਫੇਰ ਵੀ ਨਾ ਉਹਨਾਂ ਦੀ ਕਿਤੇ ਨਾ ਕਿਤੇ ਡਾਇਰੈਕਟ ਜਾਂ ਇਨਡਾਇਰੈਕਟ ਨਾ ਉਹ ਹੁੰਦੀ ਤਾਂ ਅਟੈਚਮੈਂਟ ਤਾਂ ਹੁੰਦੀ ਹੈ ਨਾ ਆਪਦੀ ਕੌਮ ਨਾਲ। ਕਿਤੇ ਨਾ ਕਿਤੇ ਬੰਦਾ ਬੋਲਦਾ ਤਾਂ ਹੈ, ਧੱਕਾ ਕਰ ਰਹੇ ਹੋ। ਸੁਖਪਾਲ ਸਿੰਘ ਖਹਿਰਾ ਵੀ ਬੋਲਦਾ। ਖਹਿਰਾ ਸਾਹਿਬ ਨੇ ਬੋਲਿਆ, ਖਹਿਰਾ ਸਾਹਿਬ ਦਾ ਸ਼ਿਕਾਇਤ ਕਰ ਦਿੱਤੀ ਗਈ ਹਾਈ ਕਮਿਸ਼ਨ ਤੱਕ। ਚਲੋ ਸ਼ਿਕਾਇਤਾਂ ਹੁੰਦੀਆਂ ਰਹਿੰਦੀਆਂ, ਸ਼ਿਕਾਇਤਾਂ ਨੂੰ ਕੀ ਬੋਲਦਾ ਤਾਂ ਆਪਦੇ ਪੰਜਾਬ ਤੇ ਆਪਦੀ ਕੌਮ ਦੀ ਖਾਤਰ ਬੋਲ ਰਿਹਾ ਨਾ। NSA ਲਾਉਣੀ ਕੋਈ ਚੰਗੀ ਚੀਜ਼ ਥੋੜਾ ਹੈ।
ਖਹਿਰਾ ਸਾਹਿਬ ਦਾ ਕਿੰਨਾ ਕਿ ਨਹੀਂ ਸਾਥ ਦਿੱਤਾ, ਜੇਕਰ ਸਿੱਖ ਜਥੇਬੰਦੀਆਂ 'ਚੋਂ ਗੱਲ ਕਰ ਲਈ ਜਾਂ ਹੋਰਾਂ 'ਚੋਂ ਗੱਲ ਕਰ ਲਈ? ਜਵਾਬ ਸਾਥ ਨਹੀਂ ਦਿੰਦਾ ਹੁੰਦਾ। ਮੈਂ ਜਦੋਂ ਵੀ ਬੋਲਦਾ ਤੇ ਮੇਰੇ ਉਲਟ ਕਿੰਨੇ ਲੋਕ ਨੇ ਉਹ ਕਹਿੰਦੇ ਨੇ ਕਿਉਂ ਬੋਲਦਾ ਹੈ। ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ 'ਚ ਸਾਡੇ ਉਲਟ ਬੋਲਿਆ ਜਾ ਕੇ ਕਿ ਕੁਝ ਬੰਦੇ ਨੇ ਜੀ ਉਹਨਾਂ ਦੇ ISI ਨਾਲ ਸੰਬੰਧ ਹੈ। ਸੋ ਇਹ ਕਹਿੰਦੇ ਨੇ ਕਿ ਅਸੀਂ ਜੋ ਮਰਜ਼ੀ ਕਰੀਏ। ਤੁਹਾਡੇ ਸੰਬੰਧ ਹੈਗੇ ਨੇ ਜਿਵੇਂ ਉਹ ਬੋਲਦੇ ਨੇ? ਸਾਡੇ ਸੰਬੰਧ ਤਾਂ ਜਿਹੜੇ ਆ ਨਨਕਾਣਾ ਸਾਹਿਬ ਮੱਥਾ ਟੇਕ ਆਏ ਆ ਤੇ ਪੰਜਾ ਸਾਹਿਬ ਮੱਥਾ ਟੇਕ ਕੇ ਆਉਣੇ, ਔਰ ਸਾਰੇ ਸਿੱਖ ਹੀ ਜਾਂਦੇ ਨੇ। ਉਹਦਾ ਸਾਰੇ ਸਿੱਖ ਹੀ ਜਦੋਂ ਜਾਂਦੇ ਨੇ, ਕਿਉਂ ਕਾਂਗਰਸ ਦੇ ਅੰਦਰ ਅੱਜ ਦਾ ਨਹੀਂ ਸਾਡੇ ਪ੍ਰਤੀ ਜ਼ਹਿਰ। ਕਾਂਗਰਸ ਦਾ ਜ਼ਹਿਰ ਤਾਂ ਸਾਡੇ ਤੋਂ 1947 ਤੋਂ ਪੈਦਾ ਹੋ ਗਿਆ। 1947 ਤੋਂ ਲੈ ਕੇ 84 ਤੱਕ ਤਾਂ ਉਹਨਾਂ ਨੇ ਸਾਡੇ ਵੱਟ ਹੀ ਕੱਢਤੇ ਨੇ ਜੀ। ਫਿਰ 25000 ਉਦੋਂ ਬਾਅਦ ਫੇਕ ਐਨਕਾਊਂਟਰ 'ਚ ਮੁੰਡਾ ਮਾਰਿਆ ਜਾਂਦਾ। ਕਾਂਗਰਸ ਸਾਨੂੰ ਤਾਂ ਕੋਈ ਲਾਇਕ ਹੀ ਨਹੀਂ ਕਰਦਾ ਇਹਨਾਂ ਦੇ ਵਿੱਚ। ਉਹੀ ਕਾਂਗਰਸ ਹੈ ਨਾ ਜੀ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢਾਇਆ। ਇਹ ਕਿਵੇਂ ਕਹਿਣਗੇ? ਸੋ ਸਿੱਖਾਂ ਨੂੰ ਜਦ ਵੀ ਸਿੱਖ ਉਧਰ ਆਪਦੇ ਇਸ਼ਟ ਨੂੰ ਮੰਨਣ ਜਾਂਦਾ ਹੈ, ਮੱਥਾ ਟੇਕਣ ਜਾਂਦਾ ਹੈ, ਤਾਂ ਉਹਨੂੰ ਇੱਕ ਲਫ਼ਜ਼ ਕਿਹਾ ਜਾਂਦਾ ਹੈ ਅੱਤਵਾਦੀ ਤੇ ਵੱਖਵਾਦੀ ਪਾਕਿਸਤਾਨ ISI ਨਾਲ ਸੰਬੰਧ। ਅੱਛਾ, ਹੋਰ ਬੰਦੇ ਜਾਂਦੇ ਨੇ ਉਹਨਾਂ ਨੂੰ ਨਹੀਂ ਕਹਿੰਦੇ। ਦੇਖੋ ਹਿੰਦੁਸਤਾਨ ਦੇ ਕਿੰਨੇ ਪ੍ਰਾਈਮ ਮਿਨਿਸਟਰ ਗਏ ਨੇ ਉਧਰ ਜੀ, ਕੋਈ ਬੋਲਦਾ ਹੀ ਨਹੀਂ ਕਿਸੇ ਨੂੰ। ਹੋਰ ਵੀ ਹਿੰਦੂ ਭਰਾ ਵੀ ਜਾਂਦੇ ਨੇ ਸਾਡੇ, ਕੋਈ ਬੋਲਦਾ ਹੀ ਨਹੀਂ ਉਹਨਾਂ ਨੂੰ। ਜਦੋਂ ਸਿੱਖ ਜਾਂਦਾ ਹੈ ਉਹ ਕਹਿੰਦੇ ਨੇ ਤੂੰ ਜਾਣਾ ਚਲੇ ਜਾ, ਪਰ ਜਾ ਕੇ ਨਾ ਉਧਰ ਮਹਾਰਾਜਾ ਰਣਜੀਤ ਸਿੰਘ ਦੀ ਸਿਫਤ ਨਾ ਕਰ। ਜਦੋਂ ਤੁਸੀਂ ਸ਼ੇਰੇ ਪੰਜਾਬ ਦੀ ਸਿਫਤ ਇੱਧਰ ਆ ਕੇ ਕਰਦੇ ਹੋ ਨਾ, ਸਿੱਖਾਂ ਦੇ ਮਨ 'ਚ ਆਵੇਗਾ ਕਿ ਸਾਡਾ ਵੀ ਰਾਜ ਹੁੰਦਾ ਸੀ। ਅਸੀਂ ਉਹ ਕਹਿੰਦੇ ਨੇ ਨੱਚ ਖੇਡ, ਤੂੰ ਮੂੰਹ 'ਚ ਰੁਮਾਲ ਪਾ ਕੇ ਕੰਜਰੀਆਂ ਵਾਂਗੂ ਨੱਚ, ਜਿੰਨਾ ਮਰਜ਼ੀ ਨੱਚ ਲਾ, ਤੂੰ ਸਿੱਖ ਹੈ। ਪਰ ਇਹ ਨਾ ਦੱਸ ਆ ਗਏ ਕਿ ਤੁਹਾਡਾ ਲੋਕਾਂ ਦਾ ਪਿਛੋਕੜ ਵੀ ਕਿਤੇ ਰਾਜਾ ਹੋਇਆ ਸੀ, ਤੁਸੀਂ ਵੀ ਚੰਗੇ ਰਾਜੇ ਸੀ, ਤੁਹਾਡੇ ਵੀ ਜਿਹੜੇ ਪੁਰਾਣੇ ਤੁਹਾਡੇ ਬਾਦਸ਼ਾਹ ਬੜੇ ਵਧੀਆ ਸੀ। ਉਹ ਕਹਿੰਦੇ ਨੇ ਆ ਇੱਧਰਲੇ ਪੰਜਾਬ ਦੇ ਬਾਦਸ਼ਾਹ ਦੀ ਗੱਲ ਕਰੋ ਜਿਨ੍ਹਾਂ ਨੇ ਸਿਰਫ ਕੱਲੀਆਂ ਜਨਾਨੀਆਂ ਰੱਖੀਆਂ ਹੋਈਆਂ ਸੀ। ਉਹ ਇਹ ਕਹਿੰਦੇ ਨੇ, ਉਹ ਕਹਿੰਦੇ ਨੇ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹ ਰਾਜੇ ਦੀ ਗੱਲ ਨਾ ਕਰੋ ਤੁਸੀਂ। ਅਸੀਂ ਵੀ ਇੱਕ ਦਿਨ ਗੱਲ ਕਰ ਰਹੇ ਸੀ, ਮੱਖਣ ਬਰਾੜ ਜੀ ਹੋਰੇ ਜਿਹੜੇ ਪੰਜਾਬੀ ਦੇ ਸ਼ਾਇਰ ਨੇ, ਉਹਨਾਂ ਨਾਲ ਜਦੋਂ ਮੁਲਾਕਾਤ ਹੋਈ ਤਾਂ ਉਹ ਕਹਿੰਦੇ ਕਿ ਜਦੋਂ ਸਾਡਾ ਗਾਣਾ ਆਇਆ ਸੀ ਕਰੀ ਕਿਤੇ ਮੇਰ ਰੱਬਾ ਦਿੱਲੀ ਤੇ ਲਾਹੌਰ ਦਾ, ਕਹਿੰਦੇ ਉਦੋਂ ਵਾਜਪਾਈ ਸਾਹਿਬ ਆਪ ਬੱਸ ਲੈ ਕੇ ਗਏ ਸੀ ਉੱਧਰ। ਦੇਖੋ ਕੋਈ ਲੀਡਰ ਚੰਗੇ ਵੀ ਹੋਣਗੇ, ਆਪਾਂ ਸਾਰਿਆਂ ਬਾਰੇ ਤਾਂ ਨਹੀਂ ਕਹਿ ਸਕਦੇ ਜੀ। ਕੋਈ ਸਮਝੌਤਾ ਐਕਸਪ੍ਰੈਸ ਵੀ ਚੱਲੀ ਹੈ, ਕੋਈ ਸਾਰੇ ਮਾੜੇ ਵੀ ਨਹੀਂ ਹੁੰਦੇ, ਬੜੇ ਚੰਗੇ ਬੰਦੇ ਵੀ ਦੁਨੀਆ ਤੇ ਹੁੰਦੇ ਨੇ, ਪਰ ਚੰਗੇ ਬੜੇ ਘੱਟ ਹੁੰਦੇ ਜੀ। ਜਿੰਨੇ ਵੀ ਲੀਡਰ ਹੋਏ ਨੇ ਉਹ ਐਂਡ ਤੇ ਆ ਕੇ ਪੰਜਾਬ ਵਿਰੋਧੀ ਤੇ ਐਂਡ ਤੇ ਆ ਕੇ ਪੱਗ ਦੇ ਵਿਰੋਧੀ ਹੁੰਦੇ ਨੇ। ਹੁਣ ਦੂਜਿਆਂ ਨੂੰ ਅਸੀਂ ਕਿਉਂ ਕਹੀਏ? ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ? ਸਾਡੇ ਤਾਂ ਆਪਦੇ ਬੜੇ ਮਾੜੇ ਨੇ। ਲੈ ਮੈਂ ਲਗਾਤਾਰ ਬੋਲੀ ਜਾਵਾਂਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣਗੇ ਜੀ। ਕਾਰਨ ਕੀ? ਮੈਂ ਜਿੰਨੀ ਗੱਲ ਕਰਦਾ ਉਹਨਾਂ ਦੇ ਕੇਸ ਮੇਰੇ ਕੋਲ ਪਏ ਹੋਏ ਨੇ। ਉਹ ਮੈਂ ਕੇਸਾਂ ਦੇ ਫੈਸਲੇ ਕਰਾ ਚੁੱਕਾ। ਜਿੱਥੇ ਜਿੱਥੇ ਅਦਾਲਤਾਂ ਨੇ ਇਹਨਾਂ ਨੂੰ ਲਾਹਨਤ ਪਾਈ ਹੈ, ਜਿੱਥੇ ਜਿੱਥੇ ਲੋਕਾਂ ਨੂੰ ਅੱਤਵਾਦੀ ਕਹਿ ਕੇ ਆਉਂਦੇ ਸੀ ਤੇ ਮੁੰਡੇ ਇਹ ਬੁਰੀ ਤਰ੍ਹਾਂ ਐਵੀਡੈਂਸ ਫੇਲ ਹੁੰਦੇ ਸੀ, ਇਹਨਾਂ ਬੰਦੇ ਬਰੀ ਹੋ ਜਾਂਦੇ। ਇਹਨਾਂ ਦੇ ਪੱਲੇ ਕੱਖ ਨਹੀਂ। ਮੈਂ ਕਹੀ ਜਾਣਾ, ਆ ਲਿਖ ਲਓ, ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ ਉਹ ਸਾਰੇ ਬੰਦੇ ਬਰੀ ਹੋਣਗੇ। ਇੱਕ ਵੀ ਪਰਚਾ ਇਹਨਾਂ ਦਾ ਉਸ ਕੋਲ ਪ੍ਰੂਵ ਨਹੀਂ ਹੋਣਾ। ਜਿਹੜੇ ਅਸਾਮ ਭੇਜੇ ਨੇ ਉਹਨਾਂ ਦਾ ਕੀ ਬਣੂ? ਉਹਨਾਂ ਦੇ ਖਿਲਾਫ ਤਾਂ ਕੁਝ ਵੀ ਨਹੀਂ, ਪਰ ਇਹਨਾਂ ਨੇ ਤਾਂ ਉਹਨੂੰ ਡੋਬਣਾ, ਕਿਉਂਕਿ ਇਹ ਇਹਨਾਂ ਨੂੰ ਬਿਲਕੁਲ ਖਤਮ ਕਰਨਾ ਚਾਹੁੰਦੇ ਨੇ। ਕਿਉਂਕਿ ਆਏ ਨੇ ਨਾ, ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਬੜਾ ਇੱਕ ਸਾਲ ਤੋਂ ਅਫਸੋਸ ਸੀ ਕਿ ਅਸੀਂ ਅਕਾਲੀਆਂ ਤੇ ਕਾਂਗਰਸੀਆਂ ਤੋਂ ਪਿੱਛੇ ਕਿਉਂ ਰਹਿ ਗਏ। ਇਹ ਵੱਡੀ ਚਿੰਤਾ ਦਾ ਵਿਸ਼ਾ ਇਹਨਾਂ ਲਈ ਇਹ ਬਣਿਆ ਪਿਆ ਸੀ ਕਿ ਹਰ ਕੌਮ ਨੇ ਹਰ ਇੱਕ ਜਿਹੜੀ ਆਪਣੀ ਜਿਹੜੀ ਹੈਗੀ ਸੀ ਇੱਕ ਪਾਰਟੀ, ਉਹਨੇ ਸਿੱਖ ਮਾਰੇ ਨੇ। ਇਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਸਿੱਖਾਂ ਨੂੰ ਕੁੱਟਣਾ ਕਿਵੇਂ ਹੈ, ਸਿੱਖਾਂ ਨੂੰ ਮਾਰਨਾ ਕਿਵੇਂ। ਜੇ ਅੰਮ੍ਰਿਤਪਾਲ ਨੂੰ ਫੜਨਾ ਸੀ, ਢੰਗ ਬਹੁਤ ਜ਼ਿਆਦਾ ਸੀ। ਅੰਮ੍ਰਿਤਪਾਲ ਸਿੰਘ ਦੀਆਂ ਲੋਕੇਸ਼ਨਾਂ ਵਾਇਰਲ ਹੋ ਰਹੀਆਂ ਨੇ, ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਪਹਿਲੀ ਗੱਲ ਤਾਂ ਇਹਨਾਂ ਦੀ ਗਿਰਫਤ ਤੋਂ ਬਾਹਰ ਹੈ ਨਹੀਂ। ਦੂਜੀ ਗੱਲ ਇਹ ਹੌਲੀ ਹੌਲੀ ਆ, ਮੈਨੂੰ ਤਾਂ ਡਰਾਮਾ ਹੀ ਲੱਗ ਰਿਹਾ ਇਨਵੈਸਟੀਗੇਸ਼ਨ ਇਹਨਾਂ ਦੀ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ ਜੇ ਜੀ, ਪੋਸੀਬਲ ਹੀ ਹੈ ਨਹੀਂ। ਤੁਹਾਡੇ ਮਗਰ ਇੱਕ ਫੌਜ ਚੜੀ ਆਉਂਦੀ ਹੋਵੇ ਤੇ ਬੰਦਾ ਕਿੱਥੇ ਭੱਜੂਗਾ? ਪੰਜਾਬ ਦੇ ਚੱਪੇ ਚੱਪੇ ਤੇ ਤਾਂ ਪੁਲਿਸ ਖਲੋਤੀ ਹੈ। ਦੇਖੋ ਇੱਕ ਆਮ ਬੰਦੇ ਦੀ ਸੋਚ ਇਹੀ ਹੈ ਕਿ ਉਹ ਬੰਦਾ ਇਹਨਾਂ ਤੋਂ ਨਹੀਂ ਭੱਜਿਆ। ਹੁਣ ਜਿਹੜਾ ਦਾ ਕਰੈਕਟਰ ਨੂੰ ਖਤਮ ਕਰਨਾ, ਇਹ ਹੌਲੀ ਹੌਲੀ ਖਤਮ ਕਰਨਾ ਚਾਹੁੰਦੇ ਨੇ। ਜਿਵੇਂ ਹੁਣ ਹਰਿਆਣੇ ਚਲੇ ਗਏ ਨੇ, ਹਰਿਆਣੇ ਤੋਂ ਅੱਗੇ ਕਿਤੇ ਹੋਰ ਜਾਣਗੇ, ਕੀ ਉਸ ਦਾ ਨੁਕਸਾਨ ਕਰਨਾ ਹੈ ਜਾਂ ਉਹਦਾ ਨੁਕਸਾਨ ਹੋ ਚੁੱਕਾ ਹੈ, ਉਹਨੂੰ ਕਿਵੇਂ ਪੇਸ਼ ਕਰਨਾ ਹੈ, ਇਹ ਅੱਗੇ ਮੈਨੂੰ ਗਲਤ ਲੱਗਦਾ। ਕਾਰਨ ਕੀ ਹੈ? ਕਈ ਕੇਸ ਇਹੋ ਜਿਹੇ ਨੇ, ਮੈਂ ਅੱਗੇ ਵੀ 2 ਮੇਰੇ ਕੋਲ ਰਿਪੋਰਟਰ 3 ਆਏ ਨੇ
ਮੈਂ ਅੱਗੇ ਵੀ ਕਿਹਾ ਕਈ ਬੰਦੇ ਜੇਲ੍ਹਾਂ ਦੇ ਅੰਦਰ ਸੀ, ਇਹ ਭੁੱਲ ਗਏ ਸੀ। ਇਹਨਾਂ ਨੇ ਜੇਲ੍ਹਾਂ 'ਚ ਬੈਠਿਆਂ ਨੂੰ ਕਹਿਤਾ ਸੀ ਕਿ ਪਾਕਿਸਤਾਨ ਨਾਲ ਸੰਬੰਧ ਨੇ। ਇਹਨਾਂ ਨੂੰ ਪਤਾ ਨਹੀਂ ਹੁੰਦਾ। ਇਹ ਇੱਕ ਲਫ਼ਜ਼ ਬੋਲਦੇ ਨੇ, ਉਹ ਕਿੰਦੇ ਕਹਿਣ ਤੇ ਬੋਲਦੇ ਨੇ, ਮੈਂ ਤੁਹਾਨੂੰ ਦੱਸਣਾ। ਇਹਨਾਂ ਨੂੰ ਸਿਆਸੀ ਬੰਦੇ ਕਹਿੰਦੇ ਨੇ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਆਹ ਲਫ਼ਜ਼ ਬੋਲ ਕੇ ਇਸ ਬੰਦੇ ਨੂੰ ਫਸਾਓ। ਇਹਨਾਂ ਦੀ ਇੰਡੀਪੈਂਡੈਂਟ ਸੋਚ ਹੁੰਦੀ ਨਹੀਂ। ਜੇ ਇੰਡੀਪੈਂਡੈਂਟ ਸੋਚ ਹੋਵੇ, ਜਿਵੇਂ ਜੁਡੀਸ਼ਰੀ ਲੱਗ ਗਿਆ ਤਾਂ ਉਸ ਦਾ ਫਰਕ ਪਵੇ। ਪੁਲਿਸ ਨੂੰ ਲੱਗ ਕਰ ਦਿਓ, ਫਰਕ ਪਊਗਾ ਇਸ ਚੀਜ਼ ਦਾ। ਇਹਨਾਂ ਨੂੰ ਬਿਆਨ ਉਹਨਾਂ ਦੇ ਕਹਿਣ ਤੇ ਦੇਣੇ ਪੈਂਦੇ ਨੇ। ਉਹ ਬਿਆਨ ਤਾਂ ਦੇ ਦਿੰਦੇ ਨੇ, ਪਰ ਅੱਗੋਂ ਐਵੀਡੈਂਸ ਕਿੱਥੋਂ ਲੈ ਕੇ ਆਉਣ? ਅਮਰਤਪਾਲ ਇੱਕ ਏਜੰਸੀਆਂ ਦਾ ਬੰਦਾ, ਇਹ ਕਹਿਣਗੇ ਉਹ ਇੰਡੀਆ ਲਈ ਖਤਰਾ ਸੀ। ਹੁਣ ਇਹ ਗੱਲਾਂ ਤਾਂ ਬੋਲਤੀਆਂ, IS ਨਾਲ ਸੰਬੰਧ ਬੋਲਤੇ। ਸੰਬੰਧ ਦੀ ਡੈਫੀਨੇਸ਼ਨ ਕੀ ਹੈ? ਉਹ ਸਟੇਟਮੈਂਟ ਦੇਣੀ ਬੜੀ ਸੌਖੀ ਹੈ, ਪਰ ਉਹਨੂੰ ਪ੍ਰੂਵ ਕਰਨਾ ਬੜਾ ਔਖਾ ਹੈ। ਇਹ ਜਿਹੜੀ IPS ਅਫਸਰ ਨੇ, ਇਹਨਾਂ ਦੀ ਲੌਬੀ ਅਲੱਗ ਹੋਵੇ, ਜੁਡੀਸ਼ਰੀ ਐਕੋਸਿਸਟਮ ਅਲੱਗ ਹੋਵੇ, ਤਾਂ ਮੇਰੇ ਦੇਖਣ ਦੇ ਵਿੱਚ ਆ ਜਿਹੜਾ ਅੱਜ ਅਜਨਾਲੇ ਦਾ ਡਿਸਪਿਊਟ ਹੈ ਜਾਂ ਅਮਰਤਪਾਲ ਦਾ ਕੋਈ ਡਿਸਪਿਊਟ ਹੈ, ਇਹ ਤਾਂ ਪੈਦਾ ਹੀ ਨਹੀਂ ਹੋਣੇ। ਖਹਿਰਾ ਸਾਹਿਬ, ਤੁਸੀਂ ਮੰਨਦੇ ਹੋ ਵੀ ਅਜਨਾਲੇ ਦੇ ਵਿੱਚ ਜੋ ਕੁਝ ਵਾਪਰਿਆ, ਜਿਹੜਾ ਕੁਝ ਅਮਰਤਪਾਲ ਸਿੰਘ ਦੇ ਵੱਲੋਂ ਕੀਤਾ ਗਿਆ, ਥਾਣੇ ਦੇ ਉੱਪਰ ਜਾ ਕੇ ਕਬਜ਼ਾ ਕਰ ਲਿਆ ਗਿਆ, ਉਹ ਜਾਇਜ਼ ਸੀ? ਕਬਜ਼ਾ ਦੇ ਕੇ ਬਿਲਡਿੰਗ ਤੇ ਕਬਜ਼ਾ ਕਰ ਲਿਆ, ਛੱਡਿਆ ਹੀ ਨਹੀਂ। ਜੇ ਇਹਨਾਂ ਦੇ ਮੁਤਾਬਕ ਉਹ ਉੱਥੇ ਜਾਂਦੇ ਨੇ, ਉੱਥੇ ਕੋਈ ਮਾਲਖਾਨਾ ਤੋੜਦੇ ਨੇ, ਇਹਨਾਂ 'ਤੇ ਹਮਲਾ ਕਰਦੇ ਨੇ, ਫਿਰ ਪਰਚਾ ਬਣਦਾ ਹੋਰ ਹਿਸਾਬ ਦਾ। ਉੱਥੋਂ ਦੇ ਮੁਲਾਜ਼ਮ ਸਾਹਮਣੇ ਆਉਂਦੇ ਨੇ, ਕਹਿੰਦੇ ਸਾਡੇ ਤੇ ਹਮਲੇ ਕਰੇ ਨੇ, ਸਾਡੇ ਸਿਰ ਪਾੜ ਦਿੱਤੇ ਗਏ ਨੇ। ਜਿਹੜੇ ਮੁਲਾਜ਼ਮ ਕਹਿੰਦੇ ਨੇ ਸਾਡੇ ਸਿਰ ਪਾੜੇ ਨੇ, ਦੇਖੋ ਕਾਰਵਾਈ ਕਰ ਦਿਓ। ਜੇ ਤੁਹਾਡੇ ਕੋਲ ਐਵੀਡੈਂਸ ਹੈਗੀ ਹੈ ਤਾਂ ਜਿਹੜੇ ਬੰਦੇ ਨੇ ਕੰਮ ਕੀਤਾ ਉਹਦੇ 'ਤੇ ਪਰਚਾ ਦਰਜ ਹੋ ਜਾਊਗਾ। ਪਰ NSA ਦਾ ਕਿੱਥੋਂ ਕੀ ਸੰਬੰਧ ਆ ਗਿਆ? NSA ਦਾ ਕੀ ਮਤਲਬ ਦੱਸ ਦਿਓ ਤੁਸੀਂ। ਇਹ ਤਾਂ ਰੋਜ਼ ਹੀ ਇੱਥੇ ਪ੍ਰੋਬਲਮ ਆਈਆਂ ਨੇ। ਇੱਥੇ ਮੇਰੇ ਦੇਖਣ 'ਚ ਮੇਰੇ ਕੋਲ ਫਿਰ ਗੱਲ ਉਹੀ ਆ ਗਈ। 15-20 ਸਾਲ ਪਹਿਲਾਂ ਮੇਰੇ ਕੋਲ ਕੇਸ 2-4 ਆਏ ਸੀ, ਉਹਨਾਂ ਦੇ ਵਿੱਚ ਪੁਲਿਸ 'ਤੇ ਹਮਲੇ ਹੋ ਗਏ ਸੀ। ਲੋਕਾਂ ਨੇ, ਪਿੰਡਾਂ ਵਾਲਿਆਂ ਨੇ ਘੇਰ ਕੇ ਪੁਲਿਸ ਕੁੱਟਤੀ ਸੀ ਜੀ। ਉਦੋਂ 307 ਹੀ ਲੱਗੀ ਸੀ। ਉਹ 10-15 ਪੁਲਿਸ ਵਾਲੇ ਸੀ, ਉਹ ਥਾਣੇਦਾਰ ਵੀ ਸ਼ਾਇਦ ਫੌਰਨ ਚਲਾ ਗਿਆ ਹੈ, ਤਾਂ ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਬੰਦਿਆਂ ਸਾਡੇ ਕਲਾਇੰਟ ਨੇ ਕੁੱਟਿਆ ਸੀ। ਐਲੀਗੇਸ਼ਨ ਸਾਡੇ ਕਲਾਇੰਟਾਂ ਦੇ ਅਗੇਂਸਟ ਉਹਨਾਂ ਨੇ ਭਜਾ ਕੇ ਕੁੱਟੇ ਸੀ ਪਿੰਡਾਂ 'ਚ, 307 ਲਾਈ ਸੀ, ਪਰ ਅਪਰੂਵ ਨਹੀਂ ਸੀ ਕਰ ਸਕੇ। ਸੋ ਪੁਲਿਸ ਦੇ ਉੱਪਰ ਹਮਲਾ ਹੋਇਆ ਹੈ ਤਾਂ ਜਿਹੜੀ ਸੱਟ ਹੈ ਉਹੀ ਪ੍ਰੂਵ ਹੋਊਗੀ, ਚਾਹੇ ਉਹ 307 ਹੈ, ਚਾਹੇ ਉਹ 26 ਹੈ, ਚਾਹੇ 23-24, ਚਾਹੇ 25 ਹੈ, ਉਹ ਤਾਂ ਇਹੀ ਲੱਗਣੀ। 302 ਤਾਂ ਬਣੀ ਨਹੀਂ ਜੀ। ਜੇ ਕਿਸੇ ਦਾ ਸ਼ੋਲਡਰ ਪੱਟਿਆ ਗਿਆ, ਡਰਾਈਵ ਬਦਲੀ ਪਾੜੀ ਗਈ ਹੈ, 353 ਦਾ ਮੰਨਿਆ ਜਾਣਾ, 353 ਆ ਜਾਣੀ ਉਸ ਦੇ ਵਿੱਚ। ਸੋ ਅਸੀਂ ਉਹਨੂੰ ਇੱਕ NSA ਦੇ ਨਾਲ ਲਾ ਦੇਣਾ, ਇਹ ਗੱਲ ਨਹੀਂ ਸੋਭਦੀ। ਜੇ ਤੁਸੀਂ ਬੇਅਦਬੀ ਦੀ ਗੱਲ ਕਰਦੇ ਹੋ ਤਾਂ 295 ਇਹ ਤਾਂ ਫਿਰ ਕਿਸੇ ਨੇ ਬਿਆਨ ਹੀ ਨਹੀਂ ਦਿੱਤੇ ਹੋਣੇ। ਜੇ ਹੋਈ ਹੈ ਤਾਂ ਉਹ ਪ੍ਰੂਵ ਕਿਵੇਂ ਹੋਊਗੀ? ਹੁਣ ਕੁਝ ਲੋਕ ਕਹਿੰਦੇ ਨੇ ਕਿ ਜੀ ਮਹਾਰਾਜ ਦੀ ਭੀੜ ਥਾਣੇ ਚਲੀ ਗਈ ਜਿੱਥੇ ਪਵਿੱਤਰ ਚੀਜ਼ਾਂ ਨਹੀਂ ਪਈਆਂ ਹੁੰਦੀਆਂ। ਗੱਲ ਬਿਲਕੁਲ ਵਾਜਬ ਹੈ, ਪਰ ਬੇਅਦਬੀ ਵੀ ਅਲੱਗ ਤਰ੍ਹਾਂ ਦੀ ਹੁੰਦੀ ਹੈ। ਇੱਕ ਬੇਅਦਬੀ ਤਾਂ ਸੀ ਜਿਹੜਾ ਪ੍ਰੇਮੀਆਂ ਨੇ ਕੀਤੀ ਇੱਥੇ। ਹੁਣ ਦੂਜੀ, ਅਸੀਂ ਮਹਾਰਾਜ ਦੀ ਭੀੜ ਗੁਰਦੁਆਰੇ ਤੋਂ ਘਰ ਲੈ ਕੇ ਆਉਣੇ ਆ, ਤਾਂ ਗਲੀਆਂ ਦੇ ਵਿੱਚ ਕਈ ਦੁਕਾਨਾਂ ਨੇ, ਉਹ ਬੰਦ, ਸ਼ਟਰ ਭਾਵੇਂ ਬੰਦ ਹੋਣ, ਮੀਟ ਬਣਦਾ ਜੀ। ਕਈਆਂ ਦੇ ਦੁਕਾਨਾਂ ਸਿਗਰਟਾਂ ਪਈਆਂ ਹੁੰਦੀਆਂ ਨੇ, ਪਰ ਮਹਾਰਾਜ ਦੀ ਭੀੜ ਤਾਂ ਅਸੀਂ ਉੱਥੋਂ ਅੱਗੋਂ ਹੀ ਲੈ ਕੇ ਲੰਘਦੇ ਆ ਨਾ ਜੀ। ਹੁਣ ਇਹ ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਉੱਥੇ ਜਿਹੜੀ ਹੈ ਸੇਵਾ ਦੀ ਘਾਟ ਹੈ ਜੀ। ਬੇਅਦਬੀ ਇੱਕ ਲਫ਼ਜ਼ ਹੋਰ ਹੈ। ਹੁਣ ਜੀ ਉੱਥੇ ਮਹਾਰਾਜ ਦੀ ਭੀੜ ਗਈ, ਉਹ ਗੱਡੀ 'ਚ ਪਈ ਹੈ ਮਹਾਰਾਜ ਦੀ ਭੀੜ, ਉੱਥੇ ਜਾ ਕੇ ਅੰਦਰ ਜਾ ਕੇ ਅੰਮ੍ਰਿਤ ਛਕਾ ਕੇ ਬਾਹਰ ਆ ਗਏ ਨੇ। ਮੈਨੂੰ ਲੱਗਦਾ ਕਿਸੇ ਨੂੰ ਧਾਰਾ ਦੀ ਸਮਝ ਹੀ ਨਹੀਂ ਆਉਂਦੀ, ਧਾਰਾ ਲੱਗਦੀ ਕਿਹੜੀ ਉਸ ਦੀ। ਬਿਲਕੁਲ, ਉਹ ਲੋਕਾਂ ਨੂੰ ਸਮਝ ਨਹੀਂ ਆ ਰਹੀ, ਪੁਲਿਸ ਵਾਲਿਆਂ ਨੂੰ, ਕਿ ਧਾਰਾ ਲਾਈਏ ਤੇ ਲਾਈਏ ਅਸੀਂ ਇਸ 'ਤੇ ਕੀ ਹੋਣਾ ਜੀ। ਮਹਾਰਾਜ ਦੀ ਭੀੜ ਆ ਗਈ, ਭੀੜ ਲੈ ਕੇ ਵਾਪਸ ਆ ਗਏ, ਉਹ ਗੱਡੀ 'ਚ ਭੀੜ ਹੈ ਮਹਾਰਾਜ ਦੀ। ਉਹਨੂੰ ਨਾ ਤਾਂ ਪੁਲਿਸ ਵਾਲਿਆਂ ਨੇ ਬੇਅਦਬੀ ਕੀਤੀ ਹੈ ਜਿਹੜੀ ਗੱਲ ਕਹਿਣ ਵਾਲੀ ਹੈ, ਨਾ ਹੀ ਇਹਨਾਂ ਨੇ ਬੇਅਦਬੀ ਕੀਤੀ ਹੈ ਮਹਾਰਾਜ ਦੀ। ਉਹ ਤਾਂ ਭੀੜ ਲੈ ਕੇ ਗਏ ਨੇ, ਵਾਪਸ ਆ ਗਏ। ਹਾਂ, ਜਿਹੜੀ ਇਹਨਾਂ ਨੂੰ ਸੱਟਾਂ ਲੱਗਦੀਆਂ ਨੇ, 307 ਲੱਗ ਜੇ ਚਾਹੇ, ਉਹ ਪਰਚਾ ਦਰਜ ਕਰਤਾ, ਗੱਲ ਖਤਮ ਹੋ ਗਈ ਜੀ। ਗੱਲ NSA ਦੀ ਹੈ, ਨੈਸ਼ਨਲ ਸਿਕਿਉਰਿਟੀ ਐਕਟ। ਉਹ ਕਿਉਂ ਲਾਇਆ ਗਿਆ? ਗੁੱਸਾ ਤਾਂ ਉਸ ਚੀਜ਼ ਦਾ ਹੈ। ਫਰੈਂਕਲੀ ਮੈਂ ਤੁਹਾਨੂੰ ਦੱਸਣਾ ਜੀ, ਮੈਨੂੰ ਤਾਂ ਪੂਰਾ ਇਸ ਚੀਜ਼ ਦਾ ਮਨ ਚ ਹੈ ਕਿ ਯਾਰ ਤੁਸੀਂ ਸਾਨੂੰ ਉਹ ਐਕਟ ਲਿਆ ਕੇ ਦਿੱਲੀ ਨੂੰ ਖੁਸ਼ ਕਰਨ ਲਈ ਦੇਤਾ ਜਿਹੜਾ ਸਾਡੇ ਅੱਗੇ ਪੀੜ੍ਹੀਆਂ ਦਰ ਪੀੜ੍ਹੀਆਂ ਸਾਡੇ ਤੇ ਉਹ ਐਕਟ ਲੱਗਣਾ ਕਰਨਾ। ਸਾਡੇ 117 MLA ਚੁਣੇ, ਜਿਨ੍ਹਾਂ 'ਚ 2 ਬੋਲੇ ਨੇ ਮੇਰੇ ਦੇਖਣ 'ਚ ਜੀ, ਇੱਕ ਖਹਿਰਾ, ਇੱਕ ਐਲੀਸ਼ਰ ਬੋਲਿਆ, ਤੇ 115 MLA ਕਿੱਥੇ ਗਏ ਜਿਨ੍ਹਾਂ ਨੇ ਪੰਜਾਬ ਦਾ ਪਾਣੀ ਪੀਤਾ ਸੀ। ਹੁਣ ਸਰਦਾਰ ਖੁੱਡੀਆਂ ਨੇ, ਉਹਨਾਂ ਤੇ ਮੈਂ ਬੜੀ ਰਿਸਪੈਕਟ ਕਰਦਾ, ਬੜੇ ਸ਼ਰੀਫ ਜਿਹੇ ਬੰਦੇ ਨੇ।
ਪਰ ਉਹਨਾਂ ਦਾ ਫਰਜ਼ ਬਣਦਾ ਸੀ ਫਰਜ਼ ਇਹ ਬਣਦਾ ਸੀ ਯਾਰ ਜਿਹੜੀਆਂ ਧਾਰਾਂ ਲੱਗਦੀਆਂ ਨੇ ਲੱਗ ਗਈਆਂ ਗੱਲ ਖਤਮ ਹੈ ਜੀ। ਜੇ ਮੈਂ ਸੱਟ ਮਾਰੀ ਹੈ ਮੇਰੇ ਤੇ ਪਰਚਾ ਦਰਜ ਹੋਣਾ ਹੀ ਹੋਣਾ ਉਸ ਤੋਂ ਮੈਂ ਡਿਨਾਈ ਕਿਵੇਂ ਕਰੂੰਗਾ ਗੱਲ NSA ਦੀ ਉਹ ਕਿਉਂ ਲਾਈ ਆਪਦੇ ਪੰਜਾਬ ਦੇ ਮੁੰਡਿਆਂ ਨੂੰ ਤੁਸੀਂ ਭੱਠੀਆਂ ਸੁੱਟ ਆਏ ਜਾ ਕੇ ਯਾਰ ਕੀ ਲੱਗਦਾ ਵੀ MLA ਹੋਰਾਂ ਨੂੰ ਪਤਾ ਜਿਹੜੇ MLA ਸਾਹਿਬ ਅਸੀਂ ਇੱਥੋਂ ਚੁਣ ਕੇ ਤੋਰੇ ਉਹਨਾਂ ਨੂੰ ਪਤਾ ਹੈਗਾ ਵੀ NSA ਇੰਨੀ ਖਤਰਨਾਕ ਧਾਰਾ ਜੀ ਪਤਾ ਸਾਰਾ ਹੈ ਇੱਕ ਲਫ਼ਜ਼ ਨਹੀਂ ਬੋਲੇ ਇਹੀ ਕਿਸੇ ਹੋਰ ਮੇਰੇ ਖਿਆਲ ਪਾਰਟੀ ਨੇ ਲਾਈ ਹੁੰਦੀ ਤੇ ਸੜਕਾਂ ਤੇ ਕੱਪੜੇ ਪਾੜਨੇ ਜਾ ਕੇ ਇਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਹੋਰੇ ਵੀ ਕਹਿੰਦੇ ਨਜ਼ਰ ਆਏ ਨੇ ਪ੍ਰੈਸ ਕਾਨਫਰੰਸ ਕਰੀ ਨੇ ਉਹ ਕਹਿੰਦੇ ਨੇ ਕਿ ਅਸੀਂ ਪੰਜਾਬ ਸਰਕਾਰ ਦੇ ਨਾਲ ਚਟਾਨ ਵਾਂਗ ਖੜਾਂਗੇ ਜੇਕਰ ਕੋਈ ਪੰਜਾਬ ਦਾ ਮਾਹੌਲ ਖਰਾਬ ਕਰੂ ਬਿਲਕੁਲ ਗੱਲ ਵਾਜਬ ਹੈ ਉਹਨਾਂ ਦੀ ਸਰਕਾਰ ਨੇ 25000 ਫੇਕ ਐਨਕਾਊਂਟਰ ਕੀਤਾ ਹੈ ਉਹਨਾਂ ਨੇ ਤਾਂ ਮੇਰੇ ਦੇਖਣ 'ਚ ਜਦੋਂ ਜਥੇਦਾਰ ਉਦੋਂ ਪਹਿਲਾਂ ਸੀ ਉਦੋਂ ਵੀ ਆਪਾਂ ਸੈਂਟਰ 'ਚ ਕਾਂਗਰਸ ਦੀ ਗਵਰਨਮੈਂਟ ਸੀ ਜਥੇਦਾਰ ਕੌਂਕੇ ਸੀ ਜਿਨ੍ਹਾਂ ਨੂੰ ਕੋ ਕੇ ਮਾਰਿਆ ਗਿਆ ਹੈ ਉਹਨਾਂ ਦੇ ਰਾਜ ਦੇ ਅੰਦਰ ਤਾਂ ਕਾਂਗਰਸ ਦੀ ਗਵਰਨਮੈਂਟ ਸੀ ਸੈਂਟਰ ਦੇ ਵਿੱਚ ਜਦੋਂ ਅਕਾਲ ਤਖਤ ਸਾਹਿਬ ਨੂੰ ਜਿੱਥੇ 6ਵੇਂ ਪਾਤਸ਼ਾਹ ਨੇ ਬਣਾਇਆ ਸੀ ਉਹਦੇ ਤੇ ਬੰਬ ਸੁੱਟੇ ਗਏ ਸੀ ਉਹ ਤਾਂ ਇੱਕ ਕੰਪਨੀ ਅਲੱਗ ਹੈ ਨਾ ਜੀ ਉਹ ਤਾਂ ਕਿਤੇ ਵੀ ਨਹੀਂ ਕਹਿੰਦੇ ਕਿ ਬੰਦੇ ਕਤਲ ਕਿਉਂ ਹੁੰਦੇ ਨੇ ਸਿੱਖ ਕਤਲ ਕਿਉਂ ਹੁੰਦੇ ਨੇ ਗੁਰਦੁਆਰਿਆਂ ਤੇ ਹਮਲੇ ਕਿਉਂ ਹੁੰਦੇ ਨੇ ਜਦੋਂ ਪ੍ਰਤਾਪ ਸਿੰਘ ਕਹਿ ਰਹੇ ਸੀ ਸਿੱਖਾਂ ਨੂੰ ਬੜਾ ਮਾਰਿਆ ਕੁੱਟਿਆ ਗਿਆ ਸੀ ਉਦੋਂ ਪੰਜਾਬੀ ਸੂਬਾ ਕਿਉਂ ਮੰਗਦੇ 1961 'ਚ ਵੀ ਹਮਲੇ ਹੋਏ ਸੀ ਗੁਰਦੁਆਰਿਆਂ ਦੇ ਉੱਪਰ ਉਹ ਤਾਂ ਉਹਨਾਂ ਦੀ ਸੋਚ ਹੈ ਉਹ ਤਾਂ ਨਾਲ ਹੀ ਰਹਿਣੀ ਹੈ ਕਾਂਗਰਸ ਦੇ ਵਿੱਚੋਂ ਮੈਂ ਸੁਖਪਾਲ ਸਿੰਘ ਖਹਿਰੇ ਦਾ ਨਾਂ ਕਿਉਂ ਲੈ ਰਿਹਾ ਕਿਤੇ ਨਾ ਕਿਤੇ ਆਦਮੀ ਦਾ ਨਾ ਜਿਹੜਾ ਪਿਛੋਕੜ ਹੁੰਦਾ ਉਹ ਸਾਥ ਦਿੰਦਾ ਹੈ ਸੁਖਪਾਲ ਸਿੰਘ ਖਹਿਰੇ ਦੇ ਜਿਹੜੇ ਫਾਦਰ ਸੀ ਉਹ ਸਿੱਖ ਮਾਈਂਡਡ ਸੀ ਤੇ ਫਿਰ ਇਲਾਜ 'ਚ ਤਾਂ ਫਰਕ ਆਉਣਾ ਹੀ ਹੈ ਨਾ ਜੀ ਉਹ ਜੀ ਸੋ ਉਹ ਸੁਖਪਾਲ ਖਹਿਰੇ ਦਾ ਬੋਲਣਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਦੇਖੋ ਇਹੋ ਜਿਹੇ ਲੀਡਰ ਬੋਲਣਗੇ ਤਾਂ ਸਾਡਾ ਫਾਇਦਾ ਕਰਨਗੇ ਹੁਣ ਤੁਸੀਂ ਕਰਨਾਟਕਾ ਦੇ ਤਾਮਿਲ ਦੇ ਲੀਡਰ ਲਾਓ ਉਹ ਆਪਦੇ ਲੋਕਾਂ ਦੇ ਉਲਟ ਨਹੀਂ ਬੋਲਦੇ ਆਪਦੀ ਸਟੇਟ ਦੇ ਉਲਟ ਨਹੀਂ ਬੋਲਦੇ ਇਹ ਆਪਦੇ ਲੋਕਾਂ ਦੇ ਆਪਦੀ ਕੌਮ ਦੇ ਉਲਟ ਬੋਲਦੇ ਨੇ ਹਮੇਸ਼ਾ ਹੀ ਬੋਲਦੇ ਨੇ ਕਾਂਗਰਸ ਤਾਂ ਤੇ ਮੈਂ ਤੁਹਾਨੂੰ ਕਹਿ ਕੇ ਹਟਿਆ ਇਹਨਾਂ 'ਚ 115 'ਚ ਕੋਈ ਬੋਲਿਆ ਹੀ ਨਹੀਂ 92 ਤਾਂ ਬਿਲਕੁਲ ਹੀ ਨਹੀਂ ਬੋਲੇ ਇੱਕ ਇਹਨਾਂ ਦਾ ਲੀਡਰ ਹੋਰ ਸੀ ਜਿਹੜਾ ਕਹਿੰਦਾ ਹੁੰਦਾ ਸੀ ਬੇਅਦਬੀ ਕਾਂਡ ਤੇ ਬੋਲਦਾ ਸੀ ਹਮੇਸ਼ਾ ਪਰ ਉਹ 4-5 ਦਿਨ ਹੋ ਗਏ ਨੇ ਉਹ ਲੀਡਰ ਨੇ ਤਾਂ ਬੋਲਿਆ ਨਹੀਂ MLA ਜੀ ਉਹ ਇੰਟੈਲੀਜੈਂਟ ਵੀ ਹੈ ਉਹਨੂੰ ਪਤਾ ਵੀ ਸੀ ਪਰ NSA ਤੇ ਕਿਉਂ ਨਹੀਂ ਬੋਲਿਆ ਕੌਣ ਸੀ ਇਹਨਾਂ ਦੇ ਇਹੀ ਲੀਡਰ ਅੰਮ੍ਰਿਤਸਰ ਤੋਂ ਹੀ ਆਪਾਂ ਨਾਂ ਕੀ ਲੈਣਾ ਕਿਉਂ ਨਹੀਂ ਬੋਲਦਾ ਉਹ ਤਾਂ ਇੰਟੈਲੀਜੈਂਟ ਬੰਦਾ ਨੂੰ ਤਾਂ ਪਤਾ NSA ਨਹੀਂ ਬਣਨੀ ਚਾਹੀਦੀ ਸਾਰਾ ਪਤਾ ਜਿਹੜੀ ਧਾਰਾ 307 ਬਣਨੀ ਉਹ ਗੱਲ ਅੱਡ ਹੈ NSA ਤੇ ਕਿਉਂ ਨਹੀਂ ਬੋਲੇ ਜੀ ਤੁਸੀਂ ਪੰਜਾਬ ਦੇ ਹਮਦਰਦ ਬਣਦੇ ਹੋ ਤੁਸੀਂ ਕਹਿੰਦੇ ਹੋ ਪੰਜਾਬ ਮੇਰਾ ਹੈ ਤੁਸੀਂ ਕਹਿੰਦੇ ਹੋ ਸਿੱਖ ਤੁਹਾਡੇ ਨੇ ਉਹ ਸਿੱਖ ਤਾਂ ਐਡੇ ਭਲੇ ਮਾਨਸ ਨੇ ਤੁਹਾਨੂੰ ਅਸੀਂ ਮੈਡਲ ਤੇ ਮੈਡਲ ਦਿੱਤੀ ਜਾਂਦੇ ਯਾਰ ਜੀ ਅਸੀਂ ਤਾਂ ਕਿਤੇ ਤੁਹਾਨੂੰ ਪਿੱਛੇ ਹੀ ਨਹੀਂ ਰੱਖਿਆ ਅਸੀਂ ਤਾਂ ਅੱਜ ਤੱਕ ਕਿਹਾ ਹੀ ਨਹੀਂ ਤੂੰ ਕਿਹੜੀ ਸਟੇਟ 'ਚੋਂ ਆਇਆ ਕਿਹੜੀ 'ਚ ਰਹਿਣਾ ਤੂੰ ਬਿਲਕੁਲ ਅੱਜ ਤੱਕ ਕਸਰ ਨਹੀਂ ਛੱਡੇ ਸਾਡੇ ਸਿੱਖਾਂ ਨੇ ਤਾਂ ਅੱਜ ਜਿਹੜੇ ਬੰਦਿਆਂ ਨੇ ਸਨਮਾਨਿਤ ਕੀਤਾ ਉਹ ਸਵਾਲ ਕਿਤੇ ਮੋਬਾਈਲ ਕੀਤਾ ਉਹਨਾਂ ਨੇ ਇੱਕ ਵਾਰੀ ਜਿਹੜੇ ਜਥੇਦਾਰ ਤੁਹਾਡੇ ਮੈਡਲ ਦੇ ਕੇ ਆਏ ਸੀ ਉਹਨਾਂ ਨੇ ਮੋਬਾਈਲ ਕੀਤਾ ਕਿ ਇਹ ਭਾਈ ਸਾਹਿਬ ਤੁਸੀਂ ਬੋਲਦੇ ਕਿਉਂ ਨਹੀਂ NSA ਲੱਗੀ ਆ ਗਲਤ ਹੈ ਇੱਕ ਬੰਦੇ ਨੇ ਤੁਸੀਂ ਘੇਰਾ ਹੀ ਪਾਇਆ ਗੱਡੀਆਂ ਪਿੱਛੇ ਅਹੀਂ ਲਾਈਆਂ ਨੇ ਕਿ ਜਿਵੇਂ ਉਹ ਬਹੁਤ ਵੱਡਾ ਕ੍ਰਿਮੀਨਲ ਬੰਦਾ ਹੋਵੇ ਉਸ ਬੰਦੇ ਦੀ ਬੈਕਗ੍ਰਾਉਂਡ ਕੀ ਦੱਸ ਦਿਓ ਤੁਸੀਂ ਮੈਨੂੰ ਜੀ ਕਿਹੜਾ ਪਰਚਾ ਦਰਜ ਹੈ ਕੋਈ 302 ਦਾ ਕੋਈ ਡਕੈਤੀ ਦਾ ਕੋਈ ਫਰੌਤੀ ਦਾ ਕੋਈ ਦੂਜੀ ਕੌਮ ਤੇ ਹਮਲਾ ਕਰਨ ਦਾ ਦੱਸੋ ਨਾ ਕਾਹਦਾ ਹੈ 307 ਲਾਉਂਗੇ 353 ਬਣੇਗੀ ਤੇ ਕੀ 307 ਤੇ 353 ਦੇ ਜਿਹੜੇ ਮੁਲਜ਼ਮ ਹੁੰਦੇ ਨੇ ਪੰਜਾਬ ਦੇ ਅੰਦਰ ਉਹਨਾਂ ਤੇ ਆਪਾਂ 50,000 ਜਾਂ 20,000 ਫੌਜ ਲੈ ਕੇ ਫੜਦੇ ਆਪਾਂ ਉਹਨਾਂ ਨੂੰ ਕੀ ਆਪਾਂ ਸਾਰੇ ਪੰਜਾਬ ਨੂੰ ਆਪਾਂ ਅੰਦਰ ਕਰ ਦਿੰਦੇ ਆ ਯੂਥ ਨੂੰ ਬੱਚਿਆਂ ਨੂੰ ਹੁਣ ਦੱਸੋ ਜਿਹੜਾ 20-21 ਸਾਲ ਦਾ ਮੁੰਡਾ 751 'ਚ ਅੰਦਰ ਰਹਿ ਕੇ ਆਇਆ ਹੈ ਸਰਦਾਰ ਭਗਵੰਤ ਸਿੰਘ ਮਾਨ ਇਹ ਆਪਣੀ ਦੇਣ ਹੋ ਗਈ ਹੁਣ ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਰੱਖਤਾ ਯਾਰ ਕਹਿੰਦੇ ਕਿ ਜਿਹੜੇ ਬੱਚੇ ਨੇ ਪੜਨ ਦਾ ਟਾਈਮ ਸੀ ਤੂੰ ਉਹਨੂੰ ਉਠਾਣਾ ਤੇ ਜੇਲ੍ਹਾਂ ਵਿਖਾਤੀਆਂ ਕਹਿੰਦੇ ਕਿ ਅਸੀਂ ਤਾਂ ਕਿਹਾ ਸੀਗਾ ਕਿ ਭਾਈ ਅਮਰਤਪਾਲ ਸਿੰਘ ਦਾ ਸਾਥ ਨਾ ਦਿਓ ਜਿਹੜਾ ਸਾਥ ਦੇਊਗਾ ਪੁਲਿਸ ਨੇ ਪਹਿਲਾਂ ਹੀ ਅਲਰਟ ਕਰਿਆ ਸੀ ਕਿ ਉਸ ਨੂੰ ਅਸੀਂ ਕੋਈ ਬਣਦੀ ਕਾਰਵਾਈ ਕਿੰਨੇ ਦਿਨ ਪਹਿਲਾਂ ਕਿਹਾ ਸੀ 15 ਦਿਨ ਪਹਿਲਾਂ ਤਾਂ ਸਿਕਿਉਰਿਟੀ ਦੇ ਰਿਹਾ ਤੁਸੀਂ ਅਮਰਤਪਾਲ ਨੂੰ ਕਿ ਅਮਰਤਪਾਲ ਨੂੰ ਸਿਕਿਉਰਿਟੀ ਦੇਣੀ ਤੇ ਹਮਲਾ ਹੋ ਜਾਊਗਾ 15 ਦਿਨ ਪਹਿਲਾਂ ਤਾਂ ਤੁਹਾਨੂੰ ਉਹ ਬੜਾ ਵਧੀਆ ਲੱਗ ਰਿਹਾ ਤੇ 15 ਦਿਨਾਂ ਦੇ ਵਿੱਚ ਕੀ ਟੈਂਕ ਲੈ ਕੇ ਆ ਗਿਆ ਪੰਜਾਬ ਦੇ ਅੰਦਰ ਯਾਰ ਬੰਦਾ ਤਾਂ ਉਹੀ ਹੈ ਸਾਹਮਣੇ ਤੁਰਦਾ ਉਹ ਗੱਲ ਹੁਣ ਉਸ ਦੀ ਨਹੀਂ ਗੱਲ ਹੈ ਜਿਹੜੇ 20-21 ਸਾਲ ਦੇ ਮੁੰਡੇ ਅੰਦਰ ਬਾਏ ਸੀ ਕਿਉਂ ਬਾਏ ਸੀ ਕਿ ਉਹ ਕਿਹੋ ਜਿਹੇ ਸੀ ਉਹਨਾਂ ਦੀ +1 +2 ਵਾਲੇ ਬੱਚੇ ਸੀ ਉਹ ਜੀ ਉਹ ਕੀ ਕਹਿਣ ਕਰਕੇ ਫਿਊਚਰ ਜਾ ਕੇ ਜੇਲ੍ਹ 'ਚ ਰਹਿ ਕੇ ਆਏ ਸੀ ਯਾਰ ਲਿਸਟਾਂ ਉਹਨਾਂ ਦੀਆਂ ਬਣ ਚੁੱਕੀਆਂ ਨੇ
ਮੈਂ ਫੇਰ ਇਹ ਗੱਲ ਕਰੂੰਗਾ, ਰਾਜ ਸਦਾ ਨਹੀਂ ਰਹਿੰਦੇ ਹੁੰਦੇ। ਐਮਐਲਏ ਜਿੰਨੇ ਬੈਠੇ ਨੇ ਮੂੰਹ ਬੰਦ ਕਰਕੇ ਬੈਠੇ ਹੋ, ਰੱਬ ਦਾ ਵਾਸਤਾ ਆ ਤਾਂ ਪਹਿਲਾਂ ਵੀ ਸਾਡੇ ਕੋਲ ਹੈਗੇ ਸੀ ਜੀ, ਉਹ ਸਾਡੇ ਕੋਲ ਪਹਿਲਾਂ ਹੀ ਹੈਗੇ ਸੀ, ਬੇਅਦਬੀ ਕਰਾਉਣ ਵਾਲੇ ਤੇ ਸਾਰੇ ਕਰਨ ਵਾਲੇ ਪਹਿਲਾਂ ਵੀ ਲੀਡਰ ਹੈਗੇ ਸੀ। ਬਿਲਕੁਲ 25,000 ਫੇਕ ਐਨਕਾਊਂਟਰ ਕਰਨ ਵਾਲੇ ਵੀ ਸਾਡੇ ਕੋਲ ਲੀਡਰ ਹੈਗੇ ਸੀ। ਘਾਟ ਤਾਂ ਇੱਕ ਰਹਿ ਗਈ ਸੀ, ਪੰਜਾਬ ਤੋਂ ਬਾਹਰ ਜੇਲ੍ਹਾਂ 'ਚ ਭੇਜਣ ਨੂੰ ਤੁਸੀਂ ਪੂਰੀ ਕਰਤੀ। ਜੀ, ਦੇਖੋ ਕੋਈ ਬੰਦਾ ਕਿਸੇ ਤੋਂ ਝੁਕੇਗਾ, ਪਰ ਅਸੀਂ ਤਾਂ ਆਪਦੀ ਕੌਮ ਲਈ ਬੋਲਣਾ ਹੈ। ਠੀਕ ਆ, ਤੁਹਾਡੇ 'ਚ ਜ਼ੋਰ ਹੈਗਾ, ਵੱਧ ਤੋਂ ਵੱਧ ਤੁਸੀਂ ਮਰਾ ਸਕਦੇ ਹੋ, ਇਹੀ ਹੈ ਨਾ। ਅੱਜ ਸਾਨੂੰ ਮਾਰੋਗੇ, ਕੱਲ੍ਹ ਕੋਈ ਹੋਰ ਉੱਠ ਕੇ ਆ ਜਾਏਗਾ। ਬਿਲਕੁਲ ਇਹ ਗੱਲਾਂ ਨਹੀਂ ਰੁਕਣੀਆਂ, ਗੱਲਾਂ ਨਹੀਂ ਖਤਮ ਹੋਣੀਆਂ। ਇਹ ਸਵਾਲ ਤੁਹਾਨੂੰ ਸਦਾ ਤੁਹਾਡੇ ਮੂੰਹ ਤੇ ਰਹਿਣਾ, ਆਮ ਆਦਮੀ ਵਾਲਿਓ। ਜੀ, ਹੁਣ ਤੁਸੀਂ ਵੀ ਦੂਜਿਆਂ ਕੋਲ ਤੁਰ ਫਿਰ ਨਹੀਂ ਸਕਣਾ। ਤੁਸੀਂ ਕਿਹੜੇ ਮੂੰਹ ਨਾਲ ਪੰਜਾਬ 'ਚ ਆ ਕੇ ਗੱਲ ਕਰੋਗੇ? ਕਿਹੜੇ ਮੂੰਹ ਨਾਲ ਕਹੋ ਕਰੋਗੇ ਕਿ ਸਿੱਖ ਸਾਡੇ ਨੇ? ਫਿਰ ਕਹਿੰਦੇ ਹੋ ਤੁਸੀਂ ਸਟਾਰਟਿੰਗ ਲਫ਼ਜ਼ ਕਿਹਾ ਸੀ ਕਿ ਖਾਲਿਸਤਾਨ ਕੀ ਹੈ। ਹੁਣ ਇਸ ਦਾ ਜਵਾਬ ਸਵਾਲ ਤੁਸੀਂ ਆਪ ਹੀ ਦੇ ਲਓ ਜੀ, ਕਿ 20 ਸਾਲ ਦੇ 18 ਸਾਲ ਦੇ ਸਿੱਖ ਮੁੰਡੇ ਤੁਸੀਂ ਜੇਲ੍ਹਾਂ 'ਚ 5 10 ਦਿਨ ਭਾਈ ਰੱਖੇ ਯਾਰ। ਮੈਨੂੰ ਇਹ ਦੱਸ ਦਿਓ, ਇਹਦਾ ਫਿਊਚਰ ਕੈਰੀਅਰ ਕੀ ਸੀ? ਕਿਹੜੇ ਟੀਚਰਾਂ ਦੀ ਸਿੰਗਾਪੁਰ ਤੁਸੀਂ ਟੀਚਰ ਭੇਜੇ ਸੀ, ਸਿੰਗਾਪੁਰ ਤੋਂ ਟੀਚਰ ਤਾਂ ਸਿਖਾਲੇ, ਤੇ ਜਿਹਨਾਂ ਨੂੰ ਅੱਗੇ ਪੜ੍ਹਾਉਣਾ ਸੀ ਉਹ ਤੁਸੀਂ ਜੇਲ੍ਹਾਂ 'ਚ ਸੁੱਟਦੇ। ਟੀਚਰ ਸਿੰਗਾਪੁਰ ਭੇਜਤੇ ਤੇ ਜਵਾਕ ਜਿਹੜੇ ਨੇ ਉਹ ਜੇਲ੍ਹ ਭੇਜਤੇ। ਵਾਹ ਹੋਇਆ ਆਮ ਆਦਮੀ ਪਾਰਟੀ ਵਾਲੇ। ਜੀ, ਬਿਲਕੁਲ। ਤਾਂ ਅਸੀਂ ਅੱਜ ਜਿਹੜੀ ਮੁਲਾਕਾਤ ਆ ਇਹ ਸਪੈਸ਼ਲ ਕੀਤੀ ਹੈ ਕਿਉਂਕਿ ਸ਼ਾਇਦ 18 ਤਰੀਕ ਤੋਂ ਬਾਅਦ ਇਹ ਪਹਿਲੀ ਮੁਲਾਕਾਤ ਹੋਣੀ ਹੈ ਜਿਹੜੀ ਕਿ ਅਮਰਤਪਾਲ ਸਿੰਘ ਤੇ ਵਿਚਾਰ ਚਰਚਾ ਹੋਈ ਆ, ਤੇ ਦੂਸਰੀ ਫਰੀਦਕੋਟ ਦੇ ਵਿੱਚ ਅੱਜ ਬਾਦਲਾਂ ਦੇ ਵੱਲੋਂ ਜਿਹੜਾ ਕਿ ਇੱਕ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਵੱਡਾ ਇਕੱਠ ਕਰਿਆ ਗਿਆ, ਉਸ ਦੇ ਉੱਪਰ ਗੱਲਬਾਤ ਹੋਈ ਆ, ਵਿਚਾਰ ਚਰਚਾ ਹੋਈ ਆ। ਤਾਂ ਅਜਿਹੀ ਵਿਚਾਰ ਚਰਚਾ ਸਮੇਂ-ਸਮੇਂ 'ਤੇ ਹੁੰਦੀ ਰਹੂਗੀ। ਤਾਂ ਤੁਸੀਂ ਜੁੜੇ ਰਹਿਣਾ ਇੰਡੋਸ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ। ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਆ ਗਏ ਨਿਊਜ਼ ਹੈ ਨਹੀਂ। ਖਾਰਾ ਸਾਹਿਬ, ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ ਕਿੱਥੇ ਖੜਾ ਦੇਖਦੇ ਹੋ, ਕਿਵੇਂ ਦੇਖਦੇ ਹੋ? और अब पंजाब से बड़ी खबर। दरअसल पंजाब पुलिस ने इन अ मैसिव एम्बैरेसमेंट पंजाब पुलिस एंड गवर्नमेंट सेपरेटिस्ट और अमृतपाल से जुड़ी इस वक्त की बड़ी अपडेट सामने आ रही है। सूत्रों के मुताबिक खबर यह है कि भगोड़ा अमृतपाल विक्टिम ਉਹ ਇੱਕ ਐਡਾ ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਆ, ਪਰ ਜਦ ਕਿ ਬਣਦਾ ਨਹੀਂ ਸੀ। ਉਹ ਖਤਰਨਾਕ ਬਣਦਾ ਨਹੀਂ, ਨਾ ਹੀ ਪੰਜਾਬ ਦਾ ਮਾਹੌਲ ਖਤਰਨਾਕ ਹੈ। ਤੇ ਪੰਜਾਬ ਨੂੰ ਬਰਬਾਦ ਵਿਖਾਉਣ ਵਾਲਾ ਕੌਣ ਹੈ? ਇਹਦਾ ਕਾਰਨ ਕੀ ਮੰਨਦੇ ਹੋ? 307 ਲੱਗ ਜਾਣੀ। 307 ਤਾਂ ਸਾਨੂੰ ਦੇਣ ਲੱਗੇ ਨੇ ਪ੍ਰਸ਼ਾਦ ਆਕੂਏ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ। ਡੈਫੀਨੇਸ਼ਨ ਹੈ ਅਟੈਂਪਟ ਟੂ ਮਰਡਰ। ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ। ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ, ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ, ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ। ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫੇਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ, ਫੇਰ ਕੀ ਹੋਇਆ ਜੇ ਰਾਮ ਰੀਤ ਦੀ ਸਪੋਰਟ ਕਰਤੀ। ਇਹ ਤਾਂ ਉਹ ਸਿੱਖ ਸੀ। ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ ਕਿ ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50,000 ਬੰਦਾ ਲੈ ਕੇ ਚੱਲਦੇ ਹੋ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ ਗਿਆ, ਉਹ ਬੇਅਦਬੀ ਕੀਤੀ ਗਈ ਜਿਹੜੀ ਇਸ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ। ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ। ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦਾ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ। NSA ਐਕਟ ਦਾ ਮਤਲਬ ਕੀ ਆ? ਅਕਾਲੀ ਦਲ ਨੂੰ ਕੋਸਦੇ ਆ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ। ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ, ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਕਿ ਅਸੀਂ ਪਿੱਛੇ ਨਹੀਂ ਰਹੇ। ਪਰ ਆਹ ਨਹੀਂ ਸੀ
ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬੰਦੀ ਐਨਐਸਏ ਕਿਉਂ ਲਵਾਣੀ? ਏਕੇਐਫ ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ, ਏਕੇਐਫ ਉਸ ਦੇ ਘਰ ਦੇ ਮੂਹਰੇ ਲਿਖਿਆ ਮਿਲਿਆਗਾ। ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ, ਕਹਿੰਦੇ ਕਿ ਅਮਰਪਾਲ ਸਿੰਘ ਤਾਂ ਭਗੌੜਾ ਗਾ, ਕਹਿੰਦੇ ਪਰ ਉਸਦੇ ਸਾਥੀ ਜਿਹੜੇ ਉਹ ਚੱਕੇ ਜਾ ਰਹੇ ਨੇ। ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ। ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਗਾ, ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲਾਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? 84 ਤੋਂ ਬਾਅਦ ਚ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ। ਉਹ 1955 ਚ ਹਮਲਾ ਹੋ ਜਾਂਦਾ। ਉਸ ਤੋਂ ਬਾਅਦ ਗੁਰਦੁਆਰਿਆਂ ਤੇ ਲਗਾਤਾਰ ਹਮਲੇ ਹੋ ਰਹੇ। ਸਿੱਖ ਕਰੇ ਤੇ ਕੀ ਕਰੇ? ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ ਸਾਡੇ ਉਲਟ ਬੋਲਿਆ ਜਾ ਕੇ ਕਿ ਕੁਝ ਬੰਦੇ ਨੇ ਜੀ ਉਹਨਾਂ ਦੀ ਆਈਐਸਆਈ ਨਾਲ ਸੰਬੰਧ। ਤੁਹਾਡੇ ਸੰਬੰਧ ਹੈਗੇ ਨੇ ਜਿਵੇਂ ਉਹ ਬੋਲਦੇ ਨੇ? ਸਾਡੇ ਸੰਬੰਧ ਤਾਂ ਜਿਹੜੇ ਆ, ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ? ਸਾਡੇ ਤਾਂ ਆਪਦੇ ਬੜੇ ਮਾੜੇ ਲੈ ਮੈਂ ਲਗਾਤਾਰ ਬੋਲੀ ਜਾਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣ। ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ, ਉਹ ਸਾਰੇ ਬੰਦੇ ਬਰੀ। ਅੰਮ੍ਰਿਤਪਾਲ ਸਿੰਘ ਦੀਆਂ ਲੋਕੇਸ਼ਨਾਂ ਵਾਇਰਲ ਹੋ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ। ਗੱਲ ਐਨਐਸਏ ਦੀ, ਨੈਸ਼ਨਲ ਸਿਕਿਉਰਿਟੀ ਐਕਟ, ਉਹ ਕਿਉਂ ਲਾਇਆ ਗਿਆ? ਗੁੱਸਾ ਤਾਂ ਉਸ ਚੀਜ਼ ਦਾ। ਫਰੈਂਕਲੀ ਮੈਂ ਤੁਹਾਨੂੰ ਦੱਸਦਾ, ਮੈਨੂੰ ਤਾਂ ਪੂਰਾ ਇਸ ਚੀਜ਼ ਦਾ ਮਨ ਚ। ਹੁਣ ਦੱਸੋ, ਜਿਹੜਾ 20-21 ਸਾਲ ਦਾ ਮੁੰਡਾ 57 ਚ ਅੰਦਰ ਰਹਿ ਕੇ ਆਇਆ ਹੈ, ਸਰਦਾਰ ਭਗਵੰਤ ਸਿੰਘ ਮਾਨ, ਇਹ ਆਪਣੀ ਦੇਣ ਹੋ ਗਈ ਹੁਣ। ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਸੋ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਪੰਜਾਬ ਦਾ ਮਾਹੌਲ ਕੀ ਆ, ਪੰਜਾਬ ਦੇ ਵਿੱਚ ਵਰਤਾਂਤ ਕੀ ਸਿਰਜਿਆ ਜਾ ਰਿਹਾ। ਤਾਂ ਪੰਜਾਬ ਦੇ ਬੇਸ਼ੱਕ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਵੱਡੇ ਅਦਾਰਿਆਂ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਪੰਜਾਬ ਪੁਲਿਸ ਦੀ ਗੱਲ ਕਰ ਲਈਏ, ਜਾਂ ਬੇਸ਼ੱਕ ਅਸੀਂ ਰਾਜਨੀਤਿਕ ਧਿਰਾਂ ਦੀ ਗੱਲ ਕਰ ਲਈਏ, ਤਾਂ ਹਰ ਪਾਸੇ ਚਰਚਾ ਇੱਕੋ ਆ, ਹਰ ਇੱਕ ਦੇ ਬੁੱਲਾਂ 'ਤੇ ਨਾਮ ਇੱਕੋ ਆ ਕਿ ਅਮਰਤਪਾਲ ਸਿੰਘ ਆਖਰ ਹੈ ਕਿੱਥੇ। ਤਾਂ ਦੂਸਰੇ ਪਾਸੇ ਜੇਕਰ ਅਸੀਂ ਗੱਲ ਕਰਦੇ ਹਾਂ ਅੱਜ ਦੀ, ਤਾਂ ਅੱਜ ਫਰੀਦਕੋਟ ਦੇ ਵਿੱਚ ਇੱਕ ਇਕੱਠ ਹੁੰਦਾ, ਵੱਡਾ ਇਕੱਠ ਹੁੰਦਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਕੀਤਾ ਜਾਂਦਾ। ਤਾਂ ਉਸ ਫਰੀਦਕੋਟ ਦੇ ਵਿੱਚ ਜਿਹੜਾ ਇਕੱਠ ਹੁੰਦਾ, ਉਸ ਦਾ ਕਾਰਨ ਕੀ ਸੀ? ਤਾਂ ਸਾਡੇ ਨਾਲ ਇਹਨਾਂ ਸਾਰੇ ਮੁੱਦਿਆਂ ਦੇ ਉੱਪਰ ਐਡਵੋਕੇਟ ਹਰਪਾਲ ਸਿੰਘ ਖਾਰਾ ਮੌਜੂਦ ਨੇ। ਅਸੀਂ ਪਹਿਲਾਂ ਸਵਾਗਤ ਕਰਾਂਗੇ ਇੰਡੋਜ਼ ਟੀਵੀ ਤੇ ਜੀ। ਬਹੁਤ ਬਹੁਤ ਸਵਾਗਤ ਹੈ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਜੀ। ਖਾਰਾ ਸਾਹਿਬ, ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ, ਕਿੱਥੇ ਖੜਾ ਦੇਖਦੇ ਹੋ, ਕਿਵੇਂ ਦੇਖਦੇ ਹੋ? ਦੇਖੋ ਜੀ, ਪੰਜਾਬ ਦਾ ਮਾਹੌਲ ਹੈ ਜਿਹੜਾ, ਉਹ ਇੱਕ ਐਡਾ ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਹਾਂ, ਪਰ ਜਦੋਂ ਕਿ ਬਣਦਾ ਨਹੀਂ ਸੀ ਉਹ। ਖਤਰਨਾਕ ਬਣਦਾ ਨਹੀਂ, ਨਾ ਹੀ ਪੰਜਾਬ ਦਾ ਮਾਹੌਲ ਖਤਰਨਾਕ ਹੈ। ਇਹਨੂੰ ਕੌਣ ਦਿਖਾ ਰਿਹਾ ਵਰਲਡ ਦੇ ਵਿੱਚ ਜੀ? ਦੁਨੀਆ ਦੇ ਉੱਪਰ ਜੇ ਕਿਤੇ ਕੋਈ ਮੋਬਾਈਲ ਆਉਂਦਾ ਤਾਂ ਇੱਕੋ ਮੋਬਾਈਲ ਆਉਂਦਾ ਕਿ ਪੰਜਾਬ 'ਚ ਅੱਗ ਲੱਗੀ ਹੋਈ ਹੈ। ਤੇ ਪੰਜਾਬ ਨੂੰ ਬਰਬਾਦ ਵਿਖਾਉਣ ਵਾਲਾ ਕੌਣ ਹੈ? ਪੰਜਾਬ ਦੀ ਬਰਬਾਦੀ ਵਿਖਾ ਕੇ ਫਾਇਦਾ ਕਿਹਨੂੰ ਹੈ? ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਪੰਜਾਬ ਨੂੰ ਨਿਸ਼ਾਨੇ ਤੇ ਕੌਣ ਬਣਾ ਰਿਹਾ ਹੈ। ਤੇ ਹਰ ਵਾਰ ਪਿਛਲੇ 75 ਸਾਲਾਂ 'ਚ ਇਹੀ ਹੋਇਆ ਹੈ। ਜਦ ਵੀ ਕਿਸੇ ਨੇ ਵੋਟ ਲੈਣੀ ਹੈ ਸੈਂਟਰ ਦੇ ਅੰਦਰ, ਤਾਂ ਇੱਕ ਲਫ਼ਜ਼ ਆਉਂਦਾ ਕਿ ਪੰਜਾਬ ਦਾ ਬੁਰਾ ਹਾਲ ਹੈ, ਪੰਜਾਬ ਤੇ ਅਸੀਂ ਕਾਬੂ ਪਾ ਲਿਆ। ਪੰਜਾਬ ਤੇ ਕਾਬੂ ਕੀ ਬਣਾ? ਪੰਜਾਬ ਤਾਂ ਵੈਸੇ ਹੀ ਬੜਾ ਵਧੀਆ। ਖਾਰਾ ਸਾਹਿਬ, ਅਜਿਹਾ ਕਿਉਂ ਹੁੰਦਾ? ਫਿਰ ਪੰਜਾਬ ਨੂੰ ਹੀ ਕਿਉਂ ਅਜਿਹਾ ਪੇਸ਼ ਕੀਤਾ ਜਾਂਦਾ? ਕਿਉਂਕਿ ਪੰਜਾਬ ਦੇ ਲੋਕ ਜਾਂ ਜੁਝਾਰੂ ਨੇ, ਜਾਂ ਫਿਰ ਪੰਜਾਬ ਦੇ ਲੋਕ ਮਿਹਨਤੀ ਨੇ? ਸ਼ੁਰੂ ਤੋਂ ਲੈ ਕੇ, ਅੱਜ ਤੋਂ ਨਹੀਂ, ਕਈ 100 ਸਾਲ ਤੋਂ ਲੈ ਕੇ ਪੰਜਾਬ ਨੇ ਹਮੇਸ਼ਾ ਹੀ ਵਿਦਰੋਹ ਕੀਤਾ ਹੈ। ਜਿਹੜੀ ਵੀ ਹਕੂਮਤ ਆਈ ਹੈ, ਜਿਹੜੀ ਹਕੂਮਤ ਨੇ ਜ਼ਬਰ ਤੇ ਜ਼ੁਲਮ ਕੀਤਾ ਜਾਂ ਤੰਗ ਪਰੇਸ਼ਾਨ ਕੀਤਾ ਹੈ, ਤਾਂ ਪੰਜਾਬ ਨੇ ਸਭ ਤੋਂ ਪਹਿਲਾਂ ਉਸ ਦਾ ਵਿਰੋਧ ਕੀਤਾ ਹੈ ਜੀ। ਉਹ ਚਾਹੇ ਲਹਿੰਦੇ ਸਾਈਡ ਤੋਂ ਹੋਵੇ, ਚਾਹੇ ਚੜ੍ਹਦੇ ਸਾਈਡ ਤੋਂ ਹੋਵੇ। ਪੰਜਾਬ ਨੇ ਹਮੇਸ਼ਾ ਉਹਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਹੈ, ਸਿਰ ਨਹੀਂ ਝੁਕਾਇਆ ਪੰਜਾਬ ਨੇ। ਤੇ ਪੰਜਾਬ, ਦੂਸਰੀ ਗੱਲ ਇਹ ਹੈ ਕਿ ਪੰਜਾਬ ਨੂੰ ਜ਼ਿਆਦਾਤਰ ਸਿੱਖਾਂ ਦੀ ਸਟੇਟ ਹੀ ਮੰਨਿਆ ਜਾਂਦਾ। ਇੱਥੇ ਬਹੁਮਤ ਸਿੱਖਾਂ ਦੀ ਕਰਕੇ ਇੱਕ ਆਉਂਦਾ ਕਿ ਸਿੱਖ ਸਟੇਟ ਹੈ। ਦੂਸਰਾ, ਹਮੇਸ਼ਾ ਹਕੂਮਤਾਂ ਨੂੰ ਇੱਕ ਡਰ ਹੁੰਦਾ ਹੈ ਪੰਜਾਬ ਨੂੰ ਦਬਾਇਆ ਜਾਵੇ। ਜੇ ਕਿਤੇ ਪੰਜਾਬ ਉੱਠ ਖਲੋਤਾ ਤੇ ਕੱਲ ਨੂੰ ਜੋ ਅਸੀਂ ਕਰਨਾ ਹੈ ਉਹ ਸਾਡੀ ਰੁਕਾਵਟ ਬਣੇਗੀ ਜੀ। ਕਿਉਂਕਿ ਇਹਨਾਂ ਦੇ ਕੁਝ ਬੰਦੇ ਕਹਿੰਦੇ ਨੇ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ। ਕਿਉਂ ਨਾ ਸਿੱਖਾਂ ਤੇ ਜਾਇਆ ਡਰ ਪਾਇਆ ਜਾਵੇ, ਆਰਮੀ ਲਾ ਕੇ ਸਿੱਖਾਂ ਨੂੰ ਕੁੱਟ ਕੇ
ਸੜਕਾਂ ਤੋਂ ਭਜਾਇਆ ਜਾਂਦਾ ਹੈ। ਕੱਲ ਦੀ ਗੱਲ ਆ ਮੇਰੇ ਦੇਖਣ 'ਚ ਜੋ ਉੱਥੇ ਹਰੀਕੇ ਹੈਡ ਤੇ ਹੋਇਆ ਹੈ ਕਿ ਉੱਥੇ ਗੱਡੀਆਂ ਤੋੜੀਆਂ ਗਈਆਂ, ਮੋਟਰਸਾਈਕਲ ਤੋੜੇ ਗਏ। ਅਸੀਂ ਯਾਰ ਉੱਥੇ ਕੌਣ ਬੰਦਾ ਬੈਠਾ ਸੀ ਯਾਰ ਜੀ, ਉੱਥੇ ਤਾਂ ਪੰਜਾਬ ਦੇ ਲੋਕ ਸੀ, ਇੱਕ ਪ੍ਰੋਟੈਸਟ ਕਰ ਰਹੇ ਸੀ, ਸਾਇਲੈਂਟ ਪ੍ਰੋਟੈਸਟ ਕਰ ਰਹੇ ਸੀ। ਉੱਥੇ ਇੰਨਾ ਬੁਰਾ ਹਾਲ ਹੈ ਜੀ, ਉਲਟਾ ਉਹਨਾਂ ਤੇ 307 ਦਾ ਪਰਚਾ ਬਣਾਤਾ। ਇਹਦਾ ਕਾਰਨ ਕੀ ਮੰਨਦੇ ਹੋ? 307 ਲੱਗ ਜਾਣੀ 307 ਤਾਂ ਸਾਨੂੰ ਦੇਣ ਲੱਗ ਗਏ ਨੇ ਪ੍ਰਸ਼ਾਦ ਆਕੂਏ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ ਜੀ। ਮਹੀਨੇ ਲਈ ਜਿਹੜਾ ਇਹਨਾਂ ਨੂੰ ਹੁੰਦਾ ਕਿ ਪੰਜਾਬ ਦੇ ਵਿੱਚ ਸਾਡੇ ਲਈ ਬੋਲਣ ਵਾਲਾ ਕੋਈ ਨਹੀਂ, ਉਹ ਤਾਂ ਬੰਦੇ ਅੰਦਰ ਗਏ, ਜਿਹੜੇ ਬਾਹਰ ਬੈਠੇ ਹੋਣੇ ਉਹ ਡਰ ਜਾਂਦੇ ਨੇ ਕਿਉਂਕਿ 307 ਦਾ ਡੈਫੀਨੇਸ਼ਨ ਹੈ ਅਟੈਂਪਟ ਟੂ ਮਰਡਰ। ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ ਜੀ। 307 ਲਾ ਦਿਓ, ਲੋੜ ਹੀ ਨਹੀਂ ਪੈਂਦੀ ਤੁਹਾਨੂੰ ਕਿਸੇ ਚੀਜ਼ ਦੀ। ਸੋ ਉਹ ਧਾਰਾ ਬੜੀ ਖਤਰਨਾਕ ਲਾਈ ਹੈ, ਜਿੰਦੇ ਅੰਦਰ ਮਹੀਨੇ ਤੋਂ ਪਹਿਲਾਂ ਘੱਟੋ ਘੱਟ ਜ਼ਮਾਨਤ ਨਹੀਂ ਕਿਸੇ ਦੀ ਹੋਣੀ। ਸੋ ਪੰਜਾਬ ਨੂੰ ਇੱਕ ਮੈਂ ਕਹੂੰਗਾ ਪੱਠੀ ਵਾਂਗੂ ਇਹਨੂੰ ਬਾਲਿਆ ਗਿਆ, ਪੱਠੀ 'ਚ ਸੁੱਟਿਆ ਗਿਆ ਇਹਨੂੰ, ਜਿਵੇਂ ਅੰਨੇ ਖੂਹ ਚਿੱਟਾ ਡਲੇ ਮਾਰੀ ਚਲੋ, ਕੋਈ ਸੁਣਵਾਈ ਨਹੀਂ ਹੋਣੀ। ਹਿੰਦੁਸਤਾਨ ਦੇ ਵਿੱਚ ਕੋਈ ਸੁਣਵਾਈ ਨਹੀਂ ਕਿਸੇ ਦੀ ਜੀ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਜਿਹੜੀ ਸੈਂਟਰ ਦੀ ਗਵਰਨਮੈਂਟ ਉਹੀ ਹੋਈ ਹੈ, ਚਾਹੇ ਕਿਸੇ ਦੀ ਵੀ ਹੋਵੇ, ਨਿਸ਼ਾਨਾ ਪੰਜਾਬ ਹੀ ਰਿਹਾ ਹੈ। ਸੋ ਇਹ ਸੋਚ ਬੜੀ ਮਾੜੀ ਹੈ, ਜੋ ਸੋਚ ਇਹਨਾਂ ਦੀ ਅਗੇਂਸਟ ਸਿੱਖ ਹੈ, ਨਾ ਕਿ ਕਿਸੇ ਹੋਰ ਦੇ ਹੈ, ਕੱਲੀ ਸਿੱਖ ਦੇ ਖਿਲਾਫ ਹੈ। ਤੇ ਸਿੱਖ ਨੂੰ ਪੰਜਾਬ ਨਾਲ ਜੋੜ ਕੇ ਵੇਖਿਆ ਜਾਂਦਾ। ਜੇਕਰ ਗੱਲ ਕਰੀਏ ਅੱਜ ਫਰੀਦਕੋਟ ਦੇ ਵਿੱਚ ਕਾਫੀ ਵੱਡੀ ਜਿਹੜਾ ਕਿ ਇਕੱਠ ਹੋਇਆ, ਬਹਿਮਲ ਕਲਾਂ ਦਾ ਜਿਹੜਾ ਕਿ ਇਨਸਾਫ ਦੀ ਗੱਲ ਕੀਤੀ ਜਾ ਰਹੀ ਸੀ, ਸਰਕਾਰ ਦੇ ਵੱਲੋਂ ਪਟੀਸ਼ਨਾਂ ਵੀ ਦਾਇਰ ਕੀਤੀਆਂ ਗਈਆਂ। ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ, ਉਸ ਬਾਰੇ ਕੀ ਕਹਿਣਾ ਹੈਗਾ? ਦੇਖੋ ਅੱਜ ਇੱਕ ਮੁਲਜ਼ਮ ਪੇਸ਼ ਨਹੀਂ ਹੋਏ, ਇੱਕ ਮੁਲਜ਼ਮਾਂ ਦਾ ਰਵੱਈਆ ਨਹੀਂ ਸੀ ਅੱਜ ਜੀ। ਉਹ ਤਾਂ ਇੱਕ ਜਿਵੇਂ ਆਪਾਂ ਕਹਿ ਦਈਏ ਚੜ ਕੇ ਆਉਣੇ ਕਿਸੇ ਚੀਜ਼ ਤੇ, ਉਹ ਤਾਂ ਉਸ ਤਰ੍ਹਾਂ ਹੋਈਆਂ ਨੇ ਜਿਹੜੀਆਂ ਪਾਰਟੀਆਂ ਸੀ। ਉਹ ਤਾਂ 20-50 ਹਜ਼ਾਰ ਬੰਦਾ ਸਾਰੇ ਪੰਜਾਬ ਚੋਂ ਹੈ, ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ, ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ ਜੀ, ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ ਸਾਈਡਾਂ ਤੋਂ। ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ 'ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫੇਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ, ਫੇਰ ਕੀ ਹੋਇਆ ਜੇ ਰਾਮ ਰਹੀਮ ਦੀ ਸਪੋਰਟ ਕਰਤੀ ਹੈ। ਇਹ ਤਾਂ ਉਹ ਸਿੱਖ ਸੀ, ਇਹ ਤਾਂ ਉਹ ਸਿੱਖ ਨੇ ਜਿਨ੍ਹਾਂ ਦੇ ਚਿਹਰੇ ਤੇ ਸਿੱਖਾਂ ਦਾ ਇੱਕ ਨਕਾਬ ਹੈ ਤਾਂ ਉਹ ਸਰਸੇ ਵਾਲੇ ਦੇ ਚੇਲੇ ਨੇ ਸਾਰੇ। ਕੀ ਮੰਨਦੇ ਹੋ? ਅਦਾਲਤਾਂ ਦੇ ਵੱਲੋਂ ਗਾਊਂ ਜ਼ਮਾਨਤਾਂ ਮਿਲੀਆਂ ਨੇ ਉਹਨਾਂ ਨੂੰ, ਦੇਖੋ ਅਦਾਲਤ ਨੇ ਜ਼ਮਾਨਤ ਕਰਤੀ ਤੇ ਤੁਸੀਂ ਯਾਰ ਅਦਾਲਤ ਤੇ ਚੜ ਕੇ ਆਓਗੇ, ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ ਕੀ? ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50 ਹਜ਼ਾਰ ਬੰਦਾ ਲੈ ਕੇ ਚੱਲਦੇ ਹੋ। ਅੱਜ ਦਿਖਾਉਣ ਕੀ ਆਏ ਸੀ? ਅੱਜ ਕਾਹਦੀ ਖੁਸ਼ੀ ਸੀ? ਸੋ ਇਹ ਬਹੁਤ ਗਲਤ ਹੈ। ਅਸੀਂ ਗਏ ਆ, ਅਸੀਂ 3 ਬੰਦੇ ਸੀ, ਇੰਨਾ ਜ਼ਿਆਦਾ ਰਸ਼ ਸੀ, ਸਾਡੀ ਤਾਂ ਐਂਟਰੀ ਨਹੀਂ ਕਿਤੇ ਹੋਈ ਜੀ। ਤੇ ਮਦਈ ਪਾਰਟੀ ਸਾਰੇ ਜਿਹੜੇ ਘਬਰਾਏ ਹੋਏ ਸੀ ਉਹਨਾਂ ਨੂੰ ਵੀ ਆਹ ਸੀ ਕਿ ਜੇ ਇਸ ਤਰ੍ਹਾਂ ਹੋ ਗਿਆ ਤੇ ਅਸੀਂ ਕੇਸ ਕਿਵੇਂ ਲੜਾਂਗੇ। ਸੋ ਅੱਜ ਜਿਹੜੇ ਮਦਈ ਪਾਰਟੀ ਸੁਖਰਾਜ ਸਿੰਘ ਵੱਲੋਂ ਵੀ ਇਹ ਕਿਹਾ ਗਿਆ ਕਿ ਉਹ ਜਿਹੜਾ ਪੰਜਾਬ ਰਹਿਣਾ ਹਾਈ ਕੋਰਟ ਜਾ ਕੇ ਇੱਕ ਰਿਕੁਐਸਟ ਕਰੂਗਾ, ਜਾਂ ਜਿਹੜਾ ਅਜੀਤ ਸਿੰਘ ਹੈ ਉਹ ਇੰਜਰਡ ਹੈ ਇਸ ਕੇਸ ਦੇ ਅੰਦਰ, ਉਹ ਰਿਕੁਐਸਟ ਕਰੂਗਾ ਅਦਾਲਤ ਨੂੰ ਜਾ ਕੇ। ਜਿਹੜਾ ਮੈਨੂੰ ਪਤਾ ਲੱਗਿਆ ਉਹਨਾਂ ਦਾ ਮੈਸੇਜ ਵੀ ਆਇਆ ਮੈਨੂੰ ਕਿ ਅਸੀਂ ਰਿਕੁਐਸਟ ਕਰਾਂਗੇ ਅਦਾਲਤ ਨੂੰ ਜਾ ਕੇ ਕਿ ਪਰਚਾ ਇਹਨਾਂ ਸਾਰੀ ਜਿਹੜੀ ਬੇਲ ਆ ਉਹ ਕੈਂਸਲ ਕੀਤੀ ਜਾਵੇ। ਜੇ ਇਹਦੀ ਬੇਲ ਕੈਂਸਲ ਨਾ ਕੀਤੀ, ਕੱਲ੍ਹ ਨੂੰ 1-2 ਲੱਖ ਬੰਦਾ ਲੈ ਆਇਆ, ਇਹ ਤਾਂ ਪਾਰਟੀ ਮਦਈ ਨੂੰ ਤਾਂ ਮਰਾ ਸਕਦੇ ਨੇ ਲੋਕ, ਕੁੱਟ ਵੀ ਸਕਦੇ ਨੇ, ਗਲ ਪੈ ਸਕਦੇ ਨੇ। ਕਿਵੇਂ ਜਸਟਿਸ ਮਿਲੇਗਾ? ਕਿਉਂਕਿ ਦੂਸਰੀ ਸਾਈਡ ਤੇ ਹੈ ਤਾਂ ਉਹ ਸਿੱਖ ਨੇ ਨਾ ਜੀ, ਚਾਹੇ ਉਹ ਕਿਸੇ ਦੇ ਡੇਰੇ ਦੇ ਉਪਾਸ਼ਕ ਨੇ ਜਿਹੜੇ ਪਿੱਛੇ ਆਏ ਨੇ, ਬਿਲਕੁਲ, ਚਾਹੇ ਕਿਸੇ ਡੇਰੇ ਦੇ ਹੋਣ, ਕਿਉਂਕਿ ਜਿਹੜਾ ਸਿੱਖ ਹੈ ਉਹ ਨਹੀਂ ਆਉਂਦਾ ਪਿੱਛੇ। ਸਿੱਖ ਤਾਂ ਉਹ ਤਾਂ ਗੁਰੂ ਘਰ ਨੂੰ ਮੰਨਣ ਵਾਲਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਜਿਹੜਾ ਸਿੱਖ ਹੈ ਉਹ ਪਿੱਛੇ ਕਿਹੜੇ ਮੂੰਹ ਨਾਲ ਆਵੇਗਾ? ਕਿਉਂਕਿ ਅਸੀਂ ਸੋਚਿਆ ਵੀ ਹੈ ਕਿ ਇਹਨਾਂ ਦੇ ਮਗਰ ਸਿੱਖ ਨਹੀਂ ਆ ਸਕਦਾ। ਖਰਾ ਸਾਹਿਬ ਜੇ ਗੱਲ ਕਰੀਏ, ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਦੇਖੋ ਗੱਲ ਇਸ ਤਰ੍ਹਾਂ ਹੈ, ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦੇ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ, ਪਰਚੇ ਦਰਜ ਹੋਣੇ ਸੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ, ਪਰਚੇ ਦਰਜ ਹੋਣੇ ਸੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਮੰਨਿਆ ਹੈ,
ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਹੈ, ਹੂੰ, ਪਰਚੇ ਤਾਂ ਉਹਨਾਂ ਦੇ ਦਰਜ ਹੋਣੇ ਸੀ। ਉਹ ਕਹਿੰਦੇ ਅਸੀਂ ਵੀ ਮੰਨਦੇ ਹਾਂ, ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ। ਕਿਹਨੇ ਕਿਹਾ ਹੈ? ਬਾਦਲ ਕੇ ਕਹਿੰਦੇ ਨੇ। ਦੇਖੋ ਜੇ ਮੰਨਿਆ ਹੁੰਦਾ ਤੇ ਫਿਰ 2015 ਚ ਕਿਸੇ ਦੀ ਜ਼ਰੂਰਤ ਨਹੀਂ ਸੀ ਕਿ ਉਹ ਪ੍ਰੇਮੀ ਲੁਕੇ ਰਹਿੰਦੇ। ਹੂੰ, ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ ਗਿਆ, ਹੂੰ, ਉਹ ਬੇਅਦਬੀ ਕੀਤੀ ਗਈ ਜਿਹੜੀ ਐ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ। ਹੂੰ, ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ। ਹੂੰ, ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ ਇਹਨਾਂ ਦੀ। ਹੂੰ, ਤੇ ਉਸ ਆਦਮੀ ਨੂੰ ਸਾਰੀ ਚੀਜ਼ ਦਾ ਪਤਾ ਹੋਵੇ ਪੰਜਾਬ ਦੇ ਅੰਦਰ ਤੇ ਦੋਸ਼ੀ ਫੜੇ ਨਾ ਜਾਣ। ਇਹ ਕਿੱਥੇ ਲਿਖਿਆ? ਮੈਂ ਨਹੀਂ ਕਹਿੰਦਾ ਉਹਨਾਂ ਦੇ ਮਗਰ ਸਿੱਖ ਆਉਂਦੇ ਨੇ। ਸਾਡੇ ਪੰਜਾਬ ਦਾ ਸਿੱਖ ਮਰ ਜਾਏਗਾ। ਹੂੰ, ਉਹ ਗੁਰੂ ਗ੍ਰੰਥ ਸਾਹਿਬ ਦੀ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ, ਜਾਂ ਡੇਰੇ ਵਾਲੇ ਦੇ ਨੇੜੇ ਨਹੀਂ ਜਾਂਦਾ ਕਿਤੇ ਵੀ, ਜਾਂ ਉਹਨਾਂ ਨੂੰ ਬਚਾਉਣ ਵਾਲਿਆਂ ਦੀ ਸਪੋਰਟ ਨਹੀਂ ਕਰਦਾ। ਇਹ ਤਾਂ ਮੇਰੇ ਦੇਖਣ ਦੇ ਵਿੱਚ ਸ਼ਾਇਦ ਸਾਰੇ ਮੈਨੂੰ ਲੱਗਦਾ ਹੈ ਕਿ ਜ਼ਿਆਦਾਤਰ ਮੇਰੇ ਦੇ ਰਾਮ ਰੀਮ ਦੇ ਚੇਲੇ ਹੋ ਸਕਦੇ ਨੇ। ਗੁਰੂ ਗ੍ਰੰਥ ਸਾਹਿਬ ਨੂੰ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਣ ਵਾਲੇ ਐਡੀ ਵੱਡੀ ਜਿਹੜੇ ਗਿਰੀ ਜ਼ਮੀਰ ਵਾਲੇ ਬੰਦੇ ਸਾਡੇ ਨਹੀਂ ਹੋ ਸਕਦੇ। ਤਾਂ ਅਸੀਂ ਜਿਹੜੀ ਗੱਲਬਾਤ ਆ ਉਹ ਕਰ ਰਹੇ ਹਾਂ ਫਰੀਦਕੋਟ ਦੇ ਵਿੱਚ ਜਿਹੜਾ ਇਕੱਠ ਹੋਇਆ ਉਸ ਨੂੰ ਲੈ ਕੇ ਕਾਫੀ ਜਿਹੜੀ ਕਿ ਚਰਚਾ ਹੋਈ ਆ, ਕਿਉਂਕਿ ਚਰਚਾ ਮੈਨੂੰ ਨਹੀਂ ਲੱਗਦਾ ਕਿ ਇਦੋਂ ਗਾਹਾਂ ਹੋਣੀ ਚਾਹੀਦੀ ਹੈ ਜਾਂ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਇਕੱਠ ਦੀ ਜਿਹੜੀ ਗੱਲ ਕਰੀ ਆ। ਤਾਂ ਇਸ ਦੇ ਨਾਲ ਹੀ ਖਰਾ ਸਾਹਿਬ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਾਫੀ ਮੁੰਡਿਆਂ ਦੇ ਉੱਪਰ NSA ਜਿਹੜਾ ਕਿ ਨੈਸ਼ਨਲ ਸਿਕਿਉਰਿਟੀ ਐਕਟ ਦੇ ਅਧੀਨ ਮੁੰਡੇ ਚੁੱਕੇ ਗਏ ਨੇ, ਉਸ ਬਾਰੇ ਕੀ ਆ, ਉਸ ਦਾ ਕੀ ਮਤਲਬ ਸੀਗਾ, ਜਿਹੜਾ ਕਿ NSA ਐਕਟ ਦਾ ਮਤਲਬ ਕੀ ਆ ਪੂਰਾ? ਦੇਖੋ ਗੱਲ ਇਹ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਜੇ ਕੋਈ ਨੈਸ਼ਨਲ ਤੌਰ ਤੇ ਕਿਸੇ ਨੂੰ ਕੋਈ ਡਰ ਹੈ, ਇਸ ਦੇਸ਼ ਨੂੰ ਡਰ ਹੈ, ਤਾਂ ਇਸ ਟਾਈਪ ਦੀਆਂ ਡੈਫੀਨੇਸ਼ਨ 'ਚ ਆਉਂਦਾ ਹੈ। ਪਰ ਜੇ ਅਸੀਂ ਅਕਾਲੀ ਦਲ ਨੂੰ ਕੋਸਦੇ ਹਾਂ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ, ਤਾਂ ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਉਹ ਸਰਕਾਰ ਜਿੱਤ ਕੇ ਆਏ ਨੇ, 1 ਸਾਲ ਉਹਨਾਂ ਨੇ ਕੱਢਿਆ ਹੈ, ਉਹ ਵੀ ਦਿਖਾਉਣਾ ਉਹਨਾਂ ਨੇ ਸੈਂਟਰ ਨੂੰ ਕਿ ਭਾਈ ਅਸੀਂ ਵੀ ਸਿੱਖ ਮਾਰਨੇ ਨੇ, ਸਾਨੂੰ ਵੀ ਸ਼ੌਂਕ ਹੈ, ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ। ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਵਾਲੇ ਕਿ ਅਸੀਂ ਪਿੱਛੇ ਨਹੀਂ ਰਹਿਣਾ। ਤਾਂ ਉਸ ਦੇ ਵਿੱਚ ਪਰਚੇ ਦਰਜ ਜਿਹੜਾ 307 ਤੇ 353 ਬਣਦੀ ਸੀ, ਸ਼ਾਇਦ 323-24 ਦੇ ਹੀ ਪਰਚੇ ਬਣ ਸਕਦੇ ਨੇ। ਉਹ ਪਰਚੇ ਉਹਨਾਂ ਨੂੰ ਹਕੂਮਤ ਨੂੰ ਛੋਟੇ ਲੱਗੇ ਨੇ, ਕਿਉਂਕਿ ਕੇਜਰੀਵਾਲ ਹੈ ਇਹਨਾਂ ਦਾ, ਉਸ ਤੋਂ ਬਾਹਰ ਤਾਂ ਜਾ ਨਹੀਂ ਸਕਦੇ, ਇਹਨਾਂ ਦੇ ਪੱਲੇ ਕੱਖ ਨਹੀਂ। ਜਿਵੇਂ ਉਹ ਡੇਰੇ ਤੋਂ ਬਾਹਰ ਨਹੀਂ ਜਾ ਸਕਦੇ ਅਕਾਲੀ, ਇਹ ਕੇਜਰੀਵਾਲ ਤੋਂ ਬਾਹਰ ਨਹੀਂ ਜਾ ਸਕਦੇ। ਤਾਂ ਇਹਨਾਂ ਨੇ NSA ਲਵਾਤੀ। NSA ਲੱਗੀ ਕਿ ਇਹਨਾਂ ਦੇ ਖਿਲਾਫ ਹੈ, ਜਿਹੜੇ ਕੋਈ ਪੱਠੇ ਵੱਢਦਾ ਵਿਚਾਰਾ ਗਰੀਬ ਜਿਹਾ ਬੰਦਾ ਹੈ, ਉਹ ਕੋਈ 10-15 ਹਜ਼ਾਰ ਰੁਪਈਆ ਵੀਡੀਓ ਕਰਕੇ ਰੋਟੀ ਖਾਂਦਾ ਸੀ, ਉਹ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਆਪਦੀ ਜ਼ਿੰਦਗੀ ਵਧੀਆ ਜਿਉਂਦਾ ਸੀ। ਉਹ ਜੀ ਕੋਈ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਹੈ, ਕੋਈ ਮਿਸਤਰੀ ਦਾ ਕੰਮ ਕਰਦਾ ਹੈ, ਕੋਈ ਫਰਨੀਚਰ ਦਾ ਕੰਮ ਕਰਦਾ ਹੈ, ਛੋਟੇ ਛੋਟੇ ਬੰਦੇ ਜਿਵੇਂ ਕਹਿ ਦੀ ਆਪਦੀ ਜ਼ਿੰਦਗੀ। ਪਰ ਉਹਨਾਂ ਨੂੰ ਖੁਸ਼ੀ ਮਿਲਦੀ ਸੀ ਇੱਕ ਕਿ ਚਲੋ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਗੱਲਾਂ ਕਰਦੇ ਹਾਂ, ਤੇ ਜਾਂ ਅਸੀਂ ਅੰਮ੍ਰਿਤ ਦੀਆਂ ਛਕਣ ਦੀਆਂ ਗੱਲਾਂ ਕਰਦੇ ਹਾਂ, ਤਾਂ ਉਹ ਨਿੱਕੀ ਜ਼ਿੰਦਗੀ ਉਹਨਾਂ ਨੂੰ ਸੋਹਣੀ ਲੱਗਦੀ ਸੀ। ਪਰ ਉਸ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਕੀ ਸੀ, ਜਦੋਂ ਕਿ ਆਦਮੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਝੁਕਾਉਂਦਾ ਹੈ, ਤਾਂ ਉਹਦੀ ਅੱਖਾਂ ਦੇ ਵਿੱਚ ਡਰ ਖਤਮ ਹੋ ਜਾਂਦਾ ਹੈ। ਭਗਵੰਤ ਮਾਨ ਦਾ ਬਿਆਨ ਆਉਂਦਾ, ਉਹ ਕਹਿੰਦਾ ਕਿ ਪੰਜਾਬ ਦੀ ਜਿਹੜੀ ਬਹਾਲੀ ਆ ਉਸ ਨੂੰ ਅਸੀਂ ਬਰਕਰਾਰ ਰੱਖਾਂਗੇ, ਪੰਜਾਬ ਨੂੰ ਅਸੀਂ ਖੁਸ਼ਹਾਲ ਰੱਖਾਂਗੇ, ਪੰਜਾਬ ਦੇ ਵਿੱਚ ਕੋਈ ਅਜਿਹਾ ਜਿਹੜਾ ਕਿ ਬੰਦਾ ਨਹੀਂ ਰਹਿਣ ਦੇਵਾਂਗੇ ਜਿਹੜਾ ਬੰਦਾ ਪੰਜਾਬ ਨੂੰ ਖਰਾਬ ਕਰੂਗਾ। ਬਿਲਕੁਲ ਵਾਜਬ ਹੈ ਗੱਲ, ਚਾਹੀਦਾ ਵੀ ਇਸ ਤਰ੍ਹਾਂ। ਜਿਹੜੇ ਪੰਜਾਬ ਦੇ ਅੰਦਰ ਜਿਨ੍ਹਾਂ ਨੇ ਕ੍ਰਾਈਮ ਕੀਤਾ ਹੈ ਉਹ ਆਪਾਂ ਨੂੰ ਸਾਰੇ ਬਾਹਰ ਕਰਨੇ ਚਾਹੀਦੇ ਨੇ। ਪੰਜਾਬ 'ਚ ਕ੍ਰਾਈਮ ਕੀਤਾ ਕਿੰਨੇ ਹੈ, ਇਹਦੀ ਲਿਸਟ ਬਣਾ ਲਓ। ਪੰਜਾਬ ਦੇ ਵਿੱਚ ਜਿਹੜਾ ਕ੍ਰਾਈਮ ਕੀਤਾ ਹੈ ਤੁਹਾਡੇ ਦੂਜੀਆਂ ਪਾਰਟੀਆਂ ਸਾਰੇ ਲੀਡਰਾਂ ਨੇ ਕੀਤਾ ਹੈ ਜੀ। ਦੱਸ ਦਿਓ ਸਾਡੇ ਸਧਾਰਨ ਬੰਦੇ, ਸਾਡੇ ਲੋਕਾਂ 'ਚੋਂ ਜਿਨ੍ਹਾਂ ਨੇ ਕ੍ਰਾਈਮ ਕੀਤਾ ਉਹ ਜੇਲ੍ਹਾਂ 'ਚ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਤੂੰ ਕੀ ਐਲੀਗੇਸ਼ਨ ਲਾ ਦੇਂਗਾ? ਭਗਵੰਤ ਮਾਨ ਕਹਿੰਦਾ ਮੈਂ ਚੱਕ ਕੇ ਕਹਿੰਦਾ ਪਾਰਟੀਆਂ ਵਾਲੇ ਵੀ ਅੰਦਰ ਕਰੇ ਨੇ, ਕਹਿੰਦਾ ਉਹ ਬੇਸ਼ੱਕ ਮੇਰਾ ਅਮਨ ਰਤਨ ਹੋਵੇ ਤੇ ਬੇਸ਼ੱਕ ਭਾਰਤ, ਉਹ ਬਹੁਤ ਵਧੀਆ ਹੈ, ਉਹ ਚੀਜ਼ ਨੂੰ ਸਲਾਉਣੇ ਆ। ਪਰ ਆਹ ਨਹੀਂ ਸੀ ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬਣਦੀ NSA ਕਿਉਂ ਲਵਾ ਲਈ? ਫਿਰ ਮੈਨੂੰ ਇਹ ਗੱਲ ਦੱਸੋ, ਤੁਸੀਂ 15 ਦਿਨ ਪਹਿਲਾਂ ਕਹਿ ਰਹੇ ਹੋ ਕਿ ਆਪਣੇ ਅੰਮ੍ਰਿਤਪਾਲ ਨੂੰ ਸਿਕਿਉਰਿਟੀ ਚਾਹੀਦੀ, ਡਰ ਹੈ ਇਹਨੂੰ। ਸਿਕਿਉਰਿਟੀ ਕਿਹੜੀ ਗੱਲੋਂ ਚਾਹੀਦੀ ਸੀ? ਕਿ ਤੁਹਾਨੂੰ ਪਤਾ ਸੀ ਕਿ ਬੰਦਾ ਇਨੋਸੈਂਟ ਹੈ ਜੀ। ਸਿਕਿਉਰਿਟੀ ਆਪਾਂ ਇਨੋਸੈਂਟ ਬੰਦੇ ਨੂੰ ਦਿੰਦੇ ਹੁੰਦੇ ਹਾਂ ਕਿ ਜਿਸ ਬੰਦੇ ਨੂੰ ਮਾਰਨਾ ਚਾਹਣ ਪਰ ਬੰਦਾ ਉਹ ਸਹੀ ਹੁੰਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹੀ ਰਿਹਾ ਹੈ ਜੀ। ਉਹ ਸਿਕਿਉਰਿਟੀ ਨਹੀਂ ਲੈ ਰਿਹਾ, ਤੁਸੀਂ ਸਿਕਿਉਰਿਟੀ ਦੇ ਰਹੇ ਹੋ, ਤਾਂ ਉਸ ਦਾ ਰਿਜ਼ਲਟ ਕੀ ਨਿਕਲਦਾ ਹੈ ਕਿ ਉਹ ਤਾਂ ਬੰਦਾ ਹੀ ਸਹੀ ਹੈ। ਜੇ ਉਹ ਬੰਦਾ ਦੇਸ਼ ਧਰੋਹੀ ਹੁੰਦਾ
ਤੇ 15 ਦਿਨ ਦੇ ਅੰਦਰ ਅੰਦਰ ਉਹਨੂੰ ਦੇਸ਼ ਨੂੰ ਕੀ ਖਤਰਾ ਪੈਦਾ ਹੋ ਗਿਆ ਸੀ। ਦੇਖੋ ਉਹਦੇ ਕੋਲ ਕੋਈ, ਮੈਂ ਅੱਗੇ ਵੀ ਕਹਿ ਕੇ ਹਟਿਆ, ਕੋਈ RDX, ਕੋਈ ਬਲਾਸਟ ਕਰਨ ਵਾਲੀ ਚੀਜ਼, ਕੋਈ ਟੈਂਕ, ਕੋਈ ਤੋਪ, ਕੋਈ ਇਹੋ ਜਿਹੀਆਂ ਦੂਸਰੀ ਦੇਸ਼ਾਂ ਨਾਲ ਗਤੀਵਿਧੀ ਕੋਈ। ਕਈ ਚੈਨਲਾਂ ਦੇ ਉੱਪਰ ਚੱਲ ਰਿਹਾ ਕਿ ਅਮਰਤਪਾਲ ਮਨੁੱਖੀ ਬੰਬ ਬਣਾਉਣ ਦੀ ਤਿਆਰੀ ਕਰ ਰਿਹਾ ਸੀ। ਇਹ ਮੈਂ ਤੁਹਾਨੂੰ ਦੱਸਣਾ, ਇਹ ਨਾ ਮੇਰੇ ਕੋਲ ਇੱਕ ਕੇਸ ਸੀ, ਉਸ ਦੇ ਵਿੱਚ ਵੀ ਆਇਆ ਸੀ ਕਿ ਮੁਲਜ਼ਮ ਮਨੁੱਖੀ ਬੰਬ ਬਣਨ ਨੂੰ ਫਿਰਦਾ ਸੀ। ਪਰ ਜਦ ਅਦਾਲਤ ਦੇ ਵਿੱਚ ਕੇਸ ਆਇਆ, ਮਨੁੱਖੀ ਬੰਬ ਤਾਂ ਕੀ ਹੈ, ਇਹਨਾਂ ਕੋਲ ਗਵਾਹੀ ਦੇਣੀ ਨਹੀਂ ਆਈ ਸੀ ਪੁਲਿਸ ਵਾਲਿਆਂ ਨੂੰ। ਪਤਾ ਤਾਂ ਇਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਅਸੀਂ ਕਰੀਏ ਹੁਣ ਅਦਾਲਤ 'ਚ ਜਾ ਕੇ ਕੀ ਕਰੀਏ। ਜੋ ਪਹਿਲੇ ਦਿਨ ਇਹ ਦਿਖਾਉਂਦੇ ਨੇ, ਜਦੋਂ ਅਦਾਲਤਾਂ 'ਚ ਕੇਸ ਆਉਂਦੇ ਨੇ, ਮੈਂ ਤੁਹਾਨੂੰ ਦੱਸ ਦੇਣਾ, ਜਿਸ ਦਿਨ ਇਹ ਅਦਾਲਤ 'ਚ ਕੇਸ ਚੱਲੇਗਾ ਨਾ, ਤੁਸੀਂ ਯਾਦ ਰੱਖਿਆ ਜੇ ਇਹਨਾਂ ਦੇ ਪੁਲਿਸ ਅਫਸਰਾਂ ਨੂੰ ਇੱਕ ਗੱਲ ਵੀ ਅਦਾਲਤ 'ਚ ਨਹੀਂ ਆਉਣੀ, ਇਹਨਾਂ ਨੂੰ ਇੱਕ ਗੱਲ ਵੀ ਇਹਨਾਂ ਨੂੰ ਅਦਾਲਤਾਂ 'ਚ ਨਹੀਂ ਆਉਣੀ, ਤੇ ਨਾ ਹੀ ਇਹ ਕੋਈ ਦਿਖਾ ਸਕਦੇ ਨੇ ਜੀ। ਹੁਣ ਤੁਸੀਂ ਮੇਰੀ ਗੱਲ ਦੱਸੋ ਕਿ ਜਿਹੜਾ ਬੰਦਾ ਡੇਲੀ ਉੱਠ ਕੇ ਅੰਮ੍ਰਿਤ ਛਕਾਉਂਦਾ ਹੈ, ਡੇਲੀ ਉੱਠ ਕੇ ਪਬਲਿਕ 'ਚ ਜਾਂਦਾ ਹੈ, ਡੇਲੀ ਉੱਠ ਕੇ ਕਾਰਾਂ ਲੈ ਕੇ ਦੂਜੇ ਗੁਰਦੁਆਰਿਆਂ ਜਾਂਦਾ ਹੈ, ਉੱਥੇ ਉਹਦੀ ਜਾ ਕੇ ਸਪੀਚਾਂ ਸੁਣੋ, ਉਹਦੇ ਗੁਰੂ ਘਰ ਦੀਆਂ ਗੁਰੂ ਦੀਆਂ ਗੱਲਾਂ ਕਰਦਾ ਹੈ, ਤੇ ਤੁਸੀਂ ਕਰ ਕੀ ਰਹੀ ਤੁਹਾਡੀ ਇਨਫੋਰਮੇਸ਼ਨ? ਫਿਰ ਖਤਰਾ ਕੀ ਸੀ? ਤੁਹਾਡੀ ਇੰਟੈਲੀਜੈਂਸ ਕਿੱਥੇ ਗਈ ਹੋਈ ਸੀ? ਜੇ ਮਨੁੱਖੀ ਬੰਬ ਬਣਾਉਂਦਾ ਸੀ, ਦੱਸੋ ਮਨੁੱਖੀ ਬੰਬ ਕਿੱਥੇ ਬਣਾਇਆ ਸੀ? AKF ਦੀਆਂ ਜਿਹੜੀਆਂ ਕਿ ਜੈਕਟਾਂ, ਤੁਸੀਂ ਮੈਨੂੰ ਗੱਲ ਦੱਸੋ, ਮੌੜ 8 ਬੰਦੇ ਮਰਦੇ ਨੇ 2017 31 ਜਨਵਰੀ ਨੂੰ, ਉਹ ਨਾ ਤੁਹਾਡੇ ਤੋਂ ਫੜੇ ਨਹੀਂ ਗਏ ਅਜੇ ਤੱਕ। ਉਹਦਾ ਕਿਹਾ ਸੀ ਕਿ ਡੇਰਾ ਹੈ, ਡੇਰੇ ਦਾ ਵਿੱਚ ਨਾਂ ਆਇਆ ਸੀ, ਕੀ ਕੀਤਾ ਉਧਰ? AKF ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ, AKF ਉਸ ਦੇ ਘਰ ਦੇ ਮੂਹਰੇ ਲਿਖਿਆ ਮਿਲੇਗਾ। ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ, ਕਹਿੰਦੇ ਕਿ ਅਮਰਤਪਾਲ ਸਿੰਘ ਤਾਂ ਭਗੌੜਾ ਗਾ, ਕਹਿੰਦੇ ਪਰ ਉਸਦੇ ਸਾਥੀ ਆ ਜਿਹੜੇ ਉਹ ਚੱਕੇ ਜਾ ਰਹੇ ਨੇ। ਇੱਥੇ ਹੀ ਇੱਕ ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਪਰਚਾ ਦਰਜ ਕੀਤਾ। ਜਿੱਥੇ ਉਹ ਸੰਨੀ ਅੰਮ੍ਰਿਤਸਰ ਵਾਲਾ ਜਿਹਨੇ ਸੂਰੀ ਮਾਰਿਆ ਹੈ, ਉਹਦੇ ਭਰਾਵਾਂ ਦੀਆਂ 2 ਦੁਕਾਨਾਂ ਸਾੜ ਦਿੱਤੀਆਂ ਗਈਆਂ, ਲੁੱਟ ਲਈਆਂ ਗਈਆਂ, ਤੇ ਉੱਥੇ ਉਹਦੇ ਭਰਾ ਦੱਸਦੇ ਨੇ ਪ੍ਰਸ਼ਾਸਨ ਕੋਲ ਗਏ, ਤੇ ਪ੍ਰਸ਼ਾਸਨ ਨੇ ਇੱਕ ਜਵਾਬ ਦਿੱਤਾ, ਕਹਿੰਦੇ ਜਦੋਂ ਐਡਾ ਵੱਡਾ ਕਤਲ ਹੋ ਜਾਏ ਨਾ, ਤੇ ਨਿੱਕੀਆਂ ਮੋਟੀਆਂ ਵਾਰਦਾਤ ਹੁੰਦੀਆਂ ਨੇ। ਇੱਕ ਹੀ ਸਿੱਖਾਂ ਨੂੰ 1984 'ਚ ਇੰਦਰਾ ਗਾਂਧੀ ਦੇ ਮਰਡਰ ਤੇ ਗੱਲ ਹੋਈ ਸੀ। 2 ਦੁਕਾਨਾਂ ਲੁੱਟੀਆਂ ਗਈਆਂ, CC ਫੁਟੇਜ ਕੋਲ ਹੈ, ਉਹ ਦੋਨੇ ਭਰਾ ਰੋਂਦੇ ਫਿਰਦੇ ਨੇ ਕਿ ਆਹ ਸਾਡੀਆਂ ਦੁਕਾਨਾਂ ਬੰਦਿਆਂ ਲੁੱਟੀਆਂ ਨੇ ਜੀ। ਉਹ ਫੁਟੇਜ ਵਿੱਚ ਨਾ ਆ ਰਹੇ ਨੇ, ਸਾਰਾ ਬੰਦੇ ਦੀ ਆਇਡੈਂਟੀਫਿਕੇਸ਼ਨ ਹੋ ਰਹੀ ਹੈ। ਪਰ ਉਹਦੇ ਬਾਰੇ ਭਗਵੰਤ ਸਿੰਘ ਮਾਨ ਤੁਹਾਡੇ ਪਹਿਲੇ ਕੁਐਸਚਨ ਦਾ ਆਨਸਰ ਦੇਣ ਲੱਗਾ, ਫਿਰ ਉੱਥੇ ਉਹਨਾਂ ਨੂੰ ਖਤਮ ਕਿਉਂ ਨਹੀਂ ਕੀਤਾ? ਜਿਹੜੇ ਬੰਦੇ ਕਹਿੰਦੇ ਨੇ ਮੰਦਿਰਾਂ ਦੇ ਉੱਪਰ ਖਾਲਿਸਤਾਨ ਲਿਖੋ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ, ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਹੈਗਾ ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲਾਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? ਖਾਲਿਸਤਾਨ 1942 ਦੀ ਇੱਕ ਡਿਮਾਂਡ ਸੀ। 1942 ਦੇ ਅੰਦਰ ਜਦੋਂ ਸਿੱਖ ਇਕੱਠੇ ਹੋਏ ਤਾਂ ਸਿੱਖਾਂ ਨੇ ਇੱਕ ਸੋਚਿਆ ਕਿ ਪਾਕਿਸਤਾਨ ਮੁਸਲਮਾਨਾਂ ਦਾ ਦੇਸ਼ ਹੈ, ਹਿੰਦੁਸਤਾਨ ਜਿਹੜਾ ਹੈ ਹਿੰਦੂਆਂ ਦਾ ਦੇਸ਼ ਬਣ ਜਾਣਾ ਹੈ, ਤੇ ਸਿੱਖਾਂ ਦੀਆਂ ਕੁਰਬਾਨੀਆਂ ਵੀ ਨੇ, ਸਾਡਾ ਕੀ ਬਣੇਗਾ ਇਸ ਦੇਸ਼ ਦੇ ਅੰਦਰ? ਤਾਂ 1942 ਦੇ ਵਿੱਚ ਇੱਕ ਗੱਲ ਉੱਠੀ ਸੀ ਕਿ ਅਸੀਂ ਖਾਲਿਸਤਾਨ ਬਣਾਵਾਂਗੇ, ਇੱਕ ਅੱਡ ਦੇਸ਼ ਬਣਾਵਾਂਗੇ। ਪਰ ਉਦੋਂ ਪੰਡਿਤ ਜਵਾਹਰ ਲਾਲ ਨਹਿਰੂ ਨੇ ਗੱਲ ਕਹੀ ਕਿ ਨਹੀਂ, ਤੁਸੀਂ ਸਾਡੇ ਨਾਲ ਰਲੋ, ਤੁਹਾਨੂੰ ਦੇਸ਼ ਬਣਾਉਣ ਦੀ ਕੀ ਲੋੜ ਹੈ? ਜਦੋਂ ਤੁਸੀਂ ਦੇਸ਼ ਬਣਾਓਗੇ ਤਾਂ ਉਹਦੇ ਨਾਲ ਅਸੀਂ ਤੁਹਾਨੂੰ ਇੱਕ ਐਸਾ ਖਿੱਤਾ ਦੇ ਦਿੰਦੇ ਆ ਜਿੱਥੇ ਤੁਹਾਡੀ ਇੱਕ ਆਜ਼ਾਦ ਤੁਹਾਡੀ ਸਟੇਟ ਹੋਊਗੀ, ਸੰਵਿਧਾਨ ਦੇ ਅੰਦਰ ਕੋਈ ਵੀ ਤਰਤੀਬ ਹੋਊਗੀ, ਤੁਹਾਡੇ ਤੋਂ ਤੁਹਾਡੇ ਪੁੱਛੇ ਬਿਨਾਂ ਨਹੀਂ ਹੋਣੀ ਕਰ। ਤਾਂ ਉਸ ਤੋਂ ਬਾਅਦ ਗੁਰਦੁਆਰਾ ਸੀਸ-ਗੰਜ ਵਿੱਚ ਮਹਾਤਮਾ ਗਾਂਧੀ ਨੇ ਕਿਹਾ ਕਿ ਸਿੱਖੋ, ਜੇ ਅਸੀਂ ਬਦਲ ਗਏ ਤਾਂ ਤੁਹਾਡੀ ਕਿਰਪਾਨ ਤੇ ਤੁਹਾਡੀ ਤਲਵਾਰ ਸਾਡਾ ਸਿਰ। ਤਾਂ ਸਿੱਖਾਂ ਨੂੰ ਲੱਗਿਆ ਕਿ ਸਿੱਖ ਭੋਲੀ ਕੌਮ ਹੈ, ਇਮੋਸ਼ਨਲ ਕੌਮ ਹੈ, ਕਿਸੇ ਨਾਲ ਧੋਖਾ ਨਹੀਂ ਕਿਤੇ ਕੀਤਾ ਇਹਨਾਂ ਨੇ। ਤਾਂ ਸਿੱਖਾਂ ਨੂੰ ਮਹਾਤਮਾ ਗਾਂਧੀ ਤੇ ਵਿਸ਼ਵਾਸ ਛਾ ਗਿਆ ਜੀ ਕਿ ਯਾਰ ਇਹ ਤਾਂ ਬੰਦੇ ਹੀ ਆਪਦੇ ਨੇ, ਉਹ ਤਾਂ ਦੂਜੇ ਦਾ ਮੁਸਲਮਾਨ ਨੇ, ਇਹ ਤਾਂ ਬੰਦੇ ਹੀ ਬਹੁਤ ਵਧੀਆ ਨੇ, ਸਦੀਆਂ ਤੋਂ ਸਾਡੇ ਨਾਲ ਰਹੇ ਨੇ। ਤਾਂ ਜਦ ਸਨ 47 ਲੰਘਦੀ ਹੈ ਤੇ 1948 'ਚ ਇਹਨਾਂ ਨੇ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਕਹਿ ਦਿੱਤਾ ਗਿਆ। ਮਾਸਟਰ ਤਾਰਾ ਸਿੰਘ ਨੂੰ ਜੇਲ੍ਹ 'ਚ ਬੰਦ ਕੀਤਾ, ਜੋ ਬੰਬੇ ਦੇ ਕੋਲ ਸੀ। ਤਾਂ 1955 ਦੇ ਵਿੱਚ ਹਰਿਮੰਦਰ ਸਾਹਿਬ ਤੇ ਹਮਲਾ ਹੋ ਗਿਆ ਸੀ। ਹੁਣ ਤੁਸੀਂ ਦੱਸੋ ਸਿੱਖ ਕਰੇ ਤੇ ਕੀ ਕਰੇ? 84 ਤੈਨੂੰ ਬਾਅਦ 'ਚ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਉਹਦਾ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ ਹੈ। ਉਹ 1955 'ਚ ਹੀ ਹਮਲਾ ਹੋ ਜਾਂਦਾ ਜੀ। ਉਸ ਤੋਂ ਬਾਅਦ ਗੁਰਦੁਆਰਿਆਂ ਤੇ ਲਗਾਤਾਰ ਹਮਲੇ ਹੋ ਰਹੇ ਨੇ। ਜਿਹਨੂੰ ਆਪਦਾ ਗੁਰੂ ਮੰਨਦਾ ਸੁਪਰੀਮ ਕੋਰਟ ਜੀਵਤ ਗੁਰੂ ਕਹਿੰਦਾ ਹੈ, ਸੁਪਰੀਮ ਕੋਰਟ ਨੇ ਜੀਵਤ ਗੁਰੂ ਕਿਹਾ ਹੈ, ਉਸ ਉਹਦੇ ਗੁਰੂ ਨੂੰ ਗਲੀਆਂ 'ਚ ਰੋਲਿਆ ਜਾਂਦਾ ਹੈ। ਦੱਸੋ ਨਾ, ਸਾਡੇ ਕੋਲ ਆ ਕੇ ਬਹਿ ਕੇ ਗੱਲ ਕਰ ਲੈਣ ਨਾ ਜੀ ਕਿ ਸਿੱਖ ਕਿਹੜੀਆਂ ਸ਼ਰਤਾਂ ਤੇ ਤੁਹਾਡੇ ਨਾਲ ਆਇਆ ਸੀ।
ਤੁਸੀਂ ਕਿਹੜੀਆਂ ਸ਼ਰਤਾਂ 'ਚ ਸਿੱਖਾਂ ਨੂੰ ਕਿਹਾ ਸੀ ਕਿ ਦੇਸ਼ ਤੁਹਾਡਾ ਹੈ? ਫਿਰ ਉਹ ਆਪਦਾ ਪੰਜਾਬੀ ਸੂਬਾ ਮੰਗਦਾ ਹੈ। ਪੰਜਾਬੀ ਸੂਬੇ ਦੇ ਨਾਅਰਾ ਮਾਰਨ ਤੇ ਪੰਜਾਬੀ ਸੂਬਾ ਜਿੰਦਾਬਾਦ ਤੇ ਤੁਸੀਂ ਪਰਚੇ ਕੱਟ ਕੇ ਅੰਦਰ ਕੀਤੇ, ਜਿਵੇਂ ਅੱਜ ਭਗਵੰਤ ਸਿੰਘ ਮਾਨ ਕਰ ਰਿਹਾ, ਜਿਵੇਂ ਅੱਜ ਇਹ ਕਰ ਰਿਹਾ ਕਿ ਅੰਮ੍ਰਿਤਧਾਰੀ ਬੰਦਾ ਦੇਖ ਲਓ, ਉਹਦੀ ਲਿਸਟ ਬਣਾ ਲਓ, ਅੰਮ੍ਰਿਤਧਾਰੀ ਬੰਦੇ ਕਿਹੜੀ ਸਾਰੇ ਅੰਦਰ ਸੁੱਟਦੇ ਨੇ ਜੇਲ੍ਹ 'ਚ। ਕਿ ਮੈਨੂੰ ਰੋਜ਼ ਮੋਬਾਈਲ ਆਉਂਦੇ ਨੇ, ਜਿਹੜੀ ਮੈਂ ਗੱਲ ਸੁਣੀ ਹੈ, ਜਿਹੜੀ ਮੇਰੀ ਕਲਾਇੰਟਾਂ ਨਾਲ ਗੱਲ ਹੁੰਦੀ ਹੈ, ਕਿਉਂਕਿ ਮੈਂ ਉਹੀ ਗੱਲ ਕਰਨੀ ਹੈ ਜਿਹੜੀ ਮੇਰੇ ਕੋਲ ਰੋਜ਼ ਆਉਂਦੀ ਹੈ ਜੀ। ਪਰਿਵਾਰ ਰੋਂਦੇ ਨੇ, ਨਿੱਕੇ ਨਿੱਕੇ ਬੱਚੇ ਰੋਂਦੇ ਨੇ 20 22 ਸਾਲ ਦੇ, ਕਿ ਅਸੀਂ ਗੁਰਦੁਆਰੇ ਗਏ ਸੀ, ਅਸੀਂ ਕੀਰਤਨ ਕਰਨ ਗਏ ਸੀ, ਸਾਨੂੰ ਸਰਕਾਰ ਚੁੱਕ ਰਹੀ ਹੈ। ਤਾਂ ਸਾਡੀਆਂ ਇਹੀ ਲਿਸਟਾਂ ਜਿਹੜੀਆਂ ਸੀ ਉਹ ਪਹਿਲੋਂ ਬਣੀਆਂ ਸੀ। ਪੰਜਾਬੀ ਸੂਬਾ ਜਦੋਂ ਜਿੰਦਾਬਾਦ ਦਾ ਨਾਅਰਾ ਵੱਜਦਾ ਹੁੰਦਾ ਸੀ ਤਾਂ ਅੱਜ ਵਾਲੇ ਹਾਲਾਤ ਉਦੋਂ ਪੈਦਾ ਸੀ। ਸਿੱਖ ਜੇਲ੍ਹਾਂ 'ਚ ਹੁੰਦੇ ਸੀ। ਹਿੰਦੁਸਤਾਨ ਦੇ ਅੰਦਰ ਕੋਈ ਵੀ ਸੂਬਾ ਬਣਿਆ ਤੇ ਕਿਸੇ 'ਚ ਐਡੀ ਪ੍ਰੋਬਲਮ ਨਹੀਂ ਆਈ ਜਿਹੜੀ ਪੰਜਾਬ 'ਚ ਆਈ ਹੈ। ਤਾਂ ਸੂਬਾ ਬਣਦਾ ਹੈ। ਕੀ ਲੱਗਦਾ ਵੀ ਇਕੱਲੇ ਪੰਜਾਬੀ ਹੀ ਬਾਗੀ ਹੋ ਕੇ ਲੜਦੇ ਨੇ, ਹੋਰ ਕੌਮਾਂ ਲੜ ਨਹੀਂ ਰਹੀਆਂ? ਕਿਉਂਕਿ ਨਾਗਾਲੈਂਡ ਵਾਲੇ ਵੀ ਤਾਂ ਲੜ ਹੀ ਰਹੇ ਨੇ। ਨਾਗਾਲੈਂਡ ਵਾਲਿਆਂ ਦਾ ਕਿਉਂ ਨਹੀਂ ਅਜਿਹੀਆਂ ਖਬਰਾਂ ਆਉਂਦੀਆਂ? ਦੇਖੋ ਉਹ ਦੂਰ ਹੈ, ਸ਼ਾਇਦ ਉੱਥੋਂ ਇਹਦੋਂ ਵੀ ਜ਼ਿਆਦਾ ਉਹਨਾਂ 'ਤੇ ਕਹਿਰ ਵਰਤਦਾ ਹੋਵੇ, ਆਪਾਂ ਨੂੰ ਪਤਾ ਨਹੀਂ ਉਹਨਾਂ 'ਤੇ। ਕੁਝ ਕੌਮ ਇਹੋ ਜਿਹੀਆਂ ਹੁੰਦੀਆਂ ਨੇ, ਪਰ ਸਾਡੀ ਜਿਹੜੀ ਕੌਮ ਹੈ ਇਸ ਵਕਤ ਜਿਹੜੀ ਹੈ ਮੈਕਸੀਮਮ ਲਾਲਚ 'ਚ ਆਈ ਹੋਈ ਹੈ। ਸਾਡੇ ਲੀਡਰ ਇਹ ਨਹੀਂ ਸੋਚਦੇ, ਕਿਸੇ ਨੇ ਬਿਆਨ ਨਹੀਂ ਦਿੱਤਾ NSA ਕੀ ਹੈ। ਕਿਸੇ ਨੂੰ ਇਹ ਨਹੀਂ ਪਤਾ ਕਿ ਅੱਜ ਜੇ ਅੰਮ੍ਰਿਤਪਾਲ ਦੇ ਉਪਾਸ਼ਕਾਂ ਤੇ ਲੱਗਦੀ ਤੇ ਕੱਲ ਨੂੰ ਸਰਦਾਰਾ ਤੇਰੇ ਤੇ ਵੀ ਲੱਗਣੀ ਹੈ। ਅੱਜ ਉਹਦੇ ਬੰਦਿਆਂ ਨੂੰ ਅਸਾਮ ਭੇਜਿਆ ਨਾ, ਤੇ ਕੱਲ ਤੇਰੀ ਵਾਰੀ ਵੇਖ ਤੂੰ ਦੰਦੀਆਂ ਕੱਢ ਕੇ ਹੱਸਦਾ ਪਿਆ ਜੀ। ਹੈ ਤਾਂ ਤੁਸੀਂ ਸਿੱਖ ਹੋ ਨਾ। ਉਹਨਾਂ ਦੀ ਨਿਗਾਹ ਦੇ ਵਿੱਚ ਅੰਮ੍ਰਿਤਪਾਲ ਨਹੀਂ, ਹਕੂਮਤਾਂ ਦੇ ਅੰਦਰ, ਉਹਨਾਂ ਦੇ ਅੰਦਰ ਤਾਂ ਤੁਹਾਡੀ ਸਿੱਖ ਤੁਸੀਂ ਹੋ। ਉਹਨਾਂ ਦੇ ਅੰਦਰ ਨਿਗਾਹ ਦੇ ਅੰਦਰ ਤਾਂ ਤੁਹਾਡੀ ਪੱਗ ਆ ਰਹੀ ਹੈ। ਸੋ ਤੁਸੀਂ ਜਥੇਦਾਰਾਂ ਨੂੰ ਮੇਰੀ ਬੇਨਤੀ ਹੈ, ਸਿਆਸੀ ਬੰਦਿਆਂ ਨੂੰ ਤਾਂ ਉਹ ਬੇਨਤੀ ਕਰਨੀ ਕਾਹਦੀ ਹੈ। ਉਹ ਦੋ ਬੰਦੇ ਹੈਗੇ ਸੀ, ਇੱਕ ਸੁਖਪਾਲ ਸਿੰਘ ਖਹਿਰਾ ਬੋਲਦਾ ਹੈ, ਦੂਜਾ ਸਰਦਾਰ ਸਿਮਰਜੀਤ ਸਿੰਘ ਮਾਨ ਬੋਲਦਾ ਹੈ। ਹੋਰ ਤਾਂ ਮੇਰੇ ਦੇਖਣ 'ਚ ਕੋਈ ਸਿਆਸੀ ਆਦਮੀ ਤਾਂ ਬੋਲਦਾ ਹੀ ਨਹੀਂ। ਕੀ ਲੱਗਦਾ ਤੁਹਾਨੂੰ ਮਾਨ ਸਾਹਿਬ ਨੇ ਕੋਈ ਬਿਆਨ ਦਿੱਤਾ ਇਸ ਮਸਲੇ ਤੇ? ਇਸ ਤਰ੍ਹਾਂ ਹੈ ਕਿ ਚਲੋ ਫੇਰ ਵੀ ਨਾ ਉਹਨਾਂ ਦੀ ਕਿਤੇ ਨਾ ਕਿਤੇ ਡਾਇਰੈਕਟ ਜਾਂ ਇਨਡਾਇਰੈਕਟ ਨਾ ਉਹ ਹੁੰਦੀ ਤਾਂ ਅਟੈਚਮੈਂਟ ਤਾਂ ਹੁੰਦੀ ਹੈ ਨਾ ਆਪਦੀ ਕੌਮ ਨਾਲ। ਕਿਤੇ ਨਾ ਕਿਤੇ ਬੰਦਾ ਬੋਲਦਾ ਤਾਂ ਹੈ, ਧੱਕਾ ਕਰ ਰਹੇ ਹੋ। ਸੁਖਪਾਲ ਸਿੰਘ ਖਹਿਰਾ ਵੀ ਬੋਲਦਾ। ਖਹਿਰਾ ਸਾਹਿਬ ਨੇ ਬੋਲਿਆ, ਖਹਿਰਾ ਸਾਹਿਬ ਦਾ ਸ਼ਿਕਾਇਤ ਕਰ ਦਿੱਤੀ ਗਈ ਹਾਈ ਕਮਿਸ਼ਨ ਤੱਕ। ਚਲੋ ਸ਼ਿਕਾਇਤਾਂ ਹੁੰਦੀਆਂ ਰਹਿੰਦੀਆਂ, ਸ਼ਿਕਾਇਤਾਂ ਨੂੰ ਕੀ ਬੋਲਦਾ ਤਾਂ ਆਪਦੇ ਪੰਜਾਬ ਤੇ ਆਪਦੀ ਕੌਮ ਦੀ ਖਾਤਰ ਬੋਲ ਰਿਹਾ ਨਾ। NSA ਲਾਉਣੀ ਕੋਈ ਚੰਗੀ ਚੀਜ਼ ਥੋੜਾ। ਖਹਿਰਾ ਸਾਹਿਬ ਦਾ ਕਿੰਨਾ ਕਿ ਨਹੀਂ ਸਾਥ ਦਿੱਤਾ, ਜੇਕਰ ਸਿੱਖ ਜਥੇਬੰਦੀਆਂ 'ਚੋਂ ਗੱਲ ਕਰ ਲਈ ਜਾਂ ਹੋਰਾਂ 'ਚੋਂ ਗੱਲ ਕਰ ਲਈ? ਜੋ ਸਾਥ ਨਹੀਂ ਦਿੰਦਾ ਹੁੰਦਾ। ਮੈਂ ਜਦੋਂ ਵੀ ਬੋਲਦਾ ਤੇ ਮੇਰੇ ਉਲਟ ਕਿੰਨੇ ਲੋਕ ਨੇ, ਉਹ ਕਹਿੰਦੇ ਨੇ ਕਿਉਂ ਬੋਲਦਾ ਹੈ। ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ 'ਚ ਸਾਡੇ ਉਲਟ ਬੋਲਿਆ ਜਾ ਕੇ ਕਿ ਕੁਝ ਬੰਦੇ ਨੇ ਜੀ ਉਹਨਾਂ ਦੇ ISI ਨਾਲ ਸੰਬੰਧ ਹੈ। ਸੋ ਇਹ ਕਹਿੰਦੇ ਨੇ ਕਿ ਅਸੀਂ ਜੋ ਮਰਜ਼ੀ ਕਰੀਏ। ਤੁਹਾਡੇ ਸੰਬੰਧ ਹੈਗੇ ਨੇ ਜਿਵੇਂ ਉਹ ਬੋਲਦੇ ਨੇ? ਸਾਡੇ ਸੰਬੰਧ ਤਾਂ ਜਿਹੜੇ ਆ ਨਨਕਾਣਾ ਸਾਹਿਬ ਮੱਥਾ ਟੇਕ ਆਏ ਆ ਤੇ ਪੰਜਾ ਸਾਹਿਬ ਮੱਥਾ ਟੇਕ ਕੇ ਆਉਣੇ, ਔਰ ਸਾਰੇ ਸਿੱਖ ਹੀ ਜਾਂਦੇ ਨੇ। ਉਹਦਾ ਸਾਰੇ ਸਿੱਖ ਹੀ ਜਦੋਂ ਜਾਂਦੇ ਨੇ, ਕਿਉਂ ਕਾਂਗਰਸ ਦੇ ਅੰਦਰ ਅੱਜ ਦਾ ਨਹੀਂ ਸਾਡੇ ਪ੍ਰਤੀ ਜ਼ਹਿਰ। ਕਾਂਗਰਸ ਦਾ ਜ਼ਹਿਰ ਤਾਂ ਸਾਡੇ ਤੋਂ 1947 ਤੋਂ ਪੈਦਾ ਹੋ ਗਿਆ। 1947 ਤੋਂ ਲੈ ਕੇ 84 ਤੱਕ ਤਾਂ ਉਹਨਾਂ ਨੇ ਸਾਡੇ ਵੱਟ ਹੀ ਕੱਢਤੇ ਨੇ ਜੀ। ਫਿਰ 25000 ਉਦੋਂ ਬਾਅਦ ਫੇਕ ਐਨਕਾਊਂਟਰ 'ਚ ਮੁੰਡਾ ਮਾਰਿਆ ਜਾਂਦਾ। ਕਾਂਗਰਸ ਸਾਨੂੰ ਤਾਂ ਕੋਈ ਲਾਇਕ ਹੀ ਨਹੀਂ ਕਰਦਾ ਇਹਨਾਂ ਦੇ ਵਿੱਚ। ਉਹੀ ਕਾਂਗਰਸ ਹੈ ਨਾ ਜੀ ਜਿਨ੍ਹਾਂ ਨੇ ਕਾਲ ਤੱਕ ਸਭ ਢਾਇਆ। ਇਹ ਕਿਵੇਂ ਕਹਿਣਗੇ? ਸੋ ਸਿੱਖਾਂ ਨੂੰ ਜਦ ਵੀ ਸਿੱਖ ਉਧਰ ਆਪਦੇ ਇਸ਼ਟ ਨੂੰ ਮੰਨਣ ਜਾਂਦਾ ਹੈ, ਮੱਥਾ ਟੇਕਣ ਜਾਂਦਾ ਹੈ, ਤਾਂ ਉਹਨੂੰ ਇੱਕ ਲਫ਼ਜ਼ ਕਿਹਾ ਜਾਂਦਾ ਹੈ, ਅੱਤਵਾਦੀ ਤੇ ਵੱਖਵਾਦੀ ਪਾਕਿਸਤਾਨ ISI ਨਾਲ ਸੰਬੰਧ। ਅੱਛਾ, ਹੋਰ ਬੰਦੇ ਜਾਂਦੇ ਨੇ, ਉਹਨਾਂ ਨੂੰ ਨਹੀਂ ਕਹਿੰਦੇ। ਦੇਖੋ ਹਿੰਦੁਸਤਾਨ ਦੇ ਕਿੰਨੇ ਪ੍ਰਾਈਮ ਮਿਨਿਸਟਰ ਗਏ ਨੇ ਉਧਰ ਜੀ, ਕੋਈ ਬੋਲਦਾ ਹੀ ਨਹੀਂ ਕਿਸੇ ਨੂੰ। ਹੋਰ ਵੀ ਹਿੰਦੂ ਭਰਾ ਵੀ ਜਾਂਦੇ ਨੇ ਸਾਡੇ, ਕੋਈ ਬੋਲਦਾ ਹੀ ਨਹੀਂ ਉਹਨਾਂ ਨੂੰ। ਜਦੋਂ ਸਿੱਖ ਜਾਂਦਾ ਹੈ ਉਹ ਕਹਿੰਦੇ ਨੇ ਤੂੰ ਜਾਣਾ ਚਲੇ ਜਾ, ਪਰ ਜਾ ਕੇ ਨਾ ਉਧਰ ਮਹਾਰਾਜਾ ਰਣਜੀਤ ਸਿੰਘ ਦੀ ਸਿਫਤ ਨਾ ਕਰ। ਜਦੋਂ ਤੁਸੀਂ ਸ਼ੇਰੇ ਪੰਜਾਬ ਦੀ ਸਿਫਤ ਇੱਧਰ ਆ ਕੇ ਕਰਦੇ ਹੋ ਨਾ, ਸਿੱਖਾਂ ਦੇ ਮਨ 'ਚ ਆਵੇਗਾ ਕਿ ਸਾਡਾ ਵੀ ਰਾਜ ਹੁੰਦਾ ਸੀ। ਅਸੀਂ ਉਹ ਕਹਿੰਦੇ ਨੇ ਨੱਚ ਖੇਡ, ਤੂੰ ਮੂੰਹ 'ਚ ਰੁਮਾਲ ਪਾ ਕੇ ਕੰਜਰੀਆਂ ਵਾਂਗੂ ਨੱਚ, ਜਿੰਨਾ ਮਰਜ਼ੀ ਨੱਚ ਲਾ, ਤੂੰ ਸਿੱਖ ਹੈ। ਪਰ ਇਹ ਨਾ ਦੱਸ ਆਗੇ ਕਿ ਤੁਹਾਡਾ ਲੋਕਾਂ ਦਾ ਪਿਛੋਕੜ ਵੀ ਕਿਤੇ ਰਾਜਾ ਹੋਇਆ ਸੀ, ਤੁਸੀਂ ਵੀ ਚੰਗੇ ਰਾਜੇ ਸੀ, ਤੁਹਾਡੇ ਵੀ ਜਿਹੜੇ ਪੁਰਾਣੇ ਤੁਹਾਡੇ ਬਾਦਸ਼ਾਹ ਬੜੇ ਵਧੀਆ ਸੀ। ਉਹ ਕਹਿੰਦੇ ਨੇ ਆ ਇੱਧਰਲੇ ਪੰਜਾਬ ਦੇ ਬਾਦਸ਼ਾਹ ਦੀ ਗੱਲ ਕਰੋ ਜਿਨ੍ਹਾਂ ਨੇ ਸਿਰਫ ਕੱਲੀਆਂ ਜਨਾਨੀਆਂ ਰੱਖੀਆਂ ਹੋਈਆਂ ਸੀ। ਉਹ ਇਹ ਕਹਿੰਦੇ ਨੇ, ਉਹ ਕਹਿੰਦੇ ਨੇ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹ ਰਾਜੇ ਦੀ ਗੱਲ ਨਾ ਕਰੋ ਤੁਸੀਂ। ਅਸੀਂ ਵੀ ਇੱਕ ਦਿਨ ਗੱਲ ਕਰ ਰਹੇ ਸੀ, ਮੱਖਣ ਬਰਾੜ ਜੀ ਹੋਰੇ ਜਿਹੜੇ ਪੰਜਾਬੀ ਦੇ ਸ਼ਾਇਰ ਨੇ, ਉਹਨਾਂ ਨਾਲ ਜਦੋਂ ਮੁਲਾਕਾਤ ਹੋਈ ਤਾਂ ਉਹ ਕਹਿੰਦੇ ਕਿ ਜਦੋਂ ਸਾਡਾ ਗਾਣਾ ਆਇਆ ਸੀ ਕਰੀ ਕਿਤੇ ਮੇਰ ਲੱਭਾ ਦਿੱਲੀ ਤੇ ਲਾਹੌਰ ਦਾ, ਕਹਿੰਦੇ ਉਦੋਂ ਵਾਜਪਾਈ ਸਾਹਿਬ ਆਪ ਬੱਸ ਲੈ ਕੇ ਗਏ ਸੀ ਉੱਧਰ। ਦੇਖੋ ਕੋਈ ਲੀਡਰ ਚੰਗੇ ਵੀ ਹੋਣਗੇ,
ਆਪਾਂ ਸਾਰਿਆਂ ਬਾਰੇ ਤਾਂ ਨਹੀਂ ਕਹਿ ਸਕਦੇ ਜੀ। ਕੋਈ ਸਮਝੌਤਾ ਐਕਸਪ੍ਰੈਸ ਵੀ ਚੱਲੀ ਹੈ, ਕੋਈ ਸਾਰੇ ਮਾੜੇ ਵੀ ਨਹੀਂ ਹੁੰਦੇ, ਬੜੇ ਚੰਗੇ ਬੰਦੇ ਵੀ ਦੁਨੀਆ ਤੇ ਹੁੰਦੇ ਨੇ, ਪਰ ਚੰਗੇ ਬੜੇ ਘੱਟ ਹੁੰਦੇ ਨੇ ਜੀ। ਜਿੰਨੇ ਵੀ ਲੀਡਰ ਹੋਏ ਨੇ ਉਹ ਐਂਡ ਤੇ ਆ ਕੇ ਪੰਜਾਬ ਵਿਰੋਧੀ ਤੇ ਐਂਡ ਤੇ ਆ ਕੇ ਪੱਗ ਦੇ ਵਿਰੋਧੀ ਹੁੰਦੇ ਨੇ। ਹੁਣ ਦੂਜਿਆਂ ਨੂੰ ਅਸੀਂ ਕਿਉਂ ਕਹੀਏ? ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ? ਸਾਡੇ ਤਾਂ ਆਪਦੇ ਹੀ ਬੜੇ ਮਾੜੇ ਨੇ। ਲੈ ਮੈਂ ਲਗਾਤਾਰ ਬੋਲੀ ਜਾਵਾਂਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣਗੇ ਜੀ। ਕਾਰਨ ਕੀ? ਮੈਂ ਜਿੰਨੀ ਗੱਲ ਕਰਦਾ ਉਹਨਾਂ ਦੇ ਕੇਸ ਮੇਰੇ ਕੋਲ ਪਏ ਹੋਏ ਨੇ। ਉਹ ਮੈਂ ਕੇਸਾਂ ਦੇ ਫੈਸਲੇ ਕਰਾ ਚੁੱਕਾ। ਜਿੱਥੇ ਜਿੱਥੇ ਅਦਾਲਤਾਂ ਨੇ ਇਹਨਾਂ ਨੂੰ ਲਾਹਨਤ ਪਾਈ ਹੈ, ਜਿੱਥੇ ਜਿੱਥੇ ਲੋਕਾਂ ਨੂੰ ਅੱਤਵਾਦੀ ਕਹਿ ਕੇ ਆਉਂਦੇ ਸੀ ਤੇ ਮੁੰਡੇ ਇਹ ਬੁਰੀ ਤਰ੍ਹਾਂ ਐਵੀਡੈਂਸ ਫੇਲ ਹੁੰਦੇ ਸੀ, ਇਹਨਾਂ ਬੰਦੇ ਬਰੀ ਹੋ ਜਾਂਦੇ। ਇਹਨਾਂ ਦੇ ਪੱਲੇ ਕੱਖ ਨਹੀਂ। ਮੈਂ ਕਹੀ ਜਾਣਾ, ਆ ਲਿਖ ਲਓ, ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ ਉਹ ਸਾਰੇ ਬੰਦੇ ਬਰੀ ਹੋਣਗੇ। ਇੱਕ ਵੀ ਪਰਚਾ ਇਹਨਾਂ ਦਾ ਉਸਕੋ ਪ੍ਰੂਵ ਨਹੀਂ ਹੋਣਾ। ਜਿਹੜੇ ਅਸਾਮ ਭੇਜੇ ਨੇ ਉਹਨਾਂ ਦਾ ਕੀ ਬਣੂ? ਉਹਨਾਂ ਦੇ ਖਿਲਾਫ ਤਾਂ ਕੁਝ ਵੀ ਨਹੀਂ, ਪਰ ਇਹਨਾਂ ਨੇ ਤਾਂ ਉਹਨੂੰ ਡੋਬਣਾ ਹੈ, ਕਿਉਂਕਿ ਇਹ ਇਹਨਾਂ ਨੂੰ ਬਿਲਕੁਲ ਖਤਮ ਕਰਨਾ ਚਾਹੁੰਦੇ ਨੇ। ਕਿਉਂਕਿ ਆਏ ਨੇ ਨਾ, ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਬੜਾ 1 ਸਾਲ ਤੋਂ ਅਫਸੋਸ ਸੀ ਕਿ ਅਸੀਂ ਅਕਾਲੀਆਂ ਤੇ ਕਾਂਗਰਸੀਆਂ ਤੋਂ ਪਿੱਛੇ ਕਿਉਂ ਰਹਿ ਗਏ। ਇਹ ਵੱਡੀ ਚਿੰਤਾ ਦਾ ਵਿਸ਼ਾ ਇਹਨਾਂ ਲਈ ਇਹ ਬਣਿਆ ਪਿਆ ਸੀ ਕਿ ਹਰ ਕੌਮ ਨੇ ਹਰ ਇੱਕ ਜਿਹੜੀ ਆਪਣੀ ਜਿਹੜੀ ਹੈਗੀ ਸੀ ਇੱਕ ਪਾਰਟੀ, ਉਹਨੇ ਸਿੱਖ ਮਾਰੇ ਨੇ। ਇਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਸਿੱਖਾਂ ਨੂੰ ਕੁੱਟਣਾ ਕਿਵੇਂ ਹੈ, ਸਿੱਖਾਂ ਨੂੰ ਮਾਰਨਾ ਕਿਵੇਂ। ਜੇ ਅੰਮ੍ਰਿਤਪਾਲ ਨੂੰ ਫੜਨਾ ਸੀ, ਉਹ ਢੰਗ ਬਹੁਤ ਜ਼ਿਆਦਾ ਸੀ। ਅੰਮ੍ਰਿਤਪਾਲ ਸਿੰਘ ਦੀਆਂ ਐਲੀਗੇਸ਼ਨਾਂ ਵਾਇਰਲ ਹੋ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਪਹਿਲੀ ਗੱਲ ਤਾਂ ਇਹਨਾਂ ਦੀ ਗਿਰਫਤ ਤੋਂ ਬਾਹਰ ਹੈ ਨਹੀਂ। ਦੂਜੀ ਗੱਲ ਇਹ ਹੌਲੀ ਹੌਲੀ ਆ, ਮੈਨੂੰ ਤਾਂ ਡਰਾਮਾ ਹੀ ਲੱਗ ਰਿਹਾ ਹੈ ਇਨਵੈਸਟੀਗੇਸ਼ਨ ਇਹਨਾਂ ਦੀ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ ਜੇ ਜੀ, ਪੋਸੀਬਲ ਹੀ ਹੈ ਨਹੀਂ। ਤੁਹਾਡੇ ਮਗਰ ਇੱਕ ਫੌਜ ਚੜੀ ਆਉਂਦੀ ਹੋਵੇ ਤੇ ਬੰਦਾ ਕਿੱਥੇ ਭੱਜ ਜਾਊਗਾ? ਪੰਜਾਬ ਦੇ ਚੱਪੇ ਚੱਪੇ 'ਤੇ ਤਾਂ ਪੁਲਿਸ ਖਲੋਤੀ ਹੈ। ਦੇਖੋ, ਇੱਕ ਆਮ ਬੰਦੇ ਦੀ ਸੋਚ ਇਹੀ ਹੈ ਕਿ ਉਹ ਬੰਦਾ ਇਹਨਾਂ ਤੋਂ ਨਹੀਂ ਭੱਜਿਆ। ਹੁਣ ਜਿਹੜਾ ਦਾ ਕਰੈਕਟਰ ਨੂੰ ਖਤਮ ਕਰਨਾ, ਇਹ ਹੌਲੀ ਹੌਲੀ ਖਤਮ ਕਰਨਾ ਚਾਹੁੰਦੇ ਨੇ। ਜਿਵੇਂ ਹੁਣ ਹਰਿਆਣੇ ਚਲੇ ਗਏ ਨੇ, ਹਰਿਆਣੇ ਤੋਂ ਅੱਗੇ ਕਿਤੇ ਹੋਰ ਜਾਣਗੇ, ਕੀ ਉਸ ਦਾ ਨੁਕਸਾਨ ਕਰਨਾ ਹੈ ਜਾਂ ਉਹਦਾ ਨੁਕਸਾਨ ਹੋ ਚੁੱਕਾ ਹੈ, ਉਹਨੂੰ ਕਿਵੇਂ ਪੇਸ਼ ਕਰਨਾ ਹੈ, ਇਹ ਅੱਗੇ ਮੈਨੂੰ ਗਲਤ ਲੱਗਦਾ। ਕਾਰਨ ਕੀ ਹੈ? ਕਈ ਕੇਸ ਇਹੋ ਜਿਹੇ ਨੇ, ਮੈਂ ਅੱਗੇ ਵੀ 2 ਮੇਰੇ ਕੋਲ ਰਿਪੋਰਟਰ 3 ਆਏ ਨੇ, ਮੈਂ ਅੱਗੇ ਵੀ ਕਿਹਾ ਕਈ ਬੰਦੇ ਜੇਲ੍ਹਾਂ ਦੇ ਅੰਦਰ ਸੀ, ਇਹ ਭੁੱਲ ਗਏ ਸੀ। ਇਹਨਾਂ ਨੇ ਜੇਲ੍ਹਾਂ 'ਚ ਬੈਠਿਆਂ ਨੂੰ ਕਹਿਤਾ ਸੀ ਕਿ ਪਾਕਿਸਤਾਨ ਨਾਲ ਸੰਬੰਧ ਨੇ। ਇਹਨਾਂ ਨੂੰ ਪਤਾ ਨਹੀਂ ਹੁੰਦਾ। ਇਹ ਇੱਕ ਲਫ਼ਜ਼ ਬੋਲਦੇ ਨੇ, ਉਹ ਕਿੰਦੇ ਕਹਿਣ ਤੇ ਬੋਲਦੇ ਨੇ, ਮੈਂ ਤੁਹਾਨੂੰ ਦੱਸਣਾ। ਇਹਨਾਂ ਨੂੰ ਸਿਆਸੀ ਬੰਦੇ ਕਹਿੰਦੇ ਨੇ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਆਹ ਲਫ਼ਜ਼ ਬੋਲ ਕੇ ਇਸ ਬੰਦੇ ਨੂੰ ਫਸਾਓ। ਇਹਨਾਂ ਦੀ ਇੰਡੀਪੈਂਡੈਂਟ ਸੋਚ ਹੁੰਦੀ ਨਹੀਂ। ਜੇ ਇੰਡੀਪੈਂਡੈਂਟ ਸੋਚ ਹੋਵੇ, ਜਿਵੇਂ ਜੁਡੀਸ਼ਰੀ ਲੱਗ ਗਿਆ ਤਾਂ ਉਸ ਦਾ ਫਰਕ ਪਵੇ। ਪੁਲਿਸ ਨੂੰ ਲੱਗ ਕਰ ਦਿਓ, ਫਰਕ ਪਊਗਾ ਇਸ ਚੀਜ਼ ਦਾ। ਇਹਨਾਂ ਨੂੰ ਬਿਆਨ ਉਹਨਾਂ ਦੇ ਕਹਿਣ ਤੇ ਦੇਣੇ ਪੈਂਦੇ ਨੇ। ਉਹ ਬਿਆਨ ਤਾਂ ਦੇ ਦਿੰਦੇ ਨੇ, ਪਰ ਅੱਗੋਂ ਐਵੀਡੈਂਸ ਕਿੱਥੋਂ ਲੈ ਕੇ ਆਉਣ? ਅੰਮ੍ਰਿਤਪਾਲ ਇੱਕ ਏਜੰਸੀਆਂ ਦਾ ਬੰਦਾ, ਇਹ ਕਹਿਣਗੇ ਉਹ ਇੰਡੀਆ ਲਈ ਖਤਰਾ ਸੀ। ਹੁਣ ਇਹ ਗੱਲਾਂ ਤਾਂ ਬੋਲਤੀਆਂ, IS ਨਾਲ ਸੰਬੰਧ ਬੋਲਤੇ। ਸੰਬੰਧ ਦੀ ਡੈਫੀਨੇਸ਼ਨ ਕੀ ਹੈ? ਉਹ ਸਟੇਟਮੈਂਟ ਦੇਣੀ ਬੜੀ ਸੌਖੀ ਹੈ, ਪਰ ਉਹਨੂੰ ਪ੍ਰੂਵ ਕਰਨਾ ਬੜਾ ਔਖਾ ਹੈ। ਇਹ ਜਿਹੜੀ IPS ਅਫਸਰ ਨੇ, ਇਹਨਾਂ ਦੀ ਲੌਬੀ ਅਲੱਗ ਹੋਵੇ, ਜੁਡੀਸ਼ਰੀ ਐਕੋਸਿਸਟਮ ਅਲੱਗ ਹੋਵੇ, ਤਾਂ ਮੇਰੇ ਦੇਖਣ ਦੇ ਵਿੱਚ ਆ ਜਿਹੜਾ ਅੱਜ ਅਜਨਾਲੇ ਦਾ ਡਿਸਪਿਊਟ ਹੈ ਜਾਂ ਅੰਮ੍ਰਿਤਪਾਲ ਦਾ ਕੋਈ ਡਿਸਪਿਊਟ ਹੈ, ਇਹ ਤਾਂ ਪੈਦਾ ਹੀ ਨਹੀਂ ਹੋਣੇ। ਖਹਿਰਾ ਸਾਹਿਬ, ਤੁਸੀਂ ਮੰਨਦੇ ਹੋ ਵੀ ਅਜਨਾਲੇ ਦੇ ਵਿੱਚ ਜੋ ਕੁਝ ਵਾਪਰਿਆ, ਜਿਹੜਾ ਕੁਝ ਅੰਮ੍ਰਿਤਪਾਲ ਸਿੰਘ ਦੇ ਵੱਲੋਂ ਕੀਤਾ ਗਿਆ, ਥਾਣੇ ਦੇ ਉੱਪਰ ਜਾ ਕੇ ਕਬਜ਼ਾ ਕਰ ਲਿਆ ਗਿਆ, ਉਹ ਜਾਇਜ਼ ਸੀ? ਕਬਜ਼ਾ ਤਾਂ ਕਿ ਬਿਲਡਿੰਗ ਤੇ ਕਬਜ਼ਾ ਕਰ ਲਿਆ, ਛੱਡਿਆ ਹੀ ਨਹੀਂ। ਜੇ ਇਹਨਾਂ ਦੇ ਮੁਤਾਬਕ ਉਹ ਉੱਥੇ ਜਾਂਦੇ ਨੇ, ਉੱਥੇ ਕੋਈ ਮਾਲਖਾਨਾ ਤੋੜਦੇ ਨੇ, ਇਹਨਾਂ 'ਤੇ ਹਮਲਾ ਕਰਦੇ ਨੇ, ਫਿਰ ਪਰਚਾ ਬਣਦਾ ਹੋਰ ਹਿਸਾਬ ਦਾ। ਉੱਥੋਂ ਦੇ ਮੁਲਾਜ਼ਮ ਸਾਹਮਣੇ ਆਉਂਦੇ ਨੇ, ਕਹਿੰਦੇ ਸਾਡੇ ਤੇ ਹਮਲੇ ਕਰੇ ਨੇ, ਸਾਡੇ ਸਿਰ ਪਾੜ ਦਿੱਤੇ ਗਏ ਨੇ। ਜਿਹੜੇ ਮੁਲਾਜ਼ਮ ਕਹਿੰਦੇ ਨੇ ਸਾਡੇ ਸਿਰ ਪਾੜੇ ਨੇ, ਦੇਖੋ ਕਾਰਵਾਈ ਕਰ ਦਿਓ। ਜੇ ਤੁਹਾਡੇ ਕੋਲ ਐਵੀਡੈਂਸ ਹੈਗੀ ਹੈ ਤਾਂ ਜਿਹੜੇ ਬੰਦੇ ਨੇ ਕੰਮ ਕੀਤਾ ਉਹਦੇ ਤੇ ਪਰਚਾ ਦਰਜ ਹੋ ਜਾਊਗਾ। ਪਰ NSA ਦਾ ਕਿੱਥੋਂ ਕੀ ਸੰਬੰਧ ਆ ਗਿਆ? NSA ਦਾ ਕੀ ਮਤਲਬ ਦੱਸ ਦਿਓ ਤੁਸੀਂ। ਇਹ ਤਾਂ ਰੋਜ਼ ਹੀ ਇੱਥੇ ਪ੍ਰੋਬਲਮ ਆਈਆਂ ਨੇ। ਇੱਥੇ ਮੇਰੇ ਦੇਖਣ 'ਚ ਮੇਰੇ ਕੋਲ ਫਿਰ ਗੱਲ ਉਹੀ ਆ ਗਈ। 15-20 ਸਾਲ ਪਹਿਲਾਂ ਮੇਰੇ ਕੋਲ ਕੇਸ 2-4 ਆਏ ਸੀ, ਉਹਨਾਂ ਦੇ ਵਿੱਚ ਪੁਲਿਸ 'ਤੇ ਹਮਲੇ ਹੋ ਗਏ ਸੀ। ਲੋਕਾਂ ਨੇ, ਪਿੰਡਾਂ ਵਾਲਿਆਂ ਨੇ ਘੇਰ ਕੇ ਪੁਲਿਸ ਕੁੱਟਤੀ ਸੀ ਜੀ। ਉਦੋਂ 307 ਹੀ ਲੱਗੀ ਸੀ। ਉਹ 10-15 ਪੁਲਿਸ ਵਾਲੇ ਸੀ, ਉਹ ਥਾਣੇਦਾਰ ਵੀ ਸ਼ਾਇਦ ਫੌਰਨ ਚਲਾ ਗਿਆ ਹੈ, ਤਾਂ ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਬੰਦਿਆਂ ਸਾਡੇ ਕਲਾਇੰਟ ਨੇ ਕੁੱਟਿਆ ਸੀ। ਐਲੀਗੇਸ਼ਨ ਸਾਡੇ ਕਲਾਇੰਟਾਂ ਦੇ ਅਗੇਂਸਟ ਉਹਨਾਂ ਨੇ ਭਜਾ ਕੇ ਕੁੱਟੇ ਸੀ ਪਿੰਡਾਂ 'ਚ, 307 ਲਾਈ ਸੀ, ਪਰ ਅਪਰੂਵ ਨਹੀਂ ਸੀ ਕਰ ਸਕੇ।
ਸੋ ਪੁਲਿਸ ਦੇ ਉੱਪਰ ਹਮਲਾ ਹੋਇਆ ਹੈ ਤਾਂ ਜਿਹੜੀ ਸੱਟ ਹੈ ਉਹੀ ਪ੍ਰੂਵ ਹੋਊਗੀ, ਚਾਹੇ ਉਹ 307 ਹੈ, ਚਾਹੇ ਉਹ 26 ਹੈ, ਚਾਹੇ 23 24 ਚਾਹੇ 25 ਹੈ, ਉਹ ਤਾਂ ਇਹੀ ਲੱਗਣੀ। 302 ਤਾਂ ਬਣੀ ਨਹੀਂ ਜੀ। ਜੇ ਕਿਸੇ ਦਾ ਸ਼ੋਲਡਰ ਪੱਟਿਆ ਗਿਆ, ਡਰਾਈਵ ਬੱਦੀ ਪਾੜੀ ਗਈ ਹੈ, 353 ਦਾ ਮੰਨਿਆ ਜਾਣਾ, 353 ਆ ਜਾਣੀ ਉਸ ਦੇ ਵਿੱਚ। ਸੋ ਅਸੀਂ ਉਹਨੂੰ ਇੱਕ NSA ਦੇ ਨਾਲ ਲਾ ਦੇਣਾ, ਇਹ ਗੱਲ ਨਹੀਂ ਸੋਭਦੀ। ਜੇ ਤੁਸੀਂ ਬੇਅਦਬੀ ਦੀ ਗੱਲ ਕਰਦੇ ਹੋ ਤਾਂ 295 ਇਹ ਤਾਂ ਫਿਰ ਕਿਸੇ ਨੇ ਬਿਆਨ ਹੀ ਨਹੀਂ ਦਿੱਤੇ ਹੋਣੇ। ਜੇ ਹੋਈ ਹੈ ਤਾਂ ਉਹ ਪ੍ਰੂਵ ਕਿਵੇਂ ਹੋਊਗੀ? ਹੁਣ ਕੁਝ ਲੋਕ ਕਹਿੰਦੇ ਨੇ ਕਿ ਜੀ ਮਹਾਰਾਜ ਦੀ ਬੀੜ ਥਾਣੇ ਚਲੀ ਗਈ ਜਿੱਥੇ ਪਵਿੱਤਰ ਚੀਜ਼ਾਂ ਨਹੀਂ ਪਈਆਂ ਹੁੰਦੀਆਂ। ਗੱਲ ਬਿਲਕੁਲ ਵਾਜਬ ਹੈ, ਪਰ ਬੇਅਦਬੀ ਵੀ ਅਲੱਗ ਤਰ੍ਹਾਂ ਦੀ ਹੁੰਦੀ ਹੈ। ਇੱਕ ਬੇਅਦਬੀ ਤਾਂ ਸੀ ਜਿਹੜਾ ਪ੍ਰੇਮੀਆਂ ਨੇ ਕੀਤੀ ਇੱਥੇ, ਹੁਣ ਦੂਜੀ ਅਸੀਂ ਮਹਾਰਾਜ ਦੀ ਬੀੜ ਗੁਰਦੁਆਰੇ ਤੋਂ ਘਰ ਲੈ ਕੇ ਆਉਣੇ ਆ ਤਾਂ ਗਲੀਆਂ ਦੇ ਵਿੱਚ ਕਈ ਦੁਕਾਨਾਂ ਨੇ, ਉਹ ਬੰਦ, ਸ਼ਟਰ ਭਾਵੇਂ ਬੰਦ ਹੋਣ, ਮੀਟ ਬਣਦਾ ਜੀ। ਚੰਗੀਆਂ ਦੇ ਦੁਕਾਨਾਂ ਸਿਗਰਟਾਂ ਪਈਆਂ ਹੁੰਦੀਆਂ ਨੇ, ਪਰ ਮਹਾਰਾਜ ਦੀ ਬੀੜ ਤਾਂ ਅਸੀਂ ਉੱਥੋਂ ਅੱਗੋਂ ਹੀ ਲੈ ਕੇ ਲੰਘਦੇ ਆ ਨਾ ਜੀ। ਹੁਣ ਇਹ ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਉੱਥੇ ਜਿਹੜੀ ਹੈ ਸੇਵਾ ਦੀ ਘਾਟ ਹੈ ਜੀ। ਬੇਅਦਬੀ ਇੱਕ ਲਫ਼ਜ਼ ਹੋਰ ਹੈ। ਹੁਣ ਜੀ ਉੱਥੇ ਮਹਾਰਾਜ ਦੀ ਭੀੜ ਗਈ, ਉਹ ਗੱਡੀ 'ਚ ਪਈ ਹੈ ਮਹਾਰਾਜ ਦੀ ਭੀੜ, ਉੱਥੇ ਜਾ ਕੇ ਅੰਦਰ ਜਾ ਕੇ ਅੰਮ੍ਰਿਤ ਛਕਾ ਕੇ ਬਾਹਰ ਆ ਗਏ ਨੇ। ਮੈਨੂੰ ਲੱਗਦਾ ਕਿਸੇ ਨੂੰ ਧਾਰਾ ਦੀ ਸਮਝ ਹੀ ਨਹੀਂ ਆਉਂਦੀ, ਧਾਰਾ ਲੱਗਦੀ ਕਿਹੜੀ ਉਸ ਦੀ। ਬਿਲਕੁਲ, ਉਹ ਲੋਕਾਂ ਨੂੰ ਸਮਝ ਨਹੀਂ ਆ ਰਹੀ, ਪੁਲਿਸ ਵਾਲਿਆਂ ਨੂੰ, ਕਿ ਧਾਰਾ ਲਾਈਏ ਤੇ ਲਾਈਏ ਅਸੀਂ ਇਸ ਤੇ ਕੀ ਹੋਣਾ ਜੀ। ਮਹਾਰਾਜ ਦੀ ਭੀੜ ਆ ਗਈ, ਭੀੜ ਲੈ ਕੇ ਵਾਪਸ ਆ ਗਏ, ਉਹ ਗੱਡੀ 'ਚ ਭੀੜ ਹੈ ਮਹਾਰਾਜ ਦੀ। ਉਹਨੂੰ ਨਾ ਤਾਂ ਪੁਲਿਸ ਵਾਲਿਆਂ ਨੇ ਬੇਅਦਬੀ ਕੀਤੀ ਹੈ ਜਿਹੜੀ ਗੱਲ ਕਹਿਣ ਵਾਲੀ ਹੈ, ਨਾ ਹੀ ਇਹਨਾਂ ਨੇ ਬੇਅਦਬੀ ਕੀਤੀ ਹੈ ਮਹਾਰਾਜ ਦੀ। ਉਹ ਤਾਂ ਭੀੜ ਲੈ ਕੇ ਗਏ ਨੇ, ਵਾਪਸ ਆ ਗਏ। ਹਾਂ, ਜਿਹੜੀ ਇਹਨਾਂ ਨੂੰ ਸੱਟਾਂ ਲੱਗਦੀਆਂ ਨੇ, 307 ਲੱਗ ਜੇ ਚਾਹੇ, ਉਹ ਪਰਚਾ ਦਰਜ ਕਰਤਾ, ਗੱਲ ਖਤਮ ਹੋ ਗਈ ਜੀ। ਗੱਲ NSA ਦੀ ਹੈ, ਨੈਸ਼ਨਲ ਸਿਕਿਉਰਿਟੀ ਐਕਟ। ਉਹ ਕਿਉਂ ਲਾਇਆ ਗਿਆ? ਗੁੱਸਾ ਤਾਂ ਉਸ ਚੀਜ਼ ਦਾ ਹੈ। ਫਰੈਂਕਲੀ ਮੈਂ ਤੁਹਾਨੂੰ ਦੱਸਣਾ ਜੀ, ਮੈਨੂੰ ਤਾਂ ਪੂਰਾ ਇਸ ਚੀਜ਼ ਦਾ ਮੰਚ ਹੈ ਕਿ ਯਾਰ ਤੁਸੀਂ ਸਾਨੂੰ ਉਹ ਐਕਟ ਲਿਆ ਕੇ ਦਿੱਲੀ ਨੂੰ ਖੁਸ਼ ਕਰਨ ਲਈ ਦੇਤਾ ਜਿਹੜਾ ਸਾਡੇ ਅੱਗੇ ਪੀੜ੍ਹੀਆਂ ਦਰ ਪੀੜ੍ਹੀਆਂ ਸਾਡੇ ਤੇ ਉਹ ਐਕਟ ਲੱਗਣਾ ਕਰਨਾ। ਸਾਡੇ 117 MLA ਚੁਣੇ, ਜਿਨ੍ਹਾਂ 'ਚ 2 ਬੋਲੇ ਨੇ ਮੇਰੇ ਦੇਖਣ 'ਚ ਜੀ, ਇੱਕ ਖੈਰਾ, ਇੱਕ ਐਲੀਸ਼ਰ ਬੋਲਿਆ, ਤੇ 115 MLA ਕਿੱਥੇ ਗਏ ਜਿਨ੍ਹਾਂ ਨੇ ਪੰਜਾਬ ਦਾ ਪਾਣੀ ਪੀਤਾ ਸੀ। ਹੁਣ ਸਰਦਾਰ ਖੁੱਡੀਆਂ ਨੇ, ਉਹਨਾਂ ਤੇ ਮੈਂ ਬੜੀ ਰਿਸਪੈਕਟ ਕਰਦਾ, ਬੜੇ ਸ਼ਰੀਫ ਜਿਹੇ ਬੰਦੇ ਨੇ ਉਹ, ਪਰ ਉਹਨਾਂ ਦਾ ਫਰਜ਼ ਬਣਦਾ ਸੀ, ਫਰਜ਼ ਇਹ ਬਣਦਾ ਸੀ ਯਾਰ ਜਿਹੜੀਆਂ ਧਾਰਾਂ ਲੱਗਦੀਆਂ ਨੇ ਲੱਗ ਗਈਆਂ, ਗੱਲ ਖਤਮ ਹੈ ਜੀ। ਜੇ ਮੈਂ ਸੱਟ ਮਾਰੀ ਹੈ ਮੇਰੇ ਤੇ ਪਰਚਾ ਦਰਜ ਹੋਣਾ ਹੀ ਹੋਣਾ, ਉਸ ਤੋਂ ਮੈਂ ਡਿਨਾਈ ਕਿਵੇਂ ਕਰੂੰਗਾ? ਗੱਲ NSA ਦੀ ਉਹ ਕਿਉਂ ਲਾਈ ਗਈ? ਆਪਦੇ ਪੰਜਾਬ ਦੇ ਮੁੰਡਿਆਂ ਨੂੰ ਤੁਸੀਂ ਭੱਠੀਆਂ ਸੁੱਟ ਆਏ ਜਾ ਕੇ ਯਾਰ। ਕੀ ਲੱਗਦਾ ਵੀ MLA ਹੋਰਾਂ ਨੂੰ ਪਤਾ, ਜਿਹੜੇ MLA ਸਾਹਿਬ ਅਸੀਂ ਇੱਥੋਂ ਚੁਣ ਕੇ ਤੋਰੇ, ਉਹਨਾਂ ਨੂੰ ਪਤਾ ਹੈਗਾ ਵੀ NSA ਇੰਨੀ ਖਤਰਨਾਕ ਧਾਰਾ ਜੀ? ਪਤਾ ਸਾਰਾ ਹੈ, ਇੱਕ ਲਫ਼ਜ਼ ਨਹੀਂ ਬੋਲੇ। ਇਹੀ ਕਿਸੇ ਹੋਰ ਮੇਰੇ ਖਿਆਲ ਪਾਰਟੀ ਨੇ ਲਾਈ ਹੁੰਦੀ ਤੇ ਸੜਕਾਂ ਤੇ ਕੱਪੜੇ ਪਾੜਨੇ ਜਾ ਕੇ ਇਹਨਾਂ ਨੇ। ਪ੍ਰਤਾਪ ਸਿੰਘ ਬਾਜਵਾ ਹੋਰੇ ਵੀ ਕਹਿੰਦੇ ਨਜ਼ਰ ਆਏ ਨੇ, ਪ੍ਰੈਸ ਕਾਨਫਰੰਸ ਕਰੀ ਨੇ, ਉਹ ਕਹਿੰਦੇ ਨੇ ਕਿ ਅਸੀਂ ਪੰਜਾਬ ਸਰਕਾਰ ਦੇ ਨਾਲ ਚਟਾਨ ਵਾਂਗ ਖੜਾਂਗੇ ਜੇਕਰ ਕੋਈ ਪੰਜਾਬ ਦਾ ਮਾਹੌਲ ਖਰਾਬ ਕਰੂ। ਬਿਲਕੁਲ ਗੱਲ ਵਾਜਬ ਹੈ। ਉਹਨਾਂ ਦੀ ਸਰਕਾਰ ਨੇ 25,000 ਫੇਕ ਐਨਕਾਊਂਟਰ ਕੀਤਾ। ਉਹਨਾਂ ਨੇ ਤਾਂ ਮੇਰੇ ਦੇਖਣ 'ਚ ਜਦੋਂ ਜਥੇਦਾਰ ਉਦੋਂ ਪਹਿਲਾਂ ਸੀ, ਉਦੋਂ ਵੀ ਆਪਾਂ ਸੈਂਟਰ 'ਚ ਕਾਂਗਰਸ ਦੀ ਗਵਰਨਮੈਂਟ ਸੀ, ਜਥੇਦਾਰ ਕੌਂਕੇ ਸੀ ਜਿਨ੍ਹਾਂ ਨੂੰ ਕੋ ਕੇ ਮਾਰਿਆ ਗਿਆ ਹੈ। ਉਹਨਾਂ ਦੇ ਰਾਜ ਦੇ ਅੰਦਰ ਤਾਂ ਕਾਂਗਰਸ ਦੀ ਗਵਰਨਮੈਂਟ ਸੀ। ਸੈਂਟਰ ਦੇ ਵਿੱਚ ਜਦੋਂ ਅਕਾਲ ਤਖਤ ਸਾਹਿਬ ਨੂੰ ਜਿੱਥੇ 6ਵੇਂ ਪਾਤਸ਼ਾਹ ਨੇ ਬਣਾਇਆ ਸੀ, ਉਹਦੇ ਤੇ ਬੰਬ ਸੁੱਟੇ ਗਏ ਸੀ। ਉਹ ਤਾਂ ਇੱਕ ਕੰਪਨੀ ਅਲੱਗ ਹੈ ਨਾ ਜੀ। ਉਹ ਤਾਂ ਕਿਤੇ ਵੀ ਨਹੀਂ ਕਹਿੰਦੇ ਕਿ ਬੰਦੇ ਕਤਲ ਕਿਉਂ ਹੁੰਦੇ ਨੇ, ਸਿੱਖ ਕਤਲ ਕਿਉਂ ਹੁੰਦੇ ਨੇ, ਗੁਰਦੁਆਰਿਆਂ ਤੇ ਹਮਲੇ ਕਿਉਂ ਹੁੰਦੇ ਨੇ। ਜਦੋਂ ਪ੍ਰਤਾਪ ਸਿੰਘ ਕੈਰੋ ਸੀ, ਸਿੱਖਾਂ ਨੂੰ ਬੜਾ ਮਾਰਿਆ ਕੁੱਟਿਆ ਗਿਆ ਸੀ, ਉਦੋਂ ਪੰਜਾਬੀ ਸੂਬਾ ਕਿਉਂ ਮੰਗਦੇ? 1961 'ਚ ਵੀ ਹਮਲੇ ਹੋਏ ਸੀ ਗੁਰਦੁਆਰਿਆਂ ਦੇ ਉੱਪਰ। ਉਹ ਤਾਂ ਉਹਨਾਂ ਦੀ ਸੋਚ ਹੈ, ਉਹ ਤਾਂ ਨਾਲ ਹੀ ਰਹਿਣੀ। ਕਾਂਗਰਸ ਦੇ ਵਿੱਚੋਂ ਮੈਂ ਸੁਖਪਾਲ ਸਿੰਘ ਖਹਿਰੇ ਦਾ ਨਾਂ ਕਿਉਂ ਲੈ ਰਿਹਾ? ਕਿਤੇ ਨਾ ਕਿਤੇ ਆਦਮੀ ਦਾ ਨਾ ਜਿਹੜਾ ਪਿਛੋਕੜ ਹੁੰਦਾ ਉਹ ਸਾਥ ਦਿੰਦਾ ਹੈ। ਸੁਖਪਾਲ ਸਿੰਘ ਖਹਿਰੇ ਦੇ ਜਿਹੜੇ ਫਾਦਰ ਸੀ ਉਹ ਸਿੱਖ ਮਾਈਂਡਡ ਸੀ, ਤੇ ਫਿਰ ਔਲਾਦ 'ਚ ਤਾਂ ਫਰਕ ਆਉਣਾ ਹੀ ਹੈ ਨਾ ਜੀ ਉਹ ਜੀ। ਸੋ ਉਹ ਸੁਖਪਾਲ ਖਹਿਰੇ ਦਾ ਬੋਲਣਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ। ਦੇਖੋ ਇਹੋ ਜਿਹੇ ਲੀਡਰ ਬੋਲਣਗੇ ਤਾਂ ਸਾਡਾ ਫਾਇਦਾ ਕਰਨਗੇ। ਹੁਣ ਤੁਸੀਂ ਕਰਨਾਟਕਾ ਦੇ ਤਾਮਿਲ ਦੇ ਲੀਡਰ ਲਾਓ, ਉਹ ਆਪਦੇ ਲੋਕਾਂ ਦੇ ਉਲਟ ਨਹੀਂ ਬੋਲਦੇ, ਆਪਦੀ ਸਟੇਟ ਦੇ ਉਲਟ ਨਹੀਂ ਬੋਲਦੇ। ਇਹ ਆਪਦੇ ਲੋਕਾਂ ਦੇ, ਆਪਦੀ ਕੌਮ ਦੇ ਉਲਟ ਬੋਲਦੇ ਨੇ, ਹਮੇਸ਼ਾ ਹੀ ਬੋਲਦੇ ਨੇ ਕਾਂਗਰਸ ਤਾਂ। ਤੇ ਮੈਂ ਤੁਹਾਨੂੰ ਕਹਿ ਕੇ ਹਟਿਆ, ਇਹਨਾਂ 'ਚ 115 'ਚ ਕੋਈ ਬੋਲਿਆ ਹੀ ਨਹੀਂ, 92 ਤਾਂ ਬਿਲਕੁਲ ਹੀ ਨਹੀਂ ਬੋਲੇ। ਇੱਕ ਇਹਨਾਂ ਦਾ ਲੀਡਰ ਹੋਰ ਸੀ ਜਿਹੜਾ ਕਹਿੰਦਾ ਹੁੰਦਾ ਸੀ ਬੇਅਦਬੀ ਕਾਂਡ ਤੇ ਬੋਲਦਾ ਸੀ ਹਮੇਸ਼ਾ, ਪਰ ਉਹ 4-5 ਦਿਨ ਹੋ ਗਏ ਨੇ ਉਹ ਲੀਡਰ ਨੇ ਤਾਂ ਬੋਲਿਆ ਨਹੀਂ MLA ਜੀ। ਉਹ ਇੰਟੈਲੀਜੈਂਟ ਵੀ ਹੈ, ਉਹਨੂੰ ਪਤਾ ਵੀ ਸੀ, ਪਰ NSA ਤੇ ਕਿਉਂ ਨਹੀਂ ਬੋਲਿਆ? ਕੌਣ ਸੀ ਉਹ? ਇਹਨਾਂ ਦੇ ਇਹੀ ਲੀਡਰ ਅੰਮ੍ਰਿਤਸਰ ਤੋਂ ਹੀ, ਆਪਾਂ ਨਾਂ ਕੀ ਲੈਣਾ।
ਕਿਉਂ ਨਹੀਂ ਬੋਲਦਾ? ਉਹ ਤਾਂ ਇੰਟੈਲੀਜੈਂਟ ਬੰਦਾ, ਨੂੰ ਤਾਂ ਪਤਾ ਐਨਐਸਏ ਨਹੀਂ ਬਣਨੀ ਚਾਹੀਦੀ, ਸਾਰਾ ਪਤਾ ਹੈ। ਜਿਹੜੀ ਧਾਰਾ 307 ਬਣਨੀ ਉਹ ਗੱਲ ਅੱਡ ਹੈ। ਐਨਐਸਏ ਤੇ ਕਿਉਂ ਨਹੀਂ ਬੋਲੇ ਜੀ? ਤੁਸੀਂ ਪੰਜਾਬ ਦੇ ਹਮਦਰਦ ਬਣਦੇ ਹੋ, ਤੁਸੀਂ ਕਹਿੰਦੇ ਹੋ ਪੰਜਾਬ ਮੇਰਾ ਹੈ, ਤੁਸੀਂ ਕਹਿੰਦੇ ਹੋ ਸਿੱਖ ਤੁਹਾਡੇ ਨੇ। ਉਹ ਸਿੱਖ ਤਾਂ ਐਡੇ ਭਲੇ ਮਾਨਸ ਨੇ, ਤੁਹਾਨੂੰ ਅਸੀਂ ਮੈਡਲ ਤੇ ਮੈਡਲ ਦਿੱਤੀ ਜਾਂਦੇ ਯਾਰ ਜੀ। ਅਸੀਂ ਤਾਂ ਕਿਤੇ ਤੁਹਾਨੂੰ ਪਿੱਛੇ ਹੀ ਨਹੀਂ ਰੱਖਿਆ। ਅਸੀਂ ਤਾਂ ਅੱਜ ਤੱਕ ਕਿਹਾ ਹੀ ਨਹੀਂ ਤੂੰ ਕਿਹੜੀ ਸਟੇਟ 'ਚੋਂ ਆਇਆ, ਕਿਹੜੀ 'ਚ ਰਹਿਣਾ ਤੂੰ। ਬਿਲਕੁਲ। ਅੱਜ ਤੱਕ ਕਸਰ ਨਹੀਂ ਛੱਡੇ ਸਾਡੇ ਸਿੱਖਾਂ ਨੇ। ਤਾਂ ਅੱਜ ਜਿਹੜੇ ਬੰਦਿਆਂ ਨੇ ਸਨਮਾਨਿਤ ਕੀਤਾ, ਉਹ ਸਵਾਲ ਕਿਤੇ ਮੋਬਾਈਲ ਕੀਤਾ ਉਹਨਾਂ ਨੇ ਇੱਕ ਵਾਰੀ? ਜਿਹੜੇ ਜਥੇਦਾਰ ਤੁਹਾਡੇ ਮੈਡਲ ਦੇ ਕੇ ਆਏ ਸੀ, ਉਹਨਾਂ ਨੇ ਮੋਬਾਈਲ ਕੀਤਾ ਕਿ ਇਹ ਭਾਈ ਸਾਹਿਬ ਤੁਸੀਂ ਬੋਲਦੇ ਕਿਉਂ ਨਹੀਂ? ਐਨਐਸਏ ਲੱਗੀ ਆ, ਗਲਤ ਹੈ। ਇੱਕ ਬੰਦੇ ਨੇ ਤੁਸੀਂ ਘੇਰਾ ਹੀ ਪਾਇਆ, ਗੱਡੀਆਂ ਪਿੱਛੇ ਅਹੀਂ ਲਾਈਆਂ ਨੇ ਕਿ ਜਿਵੇਂ ਉਹ ਬਹੁਤ ਵੱਡਾ ਕ੍ਰਿਮੀਨਲ ਬੰਦਾ ਹੋਵੇ। ਉਸ ਬੰਦੇ ਦੀ ਬੈਕਗਰਾਉਂਡ ਕੀ ਦੱਸਦੇ ਹੋ ਤੁਸੀਂ ਮੈਨੂੰ? ਜੀ। ਕਿਹੜਾ ਪਰਚਾ ਦਰਜ ਹੈ? ਕੋਈ 302 ਦਾ, ਕੋਈ ਡਕੈਤੀ ਦਾ, ਕੋਈ ਫਰੌਤੀ ਦਾ, ਕੋਈ ਦੂਜੀ ਕੌਮ ਤੇ ਹਮਲਾ ਕਰਨ ਦਾ, ਦੱਸੋ ਨਾ ਕਾਹਦਾ ਹੈ? 307 ਲਾਉਂਗੇ, 353 ਬਣੇਗੀ। ਤੇ ਕੀ 307 ਤੇ 353 ਦੇ ਜਿਹੜੇ ਮੁਲਜ਼ਮ ਹੁੰਦੇ ਨੇ ਪੰਜਾਬ ਦੇ ਅੰਦਰ, ਉਹਨਾਂ ਤੇ ਆਪਾਂ 50,000 ਜਾਂ 20,000 ਫੌਜ ਲੈ ਕੇ ਫੜਦੇ ਆਪਾਂ ਉਹਨਾਂ ਨੂੰ? ਕੀ ਆਪਾਂ ਸਾਰੇ ਪੰਜਾਬ ਨੂੰ ਆਪਾਂ ਅੰਦਰ ਕਰ ਦਿੰਦੇ ਆ, ਯੂਥ ਨੂੰ, ਬੱਚਿਆਂ ਨੂੰ? ਹੁਣ ਦੱਸੋ, ਜਿਹੜਾ 20-21 ਸਾਲ ਦਾ ਮੁੰਡਾ 57 'ਚ ਅੰਦਰ ਰਹਿ ਕੇ ਆਇਆ ਹੈ, ਸਰਦਾਰ ਭਗਵੰਤ ਸਿੰਘ ਮਾਨ, ਇਹ ਆਪਣੀ ਦੇਣ ਹੋ ਗਈ ਹੁਣ। ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਰੱਖਤਾ ਯਾਰ। ਕਹਿੰਦੇ ਕਿ ਜਿਹੜੇ ਬੱਚੇ ਨੇ ਪੜ੍ਹਨ ਦਾ ਟਾਈਮ ਸੀ, ਤੂੰ ਉਹਨੂੰ ਠਾਣਾ ਤੇ ਜੇਲ੍ਹਾਂ ਵਿਖਾਤੀਆਂ। ਕਹਿੰਦੇ ਕਿ ਅਸੀਂ ਤਾਂ ਕਿਹਾ ਸੀਗਾ ਕਿ ਭਾਈ ਅਮਰਤਪਾਲ ਸਿੰਘ ਦਾ ਸਾਥ ਨਾ ਦਿਓ, ਜਿਹੜਾ ਸਾਥ ਦੇਊਗਾ ਪੁਲਿਸ ਨੇ ਪਹਿਲਾਂ ਹੀ ਅਲਰਟ ਕਰਿਆ ਸੀ ਕਿ ਉਸ ਨੂੰ ਅਸੀਂ ਕੋਈ ਬਣਦੀ ਕਾਰਵਾਈ। ਕਿੰਨੇ ਦਿਨ ਪਹਿਲਾਂ ਕਿਹਾ ਸੀ? 15 ਦਿਨ ਪਹਿਲਾਂ ਤਾਂ ਸਿਕਿਉਰਿਟੀ ਦੇ ਰਿਹਾ ਤੁਸੀਂ ਅਮਰਤਪਾਲ ਨੂੰ, ਕਿ ਅਮਰਤਪਾਲ ਨੂੰ ਸਿਕਿਉਰਿਟੀ ਦੇਣੀ ਤੇ ਹਮਲਾ ਹੋ ਜਾਊਗਾ। 15 ਦਿਨ ਪਹਿਲਾਂ ਤਾਂ ਤੁਹਾਨੂੰ ਉਹ ਬੜਾ ਵਧੀਆ ਲੱਗ ਰਿਹਾ ਤੇ 15 ਦਿਨਾਂ ਦੇ ਵਿੱਚ ਕੀ ਟੈਂਕ ਲੈ ਕੇ ਆ ਗਿਆ ਪੰਜਾਬ ਦੇ ਅੰਦਰ ਯਾਰ? ਬੰਦਾ ਤਾਂ ਉਹੀ ਹੈ, ਸਾਹਮਣੇ ਤੁਰਦਾ ਉਹ। ਗੱਲ ਹੁਣ ਉਸ ਦੀ ਨਹੀਂ, ਗੱਲ ਹੈ ਜਿਹੜੇ 20-21 ਸਾਲ ਦੇ ਮੁੰਡੇ ਅੰਦਰ ਬਾਏ ਸੀ। ਕਿਉਂ ਬਾਏ ਸੀ? ਕਿ ਉਹ ਕਿਹੋ ਜਿਹੇ ਸੀ? ਉਹਨਾਂ ਦੀ +1 +2 ਵਾਲੇ ਬੱਚੇ ਸੀ ਉਹ ਜੀ। ਉਹ ਕੀ ਕਹਿਣ ਕਰਕੇ ਫਿਊਚਰ ਜਾ ਕੇ ਜੇਲ੍ਹ 'ਚ ਰਹਿ ਕੇ ਆਏ ਸੀ ਯਾਰ। ਲਿਸਟਾਂ ਉਹਨਾਂ ਦੀਆਂ ਬਣ ਚੁੱਕੀਆਂ ਨੇ। ਮੈਂ ਫਿਰ ਇਹ ਗੱਲ ਕਰੂੰਗਾ, ਰਾਜ ਸਦਾ ਨਹੀਂ ਰਹਿੰਦੇ ਹੁੰਦੇ। ਐਮਐਲਏ ਜਿੰਨੇ ਬੈਠੇ ਨੇ ਮੂੰਹ ਬੰਦ ਕਰਕੇ ਬੈਠੇ ਹੋ। ਰੱਬ ਦਾ ਵਾਸਤਾ, ਆ ਤਾਂ ਪਹਿਲਾਂ ਵੀ ਸਾਡੇ ਕੋਲ ਹੈਗੇ ਸੀ ਜੀ। ਉਹ ਸਾਡੇ ਕੋਲ ਪਹਿਲਾਂ ਹੀ ਹੈਗੇ ਸੀ, ਬੇਅਦਬੀ ਕਰਾਉਣ ਵਾਲੇ ਤੇ ਸਾਰੇ ਕਰਨ ਵਾਲੇ ਪਹਿਲਾਂ ਵੀ ਲੀਡਰ ਹੈਗੇ ਸੀ। ਬਿਲਕੁਲ। 25,000 ਫੇਕ ਐਨਕਾਊਂਟਰ ਕਰਨ ਵਾਲੇ ਵੀ ਸਾਡੇ ਕੋਲ ਲੀਡਰ ਹੈਗੇ ਸੀ। ਘਾਟ ਤਾਂ ਇੱਕ ਰਹਿ ਗਈ ਸੀ, ਪੰਜਾਬ ਤੋਂ ਬਾਹਰ ਜੇਲ੍ਹਾਂ 'ਚ ਭੇਜਣ, ਉਹ ਤੁਸੀਂ ਪੂਰੀ ਕਰਤੀ ਜੀ। ਦੇਖੋ, ਕੋਈ ਬੰਦਾ ਕਿਸੇ ਤੋਂ ਝੁਕੇਗਾ, ਪਰ ਅਸੀਂ ਤਾਂ ਆਪਦੀ ਕੌਮ ਲਈ ਬੋਲਣਾ। ਠੀਕ ਆ, ਤੁਹਾਡੇ 'ਚ ਜ਼ੋਰ ਹੈਗਾ, ਵੱਧ ਤੋਂ ਵੱਧ ਤੁਸੀਂ ਮਰਾ ਸਕਦੇ ਹੋ। ਇਹੀ ਹੈ ਨਾ, ਅੱਜ ਸਾਨੂੰ ਮਾਰੋਗੇ, ਕੱਲ੍ਹ ਕੋਈ ਹੋਰ ਉੱਠ ਕੇ ਆ ਜਾਏਗਾ। ਬਿਲਕੁਲ। ਇਹ ਗੱਲਾਂ ਨਹੀਂ ਰੁਕਣੀਆਂ, ਗੱਲਾਂ ਨਹੀਂ ਖਤਮ ਹੋਣੀਆਂ। ਇਹ ਸਵਾਲ ਤੁਹਾਨੂੰ ਸਦਾ ਤੁਹਾਡੇ ਮੂੰਹ ਤੇ ਰਹਿਣਾ, ਆਮ ਆਦਮੀ ਵਾਲਿਓ ਜੀ। ਹੁਣ ਤੁਸੀਂ ਵੀ ਦੂਜਿਆਂ ਕੋਲ ਤੁਰ ਫਿਰ ਨਹੀਂ ਸਕਣਾ। ਤੁਸੀਂ ਕਿਹੜੇ ਮੂੰਹ ਨਾਲ ਪੰਜਾਬ 'ਚ ਆ ਕੇ ਗੱਲ ਕਰੋਗੇ? ਕਿਹੜੇ ਮੂੰਹ ਨਾਲ ਕਹੋ ਕਰੋਗੇ ਕਿ ਸਿੱਖ ਸਾਡੇ? ਫਿਰ ਕਹਿੰਦੇ ਹੋ ਤੁਸੀਂ ਸਟਾਰਟਿੰਗ ਲਫ਼ਜ਼ ਕਿਹਾ ਸੀ ਕਿ ਖਾਲਿਸਤਾਨ ਕੀ ਹੈ। ਹੁਣ ਇਸ ਦਾ ਜਵਾਬ ਸਵਾਲ ਤੁਸੀਂ ਆਪ ਹੀ ਦੇ ਲਓ ਜੀ ਕਿ 20 ਸਾਲ ਦੇ 18 ਸਾਲ ਦੇ ਸਿੱਖ ਮੁੰਡੇ ਤੁਸੀਂ ਜੇਲ੍ਹਾਂ 'ਚ 5 10 ਦਿਨ ਭਾਈ ਰੱਖੇ ਯਾਰ। ਮੈਨੂੰ ਇਹ ਦੱਸ ਦਿਓ, ਦਾ ਫਿਊਚਰ ਕੈਰੀਅਰ ਕੀ ਸੀ? ਕਿਹੜੇ ਟੀਚਰਾਂ ਦੀ ਸਿੰਗਾਪੁਰ ਤੁਸੀਂ ਟੀਚਰ ਭੇਜੇ ਸੀ? ਸਿੰਗਾਪੁਰ ਤੋਂ ਟੀਚਰ ਤਾਂ ਸਿਖਾਲੇ ਤੇ ਜਿਹਨਾਂ ਨੂੰ ਅੱਗੇ ਪੜ੍ਹਾਉਣਾ ਸੀ ਉਹ ਤੁਸੀਂ ਜੇਲ੍ਹਾਂ 'ਚ ਸੁੱਟਦੇ। ਟੀਚਰ ਸਿੰਗਾਪੁਰ ਭੇਜਤੇ ਤੇ ਜਵਾਕ ਜਿਹੜੇ ਨੇ ਉਹ ਜੇਲ੍ਹ ਭੇਜਤੇ। ਵਾਹ ਹੋਏ ਆਮ ਆਦਮੀ ਪਾਰਟੀ ਵਾਲੇ। ਜੀ ਬਿਲਕੁਲ। ਤਾਂ ਅਸੀਂ ਅੱਜ ਜਿਹੜੀ ਮੁਲਾਕਾਤ ਆ ਇਹ ਸਪੈਸ਼ਲ ਕੀਤੀ ਆ ਕਿਉਂਕਿ ਸ਼ਾਇਦ 18 ਤਰੀਕ ਤੋਂ ਬਾਅਦ ਇਹ ਪਹਿਲੀ ਮੁਲਾਕਾਤ ਹੋਣੀ ਹੈ ਜਿਹੜੀ ਕਿ ਅਮਰਤਪਾਲ ਸਿੰਘ ਤੇ ਵਿਚਾਰ ਚਰਚਾ ਹੋਈ ਆ। ਤੇ ਦੂਸਰੀ ਫਰੀਦਕੋਟ ਦੇ ਵਿੱਚ ਅੱਜ ਬਾਦਲਾਂ ਦੇ ਵੱਲੋਂ ਜਿਹੜਾ ਕਿ ਇੱਕ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਵੱਡਾ ਇਕੱਠ ਕਰਿਆ ਗਿਆ, ਉਸ ਦੇ ਉੱਪਰ ਗੱਲਬਾਤ ਹੋਈ ਆ, ਵਿਚਾਰ ਚਰਚਾ ਹੋਈ ਆ। ਤਾਂ ਅਜਿਹੀ ਵਿਚਾਰ ਚਰਚਾ ਸਮੇਂ-ਸਮੇਂ 'ਤੇ ਹੁੰਦੀ ਰਹੂਗੀ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਆ ਗਏ ਨਿਊਜ਼ ਹੈ ਨਹੀਂ। ਖਾਰਾ ਸਾਹਿਬ, ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ ਕਿੱਥੇ ਖੜਾ ਦੇਖਦੇ ਹੋ, ਕਿਵੇਂ ਦੇਖਦੇ ਹੋ? और अब पंजाब से बड़ी खबर। दरअसल पंजाब पुलिस ने इन अ मैसिव एम्बैरेसमेंट पंजाब पुलिस एंड गवर्नमेंट सेपरेटिस्ट और अमृतपाल से जुड़ी इस वक्त की बड़ी अपडेट सामने आ रही है। सूत्रों के मुताबिक खबर यह है कि भगोड़ा अमृतपाल विक्टिम
ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਆ, ਪਰ ਜਦੋਂ ਕਿ ਬਣਦਾ ਨਹੀਂ ਸੀ ਉਹ ਖਤਰਨਾਕ ਬਣਦਾ ਨਹੀਂ ਨਾ ਹੀ ਪੰਜਾਬ ਦਾ ਮਾਹੌਲ ਖਤਰਨਾਕ ਹੈ। ਤੇ ਪੰਜਾਬ ਨੂੰ ਬਰਬਾਦ ਵਿਖਾਉਣ ਵਾਲਾ ਕੌਣ ਹੈ? ਇਹਦਾ ਕਾਰਨ ਕੀ ਮੰਨਦੇ? 307 ਲੱਗ ਜਾਣੀ। 307 ਤਾਂ ਸਾਨੂੰ ਦੇਣ ਲੱਗ ਗਏ ਨੇ ਪ੍ਰਸ਼ਾਦ ਆਕੂਏ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ। ਡੈਫੀਨੇਸ਼ਨ ਹੈ ਅਟੈਂਪਟ ਟੂ ਮਰਡਰ। ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ। ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ, ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ, ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ। ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫੇਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ, ਫੇਰ ਕੀ ਹੋਇਆ ਜੇ ਰਾਮ ਰੀਤ ਦੀ ਸਪੋਰਟ ਕਰਤੀ। ਇਹ ਤਾਂ ਉਹ ਸਿੱਖ ਸੀ। ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ ਕਿ ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50,000 ਬੰਦਾ ਲੈ ਕੇ ਚੱਲਦੇ ਹੋ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋਲਿਆ ਗਿਆ, ਉਹ ਬੇਅਦਬੀ ਕੀਤੀ ਗਈ ਜਿਹੜੀ ਐ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ। ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ। ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦਾ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ। NSA ਐਕਟ ਦਾ ਮਤਲਬ ਕੀ ਆ? ਅਕਾਲੀ ਦਲ ਨੂੰ ਕੋਸਦੇ ਆ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ। ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ, ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਦਾ ਕਿ ਅਸੀਂ ਪਿੱਛੇ ਨਹੀਂ ਰਹੇ। ਪਰ ਆਹ ਨਹੀਂ ਸੀ ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬੰਦੀ NSA ਕਿਉਂ ਲਵਾਣੀ? AKF ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ, AKF ਉਸ ਦੇ ਘਰ ਦੇ ਮੂਹਰੇ ਲਿਖਿਆ ਮਿਲਿਆਗਾ। ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ, ਕਹਿੰਦੇ ਕਿ ਅਮਰਪਾਲ ਸਿੰਘ ਤਾਂ ਭਗੌੜਾ ਗਾ, ਕਹਿੰਦੇ ਪਰ ਉਸਦੇ ਸਾਥੀ ਜਿਹੜੇ ਉਹ ਚੱਕੇ ਜਾ ਰਹੇ ਨੇ। ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ। ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਗਾ, ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲਾਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? 84 ਤੋਂ ਬਾਅਦ ਚ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ। ਉਹ 1955 ਚ ਹਮਲਾ ਹੋ ਜਾਂਦਾ। ਉਸ ਤੋਂ ਬਾਅਦ ਗੁਰਦੁਆਰਿਆਂ ਤੇ ਲਗਾਤਾਰ ਹਮਲੇ ਹੋ ਰਹੇ। ਸਿੱਖ ਕਰੇ ਤੇ ਕੀ ਕਰੇ? ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ ਸਾਡੇ ਉਲਟ ਬੋਲਿਆ ਜਾ ਕਿ ਕੁਝ ਬੰਦੇ ਨੇ ਜੀ ਉਹਨਾਂ ਦੇ ISI ਨਾਲ ਸੰਬੰਧ। ਤੁਹਾਡੇ ਸੰਬੰਧ ਹੈਗੇ ਨੇ ਜਿਵੇਂ ਉਹ ਬੋਲਦੇ ਨੇ? ਸਾਡੇ ਸੰਬੰਧ ਤਾਂ ਜਿਹੜੇ ਆ, ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ? ਸਾਡੇ ਤਾਂ ਆਪਦੇ ਬੜੇ ਮਾੜੇ ਮਾੜੇ। ਲੈ ਮੈਂ ਲਗਾਤਾਰ ਬੋਲੀ ਜਾਵਾਂਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣਗੇ। ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ, ਉਹ ਸਾਰੇ ਬੰਦੇ ਬਰੀ। ਅੰਮ੍ਰਿਤਪਾਲ ਸਿੰਘ ਦੀਆਂ ਲੋਕੇਸ਼ਨਾਂ ਵਾਇਰਲ ਹੋ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ। ਗੱਲ NSA ਨੈਸ਼ਨਲ ਸਿਕਿਉਰਿਟੀ ਐਕਟ, ਉਹ ਕਿਉਂ ਲਾਇਆ ਗਿਆ? ਗੁੱਸਾ ਤਾਂ ਉਸ ਚੀਜ਼ ਦਾ। ਫਰੈਂਕਲੀ ਮੈਂ ਤੁਹਾਨੂੰ ਦੱਸਦਾ, ਮੈਨੂੰ ਤਾਂ ਪੂਰਾ ਇਸ ਚੀਜ਼ ਦਾ ਮਨ ਚ। ਹੁਣ ਦੱਸੋ, ਜਿਹੜਾ 20-21 ਸਾਲ ਦਾ ਮੁੰਡਾ 57 ਚ ਅੰਦਰ ਰਹਿ ਕੇ ਆਇਆ ਹੈ, ਸਰਦਾਰ ਭਗਵੰਤ ਸਿੰਘ ਮਾਨ, ਇਹ ਆਪਣੀ ਦੇਣ ਹੋ ਗਈ ਹੋਣਾ। ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਰੱਖ। ਸੋ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ ਸਵਾਗਤ ਕਰਦਾ। ਤਾਂ ਅੱਜ ਪੰਜਾਬ ਦਾ ਮਾਹੌਲ ਕੀ ਆ, ਪੰਜਾਬ ਦੇ ਵਿੱਚ ਵਰਤਾਂਤ ਕੀ ਸਿਰਜਿਆ ਜਾ ਰਿਹਾ। ਤਾਂ ਪੰਜਾਬ ਦੇ ਬੇਸ਼ੱਕ ਅਸੀਂ ਸੋਸ਼ਲ ਮੀਡੀਆ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਵੱਡੇ ਅਦਾਰਿਆਂ ਦੀ ਗੱਲ ਕਰ ਲਈਏ, ਬੇਸ਼ੱਕ ਅਸੀਂ ਪੰਜਾਬ ਪੁਲਿਸ ਦੀ ਗੱਲ ਕਰ ਲਈਏ, ਜਾਂ ਬੇਸ਼ੱਕ ਅਸੀਂ ਰਾਜਨੀਤਿਕ ਧਿਰਾਂ ਦੀ ਗੱਲ ਕਰ ਲਈਏ, ਤਾਂ ਹਰ ਪਾਸੇ ਚਰਚਾ ਇੱਕੋ ਆ, ਹਰ ਇੱਕ ਦੇ ਬੁੱਲਾਂ 'ਤੇ ਨਾਮ ਇੱਕੋ ਆ ਕਿ ਅਮਰਤਪਾਲ ਸਿੰਘ ਆਖਰ ਹੈ ਕਿੱਥੇ। ਤਾਂ ਦੂਸਰੇ ਪਾਸੇ ਜੇਕਰ ਅਸੀਂ ਗੱਲ ਕਰਦੇ ਹਾਂ ਅੱਜ ਦੀ, ਤਾਂ ਅੱਜ ਫਰੀਦਕੋਟ ਦੇ ਵਿੱਚ ਇੱਕ
ਇਕੱਠ ਹੁੰਦਾ, ਵੱਡਾ ਇਕੱਠ ਹੁੰਦਾ, ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਵੱਲੋਂ ਕੀਤਾ ਜਾਂਦਾ, ਤਾਂ ਉਸ ਫਰੀਦਕੋਟ ਦੇ ਵਿੱਚ ਜਿਹੜਾ ਇਕੱਠ ਹੁੰਦਾ ਉਸ ਦਾ ਕਾਰਨ ਕੀ ਸੀ? ਤਾਂ ਸਾਡੇ ਨਾਲ ਇਹਨਾਂ ਸਾਰੇ ਮੁੱਦਿਆਂ ਦੇ ਉੱਪਰ ਐਡਵੋਕੇਟ ਹਰਪਾਲ ਸਿੰਘ ਖਾਰਾ ਮੌਜੂਦ ਨੇ। ਅਸੀਂ ਪਹਿਲਾਂ ਸਵਾਗਤ ਕਰਾਂਗੇ ਇੰਡੋਜ਼ ਟੀਵੀ ਤੇ ਜੀ। ਬਹੁਤ ਬਹੁਤ ਸਵਾਗਤ ਹੈ ਇੰਡੋਜ਼ ਟੀਵੀ। ਸਤਿ ਸ੍ਰੀ ਅਕਾਲ ਜੀ। ਖਾਰਾ ਸਾਹਿਬ, ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ ਕਿੱਥੇ ਖੜਾ ਦੇਖਦੇ ਹੋ, ਕਿਵੇਂ ਦੇਖਦੇ ਹੋ? ਦੇਖੋ ਜੀ, ਪੰਜਾਬ ਦਾ ਮਾਹੌਲ ਹੈ ਜਿਹੜਾ ਉਹ ਇੱਕ ਐਡਾ ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਹਾਂ, ਪਰ ਜਦ ਕਿ ਬਣਦਾ ਨਹੀਂ ਸੀ ਉਹ ਖਤਰਨਾਕ ਬਣਦਾ ਨਹੀਂ, ਨਾ ਹੀ ਪੰਜਾਬ ਦਾ ਮਾਹੌਲ ਖਤਰਨਾਕ ਹੈ। ਇਹਨੂੰ ਕੌਣ ਦਿਖਾ ਰਿਹਾ ਵਰਲਡ ਦੇ ਵਿੱਚ ਜੀ? ਦੁਨੀਆ ਦੇ ਉੱਪਰ ਜੇ ਕਿਤੇ ਕੋਈ ਮੋਬਾਈਲ ਆਉਂਦਾ ਤਾਂ ਇੱਕੋ ਮੋਬਾਈਲ ਆਉਂਦਾ ਕਿ ਪੰਜਾਬ 'ਚ ਤਾਂ ਅੱਗ ਲੱਗੀ ਹੋਈ ਹੈ। ਤੇ ਪੰਜਾਬ ਨੂੰ ਬਰਬਾਦ ਵਿਖਾਉਣ ਵਾਲਾ ਕੌਣ ਹੈ? ਪੰਜਾਬ ਦੀ ਬਰਬਾਦੀ ਵਿਖਾ ਕੇ ਫਾਇਦਾ ਕਿਹਨੂੰ ਹੈ? ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਪੰਜਾਬ ਨੂੰ ਨਿਸ਼ਾਨੇ ਤੇ ਕੌਣ ਬਣਾ ਰਿਹਾ ਹੈ। ਤੇ ਹਰ ਵਾਰ ਪਿਛਲੇ 75 ਸਾਲਾਂ 'ਚ ਇਹੀ ਹੋਇਆ ਹੈ। ਜਦ ਵੀ ਕਿਸੇ ਨੇ ਵੋਟ ਲੈਣੀ ਹੈ ਸੈਂਟਰ ਦੇ ਅੰਦਰ ਤਾਂ ਇੱਕ ਲਫ਼ਜ਼ ਆਉਂਦਾ ਕਿ ਪੰਜਾਬ ਦਾ ਬੁਰਾ ਹਾਲ ਹੈ, ਪੰਜਾਬ ਤੇ ਅਸੀਂ ਕਾਬੂ ਪਾ ਲਿਆ। ਪੰਜਾਬ ਤੇ ਕਾਬੂ ਕੀ ਬਣਾ? ਪੰਜਾਬ ਤਾਂ ਵੈਸੇ ਹੀ ਬੜਾ ਵਧੀਆ। ਖਾਰਾ ਸਾਹਿਬ, ਅਜਿਹਾ ਕਿਉਂ ਹੁੰਦਾ? ਫਿਰ ਪੰਜਾਬ ਨੂੰ ਹੀ ਕਿਉਂ ਅਜਿਹਾ ਪੇਸ਼ ਕੀਤਾ ਜਾਂਦਾ? ਕਿਉਂਕਿ ਪੰਜਾਬ ਦੇ ਲੋਕ ਜਾਂ ਜੁਝਾਰੂ ਨੇ ਜਾਂ ਫਿਰ ਪੰਜਾਬ ਦੇ ਲੋਕ ਮਿਹਨਤੀ ਨੇ? ਸ਼ੁਰੂ ਤੋਂ ਲੈ ਕੇ ਅੱਜ ਤੋਂ ਨਹੀਂ, ਕਈ 100 ਸਾਲ ਤੋਂ ਲੈ ਕੇ ਪੰਜਾਬ ਨੇ ਹਮੇਸ਼ਾ ਹੀ ਵਿਦਰੋਹ ਕੀਤਾ ਹੈ। ਜਿਹੜੀ ਵੀ ਹਕੂਮਤ ਆਈ ਹੈ, ਜਿਹੜੀ ਹਕੂਮਤ ਨੇ ਜ਼ਬਰ ਤੇ ਜ਼ੁਲਮ ਕੀਤਾ ਜਾਂ ਤੰਗ ਪਰੇਸ਼ਾਨ ਕੀਤਾ ਹੈ, ਤਾਂ ਪੰਜਾਬ ਨੇ ਸਭ ਤੋਂ ਪਹਿਲਾਂ ਉਸ ਦਾ ਵਿਰੋਧ ਕੀਤਾ ਹੈ ਜੀ। ਉਹ ਚਾਹੇ ਲਹਿੰਦੇ ਸਾਈਡ ਤੋਂ ਹੋਵੇ ਚਾਹੇ ਚੜ੍ਹਦੇ ਸਾਈਡ ਤੋਂ ਹੋਵੇ। ਪੰਜਾਬ ਨੇ ਹਮੇਸ਼ਾ ਉਹਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕੀਤੀ ਹੈ, ਸਿਰ ਨਹੀਂ ਝੁਕਾਇਆ ਪੰਜਾਬ ਨੇ। ਤੇ ਪੰਜਾਬ, ਦੂਸਰੀ ਗੱਲ ਇਹ ਹੈ ਕਿ ਪੰਜਾਬ ਨੂੰ ਜ਼ਿਆਦਾਤਰ ਸਿੱਖਾਂ ਦੀ ਸਟੇਟ ਹੀ ਮੰਨਿਆ ਜਾਂਦਾ। ਇੱਥੇ ਬਹੁਮਤ ਸਿੱਖਾਂ ਦੀ ਕਰਕੇ ਇੱਕ ਆਉਂਦਾ ਕਿ ਸਿੱਖ ਸਟੇਟ ਹੈ। ਦੂਸਰਾ, ਹਮੇਸ਼ਾ ਹਕੂਮਤਾਂ ਨੂੰ ਇੱਕ ਡਰ ਹੁੰਦਾ ਹੈ ਪੰਜਾਬ ਨੂੰ ਦਬਾਇਆ ਜਾਵੇ। ਜੇ ਕਿਤੇ ਪੰਜਾਬ ਉੱਠ ਖਲੋਤਾ ਤੇ ਕੱਲ ਨੂੰ ਜੋ ਅਸੀਂ ਕਰਨਾ ਹੈ ਉਹ ਸਾਡੀ ਰੁਕਾਵਟ ਬਣੇਗੀ ਜੀ। ਕਿਉਂਕਿ ਇਹਨਾਂ ਦੇ ਕੁਝ ਬੰਦੇ ਕਹਿੰਦੇ ਨੇ ਕਿ ਅਸੀਂ ਹਿੰਦੂ ਰਾਸ਼ਟਰ ਬਣਾਉਣਾ। ਕਿਉਂ ਨਾ ਸਿੱਖਾਂ ਤੇ ਅਜਿਹਾ ਡਰ ਪਾਇਆ ਜਾਵੇ, ਆਰਮੀ ਲਾ ਕੇ ਸਿੱਖਾਂ ਨੂੰ ਕੁੱਟ ਕੇ ਸੜਕਾਂ ਤੋਂ ਭਜਾਇਆ ਜਾਂਦਾ ਹੈ। ਕੱਲ ਪਰਸੋਂ ਦੀ ਗੱਲ ਆ ਮੇਰੇ ਦੇਖਣ 'ਚ, ਜੋ ਉੱਥੇ ਹਰੀਕੇ ਹੈਡ ਤੇ ਹੋਇਆ ਹੈ ਕਿ ਉੱਥੇ ਗੱਡੀਆਂ ਤੋੜੀਆਂ ਗਈਆਂ, ਮੋਟਰਸਾਈਕਲ ਤੋੜੇ ਗਏ। ਅਸੀਂ ਯਾਰ ਉੱਥੇ ਕੌਣ ਬੰਦਾ ਬੈਠਾ ਸੀ ਯਾਰ ਜੀ? ਉੱਥੇ ਤਾਂ ਪੰਜਾਬ ਦੇ ਲੋਕ ਸੀ, ਇੱਕ ਪ੍ਰੋਟੈਸਟ ਕਰ ਰਹੇ ਸੀ, ਸਾਇਲੈਂਟ ਪ੍ਰੋਟੈਸਟ ਕਰ ਰਹੇ ਸੀ। ਉੱਥੇ ਇੰਨਾ ਬੁਰਾ ਹਾਲ ਹੈ ਜੀ, ਉਲਟਾ ਉਹਨਾਂ ਤੇ 307 ਦਾ ਪਰਚਾ ਬਣਾਤਾ। ਇਹਦਾ ਕਾਰਨ ਕੀ ਮੰਨਦੇ? 307 ਲੱਗ ਜਾਣੀ? 307 ਤਾਂ ਸਾਨੂੰ ਦੇਣ ਲੱਗ ਗਏ ਨੇ ਪ੍ਰਸ਼ਾਦ ਆਕੂ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ ਜੀ। ਮਹੀਨੇ ਲਈ ਜਿਹੜਾ ਇਹਨਾਂ ਨੂੰ ਹੁੰਦਾ ਕਿ ਪੰਜਾਬ ਦੇ ਵਿੱਚ ਸਾਡੇ ਲਈ ਬੋਲਣ ਵਾਲਾ ਕੋਈ ਨਹੀਂ, ਉਹ ਤਾਂ ਬੰਦੇ ਅੰਦਰ ਗਏ, ਜਿਹੜੇ ਬਾਹਰ ਬੈਠੇ ਨੇ ਉਹ ਡਰ ਜਾਂਦੇ ਨੇ। ਕਿਉਂਕਿ 307 ਦਾ ਡੈਫੀਨੇਸ਼ਨ ਹੈ ਅਟੈਂਪਟ ਟੂ ਮਰਡਰ। ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ ਜੀ। 307 ਲਾ ਦਿਓ, ਲੋੜ ਹੀ ਨਹੀਂ ਪੈਂਦੀ ਤੁਹਾਨੂੰ ਕਿਸੇ ਚੀਜ਼ ਦੀ। ਸੋ ਉਹ ਧਾਰਾ ਬੜੀ ਖਤਰਨਾਕ ਲਾਈ ਹੈ, ਜਿੰਦੇ ਅੰਦਰ ਮਹੀਨੇ ਤੋਂ ਪਹਿਲਾਂ ਘੱਟੋ ਘੱਟ ਜ਼ਮਾਨਤ ਨਹੀਂ ਕਿਸੇ ਦੀ ਹੋਣੀ। ਸੋ ਪੰਜਾਬ ਨੂੰ ਇੱਕ ਮੈਂ ਕਹੂੰਗਾ ਭੱਠੀ ਵਾਂਗੂ ਇਹਨੂੰ ਬਾਲਿਆ ਗਿਆ, ਭੱਠੀ 'ਚ ਸੁੱਟਿਆ ਗਿਆ ਇਹਨੂੰ, ਜਿਵੇਂ ਅੰਨੇ ਖੂਹ ਚਿੱਟਾ ਡਲੇ ਮਾਰੀ ਚਲੋ, ਕੋਈ ਸੁਣਵਾਈ ਨਹੀਂ। ਹੁਣ ਹਿੰਦੁਸਤਾਨ ਦੇ ਵਿੱਚ ਕੋਈ ਸੁਣਵਾਈ ਨਹੀਂ ਕਿਸੇ ਦੀ ਜੀ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਜਿਹੜੀ ਸੈਂਟਰ ਦੀ ਗਵਰਨਮੈਂਟ ਹੈ ਉਹੀ ਹੋਈ ਹੈ, ਚਾਹੇ ਕਿਸੇ ਦੀ ਵੀ ਹੋਵੇ, ਨਿਸ਼ਾਨਾ ਪੰਜਾਬ ਹੀ ਰਿਹਾ ਹੈ। ਸੋ ਇਹ ਸੋਚ ਬੜੀ ਮਾੜੀ ਹੈ, ਜੋ ਸੋਚ ਇਹਨਾਂ ਦੀ ਅਗੇਂਸਟ ਸਿੱਖ ਹੈ, ਨਾ ਕਿ ਕਿਸੇ ਹੋਰ ਦੇ ਹੈ, ਕੱਲੀ ਸਿੱਖ ਦੇ ਖਿਲਾਫ ਹੈ। ਤੇ ਸਿੱਖ ਨੂੰ ਪੰਜਾਬ ਨਾਲ ਜੋੜ ਕੇ ਵੇਖਿਆ ਜਾਂਦਾ। ਜੇਕਰ ਗੱਲ ਕਰੀਏ ਅੱਜ ਫਰੀਦਕੋਟ ਦੇ ਵਿੱਚ ਕਾਫੀ ਵੱਡੀ ਜਿਹੜਾ ਕਿ ਇਕੱਠ ਹੋਇਆ, ਬਹਿਮਲ ਕਲਾਂ ਦਾ ਜਿਹੜਾ ਕਿ ਇਨਸਾਫ ਦੀ ਗੱਲ ਕੀਤੀ ਜਾ ਰਹੀ ਸੀ, ਸਰਕਾਰ ਦੇ ਵੱਲੋਂ ਪਟੀਸ਼ਨਾਂ ਵੀ ਦਾਇਰ ਕੀਤੀਆਂ ਗਈਆਂ। ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ, ਉਸ ਬਾਰੇ ਕੀ ਕਹਿਣਾ ਹੈਗਾ? ਦੇਖੋ, ਅੱਜ ਇੱਕ ਮੁਲਜ਼ਮ ਪੇਸ਼ ਨਹੀਂ ਹੋਏ। ਇੱਕ ਮੁਲਜ਼ਮਾਂ ਦਾ ਰਵੱਈਆ ਨਹੀਂ ਸੀ ਅੱਜ ਜੀ। ਉਹ ਤਾਂ ਇੱਕ ਜਿਵੇਂ ਆਪਾਂ ਕਹਿ ਦਈਏ ਚੜ ਕੇ ਆਉਣੇ ਆ ਕਿਸੇ ਚੀਜ਼ ਤੇ, ਉਹ ਤਾਂ ਉਸ ਤਰ੍ਹਾਂ ਆਈਆਂ ਨੇ ਜਿਹੜੀਆਂ ਪਾਰਟੀਆਂ ਸੀ। ਉਹ ਤਾਂ 20-50 ਹਜ਼ਾਰ ਬੰਦਾ ਸਾਰੇ ਪੰਜਾਬ 'ਚੋਂ ਹੈ। ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ, ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ ਜੀ, ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ ਸਾਈਡਾਂ ਤੋਂ।
ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ 'ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫੇਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ ਹੈ, ਫੇਰ ਕੀ ਹੋਇਆ ਜੇ ਰਾਮ ਰਹੀਮ ਦੀ ਸਪੋਰਟ ਕਰਤੀ ਹੈ। ਤਾਂ ਇਹ ਤਾਂ ਉਹ ਸਿੱਖ ਸੀ, ਇਹ ਤਾਂ ਉਹ ਸਿੱਖ ਨੇ ਜਿਨ੍ਹਾਂ ਦੇ ਚਿਹਰੇ ਤੇ ਸਿੱਖਾਂ ਦਾ ਇੱਕ ਨਕਾਬ ਹੈ ਤਾਂ ਉਹ ਸਰਸੇ ਵਾਲੇ ਦੇ ਚੇਲੇ ਨੇ ਸਾਰੇ। ਕੀ ਮੰਨਦੇ ਹੋ ਅਦਾਲਤਾਂ ਦੇ ਵੱਲੋਂ ਗਾਊਂ ਜ਼ਮਾਨਤਾਂ ਮਿਲੀਆਂ ਨੇ ਉਹਨਾਂ ਨੂੰ? ਦੇਖੋ ਅਦਾਲਤ ਨੇ ਜ਼ਮਾਨਤ ਕਰਤੀ ਤੇ ਤੁਸੀਂ ਯਾਰ ਅਦਾਲਤ ਤੇ ਚੜ ਕੇ ਆਓਗੇ, ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ? ਕੀ ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50,000 ਬੰਦਾ ਲੈ ਕੇ ਚੱਲਦੇ ਹੋ? ਅੱਜ ਦਿਖਾਉਣ ਕੀ ਆਏ ਸੀ? ਅੱਜ ਕਾਹਦੀ ਖੁਸ਼ੀ ਸੀ? ਸੋ ਇਹ ਬਹੁਤ ਗਲਤ ਹੈ। ਅਸੀਂ ਗਏ ਆ, ਅਸੀਂ 3 ਬੰਦੇ ਸੀ, ਇੰਨਾ ਜ਼ਿਆਦਾ ਰਸ਼ ਸੀ, ਸਾਡੀ ਤਾਂ ਐਂਟਰੀ ਨਹੀਂ ਕਿਤੇ ਹੋਈ ਜੀ। ਤੇ ਮਦਈ ਪਾਰਟੀ ਸਾਰੇ ਜਿਹੜੇ ਘਬਰਾਏ ਹੋਏ ਸੀ ਉਹਨਾਂ ਨੂੰ ਵੀ ਆਹ ਸੀ ਕਿ ਜੇ ਇਸ ਤਰ੍ਹਾਂ ਹੋ ਗਿਆ ਤੇ ਅਸੀਂ ਕੇਸ ਕਿਵੇਂ ਲੜਾਂਗੇ। ਸੋ ਅੱਜ ਜਿਹੜੇ ਮਦਈ ਪਾਰਟੀ ਸੁਖਰਾਜ ਸਿੰਘ ਵੱਲੋਂ ਵੀ ਇਹ ਕਿਹਾ ਗਿਆ ਕਿ ਉਹ ਜਿਹੜਾ ਪੰਜਾਬ ਰਹਿਣਾ ਹਾਈ ਕੋਰਟ ਜਾ ਕੇ ਇੱਕ ਰਿਕੁਐਸਟ ਕਰੂਗਾ, ਜਾਂ ਜਿਹੜਾ ਅਜੀਤ ਸਿੰਘ ਹੈ ਉਹ ਇੰਜਰਡ ਹੈ ਇਸ ਕੇਸ ਦੇ ਅੰਦਰ, ਉਹ ਰਿਕੁਐਸਟ ਕਰੂਗਾ ਅਦਾਲਤ ਨੂੰ ਜਾ ਕੇ। ਜਿਹੜਾ ਮੈਨੂੰ ਪਤਾ ਲੱਗਿਆ ਉਹਨਾਂ ਦਾ ਮੈਸੇਜ ਵੀ ਆਇਆ ਮੈਨੂੰ ਕਿ ਅਸੀਂ ਰਿਕੁਐਸਟ ਕਰਾਂਗੇ ਅਦਾਲਤ ਨੂੰ ਜਾ ਕੇ ਕਿ ਪਰਚਾ ਇਹਨਾਂ ਸਾਰੀ ਜਿਹੜੀ ਬੇਲ ਆ ਉਹ ਕੈਂਸਲ ਕੀਤੀ ਜਾਵੇ। ਜੇ ਇਹਦੀ ਬੇਲ ਕੈਂਸਲ ਨਾ ਕੀਤੀ, ਕੱਲ੍ਹ ਨੂੰ 1 ਲੱਖ 2 ਲੱਖ ਬੰਦਾ ਲੈ ਆਇਆ, ਇਹ ਤਾਂ ਪਾਰਟੀ ਮਦਈ ਨੂੰ ਤਾਂ ਮਰਾ ਸਕਦੇ ਨੇ ਲੋਕ, ਕੁੱਟ ਵੀ ਸਕਦੇ ਨੇ, ਗਲ ਪੈ ਸਕਦੇ ਨੇ। ਕਿਵੇਂ ਜਸਟਿਸ ਮਿਲੇਗਾ? ਕਿਉਂਕਿ ਦੂਸਰੀ ਸਾਈਡ ਤੇ ਹੈ ਤਾਂ ਉਹ ਸਿੱਖ ਨੇ ਨਾ ਜੀ, ਚਾਹੇ ਉਹ ਕਿਸੇ ਦੇ ਡੇਰੇ ਦੇ ਉਪਾਸ਼ਕ ਨੇ ਜਿਹੜੇ ਪਿੱਛੇ ਆਏ ਨੇ, ਬਿਲਕੁਲ, ਚਾਹੇ ਕਿਸੇ ਡੇਰੇ ਦੇ ਹੋਣ, ਕਿਉਂਕਿ ਜਿਹੜਾ ਸਿੱਖ ਹੈ ਉਹ ਨਹੀਂ ਆਉਂਦਾ ਪਿੱਛੇ। ਸਿੱਖ ਤਾਂ ਉਹ ਤਾਂ ਗੁਰੂ ਘਰ ਨੂੰ ਮੰਨਣ ਵਾਲਾ, ਗੁਰੂ ਗ੍ਰੰਥ ਸਾਹਿਬ ਨੂੰ ਮੰਨਣ ਵਾਲਾ ਜਿਹੜਾ ਸਿੱਖ ਹੈ ਉਹ ਪਿੱਛੇ ਕਿਹੜੇ ਮੂੰਹ ਨਾਲ ਆਵੇਗਾ? ਕਿਉਂਕਿ ਅਸੀਂ ਸੋਚਿਆ ਵੀ ਹੈ ਕਿ ਇਹਨਾਂ ਦੇ ਮਗਰ ਸਿੱਖ ਨਹੀਂ ਆ ਸਕਦਾ। ਖਰਾ ਸਾਹਿਬ, ਜੇ ਗੱਲ ਕਰੀਏ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਦੇਖੋ ਗੱਲ ਇਸ ਤਰ੍ਹਾਂ ਹੈ, ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦੇ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ, ਪਰਚੇ ਦਰਜ ਹੋਣੇ ਸੀ ਜਿਨ੍ਹਾਂ ਨੇ ਅੰਮ੍ਰਿਤ ਛਕਿਆ ਹੈ, ਪਰਚੇ ਦਰਜ ਹੋਣੇ ਸੀ ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਗੁਰੂ ਮੰਨਿਆ ਹੈ, ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਿਆ ਹੈ, ਪਰਚੇ ਤਾਂ ਉਹਨਾਂ ਦੇ ਦਰਜ ਹੋਣੇ ਸੀ। ਉਹ ਕਹਿੰਦੇ ਅਸੀਂ ਵੀ ਮੰਨਦੇ ਹਾਂ, ਕਹਿੰਦੇ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ। ਕਿਹਨੇ ਕਿਹਾ? ਬਾਦਲ ਕੇ ਕਹਿੰਦੇ ਨੇ। ਦੇਖੋ ਜੇ ਮੰਨਿਆ ਹੁੰਦਾ ਤੇ ਫਿਰ 2015 ਚ ਕਿਸੇ ਦੀ ਜ਼ਰੂਰਤ ਨਹੀਂ ਸੀ ਕਿ ਉਹ ਪ੍ਰੇਮੀ ਲੁਕੇ ਰਹਿੰਦੇ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ ਗਿਆ, ਉਹ ਬੇਅਦਬੀ ਕੀਤੀ ਗਈ ਜਿਹੜੀ ਇਸ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ, ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ। ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ ਇਹਨਾਂ ਦੀ। ਤੇ ਉਸ ਆਦਮੀ ਨੂੰ ਸਾਰੀ ਚੀਜ਼ ਦਾ ਪਤਾ ਹੋਵੇ ਪੰਜਾਬ ਦੇ ਅੰਦਰ, ਤੇ ਦੋਸ਼ੀ ਫੜੇ ਨਾ ਜਾਣ। ਇਹ ਕਿੱਥੇ ਲਿਖਿਆ? ਮੈਂ ਨਹੀਂ ਕਹਿੰਦਾ ਉਹਨਾਂ ਦੇ ਮਗਰ ਸਿੱਖ ਆਉਂਦੇ ਨੇ, ਸਾਡੇ ਪੰਜਾਬ ਦਾ ਸਿੱਖ ਮਰ ਜਾਏਗਾ। ਉਹ ਗੁਰੂ ਗ੍ਰੰਥ ਸਾਹਿਬ ਦੀ ਜਿਨ੍ਹਾਂ ਨੇ ਬੇਅਦਬੀ ਕੀਤੀ ਹੈ, ਜਾਂ ਡੇਰੇ ਵਾਲੇ ਦੇ ਨੇੜੇ ਨਹੀਂ ਜਾਂਦਾ ਕਿਤੇ ਵੀ, ਜਾਂ ਉਹਨਾਂ ਨੂੰ ਬਚਾਉਣ ਵਾਲਿਆਂ ਦੀ ਸਪੋਰਟ ਨਹੀਂ ਕਰਦਾ। ਇਹ ਤਾਂ ਮੇਰੇ ਦੇਖਣ ਦੇ ਵਿੱਚ ਸ਼ਾਇਦ ਸਾਰੇ, ਮੈਨੂੰ ਲੱਗਦਾ ਕਿ ਜ਼ਿਆਦਾਤਰ ਮੇਰੇ ਦੇ ਰਾਮ ਰਹੀਮ ਦੇ ਚੇਲੇ ਹੋ ਸਕਦੇ ਨੇ। ਗੁਰੂ ਗ੍ਰੰਥ ਸਾਹਿਬ ਨੂੰ ਜਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਣ ਵਾਲੇ ਐਡੀ ਵੱਡੀ ਜਿਹੜੇ ਗਿਰੀ ਜ਼ਮੀਰ ਵਾਲੇ ਬੰਦੇ ਸਾਡੇ ਨਹੀਂ ਹੋ ਸਕਦੇ। ਤਾਂ ਅਸੀਂ ਜਿਹੜੀ ਗੱਲਬਾਤ ਉਹ ਕਰ ਰਹੇ ਹਾਂ, ਫਰੀਦਕੋਟ ਦੇ ਵਿੱਚ ਜਿਹੜਾ ਇਕੱਠ ਹੋਇਆ ਉਸ ਨੂੰ ਲੈ ਕੇ ਕਾਫੀ ਜਿਹੜੀ ਕਿ ਚਰਚਾ ਹੋਈ ਆ, ਕਿਉਂਕਿ ਚਰਚਾ ਮੈਨੂੰ ਨਹੀਂ ਲੱਗਦਾ ਕਿ ਇਦੋਂ ਗਾਹਾਂ ਹੋਣੀ ਚਾਹੀਦੀ ਹੈ ਜਾਂ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਇਕੱਠ ਦੀ ਜਿਹੜੀ ਗੱਲ ਕਰੀ ਆ। ਤਾਂ ਇਸ ਦੇ ਨਾਲ ਹੀ ਖਰਾ ਸਾਹਿਬ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਕਾਫੀ ਮੁੰਡਿਆਂ ਦੇ ਉੱਪਰ NSA ਜਿਹੜਾ ਕਿ ਨੈਸ਼ਨਲ ਸਿਕਿਉਰਿਟੀ ਐਕਟ ਦੇ ਅਧੀਨ ਮੁੰਡੇ ਚੁੱਕੇ ਗਏ ਨੇ, ਉਸ ਬਾਰੇ ਕੀ ਆ, ਉਸ ਦਾ ਕੀ ਮਤਲਬ ਸੀਗਾ, ਜਿਹੜਾ ਕਿ NSA ਐਕਟ ਦਾ ਮਤਲਬ ਕੀ ਆ ਪੂਰਾ? ਦੇਖੋ ਗੱਲ ਇਹ ਹੈ, ਨੈਸ਼ਨਲ ਸਿਕਿਉਰਿਟੀ ਐਕਟ, ਜੇ ਕੋਈ ਨੈਸ਼ਨਲ ਤੌਰ 'ਤੇ ਕਿਸੇ ਨੂੰ ਕੋਈ ਡਰ ਹੈ, ਇਸ ਦੇਸ਼ ਨੂੰ ਡਰ ਹੈ, ਤਾਂ ਇਸ ਟਾਈਪ ਦੀਆਂ ਡੈਫੀਨੇਸ਼ਨ 'ਚ ਆਉਂਦਾ ਹੈ। ਪਰ ਜੇ ਅਸੀਂ ਅਕਾਲੀ ਦਲ ਨੂੰ ਕੋਸਦੇ ਹਾਂ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ, ਤਾਂ ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਉਹ ਸਰਕਾਰ ਜਿੱਤ ਕੇ ਆਏ ਨੇ, 1 ਸਾਲ ਉਹਨਾਂ ਨੇ ਕੱਢਿਆ ਹੈ, ਉਹ ਵੀ ਦਿਖਾਉਣਾ ਉਹਨਾਂ ਨੇ ਸੈਂਟਰ ਨੂੰ ਕਿ ਭਾਈ ਅਸੀਂ ਵੀ ਸਿੱਖ ਮਾਰਨੇ ਨੇ, ਸਾਨੂੰ ਵੀ ਸ਼ੌਂਕ ਹੈ, ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ। ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਵਾਲੇ ਕਿ ਅਸੀਂ ਪਿੱਛੇ ਨਹੀਂ ਰਹਿਣਾ। ਤਾਂ ਉਸ ਦੇ ਵਿੱਚ ਪਰਚੇ ਦਰਜ ਜਿਹੜਾ 307 ਤੇ 353 ਬਣਦੀ ਸੀ, ਸ਼ਾਇਦ 323-24 ਦੇ ਪਰਚੇ ਬਣ ਸਕਦੇ ਨੇ, ਉਹ ਪਰਚੇ ਉਹਨਾਂ ਨੂੰ ਹਕੂਮਤ ਨੂੰ ਛੋਟੇ ਲੱਗੇ ਨੇ, ਕਿਉਂਕਿ ਕੇਜਰੀਵਾਲ ਹੈ ਇਹਨਾਂ ਦਾ, ਉਸ ਤੋਂ ਬਾਹਰ ਤਾਂ ਜਾ ਨਹੀਂ ਸਕਦੇ, ਇਹਨਾਂ ਦੇ ਪੱਲੇ ਕੱਖ ਨਹੀਂ।
ਜਿਵੇਂ ਉਹ ਡੇਰੇ ਤੋਂ ਬਾਹਰ ਨਹੀਂ ਜਾ ਸਕਦੇ ਅਕਾਲੀ, ਇਹ ਕੇਜਰੀਵਾਲ ਤੋਂ ਬਾਹਰ ਨਹੀਂ ਜਾ ਸਕਦੇ। ਤਾਂ ਇਹਨਾਂ ਨੇ NSA ਲਵਾਤੀ। NSA ਲੱਗੀ ਕਿ ਇਹਨਾਂ ਦੇ ਖਿਲਾਫ ਹੈ। ਜਿਹੜੇ ਕੋਈ ਪੱਠੇ ਵੱਢਦਾ ਵਿਚਾਰਾ ਗਰੀਬ ਜਿਹਾ ਬੰਦਾ ਹੈ, ਉਹ ਕੋਈ 10-15 ਹਜ਼ਾਰ ਰੁਪਈਆ ਵੀਡੀਓ ਕਰਕੇ ਰੋਟੀ ਖਾਂਦਾ ਸੀ। ਉਹ ਨਿੱਕੀਆਂ ਨਿੱਕੀਆਂ ਗੱਲਾਂ ਕਰਕੇ ਆਪਦੀ ਜ਼ਿੰਦਗੀ ਵਧੀਆ ਜਿਉਂਦਾ ਸੀ। ਉਹ ਜੀ ਕੋਈ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਹੈ, ਕੋਈ ਮਿਸਤਰੀ ਦਾ ਕੰਮ ਕਰਦਾ ਹੈ, ਕੋਈ ਫਰਨੀਚਰ ਦਾ ਕੰਮ ਕਰਦਾ ਹੈ। ਛੋਟੇ ਛੋਟੇ ਬੰਦੇ ਜਿਵੇਂ ਕਹਿ ਦੀ ਆਪਦੀ ਜ਼ਿੰਦਗੀ, ਪਰ ਉਹਨਾਂ ਨੂੰ ਖੁਸ਼ੀ ਮਿਲਦੀ ਸੀ ਇੱਕ ਕਿ ਚਲੋ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਆਂ ਗੱਲਾਂ ਕਰਦੇ ਹਾਂ ਤੇ ਜਾਂ ਅਸੀਂ ਅੰਮ੍ਰਿਤ ਦੀਆਂ ਛਕਣ ਦੀਆਂ ਗੱਲਾਂ ਕਰਦੇ ਹਾਂ। ਤਾਂ ਉਹ ਨਿੱਕੀ ਜ਼ਿੰਦਗੀ ਉਹਨਾਂ ਨੂੰ ਸੋਹਣੀ ਲੱਗਦੀ ਸੀ। ਪਰ ਉਸ ਜ਼ਿੰਦਗੀ ਦੇ ਵਿੱਚ ਇੱਕ ਚੀਜ਼ ਕੀ ਸੀ, ਜਦੋਂ ਕਿ ਆਦਮੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮੰਨਦਾ ਹੈ ਤੇ ਗੁਰੂ ਗ੍ਰੰਥ ਸਾਹਿਬ ਨੂੰ ਸਿਰ ਝੁਕਾਉਂਦਾ ਹੈ, ਤਾਂ ਉਹਦੀ ਅੱਖਾਂ ਦੇ ਵਿੱਚ ਡਰ ਖਤਮ ਹੋ ਜਾਂਦਾ ਹੈ। ਭਗਵੰਤ ਮਾਨ ਦਾ ਬਿਆਨ ਆਉਂਦਾ, ਉਹ ਕਹਿੰਦਾ ਕਿ ਪੰਜਾਬ ਦੀ ਜਿਹੜੀ ਬਹਾਲੀ ਆ ਉਸ ਨੂੰ ਅਸੀਂ ਬਰਕਰਾਰ ਰੱਖਾਂਗੇ, ਪੰਜਾਬ ਨੂੰ ਅਸੀਂ ਖੁਸ਼ਹਾਲ ਰੱਖਾਂਗੇ, ਪੰਜਾਬ ਦੇ ਵਿੱਚ ਕੋਈ ਅਜਿਹਾ ਜਿਹੜਾ ਕਿ ਬੰਦਾ ਨਹੀਂ ਰਹਿਣ ਦੇਵਾਂਗੇ ਜਿਹੜਾ ਬੰਦਾ ਪੰਜਾਬ ਨੂੰ ਖਰਾਬ ਕਰੂਗਾ। ਬਿਲਕੁਲ ਵਾਜਬ ਹੈ ਗੱਲ, ਚਾਹੀਦਾ ਵੀ ਇਸ ਤਰ੍ਹਾਂ। ਜਿਹੜੇ ਪੰਜਾਬ ਦੇ ਅੰਦਰ ਜਿਨ੍ਹਾਂ ਨੇ ਕ੍ਰਾਈਮ ਕੀਤਾ ਹੈ ਉਹ ਆਪਾਂ ਨੂੰ ਸਾਰੇ ਹੀ ਬਾਹਰ ਕਰਨੇ ਚਾਹੀਦੇ ਨੇ। ਪੰਜਾਬ 'ਚ ਕ੍ਰਾਈਮ ਕੀਤਾ ਕਿਹਨੇ ਹੈ, ਇਹਦੀ ਲਿਸਟ ਬਣਾ ਲਓ। ਪੰਜਾਬ ਦੇ ਵਿੱਚ ਜਿਹੜਾ ਕ੍ਰਾਈਮ ਕੀਤਾ ਹੈ ਤੁਹਾਡੇ ਦੂਜੀਆਂ ਪਾਰਟੀਆਂ ਸਾਰੇ ਲੀਡਰਾਂ ਨੇ ਕੀਤਾ ਹੈ ਜੀ। ਦੱਸ ਦਿਓ ਸਾਡੇ ਸਧਾਰਨ ਬੰਦੇ, ਸਾਡੇ ਲੋਕਾਂ 'ਚੋਂ ਜਿਨ੍ਹਾਂ ਨੇ ਕ੍ਰਾਈਮ ਕੀਤਾ ਉਹ ਜੇਲ੍ਹਾਂ 'ਚ ਬੈਠੇ ਹੋਏ ਨੇ, ਉਹਨਾਂ ਦੇ ਖਿਲਾਫ ਤੂੰ ਕੀ ਐਲੀਗੇਸ਼ਨ ਲਾ ਦੇਂਗਾ? ਭਗਵੰਤ ਮਾਨ ਕਹਿੰਦਾ ਮੈਂ ਚੱਕ ਕੇ ਕਹਿੰਦਾ ਪਾਰਟੀਆਂ ਵਾਲੇ ਵੀ ਅੰਦਰ ਕਰੇ ਨੇ, ਕਹਿੰਦਾ ਉਹ ਬੇਸ਼ੱਕ ਮੇਰਾ ਅਮਨ ਰਤਨ ਹੋਵੇ ਤੇ ਬੇਸ਼ੱਕ ਭਾਰਤ ਉਹ ਬਹੁਤ ਵਧੀਆ ਹੈ, ਉਹ ਚੀਜ਼ ਨੂੰ ਸਲਾਉਣੇ ਆ। ਪਰ ਆਹ ਨਹੀਂ ਸੀ ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬੰਦੀ NSA ਕਿਉਂ ਲਵਾ ਲਈ? ਫਿਰ ਮੈਨੂੰ ਇਹ ਗੱਲ ਦੱਸੋ, ਤੁਸੀਂ 15 ਦਿਨ ਪਹਿਲਾਂ ਕਹਿ ਰਹੇ ਹੋ ਕਿ ਆਪਣੇ ਅੰਮ੍ਰਿਤਪਾਲ ਨੂੰ ਸਿਕਿਉਰਿਟੀ ਚਾਹੀਦੀ, ਡਰ ਹੈ ਇਹਨੂੰ। ਸਿਕਿਉਰਿਟੀ ਕਿਹੜੀ ਗੱਲੋਂ ਚਾਹੀਦੀ ਸੀ? ਕਿ ਤੁਹਾਨੂੰ ਪਤਾ ਸੀ ਕਿ ਬੰਦਾ ਇਨੋਸੈਂਟ ਹੈ ਜੀ। ਸਿਕਿਉਰਿਟੀ ਆਪਾਂ ਇਨੋਸੈਂਟ ਬੰਦੇ ਨੂੰ ਦਿੰਦੇ ਹੁੰਦੇ ਹਾਂ ਕਿ ਜਿਸ ਬੰਦੇ ਨੂੰ ਮਾਰਨਾ ਚਾਹਣ ਪਰ ਬੰਦਾ ਉਹ ਸਹੀ ਹੁੰਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਇਹੀ ਰਿਹਾ ਹੈ ਜੀ। ਉਹ ਸਿਕਿਉਰਿਟੀ ਨਹੀਂ ਲੈ ਰਿਹਾ, ਤੁਸੀਂ ਸਿਕਿਉਰਿਟੀ ਦੇ ਰਹੇ ਹੋ, ਤਾਂ ਉਸ ਦਾ ਰਿਜ਼ਲਟ ਕੀ ਨਿਕਲਦਾ ਹੈ ਕਿ ਉਹ ਤਾਂ ਬੰਦਾ ਹੀ ਸਹੀ ਹੈ। ਜੇ ਉਹ ਬੰਦਾ ਦੇਸ਼ ਧਰੋਹੀ ਹੁੰਦਾ ਤੇ 15 ਦਿਨ ਦੇ ਅੰਦਰ ਅੰਦਰ ਉਹਨੂੰ ਦੇਸ਼ ਨੂੰ ਕੀ ਖਤਰਾ ਪੈਦਾ ਹੋ ਗਿਆ ਸੀ। ਦੇਖੋ ਉਹਦੇ ਕੋਲ ਕੋਈ, ਮੈਂ ਅੱਗੇ ਵੀ ਕਹਿ ਕੇ ਹਟਿਆ, ਕੋਈ RDX, ਕੋਈ ਬਲਾਸਟ ਕਰਨ ਵਾਲੀ ਚੀਜ਼, ਕੋਈ ਟੈਂਕ, ਕੋਈ ਤੋਪ, ਕੋਈ ਇਹੋ ਜਿਹੀਆਂ ਦੂਸਰੀ ਦੇਸ਼ਾਂ ਨਾਲ ਗਤੀਵਿਧੀ। ਕੋਈ ਕਈ ਚੈਨਲਾਂ ਦੇ ਉੱਪਰ ਚੱਲ ਰਿਹਾ ਕਿ ਅੰਮ੍ਰਿਤਪਾਲ ਮਨੁੱਖੀ ਬੰਬ ਬਣਾਉਣ ਦੀ ਤਿਆਰੀ ਕਰ ਰਿਹਾ ਸੀ। ਇਹ ਮੈਂ ਤੁਹਾਨੂੰ ਦੱਸਣਾ, ਇਹ ਨਾ ਮੇਰੇ ਕੋਲ ਇੱਕ ਕੇਸ ਸੀ, ਉਸ ਦੇ ਵਿੱਚ ਵੀ ਆਇਆ ਸੀ ਕਿ ਮੁਲਜ਼ਮ ਮਨੁੱਖੀ ਬੰਬ ਬਣਨ ਨੂੰ ਫਿਰਦਾ ਸੀ। ਪਰ ਜਦ ਅਦਾਲਤ ਦੇ ਵਿੱਚ ਕੇਸ ਆਇਆ, ਮਨੁੱਖੀ ਬੰਬ ਤਾਂ ਕੀ ਹੈ, ਇਹਨਾਂ ਕੋਲ ਗਵਾਹੀ ਦੇਣੀ ਨਹੀਂ ਆਈ ਸੀ ਪੁਲਿਸ ਵਾਲਿਆਂ ਨੂੰ। ਪਤਾ ਤਾਂ ਇਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਅਸੀਂ ਕਰੀਏ ਹੁਣ ਅਦਾਲਤ ਜਾ ਕੇ ਕੀ ਕਰੀਏ। ਜੋ ਪਹਿਲੇ ਦਿਨ ਦਿਖਾਉਂਦੇ ਨੇ, ਜਦੋਂ ਅਦਾਲਤਾਂ 'ਚ ਕੇਸ ਆਉਂਦੇ ਨੇ, ਮੈਂ ਤੁਹਾਨੂੰ ਦੱਸ ਦੇਣਾ, ਜਿਸ ਦਿਨ ਅਦਾਲਤ 'ਚ ਕੇਸ ਚੱਲੇਗਾ ਨਾ, ਤੁਸੀਂ ਯਾਦ ਰੱਖਿਆ ਜੇ ਇਹਨਾਂ ਦੇ ਪੁਲਿਸ ਅਫਸਰਾਂ ਨੂੰ ਇੱਕ ਗੱਲ ਵੀ ਅਦਾਲਤ 'ਚ ਨਹੀਂ ਆਉਣੀ, ਇਹਨਾਂ ਨੂੰ ਇੱਕ ਗੱਲ ਵੀ ਇਹਨਾਂ ਨੂੰ ਅਦਾਲਤਾਂ 'ਚ ਨਹੀਂ ਆਉਣੀ, ਤੇ ਨਾ ਹੀ ਇਹ ਕੋਈ ਦਿਖਾ ਸਕਦੇ ਨੇ ਜੀ। ਹੁਣ ਤੁਸੀਂ ਮੇਰੀ ਗੱਲ ਦੱਸੋ ਕਿ ਜਿਹੜਾ ਬੰਦਾ ਡੇਲੀ ਉੱਠ ਕੇ ਅੰਮ੍ਰਿਤ ਛਕਾਉਂਦਾ ਹੈ, ਡੇਲੀ ਉੱਠ ਕੇ ਪਬਲਿਕ 'ਚ ਜਾਂਦਾ ਹੈ, ਡੇਲੀ ਉੱਠ ਕੇ ਕਾਰਾਂ ਲੈ ਕੇ ਦੂਜੇ ਗੁਰਦੁਆਰਿਆਂ ਜਾਂਦਾ ਹੈ, ਉੱਥੇ ਉਹਦੀ ਜਾ ਕੇ ਸਪੀਚਾਂ ਸੁਣੋ, ਉਹਦੇ ਗੁਰੂ ਘਰ ਦੀਆਂ ਗੁਰੂ ਦੀਆਂ ਗੱਲਾਂ ਕਰਦਾ ਹੈ, ਤੇ ਤੁਸੀਂ ਕਰ ਕੀ ਰਹੀ ਤੁਹਾਡੀ ਇਨਫੋਰਮੇਸ਼ਨ? ਫਿਰ ਖਤਰਾ ਕੀ ਸੀ? ਤੁਹਾਡੀ ਇੰਟੈਲੀਜੈਂਸ ਕਿੱਥੇ ਗਈ ਹੋਈ ਸੀ? ਜੇ ਮਨੁੱਖੀ ਬੰਬ ਬਣਾਉਂਦਾ ਸੀ, ਦੱਸੋ ਮਨੁੱਖੀ ਬੰਬ ਕਿੱਥੇ ਬਣਾਇਆ ਸੀ? AKF ਦੀਆਂ ਜਿਹੜੀਆਂ ਕਿ ਜੈਕਟਾਂ, ਤੁਸੀਂ ਮੈਨੂੰ ਗੱਲ ਦੱਸੋ, ਮੌੜ 8 ਬੰਦੇ ਮਰਦੇ ਨੇ 2017 31 ਜਨਵਰੀ ਨੂੰ, ਉਹ ਨਾ ਤੁਹਾਡੇ ਤੋਂ ਫੜੇ ਨਹੀਂ ਗਏ ਅਜੇ ਤੱਕ। ਉਹਦਾ ਕਿਹਾ ਸੀ ਕਿ ਡੇਰਾ ਹੈ, ਡੇਰੇ ਦਾ ਵਿੱਚ ਨਾਂ ਆਇਆ ਸੀ, ਕੀ ਕੀਤਾ ਉਧਰ? AKF ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ, AKF ਉਸ ਦੇ ਘਰ ਦੇ ਮੂਹਰੇ ਲਿਖਿਆ ਮਿਲਿਆਗਾ। ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ, ਕਹਿੰਦੇ ਕਿ ਅਮਰਤਪਾਲ ਸਿੰਘ ਤਾਂ ਭਗੌੜਾ ਹੈਗਾ, ਕਹਿੰਦੇ ਪਰ ਉਸਦੇ ਸਾਥੀ ਆ ਜਿਹੜੇ ਉਹ ਚੱਕੇ ਜਾ ਰਹੇ ਨੇ। ਇੱਥੇ ਹੀ ਇੱਕ ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਪਰਚਾ ਦਰਜ ਕੀਤਾ। ਜਿੱਥੇ ਉਹ ਸੰਨੀ ਅੰਮ੍ਰਿਤਸਰ ਵਾਲਾ ਜਿਹਨੇ ਸੂਰੀ ਮਾਰਿਆ ਹੈ, ਉਹਦੇ ਭਰਾਵਾਂ ਦੀਆਂ 2 ਦੁਕਾਨਾਂ ਸਾੜ ਦਿੱਤੀਆਂ ਗਈਆਂ, ਲੁੱਟ ਲਈਆਂ ਗਈਆਂ, ਤੇ ਉੱਥੇ ਉਹਦੇ ਭਰਾ ਦੱਸਦੇ ਨੇ ਪ੍ਰਸ਼ਾਸਨ ਕੋਲ ਗਏ ਤੇ ਪ੍ਰਸ਼ਾਸਨ ਨੇ ਇੱਕ ਜਵਾਬ ਦਿੱਤਾ, ਕਹਿੰਦੇ ਜਦੋਂ ਐਡਾ ਵੱਡਾ ਕਤਲ ਹੋ ਜਾਏ ਨਾ ਤੇ ਨਿੱਕੀਆਂ ਮੋਟੀਆਂ ਵਾਰਦਾਤ ਹੁੰਦੀਆਂ ਨੇ। ਇੱਕ ਹੀ ਸਿੱਖਾਂ ਨੂੰ 1984 'ਚ ਇੰਦਰਾ ਗਾਂਧੀ ਦੇ ਮਰਡਰ ਤੇ ਗੱਲ ਹੋਈ ਸੀ। 2 ਦੁਕਾਨਾਂ ਲੁੱਟੀਆਂ ਗਈਆਂ, CC ਫੁਟੇਜ ਕੋਲ ਹੈ, ਉਹ ਦੋਨੇ ਭਰਾ ਰੋਂਦੇ ਫਿਰਦੇ ਨੇ ਕਿ ਆਹ ਸੜਕਾਂ ਦੁਕਾਨਾਂ ਬੰਦਿਆਂ ਲੁੱਟੀਆਂ ਨੇ ਜੀ। ਉਹ ਫੁਟੇਜ ਵਿੱਚ ਨਾ ਆ ਰਹੇ ਨੇ, ਸਾਰਾ ਬੰਦੇ ਦੀ ਆਇਡੈਂਟੀਫਿਕੇਸ਼ਨ ਹੋ ਰਹੀ ਹੈ।
ਪਰ ਉਹਦੇ ਬਾਰੇ ਭਗਵੰਤ ਸਿੰਘ ਮਾਨ ਤੁਹਾਡੇ ਪਹਿਲੇ ਕੁਐਸਚਨ ਦਾ ਆਨਸਰ ਦੇਣ ਲੱਗਾ, ਫਿਰ ਉੱਥੇ ਉਹਨਾਂ ਨੂੰ ਖਤਮ ਕਿਉਂ ਨਹੀਂ ਕੀਤਾ? ਜਿਹੜੇ ਬੰਦੇ ਕਹਿੰਦੇ ਨੇ ਮੰਦਰਾਂ ਦੇ ਉੱਪਰ ਖਾਲਿਸਤਾਨ ਲਿਖੋ, ਉਹਨਾਂ ਦੇ ਖਿਲਾਫ ਕਾਰਵਾਈ ਕਿਉਂ ਨਹੀਂ ਕੀਤੀ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ। ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਹੈਗਾ, ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲਾਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? ਖਾਲਿਸਤਾਨ 1942 ਦੀ ਇੱਕ ਡਿਮਾਂਡ ਸੀ। 1942 ਦੇ ਅੰਦਰ ਜਦੋਂ ਸਿੱਖ ਇਕੱਠੇ ਹੋਏ ਤਾਂ ਸਿੱਖਾਂ ਨੇ ਇੱਕ ਸੋਚਿਆ ਕਿ ਪਾਕਿਸਤਾਨ ਮੁਸਲਮਾਨਾਂ ਦਾ ਦੇਸ਼ ਹੈ, ਹਿੰਦੁਸਤਾਨ ਜਿਹੜਾ ਹੈ ਹਿੰਦੂਆਂ ਦਾ ਦੇਸ਼ ਬਣ ਜਾਣਾ ਹੈ, ਤੇ ਸਿੱਖਾਂ ਦੀਆਂ ਕੁਰਬਾਨੀਆਂ ਵੀ ਨੇ, ਸਾਡਾ ਕੀ ਬਣੇਗਾ ਇਸ ਦੇਸ਼ ਦੇ ਅੰਦਰ? ਤਾਂ 1942 ਦੇ ਵਿੱਚ ਇੱਕ ਗੱਲ ਉੱਠੀ ਸੀ ਕਿ ਅਸੀਂ ਖਾਲਿਸਤਾਨ ਬਣਾਵਾਂਗੇ, ਇੱਕ ਅੱਡ ਦੇਸ਼ ਬਣਾਵਾਂਗੇ। ਪਰ ਉਦੋਂ ਪੰਡਿਤ ਜਵਾਹਰ ਲਾਲ ਨਹਿਰੂ ਨੇ ਗੱਲ ਕਹੀ ਕਿ ਨਹੀਂ, ਤੁਸੀਂ ਸਾਡੇ ਨਾਲ ਰਲੋ, ਤੁਹਾਨੂੰ ਦੇਸ਼ ਬਣਾਉਣ ਦੀ ਕੀ ਲੋੜ ਹੈ? ਜਦੋਂ ਤੁਸੀਂ ਦੇਸ਼ ਬਣਾਓਗੇ ਤਾਂ ਉਹਦੇ ਨਾਲ ਅਸੀਂ ਤੁਹਾਨੂੰ ਇੱਕ ਐਸਾ ਖਿੱਤਾ ਦੇ ਦਿੰਦੇ ਆ ਜਿੱਥੇ ਤੁਹਾਡੀ ਇੱਕ ਆਜ਼ਾਦ ਤੁਹਾਡੀ ਸਟੇਟ ਹੋਊਗੀ, ਸੰਵਿਧਾਨ ਦੇ ਅੰਦਰ ਕੋਈ ਵੀ ਤਰਤੀਬ ਹੋਊਗੀ, ਤੁਹਾਡੇ ਤੋਂ ਪੁੱਛ ਕੇ ਤੁਹਾਡੇ ਪੁੱਛੇ ਬਿਨਾਂ ਨਹੀਂ ਹੋਣੀ ਕਰਨੀ। ਤਾਂ ਉਸ ਤੋਂ ਬਾਅਦ ਗੁਰਦੁਆਰਾ ਸੀਸਗੰਜ ਵਿੱਚ ਮਹਾਤਮਾ ਗਾਂਧੀ ਨੇ ਕਿਹਾ ਕਿ ਸਿੱਖੋ, ਜੇ ਅਸੀਂ ਬਦਲ ਗਏ ਤਾਂ ਤੁਹਾਡੀ ਕਿਰਪਾਨ ਤੇ ਤੁਹਾਡੀ ਤਲਵਾਰ ਸਾਡਾ ਸਿਰ। ਤਾਂ ਸਿੱਖਾਂ ਨੂੰ ਲੱਗਿਆ ਕਿ ਸਿੱਖ ਭੋਲੀ ਕੌਮ ਹੈ, ਇਮੋਸ਼ਨਲ ਕੌਮ ਹੈ, ਕਿਸੇ ਨਾਲ ਧੋਖਾ ਨਹੀਂ ਕਿਤੇ ਕੀਤਾ ਇਹਨਾਂ ਨੇ। ਤਾਂ ਸਿੱਖਾਂ ਨੂੰ ਮਹਾਤਮਾ ਗਾਂਧੀ ਤੇ ਵਿਸ਼ਵਾਸ ਆ ਗਿਆ ਜੀ ਕਿ ਯਾਰ ਇਹ ਤਾਂ ਬੰਦੇ ਹੀ ਆਪਦੇ ਨੇ, ਉਹ ਤਾਂ ਦੂਜੇ ਦਾ ਮੁਸਲਮਾਨ ਨੇ, ਇਹ ਤਾਂ ਬੰਦੇ ਹੀ ਬਹੁਤ ਵਧੀਆ ਨੇ, ਸਦੀਆਂ ਤੋਂ ਸਾਡੇ ਨਾਲ ਰਹੇ ਨੇ। ਤਾਂ ਜਦ ਸਨ 47 ਲੰਘਦੀ ਹੈ ਤੇ 1948 ਚ ਇਹਨਾਂ ਨੇ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਕਹਿ ਦਿੱਤਾ ਗਿਆ। ਮਾਸਟਰ ਤਾਰਾ ਸਿੰਘ ਨੂੰ ਜੇਲ੍ਹ 'ਚ ਬੰਦ ਕੀਤਾ ਜੋ ਬੰਬੇ ਦੇ ਕੋਲ ਸੀ। ਤਾਂ 1955 ਦੇ ਵਿੱਚ ਹਰਿਮੰਦਰ ਸਾਹਿਬ ਤੇ ਹਮਲਾ ਹੋ ਗਿਆ ਸੀ। ਹੁਣ ਤੁਸੀਂ ਦੱਸੋ ਸਿੱਖ ਕਰੇ ਤੇ ਕੀ ਕਰੇ? 84 ਤੈਨੂੰ ਬਾਅਦ 'ਚ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਉਹਦਾ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ ਹੈ। ਉਹ 1955 'ਚ ਹੀ ਹਮਲਾ ਹੋ ਜਾਂਦਾ ਜੀ। ਉਸ ਤੋਂ ਬਾਅਦ ਗੁਰਦੁਆਰਿਆਂ ਤੇ ਲਗਾਤਾਰ ਹਮਲੇ ਹੋ ਰਹੇ ਨੇ। ਜਿਹਨੂੰ ਆਪਦਾ ਗੁਰੂ ਮੰਨਦਾ ਸੁਪਰੀਮ ਕੋਰਟ ਜੀਵਤ ਗੁਰੂ ਕਹਿੰਦਾ ਹੈ, ਸੁਪਰੀਮ ਕੋਰਟ ਨੇ ਜੀਵਤ ਗੁਰੂ ਕਿਹਾ ਹੈ, ਉਸ ਉਹਦੇ ਗੁਰੂ ਨੂੰ ਗਲੀਆਂ 'ਚ ਰੋਲਿਆ ਜਾਂਦਾ ਹੈ। ਦੱਸੋ ਨਾ, ਸਾਡੇ ਕੋਲ ਆ ਕੇ ਬਹਿ ਕੇ ਗੱਲ ਕਰ ਲੈਣ ਨਾ ਜੀ ਕਿ ਸਿੱਖ ਕਿਹੜੀਆਂ ਸ਼ਰਤਾਂ ਤੇ ਤੁਹਾਡੇ ਨਾਲ ਆਇਆ ਸੀ, ਤੁਸੀਂ ਕਿਹੜੀਆਂ ਸ਼ਰਤਾਂ 'ਤੇ ਸਿੱਖਾਂ ਨੂੰ ਕਿਹਾ ਸੀ ਕਿ ਦੇਸ਼ ਤੁਹਾਡਾ ਹੈ। ਫਿਰ ਉਹ ਆਪਦਾ ਪੰਜਾਬੀ ਸੂਬਾ ਮੰਗਦਾ ਹੈ। ਪੰਜਾਬੀ ਸੂਬੇ ਦੇ ਨਾਅਰਾ ਮਾਰਨ ਤੇ ਪੰਜਾਬੀ ਸੂਬਾ ਜਿੰਦਾਬਾਦ ਤੇ ਤੁਸੀਂ ਪਰਚੇ ਕੱਟ ਕੇ ਅੰਦਰ ਕੀਤੇ, ਜਿਵੇਂ ਅੱਜ ਭਗਵੰਤ ਸਿੰਘ ਮਾਨ ਕਰ ਰਿਹਾ, ਜਿਵੇਂ ਅੱਜ ਇਹ ਕਰ ਰਿਹਾ ਕਿ ਅੰਮ੍ਰਿਤਧਾਰੀ ਬੰਦਾ ਦੇਖ ਲਓ, ਉਹਦੀ ਲਿਸਟ ਬਣਾ ਲਓ, ਅੰਮ੍ਰਿਤਧਾਰੀ ਬੰਦੇ ਕਿਹੜੇ ਸਾਰੇ ਅੰਦਰ ਸੁੱਟਦੇ ਨੇ ਜੇਲ੍ਹ 'ਚ। ਕਿ ਮੈਨੂੰ ਰੋਜ਼ ਮੋਬਾਈਲ ਆਉਂਦੇ ਨੇ, ਜਿਹੜੀ ਮੈਂ ਗੱਲ ਸੁਣੀ ਹੈ, ਜਿਹੜੀ ਮੇਰੀ ਕਲਾਇੰਟਾਂ ਨਾਲ ਗੱਲ ਹੁੰਦੀ ਹੈ, ਕਿਉਂਕਿ ਮੈਂ ਉਹੀ ਗੱਲ ਕਰਨੀ ਹੈ ਜਿਹੜੀ ਮੇਰੇ ਕੋਲ ਰੋਜ਼ ਆਉਂਦੀ ਹੈ ਜੀ। ਪਰਿਵਾਰ ਰੋਂਦੇ ਨੇ, ਨਿੱਕੇ ਨਿੱਕੇ ਬੱਚੇ ਰੋਂਦੇ ਨੇ 20-20 22-22 ਸਾਲ ਦੇ, ਕਿ ਅਸੀਂ ਗੁਰਦੁਆਰੇ ਗਏ ਸੀ, ਅਸੀਂ ਕੀਰਤਨ ਕਰਨ ਗਏ ਸੀ, ਸਾਨੂੰ ਸਰਕਾਰ ਚੁੱਕ ਰਹੀ ਹੈ। ਤਾਂ ਸਾਡੀਆਂ ਇਹੀ ਲਿਸਟਾਂ ਜਿਹੜੀਆਂ ਸੀ ਉਹ ਪਹਿਲੋਂ ਬਣੀਆਂ ਸੀ। ਪੰਜਾਬੀ ਸੂਬਾ ਜਦੋਂ ਜਿੰਦਾਬਾਦ ਦਾ ਨਾਅਰਾ ਵੱਜਦਾ ਹੁੰਦਾ ਸੀ ਤਾਂ ਅੱਜ ਵਾਲੇ ਹਾਲਾਤ ਉਦੋਂ ਪੈਦਾ ਸੀ, ਸਿੱਖ ਜੇਲ੍ਹਾਂ 'ਚ ਹੁੰਦੇ ਸੀ। ਹਿੰਦੁਸਤਾਨ ਦੇ ਅੰਦਰ ਕੋਈ ਵੀ ਸੂਬਾ ਬਣਿਆ ਤੇ ਕਿਸੇ 'ਚ ਐਡੀ ਪ੍ਰੋਬਲਮ ਨਹੀਂ ਆਈ ਜਿਹੜੀ ਪੰਜਾਬ 'ਚ ਆਈ ਹੈ। ਤਾਂ ਸੂਬਾ ਬਣਦਾ ਹੈ। ਕੀ ਲੱਗਦਾ ਵੀ ਇਕੱਲੇ ਪੰਜਾਬੀ ਹੀ ਬਾਗੀ ਹੋ ਕੇ ਲੜਦੇ ਨੇ, ਹੋਰ ਕੌਮਾਂ ਲੜ ਨਹੀਂ ਰਹੀਆਂ? ਕਿਉਂਕਿ ਨਾਗਾਲੈਂਡ ਵਾਲੇ ਵੀ ਤਾਂ ਲੜ ਹੀ ਰਹੇ ਨੇ। ਨਾਗਾਲੈਂਡ ਵਾਲਿਆਂ ਦਾ ਕਿਉਂ ਨਹੀਂ ਅਜਿਹੀਆਂ ਖਬਰਾਂ ਆਉਂਦੀਆਂ? ਦੇਖੋ, ਉਹ ਦੂਰ ਹੈ, ਸ਼ਾਇਦ ਉੱਥੋਂ ਇਹਦੋਂ ਵੀ ਜ਼ਿਆਦਾ ਉਹਨਾਂ 'ਤੇ ਕਹਿਰ ਵਰਤਦਾ ਹੋਵੇ, ਆਪਾਂ ਨੂੰ ਪਤਾ ਨਹੀਂ ਉਹਨਾਂ 'ਤੇ। ਕੁਛ ਕੌਮ ਇਹੋ ਜਿਹੀਆਂ ਹੁੰਦੀਆਂ ਨੇ, ਪਰ ਸਾਡੀ ਜਿਹੜੀ ਕੌਮ ਹੈ ਇਸ ਵਕਤ ਜਿਹੜੀ ਹੈ ਮੈਕਸੀਮਮ ਲਾਲਚ 'ਚ ਆਈ ਹੋਈ ਹੈ। ਸਾਡੇ ਲੀਡਰ ਇਹ ਨਹੀਂ ਸੋਚਦੇ, ਕਿਸੇ ਨੇ ਬਿਆਨ ਨਹੀਂ ਦਿੱਤਾ NSA ਕੀ ਹੈ। ਕਿਸੇ ਨੂੰ ਇਹ ਨਹੀਂ ਪਤਾ ਕਿ ਅੱਜ ਜੇ ਅੰਮ੍ਰਿਤਪਾਲ ਦੇ ਉਪਾਸ਼ਕਾਂ ਤੇ ਲੱਗਦੀ ਤੇ ਕੱਲ ਨੂੰ ਸਰਦਾਰਾ ਤੇਰੇ ਤੇ ਵੀ ਲੱਗਣੀ। ਅੱਜ ਉਹਦੇ ਬੰਦਿਆਂ ਨੂੰ ਅਸਾਮ ਭੇਜਿਆ ਨਾ, ਤੇ ਕੱਲ ਤੇਰੀ ਵਾਰੀ ਵੇਖ ਤੂੰ ਦੰਦੀਆਂ ਕੱਢ ਕੇ ਹੱਸਦਾ ਪਿਆ ਜੀ। ਹੈ ਤਾਂ ਤੁਸੀਂ ਸਿੱਖ ਹੋ ਨਾ। ਉਹਨਾਂ ਦੀ ਨਿਗਾਹ ਦੇ ਵਿੱਚ ਅੰਮ੍ਰਿਤਪਾਲ ਨਹੀਂ, ਹਕੂਮਤਾਂ ਦੇ ਅੰਦਰ, ਉਹਨਾਂ ਦੇ ਅੰਦਰ ਤਾਂ ਤੁਹਾਡੀ ਸਿੱਖ ਤੁਸੀਂ ਹੋ, ਉਹਨਾਂ ਦੇ ਅੰਦਰ ਨਿਗਾਹ ਦੇ ਅੰਦਰ ਤਾਂ ਤੁਹਾਡੀ ਪੱਗ ਆ ਰਹੀ ਹੈ। ਸੋ ਤੁਸੀਂ ਜਥੇਦਾਰਾਂ ਨੂੰ ਮੇਰੀ ਬੇਨਤੀ ਹੈ, ਸਿਆਸੀ ਬੰਦਿਆਂ ਨੂੰ ਤਾਂ ਉਹ ਬੇਨਤੀ ਕਰਨੀ ਕਾਹਦੀ ਹੈ। ਉਹ ਦੋ ਬੰਦੇ ਹੈਗੇ ਸੀ, ਇੱਕ ਸੁਖਪਾਲ ਸਿੰਘ ਖਹਿਰਾ ਬੋਲਦਾ ਹੈ, ਦੂਜਾ ਸਰਦਾਰ ਸਿਮਰਜੀਤ ਸਿੰਘ ਮਾਨ ਬੋਲਦਾ ਹੈ। ਹੋਰ ਤਾਂ ਮੇਰੇ ਦੇਖਣ 'ਚ ਕੋਈ ਸਿਆਸੀ ਆਦਮੀ ਤਾਂ ਬੋਲਦਾ ਹੀ ਨਹੀਂ। ਕੀ ਲੱਗਦਾ ਤੁਹਾਨੂੰ ਮਾਨ ਸਾਹਿਬ ਨੇ ਕੋਈ ਬਿਆਨ ਦਿੱਤਾ ਇਸ ਮਸਲੇ ਤੇ? ਇਸ ਤਰ੍ਹਾਂ ਹੈ ਕਿ ਚਲੋ ਫੇਰ ਵੀ ਨਾ ਉਹਨਾਂ ਦੀ ਕਿਤੇ ਨਾ ਕਿਤੇ ਡਾਇਰੈਕਟ ਜਾਂ ਇਨਡਾਇਰੈਕਟ ਨਾ ਉਹ ਹੁੰਦੀ ਤਾਂ ਅਟੈਚਮੈਂਟ ਤਾਂ ਹੁੰਦੀ ਹੈ ਨਾ ਆਪਦੀ ਕੌਮ ਨਾਲ। ਕਿਤੇ ਨਾ ਕਿਤੇ ਬੰਦਾ ਬੋਲਦਾ ਤਾਂ ਹੈ, ਧੱਕਾ ਕਰ ਰਹੇ ਹੋ। ਸੁਖਪਾਲ ਸਿੰਘ ਖਹਿਰਾ ਵੀ ਬੋਲਦਾ। ਖਹਿਰਾ ਸਾਹਿਬ ਨੇ ਬੋਲਿਆ, ਖਹਿਰਾ ਸਾਹਿਬ ਦਾ ਸ਼ਿਕਾਇਤ ਕਰ ਦਿੱਤੀ ਗਈ ਹਾਈ ਕਮਿਸ਼ਨ ਤੱਕ। ਚਲੋ ਸ਼ਿਕਾਇਤਾਂ ਹੁੰਦੀਆਂ ਰਹਿੰਦੀਆਂ, ਸ਼ਿਕਾਇਤਾਂ ਨੂੰ ਕੀ ਬੋਲਦਾ ਤਾਂ ਆਪਦੇ ਪੰਜਾਬ ਤੇ ਆਪਦੀ ਕੌਮ ਦੀ ਖਾਤਰ ਬੋਲ ਰਿਹਾ ਨਾ। NSA ਲਾਉਣੀ ਕੋਈ ਚੰਗੀ ਚੀਜ਼ ਥੋੜਾ ਹੈ।
ਖਹਿਰਾ ਸਾਹਿਬ ਦਾ ਕਿੰਨਾ ਕੁ ਨਹੀਂ ਸਾਥ ਦਿੱਤਾ, ਜੇਕਰ ਸਿੱਖ ਜਥੇਬੰਦੀਆਂ 'ਚੋਂ ਗੱਲ ਕਰ ਲਈ ਜਾਂ ਹੋਰਾਂ 'ਚੋਂ ਗੱਲ ਕਰ ਲਈ? ਜੋ ਸਾਥ ਨਹੀਂ ਦਿੰਦਾ ਹੁੰਦਾ। ਮੈਂ ਜਦੋਂ ਵੀ ਬੋਲਦਾ ਤੇ ਮੇਰੇ ਉਲਟ ਕਿੰਨੇ ਲੋਕ ਨੇ ਉਹ ਕਹਿੰਦੇ ਨੇ ਕਿਉਂ ਬੋਲਦਾ ਹੈ। ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ 'ਚ ਸਾਡੇ ਉਲਟ ਬੋਲਿਆ ਜਾ ਕੇ ਕਿ ਕੁਝ ਬੰਦੇ ਨੇ ਜੀ ਉਹਨਾਂ ਦੇ ISI ਨਾਲ ਸੰਬੰਧ ਹੈ। ਸੋ ਇਹ ਕਹਿੰਦੇ ਨੇ ਕਿ ਅਸੀਂ ਜੋ ਮਰਜ਼ੀ ਕਰੀਏ। ਤੁਹਾਡੇ ਸੰਬੰਧ ਹੈਗੇ ਨੇ ਜਿਵੇਂ ਉਹ ਬੋਲਦੇ ਨੇ? ਸਾਡੇ ਸੰਬੰਧ ਤਾਂ ਜਿਹੜੇ ਆ ਨਨਕਾਣਾ ਸਾਹਿਬ ਮੱਥਾ ਟੇਕ ਆਏ ਆ ਤੇ ਪੰਜਾ ਸਾਹਿਬ ਮੱਥਾ ਟੇਕ ਕੇ ਆਉਣੇ ਔਰ ਸਾਰੇ ਸਿੱਖ ਹੀ ਜਾਂਦੇ ਨੇ। ਉਹਦਾ ਸਾਰੇ ਸਿੱਖ ਹੀ ਜਦੋਂ ਜਾਂਦੇ ਨੇ ਕਿਉਂ ਕਾਂਗਰਸ ਦੇ ਅੰਦਰ ਅੱਜ ਦਾ ਨਹੀਂ ਸਾਡੇ ਪ੍ਰਤੀ ਜ਼ਹਿਰ, ਕਾਂਗਰਸ ਦਾ ਜ਼ਹਿਰ ਤਾਂ ਸਾਡੇ ਤੋਂ 1947 ਤੋਂ ਪੈਦਾ ਹੋ ਗਿਆ। 1947 ਤੋਂ ਲੈ ਕੇ 84 ਤੱਕ ਤਾਂ ਉਹਨਾਂ ਨੇ ਸਾਡੇ ਵਾਟੀ ਕੱਢਤੇ ਨੇ ਜੀ। ਫਿਰ 25000 ਉਦੋਂ ਬਾਅਦ ਫੇਕ ਐਨਕਾਊਂਟਰ 'ਚ ਮੁੰਡਾ ਮਾਰਿਆ ਜਾਂਦਾ। ਕਾਂਗਰਸ ਸਾਨੂੰ ਤਾਂ ਕੋਈ ਲਾਇਕ ਹੀ ਨਹੀਂ ਕਰਦਾ ਇਹਨਾਂ ਦੇ ਵਿੱਚ। ਉਹੀ ਕਾਂਗਰਸ ਹੈ ਨਾ ਜੀ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢਾਇਆ, ਇਹ ਕਿਵੇਂ ਕਹਿਣਗੇ? ਸੋ ਸਿੱਖਾਂ ਨੂੰ ਜਦ ਵੀ ਸਿੱਖ ਉਧਰ ਆਪਦੇ ਇਸ਼ਟ ਨੂੰ ਮੰਨਣ ਜਾਂਦਾ ਹੈ, ਮੱਥਾ ਟੇਕਣ ਜਾਂਦਾ ਹੈ, ਤਾਂ ਉਹਨੂੰ ਇੱਕ ਲਫ਼ਜ਼ ਕਿਹਾ ਜਾਂਦਾ ਹੈ ਅੱਤਵਾਦੀ ਤੇ ਵੱਖਵਾਦੀ ਪਾਕਿਸਤਾਨ ISI ਨਾਲ ਸੰਬੰਧ। ਅੱਛਾ ਹੋਰ ਬੰਦੇ ਜਾਂਦੇ ਨੇ ਉਹਨਾਂ ਨੂੰ ਨਹੀਂ ਕਹਿੰਦੇ। ਦੇਖੋ ਹਿੰਦੁਸਤਾਨ ਦੇ ਕਿੰਨੇ ਪ੍ਰਾਈਮ ਮਿਨਿਸਟਰ ਗਏ ਨੇ ਉਧਰ ਜੀ, ਕੋਈ ਬੋਲਦਾ ਹੀ ਨਹੀਂ ਕਿਸੇ ਨੂੰ। ਹੋਰ ਵੀ ਹਿੰਦੂ ਭਰਾ ਵੀ ਜਾਂਦੇ ਨੇ ਸਾਡੇ, ਕੋਈ ਬੋਲਦਾ ਹੀ ਨਹੀਂ ਉਹਨਾਂ ਨੂੰ। ਜਦੋਂ ਸਿੱਖ ਜਾਂਦਾ ਹੈ ਉਹ ਕਹਿੰਦੇ ਨੇ ਤੂੰ ਜਾਣਾ ਚਲੇ ਜਾ, ਪਰ ਜਾ ਕੇ ਨਾ ਉਧਰ ਮਹਾਰਾਜਾ ਰਣਜੀਤ ਸਿੰਘ ਦੀ ਸਿਫਤ ਨਾ ਕਰ। ਜਦੋਂ ਤੁਸੀਂ ਸ਼ੇਰੇ ਪੰਜਾਬ ਦੀ ਸਿਫਤ ਇੱਧਰ ਆ ਕੇ ਕਰਦੇ ਹੋ ਨਾ, ਸਿੱਖਾਂ ਦੇ ਮਨ 'ਚ ਆਵੇਗਾ ਕਿ ਸਾਡਾ ਵੀ ਰਾਜ ਹੁੰਦਾ ਸੀ। ਅਸੀਂ ਉਹ ਕਹਿੰਦੇ ਨੇ ਨੱਚ ਖੇਡ, ਤੂੰ ਮੂੰਹ 'ਚ ਰੁਮਾਲ ਪਾ ਕੇ ਕੰਜਰੀਆਂ ਵਾਂਗੂ ਨੱਚ, ਜਿੰਨਾ ਮਰਜ਼ੀ ਨੱਚ ਲਾ, ਤੂੰ ਸਿੱਖ ਹੈ। ਪਰ ਇਹ ਨਾ ਦੱਸ ਆਗੇ ਕਿ ਤੁਹਾਡਾ ਲੋਕਾਂ ਦਾ ਪਿਛੋਕੜ ਵੀ ਕਿਤੇ ਰਾਜਾ ਹੋਇਆ ਸੀ, ਤੁਸੀਂ ਵੀ ਚੰਗੇ ਰਾਜੇ ਸੀ, ਤੁਹਾਡੇ ਵੀ ਜਿਹੜੇ ਪੁਰਾਣੇ ਤੁਹਾਡੇ ਬਾਦਸ਼ਾਹ ਬੜੇ ਵਧੀਆ ਸੀ। ਉਹ ਕਹਿੰਦੇ ਨੇ ਆ ਇੱਧਰਲੇ ਪੰਜਾਬ ਦੇ ਬਾਦਸ਼ਾਹ ਦੀ ਗੱਲ ਕਰੋ ਜਿਨ੍ਹਾਂ ਨੇ ਸਿਰਫ ਕੱਲੀਆਂ ਜਨਾਨੀਆਂ ਰੱਖੀਆਂ ਹੋਈਆਂ ਸੀ। ਉਹ ਇਹ ਕਹਿੰਦੇ ਨੇ, ਉਹ ਕਹਿੰਦੇ ਨੇ ਆਪਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹ ਰਾਜੇ ਦੀ ਗੱਲ ਨਾ ਕਰੋ ਤੁਸੀਂ। ਅਸੀਂ ਵੀ ਇੱਕ ਦਿਨ ਗੱਲ ਕਰ ਰਹੇ ਸੀ, ਮੱਖਣ ਬਰਾੜ ਜੀ ਹੋਰੇ ਜਿਹੜੇ ਪੰਜਾਬੀ ਦੇ ਸ਼ਾਇਰ ਨੇ, ਉਹਨਾਂ ਨਾਲ ਜਦੋਂ ਮੁਲਾਕਾਤ ਹੋਈ ਤਾਂ ਉਹ ਕਹਿੰਦੇ ਕਿ ਜਦੋਂ ਸਾਡਾ ਗਾਣਾ ਆਇਆ ਸੀ ਕਰੀ ਕਿਤੇ ਮੇਰ ਰੱਬਾ ਦਿੱਲੀ ਤੇ ਲਾਹੌਰ ਦਾ, ਕਹਿੰਦੇ ਉਦੋਂ ਵਾਜਪਾਈ ਸਾਹਿਬ ਆਪ ਬੱਸ ਲੈ ਕੇ ਗਏ ਸੀ ਉੱਧਰ। ਦੇਖੋ ਕੋਈ ਲੀਡਰ ਚੰਗੇ ਵੀ ਹੋਣਗੇ, ਆਪਾਂ ਸਾਰਿਆਂ ਬਾਰੇ ਤਾਂ ਨਹੀਂ ਕਹਿ ਸਕਦੇ। ਜੇ ਕੋਈ ਸਮਝੌਤਾ ਐਕਸਪ੍ਰੈਸ ਵੀ ਚੱਲੀ ਹੈ, ਕੋਈ ਸਾਰੇ ਮਾੜੇ ਵੀ ਨਹੀਂ ਹੁੰਦੇ, ਬੜੇ ਚੰਗੇ ਬੰਦੇ ਵੀ ਦੁਨੀਆ ਤੇ ਹੁੰਦੇ ਨੇ, ਪਰ ਚੰਗੇ ਬੜੇ ਘੱਟ ਹੁੰਦੇ ਨੇ ਜੀ। ਜਿੰਨੇ ਵੀ ਲੀਡਰ ਹੋਏ ਨੇ ਉਹ ਐਂਡ ਤੇ ਆ ਕੇ ਪੰਜਾਬ ਵਿਰੋਧੀ ਤੇ ਐਂਡ ਤੇ ਆ ਕੇ ਪੱਗ ਦੇ ਵਿਰੋਧੀ ਹੁੰਦੇ ਨੇ। ਹੁਣ ਦੂਜਿਆਂ ਨੂੰ ਅਸੀਂ ਕਿਉਂ ਕਹੀਏ, ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ? ਸਾਡੇ ਤਾਂ ਆਪਦੇ ਬੜੇ ਮਾੜੇ ਨੇ। ਲੈ ਮੈਂ ਲਗਾਤਾਰ ਬੋਲੀ ਜਾਵਾਂਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣਗੇ ਜੀ। ਕਾਰਨ ਕੀ, ਮੈਂ ਜਿੰਨੀ ਗੱਲ ਕਰਦਾ ਉਹਨਾਂ ਦੇ ਕੇਸ ਮੇਰੇ ਕੋਲ ਪਏ ਹੋਏ ਨੇ। ਉਹ ਮੈਂ ਕੇਸਾਂ ਦੇ ਫੈਸਲੇ ਕਰਾ ਚੁੱਕਾ। ਜਿੱਥੇ ਜਿੱਥੇ ਅਦਾਲਤਾਂ ਨੇ ਇਹਨਾਂ ਨੂੰ ਲਾਹਨਤ ਪਾਈ ਹੈ, ਜਿੱਥੇ ਜਿੱਥੇ ਲੋਕਾਂ ਨੂੰ ਅੱਤਵਾਦੀ ਕਹਿ ਕੇ ਆਉਂਦੇ ਸੀ ਤੇ ਮੁੰਡੇ ਇਹ ਬੁਰੀ ਤਰ੍ਹਾਂ ਐਵੀਡੈਂਸ ਫੇਲ ਹੁੰਦੇ ਸੀ, ਇਹਨਾਂ ਬੰਦੇ ਬਰੀ ਹੋ ਜਾਂਦੇ। ਇਹਨਾਂ ਦੇ ਪੱਲੇ ਕੱਖ ਨਹੀਂ। ਮੈਂ ਕਹੀ ਜਾਣਾ, ਆ ਲਿਖ ਲਓ, ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ ਉਹ ਸਾਰੇ ਬੰਦੇ ਬਰੀ ਹੋਣਗੇ। ਇੱਕ ਵੀ ਪਰਚਾ ਇਹਨਾਂ ਦਾ ਉਸ ਕੋ ਪ੍ਰੂਵ ਨਹੀਂ ਹੋ। ਜਿਹੜੇ ਅਸਾਮ ਭੇਜੇ ਨੇ ਉਹਨਾਂ ਦਾ ਕੀ ਬਣੂ? ਉਹਨਾਂ ਦੇ ਖਿਲਾਫ ਤਾਂ ਕੁਝ ਵੀ ਨਹੀਂ, ਪਰ ਇਹਨਾਂ ਨੇ ਤਾਂ ਉਹਨੂੰ ਡੋਬਣਾ, ਕਿਉਂਕਿ ਇਹ ਇਹਨਾਂ ਨੂੰ ਬਿਲਕੁਲ ਖਤਮ ਕਰਨਾ ਚਾਹੁੰਦੇ ਨੇ। ਕਿਉਂਕਿ ਆਏ ਨੇ ਨਾ, ਮੈਂ ਤੁਹਾਨੂੰ ਪਹਿਲਾਂ ਗੱਲ ਕਹੀ ਹੈ ਕਿ ਆਮ ਆਦਮੀ ਪਾਰਟੀ ਨੂੰ ਬੜਾ ਇੱਕ ਸਾਲ ਤੋਂ ਅਫਸੋਸ ਸੀ ਕਿ ਅਸੀਂ ਅਕਾਲੀਆਂ ਤੇ ਕਾਂਗਰਸੀਆਂ ਤੋਂ ਪਿੱਛੇ ਕਿਉਂ ਰਹਿ ਗਏ। ਇਹ ਵੱਡੀ ਚਿੰਤਾ ਦਾ ਵਿਸ਼ਾ ਇਹਨਾਂ ਲਈ ਇਹ ਬਣਿਆ ਪਿਆ ਸੀ ਕਿ ਹਰ ਕੌਮ ਨੇ ਹਰ ਇੱਕ ਜਿਹੜੀ ਆਪਣੀ ਜਿਹੜੀ ਹੈਗੀ ਸੀ ਇੱਕ ਪਾਰਟੀ, ਉਹਨੇ ਸਿੱਖ ਮਾਰੇ ਨੇ। ਇਹਨਾਂ ਨੂੰ ਸਮਝ ਨਹੀਂ ਸੀ ਆਉਂਦੀ ਕਿ ਸਿੱਖਾਂ ਨੂੰ ਕੁੱਟਣਾ ਕਿਵੇਂ ਹੈ, ਸਿੱਖਾਂ ਨੂੰ ਮਾਰਨਾ ਕਿਵੇਂ। ਜੇ ਅੰਮ੍ਰਿਤਪਾਲ ਨੂੰ ਫੜਨਾ ਸੀ ਢੰਗ ਬਹੁਤ ਜ਼ਿਆਦਾ ਸੀ। ਅੰਮ੍ਰਿਤਪਾਲ ਸਿੰਘ ਦੀਆਂ ਲੋਕੇਸ਼ਨਾਂ ਵਾਇਰਲ ਹੋ ਰਹੀਆਂ ਨੇ, ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਪਹਿਲੀ ਗੱਲ ਤਾਂ ਇਹਨਾਂ ਦੀ ਗਿਰਫਤ ਤੋਂ ਬਾਹਰ ਹੈ ਨਹੀਂ। ਦੂਜੀ ਗੱਲ ਇਹ ਹੌਲੀ ਹੌਲੀ ਆ, ਮੈਨੂੰ ਤਾਂ ਡਰਾਮਾ ਹੀ ਲੱਗ ਰਿਹਾ ਇਨਵੈਸਟੀਗੇਸ਼ਨ ਇਹਨਾਂ ਦੀ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ ਜੇ ਜੀ, ਪੋਸੀਬਲ ਹੀ ਹੈ ਨਹੀਂ। ਤੁਹਾਡੇ ਮਗਰ ਇੱਕ ਫੌਜ ਚੜੀ ਆਉਂਦੀ ਹੋਵੇ ਤੇ ਬੰਦਾ ਕਿੱਥੇ ਭੱਜੂਗਾ? ਪੰਜਾਬ ਦੇ ਚੱਪੇ ਚੱਪੇ ਨੇ ਤਾਂ ਪੁਲਿਸ ਖਲੋਤੀ ਹੈ। ਦੇਖੋ ਇੱਕ ਆਮ ਬੰਦੇ ਦੀ ਸੋਚ ਇਹੀ ਹੈ ਕਿ ਉਹ ਬੰਦਾ ਇਹਨਾਂ ਤੋਂ ਨਹੀਂ ਭੱਜਿਆ। ਹੁਣ ਜਿਹੜਾ ਦਾ ਕਰੈਕਟਰ ਨੂੰ ਖਤਮ ਕਰਨਾ, ਇਹ ਹੌਲੀ ਹੌਲੀ ਖਤਮ ਕਰਨਾ ਚਾਹੁੰਦੇ ਨੇ। ਜਿਵੇਂ ਹੁਣ ਹਰਿਆਣੇ ਚਲੇ ਗਏ ਨੇ, ਹਰਿਆਣੇ ਤੋਂ ਅੱਗੇ ਕਿਤੇ ਹੋਰ ਜਾਣਗੇ, ਕੀ ਉਸ ਦਾ ਨੁਕਸਾਨ ਕਰਨਾ ਹੈ ਜਾਂ ਉਹਦਾ ਨੁਕਸਾਨ ਹੋ ਚੁੱਕਾ ਹੈ, ਉਹਨੂੰ ਕਿਵੇਂ ਪੇਸ਼ ਕਰਨਾ ਹੈ, ਇਹ ਅੱਗੇ ਮੈਨੂੰ ਗਲਤ ਲੱਗਦਾ। ਕਾਰਨ ਕੀ ਹੈ, ਕਈ ਕੇਸ ਇਹੋ ਜਿਹੇ ਨੇ, ਮੈਂ ਅੱਗੇ ਵੀ 2 ਮੇਰੇ ਕੋਲ ਰਿਪੋਰਟਰ 3 ਆਏ ਨੇ,
ਮੈਂ ਅੱਗੇ ਵੀ ਕਿਹਾ ਕਈ ਬੰਦੇ ਜੇਲ੍ਹਾਂ ਦੇ ਅੰਦਰ ਸੀ, ਇਹ ਭੁੱਲ ਗਏ ਸੀ, ਇਹਨਾਂ ਨੇ ਜੇਲ੍ਹਾਂ 'ਚ ਬੈਠਿਆਂ ਨੂੰ ਕਹਿਤਾ ਸੀ ਕਿ ਪਾਕਿਸਤਾਨ ਨਾਲ ਸੰਬੰਧ ਨੇ। ਇਹਨਾਂ ਨੂੰ ਪਤਾ ਨਹੀਂ ਹੁੰਦਾ। ਇਹ ਇੱਕ ਲਫ਼ਜ਼ ਬੋਲਦੇ ਨੇ, ਉਹ ਕਿੰਦੇ ਕਹਿਣ ਤੇ ਬੋਲਦੇ ਨੇ, ਮੈਂ ਤੁਹਾਨੂੰ ਦੱਸਣਾ। ਇਹਨਾਂ ਨੂੰ ਸਿਆਸੀ ਬੰਦੇ ਕਹਿੰਦੇ ਨੇ ਪੁਲਿਸ ਵਾਲਿਆਂ ਨੂੰ ਕਿ ਤੁਸੀਂ ਆਹ ਲਫ਼ਜ਼ ਬੋਲ ਕੇ ਇਸ ਬੰਦੇ ਨੂੰ ਫਸਾਓ। ਇਹਨਾਂ ਦੀ ਇੰਡੀਪੈਂਡੈਂਟ ਸੋਚ ਹੁੰਦੀ ਨਹੀਂ। ਜੇ ਇੰਡੀਪੈਂਡੈਂਟ ਸੋਚ ਹੋਵੇ, ਜਿਵੇਂ ਜੁਡੀਸ਼ਰੀ ਲੱਗ ਗਿਆ ਤਾਂ ਉਸ ਦਾ ਫਰਕ ਪਵੇ। ਪੁਲਿਸ ਨੂੰ ਲਾ ਕੇ ਕਰ ਦਿਓ, ਫਰਕ ਪਊਗਾ ਇਸ ਚੀਜ਼ ਦਾ। ਇਹਨਾਂ ਨੂੰ ਬਿਆਨ ਉਹਨਾਂ ਦੇ ਕਹਿਣ ਤੇ ਦੇਣੇ ਪੈਂਦੇ ਨੇ। ਉਹ ਬਿਆਨ ਤਾਂ ਦੇ ਦਿੰਦੇ ਨੇ, ਪਰ ਅੱਗੋਂ ਐਵੀਡੈਂਸ ਕਿੱਥੋਂ ਲੈ ਕੇ ਆਉਣ? ਅਮਰਤਪਾਲ ਇੱਕ ਏਜੰਸੀਆਂ ਦਾ ਬੰਦਾ ਇਹ ਕਹਿਣਗੇ ਉਹ ਇੰਡੀਆ ਲਈ ਖਤਰਾ ਸੀ। ਹੁਣ ਇਹ ਗੱਲਾਂ ਤਾਂ ਬੋਲਤੀਆਂ, IS ਨਾਲ ਸੰਬੰਧ ਬੋਲਤੇ। ਸੰਬੰਧ ਦੀ ਡੈਫੀਨੇਸ਼ਨ ਕੀ ਹੈ? ਉਹ ਸਟੇਟਮੈਂਟ ਦੇਣੀ ਬੜੀ ਸੌਖੀ ਹੈ, ਪਰ ਉਹਨੂੰ ਪ੍ਰੂਵ ਕਰਨਾ ਬੜਾ ਔਖਾ ਹੈ। ਇਹ ਜਿਹੜੀ IPS ਅਫਸਰ ਨੇ, ਇਹਨਾਂ ਦੀ ਲੌਬੀ ਅਲੱਗ ਹੋਵੇ, ਜੁਡੀਸ਼ਰੀ ਐਕੋਸਿਸਟਮ ਅਲੱਗ ਹੋਵੇ, ਤਾਂ ਮੇਰੇ ਦੇਖਣ ਦੇ ਵਿੱਚ ਆ ਜਿਹੜਾ ਅੱਜ ਅਜਨਾਲੇ ਦਾ ਡਿਸਪਿਊਟ ਹੈ ਜਾਂ ਅਮਰਤਪਾਲ ਦਾ ਕੋਈ ਡਿਸਪਿਊਟ ਹੈ, ਇਹ ਤਾਂ ਪੈਦਾ ਹੀ ਨਹੀਂ ਹੋਣੇ। ਖਹਿਰਾ ਸਾਹਿਬ, ਤੁਸੀਂ ਮੰਨਦੇ ਹੋ ਵੀ ਅਜਨਾਲੇ ਦੇ ਵਿੱਚ ਜੋ ਕੁਝ ਵਾਪਰਿਆ, ਜਿਹੜਾ ਕੁਝ ਅਮਰਤਪਾਲ ਸਿੰਘ ਦੇ ਵੱਲੋਂ ਕੀਤਾ ਗਿਆ, ਥਾਣੇ ਦੇ ਉੱਪਰ ਜਾ ਕੇ ਕਬਜ਼ਾ ਕਰ ਲਿਆ ਗਿਆ, ਉਹ ਜਾਇਜ਼ ਸੀ? ਕਬਜ਼ਾ ਦੇ ਕੇ ਬਿਲਡਿੰਗ ਤੇ ਕਬਜ਼ਾ ਕਰ ਲਿਆ, ਛੱਡਿਆ ਹੀ ਨਹੀਂ। ਜੇ ਇਹਨਾਂ ਦੇ ਮੁਤਾਬਕ ਉਹ ਉੱਥੇ ਜਾਂਦੇ ਨੇ, ਉੱਥੇ ਕੋਈ ਮਾਲਖਾਨਾ ਤੋੜਦੇ ਨੇ, ਇਹਨਾਂ 'ਤੇ ਹਮਲਾ ਕਰਦੇ ਨੇ, ਫਿਰ ਪਰਚਾ ਬਣਦਾ ਹੋਰ ਹਿਸਾਬ ਦਾ। ਉੱਥੋਂ ਦੇ ਮੁਲਾਜ਼ਮ ਸਾਹਮਣੇ ਆਉਂਦੇ ਨੇ, ਕਹਿੰਦੇ ਸਾਡੇ ਤੇ ਹਮਲੇ ਕਰੇ ਨੇ, ਸਾਡੇ ਸਿਰ ਪਾੜ ਦਿੱਤੇ ਗਏ ਨੇ। ਜਿਹੜੇ ਮੁਲਾਜ਼ਮ ਕਹਿੰਦੇ ਨੇ ਸਾਡੇ ਸਿਰ ਪਾੜੇ ਨੇ, ਦੇਖੋ ਕਾਰਵਾਈ ਕਰ ਦਿਓ। ਜੇ ਤੁਹਾਡੇ ਕੋਲ ਐਵੀਡੈਂਸ ਹੈਗੀ ਹੈ ਤਾਂ ਜਿਹੜੇ ਬੰਦੇ ਨੇ ਕੰਮ ਕੀਤਾ ਉਹਦੇ 'ਤੇ ਪਰਚਾ ਦਰਜ ਹੋ ਜਾਊਗਾ। ਪਰ NSA ਦਾ ਕਿੱਥੋਂ ਕੀ ਸੰਬੰਧ ਆ ਗਿਆ? NSA ਦਾ ਕੀ ਮਤਲਬ ਦੱਸ ਦਿਓ ਤੁਸੀਂ। ਇਹ ਤਾਂ ਰੋਜ਼ ਹੀ ਇੱਥੇ ਪ੍ਰੋਬਲਮ ਆਈਆਂ ਨੇ। ਇੱਥੇ ਮੇਰੇ ਦੇਖਣ 'ਚ ਮੇਰੇ ਕੋਲ ਫਿਰ ਗੱਲ ਉਹੀ ਆ ਗਈ। 15-20 ਸਾਲ ਪਹਿਲਾਂ ਮੇਰੇ ਕੋਲ ਕੇਸ 2-4 ਆਏ ਸੀ, ਉਹਨਾਂ ਦੇ ਵਿੱਚ ਪੁਲਿਸ 'ਤੇ ਹਮਲੇ ਹੋ ਗਏ ਸੀ। ਲੋਕਾਂ ਨੇ, ਪਿੰਡਾਂ ਵਾਲਿਆਂ ਨੇ ਘੇਰ ਕੇ ਪੁਲਿਸ ਕੁੱਟਤੀ ਸੀ ਜੀ। ਉਦੋਂ 307 ਹੀ ਲੱਗੀ ਸੀ। ਉਹ 10-15 ਪੁਲਿਸ ਵਾਲੇ ਸੀ, ਉਹ ਥਾਣੇਦਾਰ ਵੀ ਸ਼ਾਇਦ ਫੌਰਨ ਚਲਾ ਗਿਆ ਹੈ, ਤਾਂ ਉਹਨਾਂ ਨੂੰ ਬੜੀ ਬੁਰੀ ਤਰ੍ਹਾਂ ਬੰਦਿਆਂ ਸਾਡੇ ਕਲਾਇੰਟ ਨੇ ਕੁੱਟਿਆ ਸੀ। ਐਲੀਗੇਸ਼ਨ ਸਾਡੇ ਕਲਾਇੰਟਾਂ ਦੇ ਅਗੇਂਸਟ ਉਹਨਾਂ ਨੇ ਭਜਾ ਕੇ ਕੁੱਟੇ ਸੀ ਪਿੰਡਾਂ 'ਚ, 307 ਲਾਈ ਸੀ, ਪਰ ਅਪਰੂਵ ਨਹੀਂ ਸੀ ਕਰ ਸਕੇ। ਸੋ ਪੁਲਿਸ ਦੇ ਉੱਪਰ ਹਮਲਾ ਹੋਇਆ ਹੈ ਤਾਂ ਜਿਹੜੀ ਸੱਟ ਹੈ ਉਹੀ ਪ੍ਰੂਵ ਹੋਊਗੀ, ਚਾਹੇ ਉਹ 307 ਹੈ, ਚਾਹੇ ਉਹ 26 ਹੈ, ਚਾਹੇ 23-24, ਚਾਹੇ 25 ਹੈ, ਉਹ ਤਾਂ ਇਹੀ ਲੱਗਣੀ। 302 ਤਾਂ ਬਣੀ ਨਹੀਂ ਜੀ। ਜੇ ਕਿਸੇ ਦਾ ਸ਼ੋਲਡਰ ਪੱਟਿਆ ਗਿਆ, ਡਰਾਈਵ ਬੱਦੀ ਪਾੜੀ ਗਈ ਹੈ, 353 ਦਾ ਮੰਨਿਆ ਜਾਣਾ, 353 ਆ ਜਾਣੀ ਉਸ ਦੇ ਵਿੱਚ। ਸੋ ਅਸੀਂ ਉਹਨੂੰ ਇੱਕ NSA ਦੇ ਨਾਲ ਲਾ ਦੇਣਾ, ਇਹ ਗੱਲ ਨਹੀਂ ਸੋਭਦੀ। ਜੇ ਤੁਸੀਂ ਬੇਅਦਬੀ ਦੀ ਗੱਲ ਕਰਦੇ ਹੋ ਤਾਂ 295 ਇਹ ਤਾਂ ਫਿਰ ਕਿਸੇ ਨੇ ਬਿਆਨ ਹੀ ਨਹੀਂ ਦਿੱਤੇ ਹੋਣੇ। ਜੇ ਹੋਈ ਹੈ ਤਾਂ ਉਹ ਪ੍ਰੂਵ ਕਿਵੇਂ ਹੋਊਗੀ? ਹੁਣ ਕੁਝ ਲੋਕ ਕਹਿੰਦੇ ਨੇ ਕਿ ਜੀ ਮਹਾਰਾਜ ਦੀ ਭੀੜ ਥਾਣੇ ਚਲੀ ਗਈ ਜਿੱਥੇ ਪਵਿੱਤਰ ਚੀਜ਼ਾਂ ਨਹੀਂ ਪਈਆਂ ਹੁੰਦੀਆਂ। ਗੱਲ ਬਿਲਕੁਲ ਵਾਜਬ ਹੈ, ਪਰ ਬੇਅਦਬੀ ਵੀ ਅਲੱਗ ਤਰ੍ਹਾਂ ਦੀ ਹੁੰਦੀ ਹੈ। ਇੱਕ ਬੇਅਦਬੀ ਤਾਂ ਸੀ ਜਿਹੜਾ ਪ੍ਰੇਮੀਆਂ ਨੇ ਕੀਤੀ ਇੱਥੇ। ਹੁਣ ਦੂਜੀ, ਅਸੀਂ ਮਹਾਰਾਜ ਦੀ ਭੀੜ ਗੁਰਦੁਆਰੇ ਤੋਂ ਘਰ ਲੈ ਕੇ ਆਉਣੇ ਆ, ਤਾਂ ਗਲੀਆਂ ਦੇ ਵਿੱਚ ਕਈ ਦੁਕਾਨਾਂ ਨੇ, ਉਹ ਬੰਦ, ਸ਼ਟਰ ਭਾਵੇਂ ਬੰਦ ਹੋਣ, ਮੀਟ ਬਣਦਾ ਜੀ। ਕਈਆਂ ਦੇ ਦੁਕਾਨਾਂ ਸਿਗਰਟਾਂ ਪਈਆਂ ਹੁੰਦੀਆਂ ਨੇ, ਪਰ ਮਹਾਰਾਜ ਦੀ ਭੀੜ ਤਾਂ ਅਸੀਂ ਉੱਥੋਂ ਅੱਗੋਂ ਹੀ ਲੈ ਕੇ ਲੰਘਦੇ ਆ ਨਾ ਜੀ। ਹੁਣ ਇਹ ਉਹਨੂੰ ਆਪਾਂ ਇਹ ਕਹਿ ਸਕਦੇ ਹਾਂ ਕਿ ਉੱਥੇ ਜਿਹੜੀ ਹੈ ਸੇਵਾ ਦੀ ਘਾਟ ਹੈ ਜੀ। ਬੇਅਦਬੀ ਇੱਕ ਲਫ਼ਜ਼ ਹੋਰ ਹੈ। ਹੁਣ ਜੀ ਉੱਥੇ ਮਹਾਰਾਜ ਦੀ ਭੀੜ ਗਈ, ਉਹ ਗੱਡੀ 'ਚ ਪਈ ਹੈ ਮਹਾਰਾਜ ਦੀ ਭੀੜ, ਉੱਥੇ ਜਾ ਕੇ ਅੰਦਰ ਜਾ ਕੇ ਅੰਮ੍ਰਿਤ ਛਕਾ ਕੇ ਬਾਹਰ ਆ ਗਏ ਨੇ। ਮੈਨੂੰ ਲੱਗਦਾ ਕਿਸੇ ਨੂੰ ਧਾਰਾ ਦੀ ਸਮਝ ਹੀ ਨਹੀਂ ਆਉਂਦੀ, ਧਾਰਾ ਲੱਗਦੀ ਕਿਹੜੀ ਉਸ ਦੀ। ਬਿਲਕੁਲ ਉਹ ਲੋਕਾਂ ਨੂੰ ਸਮਝ ਨਹੀਂ ਆ ਰਹੀ, ਪੁਲਿਸ ਵਾਲਿਆਂ ਨੂੰ, ਕਿ ਧਾਰਾ ਲਾਈਏ ਤੇ ਲਾਈਏ ਅਸੀਂ ਇਸ 'ਤੇ ਕੀ ਹੋਣਾ ਜੀ। ਮਹਾਰਾਜ ਦੀ ਭੀੜ ਆ ਗਈ, ਭੀੜ ਲੈ ਕੇ ਵਾਪਸ ਆ ਗਏ, ਉਹ ਗੱਡੀ 'ਚ ਭੀੜ ਹੈ ਮਹਾਰਾਜ ਦੀ। ਉਹਨੂੰ ਨਾ ਤਾਂ ਪੁਲਿਸ ਵਾਲਿਆਂ ਨੇ ਬੇਅਦਬੀ ਕੀਤੀ ਹੈ ਜਿਹੜੀ ਗੱਲ ਕਹਿਣ ਵਾਲੀ ਹੈ, ਨਾ ਹੀ ਇਹਨਾਂ ਨੇ ਬੇਅਦਬੀ ਕੀਤੀ ਹੈ ਮਹਾਰਾਜ ਦੀ। ਉਹ ਤਾਂ ਭੀੜ ਲੈ ਕੇ ਗਏ ਨੇ, ਵਾਪਸ ਆ ਗਏ। ਹਾਂ, ਜਿਹੜੀ ਇਹਨਾਂ ਨੂੰ ਸੱਟਾਂ ਲੱਗਦੀਆਂ ਨੇ, 307 ਲੱਗ ਜੇ ਚਾਹੇ, ਉਹ ਪਰਚਾ ਦਰਜ ਕਰਤਾ, ਗੱਲ ਖਤਮ ਹੋ ਗਈ ਜੀ। ਗੱਲ NSA ਦੀ ਹੈ, ਨੈਸ਼ਨਲ ਸਿਕਿਉਰਿਟੀ ਐਕਟ। ਉਹ ਕਿਉਂ ਲਾਇਆ ਗਿਆ? ਗੁੱਸਾ ਤਾਂ ਉਸ ਚੀਜ਼ ਦਾ ਹੈ। ਫਰੈਂਕਲੀ ਮੈਂ ਤੁਹਾਨੂੰ ਦੱਸਣਾ ਜੀ, ਮੈਨੂੰ ਤਾਂ ਪੂਰਾ ਇਸ ਚੀਜ਼ ਦਾ ਮਨ 'ਚ ਹੈ ਕਿ ਯਾਰ ਤੁਸੀਂ ਸਾਨੂੰ ਉਹ ਐਕਟ ਲਿਆ ਕੇ ਦਿੱਲੀ ਨੂੰ ਖੁਸ਼ ਕਰਨ ਲਈ ਦੇਤਾ ਜਿਹੜਾ ਸਾਡੇ ਅੱਗੇ ਪੀੜ੍ਹੀਆਂ ਦਰ ਪੀੜ੍ਹੀਆਂ ਸਾਡੇ ਤੇ ਉਹ ਐਕਟ ਲੱਗਣਾ ਕਰਨਾ। ਸਾਡੇ 117 MLA ਚੁਣੇ, ਜਿਨ੍ਹਾਂ 'ਚ 2 ਬੋਲੇ ਨੇ ਮੇਰੇ ਦੇਖਣ 'ਚ ਜੀ, ਇੱਕ ਖਹਿਰਾ, ਇੱਕ ਐਲੀ ਸ਼ਰ ਬੋਲਿਆ, ਤੇ 115 MLA ਕਿੱਥੇ ਗਏ ਜਿਨ੍ਹਾਂ ਨੇ ਪੰਜਾਬ ਦਾ ਪਾਣੀ ਪੀਤਾ ਸੀ। ਹੁਣ ਸਰਦਾਰ ਖੁੱਡੀਆਂ ਨੇ, ਉਹਨਾਂ ਤੇ ਮੈਂ ਬੜੀ ਰਿਸਪੈਕਟ ਕਰਦਾ, ਬੜੇ ਸ਼ਰੀਫ ਜਿਹੇ ਬੰਦੇ ਨੇ
ਪਰ ਉਹਨਾਂ ਦਾ ਫਰਜ਼ ਬਣਦਾ ਸੀ ਫਰਜ਼ ਇਹ ਬਣਦਾ ਸੀ ਯਾਰ ਜਿਹੜੀਆਂ ਧਾਰਾਂ ਲੱਗਦੀਆਂ ਨੇ ਲੱਗ ਗਈਆਂ ਗੱਲ ਖਤਮ ਹੈ ਜੀ। ਜੇ ਮੈਂ ਸੱਟ ਮਾਰੀ ਆ ਮੇਰੇ ਤੇ ਪਰਚਾ ਦਰਜ ਹੋਣਾ ਹੀ ਹੋਣਾ ਉਸ ਤੋਂ ਮੈਂ ਡਿਨਾਈ ਕਿਵੇਂ ਕਰੂੰਗਾ ਗੱਲ ਐਨਐਸਏ ਦੀ ਉਹ ਕਿਉਂ ਲਾਈ ਆਪਦੇ ਪੰਜਾਬ ਦੇ ਮੁੰਡਿਆਂ ਨੂੰ ਤੁਸੀਂ ਭੱਠੀਆਂ ਸੁੱਟ ਆਏ ਜਾ ਕੇ ਯਾਰ ਕੀ ਲੱਗਦਾ ਵੀ ਐਮਐਲਏ ਹੋਰਾਂ ਨੂੰ ਪਤਾ ਜਿਹੜੇ ਐਮਐਲਏ ਸਾਹਿਬ ਅਸੀਂ ਇੱਥੋਂ ਚੁਣ ਕੇ ਤੋਰੇ ਉਹਨਾਂ ਨੂੰ ਪਤਾ ਹੈਗਾ ਵੀ ਐਨਐਸਏ ਇੰਨੀ ਖਤਰਨਾਕ ਧਾਰਾ ਜੀ ਪਤਾ ਸਾਰਾ ਹੈ ਇੱਕ ਲਫ਼ਜ਼ ਨਹੀਂ ਬੋਲੇ ਇਹੀ ਕਿਸੇ ਹੋਰ ਮੇਰੇ ਖਿਆਲ ਪਾਰਟੀ ਨੇ ਲਾਈ ਹੁੰਦੀ ਤੇ ਸੜਕਾਂ ਤੇ ਕੱਪੜੇ ਪਾੜਨੇ ਜਾ ਕੇ ਇਹਨਾਂ ਨੇ ਪ੍ਰਤਾਪ ਸਿੰਘ ਬਾਜਵਾ ਹੋਰੇ ਵੀ ਕਹਿੰਦੇ ਨਜ਼ਰ ਆਏ ਨੇ ਪ੍ਰੈਸ ਕਾਨਫਰੰਸ ਕਰੀ ਨੇ ਉਹ ਕਹਿੰਦੇ ਨੇ ਕਿ ਅਸੀਂ ਪੰਜਾਬ ਸਰਕਾਰ ਦੇ ਨਾਲ ਚਟਾਨ ਵਾਂਗ ਖੜਾਂਗੇ ਜੇਕਰ ਕੋਈ ਪੰਜਾਬ ਦਾ ਮਾਹੌਲ ਖਰਾਬ ਕਰੂ ਬਿਲਕੁਲ ਗੱਲ ਵਾਜਬ ਹੈ ਉਹਨਾਂ ਦੀ ਸਰਕਾਰ ਨੇ 25000 ਫੇਕ ਐਨਕਾਊਂਟਰ ਕੀਤਾ ਹੈ ਉਹਨਾਂ ਨੇ ਤਾਂ ਮੇਰੇ ਦੇਖਣ 'ਚ ਜਦੋਂ ਜਥੇਦਾਰ ਉਦੋਂ ਪਹਿਲਾਂ ਸੀ ਉਦੋਂ ਵੀ ਆਪਾਂ ਸੈਂਟਰ 'ਚ ਕਾਂਗਰਸ ਦੀ ਗਵਰਨਮੈਂਟ ਸੀ ਜਥੇਦਾਰ ਕੌਂਕੇ ਸੀ ਜਿਨ੍ਹਾਂ ਨੂੰ ਕੋ ਕੇ ਮਾਰਿਆ ਗਿਆ ਹੈ ਉਹਨਾਂ ਦੇ ਰਾਜ ਦੇ ਅੰਦਰ ਤਾਂ ਕਾਂਗਰਸ ਦੀ ਗਵਰਨਮੈਂਟ ਸੀ ਸੈਂਟਰ ਦੇ ਵਿੱਚ ਜਦੋਂ ਅਕਾਲ ਤਖਤ ਸਾਹਿਬ ਨੂੰ ਜਿੱਥੇ 6ਵੇਂ ਪਾਤਸ਼ਾਹ ਨੇ ਬਣਾਇਆ ਸੀ ਉਹਦੇ ਤੇ ਬੰਬ ਸੁੱਟੇ ਗਏ ਸੀ ਉਹ ਤਾਂ ਇੱਕ ਕੰਪਨੀ ਅਲੱਗ ਹੈ ਨਾ ਜੀ ਉਹ ਤਾਂ ਕਿਤੇ ਵੀ ਨਹੀਂ ਕਹਿੰਦੇ ਕਿ ਬੰਦੇ ਕਤਲ ਕਿਉਂ ਹੁੰਦੇ ਨੇ ਸਿੱਖ ਕਤਲ ਕਿਉਂ ਹੁੰਦੇ ਨੇ ਗੁਰਦੁਆਰਿਆਂ ਤੇ ਹਮਲੇ ਕਿਉਂ ਹੁੰਦੇ ਨੇ ਜਦੋਂ ਪ੍ਰਤਾਪ ਸਿੰਘ ਕੈਰੋ ਸੀ ਸਿੱਖਾਂ ਨੂੰ ਬੜਾ ਮਾਰਿਆ ਕੁੱਟਿਆ ਗਿਆ ਸੀ ਉਦੋਂ ਪੰਜਾਬੀ ਸੂਬਾ ਕਿਉਂ ਮੰਗਦੇ 1961 'ਚ ਵੀ ਹਮਲੇ ਹੋਏ ਸੀ ਗੁਰਦੁਆਰਿਆਂ ਦੇ ਉੱਪਰ ਉਹ ਤਾਂ ਉਹਨਾਂ ਦੀ ਸੋਚ ਹੈ ਉਹ ਤਾਂ ਨਾਲ ਹੀ ਰਹਿਣੀ ਕਾਂਗਰਸ ਦੇ ਵਿੱਚੋਂ ਮੈਂ ਸੁਖਪਾਲ ਸਿੰਘ ਖਹਿਰੇ ਦਾ ਨਾਂ ਕਿਉਂ ਲੈ ਰਿਹਾ ਕਿਤੇ ਨਾ ਕਿਤੇ ਆਦਮੀ ਦਾ ਨਾ ਜਿਹੜਾ ਪਿਛੋਕੜ ਹੁੰਦਾ ਉਹ ਸਾਥ ਦਿੰਦਾ ਹੈ ਸੁਖਪਾਲ ਸਿੰਘ ਖਹਿਰੇ ਦੇ ਜਿਹੜੇ ਫਾਦਰ ਸੀ ਉਹ ਸਿੱਖ ਮਾਈਂਡਡ ਸੀ ਤੇ ਫਿਰ ਇਲਾਜ 'ਚ ਤਾਂ ਫਰਕ ਆਉਣਾ ਹੀ ਹੈ ਨਾ ਜੀ ਉਹ ਜੀ ਸੋ ਉਹ ਸੁਖਪਾਲ ਖਹਿਰੇ ਦਾ ਬੋਲਣਾ ਉਹਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਦੇਖੋ ਇਹੋ ਜਿਹੇ ਲੀਡਰ ਬੋਲਣਗੇ ਤਾਂ ਉਹ ਸਾਡਾ ਫਾਇਦਾ ਕਰਨਗੇ ਹੁਣ ਤੁਸੀਂ ਕਰਨਾਟਕਾ ਦੇ ਤਾਮਿਲ ਦੇ ਲੀਡਰ ਲਾਓ ਉਹ ਆਪਦੇ ਲੋਕਾਂ ਦੇ ਉਲਟ ਨਹੀਂ ਬੋਲਦੇ ਆਪਦੀ ਸਟੇਟ ਦੇ ਉਲਟ ਨਹੀਂ ਬੋਲਦੇ ਇਹ ਆਪਦੇ ਲੋਕਾਂ ਦੇ ਆਪਦੀ ਕੌਮ ਦੇ ਉਲਟ ਬੋਲਦੇ ਨੇ ਹਮੇਸ਼ਾ ਹੀ ਬੋਲਦੇ ਨੇ ਕਾਂਗਰਸ ਤਾਂ ਤੇ ਮੈਂ ਤੁਹਾਨੂੰ ਕਹਿ ਕੇ ਹਟਿਆ ਇਹਨਾਂ 'ਚੋਂ 115 'ਚ ਕੋਈ ਬੋਲਿਆ ਹੀ ਨਹੀਂ 99 ਤਾਂ ਬਿਲਕੁਲ ਹੀ ਨਹੀਂ ਬੋਲੇ ਇੱਕ ਇਹਨਾਂ ਦਾ ਲੀਡਰ ਹੋਰ ਸੀ ਜਿਹੜਾ ਕਹਿੰਦਾ ਹੁੰਦਾ ਸੀ ਬੇਅਦਬੀ ਕਾਂਡ ਤੇ ਬੋਲਦਾ ਸੀ ਹਮੇਸ਼ਾ ਪਰ ਉਹ 4-5 ਦਿਨ ਹੋ ਗਏ ਨੇ ਉਹ ਲੀਡਰ ਇਹਨਾਂ ਦਾ ਬੋਲਿਆ ਨਹੀਂ ਐਮਐਲਏ ਜੀ ਉਹ ਇੰਟੈਲੀਜੈਂਟ ਵੀ ਹੈ ਉਹਨੂੰ ਪਤਾ ਵੀ ਸੀ ਪਰ ਐਨਐਸਏ ਤੇ ਕਿਉਂ ਨਹੀਂ ਬੋਲਿਆ ਕੌਣ ਸੀ ਉਹ ਇਹਨਾਂ ਦੇ ਇਹੀ ਲੀਡਰ ਅੰਮ੍ਰਿਤਸਰ ਤੋਂ ਆਪਾਂ ਨਾਂ ਕੀ ਲੈਣਾ ਕਿਉਂ ਨਹੀਂ ਬੋਲਦਾ ਉਹ ਤਾਂ ਇੰਟੈਲੀਜੈਂਟ ਬੰਦਾ ਨੂੰ ਤਾਂ ਪਤਾ ਐਨਐਸਏ ਨਹੀਂ ਬਣਨੀ ਚਾਹੀਦੀ ਸਾਰਾ ਪਤਾ ਹੈ ਜਿਹੜੀ ਧਾਰਾ 307 ਬਣਨੀ ਉਹ ਗੱਲ ਅੱਡ ਹੈ ਐਨਐਸਏ ਤੇ ਕਿਉਂ ਨਹੀਂ ਬੋਲੇ ਜੀ ਤੁਸੀਂ ਪੰਜਾਬ ਦੇ ਹਮਦਰਦ ਬਣਦੇ ਹੋ ਤੁਸੀਂ ਕਹਿੰਦੇ ਹੋ ਪੰਜਾਬ ਮੇਰਾ ਹੈ ਤੁਸੀਂ ਕਹਿੰਦੇ ਹੋ ਸਿੱਖ ਤੁਹਾਡੇ ਨੇ ਉਹ ਸਿੱਖ ਤਾਂ ਐਡੇ ਭਲੇ ਮਾਨਸ ਨੇ ਤੁਹਾਨੂੰ ਅਸੀਂ ਮੈਡਲ ਤੇ ਮੈਡਲ ਦਿੱਤੀ ਜਾਂਦੇ ਯਾਰ ਜੀ ਅਸੀਂ ਤਾਂ ਕਿਤੇ ਤੁਹਾਨੂੰ ਪਿੱਛੇ ਹੀ ਨਹੀਂ ਰੱਖਿਆ ਅਸੀਂ ਤਾਂ ਅੱਜ ਤੱਕ ਕਿਹਾ ਹੀ ਨਹੀਂ ਤੂੰ ਕਿਹੜੀ ਸਟੇਟ 'ਚੋਂ ਆਇਆ ਕਿਹੜੀ 'ਚ ਰਹਿਣਾ ਤੂੰ ਬਿਲਕੁਲ ਅੱਜ ਤੱਕ ਕਸਰ ਨਹੀਂ ਛੱਡੇ ਸਾਡੇ ਸਿੱਖਾਂ ਨੇ ਤਾਂ ਅੱਜ ਜਿਹੜੇ ਬੰਦਿਆਂ ਨੇ ਸਨਮਾਨਿਤ ਕੀਤਾ ਉਹ ਸਵਾਲ ਕਿਤੇ ਮੋਬਾਈਲ ਕੀਤਾ ਉਹਨਾਂ ਨੇ ਇੱਕ ਵਾਰੀ ਜਿਹੜੇ ਜਥੇਦਾਰ ਤੁਹਾਡੇ ਮੈਡਲ ਦੇ ਕੇ ਆਏ ਸੀ ਉਹਨਾਂ ਨੇ ਮੋਬਾਈਲ ਕੀਤਾ ਕਿ ਇਹ ਭਾਈ ਸਾਹਿਬ ਤੁਸੀਂ ਬੋਲਦੇ ਕਿਉਂ ਨਹੀਂ ਐਨਐਸਏ ਲੱਗੀ ਆ ਗਲਤ ਹੈ ਇੱਕ ਬੰਦੇ ਨੇ ਤੁਸੀਂ ਘੇਰਾ ਹੀ ਪਾਇਆ ਗੱਡੀਆਂ ਪਿੱਛੇ ਅਹੀਂ ਲਾਈਆਂ ਨੇ ਕਿ ਜਿਵੇਂ ਉਹ ਬਹੁਤ ਵੱਡਾ ਕ੍ਰਿਮੀਨਲ ਬੰਦਾ ਹੋਵੇ ਉਸ ਬੰਦੇ ਦੀ ਬੈਕਗ੍ਰਾਉਂਡ ਕੀ ਦੱਸਦੇ ਹੋ ਤੁਸੀਂ ਮੈਨੂੰ ਜੀ ਕਿਹੜਾ ਪਰਚਾ ਦਰਜ ਹੈ ਕੋਈ 302 ਦਾ ਕੋਈ ਡਕੈਤੀ ਦਾ ਕੋਈ ਫਰੌਤੀ ਦਾ ਕੋਈ ਦੂਜੀ ਕੌਮ ਤੇ ਹਮਲਾ ਕਰਨ ਦਾ ਦੱਸੋ ਨਾ ਕਾਹਦਾ ਹੈ 307 ਲਾਉਂਗੇ 353 ਬਣੇਗੀ ਤੇ ਕੀ 307 ਤੇ 353 ਦੇ ਜਿਹੜੇ ਮੁਲਜ਼ਮ ਹੁੰਦੇ ਨੇ ਪੰਜਾਬ ਦੇ ਅੰਦਰ ਉਹਨਾਂ ਤੇ ਆਪਾਂ 50,000 ਜਾਂ 20,000 ਫੌਜ ਲੈ ਕੇ ਫੜਦੇ ਆਪਾਂ ਉਹਨਾਂ ਨੂੰ ਕੀ ਆਪਾਂ ਸਾਰੇ ਪੰਜਾਬ ਨੂੰ ਆਪਾਂ ਅੰਦਰ ਕਰ ਦਿੰਦੇ ਆ ਯੂਥ ਨੂੰ ਬੱਚਿਆਂ ਨੂੰ ਹੁਣ ਦੱਸੋ ਜਿਹੜਾ 20-21 ਸਾਲ ਦਾ ਮੁੰਡਾ 57 'ਚ ਅੰਦਰ ਰਹਿ ਕੇ ਆਇਆ ਹੈ ਸਰਦਾਰ ਭਗਵੰਤ ਸਿੰਘ ਮਾਨ ਇਹ ਆਪਣੀ ਦੇਣ ਹੋ ਗਈ ਹੁਣ ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਰੱਖਤਾ ਯਾਰ ਕਹਿੰਦੇ ਕਿ ਜਿਹੜੇ ਬੱਚੇ ਨੇ ਪੜਨ ਦਾ ਟਾਈਮ ਸੀ ਤੂੰ ਉਹਨੂੰ ਠਾਣਾ ਤੇ ਜੇਲ੍ਹਾਂ ਵਿਖਾਤੀਆਂ ਕਹਿੰਦੇ ਕਿ ਅਸੀਂ ਤਾਂ ਕਿਹਾ ਸੀਗਾ ਕਿ ਭਾਈ ਅਮਰਤਪਾਲ ਸਿੰਘ ਦਾ ਸਾਥ ਨਾ ਦਿਓ ਜਿਹੜਾ ਸਾਥ ਦੇਊਗਾ ਪੁਲਿਸ ਨੇ ਪਹਿਲਾਂ ਹੀ ਅਲਰਟ ਕਰਿਆ ਸੀ ਕਿ ਉਸ ਨੂੰ ਅਸੀਂ ਕੋਈ ਬਣਦੀ ਕਾਰਵਾਈ ਕਿੰਨੇ ਦਿਨ ਪਹਿਲਾਂ ਕਿਹਾ ਸੀ 15 ਦਿਨ ਪਹਿਲਾਂ ਤਾਂ ਸਿਕਿਉਰਿਟੀ ਦੇ ਰਿਹਾ ਤੁਸੀਂ ਅਮਰਤਪਾਲ ਨੂੰ ਕਿ ਅਮਰਤਪਾਲ ਨੂੰ ਸਿਕਿਉਰਿਟੀ ਦੇਣੀ ਤੇ ਹਮਲਾ ਹੋ ਜਾਊਗਾ 15 ਦਿਨ ਪਹਿਲਾਂ ਤਾਂ ਤੁਹਾਨੂੰ ਉਹ ਬੜਾ ਵਧੀਆ ਲੱਗ ਰਿਹਾ ਤੇ 15 ਦਿਨਾਂ ਦੇ ਵਿੱਚ ਕੀ ਟੈਂਕ ਲੈ ਕੇ ਆ ਗਿਆ ਪੰਜਾਬ ਦੇ ਅੰਦਰ ਯਾਰ ਬੰਦਾ ਤਾਂ ਉਹੀ ਹੈ ਸਾਹਮਣੇ ਤੁਰਦਾ ਉਹ ਗੱਲ ਹੁਣ ਉਸ ਦੀ ਨਹੀਂ ਗੱਲ ਹੈ ਜਿਹੜੇ 20-21 ਸਾਲ ਦੇ ਮੁੰਡੇ ਅੰਦਰ ਬਾਏ ਸੀ ਕਿਉਂ ਬਾਏ ਸੀ ਕਿ ਉਹ ਕਿਹੋ ਜਿਹੇ ਸੀ ਉਹਨਾਂ ਦੀ +1 +2 ਵਾਲੇ ਬੱਚੇ ਸੀ ਉਹ ਜੀ ਉਹ ਕੀ ਕਹਿਣ ਕਰਕੇ ਫਿਊਚਰ ਜਾ ਕੇ ਜੇਲ੍ਹ 'ਚ ਰਹਿ ਕੇ ਆਏ ਸੀ ਯਾਰ ਲਿਸਟਾਂ ਉਹਨਾਂ ਦੀਆਂ ਬਣ ਚੁੱਕੀਆਂ ਨੇ
ਮੈਂ ਫੇਰ ਇਹ ਗੱਲ ਕਰੂੰਗਾ, ਰਾਜ ਸਦਾ ਨਹੀਂ ਰਹਿੰਦੇ ਹੁੰਦੇ। ਐਮਐਲਏ ਜਿੰਨੇ ਬੈਠੇ ਨੇ ਮੂੰਹ ਬੰਦ ਕਰਕੇ ਬੈਠੇ ਹੋ, ਰੱਬ ਦਾ ਵਾਸਤਾ ਆ ਤਾਂ ਪਹਿਲਾਂ ਵੀ ਸਾਡੇ ਕੋਲ ਹੈਗੇ ਸੀ ਜੀ। ਉਹ ਸਾਡੇ ਕੋਲ ਪਹਿਲਾਂ ਹੀ ਹੈਗੇ ਸੀ, ਬੇਅਦਬੀ ਕਰਾਉਣ ਵਾਲੇ ਤੇ ਸਾਰੇ ਕਰਨ ਵਾਲੇ ਪਹਿਲਾਂ ਵੀ ਲੀਡਰ ਹੈਗੇ ਸੀ। ਬਿਲਕੁਲ 25000 ਫੇਕ ਐਨਕਾਊਂਟਰ ਕਰਨ ਵਾਲੇ ਵੀ ਸਾਡੇ ਕੋਲ ਲੀਡਰ ਹੈਗੇ ਸੀ। ਘਾਟ ਤਾਂ ਇੱਕ ਰਹਿ ਗਈ ਸੀ, ਪੰਜਾਬ ਤੋਂ ਬਾਹਰ ਜੇਲ੍ਹਾਂ 'ਚ ਭੇਜਣੋਂ ਤੁਸੀਂ ਪੂਰੀ ਕਰਤੀ ਜੀ। ਦੇਖੋ ਕੋਈ ਬੰਦਾ ਕਿਸੇ ਤੋਂ ਝੁਕੇਗਾ, ਪਰ ਅਸੀਂ ਤਾਂ ਆਪਦੀ ਕੌਮ ਲਈ ਬੋਲਣਾ ਹੈ। ਠੀਕ ਆ, ਤੁਹਾਡੇ 'ਚ ਜ਼ੋਰ ਹੈਗਾ, ਵੱਧ ਤੋਂ ਵੱਧ ਤੁਸੀਂ ਮਰਾ ਸਕਦੇ ਹੋ। ਇਹੀ ਹੈ ਨਾ, ਅੱਜ ਸਾਨੂੰ ਮਾਰੋਗੇ ਕੱਲ੍ਹ ਕੋਈ ਹੋਰ ਉੱਠ ਕੇ ਆ ਜਾਏਗਾ। ਬਿਲਕੁਲ ਇਹ ਗੱਲਾਂ ਨਹੀਂ ਰੁਕਣੀਆਂ, ਗੱਲਾਂ ਨਹੀਂ ਖਤਮ ਹੋਣੀਆਂ। ਇਹ ਸਵਾਲ ਤੁਹਾਨੂੰ ਸਦਾ ਤੁਹਾਡੇ ਮੂੰਹ ਤੇ ਰਹਿਣਾ, ਆਮ ਆਦਮੀ ਵਾਲਿਓ। ਜੀ ਹੁਣ ਤੁਸੀਂ ਵੀ ਦੂਜਿਆਂ ਕੋਲ ਤੁਰ ਫਿਰ ਨਹੀਂ ਸਕਣਾ। ਤੁਸੀਂ ਕਿਹੜੇ ਮੂੰਹ ਨਾਲ ਪੰਜਾਬ 'ਚ ਆ ਕੇ ਗੱਲ ਕਰੋਗੇ? ਕਿਹੜੇ ਮੂੰਹ ਨਾਲ ਕਹੋ ਕਰੋਗੇ ਕਿ ਸਿੱਖ ਸਾਡੇ ਨੇ? ਫਿਰ ਕਹਿੰਦੇ ਹੋ ਤੁਸੀਂ ਸਟਾਰਟਿੰਗ ਲਫ਼ਜ਼ ਕਿਹਾ ਸੀ ਕਿ ਖਾਲਿਸਤਾਨ ਕੀ ਹੈ। ਹੁਣ ਇਸ ਦਾ ਜਵਾਬ ਸਵਾਲ ਤੁਸੀਂ ਆਪ ਹੀ ਦੇ ਲਓ ਜੀ ਕਿ 20 ਸਾਲ ਦੇ 18 ਸਾਲ ਦੇ ਸਿੱਖ ਮੁੰਡੇ ਤੁਸੀਂ ਜੇਲ੍ਹਾਂ 'ਚ 5 10 ਦਿਨ ਭਾਈ ਰੱਖੇ ਯਾਰ। ਮੈਨੂੰ ਇਹ ਦੱਸ ਦਿਓ ਇਹਦਾ ਫਿਊਚਰ ਕੈਰੀਅਰ ਕੀ ਸੀ? ਕਿਹੜੇ ਟੀਚਰਾਂ ਦੀ ਸਿੰਗਾਪੁਰ ਤੁਸੀਂ ਟੀਚਰ ਭੇਜੇ ਸੀ, ਸਿੰਗਾਪੁਰ ਤੋਂ ਟੀਚਰ ਤਾਂ ਸਿਖਾਲੇ, ਤੇ ਜਿਹਨਾਂ ਨੂੰ ਅੱਗੇ ਪੜ੍ਹਾਉਣਾ ਸੀ ਉਹ ਤੁਸੀਂ ਜੇਲ੍ਹਾਂ 'ਚ ਸੁੱਟਦੇ। ਟੀਚਰ ਸਿੰਗਾਪੁਰ ਭੇਜਤੇ ਤੇ ਜਵਾਕ ਜਿਹੜੇ ਨੇ ਉਹ ਜੇਲ੍ਹ ਭੇਜਤੇ। ਵਾਹ ਹੋਇਆ ਆਮ ਆਦਮੀ ਪਾਰਟੀ ਵਾਲੇ। ਜੀ ਬਿਲਕੁਲ। ਤਾਂ ਅਸੀਂ ਅੱਜ ਜਿਹੜੀ ਮੁਲਾਕਾਤ ਆ ਇਹ ਸਪੈਸ਼ਲ ਕੀਤੀ ਹੈ ਕਿਉਂਕਿ ਸ਼ਾਇਦ 18 ਤਰੀਕ ਤੋਂ ਬਾਅਦ ਇਹ ਪਹਿਲੀ ਮੁਲਾਕਾਤ ਹੋਣੀ ਹੈ ਜਿਹੜੀ ਕਿ ਅਮਰਤਪਾਲ ਸਿੰਘ ਤੇ ਵਿਚਾਰ ਚਰਚਾ ਹੋਈ ਆ, ਤੇ ਦੂਸਰੀ ਫਰੀਦਕੋਟ ਦੇ ਵਿੱਚ ਅੱਜ ਬਾਦਲਾਂ ਦੇ ਵੱਲੋਂ ਜਿਹੜਾ ਕਿ ਇੱਕ ਪ੍ਰਦਰਸ਼ਨ ਦੇ ਰੂਪ ਦੇ ਵਿੱਚ ਵੱਡਾ ਇਕੱਠ ਕਰਿਆ ਗਿਆ, ਉਸ ਦੇ ਉੱਪਰ ਗੱਲਬਾਤ ਹੋਈ ਆ, ਵਿਚਾਰ ਚਰਚਾ ਹੋਈ ਆ। ਤਾਂ ਅਜਿਹੀ ਵਿਚਾਰ ਚਰਚਾ ਸਮੇਂ-ਸਮੇਂ ਤੇ ਹੁੰਦੀ ਰਹੂਗੀ। ਤਾਂ ਤੁਸੀਂ ਜੁੜੇ ਰਹਿਣਾ ਇੰਡੋਜ਼ ਟੀਵੀ ਦੇ ਨਾਲ। ਮੇਰੇ ਸਹਿਯੋਗੀ ਸਾਥੀ ਕੁਲਦੀਪ ਦੇ ਨਾਲ ਮੈਨੂੰ ਹਰਜਿੰਦਰ ਸਿੰਘ ਢਿੱਲੋਂ ਨੂੰ ਦਿਓ ਜੀ ਇਜਾਜ਼ਤ। ਧੰਨਵਾਦ। ਆ ਗਏ ਨਿਊਜ਼ ਹੈ ਨਹੀਂ। ਖਾਰਾ ਸਾਹਿਬ, ਸ਼ੁਰੂਆਤ ਆਪਾਂ ਇੱਥੋਂ ਹੀ ਕਰ ਲਈਏ ਕਿ ਅੱਜ ਜਿਹੜਾ ਪੰਜਾਬ ਦਾ ਮਾਹੌਲ ਆ ਕਿੱਥੇ ਖੜਾ ਦੇਖਦੇ ਹੋ, ਕਿਵੇਂ ਦੇਖਦੇ ਹੋ? और अब पंजाब से बड़ी खबर। दरअसल पंजाब पुलिस ने इन अ मैसिव एम्बैरेसमेंट पंजाब पुलिस एंड गवर्नमेंट सेपरेटिस्ट और अमृतपाल से जुड़ी इस वक्त की बड़ी अपडेट सामने आ रही है। सूत्रों के मुताबिक खबर यह है कि भगोड़ा अमृतपाल विक्टिम ਉਹ ਇੱਕ ਐਡਾ ਦਰਦਨਾਕ ਤੇ ਉਹਨੂੰ ਆਪਾਂ ਖਤਰਨਾਕ ਕਹਿ ਸਕਦੇ ਆ, ਪਰ ਜਦ ਕਿ ਬਣਦਾ ਨਹੀਂ ਸੀ। ਉਹ ਖਤਰਨਾਕ ਬਣਦਾ ਨਹੀਂ, ਨਾ ਹੀ ਪੰਜਾਬ ਦਾ ਮਾਹੌਲ ਖਤਰਨਾਕ ਹੈ। ਤੇ ਪੰਜਾਬ ਨੂੰ ਬਰਬਾਦ ਦਿਖਾਉਣ ਵਾਲਾ ਕੌਣ ਹੈ? ਇਹਦਾ ਕਾਰਨ ਕੀ ਮੰਨਦੇ ਹੋ? 307 ਲੱਗ ਜਾਣੀ। 307 ਤਾਂ ਸਾਨੂੰ ਦੇਣ ਲੱਗ ਗਏ ਨੇ ਪ੍ਰਸ਼ਾਦ ਆਕੂਏ। 307 ਲਾ ਦਿਓ, ਘੱਟੋ ਘੱਟ ਮਹੀਨਾ ਜ਼ਮਾਨਤ ਨਹੀਂ ਹੋਣੀ। ਡੈਫੀਨੇਸ਼ਨ ਅਟੈਂਪਟ ਟੂ ਮਰਡਰ। ਬੰਦੇ ਦੇ ਅੰਦਰ ਜਿਹੜਾ ਆਮ ਸਧਾਰਨ ਆਦਮੀ ਹੈ ਉਹ ਅਪਸੈਟ ਹੋ ਜਾਂਦਾ। ਸੋ ਮੈਂ ਕਹੂੰਗਾ ਕਿ ਪੰਜਾਬ ਨੂੰ ਬਰਬਾਦ ਕਰਨ ਦੇ ਵਿੱਚ ਹਮੇਸ਼ਾ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਵੀ ਉੱਥੇ ਅੱਜ ਨਜ਼ਰ ਆਏ ਨੇ। ਉਹ ਇਕੱਠੇ ਹੋ ਕੇ ਆਏ ਨੇ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਉਹਨਾਂ ਦੋਸ਼ੀਆਂ ਨੂੰ ਬਚਾਉਣ ਵਾਲੇ, ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉਲਟ ਬੋਲੇ, ਉਹਨਾਂ ਨੂੰ ਗੋਲੀਆਂ ਮਾਰਨ ਵਾਲੇ ਬੰਦੇ, ਉਹਨਾਂ ਦੀ ਮਦਦ ਲਈ ਸਾਡੇ ਸਿੱਖ ਆਏ ਨੇ ਪੰਜਾਬ ਦੇ ਸਾਰੇ। ਉਹ ਸਿੱਖ ਸੀ ਜਿਹੜੇ ਬੜੇ ਵਧੀਆ ਆਪਦੇ ਦੇ ਘਰਾਂ ਚੋਂ ਆਏ ਨੇ, ਜਿਨ੍ਹਾਂ ਨੇ ਕਿਹਾ ਕਿ ਫੇਰ ਕੀ ਹੋਇਆ ਜੇ ਬੇਅਦਬੀਆਂ ਦੇ ਦੋਸ਼ੀਆਂ ਨੂੰ ਬਚਾਤਾ, ਫੇਰ ਕੀ ਹੋਇਆ ਜੇ ਰਾਮ ਰੀਤ ਦੀ ਸਪੋਰਟ ਕਰਤੀ। ਇਹ ਤਾਂ ਉਹ ਸਿੱਖ ਸੀ। ਅਦਾਲਤ ਨੂੰ ਤੁਸੀਂ ਡਰਾਉਣ ਆਏ ਹੋ ਕਿ ਤੁਸੀਂ ਰੋਜ਼ਮਰਾ ਜ਼ਿੰਦਗੀ ਦੇ ਅੰਦਰ ਤੁਸੀਂ 20 ਤੋਂ 50,000 ਬੰਦਾ ਲੈ ਕੇ ਚੱਲਦੇ ਹੋ। ਗੁਰੂ ਗ੍ਰੰਥ ਸਾਹਿਬ ਨੂੰ ਗਲੀਆਂ 'ਚ ਰੋੜਿਆ ਗਿਆ, ਉਹ ਬੇਅਦਬੀ ਕੀਤੀ ਗਈ ਜਿਹੜੀ ਐ ਸਦੀ ਦੇ ਅੰਦਰ ਕਿਸੇ ਨੇ ਕੀਤੀ ਨਹੀਂ। ਤੇ ਦੋਸ਼ੀਆਂ ਦਾ ਪਤਾ ਹੋਵੇ, ਗ੍ਰਹਿ ਮੰਤਰੀ ਹੋਵੇ। ਇਹ ਹੁਣ ਮੈਂ ਨਹੀਂ ਬੋਲ ਰਿਹਾ, ਹੁਣ ਤਾਂ ਇਨਵੈਸਟੀਗੇਸ਼ਨ ਬੋਲ ਰਹੀ ਹੈ। ਕਈ ਜ਼ਿਲ੍ਹਿਆਂ ਦੇ ਵਿੱਚ ਧਾਰਾ 144 ਲਗਾਈ ਗਈ ਆ, ਕਈ ਥਾਵਾਂ ਦੇ ਉੱਪਰ ਇਕੱਠ ਕਰਨ ਤੋਂ ਰੋਕਿਆ ਗਿਆ, ਪਰ ਫਿਰ ਵੀ ਅੱਜ ਇੰਨਾ ਇਕੱਠ ਹੋ ਗਿਆ। ਇਹ ਲੀਡਰ ਜਿਹੜੇ ਨੇ ਦੂਜੇ ਲੀਡਰਾਂ ਦਾ ਕੁਝ ਨਹੀਂ ਵਿਗਾੜਦਾ। ਪਰਚੇ ਦਰਜ ਹੋਣੇ ਸੀ ਗਰੀਬਾਂ ਦੇ ਉੱਪਰ। NSA ਐਕਟ ਦਾ ਮਤਲਬ ਕੀ ਆ? ਅਕਾਲੀ ਦਲ ਨੂੰ ਕੋਸਦੇ ਆ ਤੇ ਕਾਂਗਰਸੀਆਂ ਨੇ 25,000 ਫੇਕ ਐਨਕਾਊਂਟਰ ਕਰਾਇਆ ਹੈ। ਅਕਾਲੀਆਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨ ਵਾਲਿਆਂ ਦੀ ਸਪੋਰਟ ਕੀਤੀ ਹੈ, ਤਾਂ ਫਿਰ ਇਹ ਪਿੱਛੇ ਕਿਉਂ ਰਹਿਣਗੇ? ਉਹਨਾਂ ਦੀ ਵੀ ਇੱਜ਼ਤ ਦਾ ਸਵਾਲ ਹੈ। ਅਸੀਂ ਵੀ ਸਿੱਖਾਂ ਨੂੰ ਤਸੀਹੇ ਦੇਣੇ ਨੇ, ਤਾਂ ਉਹਨਾਂ ਨੇ NSA ਲੈ ਕੇ ਆ ਗਏ ਨੇ ਆਮ ਆਦਮੀ ਦਾ ਕਿ ਅਸੀਂ ਪਿੱਛੇ ਨਹੀਂ ਰਹਿਣਾ। ਪਰ ਆਹ ਨਹੀਂ ਸੀ
ਕਿ ਇੱਕ ਬੰਦੇ ਦੇ ਉੱਪਰ ਤੁਹਾਡੇ ਮੁਤਾਬਕ 353 ਜਾਂ 307 ਬੰਦੀ ਐਨਐਸਏ ਕਿਉਂ ਲਵਾਣੀ? ਏਕੇਐਫ ਦੀਆਂ ਜਿਹੜੀਆਂ ਜੈਕਟਾਂ ਮਿਲੀਆਂ ਨੇ ਏਕੇਐਫ ਫੋਰਸ ਦੇ ਘਰ ਦੇ ਮੂਹਰੇ ਲਿਖਿਆ ਮਿਲਿਆਗਾ। ਅਜਿਹੀਆਂ ਜਿਹੜੀਆਂ ਕਿ ਗੱਲਾਂ ਸਾਹਮਣੇ ਪੇਸ਼ ਕਰ ਰਹੇ ਆ, ਕਹਿੰਦੇ ਕਿ ਅਮਰਪਾਲ ਸਿੰਘ ਤਾਂ ਭਗੌੜਾ ਗਾ, ਕਹਿੰਦੇ ਪਰ ਉਸਦੇ ਸਾਥੀ ਆ ਜਿਹੜੇ ਉਹ ਚੱਕੇ ਜਾ ਰਹੇ ਨੇ। ਹਿੰਦੂ ਸ਼ਿਵ ਸੈਨਾ ਵਾਲੇ ਕਿਹਾ ਸੀ ਕਿ ਮੰਦਿਰ ਦੇ ਉੱਪਰ ਖਾਲਿਸਤਾਨ ਦੀਆਂ ਗੱਲਾਂ ਕਰੋ, ਨਾ ਲਿਖੋ। ਉੱਥੇ ਸਰਕਾਰ ਨੇ ਕੀ ਕੀਤਾ? ਖਰਾ ਸਾਹਿਬ, ਇਹ ਖਾਲਿਸਤਾਨ ਹੈ ਕੀ ਆ? ਖਾਲਿਸਤਾਨ ਦਾ ਬੜਾ ਰੌਲਾ ਪੈ ਰਿਹਾ ਹੈਗਾ ਹਰ ਪਾਸੇ। ਜਦੋਂ ਵੀ ਗੱਲ ਹੁੰਦੀ ਆ ਜਾਂ ਕੋਈ ਬੰਦਾ ਆਉਂਦਾ ਗਾ, ਖਾਲਿਸਤਾਨ ਦੀ ਗੱਲ ਦਾ ਇੱਕ ਰਾਗ ਲਾਪਣਾ ਸ਼ੁਰੂ ਕਰ ਦਿੰਦਾ। ਖਾਲਿਸਤਾਨ ਹੈ ਕੀ ਆ? 84 ਤੋਂ ਬਾਅਦ ਚ ਕੁੱਟਿਆ ਗਿਆ। ਉਹਦਾ ਜਿਹੜਾ ਸਭ ਤੋਂ ਵੱਡਾ ਇਸ਼ਟ ਹੈ, ਜਿਹੜਾ ਸਭ ਤੋਂ ਵੱਡਾ ਮੱਕਾ ਹੈ, ਉਹ ਹੁੰਦਾ ਹਰਿਮੰਦਰ ਸਾਹਿਬ। ਉਹ 1955 ਚ ਹਮਲਾ ਹੋਇਆ। ਉਸ ਤੋਂ ਬਾਅਦ ਗੁਰਦੁਆਰਿਆਂ ਤੇ ਲਗਾਤਾਰ ਹਮਲੇ ਹੋ ਰਹੇ। ਸਿੱਖ ਕਰੇ ਤੇ ਕੀ ਕਰੇ? ਉਹ ਕਾਂਗਰਸੀ ਦਾ ਪ੍ਰਧਾਨ ਹੈ ਜਿਹੜਾ ਜਾ ਕੇ ਵਿਧਾਨ ਸਭਾ ਸਾਡੇ ਉਲਟ ਬੋਲਿਆ ਜਾ ਕਿ ਕੁਝ ਬੰਦੇ ਨੇ ਜੀ ਉਹਨਾਂ ਦੀ ਆਈਐਸਆਈ ਨਾਲ ਸੰਬੰਧ। ਤੁਹਾਡੇ ਸੰਬੰਧ ਹੈਗੇ ਨੇ ਜਿਵੇਂ ਉਹ ਬੋਲਦੇ? ਸਾਡੇ ਸੰਬੰਧ ਤਾਂ ਜਿਹੜੇ ਆ, ਅਸੀਂ ਦੂਜੀ ਕੌਮ ਨੂੰ ਕਿਉਂ ਬੋਲੀਏ? ਸਾਡੇ ਤਾਂ ਆਪਦੇ ਬੜੇ ਮਾੜੇ ਲੈ ਮੈਂ ਲਗਾਤਾਰ ਬੋਲੀ ਜਾਗਾ, ਇਹ ਮੇਰੇ ਤੇ ਪਰਚੇ ਕੱਟਣ ਲੱਗ ਪੈਣ। ਜਿੰਨੇ ਪਰਚੇ ਪਾਏ ਨੇ ਅੰਮ੍ਰਿਤਪਾਲ ਦੇ ਬੰਦਿਆਂ ਤੇ, ਉਹ ਸਾਰੇ ਬੰਦੇ ਬਰੀ। ਅੰਮ੍ਰਿਤਪਾਲ ਸਿੰਘ ਦੀਆਂ ਲੋਕੇਸ਼ਨਾਂ ਵਾਇਰਲ ਹੋ ਰਹੀਆਂ ਨੇ। ਅੰਮ੍ਰਿਤਪਾਲ ਸਿੰਘ ਬਾਰੇ ਕਾਫੀ ਵੱਡੇ ਖੁਲਾਸੇ ਕਰੇ ਜਾ ਰਹੇ ਨੇ, ਚੈਨਲਾਂ ਦੇ ਉੱਪਰ ਕਾਫੀ ਕੁਝ ਦੱਸਿਆ ਜਾ ਰਿਹਾ। ਮੈਂ ਨਹੀਂ ਮੰਨਦਾ ਕਿ ਇੰਨੀ ਪੁਲਿਸ ਦੇ ਵਿੱਚੋਂ ਉਹ ਬੰਦਾ ਭੱਜ। ਗੱਲ ਐਨਐਸਏ ਦੀ, ਨੈਸ਼ਨਲ ਸਿਕਿਉਰਿਟੀ ਐਕਟ, ਉਹ ਕਿਉਂ ਲਾਇਆ ਗਿਆ? ਗੁੱਸਾ ਤਾਂ ਉਸ ਚੀਜ਼ ਦਾ। ਫਰੈਂਕਲੀ ਮੈਂ ਤੁਹਾਨੂੰ ਦੱਸਦਾ, ਮੈਨੂੰ ਤਾਂ ਪੂਰਾ ਇਸ ਚੀਜ਼ ਦਾ ਮਨ ਚ। ਹੁਣ ਦੱਸੋ, ਜਿਹੜਾ 20-21 ਸਾਲ ਦਾ ਮੁੰਡਾ 57 ਚ ਅੰਦਰ ਰਹਿ ਕੇ ਆਇਆ ਹੈ, ਸਰਦਾਰ ਭਗਵੰਤ ਸਿੰਘ ਮਾਨ, ਇਹ ਆਪਣੀ ਦੇਣ ਹੋ ਗਈ। ਹੁਣ ਉਹ 20-21 ਸਾਲ ਦੇ ਮੁੰਡੇ ਦਾ ਫਿਊਚਰ ਤੂੰ ਗਾਲ ਕੇ ਸੋ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਜਿੰਦਰ ਸਿੰਘ ਢਿੱਲੋਂ ਨਿੱਘਾ